ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਪੰਜਾਬ ਦੀ ਪੋਲੀਟਿਕਸ ਦੇ ਨਾਲ ਸਟੂਡੈਂਟ ਪੋਲੀਟਿਕਸ ਨੂੰ ਵੀ ਕਵਰ ਕਰਨ ਪਹੁੰਚੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਮੇਰੇ ਨਾਲ ਬਾਈ ਜੋਧ ਸਿੰਘ ਮੌਜੂਦ ਨੇ। ਅਸੀਂ ਗੱਲਬਾਤ ਕਰਾਂਗੇ ਜਿਹੜੇ ਕਿ ਬਾਈ ਜੋਧਾ ਸੱਥ ਦੇ ਸਟੂਡੈਂਟ ਨੇ। ਸੱਥ ਨਾਲ ਜਿਹੜਾ ਕਿ ਇਹਨਾਂ ਦੀ ਸਾਂਝ ਆ, ਜਿਹੜੀ ਇੱਥੋਂ ਦੀ ਜਥੇਬੰਦੀ ਆ। ਤਾਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਖੜੇ ਹਾਂ, ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟ ਨੇ। ਤਾਂ ਅਸੀਂ ਗੱਲਬਾਤ ਕਰਦੇ ਹਾਂ। ਬਾਈ ਪਹਿਲਾਂ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਟੂਡੈਂਟ ਪੋਲੀਟਿਕਸ ਦੇ ਵਿੱਚ ਆਉਣ ਦਾ ਜਿਹੜਾ ਮਨ ਸੀ ਉਹ ਕਿਵੇਂ ਹੋਇਆ? ਪਹਿਲਾਂ ਤਾਂ ਸਵਾਲ ਹੀ ਇਹ ਆਪਾਂ ਇੱਥੇ ਸ਼ੁਰੂ ਕਰਦੇ ਹਾਂ। ਵੇਖੋ ਜੀ, ਪਹਿਲੋਂ ਜਦੋਂ ਘਰੋਂ ਆਏ ਆ, ਕਾਫੀ ਸਾਲ ਹੋ ਗਿਆ ਰਹਿੰਦੇ ਪੜ੍ਹਦੇ, ਕਿਉਂਕਿ ਮੇਰੀ ਸਕੂਲਿੰਗ +1 ਤੋਂ ਚੰਡੀਗੜ੍ਹ ਦੀ ਆ। ਪਹਿਲੋਂ ਕੋਈ ਆਉਣ ਦਾ ਇਰਾਦਾ ਨਹੀਂ ਸੀ, ਪਰ ਜਦੋਂ ਅਸੀਂ ਵਿਚਰਦੇ ਹਾਂ, ਚੀਜ਼ਾਂ ਨੂੰ ਵੇਖਦੇ ਹਾਂ ਵੀ ਅੱਜ ਸਾਡਾ ਇੰਡੀਅਨ ਪੋਲੀਟਿਕਸ ਦਾ ਕਹਿ ਲਈਏ, ਪੰਜਾਬ ਹਰਿਆਣੇ ਦੀ ਪੋਲੀਟਿਕਸ ਦਾ ਕਹਿ ਲਈਏ, ਗ੍ਰਾਫ ਦਿਨ ਪਰ ਦਿਨ ਥੱਲੇ ਜਾ ਰਿਹਾ ਹੈ। ਇੱਕ ਲੀਡਰਸ਼ਿਪ ਕ੍ਰਾਈਸਿਸ ਹੈ ਚਾਰੇ ਪਾਸੇ, ਜੋ ਸਮਾਜ ਦੇ ਵਿੱਚ ਵੇਖੀਦਾ ਜਾਂ ਯੂਨੀਵਰਸਿਟੀਆਂ ਦੇ ਅੰਦਰ ਦੇਖੀਦਾ ਵੀ ਯਾਰ ਹੋ ਕੀ ਰਿਹਾ, ਆਹ ਵੀ ਗਲਤ ਹੋਈ ਜਾਂਦਾ, ਆਹ ਵੀ ਗਲਤ ਹੋਈ ਜਾਂਦਾ। ਫਿਰ ਸੋਚਿਆ ਯਾਰ ਸਹੀ ਕਿਵੇਂ ਕਰੀਏ, ਕਿਉਂਕਿ ਆਪਾਂ ਲੱਖ ਕਹਿ ਲਈਏ ਵੀ ਅਸੀਂ ਪੋਲੀਟਿਕਸ ਨਾਲ ਐਸੋਸੀਏਟਿਡ ਨਹੀਂ, ਇਹ ਗੱਲ ਗਲਤ ਆ। ਅਸੀਂ ਹਰ ਬੰਦਾ ਪੋਲੀਟਿਕਸ ਦੇ ਨਾਲ ਇਫੈਕਟ ਪੈਂਦਾ ਉਹਦੇ 'ਤੇ, ਜ਼ਿੰਦਗੀ 'ਤੇ ਡਾਇਰੈਕਟ ਪੈਂਦਾ ਹੋਵੇ, ਇਨਡਾਇਰੈਕਟ ਤਰੀਕੇ ਨਾਲ ਪੈਂਦਾ ਹੋਵੇ। ਉਹ ਚੀਜ਼ਾਂ ਨੂੰ ਲੈ ਕੇ ਇੱਥੇ ਜਦੋਂ ਵਿਚਰ ਰਹੇ ਸਾਂ, ਇੱਥੇ ਸਟੂਡੈਂਟ ਆਰਗੇਨਾਈਜੇਸ਼ਨ, ਇੱਥੇ ਪਲੇਟਫਾਰਮ ਇੱਕ ਜਿੱਥੇ ਆਪਾਂ ਗੱਲ ਰੱਖ ਸਕਦੇ ਹਾਂ, ਇੱਥੇ ਵੈਲਫੇਅਰ ਵੀ ਕਰ ਸਕਦੇ ਹਾਂ, ਉਹ ਸਕਿੱਲ ਸਿੱਖ ਸਕਦੇ ਹਾਂ ਅਤੇ ਉਹਨੂੰ ਲੈ ਕੇ ਅੱਗੇ ਚੱਲ ਸਕਦੇ ਹਾਂ। ਹੌਲੀ ਜੁੜਦੇ ਸਾਥ ਵਾਲਿਆਂ ਨਾਲ, ਭਾਈਆਂ ਨਾਲ, ਸਾਰਿਆਂ ਨਾਲ ਪ੍ਰੇਮ ਪਿਆਰ ਪਿਆ, ਉਹਨਾਂ ਨਾਲ ਵਿਚਰਦੇ ਰਹੇ, ਉਹਨਾਂ ਦੀ ਸੋਚ ਨੂੰ ਵੇਖਿਆ, ਉਹਨਾਂ ਦੇ ਕੰਮ ਕਰਨ ਦੇ ਜਜ਼ਬੇ ਨੂੰ, ਤਰੀਕੇ ਨੂੰ ਦੇਖਿਆ, ਅਤੇ ਉਸ ਤੋਂ ਬਾਅਦ ਹੌਲੀ ਇਹਦੇ ਨਾਲ ਅਟੈਚ ਹੋ ਕੇ ਅਤੇ ਹੌਲੀ ਕੰਮ ਸਾਂਭਦੇ ਹੋਏ ਅਤੇ ਐਤਕੀ ਫਸਟ ਟਾਈਮ ਇਲੈਕਸ਼ਨ ਲੜਨ ਦੇ ਕਗਾਰ 'ਤੇ ਐਤਕੀ ਖੜ੍ਹ ਰਹੇ ਹਾਂ। ਜੋਧ, ਜੇ ਅਸੀਂ ਗੱਲ ਕਰਦੇ ਹਾਂ, ਜਿਵੇਂ ਹੁਣ ਪੋਲੀਟਿਕਸ ਆ, ਸਟੂਡੈਂਟ ਪੋਲੀਟਿਕਸ ਦੀ ਗੱਲ ਕਰਦੇ ਹਾਂ ਅਸੀਂ, ਤਾਂ ਇਸ ਦੇ ਵਿੱਚ ਤੁਹਾਡੇ ਉੱਪਰ ਵੀ ਕਾਫੀ ਜਿਹੜਾ ਕਿ ਫੇਸ ਕਰਨਾ ਪਿਆ ਉਸ ਵਕਤ, ਜਦੋਂ ਤੁਹਾਡੇ ਘਰ ਤੱਕ ਨੋਟਸ ਭੇਜ ਦਿੱਤੇ ਗਏ ਯੂਨੀਵਰਸਿਟੀ ਦੇ BC ਵੱਲੋਂ। ਅਤੇ ਫਿਰ ਉਹ ਚੀਜ਼ਾਂ ਨਾਲ ਕਿਵੇਂ ਨਿਬੜੇ? ਜਾਂ ਉਦੋਂ ਦੇ ਜਿਹੜਾ ਐਂ ਸੀਗਾ ਵੀ ਯਾਰ ਇੱਕ ਟਾਈਮ ਦੇ ਲਈ ਇਹ ਹੋ ਗਿਆ ਸੀਗਾ ਵੀ ਰੈਸਟੀਗੇਟ ਤਾਂ ਹੋਣਾ ਪਊ ਯੂਨੀਵਰਸਿਟੀ ਦੇ ਵਿੱਚੋਂ, ਜਦੋਂ ਐਡੇ ਨੋਟਸ ਘਰਾਂ ਦੇ ਵਿੱਚ ਚਲੇ ਜਾਣ ਤਾਂ ਫਿਰ ਘਰ ਦੇ ਵੀ ਦਬਾਅ ਪਾਉਣਾ ਸ਼ੁਰੂ ਕਰ ਦਿੰਦੇ ਆ। ਦੇਖੋ ਜੀ, ਸਿੱਖਾਂ ਕੋਲ ਬੜਾ ਵਧੀਆ ਸਿਧਾਂਤ ਹੈ ਵੀ ਸਿੱਖ ਸਰਬੱਤ ਦੇ ਭਲੇ ਦੀ ਗੱਲ ਕਰਦੇ ਆ, ਜੋ ਡਰਦੇ ਨਹੀਂ ਕਿਸੇ ਦੇ ਡਰਾਇਆ। ਇਹ ਖਿੱਤੇ ਦੀ ਕਹਿ ਲਓ ਵੀ ਮਹਾਰਾਜ ਦੀ ਐਡੀ ਬਖਸ਼ੀ। ਇੱਥੇ ਜਦੋਂ ਸਾਡਾ ਤੁਸੀਂ ਗੱਲ ਕਰ ਰਹੇ ਹੋ ਫੀ ਹਾਈਕ ਹੋਇਆ ਸੀ, ਮੈਸ ਦੇ ਖਾਣਿਆਂ ਦਾ ਇੱਥੇ ਰੇਟ ਵਧੇ ਸਨ, ਉਹਨੂੰ ਲੈ ਕੇ ਅਸੀਂ ਇੱਥੇ ਪ੍ਰੋਟੈਸਟ ਕੀਤਾ ਸੀ, ਕਿਉਂਕਿ ਉਹ ਸਿੱਧਾ ਹੀ ਹਾਈਕ ਨਾ ਕਰਤਾ ਸੀ। ਬੱਚੇ ਨਵੇਂ ਆਏ ਸਨ, ਇੱਕੋ ਦਮ ਰੇਟ ਵਧਾਤੇ, ਜਿਹੜਾ ਕਿ ਸਾਰਿਆਂ ਬੱਚਿਆਂ ਦੀ ਜੇਬਾਂ 'ਤੇ ਡਾਕਾ ਸੀ। ਉਹਨੂੰ ਲੈ ਕੇ ਅਸੀਂ ਇੱਥੇ ਪ੍ਰੋਟੈਸਟ ਸ਼ੁਰੂ ਕੀਤਾ। 30 ਦਿਨ ਉਹ ਪ੍ਰੋਟੈਸਟ ਲੜਿਆ ਅਤੇ ਜਿੱਤਿਆ ਵੀ। ਉਹਦੇ ਦੌਰਾਨ ਥੋਟੀਆਂ ਸਾਨੂੰ ਦਬਾਉਣਾ ਚਾਹੁੰਦੀਆਂ ਸਨ, ਉਹ ਦਬਾਉਣ ਲਈ ਉਹਨਾਂ ਨੇ ਸਾਡੇ ਘਰਾਂ ਤੱਕ ਉਹ ਨੋਟਿਸ ਕਰ ਲਏ, ਪਰ ਅਸੀਂ ਐਵੇਂ ਨਹੀਂ ਡਰਦੇ, ਕਿਉਂਕਿ ਇਹ ਸਾਡੇ ਹੱਕ ਸਨ, ਸਾਡਾ ਅਧਿਕਾਰ ਹੈ। ਮੈਂ ਕਾਨੂੰਨ ਵਿਭਾਗ ਦਾ ਵਿਦਿਆਰਥੀ ਹਾਂ, ਸਾਨੂੰ ਪਤਾ ਕੀ ਗਲਤ ਅਤੇ ਕੀ ਨਹੀਂ, ਕਿਉਂਕਿ ਜਿਹੜੇ ਸਾਡੇ ਹੱਕ ਨੇ ਉਹ ਅਸੀਂ ਲੈਣਾ ਜਾਣਦੇ ਹਾਂ। ਵੀ ਕੋਈ ਕਿਸੇ ਨੂੰ ਹੱਕ ਨਹੀਂ ਦਿੰਦਾ, ਜੋ ਲੈਂਦਾ ਸਿੱਧਾ ਆਪਣੇ ਡਟ ਕੇ ਮਹਾਰਾਜ ਦੀਆਂ ਪੰਕਤੀਆਂ ਨੇ ਉਹਦੇ ਵਿੱਚ, ਅਤੇ ਆ ਵੀ ਅਸੀਂ ਆਪਣੇ ਹੱਕ ਲੈਣੇ ਜਾਣਦੇ ਹਾਂ ਅਤੇ ਉਹ ਹੱਕ ਲੈ ਕੇ ਹਟਾਂਗੇ। ਲਏ ਅਸੀਂ, ਭਾਵੇਂ ਉਹ ਜੋ ਮਰਜ਼ੀ ਕਰਦੇ ਰਹਿਣਾ, ਅਸੀਂ ਫਿਰ ਪ੍ਰੈਸ਼ਰਾਈਜ਼ ਕਰਕੇ ਉਹ ਚੀਜ਼ ਨੂੰ, ਮਸਲੇ ਨੂੰ ਹੱਲ ਕਰਵਾਇਆ ਜੀ। ਜਿਹਦੇ ਜੇ ਅਸੀਂ ਗੱਲ ਕਰੀਏ ਪੰਜਾਬ ਦੀ ਪੋਲੀਟਿਕਸ ਦੇ ਵਿੱਚ ਬੜਾ ਜਿਹੜਾ ਕਿ ਨਿਘਾਰ ਆਉਣਾ ਸ਼ੁਰੂ ਹੋਇਆ। ਪੰਜਾਬ ਦੀ ਪੋਲੀਟਿਕਸ ਦੇ ਵਿੱਚੋਂ ਪਾਰਟੀਆਂ ਸਟੂਡੈਂਟ ਪੋਲੀਟਿਕਸ ਦੇ ਵਿੱਚ ਵੜਨੀਆਂ ਸ਼ੁਰੂ ਹੋ ਗਈਆਂ। ਕੀ ਲੱਗਦਾ ਗਾ ਜਿਹੜੀ ਰਾਜਨੀਤਿਕ ਜਾਂ ਸਿਆਸਤ ਆ ਜਿਹੜੀ ਉਹ ਸਟੂਡੈਂਟਾਂ ਦੇ ਵਿੱਚ ਵੜਨੀ ਜਾਇਜ਼ ਆ ਜਾਂ ਨਜਾਇਜ਼ ਆ? ਦੇਖੋ ਜੀ, ਜੇ ਤੁਹਾਡਾ ਢਾਂਚਾ ਜਾਂ ਕੋਈ ਵਿਜ਼ਨ ਕੁਝ ਐਡੀ ਸ਼ਾਨਦਾਰ ਹੈ, ਜੇ ਤੁਹਾਡੀ ਗਵਰਨਮੈਂਟ ਦੇ ਵਿੱਚ ਉਹ ਬੰਦਿਆਂ ਦੀ ਜਾਂ ਤੁਸੀਂ ਕੋਈ ਡਿਲੀਵਰ ਕਰ ਸਕਦੇ ਹੋ, ਅਤੇ ਫਿਰ ਤਾਂ ਸ਼ਾਇਦ ਕਿਤੇ ਨਾ ਕਿਤੇ ਐਸੋਸੀਏਟਿਡ ਹੋਣਾ ਕੋਈ ਮਾੜੀ ਗੱਲ ਹੁੰਦੀ ਨਹੀਂ। ਪਰ ਆਵੇ ਵੀ ਇਹ ਸਟੂਡੈਂਟ ਰਾਜਨੀਤੀ, ਅਤੇ ਇਹਦੇ ਵਿੱਚ ਸਟੂਡੈਂਟਾਂ ਨੂੰ ਸਟੂਡੈਂਟ ਦੀ ਰਾਜਨੀਤੀ ਕਰਨੀ ਚਾਹੀਦੀ ਹੈ। ਉਹਦੇ ਵਿੱਚ MLA MPਆਂ ਜਾਂ CM ਦੀ ਇਨਵੋਲਵਮੈਂਟ ਨਹੀਂ ਹੋਣੀ ਚਾਹੀਦੀ, ਜੋ ਕਿ ਇੱਕ ਲੰਮੇ ਦਹਾਕੇ ਤੋਂ ਇੱਥੇ ਹੋ ਰਹੀ ਆ, ਕਿਉਂਕਿ ਉਹ ਕੰਮ ਤਾਂ ਕਰਦੇ ਨਹੀਂ ਆ। ਉਹਨਾਂ ਦੇ ਟੋਟਲ ਫੇਲੀਅਰ ਹੈ। ਅੱਜ ਤੱਕ ਅਕਾਲੀ ਦਲ ਦੀ ਸਰਕਾਰ ਰਹੀ, ਕਾਂਗਰਸ ਦੀ ਸਰਕਾਰ ਰਹੀ, ਜਾਂ ਬੜੀਆਂ ਸਰਕਾਰਾਂ ਰਹੀਆਂ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ, ਉਹਨਾਂ ਨੇ ਡਿਲੀਵਰ ਨਹੀਂ ਕੀਤਾ। ਉਹਦੇ ਬਾਬਤ ਅੱਜ ਸਾਡੀ ਇੰਡੀਅਨ ਸਟੇਟ ਦੇ ਵਿੱਚ, ਆ ਖਿੱਤੇ ਦੇ ਵਿੱਚ ਬੜਾ ਕ੍ਰਾਈਸਿਸ ਆ ਗਿਆ, ਜਿਹਦੀ ਵਜ੍ਹਾ ਨਾਲ ਯੂਥ ਬਾਹਰ ਮਾਈਗ੍ਰੇਟ ਹੋ ਰਿਹਾ, ਸਾਡੇ ਰਿਸੋਰਸਿਸ ਡਿਪਲੀਟ ਹੋ ਰਹੇ ਨੇ, ਜਵਾਨੀ ਸਾਡੀ ਭੱਜ ਰਹੀ ਹੈ। ਅਤੇ ਉਸ ਚੀਜ਼ਾਂ ਨੂੰ ਲੈ ਕੇ ਉਹ ਗਲਤ ਕਰਦੇ ਨੇ, ਤਾਂ ਕਰਕੇ ਇੱਥੇ ਬੱਚਿਆਂ ਨੂੰ ਗਲਤ ਐਜ਼ ਅ ਟੂਲ ਯੂਜ਼ ਕਰਦੇ ਆਏ ਨੇ। ਉਹ ਚੀਜ਼ ਗਲਤ ਨਹੀਂ ਹੋਣੀ ਚਾਹੀਦੀ। ਜੇ ਉਹ ਬੱਚਿਆਂ ਨੂੰ ਆ ਕੇ ਮਿਲਦੇ ਨੇ, ਸਾਰਾ ਸਾਲ ਮਿਲਦੇ ਨੇ, ਬੱਚਿਆਂ ਦੀ ਸੁਣਵਾਈ ਹੋਵੇ,
ਜੇ ਉਹਨਾਂ ਨੂੰ ਡਿਲੀਵਰ ਕਰਨਾ ਐਜੂਕੇਸ਼ਨ ਦਾ ਗ੍ਰਾਫ ਉੱਤੇ ਚੁੱਕਣ ਫਿਰ ਮਾੜੀ ਗੱਲ ਨਹੀਂ ਆ ਸਿਆਸਤ ਦੇ ਵਿੱਚ। ਪਰ ਇਹ ਵੀ ਸਿਆਸਤ ਤੁਹਾਡੀ ਚੰਗੀ ਹੋਣੀ ਚਾਹੀਦੀ ਹੈ। ਇਹ ਨਹੀਂ ਹੋਣਾ ਚਾਹੀਦਾ ਵੀ ਆਮ ਆਦਮੀ ਪਾਰਟੀ ਵਾਂਗੂ ਤੁਸੀਂ ਦੇਖ ਲਓ ਜਾਂ ਭਾਜਪਾ ਵਾਂਗੂ ਤੁਹਾਡੀਆਂ ਸਰਕਾਰਾਂ ਦੀ ਸਿੱਧੀ ਇਨਵੋਲਵਮੈਂਟ ਹੋਵੇ। ਤੁਹਾਡੇ ਐਮਐਲਏ ਇੱਥੇ ਮੀਂਹ ਢੇਰ ਵਰਗੇ ਆ ਕੇ ਹਫ਼ਤਾ ਬੈਠੇ ਰਹਿਣ, ਲੋਕਾਂ ਦੇ ਉਹਨਾਂ ਦੇ ਘਰ ਦੇ ਬਾਹਰ ਧਰਨੇ ਲੱਗਦੇ ਹੋਣ, ਸਟੂਡੈਂਟ ਟੀਚਰ ਉਹਨਾਂ ਦੇ ਘਰ ਦੇ ਬਾਹਰ ਬੈਠੇ ਆ ਵੀ ਸਾਡੇ ਲਈ ਪਾਲਿਸੀਆਂ ਬਣਾਓ, ਉਹ ਤਾਂ ਉਹਨਾਂ ਤੋਂ ਬਣਾਈਆਂ ਨਹੀਂ ਜਾਂਦੀਆਂ। ਇੱਥੇ ਆ ਕੇ ਉਹ ਬੱਚਿਆਂ ਨੂੰ ਪ੍ਰੈਸ਼ਰਾਈਜ਼ ਕਰ ਰਹੇ ਆ, ਫੋਟੋਆਂ ਖਿਚਾ ਰਹੇ ਆ, ਖਰੀਦ ਰਹੇ ਆ ਲੀਡਰਾਂ ਨੂੰ। ਜਿਹੜੇ ਸਾਰੇ ਪਾਰਟੀਆਂ ਦੇ ਨਕਾਰੇ ਹੋਏ ਲੀਡਰ ਸਨ ਉਹਨਾਂ ਨੂੰ ਆ ਕੇ ਉਹ ਖਰੀਦ ਰਹੇ ਨੇ, ਜੁਆਇਨਿੰਗਾਂ ਕਰਵਾ ਰਹੇ ਨੇ। ਪੈਸੇ ਦਾ ਪੰਜਾਬ ਸਰਕਾਰ ਦੇ ਰਿਸੋਰਸਿਸ ਦਾ, ਗੱਡੀਆਂ ਦਾ ਦੁਰਉਪਯੋਗ ਕੀਤਾ ਜਾ ਰਿਹਾ ਹੈ। ਪਿੰਡਾਂ ਦੇ ਵਿੱਚੋਂ ਲਿਆ ਕੇ ਉਹ ਬੰਦੇ ਜਿਹੜੇ ਪਿੰਡਾਂ ਦੇ ਵਿੱਚ ਕੋਈ ਵੜਦਾ ਨਹੀਂ ਹੈ ਉਹਨਾਂ ਨੂੰ ਲਿਆ ਕੇ ਕੈਂਪਸ ਦੇ ਵਿੱਚ ਕੁੜੀਆਂ ਦੇ ਹੋਸਟਲਾਂ ਦੇ ਵਿੱਚ ਖੜਾਇਆ ਜਾ ਰਿਹਾ ਮਾਹੌਲ ਬਣਾਉਣ ਨੂੰ ਕਿ ਯੂਥ ਵੀ ਸਾਡੇ ਨਾਲ ਹੈ। ਪਰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਯੂਥ ਉਹਨਾਂ ਦੀ ਚਾਲਾਂ ਨੂੰ ਸਮਝਦਾ ਹੈ ਕਿ ਉਹ ਕੀ ਕਰ ਰਹੇ ਨੇ। ਅੱਜ ਉਹ ਆਮ ਆਦਮੀ ਜਿਹੜੀ ਬੋਕਰ ਦੀ ਸਰਕਾਰ ਹੈ ਲੋਕਾਂ ਨੂੰ ਕਹਿੰਦੇ ਆ ਵੀ ਅਸੀਂ ਆਮ ਆਦਮੀ ਆ, ਅਸੀਂ ਇਮਾਨਦਾਰੀ ਨਾਲ ਉਹਨਾਂ ਦੀ ਅੱਜ ਸ਼ਰਾਬਾਂ ਫੜੀਚੀਆਂ ਨੇ ਯੂਨੀਵਰਸਿਟੀ ਦੇ ਵਿੱਚੋਂ, ਗੱਡੀਆਂ ਦੀ ਉਹਨਾਂ ਦੇ ਵਿੱਚੋਂ ਸ਼ਰਾਬ ਬਰਾਮਦ ਹੋਈ ਹੈ, ਪੁਲਿਸ ਉਹਨਾਂ ਨੂੰ ਲੈ ਕੇ ਗਈ ਹੈ। ਇਹ ਉਹਨਾਂ ਦੇ ਕਿਰਦਾਰ ਨੇ। ਭਾਜਪਾ ਦੀ ਸਰਕਾਰ ਹੈ ਸਿੱਧਾ ਪ੍ਰੈਸ਼ਰਾਈਜ਼ ਕਰ ਰਹੀ ਹੈ। ਅੱਜ ਪਹਿਲੀ ਵਾਰ ਅਸੀਂ ਇਲੈਕਸ਼ਨ ਕੰਟੈਸਟ ਕਰਨ ਜਾ ਰਹੇ ਹਾਂ, ਸਾਨੂੰ ਮਾਰਚ ਕੱਢਣ ਦੇ ਮਸਲੇ ਦੇ ਉੱਤੇ ਉਹਨਾਂ ਨੇ ਦਬਾਉਣ ਦੀ ਕੋਸ਼ਿਸ਼ ਕੀਤੀ, ਸਾਡਾ ਨਾਂ ਨਹੀਂ ਪਾਇਆ। ਜਦੋਂ ਅਸੀਂ ਉੱਥੇ ਨਾਂ ਲੈ ਕੇ ਗਏ ਵੀ ਸਾਡਾ ਕਿਉਂ ਨਹੀਂ ਪਾਇਆ ਤੁਸੀਂ, ਫਿਰ ਕਹਿੰਦੇ ਨੇ ਤੁਹਾਨੂੰ ਅਗਲੇ ਦਿਨ ਦਿਆਂਗੇ। ਅਗਲੇ ਦਿਨ ਸਾਨੂੰ ਅਫੀਸ਼ੀਅਲ ਨੋਟਿਸ ਦਿੱਤੇ ਜਾਂਦੇ ਨੇ ਵੀ ਤੁਸੀਂ ਕੱਲ੍ਹ ਕੱਢ ਸਕਦੇ ਹੋ, ਤੇ ਜਦੋਂ ਕਿ ਕੱਲ੍ਹ ਸਾਡਾ ਟਾਈਮ ਸੀ ਕੱਢਣ ਦਾ, ਉਸ ਵੇਲੇ ਸਾਡੇ ਤੇ ਪ੍ਰੈਸ਼ਰਾਈਜ਼ ਕਰਕੇ ਪੁਲਿਸ ਤੋਂ ਉਤੋਂ ਡੀਐਸਪੀ ਐਸਪੀਆਂ ਤੋਂ ਫੋਨ ਕਰਾਏ ਜਾ ਰਹੇ ਆ ਵੀ ਤੁਸੀਂ ਨਹੀਂ ਕੱਢ ਸਕਦੇ। ਸਾਡੇ ਨਾਲ ਇੱਥੇ ਵਿਤਕਰੇ ਕੀਤੇ ਜਾ ਰਹੇ ਨੇ। ਅਥਾਰਟੀਆਂ ਸਰਕਾਰਾਂ ਧਿਰਾਂ ਨਾਲ, ਪੋਲੀਟੀਕਲ ਧਿਰਾਂ ਨਾਲ ਰਲ ਕੇ ਖੇਡ ਰਹੀਆਂ ਨੇ। ਉਹਨਾਂ ਨੂੰ ਪਤਾ ਵੀ ਸਟੂਡੈਂਟਾਂ ਨੇ ਜੇ ਦੁਬਾਰਾ ਕਾਬਜ ਹੋ ਗਏ, ਜੇ ਉਹਨਾਂ ਨੇ ਸੰਭਾਲ ਲਿਆ ਤੇ ਸਾਨੂੰ ਇਹ ਸਿੱਧੇ ਕਰ ਦੇਣਗੇ। ਉਹ ਰਲ ਕੇ ਚੱਲਣਾ ਚਾਹੁੰਦੀਆਂ ਨੇ, ਉਹ ਸਾਨੂੰ ਪ੍ਰੈਸ਼ਰਾਈਜ਼ ਕਰ ਰਹੀਆਂ ਨੇ ਤਾਂ ਕਿ ਅਸੀਂ ਜਿਹੜੀਆਂ ਉਹਨਾਂ ਦੇ ਚਹੇਤੀਆਂ ਪਾਰਟੀਆਂ ਨੇ ਉਹਨਾਂ ਨੂੰ ਕਿਤੇ ਐਤਕੀ ਇਲੈਕਸ਼ਨਾਂ ਦੇ ਵਿੱਚ ਮਾਤ ਨਾ ਦੇ ਦਈਏ। ਤੇ ਉਹਦੇ ਜੀ ਤੁਸੀਂ ਕਿਹਾ ਕਿ ਇੱਥੋਂ ਸ਼ਰਾਬਾਂ ਫੜੀਆਂ ਗਈਆਂ, ਇੱਥੋਂ ਕਾਫੀ ਜਿਹੜਾ ਕਿ ਤੁਸੀਂ ਵੱਡਾ ਬਲੇਮ ਲਾ ਰਹੇ ਹੋ ਸਟੂਡੈਂਟ। ਅੱਜ ਪੁਲਿਸ ਫੜ ਕੇ ਲਗਾਈ, ਸਾਡੇ ਕੋਲ ਬਕਾਇਦਾ ਵੀਡੀਓ ਨੇ। ਇਸ ਗੱਲ ਤੋਂ ਭੱਜ ਕਿਵੇਂ ਸਕਦੇ ਨੇ? ਹੋਟਲ ਮੈਨੇਜਮੈਂਟ ਡਿਪਾਰਟਮੈਂਟ ਦੇ ਕੋਲੋਂ ਉਹਨਾਂ ਦੀ ਗੱਡੀ ਦੇ ਵਿੱਚ ਉਹਨਾਂ ਦੇ ਸਟicker ਲੱਗੇ ਹੋਏ ਆ, ਪੁਲਿਸ ਉਹਨਾਂ ਨੂੰ ਲੈ ਕੇ ਗਈ ਹੈ। ਵੀਡੀਓ ਬਾਹਰ ਆਈਆਂ ਨੇ, ਉਸ ਗੱਲ ਦਾ ਜਵਾਬ ਦੇਣ ਵੀ ਨਹੀਂ ਆਇਆ, ਉਹਨਾਂ ਦੀ ਕੋਈ ਸਪਸ਼ਟੀਕਰਨ ਦੇਣ। ਜਿਵੇਂ ਹੁਣ ਉਹ ਕਹਿ ਰਹੇ ਨੇ, ਕਹਿੰਦੇ ਅਸੀਂ ਤਾਂ ਇਮਾਨਦਾਰ ਹਾਂ, ਅਸੀਂ ਤਾਂ ਭਗਤ ਸਿੰਘ ਦੀ ਸੋਚ ਤੇ ਚੱਲ ਰਹੇ ਹਾਂ। ਕਾਹਦੀ ਭਗਤ ਸਿੰਘ ਦੀ ਸੋਚ ਹੈ? ਉਹਨਾਂ ਦੇ 5-5 ਐਮਐਲਏ ਇੱਥੇ ਬੈਠੇ ਨੇ, ਲੋਕੀ ਉਹਨਾਂ ਨੇ ਪਾਲਿਸੀ ਬਣਾ ਲਈ, ਉਹਨਾਂ ਨੇ ਵਿਧਾਨ ਸਭਾ 'ਚ ਘੱਲਿਆ, ਉਹ ਤੇ ਉਹਨਾਂ ਤੋਂ ਬਣਾਈਆਂ ਨਹੀਂ ਜਾਂਦੀਆਂ। ਪਹਿਲਾਂ ਉਹੀ ਆਮ ਆਦਮੀ ਸਰਕਾਰ ਸੀ। ਅੱਜ ਐਜੂਕੇਸ਼ਨ ਦੀ ਉਹ ਗੱਲ ਕਰਦੇ ਨੇ, ਐਜੂਕੇਸ਼ਨ ਦੇ ਪ੍ਰਾਈਵੇਟਾਈਜੇਸ਼ਨ ਕਰਨ ਦੇ ਵਿੱਚ ਉਹਨਾਂ ਦਾ ਮੋਦੀ ਸਰਕਾਰ ਵਾਂਗੂ ਪੂਰਾ ਜ਼ੋਰ ਲੱਗਾ ਖੜਾ। ਕਿਹੜੀ ਚੀਜ਼ 'ਚ ਉਹ ਵਧੀਆ ਕਰ ਰਹੇ ਨੇ? ਹੁਣ ਰਾਜ ਸਭਾ ਦੇ ਵਿੱਚ ਪ੍ਰਾਈਵੇਟ ਯੂਨੀਵਰਸਿਟੀਆਂ ਨੁਮਾਇੰਦੇ ਇਕੱਲੇ, ਪਬਲਿਕ ਯੂਨੀਵਰਸਿਟੀਆਂ ਨੂੰ ਪੈਸਾ ਨਹੀਂ ਦਿੱਤਾ ਜਾ ਰਿਹਾ। ਇੱਥੇ ਉਹ ਸੈਨੇਟ ਮੈਂਬਰ ਨੇ, ਐਕਸ ਆਫੀਸ਼ੀਓ ਮੈਂਬਰ ਨੇ ਸੈਨੇਟ ਦੇ, ਮੀਤ ਹੇਅਰ, ਕਦੀ ਉਹਦੇ ਵਿੱਚ ਪ੍ਰੈਜ਼ੈਂਟ ਨਹੀਂ ਹੋਏ। ਸਾਡੀ ਯੂਨੀਵਰਸਿਟੀ ਦੀ ਇਕਨੋਮਿਕ ਕ੍ਰਾਈਸਿਸ ਦੇ ਵਿੱਚੋਂ ਗੁਜ਼ਰ ਰਹੀ ਹੈ, ਕਦੀ ਉੱਥੇ ਪ੍ਰੈਜ਼ੈਂਟ ਨਹੀਂ ਹੋਏ। ਅੱਜ ਇਲੈਕਸ਼ਨ ਆ ਗਏ ਨੇ, ਪਹਿਲੀ ਵਾਰ ਲੜ ਰਹੇ ਨੇ ਤੇ ਆ ਕੇ ਇੱਥੇ ਸਾਰੀਆਂ ਰਾਤ ਦਿਨ ਰਾਤ ਹੋਸਟਲਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਮਿਲ ਰਹੇ ਨੇ। ਜੇ ਮਿਲਣਾ ਹੈ ਤੇ ਸਾਰਾ ਸਾਲ ਮਿਲੋ, ਪੈਸਾ ਵੰਡਣਾ ਹੈ ਤੇ ਬੱਚਿਆਂ ਨੂੰ ਯੂਨੀਵਰਸਿਟੀਆਂ ਨੂੰ ਸਿੱਧਾ ਦਿਓ ਤਾਂ ਕਿ ਉਹ ਸਾਰੇ ਆਮ ਆਦਮੀ ਦੇ ਘਰਾਂ ਤੱਕ ਪਹੁੰਚ ਸਕੇ, ਆਰਡੀਨਰੀ ਸਟੂਡੈਂਟ ਤੱਕ ਪਹੁੰਚ ਸਕੇ। ਇਹ ਨਹੀਂ ਵੀ ਸਿਲੈਕਟਿਵ ਤੁਹਾਡੇ ਚੁਣੇ ਹੋਏ ਨੁਮਾਇੰਦੇ ਜਿਨ੍ਹਾਂ ਨੂੰ ਤੁਸੀਂ ਟੂਲ ਦੀ ਤਰ੍ਹਾਂ ਯੂਜ਼ ਕਰਨੇ ਚਾਹੁੰਦੇ ਹੋ ਉਹਨਾਂ ਤੱਕ ਹੀ ਪਹੁੰਚੇ। ਕੀ ਲੱਗਦਾ ਹੁਣ ਮਾਹੌਲ ਕੀ ਹੈ ਜਿਹੜਾ ਯੂਨੀਵਰਸਿਟੀ ਦਾ ਮਾਹੌਲ ਆ? ਜਿਵੇਂ ਪਿਛਲੇ ਸਾਲ ਲੋਕਡਾਊਨ ਰਿਹਾ ਤੇ ਤੁਸੀਂ ਕਹਿ ਰਹੇ ਹੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਆ ਗਈ ਤੇ ਉਹਨਾਂ ਦੇ ਨੁਮਾਇੰਦੇ ਵੀ ਆ ਕੇ ਇੱਥੇ ਬਹਿੰਦੇ ਨੇ। ਕੀ ਲੱਗਦਾ ਗਾ ਪੰਜਾਬ ਦੇ ਜਿਹੜੇ ਸਟੂਡੈਂਟ ਨੇ ਉਹ ਇੱਥੇ ਰਹਿਣਾ ਨਹੀਂ ਚਾਹੁੰਦੇ, ਪੰਜਾਬ ਦੇ ਸਟੂਡੈਂਟ ਇੱਥੋਂ ਕੂਚ ਕਰ ਰਹੇ ਨੇ, ਪਰ ਚੰਡੀਗੜ੍ਹ ਜਿਹੜਾ ਪੰਜਾਬ ਦਾ ਹੱਕ ਸੀ ਉਸ ਨੂੰ ਦੱਬਿਆ ਜਾ ਰਿਹਾ? ਦੇਖੋ ਜੀ, ਉਹਨਾਂ ਤੇ ਜਿਹੜਾ ਉਹਨਾਂ ਦੇ ਕੰਮ ਨੇ, ਜਿਹੜੇ ਕੰਮਾਂ ਨੂੰ ਉਹਨਾਂ ਦੇ ਘੱਲਿਆ ਗਿਆ ਅਸੈਂਬਲੀ ਲੋਕਾਂ ਦੇ ਵਿੱਚ, ਲੋਕਾਂ ਨੇ ਉਹਨਾਂ ਨੇ 92 ਐਮਐਲ ਦਿੱਤੇ ਨੇ, ਉਹ ਤੇ ਉਹਨਾਂ ਦੇ ਕੰਮ ਹੁੰਦੇ ਨਹੀਂ। ਭਾਵੇਂ ਉਹ ਜਿਹੜੇ ਵੀ ਇਹਨਾਂ ਦੇ ਡਿਸਪਿਊਟ ਚੱਲਦੇ ਨੇ ਜਾਂ ਜਿਹੜੇ ਮਸਲੇ ਨੇ, ਭਾਵੇਂ ਅੱਜ ਸਾਡੀ ਇਕਨੋਮਿਕ ਕ੍ਰਾਈਸਿਸ ਹੈ ਪੰਜਾਬ ਦੇ ਵਿੱਚ, ਤੁਸੀਂ ਦੇਖੋਗੇ ਆਪਣਾ ਅਰਥ ਸ਼ਾਸਤਰ ਦੇ ਹਿਸਾਬ ਨਾਲ, ਉਸ ਭਾਵੇਂ ਆਪਣੇ ਐਗਰੀਕਲਚਰ ਜਾਂ ਸਾਡਾ ਪਾਣੀ ਡਿਪਲੀਟ ਹੋ ਰਿਹਾ, ਪੋਲਿਊਸ਼ਨ ਵੱਧ ਰਿਹਾ, ਸਾਡੀ ਜਵਾਨੀ ਬਾਹਰ ਜਾ ਰਹੀ, ਜਿਹੜੇ ਮਸਲੇ ਨਸ਼ਿਆਂ ਨਾਲ ਮੁੰਡੇ ਮਰ ਰਹੇ ਨੇ, ਉਸ ਮਸਲਿਆਂ 'ਤੇ ਉਹਨਾਂ ਕੋਲ ਕੋਈ ਜਵਾਬ ਨਹੀਂ। ਜਿਹੜੇ ਦੂਜੇ ਕੰਮ ਨੇ ਉਹਨਾਂ 'ਤੇ ਜ਼ੋਰ ਲੱਗਾ ਹੈ, ਸਿਰਫ ਸਿਆਸਤ ਨੂੰ, ਸੱਤਾ ਨੂੰ ਹਥਿਆਉਣ ਲਈ ਉਹਨਾਂ ਦਾ ਜ਼ੋਰ ਲੱਗਾ ਪਿਆ ਵੀ ਇੱਕ ਵਾਰ ਆ ਗਿਆ ਤੇ ਲੋਕਾਂ ਦਾ ਲੁੱਟ ਖਸੁੱਟ ਕਰਕੇ ਤੇ ਦੁਬਾਰਾ ਇੱਥੇ ਪੈਸਾ ਲਾ ਕੇ ਦੁਬਾਰਾ ਇਹਨਾਂ ਤੋਂ ਸਿਆਸਤ ਖੋਲੀ ਜਾਏ। ਉਸ ਚੀਜ਼ਾਂ 'ਤੇ ਉਹਨਾਂ ਦਾ ਧਿਆਨ ਹੈ, ਨਾ ਕਿ ਲੋਕਾਂ ਦੇ ਆਮ ਜ਼ਿੰਦਗੀ ਦੇ ਜਿਹੜੇ ਲੋਕਾਂ ਨੇ ਉਹਨਾਂ ਨੇ ਚੁਣ ਕੇ ਘੱਲਿਆ ਸੀ ਵੀ ਸਾਡੇ ਲਈ ਫੈਸਲੇ ਲਓ ਉਹਨਾਂ ਦੇ। ਸੱਥ ਦਾ ਕੀ ਜਿਹੜਾ ਕਿ ਮੈਨੀਫੈਸਟੋ ਆ ਸਟੂਡੈਂਟਾਂ ਦੇ ਲਈ, ਉਹ ਕੀ ਰਹਿਣ ਵਾਲਾ ਗਾ? ਸਾਡਾ ਸਭ ਤੋਂ ਪਹਿਲਾ ਏਜੰਡਾ ਤੇ ਜੀ ਇੱਥੇ 15-16 ਹਜ਼ਾਰ ਬੱਚਾ ਇੱਕ ਨੁਮਾਇੰਦੇ ਨੂੰ ਚੁਣ ਕੇ ਘੱਲਦਾ ਹੈ ਉੱਤੇ ਕਾਉਂਸਲ ਦੇ ਵਿੱਚ। ਉਹਦੇ ਵਿੱਚ ਤੁਸੀਂ ਇਹ ਜਾਣ ਕੇ ਗੱਲ ਹੈਰਾਨੀ ਹੋਵੇਗੀ ਵੀ ਕਈ ਸਾਲਾਂ ਤੋਂ ਪੋਲੀਟੀਕਲ ਧਿਰਾਂ ਉਹਨਾਂ ਦੀ ਸਟੇਟ ਸੈਂਟਰ ਗਵਰਨਮੈਂਟ 'ਚ ਗਵਰਨਮੈਂਟਾਂ ਰਹੀਆਂ ਨੇ। ਇੱਥੇ ਜਿਹੜਾ ਨੁਮਾਇੰਦਾ ਘੱਲਿਆ ਜਾਂਦਾ ਉਹਦੀ ਸੈਨੇਟ ਦੇ ਵਿੱਚ ਕੋਈ ਸਹੀ ਨਹੀਂ ਹੈ। ਉਹ ਬੰਦਾ ਉੱਤੇ ਸਿਰਫ ਇੱਕ
ਜਾ ਕੇ ਚਿੱਟੇ ਹਾਥੀ ਵਾਂਗੂ ਬਹਿੰਦਾ ਹੈ ਜਾਂ ਚਿੱਟ ਜੀ ਦੇ ਥਰੂ DSW ਥਰੂ ਮਾੜਾ ਮੋਟਾ ਸੁਝਾਅ ਦੇ ਸਕਦਾ, ਉਹਨੂੰ ਕੋਈ ਵੋਟ ਦਾ ਅਧਿਕਾਰ ਨਹੀਂ। ਐਡਾ ਡੈਮੋਕ੍ਰੇਸੀ ਦੇ ਵਿੱਚ ਇਵੈਂਟ ਇੱਥੇ ਕਰਾਇਆ ਜਾਂਦਾ ਹੈ, ਚੋਣਾਂ ਕਰਵਾਈਆਂ ਜਾਂਦੀਆਂ ਨੇ। ਸਭ ਤੋਂ ਪਹਿਲਾਂ ਸਾਡਾ ਏਜੰਡਾ ਇਹ ਵੇ ਵੀ ਜਿਹੜਾ ਕਾਉਂਸਲ ਦੇ ਉਹਦੇ ਕੋਲ ਵੋਟਿੰਗ ਅਧਿਕਾਰ ਹੋਣਾ ਚਾਹੀਦਾ ਤਾਂ ਕਿ ਸਾਡੀਆਂ ਇੱਥੇ ਫੀਸਾਂ ਵਧਣ, ਭਾਵੇਂ ਤੇ ਸਾਡੇ ਕੋਈ ਵੀ ਫੈਸਲੇ ਲਏ ਜਾਣ ਉਹਦੇ ਵਿੱਚ ਸਾਡੇ ਨੁਮਾਇੰਦਿਆਂ ਦਾ ਚੁਣਿਆ ਹੋਏ ਦਾ ਅਧਿਕਾਰ ਹੋਵੇ, ਗੱਲ ਰੱਖ ਸਕਣ, ਉੱਥੇ ਵੋਟ ਕਰ ਸਕਣ। ਪਹਿਲਾਂ ਇਹ ਵੇ ਉਸ ਦੇ ਨਾਲ ਇੱਥੇ ਲਾਇਬ੍ਰੇਰੀਆਂ ਦੀ ਕੈਪੈਸਿਟੀ ਬੜੀ ਘੱਟ ਹੈ, ਉਹਨੂੰ ਵਧਾਉਣ ਨੂੰ ਲੈ ਕੇ, ਖਾਣਿਆਂ ਦੀ ਕੁਆਲਿਟੀ ਬੜੀ ਡੀਗ੍ਰੇਡ ਹੋ ਗਈ ਹੈ ਉਹਨੂੰ ਲੈ ਕੇ, ਜਾਂ ਇੱਥੇ ਸਾਡੇ ਹੋਸਟਲਾਂ ਰਹਿਣ ਬਸੇਰੇ ਦੀ ਕੈਪੈਸਿਟੀ ਘੱਟ ਹੈ, ਬੱਚਿਆਂ ਨੂੰ ਹੋਸਟਲਾਂ ਦੀ ਸੀਟਾਂ ਘੱਟ ਨੇ। ਸਰਕਾਰਾਂ ਦਾ ਫਰਜ਼ ਸੀ ਜਾਂ ਇੱਥੇ ਸਟੂਡੈਂਟ ਕਾਉਂਸਲਾਂ ਦੇ ਵਿੱਚ ਜਿਹੜੇ ਨੁਮਾਇੰਦਿਆਂ ਦੀਆਂ ਜੋ ਧਿਰਾਂ ਦੀਆਂ ਪਾਰਟੀਆਂ ਰਹੀਆਂ ਨੇ ਉਹਨਾਂ ਦਾ ਫਰਜ਼ ਸੀ ਉੱਤੋਂ ਹੋਸਟਲ ਲੈ ਕੇ ਆਉਣੇ ਤਾਂ ਕਿ ਸਾਡੇ ਪੰਜਾਬ ਹਰਿਆਣੇ ਦੇ ਬੱਚੇ ਆ ਕੇ, ਇਹ ਖਿੱਤੇ ਦੇ ਬੱਚੇ ਆ ਕੇ, ਜਿਹੜਾ ਮਨਿਊਟ ਬੜਾ ਪੜ੍ਹਿਆ ਲਿਖਿਆ ਸੈਕਸ਼ਨ ਆਉਂਦਾ ਹੈ ਇੱਥੇ ਪੜ੍ਹ ਸਕੇ, ਰੋਸ਼ਨ ਹੋ ਕੇ ਪਿੰਡਾਂ ਨੂੰ ਜਾ ਸਕੇ, ਕਿਉਂਕਿ ਅਕੋਮੋਡੇਸ਼ਨ ਇਸ ਸ਼ਹਿਰ 'ਚ ਬੜੀ ਮਹਿੰਗੀ ਹੈ। ਸੋ ਕਾਫੀ ਸਾਰੇ ਇਸ ਦੇ ਨਾਲ ਹੋਰ ਲੈਂਦੇ ਏਜੰਡਿਆਂ ਨੂੰ ਲੈ ਕੇ ਅਸੀਂ ਕੰਮ ਕਰ ਰਹੇ ਹਾਂ ਤੇ ਐਤਕੀ ਡਿਲੀਵਰ ਕਰਕੇ ਵੀ ਦਿਖਾਵਾਂਗੇ, ਪਹਿਲੋਂ ਵੀ ਕਰਕੇ ਦਿਖਾਵਾਂਗੇ। ਅੱਜ ਤੱਕ ਬਿਨਾਂ ਸਿਆਸਤ ਦੇ ਵਿੱਚ ਆਏ, ਬਿਨਾਂ ਪਾਵਰ ਦੇ ਵਿੱਚ ਆਏ, ਇੱਥੇ ਅਸੀਂ ਸਟੇਟ ਗਵਰਨਮੈਂਟ ਨੂੰ ਵੀ ਰਾ ਕੇ ਦਿਖਾਇਆ ਹੈ, ਇੱਥੇ ਸੈਂਟਰ ਗਵਰਨਮੈਂਟ ਨੂੰ ਵੀ ਰਾ ਕੇ ਦਿਖਾਇਆ। ਸੈਂਟਰਲਾਈਜੇਸ਼ਨ ਦਾ ਮਸਲਾ ਸੀ, ਅਸੀਂ ਪੰਜਾਬ ਵਿਧਾਨ ਸਭਾ ਦੇ ਵਿੱਚ ਰੈਜ਼ੋਲੂਸ਼ਨ ਮੂਵ ਕਰਾਇਆ, ਉੱਥੇ ਲੈ ਕੇ ਮੰਗ ਪੱਤਰ ਦਿੱਤਾ ਸੀ ਤੇ ਉਸ ਨੂੰ ਪਾਸ ਕਰਵਾ ਕੇ ਸੈਂਟਰਲਾਈਜੇਸ਼ਨ ਦਾ ਮਸਲਾ ਰਖਾਇਆ। ਅਸੀਂ ਪੰਜਾਬ ਦੇ ਵਿੱਚ ਮੱਤੇਵਾੜਾ ਮੂਵਮੈਂਟ ਲੜ ਕੇ ਦਿਖਾਈ ਵੀ ਸਾਡੀ ਸਮਾਜ ਪ੍ਰਤੀ ਸਟੂਡੈਂਟਸ ਦੀ ਕੀ ਜਾਗਰੂਕਤਾ ਹੈ, ਸਾਡਾ ਕੀ ਧਰਮ ਬਣਦਾ ਹੈ, ਕੀ ਅਸੀਂ ਡਿਲੀਵਰ ਕਰਨਾ ਚਾਹੁੰਦੇ ਹਾਂ ਸੋਸਾਇਟੀ ਨੂੰ ਲੈ ਕੇ। ਅਸੀਂ ਉਹ ਮੂਵਮੈਂਟ ਬਿਲਟ ਅਪ ਕੀਤੀ ਤੇ ਤੁਹਾਨੂੰ ਪਤਾ ਹੈ ਵੀ ਮੱਤੇਵਾੜਾ ਦਾ ਜਿਹੜਾ ਪ੍ਰੋਜੈਕਟ ਸੀ ਉਹਨੂੰ ਗਵਰਨਮੈਂਟ ਨੇ ਪਿੱਛੇ ਵਿਡਰਾਅ ਵੀ ਕਰ ਲਿਆ। ਸੋ ਬੜੀਆਂ ਚੀਜ਼ਾਂ ਨੂੰ ਲੈ ਕੇ ਅਸੀਂ ਐਤਕੀ ਕੰਟੈਸਟ ਕਰ ਰਹੇ ਹਾਂ, ਡਿਲੀਵਰ ਵੀ ਕਰ ਰਹੇ ਹਾਂ। ਨਿਰਾ ਇਹ ਨਹੀਂ ਵੀ ਸਿਆਸਤ, ਅਸੀਂ ਬਦਲਾਅ ਵੀ ਲੈ ਕੇ ਆ ਰਹੇ ਹਾਂ। ਤੁਸੀਂ ਬਦਲਾਅ ਦੀ ਗੱਲ ਕਰੀਏ, ਬਦਲਾਅ ਤਾਂ ਭਗਵੰਤ ਮਾਨ ਵਰਗੇ ਵੀ ਲੈ ਕੇ ਆਏ ਸੀ ਪੰਜਾਬ ਦੇ ਵਿੱਚ। ਜੇ ਪੰਜਾਬ ਦੀ ਸਿਆਸਤ ਚੱਲਦੀ ਤਾਂ ਇਸ ਯੂਨੀਵਰਸਿਟੀ ਨੂੰ ਚੱਲਦੀ ਆ, ਪਰ ਭਗਵੰਤ ਮਾਨ ਵਰਗੇ ਵੀ ਬਦਲਾਅ ਦੀ ਗੱਲ ਕਰਦੇ ਸੀ, ਉਹ ਵੀ ਲੈ ਕੇ ਆਏ ਨੇ ਪੰਜਾਬ 'ਚ। ਉਹ ਤੇ ਦੇਖੋ ਜੀ, ਲੋਕਾਂ ਕੋਲ ਹੋਰ ਕੋਈ ਰਾਹ ਨਹੀਂ ਰਿਹਾ ਸੀ। ਅਕਾਲੀਆਂ ਨੇ ਜਾਂ ਕਾਂਗਰਸੀਆਂ ਨੇ ਇੱਥੇ ਹਾਲ ਹੀ ਐਸਾ ਕਰਤਾ, ਲੋਕੀ ਇੰਨੇ ਅੱਕਿਆਂ ਨੂੰ ਕੋਈ ਹੋਰ ਉਹਨਾਂ ਨੂੰ ਮੌਕਾ ਦਿੱਤਾ ਵੀ ਤਾਂ ਸ਼ਾਇਦ ਇਹਨਾਂ ਨੂੰ ਚੁਣ ਕੇ ਦੇਖ ਲਈਏ, ਪਰ ਉਹਨਾਂ ਨੇ ਲੋਕਾਂ ਦੇ ਆਮ ਆਦਮੀ ਦੇ ਨਾਂ 'ਤੇ ਉਹਨਾਂ ਨੇ ਬੜਾ ਧੱਬਾ ਲਾਇਆ ਹੈ, ਕਿਉਂਕਿ ਉਹਨਾਂ ਨੇ ਅੱਜ ਤੱਕ ਡਿਲੀਵਰ ਕਰਕੇ ਨਹੀਂ ਦਿਖਾ ਰਹੇ। ਭਗਵੰਤ ਮਾਨ ਸਾਹਿਬ ਤੇ ਬੜੇ ਐਲੀਗੇਸ਼ਨ ਲੱਗਦੇ ਆ ਰਹੇ ਨੇ ਵੀ ਉਹ ਸ਼ਰਾਬ ਨਾਲ ਡੱਕੇ ਰਹਿੰਦੇ ਨੇ, ਜਾਂ ਉਹਨਾਂ ਦੀ ਬੜੀਆਂ ਵੀਡੀਓ ਵਾਇਰਲ ਹੋਈ ਵੀ ਉਹਦੇ ਵਾਲੀ ਚੰਗੀਆਂ ਗੱਲਾਂ ਨਹੀਂ ਹੁੰਦੀਆਂ। ਕੋਈ ਪਾਲਿਸੀ ਐਵੇਂ ਦੀ ਨਹੀਂ ਲੈ ਕੇ ਆ ਰਹੇ, ਬੜੀਆਂ ਉਹਨਾਂ ਗੱਲਾਂ ਕੀਤੀਆਂ ਵੀ ਅਸੀਂ ਇਹ ਕਰ ਰਹੇ ਹਾਂ, ਉਹ ਕਰ ਰਹੇ ਹਾਂ। ਉਹੀ ਜਿਹੜੀਆਂ ਪੁਰਾਣੀਆਂ ਸਰਕਾਰਾਂ ਦੀਆਂ ਨੀਤੀਆਂ ਸਨ ਉਹਨਾਂ ਨੂੰ ਲੈ ਕੇ ਆ ਰਹੇ ਨੇ। ਇਸ ਤੋਂ ਇਲਾਵਾ ਜਿਹੜਾ ਅੱਜ ਚੇਂਜ ਚਾਹੀਦਾ ਸੀ ਉਹ ਨਹੀਂ ਕੀਤਾ। ਅਸੀਂ ਦੇਖੋ ਜੀ, ਇੱਥੇ ਚੇਂਜ ਦੀ ਗੱਲ ਕਰਦੇ ਹਾਂ, ਅਸੀਂ ਚੇਂਜ ਪਹਿਲਾਂ ਲੈ ਕੇ ਆਏ, ਅਸੀਂ ਉਹ ਸ਼ੁਰੂ ਕਰਕੇ ਦਿਖਾ ਕੇ ਵਿਖਾਇਆ। ਇਹ ਨਹੀਂ ਵੀ ਅਸੀਂ ਨਿਰੀਆਂ ਗੱਲਾਂ ਹੀ ਮਾਰਦੇ ਆਉਂਦਾ ਵਾ। ਜੋ ਤੇ ਲੱਗਦਾ ਵੀ ਇੱਥੋਂ ਪੋਲੀਟਿਕਸ ਚੱਲੂਗੀ, ਇੱਥੋਂ ਯੋਧਾ ਸਿਆਸਤ ਦੇ ਵਿੱਚ ਜਾਊਗਾ ਤਾਂ ਉਹ ਵਿਧਾਨ ਸਭਾ ਦੀਆਂ ਪੌੜੀਆਂ ਵੀ ਚੜੂਗਾ ਕਿਸੇ ਦਿਨ। ਦੇਖੋ ਜੀ, ਉਹ ਤੇ ਸਮਾਂ ਤੈਅ ਕਰਦਾ। ਅਸੀਂ ਹਾਲੇ ਸਿੱਖ ਰਹੇ ਹਾਂ, ਪਲੇਟਫਾਰਮ ਸਿੱਖਣ ਲਈ ਹੁੰਦੇ ਆ। ਸਾਡਾ ਫਸਟ ਏਜੰਡਾ ਸੀ ਇੱਥੋਂ ਸਿੱਖ ਕੇ ਕਲੈਕਟਿਵ ਲੀਡਰਸ਼ਿਪ ਅੱਗੇ ਕਰ ਸਕੀਏ। ਸਿੱਖ ਰਹੇ ਹਾਂ, ਦਿਨ ਪਰ ਦਿਨ ਅੱਗੇ ਚੱਲ ਰਹੇ ਹਾਂ। ਆਵੇ ਵੀ ਲੀਡਰਸ਼ਿਪ ਸਕਿੱਲ ਸਿੱਖਾਂਗੇ, ਕਿਤੇ ਨਾ ਕਿਤੇ ਜਿੱਥੇ ਵੀ ਜਾਵਾਂਗੇ ਬਿਹਤਰ ਡਿਲੀਵਰ ਕਰਾਂਗੇ, ਇੱਕ ਸਮਾਜ ਨੂੰ ਨਵੀਂ ਦਿਸ਼ਾ ਦੇਵਾਂਗੇ, ਕੁਝ ਕਰਕੇ ਦਿਖਾਵਾਂਗੇ। ਉਹ ਮਹਾਰਾਜ ਦੇ ਹੱਥੇ ਜਿੱਧਰ ਵੀ ਲੈ ਕੇ ਜਾਏਗਾ ਉਹ ਸਮਾਂ ਤੈਅ ਕਰਦਾ ਹੈ। ਇਹ ਬੰਦੇ ਦੇ ਸੋਚਿਆ ਜਾਂ ਤੈਅ ਕੀਤਾ ਕੁਝ ਨਹੀਂ ਹੁੰਦਾ ਜੀ। ਜੋ ਤੇ ਫਿਰ ਕੀ ਲੱਗਦਾ, ਜੇ ਤੁਸੀਂ ਇੱਥੋਂ ਜਿੱਤਦੇ ਜਾਂਦੇ ਹੋ, ਜਿਹੜੇ ਪੰਜਾਬ ਦੇ ਮਸਲੇ ਨੇ ਉਹਨਾਂ ਦੇ ਉੱਪਰ ਵੀ ਗੌਰ ਕਰੋਗੇ ਜਾਂ ਫਿਰ ਇਕੱਲਾ ਯੂਨੀਵਰਸਿਟੀ ਤੱਕ ਹੀ ਸੀਮਤ ਰਹਿ ਜਾਓਗੇ? ਜੀ ਅਸੀਂ ਪਹਿਲੋਂ ਤੇ ਇੱਥੋਂ ਦੇ ਜਿਹੜੇ ਸਾਡੇ ਏਜੰਡਾਜ਼ ਨੇ, ਜਿਹੜੇ ਮਸਲਿਆਂ ਨੂੰ ਅਸੀਂ ਲੈ ਕੇ ਇੱਥੇ ਚੋਣਾਂ ਲੜਾਂਗੇ, ਪਹਿਲਾਂ ਤੇ ਉਹਨੂੰ ਡਿਲੀਵਰ ਕਰਕੇ ਦਿਖਾਵਾਂਗੇ, ਬੱਚਿਆਂ ਨੂੰ ਕਰਕੇ ਵਿਖਾਵਾਂਗੇ ਵੀ ਜਿਹੜੇ ਵਾਅਦੇ ਕੀਤੇ ਆ ਉਹ ਡਿਲੀਵਰ ਕਰਕੇ ਦਿਖਾਵਾਂਗੇ ਤਾਂ ਕਿ ਸਾਡੇ ਬੱਚੇ ਆ ਕੇ ਇੱਥੇ ਬਿਹਤਰ ਐਜੂਕੇਸ਼ਨ ਲੈ ਸਕਣ। ਜਿਹੜਾ ਬਾਹਰ ਜਾਣ ਦਾ ਰੁਖਸਤ ਉਹਨੂੰ ਘਟਾਇਆ ਜਾ ਸਕੇ ਜਿੰਨਾ ਘੱਟ ਤੋਂ ਘੱਟ। ਇਸ ਦੇ ਨਾਲ ਜਿਹੜੀ ਸਮਾਜ ਪੱਖੀ ਸਾਡੀਆਂ ਜ਼ਿੰਮੇਵਾਰੀਆਂ ਬਣਦੀਆਂ ਨੇ ਉਧਰ ਨੂੰ ਵੀ ਹੌਲੀ ਹੌਲੀ ਰੁਖਸਤ ਕਰਾਂਗੇ, ਕਿਉਂਕਿ ਸਾਰੀ ਉਮਰ ਅਸੀਂ ਯੂਨੀਵਰਸਿਟੀਆਂ ਦੇ ਵਿੱਚ ਨਹੀਂ ਬੈਠੇ ਰਹਿਣਾ, ਅਸੀਂ ਇੱਥੋਂ ਪਾਸ ਆਊਟ ਹੋ ਕੇ ਅੱਗੇ ਵੀ ਜਾਣਾ। ਸੋ ਪਿਛਲੀ ਲੀਡਰਸ਼ਿਪ ਨੂੰ ਵੀ ਅੱਗੇ ਨਵੀਂ ਲੀਡਰਸ਼ਿਪ ਨੂੰ ਵੀ ਤਿਆਰ ਕਰਦੇ ਰਹਿਣਾ ਅਤੇ ਅੱਗੇ ਨਵੀਂ ਡਿਲੀਵਰ ਸੁਸਾਇਟੀ ਲਈ ਵੀ ਅਸੀਂ ਕੁਝ ਨਾ ਕੁਝ ਬਿਹਤਰ ਕਰਕੇ ਜਿਹੜਾ ਸਾਡੇ ਹੱਥਾਂ ਦੇ ਵਿੱਚ ਹੋਇਆ, ਜਿੰਨਾ ਅਸੀਂ ਬਿਹਤਰ ਕਰ ਸਕੇ ਉਹ ਵੀ ਕਰਕੇ ਦਿਖਾਵਾਂਗੇ ਸਮਾਜ ਦੇ ਵਿੱਚ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਸੱਥ ਜਥੇਬੰਦੀ ਤੋਂ ਯੋਧਾ ਮੌਜੂਦ ਸਨ, ਬਾਈ ਯੋਧਾ ਸਿੰਘ। ਤਾਂ ਅਸੀਂ ਉਹਨਾਂ ਦੇ ਨਾਲ ਮੁਲਾਕਾਤ ਕਰੀ ਆ। ਤਾਂ ਅਸੀਂ ਬਿਲਕੁਲ ਜਿਹੜੀਆਂ ਚੋਣਾਂ ਨੇ ਨਜ਼ਦੀਕ ਨੇ, ਕੱਲ੍ਹ ਨੂੰ ਜਿਹੜੀਆਂ ਚੋਣਾਂ ਨੇ ਉਹ ਹੋ ਜਾਣੀਆਂ ਨੇ, ਇਲੈਕਸ਼ਨ ਨੇ ਜਿਹੜੇ ਹੋ ਜਾਣੇ ਨੇ, ਤਾਂ ਨਾਲ ਹੀ ਰਿਜ਼ਲਟ ਆ ਜਾਣਾ। ਤਾਂ ਅਸੀਂ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਸੱਥ ਦੀ ਜਥੇਬੰਦੀ ਦਾ ਸਟੈਂਡ ਕਾਇਮ ਰਹਿੰਦਾ ਜਾਂ ਫਿਰ ਥਿਰਕਦੇ ਨੇ। ਜੇਕਰ ਇਹ ਚੋਣਾਂ ਦੇ ਵਿੱਚ ਜਿੱਤਦੇ ਨੇ ਤਾਂ ਜਿਹੜੇ ਵਾਅਦੇ ਕਰੇ ਨੇ ਉਹ ਵਾਕਈ ਪੂਰੇ ਹੁੰਦੇ ਨੇ ਜਾਂ ਫਿਰ ਪਹਿਲਾਂ ਦੀਆਂ ਪਾਰਟੀਆਂ ਵਾਂਗ ਲਮਕਦੇ ਰਹਿੰਦੇ ਨੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਸੁੱਖੀ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ।
ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਪੰਜਾਬ ਦੀ ਪੋਲੀਟਿਕਸ ਦੇ ਨਾਲ ਸਟੂਡੈਂਟ ਪੋਲੀਟਿਕਸ ਨੂੰ ਵੀ ਕਵਰ ਕਰਨ ਪਹੁੰਚੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਮੇਰੇ ਨਾਲ ਬਾਈ ਜੋਧ ਸਿੰਘ ਮੌਜੂਦ ਨੇ। ਅਸੀਂ ਗੱਲਬਾਤ ਕਰਾਂਗੇ ਜਿਹੜੇ ਕਿ ਬਾਈ ਜੋਧਾ ਸੱਥ ਦੇ ਸਟੂਡੈਂਟ ਨੇ। ਸੱਥ ਨਾਲ ਜਿਹੜਾ ਕਿ ਇਹਨਾਂ ਦੀ ਸਾਂਝ ਆ, ਜਿਹੜੀ ਇੱਥੋਂ ਦੀ ਜਥੇਬੰਦੀ ਆ। ਤਾਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਖੜੇ ਆ, ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟ ਨੇ। ਤਾਂ ਅਸੀਂ ਗੱਲਬਾਤ ਕਰਦੇ ਹਾਂ ਬਾਈ। ਪਹਿਲਾਂ ਬਹੁਤ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ ਜੀ। ਸਟੂਡੈਂਟ ਪੋਲੀਟਿਕਸ ਦੇ ਵਿੱਚ ਆਉਣ ਦਾ ਜਿਹੜਾ ਮਨ ਸੀ ਉਹ ਕਿਵੇਂ ਹੋਇਆ? ਪਹਿਲਾਂ ਤਾਂ ਸਵਾਲ ਹੀ ਇਹ ਆਪਾਂ ਇੱਥੇ ਸ਼ੁਰੂ ਕਰਦੇ ਹਾਂ। ਵੇਖੋ ਜੀ, ਪਹਿਲੋਂ ਜਦੋਂ ਘਰੋਂ ਆਏ ਆ, ਕਾਫੀ ਸਾਲ ਹੋ ਗਏ ਆ ਰਹਿੰਦੇ ਪੜ੍ਹਦੇ, ਕਿਉਂਕਿ ਮੇਰੀ ਸਕੂਲਿੰਗ +1 ਤੋਂ ਚੰਡੀਗੜ੍ਹ ਦੀ ਆ। ਪਹਿਲੋਂ ਕੋਈ ਆਉਣ ਦਾ ਇਰਾਦਾ ਨਹੀਂ ਸੀ, ਪਰ ਜਦੋਂ ਅਸੀਂ ਵਿਚਰਦੇ ਆ, ਚੀਜ਼ਾਂ ਨੂੰ ਵੇਖਦੇ ਆ ਵੀ ਅੱਜ ਸਾਡਾ ਇੰਡੀਅਨ ਪੋਲੀਟਿਕਸ ਦਾ ਕਹਿ ਲਈਏ, ਪੰਜਾਬ ਹਰਿਆਣੇ ਦੀ ਪੋਲੀਟਿਕਸ ਦਾ ਕਹਿ ਲਈਏ, ਗ੍ਰਾਫ ਦਿਨ ਪਰ ਦਿਨ ਥੱਲੇ ਜਾ ਰਿਹਾ ਹੈ। ਇੱਕ ਲੀਡਰਸ਼ਿਪ ਕ੍ਰਾਈਸਿਸ ਹੈ ਚਾਰੇ ਪਾਸੇ, ਜੋ ਸਮਾਜ ਦੇ ਵਿੱਚ ਵੇਖੀਦਾ ਜਾਂ ਯੂਨੀਵਰਸਿਟੀਆਂ ਦੇ ਅੰਦਰ ਦੇਖੀਦਾ ਵੀ ਯਾਰ ਹੋ ਕੀ ਰਿਹਾ, ਆਹ ਵੀ ਗਲਤ ਹੋਈ ਜਾਂਦਾ, ਆਹ ਵੀ ਗਲਤ ਹੋਈ ਜਾਂਦਾ। ਫਿਰ ਸੋਚਿਆ ਯਾਰ ਸਹੀ ਕਿਵੇਂ ਕਰੀਏ, ਕਿਉਂਕਿ ਆਪਾਂ ਲੱਖ ਕਹਿ ਲਈਏ ਵੀ ਅਸੀਂ ਪੋਲੀਟਿਕਸ ਨਾਲ ਐਸੋਸੀਏਟਿਡ ਨਹੀਂ, ਇਹ ਗੱਲ ਗਲਤ ਆ। ਅਸੀਂ ਹਰ ਬੰਦਾ ਪੋਲੀਟਿਕਸ ਦੇ ਨਾਲ ਇਫੈਕਟ ਪੈਂਦਾ ਉਹਦੇ 'ਤੇ, ਜ਼ਿੰਦਗੀ 'ਤੇ ਡਾਇਰੈਕਟ ਪੈਂਦਾ ਹੋਵੇ, ਇਨਡਾਇਰੈਕਟ ਤਰੀਕੇ ਨਾਲ ਪੈਂਦਾ ਹੋਵੇ। ਉਹ ਚੀਜ਼ਾਂ ਨੂੰ ਲੈ ਕੇ ਇੱਥੇ ਜਦੋਂ ਵਿਚਰ ਰਹੇ ਸਾਂ, ਇੱਥੇ ਸਟੂਡੈਂਟ ਆਰਗੇਨਾਈਜੇਸ਼ਨ, ਇੱਥੇ ਪਲੇਟਫਾਰਮ ਇੱਕ ਜਿੱਥੇ ਆਪਾਂ ਗੱਲ ਰੱਖ ਸਕਦੇ ਹਾਂ, ਇੱਥੇ ਵੈਲਫੇਅਰ ਵੀ ਕਰ ਸਕਦੇ ਹਾਂ, ਉਹ ਸਕਿੱਲ ਸਿੱਖ ਸਕਦੇ ਹਾਂ ਅਤੇ ਉਹਨੂੰ ਲੈ ਕੇ ਅੱਗੇ ਚੱਲ ਸਕਦੇ ਹਾਂ। ਹੌਲੀ ਹੌਲੀ ਜੁੜਦੇ ਸਾਥ ਵਾਲਿਆਂ ਨਾਲ, ਭਾਈਆਂ ਨਾਲ, ਸਾਰਿਆਂ ਨਾਲ ਪ੍ਰੇਮ ਪਿਆਰ ਪਿਆ। ਉਹਨਾਂ ਨਾਲ ਵਿਚਰਦੇ ਰਹੇ, ਉਹਨਾਂ ਦੀ ਸੋਚ ਨੂੰ ਵੇਖਿਆ, ਉਹਨਾਂ ਦੇ ਕੰਮ ਕਰਨ ਦੇ ਜਜ਼ਬੇ ਨੂੰ, ਤਰੀਕੇ ਨੂੰ ਦੇਖਿਆ, ਅਤੇ ਉਸ ਤੋਂ ਬਾਅਦ ਹੌਲੀ ਹੌਲੀ ਇਹਦੇ ਨਾਲ ਅਟੈਚ ਹੋ ਕੇ ਅਤੇ ਹੌਲੀ ਹੌਲੀ ਕੰਮ ਸਾਂਭਦੇ ਹੋਏ ਅਤੇ ਐਤਕੀ ਫਸਟ ਟਾਈਮ ਇਲੈਕਸ਼ਨ ਲੜਨ ਦੇ ਕਗਾਰ 'ਤੇ ਐਤਕੀ ਖੜ੍ਹ ਰਹੇ ਹਾਂ। ਜੋਧ, ਜੇ ਅਸੀਂ ਗੱਲ ਕਰਦੇ ਹਾਂ ਜਿਵੇਂ ਹੁਣ ਪੋਲੀਟਿਕਸ ਆ, ਸਟੂਡੈਂਟ ਪੋਲੀਟਿਕਸ ਦੀ ਗੱਲ ਕਰਦੇ ਹਾਂ ਅਸੀਂ, ਤਾਂ ਇਸ ਦੇ ਵਿੱਚ ਤੁਹਾਡੇ ਉੱਪਰ ਵੀ ਕਾਫੀ ਜਿਹੜਾ ਕਿ ਫੇਸ ਕਰਨਾ ਪਿਆ ਉਸ ਵਕਤ, ਜਦੋਂ ਤੁਹਾਡੇ ਘਰ ਤੱਕ ਨੋਟਸ ਭੇਜ ਦਿੱਤੇ ਗਏ ਯੂਨੀਵਰਸਿਟੀ ਦੇ BC ਵੱਲੋਂ। ਅਤੇ ਫਿਰ ਉਹ ਚੀਜ਼ਾਂ ਨਾਲ ਕਿਵੇਂ ਨਿਬੜੇ? ਜਾਂ ਉਦੋਂ ਦੇ ਜਿਹੜਾ ਐਂ ਸੀਗਾ ਵੀ ਯਾਰ ਇੱਕ ਟਾਈਮ ਦੇ ਲਈ ਇਹ ਹੋ ਗਿਆ ਸੀਗਾ ਵੀ ਰੈਸਟੀਗੇਟ ਤਾਂ ਹੋਣਾ ਪਊ ਯੂਨੀਵਰਸਿਟੀ ਦੇ ਵਿੱਚੋਂ, ਜਦੋਂ ਐਡੇ ਐਡੇ ਨੋਟਸ ਘਰਾਂ ਦੇ ਵਿੱਚ ਚਲੇ ਜਾਣ ਤਾਂ ਫਿਰ ਘਰ ਦੇ ਵੀ ਦਬਾਅ ਪਾਉਣਾ ਸ਼ੁਰੂ ਕਰ ਦਿੰਦੇ ਆ। ਦੇਖੋ ਜੀ, ਸਿੱਖਾਂ ਕੋਲ ਬੜਾ ਵਧੀਆ ਸਿਧਾਂਤ ਹੈ ਵੀ ਸਿੱਖ ਸਰਬੱਤ ਦੇ ਭਲੇ ਦੀ ਗੱਲ ਕਰਦੇ ਆ, ਜੋ ਡਰਦੇ ਨਹੀਂ ਕਿਸੇ ਦੇ ਡਰਾਇਆ। ਇਹ ਖਿੱਤੇ ਦੀ ਕਹਿ ਲਓ ਵੀ ਮਹਾਰਾਜ ਦੀ ਐਡੀ ਬਖਸ਼ੇ। ਇੱਥੇ ਜਦੋਂ ਸਾਡਾ ਤੁਸੀਂ ਗੱਲ ਕਰ ਰਹੇ ਹੋ ਫੀ ਹਾਈਕ ਹੋਇਆ ਸੀ, ਮੈਸ ਦੇ ਖਾਣਿਆਂ ਦਾ ਇੱਥੇ ਰੇਟ ਵਧੇ ਸਨ, ਉਹਨੂੰ ਲੈ ਕੇ ਅਸੀਂ ਇੱਥੇ ਪ੍ਰੋਟੈਸਟ ਕੀਤਾ ਸੀ, ਕਿਉਂਕਿ ਉਹ ਸਿੱਧਾ ਹੀ ਹਾਈਕ ਨਾ ਕਰਤਾ ਸੀ। ਬੱਚੇ ਨਵੇਂ ਆਏ ਸਨ, ਇੱਕੋ ਦਮ ਰੇਟ ਵਧਾ ਦਿੱਤੇ, ਜਿਹੜਾ ਕਿ ਸਾਰਿਆਂ ਬੱਚਿਆਂ ਦੀ ਜੇਬਾਂ ਦੇ ਡਾਕਾ ਸੀ। ਉਹਨੂੰ ਲੈ ਕੇ ਅਸੀਂ ਇੱਥੇ ਪ੍ਰੋਟੈਸਟ ਸ਼ੁਰੂ ਕੀਤਾ। 30 ਦਿਨ ਉਹ ਪ੍ਰੋਟੈਸਟ ਲੜਿਆ ਅਤੇ ਜਿੱਤਿਆ ਵੀ। ਉਹਦੇ ਦੌਰਾਨ ਅਥਾਰਟੀਆਂ ਸਾਨੂੰ ਦਬਾਉਣਾ ਚਾਹੁੰਦੀਆਂ ਸਨ, ਉਹ ਦਬਾਉਣ ਲਈ ਉਹਨਾਂ ਨੇ ਸਾਡੇ ਘਰਾਂ ਤੱਕ ਉਹ ਨੋਟਿਸ ਘੱਲੇ, ਪਰ ਅਸੀਂ ਐਵੇਂ ਨਹੀਂ ਡਰਦੇ, ਕਿਉਂਕਿ ਇਹ ਸਾਡੇ ਹੱਕ ਸਨ, ਸਾਡਾ ਅਧਿਕਾਰ ਹੈ। ਮੈਂ ਕਾਨੂੰਨ ਵਿਭਾਗ ਦਾ ਵਿਦਿਆਰਥੀ ਹਾਂ, ਸਾਨੂੰ ਪਤਾ ਕੀ ਗਲਤ ਅਤੇ ਕੀ ਨਹੀਂ, ਕਿਉਂਕਿ ਜਿਹੜੇ ਸਾਡੇ ਹੱਕ ਨੇ ਉਹ ਅਸੀਂ ਲੈਣਾ ਜਾਣਦੇ ਹਾਂ। ਵੀ ਕੋਈ ਕਿਸੇ ਨੂੰ ਹੱਕ ਨਹੀਂ ਦਿੰਦਾ, ਜੋ ਲੈਂਦਾ ਸਿੱਧਾ ਆਪਣੇ ਡਟ ਕੇ ਮਹਾਰਾਜ ਦੀਆਂ ਪੰਕਤੀਆਂ ਨੇ ਉਹਦੇ ਵਿੱਚ, ਅਤੇ ਆ ਵੀ ਅਸੀਂ ਆਪਣੇ ਹੱਕ ਲੈਣੇ ਜਾਣਦੇ ਹਾਂ ਅਤੇ ਉਹ ਹੱਕ ਲੈ ਕੇ ਹਟਾਂਗੇ, ਲਏ ਅਸੀਂ, ਭਾਵੇਂ ਉਹ ਜੋ ਮਰਜ਼ੀ ਕਰਦੇ ਰਹਿਣਾ ਸੀ। ਫਿਰ ਪ੍ਰੈਸ਼ਰਾਈਜ਼ ਕਰਕੇ ਉਹ ਚੀਜ਼ ਨੂੰ, ਮਸਲੇ ਨੂੰ ਹੱਲ ਕਰਵਾਇਆ ਜੀ। ਜੇ ਅਸੀਂ ਗੱਲ ਕਰੀਏ ਪੰਜਾਬ ਦੀ ਪੋਲੀਟਿਕਸ ਦੇ ਵਿੱਚ ਬੜਾ ਜਿਹੜਾ ਕਿ ਨਿਘਾਰ ਆਉਣਾ ਸ਼ੁਰੂ ਹੋਇਆ। ਪੰਜਾਬ ਦੀ ਪੋਲੀਟਿਕਸ ਦੇ ਵਿੱਚੋਂ ਪਾਰਟੀਆਂ ਸਟੂਡੈਂਟ ਪੋਲੀਟਿਕਸ ਦੇ ਵਿੱਚ ਵੜਨੀਆਂ ਸ਼ੁਰੂ ਹੋ ਗਈਆਂ। ਕੀ ਲੱਗਦਾ ਗਾ ਜਿਹੜੀ ਰਾਜਨੀਤਿਕ ਜਾਂ ਸਿਆਸਤ ਆ ਜਿਹੜੀ ਉਹ ਸਟੂਡੈਂਟਾਂ ਦੇ ਵਿੱਚ ਵੜਨੀ ਜਾਇਜ਼ ਆ ਜਾਂ ਨਜਾਇਜ਼ ਆ? ਦੇਖੋ ਜੀ, ਜੇ ਤੁਹਾਡਾ ਢਾਂਚਾ ਜਾਂ ਕੋਈ ਵਿਜ਼ਨ ਕੁਝ ਐਡੀ ਸ਼ਾਨਦਾਰ ਹੈ, ਜੇ ਤੁਹਾਡੀ ਗਵਰਨਮੈਂਟ ਦੇ ਵਿੱਚ ਉਹ ਬੰਦਿਆਂ ਦੀ ਜੇ ਤੁਸੀਂ ਕੋਈ ਡਿਲੀਵਰ ਕਰ ਸਕਦੇ ਹੋ, ਤੇ ਫਿਰ ਤਾਂ ਸ਼ਾਇਦ ਕਿਤੇ ਨਾ ਕਿਤੇ ਐਸੋਸੀਏਟਿਡ ਹੋਣਾ ਕੋਈ ਮਾੜੀ ਗੱਲ ਹੁੰਦੀ ਨਹੀਂ। ਪਰ ਆਵੇ ਵੀ ਇਹ ਸਟੂਡੈਂਟ ਰਾਜਨੀਤੀ ਦੇ ਇਹਦੇ ਵਿੱਚ ਸਟੂਡੈਂਟਾਂ ਨੂੰ ਸਟੂਡੈਂਟ ਦੀ ਰਾਜਨੀਤੀ ਕਰਨੀ ਚਾਹੀਦੀ ਹੈ। ਉਹਦੇ ਵਿੱਚ MLA MPਆਂ ਜਾਂ CM ਦੀ ਇਨਵੋਲਵਮੈਂਟ ਨਹੀਂ ਹੋਣੀ ਚਾਹੀਦੀ, ਜੋ ਕਿ ਇੱਕ ਲੰਮੇ ਦਹਾਕੇ ਤੋਂ ਇੱਥੇ ਹੋ ਰਹੀ ਆ, ਕਿਉਂਕਿ ਉਹ ਕੰਮ ਤੇ ਕਰਦੇ ਨਹੀਂ ਆ। ਉਹਨਾਂ ਦੇ ਟੋਟਲ ਫੇਲੀਅਰ ਹੈ। ਅੱਜ ਤੱਕ ਅਕਾਲੀ ਦਲ ਦੀ ਸਰਕਾਰ ਰਹੀ, ਕਾਂਗਰਸ ਦੀ ਸਰਕਾਰ ਰਹੀ, ਜਾਂ ਬੜੀਆਂ ਸਰਕਾਰਾਂ ਰਹੀਆਂ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ, ਉਹਨਾਂ ਨੇ ਡਿਲੀਵਰ ਨਹੀਂ ਕੀਤਾ। ਉਹਦੇ ਬਾਬਤ ਅੱਜ ਸਾਡੀ ਇੰਡੀਅਨ ਸਟੇਟ ਦੇ ਵਿੱਚ, ਆ ਖਿੱਤੇ ਦੇ ਵਿੱਚ ਬੜਾ ਕ੍ਰਾਈਸਿਸ ਆ ਗਿਆ, ਜਿਹਦੀ ਵਜ੍ਹਾ ਨਾਲ ਯੂਥ ਬਾਹਰ ਮਾਈਗ੍ਰੇਟ ਹੋ ਰਿਹਾ, ਸਾਡੇ ਰਿਸੋਰਸਿਸ ਡਿਪਲੀਟ ਹੋ ਰਹੇ ਨੇ, ਜਵਾਨੀ ਸਾਡੀ ਭੱਜ ਰਹੀ ਹੈ। ਅਤੇ ਉਸ ਚੀਜ਼ਾਂ ਨੂੰ ਲੈ ਕੇ ਉਹ ਗਲਤ ਕਰਦੇ ਨੇ, ਤਾਂ ਕਰਕੇ ਇੱਥੇ ਬੱਚਿਆਂ ਨੂੰ ਗਲਤ ਐਜ਼ ਅ ਟੂਲ ਯੂਜ਼ ਕਰਦੇ ਆਏ ਨੇ। ਉਹ ਚੀਜ਼ ਗਲਤ ਨਹੀਂ ਹੋਣੀ ਚਾਹੀਦੀ। ਜੇ ਉਹ ਬੱਚਿਆਂ ਨੂੰ ਆ ਕੇ ਮਿਲਦੇ ਨੇ, ਸਾਰਾ ਸਾਲ ਮਿਲਦੇ ਨੇ, ਬੱਚਿਆਂ ਦੀ ਸੁਣਵਾਈ ਹੋਵੇ, ਜਾਂ ਉਹਨਾਂ ਨੂੰ ਡਿਲੀਵਰ ਕਰਨਾ, ਐਜੂਕੇਸ਼ਨ ਦਾ ਗ੍ਰਾਫ ਉੱਤੇ ਚੁੱਕਣ, ਫਿਰ ਮਾੜੀ ਗੱਲ ਨਹੀਂ ਆ ਸਿਆਸਤ ਦੇ ਵਿੱਚ। ਪਰ ਇਹ ਵੀ ਸਿਆਸਤ ਤੁਹਾਡੀ ਚੰਗੀ ਹੋਣੀ ਚਾਹੀਦੀ ਹੈ। ਇਹ ਨਹੀਂ ਹੋਣਾ ਚਾਹੀਦਾ ਵੀ ਆਮ ਆਦਮੀ ਪਾਰਟੀ ਵਾਂਗੂ ਤੁਸੀਂ ਦੇਖ ਲਓ, ਜਾਂ ਭਾਜਪਾ ਵਾਂਗੂ
ਤੁਹਾਡੀਆਂ ਸਰਕਾਰਾਂ ਦੀ ਸਿੱਧੀ ਇਨਵੋਲਵਮੈਂਟ ਹੋਵੇ, ਤੁਹਾਡੇ ਐਮਐਲਏ ਇੱਥੇ ਮੀਤ ਢੇਰ ਵਰਗੇ ਆ ਕੇ ਹਫ਼ਤਾ ਬੈਠੇ ਰਹਿਣ, ਲੋਕਾਂ ਦੇ ਉਹਨਾਂ ਦੇ ਘਰ ਦੇ ਬਾਹਰ ਧਰਨੇ ਲੱਗਦੇ ਹੋਣ, ਸਟੂਡੈਂਟ ਟੀਚਰ ਉਹਨਾਂ ਦੇ ਘਰ ਦੇ ਬਾਹਰ ਬੈਠੇ ਆ ਵੀ ਸਾਡੇ ਲਈ ਪਾਲਿਸੀਆਂ ਬਣਾਓ, ਉਹ ਤਾਂ ਉਹਨਾਂ ਤੋਂ ਬਣਾਈਆਂ ਨਹੀਂ ਜਾਂਦੀਆਂ। ਇੱਥੇ ਆ ਕੇ ਉਹ ਬੱਚਿਆਂ ਨੂੰ ਪ੍ਰੈਸ਼ਰਾਈਜ਼ ਕਰ ਰਹੇ ਆ, ਫੋਟੋਆਂ ਖਿਚਾ ਰਹੇ ਆ, ਖਰੀਦ ਰਹੇ ਆ ਲੀਡਰਾਂ ਨੂੰ। ਜਿਹੜੇ ਸਾਰੇ ਪਾਰਟੀਆਂ ਦੇ ਨਕਾਰੇ ਹੋਏ ਲੀਡਰ ਸਨ ਉਹਨਾਂ ਨੂੰ ਆ ਕੇ ਉਹ ਖਰੀਦ ਰਹੇ ਨੇ, ਜੁਆਇਨਿੰਗਾਂ ਕਰਵਾ ਰਹੇ ਨੇ। ਪੈਸੇ ਦਾ, ਪੰਜਾਬ ਸਰਕਾਰ ਦੇ ਰਿਸੋਰਸਿਸ ਦਾ, ਗੱਡੀਆਂ ਦਾ ਦੁਰਉਪਯੋਗ ਕੀਤਾ ਜਾ ਰਿਹਾ ਹੈ। ਪਿੰਡਾਂ ਦੇ ਵਿੱਚੋਂ ਲਿਆ ਕੇ ਉਹ ਬੰਦੇ ਜਿਹੜੇ ਪਿੰਡਾਂ ਦੇ ਵਿੱਚ ਕੋਈ ਵੜਦਾ ਨਹੀਂ ਹੈ ਉਹਨਾਂ ਨੂੰ ਲਿਆ ਕੇ ਕੈਂਪਸ ਦੇ ਵਿੱਚ ਕੁੜੀਆਂ ਦੇ ਹੋਸਟਲਾਂ ਦੇ ਵਿੱਚ ਖੜਾਇਆ ਜਾ ਰਿਹਾ ਮਾਹੌਲ ਬਣਾਉਣ ਨੂੰ ਕਿ ਯੂਥ ਵੀ ਸਾਡੇ ਨਾਲ ਹੈ। ਪਰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਯੂਥ ਉਹਨਾਂ ਦੀ ਚਾਲਾਂ ਨੂੰ ਸਮਝਦਾ ਹੈ ਕਿ ਉਹ ਕੀ ਕਰ ਰਹੇ ਨੇ। ਅੱਜ ਉਹ ਆਮ ਆਦਮੀ ਜਿਹੜੀ ਬੋਕਰ ਦੀ ਸਰਕਾਰ ਹੈ, ਲੋਕਾਂ ਨੂੰ ਕਹਿੰਦੇ ਆ ਵੀ ਅਸੀਂ ਆਮ ਆਦਮੀ ਆ, ਅਸੀਂ ਇਮਾਨਦਾਰੀ ਨਾਲ ਉਹਨਾਂ ਦੀ ਅੱਜ ਸ਼ਰਾਬਾਂ ਫੜੀਚੀਆਂ ਨੇ ਯੂਨੀਵਰਸਿਟੀ ਦੇ ਵਿੱਚੋਂ, ਗੱਡੀਆਂ ਦੀ ਉਹਨਾਂ ਦੇ ਵਿੱਚੋਂ ਸ਼ਰਾਬ ਬਰਾਮਦ ਹੋਈ ਹੈ, ਪੁਲਿਸ ਉਹਨਾਂ ਨੂੰ ਲੈ ਕੇ ਗਈ ਹੈ। ਇਹ ਉਹਨਾਂ ਦੇ ਕਿਰਦਾਰ ਨੇ। ਭਾਜਪਾ ਦੀ ਸਰਕਾਰ ਹੈ ਸਿੱਧਾ ਪ੍ਰੈਸ਼ਰਾਈਜ਼ ਕਰ ਰਹੀ ਹੈ। ਅੱਜ ਪਹਿਲੀ ਵਾਰ ਅਸੀਂ ਇਲੈਕਸ਼ਨ ਕੰਟੈਸਟ ਕਰਨ ਜਾ ਰਹੇ ਹਾਂ, ਸਾਨੂੰ ਮਾਰਚ ਕੱਢਣ ਦੇ ਮਸਲੇ ਦੇ ਉੱਤੇ ਉਹਨਾਂ ਨੇ ਦਬਾਉਣ ਦੀ ਕੋਸ਼ਿਸ਼ ਕੀਤੀ, ਸਾਡਾ ਨਾਂ ਨਹੀਂ ਪਾਇਆ। ਜਦੋਂ ਅਸੀਂ ਉੱਥੇ ਨਾਂ ਲੈ ਕੇ ਗਏ ਵੀ ਸਾਡਾ ਕਿਉਂ ਨਹੀਂ ਪਾਇਆ ਤੁਸੀਂ, ਫਿਰ ਕਹਿੰਦੇ ਨੇ ਤੁਹਾਨੂੰ ਅਗਲੇ ਦਿਨ ਦਿਆਂਗੇ। ਅਗਲੇ ਦਿਨ ਸਾਨੂੰ ਅਫੀਸ਼ੀਅਲ ਨੋਟਿਸ ਦਿੱਤੇ ਜਾਂਦੇ ਨੇ ਵੀ ਤੁਸੀਂ ਕੱਲ੍ਹ ਕੱਢ ਸਕਦੇ ਹੋ, ਤੇ ਜਦੋਂ ਕਿ ਕੱਲ੍ਹ ਸਾਡਾ ਟਾਈਮ ਸੀ ਕੱਢਣ ਦਾ, ਉਸ ਵੇਲੇ ਸਾਡੇ ਤੇ ਪ੍ਰੈਸ਼ਰਾਈਜ਼ ਕਰਕੇ ਪੁਲਿਸ ਤੋਂ ਉਤੋਂ ਡੀਐਸਪੀ ਐਸਪੀਆਂ ਤੋਂ ਫੋਨ ਕਰਾਏ ਜਾ ਰਹੇ ਆ ਵੀ ਤੁਸੀਂ ਨਹੀਂ ਕੱਢ ਸਕਦੇ। ਸਾਡੇ ਨਾਲ ਇੱਥੇ ਵਿਤਕਰੇ ਕੀਤੇ ਜਾ ਰਹੇ ਨੇ। ਅਥਾਰਟੀਆਂ ਸਰਕਾਰਾਂ ਧਿਰਾਂ ਨਾਲ, ਪੋਲੀਟੀਕਲ ਧਿਰਾਂ ਨਾਲ ਰਲ ਕੇ ਖੇਡ ਰਹੀਆਂ ਨੇ। ਉਹਨਾਂ ਨੂੰ ਪਤਾ ਵੀ ਸਟੂਡੈਂਟਾਂ ਨੇ ਜੇ ਦੁਬਾਰਾ ਕਾਬਜ ਹੋ ਗਏ ਜੇ ਉਹਨਾਂ ਨੇ ਸੰਭਾਲ ਲਿਆ ਤੇ ਸਾਨੂੰ ਇਹ ਸਿੱਧੇ ਕਰ ਦੇਣਗੇ। ਉਹ ਰਲ ਕੇ ਚੱਲਣਾ ਚਾਹੁੰਦੀਆਂ ਨੇ, ਉਹ ਸਾਨੂੰ ਪ੍ਰੈਸ਼ਰਾਈਜ਼ ਕਰ ਰਹੀਆਂ ਨੇ ਤਾਂ ਕਿ ਅਸੀਂ ਜਿਹੜੀਆਂ ਉਹਨਾਂ ਦੇ ਚਹੇਤੀਆਂ ਪਾਰਟੀਆਂ ਨੇ ਉਹਨਾਂ ਨੂੰ ਕਿਤੇ ਐਤਕੀ ਇਲੈਕਸ਼ਨਾਂ ਦੇ ਵਿੱਚ ਮਾਤ ਨਾ ਦੇ ਦਈਏ। ਉਹਦੇ ਜੀ ਤੁਸੀਂ ਕਿਹਾ ਕਿ ਇੱਥੋਂ ਸ਼ਰਾਬਾਂ ਫੜੀਆਂ ਗਈਆਂ, ਇੱਥੋਂ ਕਾਫੀ ਜਿਹੜਾ ਕਿ ਤੁਸੀਂ ਵੱਡਾ ਬਲੇਮ ਲਾ ਰਹੇ ਹੋ ਸਟੂਡੈਂਟ। ਅੱਜ ਪੁਲਿਸ ਫੜ ਕੇ ਲਗਾਈ, ਸਾਡੇ ਕੋਲ ਬਕਾਇਦਾ ਵੀਡੀਓ ਨੇ। ਇਸ ਗੱਲ ਤੋਂ ਭੱਜ ਕਿਵੇਂ ਸਕਦੇ ਨੇ? ਹੋਟਲ ਮੈਨੇਜਮੈਂਟ ਡਿਪਾਰਟਮੈਂਟ ਦੇ ਕੋਲੋਂ ਉਹਨਾਂ ਦੀ ਗੱਡੀ ਦੇ ਵਿੱਚ ਉਹਨਾਂ ਦੇ ਸਟicker ਲੱਗੇ ਹੋਏ ਆ, ਪੁਲਿਸ ਉਹਨਾਂ ਨੂੰ ਲੈ ਕੇ ਗਈ, ਵੀਡੀਓ ਬਾਹਰ ਆਈਆਂ ਨੇ। ਉਸ ਗੱਲ ਦਾ ਜਵਾਬ ਦੇਣ ਵੀ ਨਹੀਂ ਹੈ, ਉਹਨਾਂ ਦੀ ਕੋਈ ਸਪਸ਼ਟੀਕਰਨ ਦੇਣ। ਜਿਵੇਂ ਹੁਣ ਉਹ ਕਹਿ ਰਹੇ ਨੇ, ਕਹਿੰਦੇ ਅਸੀਂ ਤਾਂ ਇਮਾਨਦਾਰ ਹਾਂ, ਅਸੀਂ ਤਾਂ ਭਗਤ ਸਿੰਘ ਦੀ ਸੋਚ ਤੇ ਚੱਲ ਰਹੇ ਹਾਂ। ਕਾਹਦੀ ਭਗਤ ਸਿੰਘ ਦੀ ਸੋਚ ਹੈ? ਉਹਨਾਂ ਦੇ 5 ਐਮਐਲਏ ਇੱਥੇ ਬੈਠੇ ਨੇ, ਲੋਕੀ ਉਹਨਾਂ ਨੇ ਪਾਲਿਸੀ ਬਣਾ ਲਈ, ਉਹਨਾਂ ਨੇ ਵਿਧਾਨ ਸਭਾ 'ਚ ਘੱਲਿਆ, ਉਹ ਤੇ ਉਹਨਾਂ ਤੋਂ ਬਣਾਈਆਂ ਨਹੀਂ ਜਾਂਦੀਆਂ। ਪਹਿਲੋਂ ਉਹੀ ਆਮ ਆਦਮੀ ਸਰਕਾਰ ਸੀ। ਅੱਜ ਐਜੂਕੇਸ਼ਨ ਦੀ ਉਹ ਗੱਲ ਕਰਦੇ ਨੇ, ਐਜੂਕੇਸ਼ਨ ਦੇ ਪ੍ਰਾਈਵੇਟਾਈਜੇਸ਼ਨ ਕਰਨ ਦੇ ਵਿੱਚ ਉਹਨਾਂ ਦਾ ਮੋਦੀ ਸਰਕਾਰ ਵਾਂਗੂ ਪੂਰਾ ਜ਼ੋਰ ਲੱਗਾ ਖੜਾ। ਕਿਹੜੀ ਚੀਜ਼ 'ਚ ਉਹ ਵਧੀਆ ਕਰ ਰਹੇ ਨੇ? ਹੁਣ ਰਾਜ ਸਭਾ ਦੇ ਵਿੱਚ ਪ੍ਰਾਈਵੇਟ ਯੂਨੀਵਰਸਿਟੀਆਂ ਨੁਮਾਇੰਦੇ ਇਕੱਲੇ, ਪਬਲਿਕ ਯੂਨੀਵਰਸਿਟੀਆਂ ਨੂੰ ਪੈਸਾ ਨਹੀਂ ਦਿੱਤਾ ਜਾ ਰਿਹਾ। ਇੱਥੇ ਉਹ ਸੈਨੇਟ ਮੈਂਬਰ ਨੇ, ਐਕਸ ਓਫੀਸ਼ੀਓ ਮੈਂਬਰ ਨੇ ਸੈਨੇਟ ਦੇ, ਮੀਤ ਹੇਅਰ, ਕਦੀ ਉਹਦੇ ਵਿੱਚ ਪ੍ਰੈਜ਼ੈਂਟ ਨਹੀਂ ਹੋਏ। ਸਾਡੀ ਯੂਨੀਵਰਸਿਟੀ ਦੀ ਇਕਨੋਮਿਕ ਕ੍ਰਾਈਸਿਸ ਦੇ ਵਿੱਚੋਂ ਗੁਜ਼ਰ ਰਹੀ ਹੈ, ਕਦੀ ਉੱਥੇ ਪ੍ਰੈਜ਼ੈਂਟ ਨਹੀਂ ਹੋਏ। ਅੱਜ ਇਲੈਕਸ਼ਨ ਆ ਗਏ ਨੇ, ਪਹਿਲੀ ਵਾਰ ਲੜ ਰਹੇ ਨੇ ਤੇ ਆ ਕੇ ਇੱਥੇ ਸਾਰੀਆਂ ਦਿਨ ਰਾਤ ਹੋਸਟਲਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਮਿਲ ਰਹੇ ਨੇ। ਜੇ ਮਿਲਣਾ ਹੈ ਤੇ ਸਾਰਾ ਸਾਲ ਮਿਲੋ, ਪੈਸਾ ਵੰਡਣਾ ਹੈ ਤੇ ਬੱਚਿਆਂ ਨੂੰ ਯੂਨੀਵਰਸਿਟੀਆਂ ਨੂੰ ਸਿੱਧਾ ਦਿਓ ਤਾਂ ਕਿ ਉਹ ਸਾਰੇ ਆਮ ਆਦਮੀ ਦੇ ਘਰਾਂ ਤੱਕ ਪਹੁੰਚ ਸਕੇ, ਆਰਡੀਨਰੀ ਸਟੂਡੈਂਟ ਤੱਕ ਪਹੁੰਚ ਸਕੇ। ਇਹ ਨਹੀਂ ਵੀ ਸਿਲੈਕਟਿਵ ਤੁਹਾਡੇ ਚੁਣੇ ਹੋਏ ਨੁਮਾਇੰਦੇ ਜਿਨ੍ਹਾਂ ਨੂੰ ਤੁਸੀਂ ਟੂਲ ਦੀ ਤਰ੍ਹਾਂ ਯੂਜ਼ ਕਰਨੇ ਚਾਹੁੰਦੇ ਹੋ ਉਹਨਾਂ ਤੱਕ ਹੀ ਪਹੁੰਚੇ। ਕੀ ਲੱਗਦਾ ਹੁਣ ਮਾਹੌਲ ਕੀ ਆ ਜਿਹੜਾ ਯੂਨੀਵਰਸਿਟੀ ਦਾ ਮਾਹੌਲ ਆ? ਜਿਵੇਂ ਪਿਛਲੇ ਸਾਲ ਲੋਕਡਾਊਨ ਰਿਹਾ ਤੇ ਤੁਸੀਂ ਕਹਿ ਰਹੇ ਹੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਆ ਗਈ ਤੇ ਉਹਨਾਂ ਦੇ ਨੁਮਾਇੰਦੇ ਵੀ ਆ ਕੇ ਇੱਥੇ ਬਹਿੰਦੇ ਨੇ। ਕੀ ਲੱਗਦਾ ਗਾ ਪੰਜਾਬ ਦੇ ਜਿਹੜੇ ਸਟੂਡੈਂਟ ਨੇ ਉਹ ਇੱਥੇ ਰਹਿਣਾ ਨਹੀਂ ਚਾਹੁੰਦੇ, ਪੰਜਾਬ ਦੇ ਸਟੂਡੈਂਟ ਇੱਥੋਂ ਕੂਚ ਕਰ ਰਹੇ ਨੇ, ਪਰ ਚੰਡੀਗੜ੍ਹ ਜਿਹੜਾ ਪੰਜਾਬ ਦਾ ਹੱਕ ਸੀ ਉਸ ਨੂੰ ਦੱਬਿਆ ਜਾ ਰਿਹਾ? ਦੇਖੋ ਜੀ, ਉਹਨਾਂ ਤੇ ਜਿਹੜਾ ਉਹਨਾਂ ਦੇ ਕੰਮ ਨੇ, ਜਿਹੜੇ ਕੰਮਾਂ ਨੂੰ ਉਹਨਾਂ ਦੇ ਘੱਲਿਆ ਗਿਆ ਅਸੈਂਬਲੀ ਲੋਕਾਂ ਦੇ ਵਿੱਚ, ਲੋਕਾਂ ਨੇ ਉਹਨਾਂ ਨੇ 92 ਐਮਐਲ ਦਿੱਤੇ ਨੇ, ਉਹ ਤੇ ਉਹਨਾਂ ਦੇ ਕੰਮ ਹੁੰਦੇ ਨਹੀਂ। ਭਾਵੇਂ ਉਹ ਜਿਹੜੇ ਵੀ ਇਹਨਾਂ ਦੇ ਡਿਸਪਿਊਟ ਚੱਲਦੇ ਨੇ ਜਾਂ ਜਿਹੜੇ ਮਸਲੇ ਨੇ, ਭਾਵੇਂ ਅੱਜ ਸਾਡੀ ਇਕਨੋਮਿਕ ਕ੍ਰਾਈਸਿਸ ਹੈ ਪੰਜਾਬ ਦੇ ਵਿੱਚ, ਤੁਸੀਂ ਦੇਖੋਗੇ ਆਪਣਾ ਅਰਥ ਸ਼ਾਸਤਰ ਦੇ ਹਿਸਾਬ ਨਾਲ, ਉਸ ਭਾਵੇਂ ਆਪਣੇ ਐਗਰੀਕਲਚਰ ਜਾਂ ਸਾਡਾ ਪਾਣੀ ਡਿਪਲੀਟ ਹੋ ਰਿਹਾ, ਪੋਲਿਊਸ਼ਨ ਵੱਧ ਰਿਹਾ, ਸਾਡੀ ਜਵਾਨੀ ਬਾਹਰ ਜਾ ਰਹੀ, ਜਿਹੜੇ ਨਸ਼ਿਆਂ ਨਾਲ ਮੁੰਡੇ ਮਰ ਰਹੇ ਨੇ, ਉਸ ਮਸਲਿਆਂ 'ਤੇ ਉਹਨਾਂ ਕੋਲ ਕੋਈ ਜਵਾਬ ਨਹੀਂ। ਜਿਹੜੇ ਦੂਜੇ ਕੰਮ ਨੇ ਉਹਨਾਂ 'ਤੇ ਜ਼ੋਰ ਲੱਗਾ ਹੈ, ਸਿਰਫ ਸਿਆਸਤ ਨੂੰ, ਸੱਤਾ ਨੂੰ ਹਥਿਆਉਣ ਲਈ ਉਹਨਾਂ ਦਾ ਜ਼ੋਰ ਲੱਗਾ ਪਿਆ ਵੀ ਇੱਕ ਵਾਰ ਆ ਗਿਆ ਤੇ ਲੋਕਾਂ ਦਾ ਲੁੱਟ ਖਸੁੱਟ ਕਰਕੇ ਤੇ ਦੁਬਾਰਾ ਇੱਥੇ ਪੈਸਾ ਲਾ ਕੇ ਦੁਬਾਰਾ ਇਹਨਾਂ ਤੋਂ ਸਿਆਸਤ ਖੋਲੀ ਜਾਏ। ਉਸ ਚੀਜ਼ਾਂ 'ਤੇ ਉਹਨਾਂ ਦਾ ਧਿਆਨ ਹੈ, ਨਾ ਕਿ ਲੋਕਾਂ ਦੇ ਆਮ ਜ਼ਿੰਦਗੀ ਦੇ ਜਿਹੜੇ ਲੋਕਾਂ ਨੇ ਉਹਨਾਂ ਨੇ ਚੁਣ ਕੇ ਘੱਲਿਆ ਸੀ ਵੀ ਸਾਡੇ ਲਈ ਫੈਸਲੇ ਲਓ ਉਹਨਾਂ ਦੇ। ਸੱਥ ਦਾ ਕੀ ਜਿਹੜਾ ਕਿ ਮੈਨੀਫੈਸਟੋ ਆ ਸਟੂਡੈਂਟਾਂ ਦੇ ਲਈ, ਉਹ ਕੀ ਰਹਿਣ ਵਾਲਾ ਗਾ? ਸਾਡਾ ਸਭ ਤੋਂ ਪਹਿਲਾ ਏਜੰਡਾ ਤੇ ਇਹ ਜੀ, ਇੱਥੇ 15-16 ਹਜ਼ਾਰ ਬੱਚਾ ਇੱਕ ਨੁਮਾਇੰਦੇ ਨੂੰ ਚੁਣ ਕੇ ਘੱਲਦਾ ਉੱਤੇ ਕਾਉਂਸਲ ਦੇ ਵਿੱਚ। ਉਹਦੇ ਵਿੱਚ ਤੁਸੀਂ ਇਹ ਜਾਣ ਕੇ ਗੱਲ ਹੈਰਾਨੀ ਹੋਵੇਗੀ ਵੀ ਕਈ ਸਾਲਾਂ ਤੋਂ ਪੋਲੀਟੀਕਲ ਧਿਰਾਂ ਉਹਨਾਂ ਦੀ ਸਟੇਟ ਸੈਂਟਰ ਗਵਰਨਮੈਂਟ 'ਚ ਗਵਰਨਮੈਂਟਾਂ ਰਹੀਆਂ ਨੇ। ਇੱਥੇ ਜਿਹੜਾ ਨੁਮਾਇੰਦਾ ਘੱਲਿਆ ਜਾਂਦਾ ਉਹਦੀ ਸੈਨੇਟ ਦੇ ਵਿੱਚ ਕੋਈ ਸਹੀ ਨਹੀਂ ਹੈ। ਉਹ ਬੰਦਾ ਉੱਤੇ ਸਿਰਫ ਇੱਕ
ਜਾ ਕੇ ਚਿੱਟੇ ਹਾਥੀ ਵਾਂਗੂ ਬਹਿੰਦਾ ਹੈ ਜਾਂ ਚਿੱਟ ਜੀ ਦੇ ਥਰੂ DSW ਥਰੂ ਮਾੜਾ ਮੋਟਾ ਸੁਝਾਅ ਦੇ ਸਕਦਾ, ਉਹਨੂੰ ਕੋਈ ਵੋਟ ਦਾ ਅਧਿਕਾਰ ਨਹੀਂ। ਐਡਾ ਡੈਮੋਕ੍ਰੇਸੀ ਦੇ ਵਿੱਚ ਇਵੈਂਟ ਇੱਥੇ ਕਰਾਇਆ ਜਾਂਦਾ ਹੈ, ਚੋਣਾਂ ਕਰਵਾਈਆਂ ਜਾਂਦੀਆਂ ਨੇ। ਸਭ ਤੋਂ ਪਹਿਲਾਂ ਸਾਡਾ ਏਜੰਡਾ ਇਹ ਵੇ ਵੀ ਜਿਹੜਾ ਕਾਉਂਸਲ ਦੇ ਉਹਦੇ ਕੋਲ ਵੋਟਿੰਗ ਅਧਿਕਾਰ ਹੋਣਾ ਚਾਹੀਦਾ ਹੈ, ਤਾਂ ਕਿ ਸਾਡੀਆਂ ਇੱਥੇ ਫੀਸਾਂ ਵਧਣ, ਭਾਵੇਂ ਇੱਥੇ ਸਾਡੇ ਕੋਈ ਵੀ ਫੈਸਲੇ ਲਏ ਜਾਣ ਉਹਦੇ ਵਿੱਚ ਸਾਡੇ ਨੁਮਾਇੰਦਿਆਂ ਦਾ ਚੁਣਿਆ ਹੋਏ ਦਾ ਅਧਿਕਾਰ ਹੋਵੇ, ਗੱਲ ਰੱਖ ਸਕਣ, ਉੱਥੇ ਵੋਟ ਕਰ ਸਕਣ। ਪਹਿਲਾਂ ਇਹ ਵੇ ਉਸ ਦੇ ਨਾਲ ਇੱਥੇ ਲਾਇਬ੍ਰੇਰੀਆਂ ਦੀ ਕੈਪੈਸਿਟੀ ਬੜੀ ਘੱਟ ਹੈ, ਉਹਨੂੰ ਵਧਾਉਣ ਨੂੰ ਲੈ ਕੇ, ਖਾਣਿਆਂ ਦੀ ਕੁਆਲਿਟੀ ਬੜੀ ਡੀਗ੍ਰੇਡ ਹੋ ਗਈ ਹੈ, ਉਹਨੂੰ ਲੈ ਕੇ, ਜਾਂ ਇੱਥੇ ਸਾਡੇ ਹੋਸਟਲਾਂ ਰਹਿਣ ਬਸੇਰੇ ਦੀ ਕੈਪੈਸਿਟੀ ਘੱਟ ਹੈ, ਬੱਚਿਆਂ ਨੂੰ ਹੋਸਟਲਾਂ ਦੀ ਸੀਟਾਂ ਘੱਟ ਨੇ। ਸਰਕਾਰਾਂ ਦਾ ਫਰਜ਼ ਸੀ ਜਾਂ ਇੱਥੇ ਸਟੂਡੈਂਟ ਕਾਉਂਸਲਾਂ ਦੇ ਵਿੱਚ ਜਿਹੜੇ ਨੁਮਾਇੰਦਿਆਂ ਦੀਆਂ ਜੋ ਧਿਰਾਂ ਦੀਆਂ ਪਾਰਟੀਆਂ ਰਹੀਆਂ ਨੇ, ਉਹਨਾਂ ਦਾ ਫਰਜ਼ ਸੀ ਉੱਤੋਂ ਹੋਸਟਲ ਲੈ ਕੇ ਆਉਣੇ, ਤਾਂ ਕਿ ਸਾਡੇ ਪੰਜਾਬ ਹਰਿਆਣੇ ਦੇ ਬੱਚੇ ਆ ਕੇ, ਇਹ ਖਿੱਤੇ ਦੇ ਬੱਚੇ ਆ ਕੇ, ਜਿਹੜਾ ਮਨਿਊਟ ਬੜਾ ਪੜ੍ਹਿਆ ਲਿਖਿਆ ਸੈਕਸ਼ਨ ਆਉਂਦਾ ਹੈ, ਇੱਥੇ ਪੜ੍ਹ ਸਕੇ, ਰੋਸ਼ਨ ਹੋ ਕੇ ਪਿੰਡਾਂ ਨੂੰ ਜਾ ਸਕੇ, ਕਿਉਂਕਿ ਅਕੋਮੋਡੇਸ਼ਨ ਇਸ ਸ਼ਹਿਰ 'ਚ ਬੜੀ ਮਹਿੰਗੀ ਹੈ। ਸੋ ਕਾਫੀ ਸਾਰੇ ਇਸ ਦੇ ਨਾਲ ਹੋਰ ਲੈਂਦੇ ਏਜੰਡਿਆਂ ਨੂੰ ਲੈ ਕੇ ਅਸੀਂ ਕੰਮ ਕਰ ਰਹੇ ਹਾਂ ਅਤੇ ਐਤਕੀ ਡਿਲੀਵਰ ਕਰਕੇ ਵੀ ਦਿਖਾਵਾਂਗੇ, ਪਹਿਲੋਂ ਵੀ ਕਰਕੇ ਦਿਖਾਵਾਂਗੇ। ਅੱਜ ਬਿਨਾਂ ਸਿਆਸਤ ਦੇ ਵਿੱਚ ਆਏ, ਬਿਨਾਂ ਪਾਵਰ ਦੇ ਵਿੱਚ ਆਏ, ਇੱਥੇ ਅਸੀਂ ਸਟੇਟ ਗਵਰਨਮੈਂਟ ਨੂੰ ਵੀ ਰਾ ਕੇ ਦਿਖਾਇਆ ਹੈ, ਇੱਥੇ ਸੈਂਟਰ ਗਵਰਨਮੈਂਟ ਨੂੰ ਵੀ ਰਾ ਕੇ ਦਿਖਾਇਆ। ਸੈਂਟਰਲਾਈਜੇਸ਼ਨ ਦਾ ਮਸਲਾ ਸੀ, ਅਸੀਂ ਪੰਜਾਬ ਵਿਧਾਨ ਸਭਾ ਦੇ ਵਿੱਚ ਰੈਜ਼ੋਲੂਸ਼ਨ ਮੂਵ ਕਰਾਇਆ, ਉੱਥੇ ਲੈ ਕੇ ਮੰਗ ਪੱਤਰ ਦਿੱਤਾ ਸੀ ਅਤੇ ਉਸ ਨੂੰ ਪਾਸ ਕਰਵਾ ਕੇ ਸੈਂਟਰਲਾਈਜੇਸ਼ਨ ਦਾ ਮਸਲਾ ਰਖਾਇਆ। ਅਸੀਂ ਪੰਜਾਬ ਦੇ ਵਿੱਚ ਮੱਤੇਵਾੜਾ ਮੂਵਮੈਂਟ ਲੜ ਕੇ ਦਿਖਾਈ ਵੀ ਸਾਡੀ ਸਮਾਜ ਪ੍ਰਤੀ ਸਟੂਡੈਂਟਸ ਦੀ ਕੀ ਜਾਗਰੂਕਤਾ ਹੈ, ਸਾਡਾ ਕੀ ਧਰਮ ਬਣਦਾ ਹੈ, ਕੀ ਅਸੀਂ ਡਿਲੀਵਰ ਕਰਨਾ ਚਾਹੁੰਦੇ ਹਾਂ ਸੋਸਾਇਟੀ ਨੂੰ ਲੈ ਕੇ। ਅਸੀਂ ਉਹ ਮੂਵਮੈਂਟ ਬਿਲਡਅਪ ਕੀਤੀ ਅਤੇ ਤੁਹਾਨੂੰ ਪਤਾ ਹੈ ਵੀ ਮੱਤੇਵਾੜਾ ਦਾ ਜਿਹੜਾ ਪ੍ਰੋਜੈਕਟ ਸੀ ਉਹਨੂੰ ਗਵਰਨਮੈਂਟ ਨੇ ਪਿੱਛੇ ਵਿਡਰਾਅ ਵੀ ਕਰ ਲਿਆ। ਸੋ ਬੜੀਆਂ ਚੀਜ਼ਾਂ ਨੂੰ ਲੈ ਕੇ ਅਸੀਂ ਐਤਕੀ ਕੰਟੈਸਟ ਕਰ ਰਹੇ ਹਾਂ, ਡਿਲੀਵਰ ਵੀ ਕਰ ਰਹੇ ਹਾਂ। ਨਿਰਾ ਇਹ ਨਹੀਂ ਵੀ ਸਿਆਸਤ, ਅਸੀਂ ਬਦਲਾਅ ਵੀ ਲੈ ਕੇ ਆ ਰਹੇ ਹਾਂ। ਤੁਸੀਂ ਬਦਲਾਅ ਦੀ ਗੱਲ ਕਰੀਏ, ਬਦਲਾਅ ਤਾਂ ਭਗਵੰਤ ਮਾਨ ਵਰਗੇ ਵੀ ਲੈ ਕੇ ਆਏ ਸੀ ਪੰਜਾਬ ਦੇ ਵਿੱਚ। ਜੇ ਪੰਜਾਬ ਦੀ ਸਿਆਸਤ ਚੱਲਦੀ ਹੈ ਤਾਂ ਇਸ ਯੂਨੀਵਰਸਿਟੀ ਨੂੰ ਚੱਲਦੀ ਆ, ਪਰ ਭਗਵੰਤ ਮਾਨ ਵਰਗੇ ਵੀ ਬਦਲਾਅ ਦੀ ਗੱਲ ਕਰਦੇ ਸੀ, ਉਹ ਵੀ ਲੈ ਕੇ ਆਏ ਨੇ ਪੰਜਾਬ 'ਚ। ਉਹ ਤਾਂ ਦੇਖੋ ਜੀ, ਲੋਕਾਂ ਕੋਲ ਹੋਰ ਕੋਈ ਰਾਹ ਨਹੀਂ ਰਿਹਾ ਸੀ। ਅਕਾਲੀਆਂ ਨੇ ਜਾਂ ਕਾਂਗਰਸੀਆਂ ਨੇ ਇੱਥੇ ਹਾਲ ਹੀ ਐਸਾ ਕਰਤਾ, ਲੋਕੀ ਇੰਨੇ ਅੱਕਿਆਂ ਨੂੰ ਕੋਈ ਹੋਰ ਉਹਨਾਂ ਨੂੰ ਮੌਕਾ ਦਿੱਤਾ ਵੀ ਸ਼ਾਇਦ ਇਹਨਾਂ ਨੂੰ ਚੁਣ ਕੇ ਦੇਖ ਲਈਏ, ਪਰ ਉਹਨਾਂ ਨੇ ਲੋਕਾਂ ਦੇ ਆਮ ਆਦਮੀ ਦੇ ਨਾਂ 'ਤੇ ਉਹਨਾਂ ਨੇ ਬੜਾ ਧੱਬਾ ਲਾਇਆ, ਕਿਉਂਕਿ ਉਹਨਾਂ ਨੇ ਅੱਜ ਤੱਕ ਡਿਲੀਵਰ ਕਰਕੇ ਨਹੀਂ ਦਿਖਾ ਰਹੇ। ਭਗਵੰਤ ਮਾਨ ਸਾਹਿਬ 'ਤੇ ਬੜੇ ਐਲੀਗੇਸ਼ਨ ਲੱਗਦੇ ਆ ਰਹੇ ਨੇ ਵੀ ਉਹ ਸ਼ਰਾਬ ਨਾਲ ਡੱਕੇ ਰਹਿੰਦੇ ਨੇ, ਜਾਂ ਉਹਨਾਂ ਦੀ ਬੜੀਆਂ ਵੀਡੀਓ ਵਾਇਰਲ ਹੋਈ ਵੀ ਉਹਦੇ ਵਾਲੀ ਚੰਗੀਆਂ ਗੱਲਾਂ ਨਹੀਂ ਹੁੰਦੀਆਂ। ਕੋਈ ਪਾਲਿਸੀ ਐਵੇਂ ਦੀ ਨਹੀਂ ਲੈ ਕੇ ਆ ਰਹੇ, ਬੜੀਆਂ ਉਹਨਾਂ ਗੱਲਾਂ ਕੀਤੀਆਂ ਵੀ ਅਸੀਂ ਇਹ ਕਰ ਰਹੇ ਹਾਂ, ਉਹ ਕਰ ਰਹੇ ਹਾਂ। ਉਹੀ ਜਿਹੜੀਆਂ ਪੁਰਾਣੀਆਂ ਸਰਕਾਰਾਂ ਦੀਆਂ ਨੀਤੀਆਂ ਸਨ ਉਹਨਾਂ ਨੂੰ ਲੈ ਕੇ ਆ ਰਹੇ ਨੇ। ਇਸ ਤੋਂ ਇਲਾਵਾ ਜਿਹੜਾ ਅੱਜ ਚੇਂਜ ਚਾਹੀਦਾ ਸੀ ਉਹ ਨਹੀਂ ਕੀਤਾ। ਅਸੀਂ ਦੇਖੋ ਜੀ, ਇੱਥੇ ਚੇਂਜ ਦੀ ਗੱਲ ਕਰਦੇ ਹਾਂ, ਅਸੀਂ ਚੇਂਜ ਪਹਿਲਾਂ ਲੈ ਕੇ ਆਏ, ਅਸੀਂ ਉਹ ਸ਼ੁਰੂ ਕਰਕੇ ਦਿਖਾ ਕੇ ਵਿਖਾਇਆ। ਇਹ ਨਹੀਂ ਵੀ ਅਸੀਂ ਨਿਰੀਆਂ ਗੱਲਾਂ ਹੀ ਮਾਰਦੇ ਹੁੰਦਾ ਹੁਣ। ਜਿਹਦੇ ਲੱਗਦਾ ਵੀ ਇੱਥੋਂ ਪੋਲੀਟਿਕਸ ਚੱਲੂਗੀ, ਇੱਥੋਂ ਯੋਧਾ ਸਿਆਸਤ ਦੇ ਵਿੱਚ ਜਾਊਗਾ ਤਾਂ ਉਹ ਵਿਧਾਨ ਸਭਾ ਦੀਆਂ ਪੌੜੀਆਂ ਵੀ ਚੜੂਗਾ ਕਿਸੇ ਦਿਨ। ਦੇਖੋ ਜੀ, ਉਹ ਤਾਂ ਸਮਾਂ ਤੈਅ ਕਰਦਾ। ਅਸੀਂ ਹਾਲੇ ਸਿੱਖ ਰਹੇ ਹਾਂ, ਪਲੇਟਫਾਰਮ ਸਿੱਖਣ ਲਈ ਹੁੰਦੇ ਆ। ਸਾਡਾ ਫਸਟ ਏਜੰਡਾ ਸੀ ਇੱਥੋਂ ਸਿੱਖ ਕੇ ਕਲੈਕਟਿਵ ਲੀਡਰਸ਼ਿਪ ਅੱਗੇ ਕਰ ਸਕੀਏ। ਸਿੱਖ ਰਹੇ ਹਾਂ, ਦਿਨ ਪਰ ਦਿਨ ਅੱਗੇ ਚੱਲ ਰਹੇ ਹਾਂ। ਵੇ ਵੀ ਲੀਡਰਸ਼ਿਪ ਸਕਿੱਲ ਸਿੱਖਾਂਗੇ, ਕਿਤੇ ਨਾ ਕਿਤੇ ਜਿੱਥੇ ਵੀ ਜਾਵਾਂਗੇ ਬਿਹਤਰ ਡਿਲੀਵਰ ਕਰਾਂਗੇ, ਇੱਕ ਸਮਾਜ ਨੂੰ ਨਵੀਂ ਦਿਸ਼ਾ ਦੇਵਾਂਗੇ, ਕੁਝ ਕਰਕੇ ਦਿਖਾਵਾਂਗੇ। ਉਹ ਮਹਾਰਾਜ ਦੇ ਹੱਥੇ ਜਿੱਧਰ ਵੀ ਲੈ ਕੇ ਜਾਏਗਾ ਉਹ ਸਮਾਂ ਤੈਅ ਕਰਦਾ ਹੈ। ਇਹ ਬੰਦੇ ਦੇ ਸੋਚਿਆ ਜਾਂ ਤੈਅ ਕੀਤਾ ਕੁਝ ਨਹੀਂ ਹੁੰਦਾ ਜੀ। ਉਹਦੇ ਫਿਰ ਕੀ ਲੱਗਦਾ, ਜੇ ਤੁਸੀਂ ਇੱਥੋਂ ਜਿੱਤਦੇ ਜਾਂਦੇ ਹੋ, ਜਿਹੜੇ ਪੰਜਾਬ ਦੇ ਮਸਲੇ ਨੇ ਉਹਨਾਂ ਦੇ ਉੱਪਰ ਵੀ ਗੌਰ ਕਰੋਗੇ ਜਾਂ ਫਿਰ ਇਕੱਲਾ ਯੂਨੀਵਰਸਿਟੀ ਤੱਕ ਹੀ ਸੀਮਤ ਰਹਿ ਜਾਓਗੇ? ਜੀ, ਅਸੀਂ ਪਹਿਲੋਂ ਤੇ ਇੱਥੋਂ ਦੇ ਜਿਹੜੇ ਸਾਡੇ ਏਜੰਡਾਜ਼ ਨੇ, ਜਿਹੜੇ ਮਸਲਿਆਂ ਨੂੰ ਅਸੀਂ ਲੈ ਕੇ ਇੱਥੇ ਚੋਣਾਂ ਲੜਾਂਗੇ, ਪਹਿਲਾਂ ਤਾਂ ਉਹਨੂੰ ਡਿਲੀਵਰ ਕਰਕੇ ਦਿਖਾਵਾਂਗੇ, ਬੱਚਿਆਂ ਨੂੰ ਕਰਕੇ ਵਿਖਾਵਾਂਗੇ ਵੀ ਜਿਹੜੇ ਵਾਅਦੇ ਕੀਤੇ ਆ ਉਹ ਡਿਲੀਵਰ ਕਰਕੇ ਦਿਖਾਵਾਂਗੇ, ਤਾਂ ਕਿ ਸਾਡੇ ਬੱਚੇ ਆ ਕੇ ਇੱਥੇ ਬਿਹਤਰ ਐਜੂਕੇਸ਼ਨ ਲੈ ਸਕਣ। ਜਿਹੜਾ ਬਾਹਰ ਜਾਣ ਦਾ ਰੁਖਸਤ ਉਹਨੂੰ ਘਟਾਇਆ ਜਾ ਸਕੇ ਜਿੰਨਾ ਘੱਟ ਤੋਂ ਘੱਟ। ਇਸ ਦੇ ਨਾਲ ਜਿਹੜੀ ਸਮਾਜ ਪੱਖੀ ਸਾਡੀਆਂ ਜ਼ਿੰਮੇਵਾਰੀਆਂ ਬਣਦੀਆਂ ਨੇ ਉਧਰ ਨੂੰ ਵੀ ਹੌਲੀ ਹੌਲੀ ਰੁਖਸਤ ਕਰਾਂਗੇ, ਕਿਉਂਕਿ ਸਾਰੀ ਉਮਰ ਅਸੀਂ ਯੂਨੀਵਰਸਿਟੀਆਂ ਦੇ ਵਿੱਚ ਨਹੀਂ ਬੈਠੇ ਰਹਿਣਾ, ਅਸੀਂ ਇੱਥੋਂ ਪਾਸ ਆਊਟ ਹੋ ਕੇ ਅੱਗੇ ਵੀ ਜਾਣਾ। ਸੋ ਪਿਛਲੀ ਲੀਡਰਸ਼ਿਪ ਨੂੰ ਵੀ ਅੱਗੇ ਨਵੀਂ ਲੀਡਰਸ਼ਿਪ ਨੂੰ ਵੀ ਤਿਆਰ ਕਰਦੇ ਰਹਿਣਾ ਅਤੇ ਅੱਗੇ ਨਵੀਂ ਡਿਲੀਵਰ ਸੁਸਾਇਟੀ ਲਈ ਵੀ ਅਸੀਂ ਕੁਝ ਨਾ ਕੁਝ ਬਿਹਤਰ ਕਰਕੇ, ਜਿਹੜਾ ਸਾਡੇ ਹੱਥਾਂ ਦੇ ਵਿੱਚ ਹੋਇਆ, ਜਿੰਨਾ ਅਸੀਂ ਬਿਹਤਰ ਕਰ ਸਕੇ ਉਹ ਵੀ ਕਰਕੇ ਦਿਖਾਵਾਂਗੇ ਸਮਾਜ ਦੇ ਵਿੱਚ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਸਾਥ ਜਥੇਬੰਦੀ ਤੋਂ ਯੋਧਾ ਮੌਜੂਦ ਸਨ, ਬਾਈ ਯੋਧਾ ਸਿੰਘ। ਤਾਂ ਅਸੀਂ ਉਹਨਾਂ ਦੇ ਨਾਲ ਮੁਲਾਕਾਤ ਕਰੀ ਆ। ਤਾਂ ਅਸੀਂ ਬਿਲਕੁਲ ਜਿਹੜੀਆਂ ਚੋਣਾਂ ਨੇ ਨਜ਼ਦੀਕ ਨੇ, ਕੱਲ੍ਹ ਨੂੰ ਜਿਹੜੀਆਂ ਚੋਣਾਂ ਨੇ ਉਹ ਹੋ ਜਾਣੀਆਂ ਨੇ, ਇਲੈਕਸ਼ਨ ਨੇ ਜਿਹੜੇ ਹੋ ਜਾਣੇ ਨੇ, ਤਾਂ ਨਾਲ ਹੀ ਰਿਜ਼ਲਟ ਆ ਜਾਣਾ। ਤਾਂ ਅਸੀਂ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਸੱਥ ਦੀ ਜਥੇਬੰਦੀ ਦਾ ਸਟੈਂਡ ਕਾਇਮ ਰਹਿੰਦਾ ਜਾਂ ਫਿਰ ਥਿਰਕਦੇ ਨੇ। ਜੇਕਰ ਇਹ ਚੋਣਾਂ ਦੇ ਵਿੱਚ ਜਿੱਤਦੇ ਨੇ ਤਾਂ ਜਿਹੜੇ ਵਾਅਦੇ ਕਰੇ ਨੇ ਉਹ ਵਾਕਈ ਪੂਰੇ ਹੁੰਦੇ ਨੇ ਜਾਂ ਫਿਰ ਪਹਿਲਾਂ ਦੀਆਂ ਪਾਰਟੀਆਂ ਵਾਂਗ ਲਮਕਦੇ ਰਹਿੰਦੇ ਨੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਸੁੱਖੀ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ।
ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਪੰਜਾਬ ਦੀ ਪੋਲੀਟਿਕਸ ਦੇ ਨਾਲ ਸਟੂਡੈਂਟ ਪੋਲੀਟਿਕਸ ਨੂੰ ਵੀ ਕਵਰ ਕਰਨ ਪਹੁੰਚੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਮੇਰੇ ਨਾਲ ਬਾਈ ਜੋਧ ਸਿੰਘ ਮੌਜੂਦ ਨੇ। ਅਸੀਂ ਗੱਲਬਾਤ ਕਰਾਂਗੇ ਜਿਹੜੇ ਕਿ ਬਾਈ ਜੋਧਾ ਸਾਥ ਸਟੂਡੈਂਟ ਨੇ, ਸਾਥ ਨਾਲ ਜਿਹੜਾ ਕਿ ਇਹਨਾਂ ਦੀ ਸਾਂਝ ਆ ਜਿਹੜੀ ਇੱਥੋਂ ਦੀ ਜਥੇਬੰਦੀ। ਤਾਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟ ਨੇ। ਅਸੀਂ ਗੱਲਬਾਤ ਕਰਦੇ ਹਾਂ ਬਾਈ। ਪਹਿਲਾਂ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਟੂਡੈਂਟ ਪੋਲੀਟਿਕਸ ਦੇ ਵਿੱਚ ਆਉਣ ਦਾ ਜਿਹੜਾ ਮਨ ਸੀ ਉਹ ਕਿਵੇਂ ਹੋਇਆ? ਪਹਿਲਾਂ ਤਾਂ ਸਵਾਲ ਹੀ ਇਹ ਆਪਾਂ ਇੱਥੇ ਸ਼ੁਰੂ ਕਰਦੇ ਹਾਂ। ਵੇਖੋ ਜੀ, ਪਹਿਲੋਂ ਜਦੋਂ ਘਰੋਂ ਆਏ ਆ ਕਾਫੀ ਸਾਲ ਹੋ ਗਿਆ ਰਹਿੰਦੇ ਪੜ੍ਹਦੇ, ਕਿਉਂਕਿ ਮੇਰੀ ਸਕੂਲਿੰਗ +1 ਤੋਂ ਚੰਡੀਗੜ੍ਹ ਦੀ ਆ। ਪਹਿਲੋਂ ਕੋਈ ਆਉਣ ਦਾ ਇਰਾਦਾ ਨਹੀਂ ਸੀ, ਪਰ ਜਦੋਂ ਅਸੀਂ ਵਿਚਰਦੇ ਹਾਂ ਚੀਜ਼ਾਂ ਨੂੰ ਵੇਖਦੇ ਹਾਂ ਵੀ ਅੱਜ ਸਾਡਾ ਇੰਡੀਅਨ ਪੋਲੀਟਿਕਸ ਦਾ ਕਹਿ ਲਈਏ, ਪੰਜਾਬ ਹਰਿਆਣੇ ਦੀ ਪੋਲੀਟਿਕਸ ਦਾ ਕਹਿ ਲਈਏ, ਗ੍ਰਾਫ ਦਿਨ ਪਰ ਦਿਨ ਥੱਲੇ ਜਾ ਰਿਹਾ ਹੈ। ਇੱਕ ਲੀਡਰਸ਼ਿਪ ਕ੍ਰਾਈਸਿਸ ਹੈ ਚਾਰੇ ਪਾਸੇ ਜੋ ਸਮਾਜ ਦੇ ਵਿੱਚ ਵੇਖੀਦਾ ਜਾਂ ਯੂਨੀਵਰਸਿਟੀਆਂ ਦੇ ਅੰਦਰ ਦੇਖੀਦਾ ਵੀ ਯਾਰ ਹੋ ਕੀ ਰਿਹਾ, ਆਹ ਵੀ ਗਲਤ ਹੋਈ ਜਾਂਦਾ, ਆਹ ਵੀ ਗਲਤ ਹੋਈ ਜਾਂਦਾ। ਫਿਰ ਸੋਚਿਆ ਸਹੀ ਕਿਵੇਂ ਕਰੀਏ, ਕਿਉਂਕਿ ਆਪਾਂ ਲੱਖ ਕਹਿ ਲਈਏ ਵੀ ਅਸੀਂ ਪੋਲੀਟਿਕਸ ਨਾਲ ਐਸੋਸੀਏਟਿਡ ਨਹੀਂ, ਇਹ ਗੱਲ ਗਲਤ ਆ। ਅਸੀਂ ਹਰ ਬੰਦਾ ਪੋਲੀਟਿਕਸ ਦੇ ਨਾਲ ਇਫੈਕਟ ਪੈਂਦਾ ਉਹਦੇ 'ਤੇ, ਜ਼ਿੰਦਗੀ 'ਤੇ ਡਾਇਰੈਕਟ ਪੈਂਦਾ ਹੋਵੇ, ਇਨਡਾਇਰੈਕਟ ਤਰੀਕੇ ਨਾਲ ਪੈਂਦਾ ਹੋਵੇ। ਉਹ ਚੀਜ਼ਾਂ ਨੂੰ ਲੈ ਕੇ ਇੱਥੇ ਜਦੋਂ ਵਿਚਰ ਰਹੇ ਸਾਂ, ਇੱਥੇ ਸਟੂਡੈਂਟ ਆਰਗੇਨਾਈਜੇਸ਼ਨ, ਇੱਥੇ ਪਲੇਟਫਾਰਮ ਇੱਕ ਜਿੱਥੇ ਆਪਾਂ ਗੱਲ ਰੱਖ ਸਕਦੇ ਹਾਂ, ਇੱਥੇ ਵੈਲਫੇਅਰ ਵੀ ਕਰ ਸਕਦੇ ਹਾਂ, ਉਹ ਸਕਿੱਲ ਸਿੱਖ ਸਕਦੇ ਹਾਂ ਅਤੇ ਉਹਨੂੰ ਲੈ ਕੇ ਅੱਗੇ ਚੱਲ ਸਕਦੇ ਹਾਂ। ਹੌਲੀ ਹੌਲੀ ਜੁੜਦੇ ਸਾਥ ਵਾਲਿਆਂ ਨਾਲ, ਭਾਈਆਂ ਨਾਲ, ਸਾਰਿਆਂ ਨਾਲ ਪ੍ਰੇਮ ਪਿਆਰ ਪਿਆ। ਉਹਨਾਂ ਨਾਲ ਵਿਚਰਦੇ ਰਹੇ, ਉਹਨਾਂ ਦੀ ਸੋਚ ਨੂੰ ਵੇਖਿਆ, ਉਹਨਾਂ ਦੇ ਕੰਮ ਕਰਨ ਦੇ ਜਜ਼ਬੇ ਨੂੰ, ਤਰੀਕੇ ਨੂੰ ਦੇਖਿਆ, ਅਤੇ ਉਸ ਤੋਂ ਬਾਅਦ ਹੌਲੀ ਹੌਲੀ ਇਹਦੇ ਨਾਲ ਅਟੈਚ ਹੋ ਕੇ ਅਤੇ ਹੌਲੀ ਹੌਲੀ ਕੰਮ ਸਾਂਭਦੇ ਹੋਏ ਅਤੇ ਐਤਕੀ ਫਸਟ ਟਾਈਮ ਇਲੈਕਸ਼ਨ ਲੜਨ ਦੇ ਕਗਾਰ 'ਤੇ ਐਤਕੀ ਖੜ੍ਹ ਰਹੇ ਹਾਂ। ਜੋਧ, ਜੇ ਅਸੀਂ ਗੱਲ ਕਰਦੇ ਹਾਂ ਜਿਵੇਂ ਹੁਣ ਪੋਲੀਟਿਕਸ ਆ, ਸਟੂਡੈਂਟ ਪੋਲੀਟਿਕਸ ਦੀ ਗੱਲ ਕਰਦੇ ਹਾਂ ਅਸੀਂ, ਇਸ ਦੇ ਵਿੱਚ ਤੁਹਾਡੇ ਉੱਪਰ ਵੀ ਕਾਫੀ ਆ ਕਿ ਫੇਸ ਕਰਨਾ ਪਿਆ ਉਸ ਵਕਤ ਜਦੋਂ ਤੁਹਾਡੇ ਘਰ ਤੱਕ ਨੋਟਸ ਭੇਜ ਦਿੱਤੇ ਗਏ ਯੂਨੀਵਰਸਿਟੀ ਦੇ VC ਵੱਲੋਂ, ਅਤੇ ਫਿਰ ਉਹ ਚੀਜ਼ਾਂ ਨਾਲ ਕਿਵੇਂ ਨਿਬੜੇ? ਜਾਂ ਉਦੋਂ ਦੇ ਜਿਹੜਾ ਐਂ ਸੀਗਾ ਵੀ ਯਾਰ ਇੱਕ ਟਾਈਮ ਦੇ ਲਈ ਇਹ ਹੋ ਗਿਆ ਸੀਗਾ ਵੀ ਰੈਸਟੀਗੇਟ ਤਾਂ ਹੋਣਾ ਪਊ ਯੂਨੀਵਰਸਿਟੀ ਦੇ ਵਿੱਚੋਂ, ਜਦੋਂ ਐਡੇ ਨੋਟਸ ਘਰਾਂ ਦੇ ਵਿੱਚ ਚਲੇ ਜਾਣ ਤਾਂ ਫਿਰ ਘਰ ਦੇ ਵੀ ਦਬਾਅ ਪਾਉਣਾ ਸ਼ੁਰੂ ਕਰ ਦਿੰਦੇ ਆ। ਦੇਖੋ ਜੀ, ਸਿੱਖਾਂ ਕੋਲ ਬੜਾ ਵਧੀਆ ਸਿਧਾਂਤ ਹੈ ਵੀ ਸਿੱਖ ਬੱਤ ਦੇ ਭਲੇ ਦੀ ਗੱਲ ਕਰਦੇ ਆ, ਜੋ ਡਰਦੇ ਨਹੀਂ ਕਿਸੇ ਦੇ ਡਰਾਇਆ। ਇਹ ਖਿੱਤੇ ਦੀ ਕਹਿ ਲਓ ਵੀ ਮਹਾਰਾਜ ਦੀ ਐਡੀ ਬਖਸ਼ੀ। ਇੱਥੇ ਜਦੋਂ ਸਾਡਾ ਤੁਸੀਂ ਗੱਲ ਕਰ ਰਹੇ ਹੋ ਫੀ ਹਾਈਕ ਹੋਇਆ ਸੀ, ਮੈਸ ਦੇ ਖਾਣਿਆਂ ਦਾ ਇੱਥੇ ਰੇਟ ਵਧੇ ਸਨ, ਉਹਨੂੰ ਲੈ ਕੇ ਅਸੀਂ ਇੱਥੇ ਪ੍ਰੋਟੈਸਟ ਕੀਤਾ ਸੀ, ਕਿਉਂਕਿ ਉਹ ਸਿੱਧਾ ਹੀ ਹਾਈਕ ਨਾ ਕਰਤਾ ਸੀ। ਬੱਚੇ ਨਵੇਂ ਆਏ ਸਨ, ਇੱਕੋ ਦਮ ਰੇਟ ਵਧਾਤੇ, ਜਿਹੜਾ ਕਿ ਸਾਰਿਆਂ ਬੱਚਿਆਂ ਦੀ ਜੇਬਾਂ ਦੇ ਡਾਕਾ ਸੀ। ਉਹਨੂੰ ਲੈ ਕੇ ਅਸੀਂ ਇੱਥੇ ਪ੍ਰੋਟੈਸਟ ਸ਼ੁਰੂ ਕੀਤਾ। 30 ਦਿਨ ਉਹ ਪ੍ਰੋਟੈਸਟ ਲੜਿਆ ਅਤੇ ਜਿੱਤਿਆ ਵੀ। ਉਹਦੇ ਦੌਰਾਨ ਅਥਾਰਟੀਆਂ ਸਾਨੂੰ ਦਬਾਉਣਾ ਚਾਹੁੰਦੀਆਂ ਸਨ, ਉਹ ਦਬਾਉਣ ਲਈ ਉਹਨਾਂ ਨੇ ਸਾਡੇ ਘਰਾਂ ਤੱਕ ਉਹ ਨੋਟਿਸ ਘੱਲੇ, ਪਰ ਅਸੀਂ ਐਵੇਂ ਨਹੀਂ ਡਰਦੇ, ਕਿਉਂਕਿ ਇਹ ਸਾਡੇ ਹੱਕ ਸਨ, ਸਾਡਾ ਅਧਿਕਾਰ ਹੈ। ਮੈਂ ਕਾਨੂੰਨ ਵਿਭਾਗ ਦਾ ਵਿਦਿਆਰਥੀ ਹਾਂ, ਸਾਨੂੰ ਪਤਾ ਕੀ ਗਲਤ ਅਤੇ ਕੀ ਨਹੀਂ, ਕਿਉਂਕਿ ਜਿਹੜੇ ਸਾਡੇ ਹੱਕ ਨੇ ਉਹ ਅਸੀਂ ਲੈ ਜਾਂਦੇ ਹਾਂ ਵੀ ਕੋਈ ਕਿਸੇ ਨੂੰ ਹੱਕ ਨਹੀਂ ਦਿੰਦਾ, ਜੋ ਲੈਂਦਾ ਸਿੱਧਾ ਆਪਣੇ ਡਟ ਕੇ ਮਹਾਰਾਜ ਦੀਆਂ ਪੰਕਤੀਆਂ ਨੇ ਉਹਦੇ ਵਿੱਚ, ਅਤੇ ਆ ਵੀ ਅਸੀਂ ਆਪਣੇ ਹੱਕ ਲੈਣੇ ਜਾਂਦੇ ਅਤੇ ਉਹ ਹੱਕ ਲੈ ਕੇ ਹਟਾਂਗੇ, ਲਏ ਅਸੀਂ ਭਾਵੇਂ ਉਹ ਜੋ ਮਰਜ਼ੀ ਕਰਦੇ ਰਹਿਣਾ। ਅਸੀਂ ਫਿਰ ਪ੍ਰੈਸ਼ਰਾਈਜ਼ ਕਰਕੇ ਉਹ ਚੀਜ਼ ਨੂੰ, ਮਸਲੇ ਨੂੰ ਹੱਲ ਕਰਵਾਇਆ ਜੀ। ਜੇ ਅਸੀਂ ਗੱਲ ਕਰੀਏ ਪੰਜਾਬ ਦੀ ਪੋਲੀਟਿਕਸ ਬੜਾ ਜਿਹੜਾ ਕਿ ਨਿਘਾਰ ਆਉਣਾ ਸ਼ੁਰੂ ਹੋਇਆ, ਪੰਜਾਬ ਦੀ ਪੋਲੀਟਿਕਸ ਦੇ ਵਿੱਚੋਂ ਪਾਰਟੀਆਂ ਸਟੂਡੈਂਟ ਪੋਲੀਟਿਕਸ ਦੇ ਵਿੱਚ ਵੜਨੀਆਂ ਸ਼ੁਰੂ ਹੋ ਗਈਆਂ। ਕੀ ਲੱਗਦਾ ਹੈਗਾ ਜਿਹੜੀ ਰਾਜਨੀਤਿਕ ਜਾਂ ਸਿਆਸਤ ਆ ਜਿਹੜੀ ਉਹ ਸਟੂਡੈਂਟਾਂ ਦੇ ਵਿੱਚ ਵੜਨੀ ਜਾਇਜ਼ ਆ ਜਾਂ ਨਜਾਇਜ਼ ਆ? ਦੇਖੋ ਜੀ, ਜੇ ਤੁਹਾਡਾ ਢਾਂਚਾ, ਕੋਈ ਵਿਜ਼ਨ, ਕੁਝ ਐਡੀ ਸ਼ਾਨਦਾਰ ਹੈ ਤੇ ਤੁਹਾਡੀ ਗਵਰਨਮੈਂਟ ਦੇ ਵਿੱਚ ਉਹ ਬੰਦਿਆਂ ਦੀ ਜੇ ਤੁਸੀਂ ਕੋਈ ਡਿਲੀਵਰ ਕਰ ਸਕਦੇ ਹੋ, ਤੇ ਫਿਰ ਤਾਂ ਸ਼ਾਇਦ ਕਿਤੇ ਨਾ ਕਿਤੇ ਐਸੋਸੀਏਟਿਡ ਹੋਣਾ ਕੋਈ ਮਾੜੀ ਗੱਲ ਹੁੰਦੀ ਨਹੀਂ। ਪਰ ਆਵੇ ਵੀ ਇਹ ਸਟੂਡੈਂਟ ਰਾਜਨੀਤੀ, ਅਤੇ ਇਹਦੇ ਵਿੱਚ ਸਟੂਡੈਂਟਾਂ ਨੂੰ ਸਟੂਡੈਂਟ ਦੀ ਰਾਜਨੀਤੀ ਕਰਨੀ ਚਾਹੀਦੀ ਹੈ। ਉਹਦੇ ਵਿੱਚ MLA MPਆਂ ਜਾਂ CM ਦੀ ਇਨਵੋਲਵਮੈਂਟ ਨਹੀਂ ਹੋਣੀ ਚਾਹੀਦੀ, ਜੋ ਕਿ ਇੱਕ ਲੰਬੇ ਦਹਾਕੇ ਤੋਂ ਇੱਥੇ ਹੋ ਰਹੀ ਆ, ਕਿਉਂਕਿ ਉਹ ਕੰਮ ਤੇ ਕਰਦੇ ਨਹੀਂ ਹੈ। ਉਹਨਾਂ ਦੇ ਟੋਟਲ ਫੇਲੀਅਰ ਹੈ। ਅੱਜ ਤੱਕ ਅਕਾਲੀ ਦਲ ਦੀ ਸਰਕਾਰ ਰਹੀ, ਕਾਂਗਰਸ ਦੀ ਸਰਕਾਰ ਰਹੀ, ਜਾਂ ਬੜੀਆਂ ਸਰਕਾਰਾਂ ਰਹੀਆਂ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ, ਉਹਨਾਂ ਨੇ ਡਿਲੀਵਰ ਨਹੀਂ ਕੀਤਾ। ਉਹਦੇ ਬਾਬਤ ਅੱਜ ਸਾਡੀ ਇੰਡੀਅਨ ਸਟੇਟ ਦੇ ਵਿੱਚ, ਆ ਖਿੱਤੇ ਦੇ ਵਿੱਚ ਬੜਾ ਕ੍ਰਾਈਸਿਸ ਆ ਗਿਆ, ਜਿਹਦੀ ਵਜ੍ਹਾ ਨਾਲ ਯੂਥ ਬਾਹਰ ਮਾਈਗ੍ਰੇਟ ਹੋ ਰਿਹਾ, ਸਾਡੇ ਰਿਸੋਰਸਿਸ ਡਿਪਲੀਟ ਹੋ ਰਹੇ ਨੇ, ਜਵਾਨੀ ਸਾਡੀ ਭੱਜ ਰਹੀ ਹੈ, ਅਤੇ ਉਸ ਚੀਜ਼ਾਂ ਨੂੰ ਲੈ ਕੇ ਉਹ ਗਲਤ ਕਰਦੇ ਨੇ। ਉਦੋਂ ਤਾਂ ਕਰਕੇ ਗਲਤ ਐਜ਼ ਅ ਟੂਲ ਯੂਜ਼ ਕਰਦੇ ਨੇ, ਉਹ ਚੀਜ਼ ਗਲਤ ਨਹੀਂ ਹੋਣੀ ਚਾਹੀਦੀ। ਜੇ ਉਹ ਬਣਾ ਕੇ ਮਿਲਦੇ ਨੇ, ਸਾਰਾ ਸਾਲ ਮਿਲਦੇ ਨੇ, ਬੱਚਿਆਂ ਦੀ ਸੁਣਵਾਈ ਹੋਵੇ ਜਾਂ ਉਹਨਾਂ ਨੂੰ ਡਿਲੀਵਰ ਕਰਨ, ਐਜੂਕੇਸ਼ਨ ਦਾ ਗ੍ਰਾਫ ਉੱਤੇ ਚੁੱਕਣ, ਫਿਰ ਮਾੜੀ ਗੱਲ ਨਹੀਂ ਆ ਸਿਆਸਤ ਦੇ ਵਿੱਚ। ਪਰ ਇਹ ਵੀ ਸਿਆਸਤ ਤੁਹਾਡੀ ਚੰਗੀ ਹੋਣੀ ਚਾਹੀਦੀ ਹੈ। ਇਹ ਨਹੀਂ ਹੋਣਾ ਚਾਹੀਦਾ ਵੀ ਆਮ ਆਦਮੀ ਪਾਰਟੀ ਵਾਂਗੂ ਤੁਸੀਂ ਦੇਖ ਲਓ ਜਾਂ ਭਾਜਪਾ ਵਾਂਗੂ ਤੁਹਾਡੀਆਂ ਸਰਕਾਰਾਂ ਦੀ ਇਨਵੋਲਵਮੈਂਟ ਹੋਵੇ, ਤੁਹਾਡੇ MLA ਇੱਥੇ ਮੀਤ ਢੇਰ ਵਰਗੇ ਆ ਕੇ ਹਫ਼ਤਾ ਬੈਠੇ ਰਹਿਣ, ਲੋਕਾਂ ਦੇ ਉਹਨਾਂ ਦੇ ਘਰ ਦੇ ਬਾਹਰ ਧਰਨੇ ਲੱਗਦੇ ਹੋਣ, ਸਟੂਡੈਂਟ ਟੀਚਰ ਉਹਨਾਂ ਦੇ ਘਰ ਦੇ ਬਾਹਰ ਬੈਠੇ ਆ ਵੀ ਸਾਡੇ ਲਈ ਪਾਲਿਸੀਆਂ ਬਣਾਓ, ਉਹ ਬਣਾਈਆਂ ਨਹੀਂ ਜਾਂਦੀਆਂ। ਇੱਥੇ ਆ ਕੇ
ਬੱਚਿਆਂ ਨੂੰ ਪ੍ਰੈਸ਼ਰਾਈਜ਼ ਕਰ ਰਹੇ ਆ, ਫੋਟੋਆਂ ਖਿਚਾ ਰਹੇ ਆ, ਖਰੀਦ ਰਿਹਾ ਲੀਡਰਾਂ ਨੂੰ। ਜਿਹੜੇ ਸਾਰੇ ਪਾਰਟੀਆਂ ਦੇ ਨਕਾਰੇ ਹੋਏ ਲੀਡਰ ਸਨ ਉਹਨਾਂ ਨੂੰ ਆ ਕੇ ਉਹ ਖਰੀਦ ਰਹੇ ਨੇ, ਜੁਆਇਨਿੰਗਾਂ ਕਰਵਾ ਰਹੇ ਨੇ। ਪੈਸੇ ਦਾ, ਪੰਜਾਬ ਸਰਕਾਰ ਦੇ ਰਿਸੋਰਸਿਸ ਦਾ, ਗੱਡੀਆਂ ਦਾ ਦੁਰਉਪਯੋਗ ਕੀਤਾ ਜਾ ਰਿਹਾ ਹੈ। ਪਿੰਡਾਂ ਦੇ ਵਿੱਚੋਂ ਲਿਆ ਕੇ ਉਹ ਬੰਦੇ ਜਿਹੜੇ ਪਿੰਡਾਂ ਦੇ ਵਿੱਚ ਕੋਈ ਵੜਦਾ ਨਹੀਂ ਹੈ ਉਹਨਾਂ ਨੂੰ ਲਿਆ ਕੇ ਕੈਂਪਸ ਦੇ ਵਿੱਚ, ਕੁੜੀਆਂ ਦੇ ਹੋਸਟਲਾਂ ਦੇ ਵਿੱਚ ਖੜਾਇਆ ਜਾ ਰਿਹਾ ਮਾਹੌਲ ਬਣਾਉਣ ਨੂੰ ਕਿ ਯੂਥ ਵੀ ਸਾਡੇ ਨਾਲ ਹੈ। ਪਰ ਅਸੀਂ ਦੱਸ ਦੇਣਾ ਚਾਹਾਂ ਕਿ ਯੂਥ ਉਹਨਾਂ ਦੀ ਚਾਲਾਂ ਨੂੰ ਸਮਝਦਾ ਹੈ ਕਿ ਉਹ ਕੀ ਕਰ ਰਹੇ ਨੇ। ਅੱਜ ਉਹ ਆਮ ਆਦਮੀ ਜਿਹੜੀ ਬੋਕਰ ਦੀ ਸਾਰੇ ਲੋਕਾਂ ਨੂੰ ਕਹਿੰਦੇ ਆ ਵੀ ਅਸੀਂ ਆਮ ਆਦਮੀ ਆ, ਅਸੀਂ ਇਮਾਨਦਾਰੀ ਨਾਲ ਉਹਨਾਂ ਦੀਆਂ ਅੱਜ ਸ਼ਰਾਬਾਂ ਪੀਤੀਆਂ ਨੇ ਯੂਨੀਵਰਸਿਟੀ ਦੇ ਵਿੱਚੋਂ, ਗੱਡੀਆਂ ਦੀ ਉਹਨਾਂ ਦੇ ਵਿੱਚੋਂ ਸ਼ਰਾਬ ਬਰਾਮਦ ਹੋਈ ਹੈ, ਪੁਲਿਸ ਉਹਨਾਂ ਨੂੰ ਲੈ ਕੇ ਗਈ ਹੈ। ਇਹ ਉਹਦੇ ਕਿਰਦਾਰ ਨੇ। ਭਾਜਪਾ ਦੀ ਸਰਕਾਰ ਇਹ ਸਿੱਧਾ ਪ੍ਰੈਸ਼ਰਾਈਜ਼ ਕਰ ਰਹੀ ਹੈ। ਅੱਜ ਪਹਿਲੀ ਵਾਰ ਅਸੀਂ ਇਲੈਕਸ਼ਨ ਕੰਟੈਸਟ ਕਰਨ ਜਾ ਰਹੇ ਹਾਂ, ਸਾਨੂੰ ਮਾਰਚ ਕੱਢਣ ਦੇ ਮਸਲੇ ਦੇ ਉੱਤੇ ਉਹਨਾਂ ਨੇ ਦਬਾਉਣ ਦੀ ਕੋਸ਼ਿਸ਼ ਕੀਤੀ, ਸਾਡਾ ਨਾਂ ਨਹੀਂ ਪਾਇਆ। ਜਦੋਂ ਅਸੀਂ ਉੱਥੇ ਨਾਂ ਲੈ ਕੇ ਗਏ ਵੀ ਸਾਡਾ ਕਿਉਂ ਨਹੀਂ ਪਾਇਆ ਤੁਸੀਂ, ਫਿਰ ਕਹਿੰਦੇ ਨੇ ਤੁਹਾਨੂੰ ਅਗਲੇ ਦਿਨ ਦਿਆਂਗੇ। ਅਗਲੇ ਦਿਨ ਸਾਨੂੰ ਅਫੀਸ਼ੀਅਲ ਨੋਟਿਸ ਦਿੱਤੇ ਜਾਂਦੇ ਨੇ ਵੀ ਤੁਸੀਂ ਕੱਲ੍ਹ ਕੱਢ ਸਕਦੇ ਹੋ, ਤੇ ਜਦੋਂ ਕਿ ਕੱਲ੍ਹ ਸਾਡਾ ਟਾਈਮ ਸੀ ਕੱਢਣ ਦਾ, ਉਸ ਵੇਲੇ ਸਾਡੇ ਤੇ ਪ੍ਰੈਸ਼ਰਾਈਜ਼ ਕਰਕੇ ਪੁਲਿਸ ਤੋਂ ਉਤੋਂ ਡੀਐਸਪੀ ਐਸਪੀਆਂ ਤੋਂ ਹੁਣ ਕਰਾਏ ਜਾ ਰਹੇ ਆ ਵੀ ਤੁਸੀਂ ਨਹੀਂ ਕੱਢ ਸਕਦੇ। ਸਾਡੇ ਨਾਲ ਇੱਥੇ ਵਿਤਕਰੇ ਕੀਤੇ ਜਾ ਰਹੇ ਨੇ। ਅਥਾਰਟੀਆਂ ਸਰਕਾਰਾਂ ਧਿਰਾਂ ਨਾਲ, ਪੋਲੀਟੀਕਲ ਧਿਰਾਂ ਨਾਲ ਰਲ ਕੇ ਖੇਡ ਰਹੀਆਂ ਨੇ। ਉਹਨਾਂ ਨੂੰ ਤਾਂ ਵੀ ਸਟੂਡੈਂਟਾਂ ਨੇ ਜੇ ਦੁਬਾਰਾ ਕਾਬਜ ਹੋ ਗਏ, ਜੇ ਉਹਨਾਂ ਨੇ ਸੰਭਾਲ ਲਿਆ ਤੇ ਸਾਨੂੰ ਇਹ ਸਿੱਧ ਕਰ ਦੇਣਗੇ। ਉਹ ਰਲ ਕੇ ਚੱਲਣਾ ਚਾਹੁੰਦੀਆਂ ਨੇ, ਉਹ ਸਾਨੂੰ ਪ੍ਰੈਸ਼ਰਾਈਜ਼ ਕਰ ਰਹੀਆਂ ਨੇ ਤਾਂ ਕਿ ਅਸੀਂ ਜਿਹੜੀਆਂ ਉਹਨਾਂ ਦੇ ਚਹੇਤੀਆਂ ਪਾਰਟੀਆਂ ਨੇ ਉਹਨਾਂ ਨੂੰ ਕਿਤੇ ਐਤਕੀ ਇਲੈਕਸ਼ਨਾਂ ਦੇ ਵਿੱਚ ਮਾਤ ਨਾ ਦੇ ਦਈਏ। ਜੀ ਤੁਸੀਂ ਕਿਹਾ ਕਿ ਇੱਥੋਂ ਸ਼ਰਾਬਾਂ ਫੜੀਆਂ ਗਈਆਂ, ਇੱਥੋਂ ਕਾਫੀ ਜਿਹੜਾ ਕਿ ਤੁਸੀਂ ਵੱਡਾ ਬਲੇਮ ਲਾ ਰਹੇ ਹੋ ਸਟੂਡੈਂਟ। ਅੱਜ ਪੁਲਿਸ ਫੜ ਕੇ ਲਗਾਈ, ਸਾਡੇ ਕੋਲ ਬਕਾਇਦਾ ਵੀਡੀਓ ਨੇ। ਇਸ ਗੱਲ ਤੋਂ ਭੱਜ ਕਿਵੇਂ ਸਕਦੇ ਨੇ? ਹੋਟਲ ਮੈਨੇਜਮੈਂਟ ਡਿਪਾਰਟਮੈਂਟ ਦੇ ਕੋਲੋਂ ਉਹਨਾਂ ਦੀ ਗੱਡੀ ਦੇ ਵਿੱਚ ਉਹਨਾਂ ਦੇ ਸਟicker ਲੱਗੇ ਹੋਏ ਆ, ਪੁਲਿਸ ਉਹਨਾਂ ਨੂੰ ਲੈ ਕੇ ਗਈ ਹੈ। ਵੀਡੀਓ ਆ ਰਹੀਆਂ ਨੇ, ਉਸ ਗੱਲ ਦਾ ਜਵਾਬ ਦੇਣ ਵੀ ਨਹੀਂ ਹੈ, ਉਹਨਾਂ ਦੀ ਕੋਈ ਸਪਸ਼ਟੀਕਰਨ ਦੇਣ। ਜਿਵੇਂ ਹੁਣ ਕਹਿ ਰਹੇ ਨੇ, ਕਹਿੰਦੇ ਅਸੀਂ ਤਾਂ ਇਮਾਨਦਾਰ ਹਾਂ, ਅਸੀਂ ਤਾਂ ਭਗਤ ਸਿੰਘ ਦੀ ਸੋਚ ਤੇ ਚੱਲ ਰਹੇ ਹਾਂ। ਕਾਹਦੀ ਭਗਤ ਸਿੰਘ ਦੀ ਸੋਚ ਹੈ? ਉਹਨਾਂ ਦੇ ਪੰਜ ਐਮਐਲਏ ਇੱਥੇ ਬੈਠੇ ਲੋਕੀ, ਉਹਨਾਂ ਨੇ ਪਾਲਿਸੀ ਬਣਾ ਲਈ, ਉਹਨਾਂ ਨੇ ਵਿਧਾਨ ਸਭਾ 'ਚ ਘੱਲਿਆ, ਉਹ ਤੇ ਉਹਨਾਂ ਤੋਂ ਬਣਾਈਆਂ ਨਹੀਂ ਜਾਂਦੀਆਂ। ਪਹਿਲਾਂ ਉਹੀ ਆਮ ਆਦਮੀ ਸਰਕਾਰ ਸੀ। ਅੱਜ ਐਜੂਕੇਸ਼ਨ ਦੀ ਉਹ ਗੱਲ ਕਰਦੇ ਨੇ, ਐਜੂਕੇਸ਼ਨ ਦੇ ਪ੍ਰਾਈਵੇਟਾਈਜੇਸ਼ਨ ਕਰਨ ਦੇ ਵਿੱਚ ਉਹਨਾਂ ਦਾ ਮੋਦੀ ਸਰਕਾਰ ਵਾਂਗੂ ਪੂਰਾ ਜ਼ੋਰ ਲੱਗਾ ਖੜਾ। ਕਿਹੜੀ ਚੀਜ਼ 'ਚ ਉਹ ਵਧੀਆ ਕਰ ਰਹੇ ਨੇ? ਹੁਣ ਰਾਜ ਸਭਾ ਦੇ ਵਿੱਚ ਪ੍ਰਾਈਵੇਟ ਯੂਨੀਵਰਸਿਟੀਆਂ ਨੁਮਾਇੰਦੇ ਇਕੱਲੇ, ਪਬਲਿਕ ਯੂਨੀਵਰਸਿਟੀਆਂ ਨੂੰ ਪੈਸਾ ਨਹੀਂ ਦਿੱਤਾ ਜਾ ਰਿਹਾ। ਇੱਥੇ ਉਹ ਸੈਨੇਟ ਮੈਂਬਰ ਨੇ, ਐਕਸ ਆਫੀਸ਼ੀਓ ਮੈਂਬਰ ਨੇ ਸੈਨੇਟ ਦੇ, ਮੀਤ ਹੇਅਰ, ਕਦੀ ਉਹਦੇ ਵਿੱਚ ਪ੍ਰੈਜ਼ੈਂਟ ਨਹੀਂ ਹੋਏ। ਸਾਡੀ ਯੂਨੀਵਰਸਿਟੀ ਦੀ ਇਕਨੋਮਿਕ ਕ੍ਰਾਈਸਿਸ ਦੇ ਵਿੱਚੋਂ ਗੁਜ਼ਰ ਰਹੀ ਹੈ, ਕਦੀ ਉੱਥੇ ਪ੍ਰੈਜ਼ੈਂਟ ਨਹੀਂ ਹੋਏ। ਅੱਜ ਇਲੈਕਸ਼ਨ ਆ ਗਏ ਨੇ, ਪਹਿਲੀ ਵਾਰ ਲੜ ਰਹੇ ਨੇ ਤੇ ਆ ਕੇ ਇੱਥੇ ਸਾਰੀਆਂ ਰਾਤ ਦਿਨ ਰਾਤ ਹੋਸਟਲਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਮਿਲ ਰਹੇ ਨੇ। ਜੇ ਮਿਲਣਾ ਹੈ ਤੇ ਸਾਰਾ ਸਾਲ ਮਿਲੋ, ਪੈਸਾ ਵੰਡਣਾ ਹੈ ਤੇ ਬੱਚਿਆਂ ਨੂੰ ਯੂਨੀਵਰਸਿਟੀਆਂ ਨੂੰ ਸਿੱਧਾ ਦਿਓ ਤਾਂ ਕਿ ਉਹ ਸਾਰੇ ਆਮ ਆਦਮੀ ਦੇ ਘਰਾਂ ਤੱਕ ਪਹੁੰਚ ਸਕੇ, ਆਰਡੀਨਰੀ ਸਟੂਡੈਂਟ ਤੱਕ ਪਹੁੰਚ ਸਕੇ। ਇਹ ਨਹੀਂ ਵੀ ਸਿਲੈਕਟਿਵ ਤੁਹਾਡੇ ਚੁਣੇ ਹੋਏ ਨੁਮਾਇੰਦੇ ਜਿਨ੍ਹਾਂ ਨੂੰ ਤੁਸੀਂ ਟੂਲ ਦੀ ਤਰ੍ਹਾਂ ਯੂਜ਼ ਕਰਨੇ ਚਾਹੁੰਦੇ ਹੋ ਉਹਨਾਂ ਤੱਕ ਹੀ ਪਹੁੰਚੇ। ਕੀ ਲੱਗਦਾ ਹੁਣ ਮਾਹੌਲ ਕੀ ਆ ਜਿਹੜਾ ਯੂਨੀਵਰਸਿਟੀ ਦਾ ਮਾਹੌਲ ਆ? ਜਿਵੇਂ ਪਿਛਲੇ ਸਾਲ ਲੋਕਡਾਊਨ ਰਿਹਾ ਤੇ ਤੁਸੀਂ ਕਹਿ ਰਹੇ ਹੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਆ ਗਈ ਤੇ ਉਹਨਾਂ ਦੇ ਨੁਮਾਇੰਦੇ ਕਿੱਥੇ ਬਹਿੰਦੇ ਨੇ। ਕੀ ਲੱਗਦਾ ਗਾ ਪੰਜਾਬ ਦੇ ਜਿਹੜੇ ਸਟੂਡੈਂਟ ਨੇ ਉੱਥੇ ਰਹਿਣਾ ਨਹੀਂ ਚਾਹੁੰਦੇ, ਪੰਜਾਬ ਦੇ ਸਟੂਡੈਂਟ ਇੱਥੋਂ ਕੂਚ ਕਰ ਰਹੇ ਨੇ, ਪਰ ਚੰਡੀਗੜ੍ਹ ਜਿਹੜਾ ਪੰਜਾਬ ਦਾ ਹੱਕ ਸੀ ਉਸ ਨੂੰ ਦੱਬਿਆ ਜਾ ਰਿਹਾ। ਦੇਖੋ ਜੀ, ਉਹਨਾਂ ਤੇ ਜਿਹੜਾ ਉਹਨਾਂ ਦੇ ਕੰਮ ਨੇ, ਜਿਹੜੇ ਕੰਮ ਉਹਨਾਂ ਦੇ ਘੱਲਿਆ ਗਿਆ ਅਸੈਂਬਲੀ ਲੋਕਾਂ ਦੇ ਵਿੱਚ, ਲੋਕਾਂ ਨੇ ਉਹਨਾਂ ਨੇ 92 ML ਦਿੱਤੇ ਨੇ, ਉਹ ਤੇ ਉਹਨਾਂ ਦੇ ਕੰਮ ਹੁੰਦੇ ਨਹੀਂ। ਭਾਵੇਂ ਉਹ ਜਿਹੜੇ ਵੀ ਇਹਨਾਂ ਦੇ ਡਿਸਪਿਊਟ ਚੱਲਦੇ ਨੇ ਜਾਂ ਜਿਹੜੇ ਮਸਲੇ ਨੇ, ਭਾਵੇਂ ਅੱਜ ਸਾਡੀ ਇਕਨੋਮਿਕ ਕ੍ਰਾਈਸਿਸ ਹੈ ਪੰਜਾਬ ਦੇ ਵਿੱਚ, ਤੁਸੀਂ ਦੇਖੋਗੇ ਆਪਣਾ ਅਰਥ ਸ਼ਾਸਤਰ ਦੇ ਹਿਸਾਬ ਨਾਲ, ਉਸ ਭਾਵੇਂ ਆਪਣੇ ਐਗਰੀਕਲਚਰ ਜਾਂ ਸਾਡਾ ਪਾਣੀ ਡਿਪਲੀਟ ਹੋ ਰਿਹਾ, ਪੋਲਿਊਸ਼ਨ ਵੱਧ ਰਿਹਾ, ਸਾਡੀ ਪਾਣੀ ਬਾਹਰ ਜਾ ਰਹੀ, ਜਿਹੜੇ ਮਸਲੇ ਨਸ਼ਿਆਂ ਨਾਲ ਮੁੰਡੇ ਮਰ ਰਹੇ ਨੇ, ਉਸ ਮਸਲਿਆਂ 'ਤੇ ਉਹਨਾਂ ਕੋਲ ਕੋਈ ਜਵਾਬ ਨਹੀਂ। ਜਿਹੜੇ ਦੂਜੇ ਕੰਮ ਨੇ ਉਹਨਾਂ 'ਤੇ ਜ਼ੋਰ ਲੱਗਾ ਹੈ, ਸਿਰਫ ਸਿਆਸਤ ਨੂੰ, ਸੱਤਾ ਨੂੰ ਹਥਿਆਉਣ ਲਈ ਉਹਨਾਂ ਦਾ ਜ਼ੋਰ ਲੱਗਾ ਪਿਆ। ਬੇਕਵਾ ਆ ਗਈਆਂ ਤੇ ਲੋਕਾਂ ਦਾ ਲੁੱਟ ਸੁੱਟ ਕਰਕੇ ਤੇ ਦੁਬਾਰਾ ਇੱਥੇ ਪੈਸਾ ਲਾ ਕੇ ਦੁਬਾਰਾ ਇਹਨਾਂ ਤੋਂ ਸਿਆਸਤ ਖੋਲੀ ਜਾਏ, ਉਸ ਚੀਜ਼ਾਂ 'ਤੇ ਉਹਨਾਂ ਦਾ ਧਿਆਨ ਹੈ, ਨਾ ਕਿ ਲੋਕਾਂ ਦੇ ਆਮ ਜ਼ਿੰਦਗੀ ਦੇ ਜਿਹੜੇ ਲੋਕਾਂ ਨੇ ਉਹਨਾਂ ਨੇ ਚੁਣ ਕੇ ਘੱਲਿਆ ਸੀ ਵੀ ਸਾਡੇ ਲਈ ਫੈਸਲੇ ਲਓ ਉਹਨਾਂ ਦੇ। ਸੱਤ ਦਾ ਕੀ ਜਿਹੜਾ ਕਿ ਮੈਨੀਫੈਸਟੋ ਆ ਸਟੂਡੈਂਟਾਂ ਦੇ ਲਈ, ਉਹ ਕੀ ਰਹਿਣ ਵਾਲਾ ਗਾ? ਸਾਡਾ ਸਭ ਤੋਂ ਪਹਿਲਾ ਏਜੰਡਾ ਤੇ ਜੀ ਇੱਥੇ 15-16 ਹਜ਼ਾਰ ਬੱਚਾ ਇੱਕ ਨੁਮਾਇੰਦੇ ਨੂੰ ਚੁਣ ਕੇ ਘੱਲਦਾ ਉੱਥੇ ਕਾਉਂਸਲ ਦੇ ਵਿੱਚ। ਉਹਦੇ ਵਿੱਚ ਤੁਸੀਂ ਇੱਕ ਗੱਲ ਹੈਰਾਨੀ ਹੋਵੇਗੀ ਵੀ ਕਈ ਸਾਲਾਂ ਤੋਂ ਪੋਲੀਟੀਕਲ ਧਿਰਾਂ ਸਟੇਟ ਸੈਂਟਰ ਗੌਰਮੈਂਟ 'ਚ ਗੌਰਮੈਂਟ ਆ ਰਹੀਆਂ ਨੇ, ਇੱਥੇ ਜਿਹੜਾ ਨੁਮਾਇੰਦਾ ਘੱਲਿਆ ਜਾਂਦਾ ਉਹਦੀ ਸੈਨੇਟ ਦੇ ਵਿੱਚ ਕੋਈ ਸਹੀ ਨਹੀਂ ਹੈ। ਉਹ ਬੰਦਾ ਉੱਤੇ ਸਿਰਫ ਇੱਕ ਜਾ ਕੇ ਚਿੱਟੇ ਹਾਥੀ ਵਾਂਗੂ ਬਹਿੰਦਾ ਹੈ ਜਾਂ ਚਿੱਟ ਜੀ ਦੇ ਥਰੂ ESW ਥਰੂ ਮਾੜਾ ਮੋਟਾ ਸੁਝਾਅ ਦੇ ਸਕਦਾ, ਉਹਨੂੰ ਕੋਈ ਵੋਟ ਦਾ ਅਧਿਕਾਰ ਨਹੀਂ। ਐਡਾ ਡੈਮੋਕ੍ਰੇਸੀ ਦੇ ਵਿੱਚ ਇਵੈਂਟ ਇੱਥੇ ਕਰਾਇਆ ਜਾਂਦਾ, ਚੋਣਾਂ ਕਰਵਾਈਆਂ ਜਾਂਦੀਆਂ ਨੇ। ਸਭ ਤੋਂ ਪਹਿਲਾਂ ਸਾਡਾ ਏਜੰਡਾ ਇਹ ਵੀ ਜਿਹੜਾ ਕਾਉਂਸਲ ਦੇ ਉਹਦੇ ਕੋਲ
ਵੋਟਿੰਗ ਅਧਿਕਾਰ ਹੋਣਾ ਚਾਹੀਦਾ ਹੈ ਤਾਂ ਕਿ ਸਾਡੀਆਂ ਇੱਥੇ ਫੀਸਾਂ ਵਧਣ, ਭਾਵੇਂ ਇੱਥੇ ਸਾਡੇ ਕੋਈ ਵੀ ਫੈਸਲੇ ਲਏ ਜਾਣ ਉਹਦੇ ਵਿੱਚ ਸਾਡੇ ਨੁਮਾਇੰਦਿਆਂ ਦਾ ਚੁਣਿਆ ਹੋਏ ਦਾ ਅਧਿਕਾਰ ਹੋਵੇ, ਗੱਲ ਰੱਖ ਸਕਣ, ਉਹ ਵੋਟ ਕਰ ਸਕਣ। ਪਹਿਲਾਂ ਇਹ ਵੇ ਉਸ ਦੇ ਨਾਲ ਇੱਥੇ ਲਾਇਬ੍ਰੇਰੀਆਂ ਦੀ ਕਪੈਸਿਟੀ ਬੜੀ ਘੱਟ ਹੈ, ਉਹਨੂੰ ਵਧਾਉਣ ਨੂੰ ਲੈ ਕੇ, ਖਾਣਿਆਂ ਦੀ ਕੁਆਲਿਟੀ ਬੜੀ ਡੀਗ੍ਰੇਡ ਹੋ ਗਈ ਹੈ ਉਹਨੂੰ ਲੈ ਕੇ, ਜਾਂ ਇੱਥੇ ਸਾਡੇ ਹੋਸਟਲਾਂ ਰਹਿਣ ਬਸੇਰੇ ਦੀ ਕਪੈਸਿਟੀ ਘੱਟ ਹੈ, ਬੱਚਿਆਂ ਨੂੰ ਹੋਸਟਲਾਂ ਦੀ ਸੀਟਾਂ ਘੱਟ ਨੇ। ਸਰਕਾਰਾਂ ਦਾ ਫਰਜ਼ ਸੀ ਜਾਂ ਇੱਥੇ ਸਟੂਡੈਂਟ ਕਾਉਂਸਲਾਂ ਦੇ ਵਿੱਚ ਜਿਹੜੇ ਨੁਮਾਇੰਦਿਆਂ ਦੀਆਂ ਜੋ ਧਿਰਾਂ ਦੀਆਂ ਪਾਰਟੀਆਂ ਰਹੀਆਂ ਨੇ ਉਹਨਾਂ ਦਾ ਫਰਜ਼ ਸੀ ਉੱਤੋਂ ਹੋਸਟਲ ਲੈ ਕੇ ਆਣੇ ਤਾਂ ਕਿ ਸਾਡੇ ਪੰਜਾਬ ਦੇ ਬੱਚੇ ਆ ਕੇ, ਇਹ ਖਿੱਤੇ ਦੇ ਬੱਚੇ ਆ ਕੇ ਜਿਹੜਾ ਮਨਿਊਟ ਬੜਾ ਪੜ੍ਹਿਆ ਲਿਖਿਆ ਸੈਕਸ਼ਨ ਆਉਂਦਾ ਹੈ ਇੱਥੇ ਪੜ੍ਹ ਸਕੇ, ਰੋਸ਼ਨ ਹੋ ਕੇ ਪਿੰਡਾਂ ਨੂੰ ਜਾ ਸਕੇ, ਕਿਉਂਕਿ ਅਕੋਮੋਡੇਸ਼ਨ ਇਸ ਸ਼ਹਿਰ 'ਚ ਬੜੀ ਮਹਿੰਗੀ ਹੈ। ਸੋ ਕਾਫੀ ਸਾਰੇ ਇਸ ਦੇ ਨਾਲ ਹੋਰ ਲੈਂਦੇ ਏਜੰਟਿਆਂ ਨੂੰ ਲੈ ਕੇ ਅਸੀਂ ਕੰਮ ਕਰ ਰਹੇ ਹਾਂ ਅਤੇ ਐਤਕੀ ਡਿਲੀਵਰ ਕਰ ਦਿਖਾਵਾਂਗੇ, ਪਹਿਲੋਂ ਵੀ ਕਰਕੇ ਦਿਖਾਵਾਂਗੇ। ਅੱਜ ਤੱਕ ਬਿਨਾਂ ਸਿਆਸਤ ਦੇ ਵਿੱਚ ਆਏ, ਬਿਨਾਂ ਪਾਵਰ ਦੇ ਵਿੱਚ ਆਏ, ਇੱਥੇ ਅਸੀਂ ਸਟੇਟ ਗਵਰਨਮੈਂਟ ਨੂੰ ਵੀ ਰਾ ਕੇ ਦਿਖਾਇਆ ਹੈ, ਇੱਥੇ ਸੈਂਟਰ ਗਵਰਨਮੈਂਟ ਨੂੰ ਵੀ ਰਾ ਕੇ ਦਿਖਾਇਆ। ਸੈਂਟਰਲਾਈਜੇਸ਼ਨ ਦਾ ਮਸਲਾ ਸੀ, ਅਸੀਂ ਪੰਜਾਬ ਵਿਧਾਨ ਸਭਾ ਦੇ ਰੈਜ਼ੋਲੂਸ਼ਨ ਮੂਵ ਕਰਾਇਆ, ਉੱਥੇ ਲੈ ਕੇ ਮੰਗ ਪੱਤਰ ਦਿੱਤਾ ਸੀ ਅਤੇ ਉਸ ਨੂੰ ਪਾਸ ਕਰਵਾ ਕੇ ਸੈਂਟਰਲਾਈਜੇਸ਼ਨ ਦਾ ਮਸਲਾ ਰਖਾਇਆ। ਅਸੀਂ ਪੰਜਾਬ ਦੇ ਵਿੱਚ ਮੱਤੇਵਾੜਾ ਮੂਵਮੈਂਟ ਲੜ ਕੇ ਦਿਖਾਈ ਵੀ ਸਾਡੀ ਸਮਾਜ ਪ੍ਰਤੀ ਸਟੂਡੈਂਟਸ ਦੀ ਕੀ ਜਾਗਰੂਕਤਾ ਹੈ, ਕੀ ਧਰਮ ਬਣਦਾ ਹੈ, ਕੀ ਅਸੀਂ ਡਿਲੀਵਰ ਕਰਨਾ ਚਾਹੁੰਦੇ ਹਾਂ ਸੋਸਾਇਟੀ ਨੂੰ ਲੈ ਕੇ। ਅਸੀਂ ਉਹ ਮੂਵਮੈਂਟ ਬਿਲਡ ਅਪ ਕੀਤੀ ਅਤੇ ਤੁਹਾਨੂੰ ਪਤਾ ਹੈ ਵੀ ਮੱਤੇਵਾੜਾ ਜਿਹੜਾ ਪ੍ਰੋਜੈਕਟ ਸੀ ਉਹਨੂੰ ਗਵਰਨਮੈਂਟ ਨੇ ਪਿੱਛੇ ਵਿਡਰਾਅ ਵੀ ਕਰ ਲਿਆ। ਸੋ ਬੜੀਆਂ ਚੀਜ਼ਾਂ ਨੂੰ ਲੈ ਕੇ ਅਸੀਂ ਐਤਕੀ ਕੰਟੈਸਟ ਕਰ ਰਹੇ ਹਾਂ, ਡਿਲੀਵਰ ਵੀ ਕਰ ਰਹੇ ਹਾਂ। ਨਿਰਾ ਇਹ ਨਹੀਂ ਵੀ ਸਿਆਸਤ, ਅਸੀਂ ਬਦਲਾਅ ਵੀ ਲੈ ਕੇ ਆ ਰਹੇ ਹਾਂ। ਤੁਸੀਂ ਬਦਲਾਅ ਦੀ ਗੱਲ ਕਰੀ ਤਾਂ ਭਗਵੰਤ ਮਾਨ ਵਰਗੇ ਵੀ ਲੈ ਕੇ ਆਏ ਸੀ ਪੰਜਾਬ ਦੇ ਵਿੱਚ। ਜੇ ਪੰਜਾਬ ਦੀ ਸਿਆਸਤ ਚੱਲਦੀ ਹੈ ਤਾਂ ਇਸ ਯੂਨੀਵਰਸਿਟੀ ਨੂੰ ਚੱਲਦੀ ਆ, ਪਰ ਭਗਵੰਤ ਮਾਨ ਵਰਗੇ ਵੀ ਵਾਦੀ ਗੱਲ ਕਰਦੇ ਸੀ, ਉਹ ਵੀ ਲੈ ਕੇ ਆਏ ਨੇ ਪੰਜਾਬ 'ਚ। ਉਹ ਤਾਂ ਦੇਖੋ ਜੀ, ਲੋਕਾਂ ਕੋਲ ਹੋਰ ਕੋਈ ਰਾਹ ਨਹੀਂ ਰਿਹਾ ਸੀ। ਅਕਾਲੀਆਂ ਨੇ ਜਾਂ ਕਾਂਗਰਸੀਆਂ ਨੇ ਇੱਥੇ ਹਾਲ ਹੀ ਐਸਾ ਕਰਤਾ, ਲੋਕੀ ਇੰਨੇ ਅੱਕਿਆਂ ਨੂੰ ਕੋਈ ਹੋਰ ਉਹਨਾਂ ਨੂੰ ਮੌਕਾ ਦਿੱਤਾ ਵੀ ਸ਼ਾਇਦ ਇਹਨਾਂ ਨੂੰ ਚੁਣ ਕੇ ਦੇਖ ਲਈਏ, ਪਰ ਉਹਨਾਂ ਨੇ ਲੋਕਾਂ ਦੇ ਆਮ ਆਦਮੀ ਦੇ ਨਾਂ 'ਤੇ ਉਹਨਾਂ ਨੇ ਬੜਾ ਧੱਬਾ ਲਾਇਆ ਕਿ ਉਹਨਾਂ ਨੇ ਅੱਜ ਤੱਕ ਡਿਲੀਵਰ ਕਰਕੇ ਨਹੀਂ ਦਿਖਾ ਰਹੇ। ਭਗਵੰਤ ਮਾਨ ਸਾਹਿਬ 'ਤੇ ਬੜੇ ਐਲੀਗੇਸ਼ਨ ਲੱਗਦੇ ਆ ਰਹੇ ਨੇ ਵੀ ਉਹ ਸ਼ਰਾਬ ਨਾਲ ਡੱਕੇ ਰਹਿੰਦੇ ਨੇ, ਉਹਨਾਂ ਦੀ ਬੜੀਆਂ ਵੀਡੀਓ ਵਾਇਰਲ ਹੋਈ ਵੀ ਉਹਦੇ ਵਾਲੀ ਚੰਗੀਆਂ ਗੱਲਾਂ ਨਹੀਂ ਹੁੰਦੀਆਂ। ਕੋਈ ਪਾਲਿਸੀ ਐਵੇਂ ਦੀ ਨਹੀਂ ਲੈ ਕੇ ਬੜੀਆਂ ਉਹਨਾਂ ਗੱਲਾਂ ਕੀਤੀਆਂ ਵੀ ਅਸੀਂ ਇਹ ਕਰ ਰਹੇ ਹਾਂ, ਉਹ ਕਰ ਰਹੇ ਹਾਂ। ਉਹ ਜਿਹੜੀਆਂ ਪੁਰਾਣੀਆਂ ਸਰਕਾਰਾਂ ਦੀਆਂ ਨੀਤੀਆਂ ਸਨ ਉਹਨਾਂ ਨੂੰ ਲੈ ਕੇ ਆ ਰਹੇ ਨੇ। ਇਸ ਤੋਂ ਇਲਾਵਾ ਜਿਹੜਾ ਅੱਜ ਚੇਂਜ ਚਾਹੀਦਾ ਸੀ ਉਹ ਨਹੀਂ ਕੀਤਾ। ਅਸੀਂ ਦੇਖੋ ਜੀ, ਇੱਥੇ ਚੇਂਜ ਦੀ ਗੱਲ ਕਰਦੇ ਹਾਂ, ਅਸੀਂ ਚੇਂਜ ਪਹਿਲੋਂ ਲੈ ਕੇ ਆਏ, ਅਸੀਂ ਉਹ ਸ਼ੁਰੂ ਕਰਕੇ ਦਿਖਾ ਕੇ ਵਿਖਾਇਆ। ਇਹ ਨਹੀਂ ਵੀ ਅਸੀਂ ਨਿਰੀਆਂ ਗੱਲਾਂ ਹੀ ਮਾਰਦੇ ਹੁੰਦਾ। ਜੋ ਤੇ ਲੱਗਦਾ ਵੀ ਇੱਥੋਂ ਪੋਲੀਟਿਕਸ ਚੱਲੂਗੀ, ਇੱਥੋਂ ਜੋ ਸਿਆਸਤ ਦੇ ਵਿੱਚ ਜਾਊਗਾ ਤਾਂ ਉਹ ਵਿਧਾਨ ਸਭਾ ਦੀਆਂ ਪੌੜੀਆਂ ਵੀ ਚੜੂਗਾ ਕਿਸੇ ਦਿਨ। ਦੇਖੋ ਜੀ, ਉਹ ਤਾਂ ਸਮਾਂ ਤੈਅ ਕਰਦਾ। ਅਸੀਂ ਹਾਲੇ ਸਿੱਖ ਰਹੇ ਹਾਂ, ਪਲੇਟਫਾਰਮ ਸਿੱਖਣ ਲਈ ਹੁੰਦੇ ਆ। ਸਾਡਾ ਫਸਟ ਏਜੰਡਾ ਸੀ ਇੱਥੋਂ ਸਿੱਖ ਕੇ ਕਲੈਕਟਿਵ ਲੀਡਰਸ਼ਿਪ ਅੱਗੇ ਕਰ ਸਕੀਏ। ਸਿੱਖ ਰਹੇ ਹਾਂ, ਦਿਨ ਪਰ ਦਿਨ ਅੱਗੇ ਚੱਲ ਰਹੇ ਹਾਂ। ਆਵੇ ਵੀ ਲੀਡਰਸ਼ਿਪ ਸਕਿੱਲ ਸਿੱਖਾਂਗੇ, ਕਿਤੇ ਜਿੱਥੇ ਵੀ ਜਾਵਾਂਗੇ ਬਿਹਤਰ ਡਿਲੀਵਰ ਕਰਾਂਗੇ, ਇੱਕ ਸਮਾਜ ਨੂੰ ਨਵੀਂ ਦਿਸ਼ਾ ਦੇਵਾਂਗੇ, ਕੁਝ ਕਰਕੇ ਦਿਖਾਵਾਂਗੇ। ਉਹ ਮਹਾਰਾਜ ਦੇ ਹੱਥੇ ਜਿੱਧਰ ਵੀ ਲੈ ਕੇ ਜਾਏਗਾ ਉਹ ਸਮਾਂ ਤੈਅ ਕਰਦਾ ਹੈ। ਇਹ ਬੰਦੇ ਦੇ ਸੋਚਿਆ ਜਾਂ ਤੈਅ ਕੀਤਾ ਕੁਝ ਨਹੀਂ ਹੁੰਦਾ ਜੀ। ਜੋ ਕਿ ਫਿਰ ਕੀ ਲੱਗਦਾ, ਜੇ ਤੁਸੀਂ ਇੱਥੋਂ ਜਿੱਤਦੇ ਜਾਂਦੇ ਹੋ, ਜਿਹੜੇ ਪੰਜਾਬ ਦੇ ਮਸਲੇ ਨੇ ਉਹਨਾਂ ਦੇ ਉੱਪਰ ਵੀ ਗੌਰ ਕਰੋਗੇ ਜਾਂ ਫਿਰ ਇਕੱਲਾ ਯੂਨਿਟ ਸੀਮਤ ਰਹਿ ਜਾਓਗੇ? ਜੀ, ਅਸੀਂ ਪਹਿਲੋਂ ਤੇ ਇੱਥੋਂ ਦੇ ਜਿਹੜੇ ਸਾਡੇ ਏਜੰਡਾਜ਼ ਨੇ, ਜਿਹੜੇ ਮਸਲਿਆਂ ਨੂੰ ਅਸੀਂ ਲੈ ਕੇ ਇੱਥੇ ਚੋਣਾਂ ਲੜਾਂਗੇ, ਪਹਿਲਾਂ ਤੇ ਉਹਨੂੰ ਡਿਲੀਵਰ ਕਰਕੇ ਦਿਖਾਵਾਂਗੇ, ਬੱਚਿਆਂ ਨੂੰ ਕਰਕੇ ਵਿਖਾਵਾਂਗੇ ਵੀ ਜਿਹੜੇ ਵਾਅਦੇ ਕੀਤੇ ਆ ਉਹ ਡਿਲੀਵਰ ਕਰਕੇ ਦਿਖਾਵਾਂਗੇ ਤਾਂ ਕਿ ਸਾਡੇ ਬੱਚੇ ਆ ਕੇ ਇੱਥੇ ਬਿਹਤਰ ਐਜੂਕੇਸ਼ਨ ਲੈ ਸਕਣ। ਜਿਹੜਾ ਬਾਹਰ ਜਾਣ ਦਾ ਰੁਖਸਤ ਉਹਨੂੰ ਘਟਾਇਆ ਜਾ ਸਕੇ ਜਿੰਨਾ ਘੱਟ ਤੋਂ ਘੱਟ। ਇਸ ਦੇ ਨਾਲ ਜਿਹੜੀ ਸਮਾਜ ਪੱਖੀ ਸਾਡੀਆਂ ਜ਼ਿੰਮੇਵਾਰੀਆਂ ਬਣਦੀਆਂ ਨੇ ਉਧਰ ਨੂੰ ਵੀ ਹੌਲੀ ਹੌਲੀ ਰੁਖਸਤ ਕਰਾਂਗੇ, ਕਿਉਂਕਿ ਸਾਰੀ ਉਮਰ ਅਸੀਂ ਯੂਨੀਵਰਸਿਟੀਆਂ ਦੇ ਵਿੱਚ ਨਹੀਂ ਬੈਠੇ ਰਹਿਣਾ, ਅਸੀਂ ਇੱਥੋਂ ਪਾਸ ਆਊਟ ਹੋ ਕੇ ਅੱਗੇ ਵੀ ਜਾਣਾ। ਸੋ ਪਿਛਲੀ ਲੀਡਰਸ਼ਿਪ ਨੂੰ ਵੀ ਅੱਗੇ, ਨਵੀਂ ਲੀਡਰਸ਼ਿਪ ਨੂੰ ਵੀ ਤਿਆਰ ਕਰਦੇ ਰਹਿਣਾ ਅਤੇ ਅੱਗੇ ਨਵੀਂ ਡਿਲੀਵਰ ਸੁਸਾਇਟੀ ਲਈ ਵੀ ਅਸੀਂ ਕੁਝ ਨਾ ਕੁਝ ਬਿਹਤਰ ਕਰਕੇ, ਜਿਹੜਾ ਸਾਡੇ ਹੱਥਾਂ ਦੇ ਵਿੱਚ ਹੋਇਆ, ਜਿੰਨਾ ਅਸੀਂ ਬਿਹਤਰ ਕਰ ਸਕੇ ਉਹ ਵੀ ਕਰਕੇ ਦਿਖਾਵਾਂਗੇ ਸਮਾਜ ਦੇ ਵਿੱਚ। ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ 7 ਜਥੇਬੰਦੀ ਤੋਂ ਯੋਧਾ ਮੌਜੂਦ ਸਨ, ਯੋਧਾ ਸਿੰਘ, ਤਾਂ ਅਸੀਂ ਨਾਲ ਮੁਲਾਕਾਤ ਕਰੀ ਆ। ਤਾਂ ਅਸੀਂ ਬਿਲਕੁਲ ਜਿਹੜੀਆਂ ਚੋਣਾਂ ਨੇ ਨਜ਼ਦੀਕ ਨੇ, ਕੱਲ੍ਹ ਨੂੰ ਜਿਹੜੀਆਂ ਚੋਣਾਂ ਨੇ ਉਹ ਹੋ ਜਾਣੀਆਂ ਨੇ, ਇਲੈਕਸ਼ਨ ਨੇ ਜਿਹੜੇ ਹੋ ਜਾਣੇ ਨੇ, ਤਾਂ ਨਾਲ ਹੀ ਰਿਜ਼ਲਟ ਆ ਜਾਣਾ। ਤਾਂ ਅਸੀਂ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ 7 ਦੀ ਜਥੇਬੰਦੀ ਦਾ ਸਟੈਂਡ ਕਾਇਮ ਰਹਿੰਦਾ ਜਾਂ ਫਿਰ ਥਿਰਕਦੇ ਨੇ। ਜੇਕਰ ਇਹ ਚੋਣਾਂ ਦੇ ਵਿੱਚ ਰਹਿੰਦੇ ਨੇ ਤਾਂ ਜਿਹੜੇ ਵਾਅਦੇ ਕਰੇ ਨੇ ਉਹ ਵਾਕਈ ਪੂਰੇ ਹੁੰਦੇ ਨੇ ਜਾਂ ਫਿਰ ਪਹਿਲਾਂ ਦੀਆਂ ਪਾਰਟੀਆਂ ਵਾਂਗ ਲਮਕਦੇ ਰਹਿੰਦੇ ਨੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਸੁੱਖੀ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਪੰਜਾਬ ਦੀ ਪੋਲੀਟਿਕਸ ਦੇ ਨਾਲ ਸਟੂਡੈਂਟ ਪੋਲੀਟਿਕਸ ਨੂੰ ਵੀ ਕਵਰ ਕਰਨ ਪਹੁੰਚੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਮੇਰੇ ਨਾਲ ਬਾਈ ਜੋਧ ਸਿੰਘ ਮੌਜੂਦ ਨੇ। ਅਸੀਂ ਗੱਲਬਾਤ ਕਰਾਂਗੇ ਜਿਹੜੇ ਕਿ ਬਾਈ ਯੋਧਾ 7 ਦੇ ਸਟੂਡੈਂਟ ਨੇ
ਸਾਥ ਨਾਲ ਜਿਹੜਾ ਕਿ ਇਹਨਾਂ ਦੀ ਸਾਂਝ ਆ, ਜਿਹੜੀ ਇੱਥੋਂ ਦੀ ਜਥੇਬੰਦੀ ਆ। ਤਾਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਖੜੇ ਆ, ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟ ਨੇ, ਤਾਂ ਅਸੀਂ ਗੱਲਬਾਤ ਕਰਦੇ ਹਾਂ। ਬਾਈ ਪਹਿਲਾਂ ਬਹੁਤ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਟੂਡੈਂਟ ਪੋਲੀਟਿਕਸ ਦੇ ਵਿੱਚ ਆਉਣ ਦਾ ਜਿਹੜਾ ਮਨ ਸੀ ਉਹ ਕਿਵੇਂ ਹੋਇਆ? ਪਹਿਲਾਂ ਤਾਂ ਸਵਾਲ ਹੀ ਇਹ, ਆਪਾਂ ਇੱਥੇ ਸ਼ੁਰੂ ਕਰਦੇ ਹਾਂ। ਵੇਖੋ ਜੀ, ਪਹਿਲੋਂ ਜਦੋਂ ਘਰੋਂ ਆਏ ਆ, ਕਾਫੀ ਸਾਲ ਹੋ ਗਏ ਆ ਰਹਿੰਦੇ ਪੜ੍ਹਦੇ, ਕਿਉਂਕਿ ਮੇਰੀ ਸਕੂਲਿੰਗ +1 ਤੋਂ ਚੰਡੀਗੜ੍ਹ ਦੀ ਆ। ਪਹਿਲੋਂ ਕੋਈ ਆਉਣ ਦਾ ਇਰਾਦਾ ਨਹੀਂ ਸੀ, ਪਰ ਜਦੋਂ ਅਸੀਂ ਵਿਚਰਦੇ ਆ, ਚੀਜ਼ਾਂ ਨੂੰ ਵੇਖਦੇ ਆ ਵੀ ਅੱਜ ਸਾਡਾ ਇੰਡੀਅਨ ਪੋਲੀਟਿਕਸ ਦਾ ਕਹਿ ਲਈਏ, ਪੰਜਾਬ ਹਰਿਆਣੇ ਦੀ ਪੋਲੀਟਿਕਸ ਦਾ ਕਹਿ ਲਈਏ, ਗ੍ਰਾਫ ਦਿਨ ਪਰ ਦਿਨ ਥੱਲੇ ਜਾ ਰਿਹਾ ਹੈ। ਇੱਕ ਲੀਡਰਸ਼ਿਪ ਕ੍ਰਾਈਸਿਸ ਹੈ ਚਾਰੇ ਪਾਸੇ, ਜੋ ਸਮਾਜ ਦੇ ਵਿੱਚ ਵੇਖੀਦਾ ਜਾਂ ਯੂਨੀਵਰਸਿਟੀਆਂ ਦੇ ਅੰਦਰ ਦੇਖੀਦਾ ਵੀ ਯਾਰ ਹੋ ਕੀ ਰਿਹਾ, ਆਹ ਵੀ ਗਲਤ ਹੋਈ ਜਾਂਦਾ, ਆਹ ਵੀ ਗਲਤ ਹੋਈ ਜਾਂਦਾ। ਫਿਰ ਸੋਚਿਆ ਯਾਰ ਸਹੀ ਕਿਵੇਂ ਕਰੀਏ, ਕਿਉਂਕਿ ਆਪਾਂ ਲੱਖ ਕਹਿ ਲਈਏ ਵੀ ਅਸੀਂ ਪੋਲੀਟਿਕਸ ਨਾਲ ਐਸੋਸੀਏਟਿਡ, ਇਹ ਗੱਲ ਗਲਤ ਆ। ਅਸੀਂ ਹਰ ਬੰਦਾ ਪੋਲੀਟਿਕਸ ਦੇ ਨਾਲ ਇਫੈਕਟ ਪੈਂਦਾ ਉਹਦੇ 'ਤੇ, ਜ਼ਿੰਦਗੀ 'ਤੇ ਡਾਇਰੈਕਟ ਪੈਂਦਾ ਹੋਵੇ, ਇਨਡਾਇਰੈਕਟ ਤਰੀਕੇ ਨਾਲ ਪੈਂਦਾ ਹੋਵੇ। ਉਹ ਚੀਜ਼ਾਂ ਨੂੰ ਲੈ ਕੇ ਇੱਥੇ ਜਦੋਂ ਵਿਚਰ ਰਹੇ ਸਾਂ, ਇੱਥੇ ਸਟੂਡੈਂਟ ਆਰਗੇਨਾਈਜੇਸ਼ਨ, ਇੱਥੇ ਪਲੇਟਫਾਰਮ ਇੱਕ ਜਿੱਥੇ ਆਪਾਂ ਗੱਲ ਰੱਖ ਸਕਦੇ ਹਾਂ, ਇੱਥੇ ਵੈਲਫੇਅਰ ਵੀ ਕਰ ਸਕਦੇ ਹਾਂ, ਉਹ ਸਕਿੱਲ ਸਿੱਖ ਸਕਦੇ ਅਤੇ ਉਹਨੂੰ ਲੈ ਕੇ ਅੱਗੇ ਚੱਲ ਸਕਦੇ ਹਾਂ। ਹੌਲੀ ਹੌਲੀ ਜੁੜਦੇ ਸਾਥ ਵਾਲਿਆਂ ਨਾਲ, ਭਾਈਆਂ ਨਾਲ, ਸਾਰਿਆਂ ਨਾਲ ਪ੍ਰੇਮ ਪਿਆਰ ਪਿਆ, ਉਹਨਾਂ ਨਾਲ ਵਿਚਰਦੇ ਰਹੇ, ਉਹਨਾਂ ਦੀ ਸੋਚ ਨੂੰ ਵੇਖਿਆ, ਉਹਨਾਂ ਦੇ ਕੰਮ ਕਰਨ ਦੇ ਜਜ਼ਬੇ ਨੂੰ, ਤਰੀਕੇ ਨੂੰ ਦੇਖਿਆ, ਅਤੇ ਉਸ ਤੋਂ ਬਾਅਦ ਹੌਲੀ ਹੌਲੀ ਇਹਦੇ ਨਾਲ ਅਟੈਚ ਹੋ ਕੇ ਅਤੇ ਹੌਲੀ ਹੌਲੀ ਕੰਮ ਸਾਂਭਦੇ ਹੋਏ ਐਤਕੀ ਫਸਟ ਟਾਈਮ ਇਲੈਕਸ਼ਨ ਲੜਨ ਦੇ ਕਗਾਰ 'ਤੇ ਐਤਕੀ ਖੜ੍ਹ ਰਹੇ ਹਾਂ। ਜੋ ਜੇ ਅਸੀਂ ਗੱਲ ਕਰਦੇ ਹਾਂ, ਜਿਵੇਂ ਹੁਣ ਪੋਲੀਟਿਕਸ ਆ, ਸਟੂਡੈਂਟ ਪੋਲੀਟਿਕਸ ਦੀ ਗੱਲ ਕਰਦੇ ਹਾਂ ਅਸੀਂ, ਤਾਂ ਇਸ ਦੇ ਵਿੱਚ ਤੁਹਾਡੇ ਉੱਪਰ ਵੀ ਕਾਫੀ ਜਿਹੜਾ ਕਿ ਫੇਸ ਕਰਨਾ ਪਿਆ ਉਸ ਵਕਤ, ਜਦੋਂ ਤੁਹਾਡੇ ਘਰ ਤੱਕ ਨੋਟਸ ਭੇਜ ਦਿੱਤੇ ਗਏ ਯੂਨੀਵਰਸਿਟੀ ਦੇ BC ਵੱਲੋਂ, ਅਤੇ ਫਿਰ ਉਹ ਚੀਜ਼ਾਂ ਨਾਲ ਕਿਵੇਂ ਨਿਬੜੇ? ਜਾਂ ਉਦੋਂ ਦੇ ਜਿਹੜਾ ਐਂ ਸੀਗਾ ਵੀ ਯਾਰ ਇੱਕ ਟਾਈਮ ਦੇ ਲਈ ਇਹ ਹੋ ਗਿਆ ਸੀਗਾ ਵੀ ਰੈਸਟੀਗੇਟ ਤਾਂ ਹੋਣਾ ਪਊ ਯੂਨੀਵਰਸਿਟੀ ਦੇ ਵਿੱਚੋਂ, ਜਦੋਂ ਐਡੇ ਐਡੇ ਨੋਟਸ ਘਰਾਂ ਦੇ ਵਿੱਚ ਚਲੇ ਜਾਣ ਤਾਂ ਫਿਰ ਘਰ ਦੇ ਵੀ ਦਬਾਅ ਪਾਉਣਾ ਸ਼ੁਰੂ ਕਰ ਦਿੰਦੇ ਆ। ਦੇਖੋ ਜੀ, ਸਿੱਖਾਂ ਕੋਲ ਬੜਾ ਵਧੀਆ ਸਿਧਾਂਤ ਹੈ ਵੀ ਸਿੱਖ ਸਰਬੱਤ ਦੇ ਭਲੇ ਦੀ ਗੱਲ ਕਰਦੇ ਆ, ਜੋ ਡਰਦੇ ਨਹੀਂ ਕਿਸੇ ਦੇ ਡਰਾਇਆ। ਇਹ ਖਿੱਤੇ ਦੀ ਕਹਿ ਲਓ ਵੀ ਮਹਾਰਾਜ ਦੀ ਏਡੀ ਬਖਸ਼ੀ। ਇੱਥੇ ਜਦੋਂ ਸਾਡਾ ਤੁਸੀਂ ਗੱਲ ਕਰ ਰਹੇ ਹੋ ਫੀ ਹਾਈਕ ਹੋਇਆ ਸੀ, ਮੈਸ ਖਾਣਿਆਂ ਦਾ ਇੱਥੇ ਰੇਟ ਵਧਣ, ਉਹਨੂੰ ਲੈ ਕੇ ਅਸੀਂ ਇੱਥੇ ਪ੍ਰੋਟੈਸਟ ਕੀਤਾ ਸੀ, ਕਿਉਂਕਿ ਉਹ ਸਿੱਧਾ ਹੀ ਹਾਈਕ ਨਾ ਕਰਤਾ ਸੀ। ਬੱਚੇ ਨਵੇਂ ਆਏ ਸਨ, ਇੱਕੋ ਦਮ ਰੇਟ ਵਧਾਤੇ, ਜਿਹੜਾ ਕਿ ਸਾਰਿਆਂ ਬੱਚਿਆਂ ਦੀ ਜੇਬਾਂ ਤੇ ਡਾਕਾ ਸੀ। ਉਹਨੂੰ ਲੈ ਕੇ ਅਸੀਂ ਇੱਥੇ ਪ੍ਰੋਟੈਸਟ ਸ਼ੁਰੂ ਕੀਤਾ। 30 ਦਿਨ ਉਹ ਪ੍ਰੋਟੈਸਟ ਲੜਿਆ, ਜਿੱਤਿਆ ਵੀ। ਉਹਦੇ ਦੌਰਾਨ ਥੋਟੀਆਂ ਸਾਨੂੰ ਦਬਾਉਣਾ ਚਾਹੁੰਦੀਆਂ ਸਨ, ਉਹ ਦਬਾਉਣ ਲਈ ਉਹਨਾਂ ਨੇ ਸਾਡੇ ਘਰਾਂ ਤੱਕ ਉਹ ਨੋਟਿਸ ਘੱਲੇ, ਪਰ ਅਸੀਂ ਐਵੇਂ ਨਹੀਂ ਡਰਦੇ, ਕਿਉਂਕਿ ਇਹ ਸਾਡੇ ਹੱਕ ਸਨ, ਸਾਡਾ ਅਧਿਕਾਰ ਹੈ। ਮੈਂ ਕਾਨੂੰਨ ਵਿਭਾਗ ਦਾ ਵਿਦਿਆਰਥੀ ਹਾਂ, ਸਾਨੂੰ ਪਤਾ ਕੀ ਗਲਤ ਅਤੇ ਕੀ ਨਹੀਂ, ਕਿਉਂਕਿ ਜਿਹੜੇ ਸਾਡੇ ਹੱਕ ਨੇ ਉਹ ਅਸੀਂ ਲੈਣਾ ਜਾਣਦੇ ਹਾਂ। ਵੀ ਕੋਈ ਕਿਸੇ ਨੂੰ ਹੱਕ ਨਹੀਂ ਦਿੰਦਾ, ਜੋ ਲੈਂਦਾ ਸਿੱਧਾ ਆਪਣੇ ਡਟ ਕੇ ਮਹਾਰਾਜ ਦੀਆਂ ਵਿਅਕਤੀਆਂ ਨੇ ਉਹਦੇ ਵਿੱਚ, ਅਤੇ ਆ ਵੀ ਅਸੀਂ ਆਪਣੇ ਹੱਕ ਲੈਣੇ ਜਾਣਦੇ ਹਾਂ, ਅਤੇ ਉਹ ਹੱਕ ਲੈ ਕੇ ਹਟਾਂਗੇ, ਲਏ ਅਸੀਂ, ਭਾਵੇਂ ਉਹ ਜੋ ਮਰਜ਼ੀ ਕਰਦੇ ਰਹਿਣਾ। ਅਸੀਂ ਫਿਰ ਪ੍ਰੈਸ਼ਰਾਈਜ਼ ਕਰਕੇ ਉਹ ਚੀਜ਼ ਨੂੰ, ਮਸਲੇ ਨੂੰ ਕਰਵਾਇਆ ਜੀ। ਜੇ ਅਸੀਂ ਗੱਲ ਕਰੀਏ ਪੰਜਾਬ ਦੀ ਪੋਲੀਟਿਕਸ ਦੇ ਵਿੱਚ ਬੜਾ ਜਿਹੜਾ ਕਿ ਨਿਘਾਰ ਆਉਣਾ ਸ਼ੁਰੂ ਹੋਇਆ। ਪੰਜਾਬ ਦੀ ਪੋਲੀਟਿਕਸ ਦੇ ਵਿੱਚੋਂ ਪਾਰਟੀਆਂ ਸਟੂਡੈਂਟ ਪੋਲੀਟਿਕਸ ਦੇ ਵਿੱਚ ਵੜਨੀਆਂ ਸ਼ੁਰੂ ਹੋ ਗਈਆਂ। ਕੀ ਲੱਗਦਾ ਹੈਗਾ ਜੀ, ਰਾਜਨੀਤਿਕ ਜਾਂ ਸਿਆਸਤ ਆ ਜਿਹੜੀ ਉਹ ਸਟੂਡੈਂਟਾਂ ਦੇ ਵਿੱਚ ਵੜਨੀ ਜਾਇਜ਼ ਆ ਜਾਂ ਨਜਾਇਜ਼ ਆ? ਦੇਖੋ ਜੀ, ਜੇ ਤੁਹਾਡਾ ਢਾਂਚਾ ਜਾਂ ਕੋਈ ਵਿਜ਼ਨ ਕੋਈ ਐਡੀ ਸ਼ਾਨਦਾਰ ਹੈ, ਜੇ ਤੁਹਾਡੀ ਗਵਰਨਮੈਂਟ ਦੇ ਵਿੱਚ ਉਹ ਬੰਦਿਆਂ ਦੀ ਜੇ ਤੁਸੀਂ ਕੋਈ ਡਿਲੀਵਰ ਕਰ ਸਕਦੇ ਹੋ, ਤੇ ਫਿਰ ਤਾਂ ਸ਼ਾਇਦ ਕਿਤੇ ਨਾ ਕਿਤੇ ਐਸੋਸੀਏਟਿਡ ਹੋਣਾ ਕੋਈ ਮਾੜੀ ਗੱਲ ਹੁੰਦੀ ਨਹੀਂ। ਪਰ ਆਵੇ ਵੀ ਇਹ ਸਟੂਡੈਂਟ ਰਾਜਨੀਤੀ, ਤੇ ਇਹਦੇ ਵਿੱਚ ਸਟੂਡੈਂਟਾਂ ਨੂੰ ਸਟੂਡੈਂਟ ਦੀ ਰਾਜਨੀਤੀ ਚਾਹੀਦੀ ਹੈ। ਉਹਦੇ ਵਿੱਚ MLA MPਆਂ ਜਾਂ CM ਦੀ ਇਨਵੋਲਵਮੈਂਟ ਨਹੀਂ ਹੋਣੀ ਚਾਹੀਦੀ, ਜੋ ਕਿ ਇੱਕ ਲੰਮੇ ਦਹਾਕੇ ਤੋਂ ਹੋ ਰਹੀ ਆ, ਕਿਉਂਕਿ ਉਹ ਕੰਮ ਤੇ ਕਰਦੇ ਨੇ। ਉਹਨਾਂ ਦੇ ਟੋਟਲ ਫੇਲੀਅਰ ਹੈ। ਅੱਜ ਤੱਕ ਅਕਾਲੀ ਦਲ ਦੀ ਸਰਕਾਰ ਰਹੀ, ਕਾਂਗਰਸ ਦੀ ਸਰਕਾਰ ਰਹੀ, ਜਾਂ ਬੜੀਆਂ ਸਰਕਾਰਾਂ ਰਹੀਆਂ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ, ਉਹਨਾਂ ਨੇ ਡਿਲੀਵਰ ਨਹੀਂ ਕੀਤਾ। ਉਹਦੇ ਬਾਬਤ ਅੱਜ ਸਾਡੀ ਇੰਡੀਅਨ ਸਟੇਟ ਦੇ ਵਿੱਚ, ਆ ਖਿੱਤੇ ਦੇ ਵਿੱਚ ਬੜਾ ਕ੍ਰਾਈਸਿਸ ਆ ਗਿਆ, ਜਿਹਦੀ ਵਜ੍ਹਾ ਨਾਲ ਯੂਥ ਬਾਹਰ ਮਾਈਗ੍ਰੇਟ ਹੋ ਰਿਹਾ, ਸਾਡੇ ਰਿਸੋਰਸਿਸ ਡਿਪਲੀਟ ਹੋ ਰਹੇ ਨੇ, ਜਵਾਨੀ ਸਾਡੀ ਭੱਜ ਰਹੀ ਹੈ, ਅਤੇ ਉਸ ਚੀਜ਼ਾਂ ਨੂੰ ਲੈ ਕੇ ਉਹ ਗਲਤ ਕਰਦੇ ਨੇ। ਤਾਂ ਕਰਕੇ ਇੱਥੇ ਬੱਚਿਆਂ ਨੂੰ ਗਲਤ ਐਜ਼ ਅ ਟੂਲ ਯੂਜ਼ ਕਰਦੇ ਆਏ ਨੇ। ਉਹ ਚੀਜ਼ ਗਲਤ ਨਹੀਂ ਹੋਣੀ ਚਾਹੀਦੀ। ਜੇ ਉਹ ਬੱਚੇ ਆ ਕੇ ਮਿਲਦੇ ਨੇ, ਸਾਰਾ ਸਾਲ ਮਿਲਦੇ ਨੇ, ਬੱਚਿਆਂ ਦੀ ਸੁਣਵਾਈ ਹੋਵੇ, ਜਾਂ ਉਹਨਾਂ ਨੂੰ ਡਿਲੀਵਰ ਕਰਨਾ, ਐਜੂਕੇਸ਼ਨ ਦਾ ਗ੍ਰਾਫ ਉੱਤੇ ਚੁੱਕਣ, ਮਾੜੀ ਗੱਲ ਨਹੀਂ ਆ ਸਿਆਸਤ ਦੇ ਵਿੱਚ। ਪਰ ਇਹ ਵੀ ਸਿਆਸਤ ਤੁਹਾਡੀ ਚੰਗੀ ਹੋਣੀ ਚਾਹੀਦੀ ਹੈ। ਇਹ ਨਹੀਂ ਹੋਣਾ ਚਾਹੀਦਾ ਵੀ ਆਮ ਆਦਮੀ ਪਾਰਟੀ ਵਾਂਗੂ ਤੁਸੀਂ ਦੇਖ ਲਓ, ਜਾਂ ਭਾਜਪਾ ਵਾਂਗੂ ਤੁਹਾਡੀ ਸਰਕਾਰਾਂ ਦੀ ਸਿੱਧੀ ਇਨਵੋਲਵਮੈਂਟ ਹੋਵੇ। ਤੁਹਾਡੇ MLA ਇੱਥੇ ਮੀਂਹ ਢੇਰ ਵਰਗੇ ਆ ਕੇ ਹਫ਼ਤਾ ਬੈਠੇ ਰਹਿਣ, ਲੋਕਾਂ ਦੇ ਉਹਨਾਂ ਦੇ ਘਰ ਦੇ ਬਾਹਰ ਧਰਨੇ ਲੱਗਦੇ ਹੋਣ, ਸਟੂਡੈਂਟ ਟੀਚਰ ਉਹਨਾਂ ਦੇ ਘਰ ਦੇ ਬਾਹਰ ਬੈਠਾ ਵੀ ਸਾਡੇ ਲਈ ਪਾਲਿਸੀਆਂ ਬਣਾਓ, ਉਹ ਤੋਂ ਉਹਨਾਂ ਤੋਂ ਨਹੀਂ ਜਾਂਦੀਆਂ। ਇੱਥੇ ਆ ਕੇ ਬੱਚਿਆਂ ਨੂੰ ਪ੍ਰੈਸ਼ਰਾਈਜ਼ ਕਰ ਰਹੇ ਆ, ਫੋਟੋਆਂ ਖਿਚਾ ਰਹੇ ਆ, ਖਰੀਦ ਰਹੇ ਆ ਲੀਡਰਾਂ ਨੂੰ। ਜਿਹੜੇ ਸਾਰੇ ਪਾਰਟੀਆਂ ਦੇ ਨਕਾਰੇ ਹੋਏ ਲੀਡਰ ਸਨ, ਉਹਨਾਂ ਨੂੰ ਆ ਕੇ ਉਹ ਖਰੀਦ ਰਹੇ ਨੇ, ਜੁਆਇਨਿੰਗਾਂ ਕਰਵਾ ਰਹੇ। ਪੈਸੇ ਦਾ, ਪੰਜਾਬ ਸਰਕਾਰ ਦੇ ਰਿਸੋਰਸਿਸ ਦਾ, ਗੱਡੀਆਂ ਦਾ ਦੁਰਉਪਯੋਗ ਕੀਤਾ ਜਾ ਰਿਹਾ ਹੈ। ਪਿੰਡਾਂ ਦੇ ਵਿੱਚੋਂ ਲਿਆ ਕੇ
ਉਹ ਬੰਦੇ ਜਿਹੜੇ ਕੋਈ ਪੜ੍ਹਦਾ ਨਹੀਂ ਹੈ ਉਹਨਾਂ ਲਈ ਕੈਂਪਸ ਦੇ ਵਿੱਚ ਕੁੜੀਆਂ ਦੇ ਹੋਸਟਲਾਂ ਦੇ ਵਿੱਚ ਖੜਾਇਆ ਜਾ ਰਿਹਾ ਮਾਹੌਲ ਬਣਾਉਣ ਨੂੰ ਕਿ ਯੂਥ ਵੀ ਸਾਡੇ ਨਾਲ ਹੈ। ਪਰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਯੂਥ ਉਹਨਾਂ ਦੀ ਚਾਲਾਂ ਨੂੰ ਸਮਝਦਾ ਹੈ, ਕੀ ਕਰ ਰਹੇ ਨੇ। ਅੱਜ ਉਹ ਆਮ ਆਦਮੀ ਜਿਹੜੀ ਬੋਕਰ ਦੀ ਸਰਕਾਰ ਹੈ ਲੋਕਾਂ ਨੂੰ ਕਹਿੰਦੇ ਆ ਵੀ ਅਸੀਂ ਆਮ ਆਦਮੀ ਆ, ਅਸੀਂ ਇਮਾਨਦਾਰੀ ਨਾਲ ਉਹਨਾਂ ਦੀ ਅੱਜ ਸ਼ਰਾਬਾਂ ਫੜੀਆਂ ਨੇ ਯੂਨੀਵਰਸਿਟੀ ਦੇ ਵਿੱਚੋਂ, ਗੱਡੀਆਂ ਦੀ ਉਹਨਾਂ ਦੇ ਵਿੱਚੋਂ ਸ਼ਰਾਬ ਬਰਾਮਦ ਹੋਈ ਹੈ, ਪੁਲਿਸ ਉਹਨਾਂ ਨੂੰ ਲੈ ਕੇ ਗਈ ਹੈ। ਇਹ ਉਹਨਾਂ ਦੇ ਕਿਰਦਾਰ ਨੇ। ਭਾਜਪਾ ਦੀ ਸਰਕਾਰ ਸਿੱਧਾ ਪ੍ਰੈਸ਼ਰਾਈਜ਼ ਕਰ ਰਹੀ ਹੈ। ਅੱਜ ਪਹਿਲੀ ਵਾਰ ਅਸੀਂ ਇਲੈਕਸ਼ਨ ਕੰਟੈਸਟ ਕਰਨ ਜਾ ਰਹੇ ਹਾਂ, ਸਾਨੂੰ ਮਾਰਚ ਕੱਢਣ ਦੇ ਮਸਲੇ ਦੇ ਉੱਤੇ ਉਹਨਾਂ ਨੇ ਦਬਾਉਣ ਦੀ ਕੋਸ਼ਿਸ਼ ਕੀਤੀ, ਸਾਡਾ ਨਾਂ ਨਹੀਂ ਪਾਇਆ। ਜਦੋਂ ਇਸ ਦਾ ਨਾਂ ਲੈ ਕੇ ਗਏ ਵੀ ਸਾਡਾ ਕਿਉਂ ਨਹੀਂ ਪਾਇਆ ਤੁਸੀਂ, ਫਿਰ ਕਹਿੰਦੇ ਨੇ ਤੁਹਾਨੂੰ ਅਗਲੇ ਦਿਨ ਦਿਆਂਗੇ। ਅਗਲੇ ਦਿਨ ਸਾਨੂੰ ਫਿਰ ਨੋਟਿਸ ਦਿੱਤੇ ਨੇ ਵੀ ਤੁਸੀਂ ਕੱਲ੍ਹ ਕੱਢ ਸਕਦੇ ਹੋ, ਤੇ ਜਦੋਂ ਕਿ ਕੱਲ੍ਹ ਸਾਡਾ ਟਾਈਮ ਸੀ ਕੱਢਣ ਦਾ, ਉਸ ਵੇਲੇ ਸਾਡੇ 'ਤੇ ਪ੍ਰੈਸ਼ਰਾਈਜ਼ ਕਰਕੇ ਪੁਲਿਸ ਤੋਂ ਉਤੋਂ DSP SPਆਂ ਤੋਂ ਫੋਨ ਕਰਾਏ ਜਾ ਰਹੇ ਆ ਵੀ ਤੁਸੀਂ ਨਹੀਂ ਕੱਢ ਸਕਦੇ। ਸਾਡੇ ਨਾਲ ਇੱਥੇ ਵਿਤਕਰੇ ਕੀਤੇ ਜਾ ਰਹੇ ਨੇ। ਅਥਾਰਟੀਆਂ ਸਰਕਾਰਾਂ ਧਿਰਾਂ ਨਾਲ, ਪੋਲੀਟੀਕਲ ਧਿਰਾਂ ਨਾਲ ਰਲ ਕੇ ਖੇਡ ਰਹੀਆਂ ਨੇ। ਉਹਨਾਂ ਨੂੰ ਪਤਾ ਵੀ ਸਟੂਡੈਂਟਾਂ ਨੇ ਜੇ ਦੁਬਾਰਾ ਕਾਬਜ ਹੋ ਗਏ ਜਾਂ ਉਹਨਾਂ ਨੇ ਸੰਭਾਲ ਲਿਆ ਤੇ ਸਾਨੂੰ ਇਹ ਸਿੱਧੇ ਕਰ ਦੇਣਗੇ। ਉਹ ਰਲ ਕੇ ਚੱਲਣਾ ਚਾਹੁੰਦੀਆਂ ਨੇ, ਉਹ ਸਾਨੂੰ ਪ੍ਰੈਸ਼ਰਾਈਜ਼ ਕਰ ਰਹੀਆਂ ਨੇ ਤਾਂ ਕਿ ਜਿਹੜੀਆਂ ਉਹਨਾਂ ਦੇ ਚਹੇਤੀਆਂ ਪਾਰਟੀਆਂ ਨੇ ਉਹਨਾਂ ਨੂੰ ਕਿਤੇ ਐਤਕੀ ਇਲੈਕਸ਼ਨਾਂ ਦੇ ਵਿੱਚ ਮਾਤ ਨਾ ਦੇ ਦਈਏ। ਤੁਸੀਂ ਕਿਹਾ ਕਿ ਇੱਥੋਂ ਸ਼ਰਾਬਾਂ ਫੜੀਆਂ ਗਈਆਂ, ਇੱਥੋਂ ਕਾਫੀ ਜਿਹੜਾ ਕਿ ਤੁਸੀਂ ਬੜਾ ਬਲੇਮ ਲਾ ਰਹੇ ਹੋ ਸਟੂਡੈਂਟ। ਅੱਜ ਪੁਲਿਸ ਫੜ ਕੇ ਲਗਾਈ, ਸਾਡੇ ਕੋਲ ਬਕਾਇਦਾ ਵੀਡੀਓ ਨੇ। ਇਸ ਗੱਲ ਤੋਂ ਭੱਜ ਕਿਵੇਂ ਸਕਦੇ ਨੇ? ਹੋਟਲ ਮੈਨੇਜਮੈਂਟ ਡਿਪਾਰਟਮੈਂਟ ਦੇ ਕੋਲੋਂ ਉਹਨਾਂ ਦੀ ਗੱਡੀ ਦੇ ਵਿੱਚ ਉਹਨਾਂ ਦੇ ਸਟicker ਲੱਗੇ ਹੋਏ ਆ, ਪੁਲਿਸ ਉਹਨਾਂ ਨੂੰ ਲੈ ਕੇ ਗਈ। ਵੀਡੀਓ ਬਾਹਰ ਆਈਆਂ ਨੇ, ਉਸ ਗੱਲ ਦਾ ਜਵਾਬ ਦੇਣ ਵੀ ਆਇਆ, ਉਹਨਾਂ ਦੀ ਕੋਈ ਸਪਸ਼ਟੀਕਰਨ ਦੇਣ। ਜਿਵੇਂ ਹੁਣ ਉਹ ਕਹਿ ਰਹੇ ਨੇ, ਕਹਿੰਦੇ ਆਮ ਆਣਾ ਅਸੀਂ ਤਾਂ ਭਗਤ ਸਿੰਘ ਸੋਚ ਤੇ ਚੱਲ ਰਹੇ ਹਾਂ। ਕਾਹਦੀ ਭਗਤ ਸਿੰਘ ਦੀ ਸੋਚ ਹੈ? ਉਹਨਾਂ ਦੇ 5-5 ਲਈ ਇੱਥੇ ਬੈਠੇ ਲੋਕੀ, ਉਹਨਾਂ ਨੇ ਪਾਲਿਸੀ ਬਣਾ ਲਈ, ਉਹਨਾਂ ਨੇ ਵਿਧਾਨ ਸਭਾ 'ਚ ਘੱਲਿਆ, ਉਹ ਤੇ ਉਹਨਾਂ ਤੋਂ ਬਣਾਈਆਂ ਨਹੀਂ ਜਾਂਦੀਆਂ। ਪਹਿਲੋਂ ਉਹੀ ਆਮ ਆਦਮੀ ਸਰਕਾਰ ਸੀ। ਅੱਜ ਐਜੂਕੇਸ਼ਨ ਦੀ ਉਹ ਗੱਲ ਕਰਦੇ ਨੇ, ਐਜੂਕੇਸ਼ਨ ਦੇ ਪ੍ਰਾਈਵੇਟਾਈਜੇਸ਼ਨ ਕਰਨ ਦੇ ਵਿੱਚ ਉਹਨਾਂ ਦਾ ਮੋਦੀ ਸਰਕਾਰ ਵਾਂਗੂ ਪੂਰਾ ਜ਼ੋਰ ਲੱਗਾ। ਕਿਹੜੀ ਚੀਜ਼ 'ਚ ਉਹ ਵਧੀਆ ਕਰ ਰਹੇ ਨੇ? ਹੁਣ ਰਾਜ ਸਭਾ ਦੇ ਵਿੱਚ ਪ੍ਰਾਈਵੇਟ ਯੂਨੀਵਰਸਿਟੀਆਂ ਨੁਮਾਇੰਦੇ ਇਕੱਲੇ, ਪਬਲਿਕ ਯੂਨੀਵਰਸਿਟੀਆਂ ਨੂੰ ਪੈਸਾ ਨਹੀਂ ਦਿੱਤਾ ਜਾ ਰਿਹਾ। ਇੱਥੇ ਉਹ ਸੈਨੇਟ ਮੈਂਬਰ ਨੇ, ਐਕਸ ਓਫੀਸ਼ੋ ਮੈਂਬਰ ਨੇ ਸੈਨੇਟ ਦੇ, ਮੀਤ ਹੇਅਰ, ਕਦੀ ਉਹਦੇ ਵਿੱਚ ਪ੍ਰੈਜ਼ੈਂਟ ਨਹੀਂ ਹੋਏ। ਸਾਡੀ ਯੂਨੀਵਰਸਿਟੀ ਦੀ ਇਕਨੋਮਿਕ ਕ੍ਰਾਈਸਿਸ ਦੇ ਵਿੱਚੋਂ ਗੁਜ਼ਰ ਰਹੀ ਹੈ, ਕਦੀ ਉੱਥੇ ਪ੍ਰੈਜ਼ੈਂਟ ਨਹੀਂ ਹੋਏ। ਅੱਜ ਇਲੈਕਸ਼ਨ ਆ ਗਏ ਨੇ, ਪਹਿਲੀ ਵਾਰ ਲੜ ਰਹੇ ਨੇ ਤੇ ਆ ਕੇ ਇੱਥੇ ਸਾਰੀਆਂ ਰਾਤ ਦਿਨ ਰਾਤ ਹੋਸਟਲਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਮਿਲ ਰਹੇ ਨੇ। ਜੇ ਮਿਲਣਾ ਹੈ ਤੇ ਸਾਰਾ ਸਾਲ ਮਿਲੋ, ਪੈਸਾ ਵੰਡਣਾ ਹੈ ਤੇ ਬੱਚਿਆਂ ਨੂੰ ਯੂਨੀਵਰਸਿਟੀਆਂ ਨੂੰ ਸਿੱਧਾ ਦਿਓ ਤਾਂ ਕਿ ਉਹ ਸਾਰੇ ਆਮ ਆਦਮੀ ਦੇ ਘਰਾਂ ਤੱਕ ਪਹੁੰਚ ਸਕੇ, ਆਰਡੀਨਰੀ ਸਟੂਡੈਂਟ ਤੱਕ ਪਹੁੰਚ ਸਕੇ। ਇਹ ਨਹੀਂ ਵੀ ਸਿਲੈਕਟਿਵ ਤੁਹਾਡੇ ਚੁਣੇ ਹੋਏ ਨੁਮਾਇੰਦੇ ਜਿਹਨਾਂ ਨੂੰ ਤੁਸੀਂ ਟੂਲ ਦੀ ਤਰ੍ਹਾਂ ਯੂਜ਼ ਕਰਨੇ ਚਾਹੁੰਦੇ ਹੋ ਉਹਨਾਂ ਤੱਕ ਹੀ ਪਹੁੰਚੇ। ਕੀ ਲੱਗਦਾ ਹੁਣ ਮਾਹੌਲ ਕੀ ਹੈ ਜਿਹੜਾ ਯੂਨੀਵਰਸਿਟੀ ਦਾ ਮਾਹੌਲ ਆ? ਜਿਵੇਂ ਪਿਛਲੇ ਸਾਲ ਲੋਕਡਾਊਨ ਰਿਹਾ ਤੇ ਤੁਸੀਂ ਕਹਿ ਰਹੇ ਹੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਆ ਗਈ ਤੇ ਉਹਨਾਂ ਦੇ ਨੁਮਾਇੰਦੇ ਵੀ ਆ ਕੇ ਇੱਥੇ ਬਹਿੰਦੇ ਨੇ। ਕੀ ਲੱਗਦਾ ਗਾ ਪੰਜਾਬ ਦੇ ਜਿਹੜੇ ਸਟੂਡੈਂਟ ਨੇ ਉਹ ਇੱਥੇ ਰਹਿਣਾ ਨਹੀਂ ਚਾਹੁੰਦੇ, ਪੰਜਾਬ ਦੇ ਸਟੂਡੈਂਟ ਇੱਥੋਂ ਕੂਚ ਰਹੇ ਨੇ, ਪਰ ਚੰਡੀਗੜ੍ਹ ਜਿਹੜਾ ਪੰਜਾਬ ਦਾ ਹੱਕ ਸੀ ਉਸ ਨੂੰ ਦੱਬਿਆ ਜਾ ਰਿਹਾ। ਦੇਖੋ ਜੀ, ਉਹਨਾਂ ਤੇ ਜਿਹੜਾ ਉਹਨਾਂ ਦੇ ਕੰਮ ਨੇ, ਜਿਹੜੇ ਕੰਮ ਨੂੰ ਉਹਨਾਂ ਦੇ ਘੱਲਿਆ ਗਿਆ ਸੈਂਕ ਦੇ ਵਿੱਚ ਲੋਕਾਂ ਨੇ ਉਹਨਾਂ ਨੇ 92 ML ਦਿੱਤੇ ਨੇ, ਉਹ ਤੇ ਉਹਨਾਂ ਦੇ ਕੰਮ ਹੁੰਦੇ ਨਹੀਂ। ਭਾਵੇਂ ਉਹ ਜਿਹੜੇ ਵੀ ਇਹਨਾਂ ਦੇ ਡਿਸਪਿਊਟ ਚੱਲਦੇ ਨੇ ਜਾਂ ਜਿਹੜੇ ਮਸਲੇ ਨੇ, ਭਾਵੇਂ ਅੱਜ ਸਾਡੀ ਇਕਨੋਮਿਕ ਕ੍ਰਾਈਸਿਸ ਹੈ ਪੰਜਾਬ ਵਿੱਚ, ਤੁਸੀਂ ਦੇਖੋਗੇ ਆਪਣਾ ਅਰਥ ਸ਼ਾਸਤਰ ਦੇ ਹਿਸਾਬ ਨਾਲ, ਉਸ ਭਾਵੇਂ ਆਪਣੇ ਐਗਰੀਕਲਚਰ ਪਾਣੀ ਡਿਪਲੀਟ ਹੋ ਰਿਹਾ, ਪੋਲਿਊਸ਼ਨ ਵੱਧ ਰਿਹਾ, ਸਾਡੀ ਜਵਾਨੀ ਬਾਹਰ ਜਾ ਰਹੀ, ਜਿਹੜੇ ਮਸਲੇ ਨਸ਼ਿਆਂ ਨਾਲ ਮੁੰਡੇ ਮਰ ਰਹੇ ਨੇ, ਉਸ ਮਸਲਿਆਂ 'ਤੇ ਉਹਨਾਂ ਕੋਲ ਕੋਈ ਜਵਾਬ ਨਹੀਂ। ਜਿਹੜੇ ਦੂਜੇ ਕੰਮ ਨੇ ਉਹਨਾਂ 'ਤੇ ਜ਼ੋਰ ਲੱਗਾ ਹੈ, ਸਿਰਫ ਸਿਆਸਤ ਨੂੰ, ਸੱਤਾ ਨੂੰ ਹਥਿਆਉਣ ਉਹਨਾਂ ਦਾ ਜ਼ੋਰ ਲੱਗਾ ਪਿਆ ਵੀ ਇੱਕ ਵਾਰ ਆ ਗਏ ਤੇ ਲੋਕਾਂ ਦਾ ਲੁੱਟ ਖਸੁੱਟ ਕਰਕੇ ਤੇ ਦੁਬਾਰਾ ਇੱਥੇ ਪੈਸਾ ਲਾ ਕੇ ਦੁਬਾਰਾ ਇਹਨਾਂ ਤੋਂ ਸਿਆਸਤ ਖੋਹ ਲਈ ਜਾਏ। ਉਸ ਚੀਜ਼ਾਂ 'ਤੇ ਉਹਨਾਂ ਦਾ ਧਿਆਨ ਹੈ, ਨਾ ਕਿ ਲੋਕਾਂ ਦੇ ਆਮ ਜ਼ਿੰਦਗੀ ਦੇ ਜਿਹੜੇ ਲੋਕਾਂ ਨੇ ਉਹਨਾਂ ਨੇ ਚੁਣ ਕੇ ਲਿਆ ਸੀ ਵੀ ਸਾਡੇ ਲਈ ਫੈਸਲੇ ਲਓ ਉਹਨਾਂ ਦੇ। ਸੱਥ ਦਾ ਕੀ ਜਿਹੜਾ ਕਿ ਮੈਨੀਫੈਸਟੋ ਆ ਸਟੂਡੈਂਟਾਂ ਦੇ ਲਈ, ਉਹ ਕੀ ਰਹਿਣ ਵਾਲਾ ਗਾ? ਸਾਡਾ ਸਭ ਤੋਂ ਪਹਿਲਾ ਏਜੰਡਾ ਤੇ ਜੀ ਇੱਥੇ 15-16 ਹਜ਼ਾਰ ਬੱਚਾ ਇੱਕ ਨੁਮਾਇੰਦੇ ਨੂੰ ਚੁਣ ਕੇ ਘੱਲਦਾ ਹੈ ਉੱਤੇ ਕਾਉਂਸਲ ਦੇ ਵਿੱਚ। ਉਹਦੇ ਵਿੱਚ ਤੁਸੀਂ ਇਹ ਜਾਣ ਕੇ ਗੱਲ ਹੈਰਾਨੀ ਹੋਵੇਗੀ ਵੀ ਕਈ ਸਾਲਾਂ ਤੋਂ ਪੋਲੀਟੀਕਲ ਧਿਰਾਂ ਉਹਨਾਂ ਦੀ ਸਟੇਟ ਸੈਂਟਰ ਗਵਰਨਮੈਂਟ 'ਚ ਗਵਰਨਮੈਂਟਾਂ ਰਹੀਆਂ ਨੇ। ਇੱਥੇ ਜਿਹੜਾ ਨੁਮਾਇੰਦਾ ਘੱਲਿਆ ਜਾਂਦਾ ਉਹਦੀ ਸੈਨੇਟ ਦੇ ਵਿੱਚ ਕੋਈ ਸਹੀ ਨਹੀਂ ਹੈ। ਉਹ ਬੰਦਾ ਉੱਤੇ ਸਿਰਫ ਇੱਕ ਜਾ ਕੇ ਚਿੱਟੇ ਹਾਥੀ ਵਾਂਗੂ ਬਹਿੰਦਾ ਹੈ ਜਾਂ ਚਿੱਟ ਜੀ ਦੇ ਥਰੂ DSW ਥਰੂ ਮਾੜਾ ਮੋਟਾ ਸੁਝਾਅ ਦੇ ਸਕਦਾ, ਉਹਨੂੰ ਕੋਈ ਵੋਟ ਦਾ ਅਧਿਕਾਰ ਨਹੀਂ। ਜਿਹੜਾ ਡੈਮੋਕ੍ਰੇਸੀ ਦੇ ਵਿੱਚ ਇਵੈਂਟ ਇੱਥੇ ਕਰਾਇਆ ਜਾਂਦਾ ਹੈ, ਚੋਣਾਂ ਕਰਵਾਈਆਂ ਜਾਂਦੀਆਂ ਨੇ, ਸਭ ਤੋਂ ਪਹਿਲਾਂ ਸਾਡਾ ਏਜੰਡਾ ਇਹ ਵੀ ਜਿਹੜਾ ਕਾਉਂਸਲ ਦੇ ਉਹਦੇ ਕੋਲ ਵੋਟਿੰਗ ਅਧਿਕਾਰ ਹੋਣਾ ਚਾਹੀਦਾ ਹੈ ਤਾਂ ਕਿ ਸਾਡੀਆਂ ਇੱਥੇ ਫੀਸਾਂ ਵਧਣ। ਭਾਵੇਂ ਇੱਥੇ ਸਾਡੇ ਕੋਈ ਵੀ ਫੈਸਲੇ ਲਏ ਜਾਣ ਉਹਦੇ ਵਿੱਚ ਸਾਡੇ ਨੁਮਾਇੰਦਿਆਂ ਦਾ ਚੁਣਿਆ ਹੋਏ ਦਾ ਅਧਿਕਾਰ ਹੋਵੇ, ਗੱਲ ਰੱਖ ਸਕਣ, ਉੱਥੇ ਵੋਟ ਕਰ ਸਕਣ ਪਏਵੇ। ਉਸ ਦੇ ਨਾਲ ਇੱਥੇ ਲਾਇਬ੍ਰੇਰੀਆਂ ਦੀ ਕੈਪੈਸਿਟੀ ਬੜੀ ਘੱਟ ਹੈ, ਉਹਨੂੰ ਵਧਾਉਣ ਨੂੰ ਲੈ ਕੇ, ਖਾਣਿਆਂ ਦੀ ਕੁਆਲਿਟੀ ਬੜੀ ਡੀਗ੍ਰੇਡ ਹੋ ਗਈ ਹੈ, ਉਹਨੂੰ ਲੈ ਕੇ
ਜਾਂ ਇੱਥੇ ਸਾਡੇ ਹੋਸਟਲਾਂ ਰਹਿਣ ਬਸੇਰੇ ਦੀ ਕਪੈਸਿਟੀ ਘੱਟ ਹੈ, ਬੱਚਿਆਂ ਨੂੰ ਹੋਸਟਲਾਂ ਦੀ ਸੀਟਾਂ ਘੱਟ ਨੇ। ਸਰਕਾਰਾਂ ਦਾ ਫਰਜ਼ ਸੀ ਜਾਂ ਇੱਥੇ ਸਟੂਡੈਂਟ ਕਾਉਂਸਲਾਂ ਦੇ ਵਿੱਚ ਜਿਹੜੇ ਨੁਮਾਇੰਦਿਆਂ ਦੀਆਂ ਜੋ ਧਿਰਾਂ ਦੀਆਂ ਪਾਰਟੀਆਂ ਰਹੀਆਂ ਨੇ, ਉਹਨਾਂ ਫਰਜ਼ ਸੀ ਉੱਤੋਂ ਹੋਸਟਲ ਲੈ ਕੇ ਆਉਣੇ ਤਾਂ ਕਿ ਸਾਡੇ ਪੰਜਾਬ ਹਰਿਆਣੇ ਦੇ ਬੱਚੇ ਆ ਕੇ, ਇਹ ਖਿੱਤੇ ਦੇ ਬੱਚੇ ਆ ਕੇ ਜਿਹੜਾ ਮਨਿਊਟ ਬੜਾ ਪੜ੍ਹਿਆ ਲਿਖਿਆ ਸੀ ਹੁੰਦਾ ਹੈ, ਇੱਥੇ ਪੜ੍ਹ ਸਕੇ, ਰੋਸ਼ਨ ਹੋ ਕੇ ਪਿੰਡਾਂ ਨੂੰ ਜਾ ਸਕੇ, ਕਿਉਂਕਿ ਅਕੋਮੋਡੇਸ਼ਨ ਇਸ ਸ਼ਹਿਰ 'ਚ ਬੜੀ ਮਹਿੰਗੀ ਹੈ। ਸੋ ਕਾਫੀ ਸਾਰੇ ਇਸ ਦੇ ਨਾਲ ਹੋਰ ਲੈਂਦੇ ਏਜੰਟਿਆਂ ਨੂੰ ਲੈ ਕੇ ਅਸੀਂ ਕੰਮ ਕਰ ਰਹੇ ਹਾਂ ਤੇ ਐਤਕੀ ਡਿਲੀਵਰ ਕਰਕੇ ਵੀ ਦਿਖਾਵਾਂਗੇ, ਪਹਿਲੋਂ ਵੀ ਕਰਕੇ ਦਿਖਾਵਾਂਗੇ। ਅੱਜ ਤੱਕ ਬਿਨਾਂ ਸਿਆਸਤ ਦੇ ਵਿੱਚ ਆਏ, ਬਿਨਾਂ ਪਾਵਰ ਦੇ ਵਿੱਚ ਆਏ, ਇੱਥੇ ਅਸੀਂ ਸਟੇਟ ਗਵਰਨਮੈਂਟ ਨੂੰ ਵੀ ਰਾ ਕੇ ਦਿਖਾਇਆ ਹੈ, ਇੱਥੇ ਸੈਂਟਰ ਗਵਰਨਮੈਂਟ ਨੂੰ ਵੀ ਰਾ ਕੇ ਦਿਖਾਇਆ। ਸੈਂਟਰਲਾਈਜੇਸ਼ਨ ਦਾ ਮਸਲਾ ਸੀ, ਅਸੀਂ ਪੰਜਾਬ ਵਿਧਾਨ ਸਭਾ ਦੇ ਵਿੱਚ ਰੈਜ਼ੋਲੂਸ਼ਨ ਮੂਵ ਕਰਾਇਆ, ਉੱਥੇ ਲੈ ਕੇ ਮੰਗ ਪੱਤਰ ਦਿੱਤਾ ਸੀ ਤੇ ਉਸ ਨੂੰ ਪਾਸ ਕਰਵਾ ਕੇ ਸੈਂਟਰਲਾਈਜੇਸ਼ਨ ਦਾ ਮਸਲਾ ਰਖਾਇਆ। ਅਸੀਂ ਪੰਜਾਬ ਦੇ ਵਿੱਚ ਮੱਤੇਵਾੜਾ ਮੂਵਮੈਂਟ ਲੜ ਕੇ ਦਿਖਾਈ ਵੀ ਸਾਡੀ ਸਮਾਜ ਪ੍ਰਤੀ ਸਟੂਡੈਂਟਸ ਦੀ ਕੀ ਜਾਗਰੂਕਤਾ ਹੈ, ਸਾਡਾ ਕੀ ਧਰਮ ਬਣਦਾ ਹੈ, ਕੀ ਅਸੀਂ ਡਿਲੀਵਰ ਕਰਨਾ ਚਾਹੁੰਦੇ ਹਾਂ ਸੋਸਾਇਟੀ ਨੂੰ ਲੈ ਕੇ। ਅਸੀਂ ਉਹ ਮੂਵਮੈਂਟ ਬਿਲਟ ਅਪ ਕੀਤੀ ਤੇ ਤੁਹਾਨੂੰ ਪਤਾ ਹੈ ਵੀ ਮੱਤੇਵਾੜਾ ਦੇ ਜਿਹੜਾ ਪ੍ਰੋਜੈਕਟ ਸੀ ਉਹਨੂੰ ਗਵਰਨਮੈਂਟ ਨੇ ਪਿੱਛੇ ਵਿਡਰਾਅ ਵੀ ਕਰ ਲਿਆ। ਸੋ ਬੜੀਆਂ ਚੀਜ਼ਾਂ ਨੂੰ ਲੈ ਕੇ ਅਸੀਂ ਕੰਟੈਸਟ ਕਰ ਰਹੇ ਹਾਂ, ਡਿਲੀਵਰ ਵੀ ਕਰ ਰਹੇ ਹਾਂ। ਨਿਰਾ ਇਹ ਨਹੀਂ ਵੀ ਸਿਆਸਤ, ਅਸੀਂ ਬਦਲਾਅ ਵੀ ਲੈ ਕੇ ਆ ਰਹੇ ਹਾਂ। ਤੁਸੀਂ ਬਦਲਾਅ ਦੀ ਗੱਲ ਕਰੀਏ, ਬਦਲਾਅ ਤਾਂ ਭਗਵੰਤ ਮਾਨ ਵਰਗੇ ਵੀ ਲੈ ਕੇ ਆਏ ਸੀ ਪੰਜਾਬ ਦੇ ਵਿੱਚ। ਜੇ ਪੰਜਾਬ ਦੀ ਸਿਆਸਤ ਚੱਲਦੀ ਤਾਂ ਇਸ ਯੂਨੀਵਰਸਿਟੀ ਨੂੰ ਚੱਲਦੀ ਆ, ਪਰ ਭਗਵੰਤ ਮਾਨ ਵਰਗੇ ਵੀ ਬਦਲਾਅ ਦੀ ਗੱਲ ਕਰਦੇ ਸੀ, ਉਹ ਵੀ ਲੈ ਗਏ ਨੇ ਪੰਜਾਬ 'ਚ। ਉਹ ਤੇ ਦੇਖੋ ਜੀ, ਲੋਕਾਂ ਕੋਲ ਹੋਰ ਰਾਹ ਨਹੀਂ ਰਿਹਾ ਸੀ। ਅਕਾਲੀਆਂ ਨੇ ਜਾਂ ਕਾਂਗਰਸੀਆਂ ਨੇ ਇੱਥੇ ਹਾਲ ਹੀ ਐਸਾ ਕਰਤਾ, ਲੋਕੀ ਇੰਨੇ ਅੱਕਿਆਂ ਨੂੰ ਕੋਈ ਹੋਰ ਉਹਨਾਂ ਨੂੰ ਮੌਕਾ ਦਿੱਤਾ ਵੀ ਸ਼ਾਇਦ ਇਹਨਾਂ ਨੂੰ ਚੁਣ ਕੇ ਦੇਖ ਲਈਏ, ਪਰ ਉਹਨਾਂ ਨੇ ਲੋਕਾਂ ਦੇ ਆਦਮੀ ਦੇ ਨਾਂ 'ਤੇ ਉਹਨਾਂ ਨੇ ਬੜਾ ਧੱਬਾ ਲਾਇਆ, ਕਿਉਂਕਿ ਉਹਨਾਂ ਨੇ ਅੱਜ ਤੱਕ ਡਿਲੀਵਰ ਕਰਕੇ ਨਹੀਂ ਦਿਖਾ ਰਹੇ। ਭਗਵੰਤ ਮਾਨ ਸਾਹਿਬ 'ਤੇ ਬੜੇ ਐਲੀਗੇਸ਼ਨ ਲੱਗਦੇ ਆ ਰਹੇ ਨੇ ਵੀ ਉਹ ਸ਼ਰਾਬ ਨਾਲ ਡੱਕੇ ਰਹਿੰਦੇ ਨੇ, ਜਾਂ ਉਹਨਾਂ ਦੀ ਬੜੀਆਂ ਵੀਡੀਓ ਵਾਇਰਲ ਹੋਈ ਵੀ ਉਹਦੇ ਵਾਲੀ ਚੰਗੀਆਂ ਗੱਲਾਂ ਨਹੀਂ ਹੁੰਦੀਆਂ। ਕੋਈ ਪਾਲਿਸੀ ਐਵੇਂ ਦੀ ਨਹੀਂ ਲੈ ਕੇ ਆ ਰਹੇ, ਵੱਡੀਆਂ ਉਹਨਾਂ ਗੱਲਾਂ ਕੀਤੀਆਂ ਵੀ ਅਸੀਂ ਇਹ ਕਰ ਰਹੇ ਹਾਂ, ਉਹ ਕਰ ਰਹੇ ਹਾਂ। ਵੀ ਜਿਹੜੀਆਂ ਪੁਰਾਣੀਆਂ ਸਰਕਾਰਾਂ ਦੀਆਂ ਨੀਤੀਆਂ ਸਨ ਉਹਨਾਂ ਨੂੰ ਲੈ ਕੇ ਆ ਰਹੇ ਨੇ। ਇਸ ਤੋਂ ਇਲਾਵਾ ਜਿਹੜਾ ਅੱਜ ਚੇਂਜ ਚਾਹੀਦਾ ਸੀ ਉਹ ਨਹੀਂ ਕੀਤਾ। ਅਸੀਂ ਦੇਖੋ ਜੀ, ਇੱਥੇ ਚੇਂਜ ਦੀ ਗੱਲ ਕਰਦੇ ਹਾਂ, ਅਸੀਂ ਚੇਂਜ ਪਹਿਲੋਂ ਲੈ ਕੇ ਆਏ, ਅਸੀਂ ਉਹ ਸ਼ੁਰੂ ਕਰਕੇ ਦਿਖਾ ਕੇ ਵਿਖਾਇਆ। ਇਹ ਨਹੀਂ ਵੀ ਅਸੀਂ ਨਿਰੀਆਂ ਗੱਲਾਂ ਹੀ ਮਾਰਦੇ ਹੁੰਦਾ ਹੁਣ। ਜੋ ਲੱਗਦਾ ਵੀ ਇੱਥੋਂ ਪੋਲੀਟਿਕਸ ਚੱਲੂਗੀ, ਇੱਥੋਂ ਯੋਧਾ ਸਿਆਸਤ ਦੇ ਵਿੱਚ ਜਾਊਗਾ ਤਾਂ ਉਹ ਵਿਧਾਨ ਸਭਾ ਦੀਆਂ ਪੌੜੀਆਂ ਵੀ ਚੜੂਗਾ ਕਿਸੇ ਦਿਨ। ਦੇਖੋ ਜੀ, ਉਹ ਤੇ ਸਮਾਂ ਤੈਅ ਕਰਦਾ। ਅਸੀਂ ਹਾਲੀ ਸਿੱਖ ਰਹੇ ਹਾਂ, ਪਲੇਟਫਾਰਮ ਸਿੱਖਣ ਲਈ ਹੁੰਦੇ ਆ। ਫਸਟ ਏਜੰਡਾ ਸੀ ਇੱਥੋਂ ਸਿੱਖ ਕੇ ਕਲੈਕਟਿਵ ਲੀਡਰਸ਼ਿਪ ਅੱਗੇ ਕਰ ਸਕੀਏ। ਸਿੱਖ ਰਹੇ ਹਾਂ, ਦਿਨ ਪਰ ਦਿਨ ਅੱਗੇ ਚੱਲ ਰਹੇ ਹਾਂ। ਆਵੇ ਵੀ ਲੀਡਰਸ਼ਿਪ ਸਕਿੱਲ ਸਿੱਖਾਂਗੇ, ਕਿਤੇ ਨਾ ਕਿਤੇ ਜਿੱਥੇ ਵੀ ਜਾਵਾਂਗੇ ਵੈਲ ਡਿਲੀਵਰ ਕਰਾਂਗੇ, ਇੱਕ ਸਮਾਜ ਨੂੰ ਨਵੀਂ ਦਿਸ਼ਾ ਦੇਵਾਂਗੇ, ਕੁਝ ਕਰਕੇ ਦਿਖਾਵਾਂਗੇ। ਉਹ ਮਹਾਰਾਜ ਦੇ ਹੱਥੇ ਜਿੱਧਰ ਵੀ ਲੈ ਕੇ ਜਾਏਗਾ ਉਹ ਸਮਾਂ ਤੈਅ ਕਰਦਾ ਹੈ। ਬੰਦੇ ਦੇ ਸੋਚਿਆ ਜਾਂ ਤੈਅ ਕੀਤਾ ਕੁਝ ਨਹੀਂ ਹੁੰਦਾ ਜੀ। ਜੋ ਫਿਰ ਕੀ ਲੱਗਦਾ, ਜੇ ਤੁਸੀਂ ਇੱਥੋਂ ਜਿੱਤਦੇ ਜਾਂਦੇ ਹੋ, ਜਿਹੜੇ ਪੰਜਾਬ ਦੇ ਮਸਲੇ ਨੇ ਉਹਨਾਂ ਦੇ ਉੱਪਰ ਵੀ ਗੌਰ ਕਰੋਗੇ ਜਾਂ ਫਿਰ ਇਕੱਲਾ ਯੂਨੀਵਰਸਿਟੀ ਤੱਕ ਹੀ ਸੀਮਿਤ ਰਹਿ ਜਾਓਗੇ? ਅਸੀਂ ਪਹਿਲੋਂ ਤੇ ਇੱਥੋਂ ਦੇ ਜਿਹੜੇ ਸਾਡੇ ਏਜੰਟਸ ਨੇ, ਜਿਹੜੇ ਮਸਲਿਆਂ ਨੂੰ ਅਸੀਂ ਲੈ ਕੇ ਚੋਣਾਂ ਲੜਾਂਗੇ, ਪਹਿਲਾਂ ਤੇ ਉਹਨੂੰ ਡਿਲੀਵਰ ਕਰਕੇ ਦਿਖਾਵਾਂਗੇ, ਬੱਚਿਆਂ ਨੂੰ ਕਰਕੇ ਦਿਖਾਵਾਂਗੇ ਵੀ ਜਿਹੜੇ ਵਾਅਦੇ ਕੀਤੇ ਆ ਉਹ ਡਿਲੀਵਰ ਕਰਕੇ ਦਿਖਾਵਾਂਗੇ, ਤਾਂ ਕਿ ਸਾਡੇ ਬੱਚੇ ਆ ਕੇ ਇੱਥੇ ਬਿਹਤਰ ਐਜੂਕੇਸ਼ਨ ਲੈ ਸਕਣ। ਜਿਹੜਾ ਉਹਨਾਂ ਦਾ ਬਾਹਰ ਜਾਣ ਦਾ ਰੁਖਸਤ ਉਹਨੂੰ ਘਟਾਇਆ ਜਾ ਸਕੇ ਇੰਨਾ ਘੱਟ ਤੋਂ ਘੱਟ। ਇਸ ਦੇ ਨਾਲ ਜਿਹੜੀ ਸਮਾਜ ਪੱਖੀ ਸਾਡੀਆਂ ਜ਼ਿੰਮੇਵਾਰੀਆਂ ਬਣਦੀਆਂ ਨੇ, ਉੱਧਰ ਨੂੰ ਵੀ ਹੌਲੀ ਹੌਲੀ ਰੁਖਸਤ ਕਰਾਂਗੇ ਕਿ ਸਾਰੀ ਉਮਰ ਅਸੀਂ ਯੂਨੀਵਰਸਿਟੀਆਂ ਦੇ ਵਿੱਚ ਨਹੀਂ ਬੈਠੇ ਰਹਿਣਾ, ਅਸੀਂ ਇੱਥੋਂ ਪਾਸ ਆਊਟ ਹੋ ਕੇ ਅੱਗੇ ਵੀ ਜਾਣਾ। ਸੋ ਪਿਛਲੀ ਲੀਡਰਸ਼ਿਪ ਨੂੰ ਵੀ ਨਵੀਂ ਲੀਡਰਸ਼ਿਪ ਨੂੰ ਵੀ ਤਿਆਰ ਕਰਦੇ ਰਹਿਣਾ ਤੇ ਨਵੀਂ ਡਿਲੀਵਰ ਸੋਸਾਇਟੀ ਲਈ ਵੀ ਅਸੀਂ ਕੁਝ ਨਾ ਕੁਝ ਬਿਹਤਰ ਕਰਕੇ ਜਿਹੜਾ ਸਾਡੇ ਹੱਥਾਂ ਦੇ ਵਿੱਚ ਹੋਇਆ ਜਿੰਨਾ ਅਸੀਂ ਬਿਹਤਰ ਕਰ ਸਕੇ ਉਹ ਵੀ ਕਰਕੇ ਦਿਖਾਵਾਂਗੇ ਸਮਾਜ ਦੇ ਵਿੱਚ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਸੱਥ ਜਥੇਬੰਦੀ ਤੋਂ ਯੋਧਾ ਮੌਜੂਦ ਸਨ, ਬਾਈ ਯੋਧਾ ਸਿੰਘ। ਤਾਂ ਅਸੀਂ ਉਹਨਾਂ ਦੇ ਨਾਲ ਮੁਲਾਕਾਤ ਕਰੀ ਆ। ਤਾਂ ਅਸੀਂ ਬਿਲਕੁਲ ਜਿਹੜੀਆਂ ਚੋਣਾਂ ਨੇ ਨਜ਼ਦੀਕ ਨੇ, ਕੱਲ੍ਹ ਜਿਹੜੀਆਂ ਚੋਣਾਂ ਨੇ ਉਹ ਹੋ ਜਾਣੀਆਂ ਨੇ, ਇਲੈਕਸ਼ਨ ਨੇ ਜਿਹੜੇ ਹੋ ਜਾਣੇ ਨੇ, ਤਾਂ ਨਾਲ ਹੀ ਰਿਜ਼ਲਟ ਆ ਜਾਣਾ। ਤਾਂ ਅਸੀਂ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸੱਥ ਦੀ ਜਥੇਬੰਦੀ ਦਾ ਸਟੈਂਡ ਕਾਇਮ ਰਹਿੰਦਾ ਜਾਂ ਫਿਰ ਥਿੜਕਦੇ ਨੇ। ਜੇਕਰ ਇਹ ਚੋਣਾਂ ਦੇ ਵਿੱਚ ਜਿੱਤਦੇ ਨੇ ਤਾਂ ਜਿਹੜੇ ਵਾਅਦੇ ਕਰੇ ਨੇ ਉਹ ਵਾਕਈ ਪੂਰੇ ਹੁੰਦੇ ਨੇ ਜਾਂ ਫਿਰ ਪਹਿਲਾਂ ਦੀਆਂ ਪਾਰਟੀਆਂ ਵਾਂਗ ਲਮਕਦੇ ਰਹਿੰਦੇ ਨੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਸੁੱਖੀ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਪੰਜਾਬ ਦੀ ਪੋਲੀਟਿਕਸ ਦੇ ਨਾਲ ਸਟੂਡੈਂਟ ਪੋਲੀਟਿਕਸ ਨੂੰ ਵੀ ਕਵਰ ਕਰਨ ਪਹੁੰਚੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਮੇਰੇ ਨਾਲ ਬਾਈ ਜੋਧ ਸਿੰਘ ਮੌਜੂਦ ਨੇ। ਅਸੀਂ ਗੱਲਬਾਤ ਕਰਾਂਗੇ ਜਿਹੜੇ ਕਿ ਬਾਈ ਯੋਧਾ ਸੱਥ ਦੇ ਸਟੂਡੈਂਟ ਨੇ। ਸੱਥ ਨਾਲ ਜਿਹੜਾ ਕਿ ਇਹਨਾਂ ਦੀ ਸਾਂਝ ਆ, ਜਿਹੜੀ ਇੱਥੋਂ ਦੀ ਜਥੇਬੰਦੀ ਆ। ਤਾਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਖੜੇ ਆ, ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟ ਨੇ। ਤਾਂ ਅਸੀਂ ਗੱਲਬਾਤ ਕਰਦੇ ਹਾਂ। ਪਹਿਲਾਂ ਬਹੁਤ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਟੂਡੈਂਟ ਪੋਲੀਟਿਕਸ ਦੇ ਵਿੱਚ ਆਉਣ ਦਾ ਜਿਹੜਾ ਮਨ ਸੀ ਉਹ ਕਿਵੇਂ ਹੋਇਆ? ਪਹਿਲਾਂ ਤਾਂ ਸਵਾਲ ਹੀ ਇਹ ਆਪਾਂ ਇੱਥੇ ਸ਼ੁਰੂ ਕਰਦੇ ਹਾਂ। ਵੇਖੋ ਜੀ, ਪਹਿਲੋਂ ਜਦੋਂ ਘਰੋਂ ਆਏ ਆ
ਕਾਫੀ ਸਾਲ ਹੋ ਗਏ ਆ ਰਹਿੰਦੇ ਪੜ੍ਹਦੇ, ਕਿਉਂਕਿ ਮੇਰੀ ਸਕੂਲਿੰਗ +1 ਤੋਂ ਚੰਡੀਗੜ੍ਹ ਦੀ ਆ। ਪਹਿਲੋਂ ਕੋਈ ਆਉਣ ਦਾ ਇਰਾਦਾ ਨਹੀਂ ਸੀ, ਪਰ ਜਦੋਂ ਅਸੀਂ ਵਿਚਰਦੇ ਆ ਚੀਜ਼ਾਂ ਨੂੰ ਵੇਖਦੇ ਆ ਵੀ ਅੱਜ ਸਾਡਾ ਇੰਡੀਅਨ ਪੋਲੀਟਿਕਸ ਦਾ ਕਹਿ ਲਈਏ, ਪੰਜਾਬ ਹਰਿਆਣੇ ਦੀ ਪੋਲੀਟਿਕਸ ਦਾ ਕਹਿ ਲਈਏ, ਗ੍ਰਾਫ ਦਿਨ ਪਰ ਦਿਨ ਥੱਲੇ ਜਾ ਰਿਹਾ ਹੈ। ਇੱਕ ਲੀਡਰਸ਼ਿਪ ਕ੍ਰਾਈਸਿਸ ਹੈ ਚਾਰੇ ਪਾਸੇ ਜੋ ਸਮਾਜ ਦੇ ਵਿੱਚ ਵੇਖੀਦਾ ਜਾਂ ਯੂਨੀਵਰਸਿਟੀਆਂ ਦੇ ਅੰਦਰ ਦੇਖੀਦਾ ਵੀ ਯਾਰ ਹੋ ਕੀ ਰਿਹਾ, ਆਹ ਵੀ ਗਲਤ ਹੋਈ ਜਾਂਦਾ, ਆਹ ਵੀ ਗਲਤ ਹੋਈ ਜਾਂਦਾ। ਫਿਰ ਸੋਚਿਆ ਯਾਰ ਸਹੀ ਕਿਵੇਂ ਕਰੀਏ, ਕਿਉਂਕਿ ਆਪਾਂ ਲੱਖ ਕਹਿ ਲਈਏ ਵੀ ਅਸੀਂ ਪੋਲੀਟਿਕਸ ਨਾਲ ਐਸੋਸੀਏਟਿਡ ਨਹੀਂ, ਇਹ ਗੱਲ ਗਲਤ ਆ। ਅਸੀਂ ਹਰ ਬੰਦਾ ਪੋਲੀਟਿਕਸ ਦਾ ਨਾਲ ਇਫੈਕਟ ਪੈਂਦਾ ਉਹਦੇ 'ਤੇ, ਜ਼ਿੰਦਗੀ 'ਤੇ ਡਾਇਰੈਕਟ ਪੈਂਦਾ ਹੋਵੇ, ਇਨਡਾਇਰੈਕਟ ਤਰੀਕੇ ਨਾਲ ਪੈਂਦਾ ਹੋਵੇ। ਉਹ ਚੀਜ਼ਾਂ ਨੂੰ ਲੈ ਕੇ ਇੱਥੇ ਜਦੋਂ ਵਿਚਰ ਰਹੇ ਸਾਂ, ਇੱਥੇ ਸਟੂਡੈਂਟ ਆਰਗੇਨਾਈਜੇਸ਼ਨ, ਇੱਥੇ ਪਲੇਟਫਾਰਮ ਇੱਕ ਜਿੱਥੇ ਆਪਾਂ ਗੱਲ ਰੱਖ ਸਕਦੇ ਹਾਂ, ਇੱਥੇ ਵੈਲਫੇਅਰ ਵੀ ਕਰ ਸਕਦੇ ਹਾਂ, ਉਹ ਸਕਿੱਲ ਸਿੱਖ ਸਕਦੇ ਹਾਂ ਤੇ ਉਹਨੂੰ ਲੈ ਕੇ ਅੱਗੇ ਚੱਲ ਸਕਦੇ ਆ। ਹੌਲੀ ਹੌਲੀ ਜੁੜਦੇ ਸਥਾਂ ਵਾਲਿਆਂ ਨਾਲ, ਭਾਈਆਂ ਨਾਲ, ਸਾਰਿਆਂ ਨਾਲ ਪ੍ਰੇਮ ਪਿਆਰ ਪਿਆ, ਉਹਨਾਂ ਨਾਲ ਵਿਚਰਦੇ ਰਹੇ, ਉਹਨਾਂ ਦੀ ਸੋਚ ਨੂੰ ਵੇਖਿਆ, ਉਹਨਾਂ ਦੇ ਕੰਮ ਕਰਨ ਦੇ ਜਜ਼ਬੇ ਨੂੰ, ਤਰੀਕੇ ਨੂੰ ਦੇਖਿਆ, ਤੇ ਉਸ ਤੋਂ ਬਾਅਦ ਹੌਲੀ ਹੌਲੀ ਇਹਦੇ ਨਾਲ ਅਟੈਚ ਹੋ ਕੇ ਤੇ ਹੌਲੀ ਹੌਲੀ ਕੰਮ ਸਾਂਭਦੇ ਹੋਏ ਤੇ ਐਤਕੀ ਫਸਟ ਟਾਈਮ ਇਲੈਕਸ਼ਨ ਲੜਨ ਦੇ ਕਗਾਰ 'ਤੇ ਐਤਕੀ ਖੜ ਰਹੇ ਹਾਂ। ਯੋਧ ਜੇ ਅਸੀਂ ਗੱਲ ਕਰਦੇ ਹਾਂ, ਜਿਵੇਂ ਹੁਣ ਪੋਲੀਟਿਕਸ ਆ, ਸਟੂਡੈਂਟ ਪੋਲੀਟਿਕਸ ਦੀ ਗੱਲ ਕਰਦੇ ਹਾਂ ਅਸੀਂ, ਤਾਂ ਇਸ ਦੇ ਵਿੱਚ ਤੁਹਾਡੇ ਉੱਪਰ ਵੀ ਕਾਫੀ ਜਿਹੜਾ ਕਿ ਫੇਸ ਕਰਨਾ ਪਿਆ ਉਸ ਵਕਤ ਜਦੋਂ ਤੁਹਾਡੇ ਘਰ ਤੱਕ ਨੋਟਸ ਭੇਜ ਦਿੱਤੇ ਗਏ ਯੂਨੀਵਰਸਿਟੀ ਦੇ BC ਵੱਲੋਂ, ਤੇ ਫਿਰ ਉਹ ਚੀਜ਼ਾਂ ਨਾਲ ਕਿਵੇਂ ਨਿਬੜੇ? ਜਾਂ ਉਦੋਂ ਦੇ ਜਿਹੜਾ ਐਂ ਸੀਗਾ ਵੀ ਯਾਰ ਇੱਕ ਟਾਈਮ ਦੇ ਲਈ ਇਹ ਹੋ ਗਿਆ ਸੀਗਾ ਵੀ ਰੈਸਟੀਗੇਟ ਤਾਂ ਹੋਣਾ ਪਊ ਯੂਨੀਵਰਸਿਟੀ ਦੇ ਵਿੱਚੋਂ, ਐਡੇ ਐਡੇ ਨੋਟਸ ਘਰਾਂ ਦੇ ਵਿੱਚ ਚਲੇ ਜਾਣ ਤਾਂ ਫਿਰ ਘਰ ਦੇ ਵੀ ਦਬਾਅ ਪਾਉਣਾ ਸ਼ੁਰੂ ਕਰ ਦਿੰਦੇ ਆ। ਦੇਖੋ ਜੀ, ਸਿੱਖਾਂ ਕੋਲ ਬੜਾ ਵਧੀਆ ਸਿਧਾਂਤ ਹੈ ਵੀ ਸਿੱਖ ਸਰਬੱਤ ਦੇ ਭਲੇ ਦੀ ਗੱਲ ਕਰਦੇ ਆ, ਜੋ ਡਰਦੇ ਨਹੀਂ ਕਿਸੇ ਦੇ ਡਰਾਇਆ। ਇਹ ਖਿੱਤੇ ਦੀ ਕਹਿ ਲਓ ਵੀ ਮਹਾਰਾਜ ਦੀ ਐਡੀ ਬਖਸ਼ੀ। ਇੱਥੇ ਜਦੋਂ ਸਾਡਾ ਤੁਸੀਂ ਗੱਲ ਕਰ ਰਹੇ ਹੋ ਫੀਕ ਹੋਇਆ ਸੀ, ਮੈਸ ਦੇ ਖਾਣਿਆਂ ਦਾ ਇੱਥੇ ਰੇਟ ਵਧੇ ਸਨ, ਉਹਨੂੰ ਲੈ ਕੇ ਅਸੀਂ ਇੱਥੇ ਪ੍ਰੋਟੈਸਟ ਕੀਤਾ ਸੀ, ਕਿਉਂਕਿ ਉਹ ਸਿੱਧਾ ਹੀ ਹਾਈਕੇ ਨਾ ਕਰਤਾ ਸੀ। ਬੱਚੇ ਨਵੇਂ ਆਏ ਸੀ, ਇੱਕੋ ਦਮ ਰੇਟ ਵਧਾ ਉੱਥੇ, ਜਿਹੜਾ ਕਿ ਸਾਰਿਆਂ ਬੱਚਿਆਂ ਦੀ ਜੇਬਾਂ ਦਾ ਇਲਾਕਾ ਸੀ। ਉਹਨੂੰ ਲੈ ਕੇ ਅਸੀਂ ਇੱਥੇ ਪ੍ਰੋਟੈਸਟ ਸ਼ੁਰੂ ਕੀਤਾ। 30 ਦਿਨ ਉਹ ਪ੍ਰੋਟੈਸਟ ਲੜਿਆ ਤੇ ਜਿੱਤਿਆ ਵੀ। ਉਹਦੇ ਦੌਰਾਨ ਅਥਾਰਟੀਆਂ ਸਾਨੂੰ ਦਬਾਉਣਾ ਚਾਹੁੰਦੀਆਂ ਸਨ, ਉਹ ਦਬਾਉਣ ਲਈ ਉਹਨਾਂ ਨੇ ਸਾਡੇ ਘਰਾਂ ਤੱਕ ਉਹ ਨੋਟਿਸ ਕੱਲੇ, ਪਰ ਅਸੀਂ ਐਵੇਂ ਨਹੀਂ ਡਰਦੇ, ਕਿਉਂਕਿ ਇਹ ਸਾਡੇ ਹੱਕ ਸਨ, ਸਾਡਾ ਅਧਿਕਾਰ ਹੈ। ਮੈਂ ਕਾਨੂੰਨ ਵਿਭਾਗ ਦਾ ਵਿਦਿਆਰਥੀ ਹਾਂ, ਸਾਨੂੰ ਪਤਾ ਕੀ ਗਲਤ ਤੇ ਕੀ ਨਹੀਂ, ਕਿਉਂਕਿ ਜਿਹੜੇ ਸਾਡੇ ਹੱਕ ਨੇ ਉਹ ਅਸੀਂ ਲੈਣਾ ਜਾਣਦੇ ਹਾਂ ਵੀ ਕੋਈ ਕਿਸੇ ਨੂੰ ਹੱਕ ਨਹੀਂ ਦਿੰਦਾ, ਜੋ ਲੈਂਦਾ ਸਿੱਧਾ ਆਪਣੇ ਡਟ ਕੇ ਮਹਾਰਾਜ ਦੀਆਂ ਪੰਕਤੀਆਂ ਨੇ ਉਹਦੇ ਵਿੱਚ, ਤੇ ਆ ਵੀ ਅਸੀਂ ਆਪਣੇ ਹੱਕ ਲੈਣੇ ਜਾਣਦੇ ਹਾਂ ਤੇ ਉਹ ਹੱਕ ਲੈ ਕੇ ਹਟਾਂਗੇ। ਲਏ ਅਸੀਂ ਭਾਵੇਂ ਉਹ ਜੋ ਮਰਜ਼ੀ ਕਰਦੇ ਰਹਿਣਾ, ਅਸੀਂ ਪ੍ਰੈਸ਼ਰਾਈਜ਼ ਕਰਕੇ ਉਹ ਚੀਜ਼ ਨੂੰ, ਮਸਲੇ ਨੂੰ ਹੱਲ ਕਰਵਾਇਆ ਜੀ। ਜਿਹਦੇ ਜੇ ਅਸੀਂ ਗੱਲ ਕਰੀਏ ਪੰਜਾਬ ਦੀ ਪੋਲੀਟਿਕਸ ਦੇ ਵਿੱਚ ਬੜਾ ਜਿਹੜਾ ਕਿ ਨਿਘਾਰ ਆਉਣਾ ਸ਼ੁਰੂ ਹੋਇਆ, ਪੰਜਾਬ ਦੀ ਪੋਲੀਟਿਕਸ ਦੇ ਵਿੱਚੋਂ ਪਾਰਟੀਆਂ ਸਟੂਡੈਂਟ ਪੋਲੀਟਿਕਸ ਦੇ ਵਿੱਚ ਵੜਨੀਆਂ ਸ਼ੁਰੂ ਹੋ ਗਈਆਂ। ਕੀ ਲੱਗਦਾ ਗਾ ਜਿਹੜੀ ਰਾਜਨੀਤਿਕ ਜਾਂ ਸਿਆਸਤ ਆ ਜਿਹੜੀ ਉਹ ਸਟੂਡੈਂਟਾਂ ਦੇ ਵਿੱਚ ਵੜਨੀ ਜਾਇਜ਼ ਆ ਜਾਂ ਨਜਾਇਜ਼ ਆ? ਦੇਖੋ ਜੀ, ਜੇ ਤੁਹਾਡਾ ਢਾਂਚਾ ਜਾਂ ਕੋਈ ਵਿਜ਼ਨ ਕੁਝ ਐਡੀ ਸ਼ਾਨਦਾਰ ਹੈ ਤੇ ਤੁਹਾਡੀ ਗਵਰਨਮੈਂਟ ਦੇ ਵਿੱਚ ਉਹ ਬੰਦਿਆਂ ਦੀ ਜੇ ਤੁਸੀਂ ਕੋਈ ਡਿਲੀਵਰ ਕਰ ਸਕੋ ਤੇ ਫਿਰ ਤੇ ਸ਼ਾਇਦ ਕਿਤੇ ਨਾ ਕਿਤੇ ਐਸੋਸੀਏਟਿਡ ਹੋਣਾ ਕੋਈ ਮਾੜੀ ਗੱਲ ਹੁੰਦੀ ਨਹੀਂ। ਪਰ ਆਵੇ ਵੀ ਇਹ ਸਟੂਡੈਂਟ ਰਾਜਨੀਤੀ ਤੇ ਇਹਦੇ ਵਿੱਚ ਸਟੂਡੈਂਟਾਂ ਨੂੰ ਸਟੂਡੈਂਟ ਦੀ ਰਾਜਨੀਤੀ ਕਰਨੀ ਚਾਹੀਦੀ ਹੈ। ਉਹਦੇ ਵਿੱਚ MLA MPਆਂ ਜਾਂ CM ਦੀ ਇਨਵੋਲਵਮੈਂਟ ਨਹੀਂ ਹੋਣੀ ਚਾਹੀਦੀ, ਜੋ ਕਿ ਲੰਮੇ ਦਹਾਕੇ ਤੋਂ ਹੀ ਹੋ ਰਹੀ ਆ, ਕਿਉਂਕਿ ਉਹ ਕੰਮ ਤੇ ਕਰਦੇ ਨਹੀਂ ਆ। ਉਹਨਾਂ ਦੇ ਟੋਟਲ ਫੇਲੀਅਰ ਹੈ। ਅੱਜ ਤੱਕ ਅਕਾਲੀ ਦਲ ਦੀ ਸਰਕਾਰ ਰਹੀ, ਕਾਂਗਰਸ ਦੀ ਸਰਕਾਰ ਜਾਂ ਬੜੀਆਂ ਸਰਕਾਰਾਂ ਰਹੀਆਂ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ, ਉਹਨਾਂ ਨੇ ਡਿਲੀਵਰ ਨਹੀਂ ਕੀਤਾ। ਉਹਦੇ ਬਾਬਤ ਅੱਜ ਸਾਡੀ ਇੰਡੀਅਨ ਸਟੇਟ ਦੇ ਵਿੱਚ ਆਖਿਰ ਵਿੱਚ ਬੜਾ ਕ੍ਰਾਈਸਿਸ ਆ ਗਿਆ, ਜਿਹਦੀ ਵਜ੍ਹਾ ਨਾਲ ਯੂਥ ਬਾਹਰ ਮਾਈਗ੍ਰੇਟ ਹੋ ਰਿਹਾ, ਸਾਡੇ ਰਿਸੋਰਸਿਸ ਡਿਪਲੀਟ ਹੋ ਰਹੇ ਨੇ, ਜਵਾਨੀ ਸਾਡੀ ਭੱਜ ਰਹੀ ਹੈ, ਤੇ ਉਸ ਚੀਜ਼ਾਂ ਨੂੰ ਲੈ ਕੇ ਉਹ ਗਲਤ ਕਰਦੇ ਨੇ। ਤਾਂ ਕਰਕੇ ਇੱਥੇ ਬੱਚਿਆਂ ਨੂੰ ਗਲਤ ਐਜ਼ ਅ ਟੂਲ ਯੂਜ਼ ਕਰਦੇ ਆਏ ਨੇ। ਉਹ ਚੀਜ਼ ਗਲਤ ਨਹੀਂ ਹੋਣੀ ਚਾਹੀਦੀ। ਜੇ ਉਹ ਬੱਚਿਆਂ ਕੇ ਮਿਲਦੇ ਨੇ, ਸਾਰਾ ਸਾਲ ਮਿਲਦੇ ਨੇ, ਬੱਚਿਆਂ ਦੀ ਸੁਣਵਾਈ ਹੋਵੇ ਜਾਂ ਉਹਨਾਂ ਨੂੰ ਡਿਲੀਵਰ ਕਰਨਾ, ਐਜੂਕੇਸ਼ਨ ਦਾ ਗ੍ਰਾਫ ਉੱਤੇ ਚੁੱਕਣ, ਫਿਰ ਮਾੜੀ ਗੱਲ ਨਹੀਂ ਆ ਸਿਆਸਤ ਦੇ ਵਿੱਚ। ਪਰ ਇਹ ਵੀ ਸਿਆਸਤ ਤੁਹਾਡੀ ਚੰਗੀ ਹੋਣੀ ਚਾਹੀਦੀ ਹੈ। ਇਹ ਨਹੀਂ ਹੋਣਾ ਚਾਹੀਦਾ ਵੀ ਆਮ ਆਦਮੀ ਪਾਰਟੀ ਵਾਂਗੂ ਤੁਸੀਂ ਦੇਖ ਲਓ ਜਾਂ ਭਾਜਪਾ ਵਾਂਗੂ ਤੁਹਾਡੀਆਂ ਸਰਕਾਰਾਂ ਦੀ ਇਨਵੋਲਵਮੈਂਟ ਹੋਵੇ, ਤੁਹਾਡੇ MLA ਇੱਥੇ ਮੀਤ ਢੇਰ ਵਰਗੇ ਆ ਕੇ ਹਫ਼ਤਾ ਬੈਠੇ ਰਹਿਣ, ਲੋਕਾਂ ਦੇ ਉਹਨਾਂ ਦੇ ਘਰ ਦੇ ਬਾਹਰ ਧਰਨੇ ਲੱਗਦੇ ਹੋਣ, ਸਟੂਡੈਂਟ ਟੀਚਰ ਉਹਨਾਂ ਦੇ ਘਰ ਦੇ ਬਾਹਰ ਬੈਠੇ ਆ ਵੀ ਸਾਡੇ ਲਈ ਪਾਲਿਸੀਆਂ ਬਣਾਓ, ਉਹ ਤਾਂ ਉਹਨਾਂ ਤੋਂ ਬਣਾਈਆਂ ਨਹੀਂ ਜਾਂਦੀਆਂ। ਇੱਥੇ ਆ ਕੇ ਉਹ ਬੱਚਿਆਂ ਨੂੰ ਪ੍ਰੈਸ਼ਰਾਈਜ਼ ਕਰ ਰਹੇ ਆ, ਫੋਟੋਆਂ ਖਿਚਾ ਰਹੇ ਆ, ਖਰੀਦ ਰਹੇ ਆ ਲੀਡਰਾਂ ਨੂੰ, ਜਿਹੜੇ ਸਾਰੇ ਪਾਰਟੀਆਂ ਦੇ ਨਕਾਰੇ ਹੋਏ ਲੀਡਰ ਸਨ, ਉਹਨਾਂ ਨੂੰ ਆ ਕੇ ਉਹ ਖਰੀਦ ਰਹੇ, ਜੁਆਇਨਿੰਗਾਂ ਕਰਵਾ ਰਹੇ। ਪੈਸੇ ਦਾ, ਪੰਜਾਬ ਸਰਕਾਰ ਦੇ ਰਿਸੋਰਸਿਸ ਦਾ, ਗੱਡੀਆਂ ਦਾ ਦੁਰਉਪਯੋਗ ਕੀਤਾ ਜਾ ਰਿਹਾ ਹੈ। ਪਿੰਡਾਂ ਦੇ ਵਿੱਚੋਂ ਲਿਆ ਕੇ ਉਹ ਬੰਦੇ ਜਿਹੜੇ ਪਿੰਡਾਂ ਦੇ ਵਿੱਚ ਕੋਈ ਵੜਦਾ ਨਹੀਂ ਹੈ, ਉਹਨਾਂ ਨੂੰ ਲਿਆ ਕੇ ਕੈਂਪਸ ਦੇ ਵਿੱਚ, ਕੁੜੀਆਂ ਦੇ ਹੋਸਟਲਾਂ ਦੇ ਵਿੱਚ ਖੜਾਇਆ ਜਾ ਰਿਹਾ, ਮਾਹੌਲ ਬਣਾਉਣ ਨੂੰ ਕਿ ਯੂਥ ਵੀ ਸਾਡੇ ਨਾਲ ਹੈ। ਪਰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਯੂਥ ਉਹਨਾਂ ਦੀ ਚਾਲਾਂ ਨੂੰ ਸਮਝਦਾ ਹੈ ਕਿ ਉਹ ਕੀ ਕਰ ਰਹੇ ਨੇ। ਅੱਜ ਉਹ ਆਮ ਆਦਮੀ ਜਿਹੜੀ ਬੋਕਰ ਦੀ ਸਰਕਾਰ ਹੈ, ਲੋਕਾਂ ਨੂੰ ਕਹਿੰਦੇ ਆ ਵੀ ਅਸੀਂ ਆਮ ਆਦਮੀ ਆ, ਅਸੀਂ ਇਮਾਨਦਾਰੀ ਨਾਲ ਉਹਨਾਂ ਦੀਆਂ ਸ਼ਰਾਬਾਂ ਪੜੀਚੀਆਂ ਨੇ ਯੂਨੀਵਰਸਿਟੀ ਦੇ ਵਿੱਚੋਂ,
ਗੱਡੀਆਂ ਦੀ ਉਹਨਾਂ ਦੇ ਵਿੱਚੋਂ ਸ਼ਰਾਬ ਬਰਾਮਦ ਹੋਈ ਹੈ, ਪੁਲਿਸ ਉਹਨਾਂ ਨੂੰ ਲੈ ਕੇ ਗਈ ਹੈ। ਇਹ ਉਹਨਾਂ ਦੇ ਕਿਰਦਾਰ ਨੇ। ਭਾਜਪਾ ਦੀ ਸਰਕਾਰ ਇਹ ਸਿੱਧਾ ਪ੍ਰੈਸ਼ਰਾਈਜ਼ ਕਰ ਰਹੀ ਹੈ। ਅੱਜ ਪਹਿਲੀ ਵਾਰ ਅਸੀਂ ਇਲੈਕਸ਼ਨ ਕੰਟੈਸਟ ਕਰਨ ਜਾ ਰਹੇ ਹਾਂ, ਸਾਨੂੰ ਮਾਰਚ ਕੱਢਣ ਦੇ ਮਸਲੇ ਦੇ ਉੱਤੇ ਉਹਨਾਂ ਪਾਉਣ ਦੀ ਕੋਸ਼ਿਸ਼ ਕੀਤੀ, ਸਾਡਾ ਨਾਂ ਨਹੀਂ ਪਾਇਆ। ਜਦੋਂ ਅਸੀਂ ਉੱਥੇ ਨਾਂ ਲੈ ਕੇ ਗਏ ਵੀ ਸਾਡਾ ਕਿਉਂ ਨਹੀਂ ਪਾਇਆ ਤੁਸੀਂ, ਕਹਿੰਦੇ ਸਾਨੂੰ ਅਗਲੇ ਦਿਨ ਦਿਆਂਗੇ। ਅਗਲੇ ਦਿਨ ਸਾਨੂੰ ਅਫੀਸ਼ੀਅਲ ਨੋਟਿਸ ਦਿੱਤੇ ਜਾਂਦੇ ਨੇ ਵੀ ਤੁਸੀਂ ਕੱਲ੍ਹ ਕੱਢ ਸਕਦੇ ਹੋ, ਤੇ ਜਦੋਂ ਕਿ ਕੱਲ੍ਹ ਸਾਡਾ ਟਾਈਮ ਸੀ ਕੱਢਣ ਦਾ, ਉਸ ਵੇਲੇ ਸਾਡੇ ਤੇ ਪ੍ਰੈਸ਼ਰਾਈਜ਼ ਕਰਕੇ ਪੁਲਿਸ ਤੋਂ ਉਤੋਂ ਡੀਐਸਪੀ ਐਸਪੀਆਂ ਤੋਂ ਫੋਨ ਕਰਾਇਆ ਜਾ ਰਿਹਾ ਵੀ ਤੁਸੀਂ ਨਹੀਂ ਕੱਢ ਸਕਦੇ। ਸਾਡੇ ਨਾਲ ਇੱਥੇ ਵਿਤਕਰੇ ਕੀਤੇ ਜਾ ਰਹੇ ਨੇ। ਅਥਾਰਟੀਆਂ ਸਰਕਾਰਾਂ ਧਿਰਾਂ ਨਾਲ, ਪੋਲੀਟੀਕਲ ਧਿਰਾਂ ਨਾਲ ਰਲ ਕੇ ਖੇਡ ਰਹੀਆਂ ਨੇ। ਉਹਨਾਂ ਨੂੰ ਪਤਾ ਵੀ ਸਟੂਡੈਂਟਾਂ ਨੇ ਜੇ ਦਬਾਅ ਹੋ ਗਏ ਜੇ ਉਹਨਾਂ ਨੇ ਸੰਭਾਲ ਲਿਆ ਤੇ ਸਾਨੂੰ ਸਿੱਧੇ ਕਰ ਦੇਣਗੇ। ਉਹ ਰਲ ਕੇ ਚੱਲਣਾ ਚਾਹੁੰਦੀਆਂ ਨੇ, ਉਹ ਸਾਨੂੰ ਪ੍ਰੈਸ਼ਰਾਈਜ਼ ਕਰ ਰਹੀਆਂ ਨੇ ਤਾਂ ਕਿ ਅਸੀਂ ਜਿਹੜੀਆਂ ਹੁਣ ਚਹੇਤੀਆਂ ਪਾਰਟੀਆਂ ਨੇ ਉਹਨਾਂ ਨੂੰ ਕਿਤੇ ਕਿ ਇਲੈਕਸ਼ਨਾਂ ਦੇ ਵਿੱਚ ਮਾਤ ਨਾ ਦੇ ਦਈਏ। ਉਹਦੇ ਜੀ ਤੁਸੀਂ ਕਿਹਾ ਕਿ ਇੱਥੋਂ ਸ਼ਰਾਬਾਂ ਫੜੀਆਂ ਗਈਆਂ, ਇੱਥੋਂ ਕਾਫੀ ਜਿਹੜਾ ਕਿ ਤੁਸੀਂ ਵੱਡਾ ਬਲੇਮ ਲਾ ਰਹੇ ਹੋ ਸਟੂਡੈਂਟ। ਅੱਜ ਪੁਲਿਸ ਫੜ ਕੇ ਲਗਾਈ, ਸਾਡੇ ਕੋਲ ਬਕਾਇਦਾ ਵੀਡੀਓ ਨੇ। ਇਸ ਗੱਲ ਤੋਂ ਭੱਜ ਕਿਵੇਂ ਸਕਦੇ ਨੇ? ਹੋਟਲ ਮੈਨੇਜਮੈਂਟ ਡਿਪਾਰਟਮੈਂਟ ਦੇ ਕੋਲੋਂ ਉਹਨਾਂ ਦੀ ਗੱਡੀ ਦੇ ਵਿੱਚ ਉਹਨਾਂ ਦੇ ਸਟicker ਲੱਗੇ ਹੋਏ ਆ, ਪੁਲਿਸ ਉਹਨਾਂ ਨੂੰ ਲੈ ਕੇ ਗਈ ਹੈ। ਵੀਡੀਓ ਬਾਹਰ ਆਈਆਂ ਨੇ, ਉਸ ਗੱਲ ਦਾ ਜਵਾਬ ਦੇਣ ਵੀ ਨਹੀਂ ਹੈ, ਉਹਨਾਂ ਦੀ ਕੋਈ ਸਪਸ਼ਟੀਕਰਨ ਦੇਣ। ਜਿਵੇਂ ਉਹ ਕਹਿ ਰਹੇ ਨੇ, ਕਹਿੰਦੇ ਅਸੀਂ ਤਾਂ ਇਮਾਨਦਾਰ ਹਾਂ, ਅਸੀਂ ਤਾਂ ਭਗਤ ਸਿੰਘ ਦੀ ਸੋਚ ਤੇ ਚੱਲ ਰਹੇ ਹਾਂ। ਕਾਹਦੀ ਭਗਤ ਸਿੰਘ ਦੀ ਸੋਚ ਹੈ? ਉਹਨਾਂ ਦੇ 5-5 ਐਮਐਲਏ ਇੱਥੇ ਬੈਠੇ ਨੇ, ਲੋਕੀ ਉਹਨਾਂ ਨੇ ਪਾਲਿਸੀ ਬਣਾ ਲਈ, ਉਹਨਾਂ ਨੇ ਵਿਧਾਨ ਸਭਾ 'ਚ ਘੱਲਿਆ, ਉਹ ਤੇ ਉਹਨਾਂ ਤੋਂ ਬਣਾਈਆਂ ਨਹੀਂ ਜਾਂਦੀਆਂ। ਪਹਿਲੋਂ ਉਹੀ ਆਮ ਆਦਮੀ ਸਰਕਾਰ ਸੀ, ਅੱਜ ਐਜੂਕੇਸ਼ਨ ਦੀ ਗੱਲ ਕਰਦੇ ਨੇ। ਐਜੂਕੇਸ਼ਨ ਦੇ ਪ੍ਰਾਈਵੇਟਾਈਜੇਸ਼ਨ ਕਰਨ ਦੇ ਵਿੱਚ ਉਹਨਾਂ ਦਾ ਮੋਦੀ ਸਰਕਾਰ ਵਾਂਗੂ ਪੂਰਾ ਜ਼ੋਰ ਲੱਗਾ ਖੜਾ। ਕਿਹੜੀ ਚੀਜ਼ 'ਚ ਉਹ ਵਧੀਆ ਕਰ ਰਹੇ ਨੇ? ਹੁਣ ਰਾਜ ਸਭਾ ਦੇ ਵਿੱਚ ਪ੍ਰਾਈਵੇਟ ਯੂਨੀਵਰਸਿਟੀਆਂ ਨੁਮਾਇੰਦੇ ਇਕੱਲੇ, ਪਬਲਿਕ ਯੂਨੀਵਰਸਿਟੀਆਂ ਨੂੰ ਪੈਸਾ ਨਹੀਂ ਦਿੱਤਾ ਜਾ ਰਿਹਾ। ਇੱਥੇ ਉਹ ਸੈਨੇਟ ਮੈਂਬਰ ਨੇ, ਐਕਸ ਆਫੀਸ਼ੀਓ ਮੈਂਬਰ ਨੇ ਸੈਨੇਟ ਦੇ, ਮੀਤ ਹੇਅਰ, ਕਦੀ ਉਹਦੇ ਵਿੱਚ ਪ੍ਰੈਜ਼ੈਂਟ ਨਹੀਂ ਹੋਏ। ਸਾਡੀ ਯੂਨੀਵਰਸਿਟੀ ਦੀ ਇਕਨੋਮਿਕ ਕ੍ਰਾਈਸਿਸ ਦੇ ਵਿੱਚੋਂ ਗੁਜ਼ਰ ਰਹੀ ਹੈ, ਕਦੀ ਉੱਥੇ ਪ੍ਰੈਜ਼ੈਂਟ ਨਹੀਂ ਹੋਏ। ਅੱਜ ਇਲੈਕਸ਼ਨ ਆ ਗਏ ਨੇ, ਪਹਿਲਾਂ ਲੜ ਰਹੇ ਨੇ ਤੇ ਆ ਕੇ ਇੱਥੇ ਸਾਰੀਆਂ ਰਾਤ ਦਿਨ ਰਾਸ਼ਟਰਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਮਿਲ ਰਹੇ ਨੇ। ਜੇ ਮਿਲਣਾ ਹੈ ਤੇ ਸਾਰਾ ਸਾਲ ਮਿਲੋ, ਪੈਸਾ ਵੰਡਣਾ ਹੈ ਤੇ ਬੱਚਿਆਂ ਨੂੰ ਯੂਨੀਵਰਸਿਟੀਆਂ ਨੂੰ ਸਿੱਧਾ ਦਿਓ ਤਾਂ ਕਿ ਉਹ ਸਾਰੇ ਆਮ ਆਦਮੀ ਦੇ ਘਰਾਂ ਤੱਕ ਪਹੁੰਚ ਸਕੇ, ਆਰਡੀਨਰੀ ਸਟੂਡੈਂਟ ਤੱਕ ਪਹੁੰਚ ਸਕੇ। ਇਹ ਨਹੀਂ ਵੀ ਸਿਲੈਕਟਿਵ ਤੁਹਾਡੇ ਚੁਣੇ ਹੋਏ ਨੁਮਾਇੰਦੇ ਜਿਨ੍ਹਾਂ ਨੂੰ ਤੁਸੀਂ ਟੂਲ ਦੀ ਤਰ੍ਹਾਂ ਕਰਨੇ ਚਾਹੁੰਦੇ ਹੋ ਉਹਨਾਂ ਤੱਕ ਹੀ ਪਹੁੰਚੇ। ਕੀ ਲੱਗਦਾ ਹੁਣ ਮਾਹੌਲ ਕੀ ਹੈ ਜਿਹੜਾ ਯੂਨੀਵਰਸਿਟੀ ਦਾ ਮਾਹੌਲ ਆ? ਜਿਵੇਂ ਪਿਛਲੇ ਸਾਲ ਲੋਕਡਾਊਨ ਰਿਹਾ ਤੇ ਤੁਸੀਂ ਕਹਿ ਰਹੇ ਹੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਆ ਗਈ ਤੇ ਉਹਨਾਂ ਦੇ ਨੁਮਾਇੰਦੇ ਵੀ ਆ ਕੇ ਇੱਥੇ ਬਹਿੰਦੇ ਨੇ। ਕੀ ਲੱਗਦਾ ਗਾ ਪੰਜਾਬ ਦੇ ਜਿਹੜੇ ਸਟੂਡੈਂਟ ਨੇ ਉਹ ਇੱਥੇ ਰਹਿਣਾ ਨਹੀਂ ਚਾਹੁੰਦੇ, ਪੰਜਾਬ ਦੇ ਸਟੂਡੈਂਟ ਇੱਥੋਂ ਕੂਚ ਕਰ ਰਹੇ ਨੇ, ਪਰ ਚੰਡੀਗੜ੍ਹ ਜਿਹੜਾ ਪੰਜਾਬ ਦਾ ਹੱਕ ਸੀ ਉਸ ਨੂੰ ਦੱਬਿਆ ਜਾ ਰਿਹਾ? ਦੇਖੋ ਜੀ, ਉਹਨਾਂ ਤੇ ਜਿਹੜਾ ਉਹਨਾਂ ਦੇ ਕੰਮ ਨੇ, ਜਿਹੜੇ ਕੰਮਾਂ ਨੂੰ ਉਹਨਾਂ ਦੇ ਘੱਲਿਆ ਗਿਆ ਅਸੈਂਬਲੀ ਲੋਕਾਂ ਦੇ ਵਿੱਚ, ਲੋਕਾਂ ਨੇ ਉਹਨਾਂ ਨੇ 92 ਐਮਐਲ ਦਿੱਤੇ ਨੇ, ਉਹ ਤੇ ਉਹਨਾਂ ਦੇ ਕੰਮ ਹੁੰਦੇ ਨਹੀਂ। ਭਾਵੇਂ ਉਹ ਜਿਹੜੇ ਵੀ ਇਹਨਾਂ ਦੇ ਡਿਸਪਿਊਟ ਚੱਲਦੇ ਨੇ ਜਾਂ ਜਿਹੜੇ ਮਸਲੇ ਨੇ, ਭਾਵੇਂ ਅੱਜ ਸਾਡੀ ਇਕਨੋਮਿਕ ਕ੍ਰਾਈਸਿਸ ਪੰਜਾਬ ਦੇ ਵਿੱਚ ਤੁਸੀਂ ਦੇਖੋਗੇ ਆਪਣਾ ਅਰਥ ਸ਼ਾਸਤਰ ਦੇ ਹਿਸਾਬ ਨਾਲ, ਉਸ ਭਾਵੇਂ ਆਪਣੇ ਐਗਰੀਕਲਚਰ ਜਾਂ ਸਾਡਾ ਪਾਣੀ ਡਿਪਲੀਟ ਹੋ ਰਿਹਾ, ਪੋਲਿਊਸ਼ਨ ਵੱਧ ਰਿਹਾ, ਸਾਡੀ ਜਵਾਨੀ ਬਾਹਰ ਜਾ ਰਹੀ, ਜਿਹੜੇ ਨਸ਼ਿਆਂ ਨਾਲ ਮੁੰਡੇ ਮਰ ਰਹੇ ਨੇ, ਉਸ ਮਸਲਿਆਂ 'ਤੇ ਉਹਨਾਂ ਕੋਲ ਕੋਈ ਜਵਾਬ ਨਹੀਂ। ਜਿਹੜੇ ਦੂਜੇ ਕੰਮ ਨੇ ਉਹਨਾਂ 'ਤੇ ਜ਼ੋਰ ਲੱਗਾ, ਸਿਰਫ ਸਿਆਸਤ ਨੂੰ, ਸੱਤਾ ਨੂੰ ਹਥਿਆਉਣ ਲਈ ਉਹਨਾਂ ਦਾ ਜ਼ੋਰ ਲੱਗਾ ਪਿਆ ਵੀ ਇੱਕ ਵਾਰ ਆ ਗਿਆ ਤੇ ਲੋਕਾਂ ਦਾ ਲੁੱਟ ਸੁੱਟ ਕਰਕੇ ਤੇ ਦੁਬਾਰਾ ਇੱਥੇ ਪੈਸਾ ਲਾ ਕੇ ਦੁਬਾਰਾ ਇਹਨਾਂ ਤੋਂ ਸਿਆਸਤ ਖੋਲੀ ਜਾਏ। ਉਸ ਚੀਜ਼ਾਂ 'ਤੇ ਉਹਨਾਂ ਦਾ ਧਿਆਨ ਹੈ, ਨਾ ਕਿ ਲੋਕਾਂ ਦੇ ਆਮ ਜ਼ਿੰਦਗੀ ਦੇ ਜਿਹੜੇ ਲੋਕਾਂ ਨੇ ਉਹਨਾਂ ਨੇ ਚੁਣ ਕੇ ਘੱਲਿਆ ਸੀ ਡੇਲੀ ਫੈਸਲੇ ਲਓ ਉਹਨਾਂ ਦੇ। ਸੱਥ ਦਾ ਕੀ ਜਿਹੜਾ ਕਿ ਮੈਨੀਫੈਸਟੋ ਆ ਸਟੂਡੈਂਟਾਂ ਦੇ ਲਈ, ਉਹ ਕੀ ਰਹਿਣ ਵਾਲਾ ਗਾ? ਸਾਡਾ ਸਭ ਤੋਂ ਪਹਿਲਾ ਏਜੰਡਾ ਤੇ ਜੀ ਇੱਥੇ 15-16 ਹਜ਼ਾਰ ਬੱਚਾ ਇੱਕ ਨੁਮਾਇੰਦੇ ਨੂੰ ਚੁਣ ਕੇ ਘੱਲਦਾ ਉੱਤੇ ਕਾਉਂਸਲ ਦੇ ਵਿੱਚ। ਉਹਦੇ ਵਿੱਚ ਤੁਸੀਂ ਇਹ ਜਾਣ ਕੇ ਗੱਲ ਹੈਰਾਨੀ ਹੋਵੇਗੀ ਵੀ ਕਈ ਸਾਲਾਂ ਤੋਂ ਪੋਲੀਟੀਕਲ ਧਿਰਾਂ ਉਹਨਾਂ ਦੀ ਸਟੇਟ ਸੈਂਟਰ ਗਵਰਨਮੈਂਟ 'ਚ ਗਵਰਨਮੈਂਟਾਂ ਰਹੀਆਂ ਨੇ, ਇੱਥੇ ਜਿਹੜਾ ਨੁਮਾਇੰਦਾ ਘੱਲਿਆ ਜਾਂਦਾ ਉਹਦੀ ਸੈਨੇਟ ਦੇ ਵਿੱਚ ਕੋਈ ਸਹੀ ਨਹੀਂ ਹੈ। ਉਹ ਬੰਦਾ ਉੱਥੇ ਸਿਰਫ ਇੱਕ ਜਾ ਕੇ ਚਿੱਟੇ ਹੱਥ ਵਾਂਗੂ ਬਹਿੰਦਾ ਹੈ ਜਾਂ ਚਿੱਟ ਜੀ ਦੇ ਥਰੂ DSW ਥਰੂ ਮਾੜਾ ਮੋਟਾ ਸੁਝਾਅ ਦੇ ਸਕਦਾ, ਉਹਨੂੰ ਕੋਈ ਵੋਟ ਦਾ ਅਧਿਕਾਰ ਨਹੀਂ। ਐਡਾ ਡੈਮੋਕ੍ਰੇਸੀ ਦੇ ਵਿੱਚ ਇਵੈਂਟ ਇੱਥੇ ਕਰਾਇਆ ਜਾਂਦਾ, ਚੋਣਾਂ ਕਰਵਾਈਆਂ ਜਾਂਦੀਆਂ ਨੇ। ਸਭ ਤੋਂ ਪਹਿਲਾਂ ਸਾਡਾ ਏਜੰਡਾ ਇਹ ਵੀ ਜਿਹੜਾ ਕਾਉਂਸਲ ਦੇ ਉਹਦੇ ਕੋਲ ਵੋਟਿੰਗ ਅਧਿਕਾਰ ਹੋਣਾ ਚਾਹੀਦਾ ਤਾਂ ਕਿ ਸਾਡੀਆਂ ਇੱਥੇ ਫੀਸਾਂ ਵਧਣ, ਭਾਵੇਂ ਸਾਡੇ ਕੋਈ ਵੀ ਫੈਸਲੇ ਲਏ ਜਾਣ ਉਹਦੇ ਵਿੱਚ ਸਾਡੇ ਨੁਮਾਇੰਦਿਆਂ ਦਾ ਚੁਣਿਆ ਹੋਏ ਦਾ ਅਧਿਕਾਰ ਹੋਵੇ, ਗੱਲ ਰੱਖ ਸਕਣ, ਉੱਥੇ ਵੋਟ ਕਰ ਸਕਣ। ਪਹਿਲਾਂ ਇਹ ਉਸ ਦੇ ਨਾਲ ਇੱਥੇ ਲਾਇਬ੍ਰੇਰੀਆਂ ਦੀ ਕੈਪੈਸਿਟੀ ਬੜੀ ਘੱਟ ਹੈ, ਉਹਨੂੰ ਵਧਾਉਣ ਨੂੰ ਲੈ ਕੇ ਖਾਣਿਆਂ ਦੀ ਕੁਆਲਿਟੀ ਬੜੀ ਡੀਗ੍ਰੇਡ ਹੋ ਗਈ ਹੈ, ਉਹਨੂੰ ਲੈ ਕੇ ਜਾਂ ਇੱਥੇ ਸਾਡੇ ਹੋਸਟਲਾਂ ਰਹਿਣ ਬਸੇਰੇ ਦੀ ਕੈਪੈਸਿਟੀ ਘੱਟ ਹੈ, ਬੱਚਿਆਂ ਨੂੰ ਹੋਸਟਲਾਂ ਦੀ ਸੀਟਾਂ ਘੱਟ ਨੇ। ਸਰਕਾਰਾਂ ਦਾ ਫਰਜ਼ ਸੀ ਜਾਂ ਇੱਥੇ ਸਟੂਡੈਂਟ ਕਾਉਂਸਲਾਂ ਦੇ ਵਿੱਚ ਜਿਹੜੇ ਨੁਮਾਇੰਦਿਆਂ ਦੀਆਂ ਜੋ ਧਿਰਾਂ ਦੀਆਂ ਪਾਰਟੀਆਂ ਰਹੀਆਂ ਨੇ ਉਹਨਾਂ ਦਾ ਫਰਜ਼ ਸੀ ਉੱਤੋਂ ਹੋਸਟਲ ਲੈ ਕੇ ਆਉਣੇ ਤਾਂ ਕਿ ਸਾਡੇ ਪੰਜਾਬ ਹਰਿਆਣੇ ਦੇ ਬੱਚੇ ਆ ਕੇ, ਇਹ ਖਿੱਤੇ ਦੇ ਬੱਚੇ ਆ ਕੇ ਜਿਹੜਾ ਮਨਿਊਟ ਬੜਾ ਪੜ੍ਹਿਆ ਲਿਖਿਆ ਸੈਕਸ਼ਨ ਆਉਂਦਾ ਹੈ ਤੇ ਪੜ੍ਹ ਸਕੇ, ਰੋਸ਼ਨ ਹੋ ਕੇ ਪਿੰਡਾਂ ਨੂੰ ਜਾ ਸਕੇ, ਕਿਉਂਕਿ ਅਕੋਮੋਡੇਸ਼ਨ ਇਸ ਸ਼ਹਿਰ 'ਚ ਬੜੀ ਮਹਿੰਗੀ ਹੈ।
ਸੋ ਕਾਫੀ ਸਾਰੇ ਇਸ ਦੇ ਨਾਲ ਹੋਰ ਲੈਂਦੇ ਏਜੰਟਾਂ ਨੂੰ ਲੈ ਕੇ ਅਸੀਂ ਕੰਮ ਕਰ ਰਹੇ ਹਾਂ ਤੇ ਐਤਕੀ ਡਿਲੀਵਰ ਕਰਕੇ ਵੀ ਦਿਖਾਵਾਂਗੇ, ਪਹਿਲੋਂ ਵੀ ਕਰਕੇ ਦਿਖਾਵਾਂਗੇ। ਅੱਜ ਬਿਨਾਂ ਸਿਆਸਤ ਦੇ ਵਿੱਚ ਆਏ, ਬਿਨਾਂ ਪਾਵਰ ਦੇ ਵਿੱਚ ਆਏ, ਇੱਥੇ ਅਸੀਂ ਸਟੇਟ ਗਵਰਨਮੈਂਟ ਨੂੰ ਵੀ ਹਰਾ ਕੇ ਦਿਖਾਇਆ ਹੈ, ਇੱਥੇ ਸੈਂਟਰ ਗਵਰਨਮੈਂਟ ਨੂੰ ਵੀ ਹਰਾ ਕੇ ਦਿਖਾਇਆ ਹੈ। ਸੈਂਟਰਲਾਈਜੇਸ਼ਨ ਦਾ ਮਸਲਾ ਸੀ, ਅਸੀਂ ਪੰਜਾਬ ਵਿਧਾਨ ਸਭਾ ਦੇ ਵਿੱਚ ਰੈਜ਼ੋਲੂਸ਼ਨ ਮੂਵ ਕਰਾਇਆ, ਉੱਥੇ ਲੈ ਕੇ ਮੰਗ ਪੱਤਰ ਦਿੱਤਾ ਸੀ ਤੇ ਉਸ ਨੂੰ ਪਾਸ ਕਰਵਾ ਕੇ ਸੈਂਟਰਲਾਈਜੇਸ਼ਨ ਦਾ ਮਸਲਾ ਰਖਾਇਆ। ਅਸੀਂ ਪੰਜਾਬ ਦੇ ਵਿੱਚ ਮੱਤੇਵਾੜਾ ਮੂਵਮੈਂਟ ਲੜ ਕੇ ਦਿਖਾਈ ਵੀ ਸਾਡੀ ਸਮਾਜ ਪ੍ਰਤੀ ਸਟੂਡੈਂਟਸ ਦੀ ਕੀ ਜਾਗਰੂਕਤਾ ਹੈ, ਸਾਡਾ ਕੀ ਧਰਮ ਬਣਦਾ ਹੈ, ਕੀ ਅਸੀਂ ਡਿਲੀਵਰ ਕਰਨਾ ਚਾਹੁੰਦੇ ਹਾਂ ਸੁਸਾਇਟੀ ਨੂੰ ਲੈ ਕੇ। ਅਸੀਂ ਉਹ ਮੂਵਮੈਂਟ ਬਿਲਟ ਅਪ ਕੀਤੀ ਤੇ ਤਾਂ ਵੀ ਮੱਤੇਵਾੜਾ ਦਾ ਜਿਹੜਾ ਪ੍ਰੋਜੈਕਟ ਸੀ ਉਹਨੂੰ ਗਵਰਨਮੈਂਟ ਦੇ ਪਿੱਛੇ ਵਿਡਰਾਅ ਵੀ ਕਰ ਲਿਆ। ਸੋ ਬੜੀਆਂ ਚੀਜ਼ਾਂ ਨੂੰ ਲੈ ਕੇ ਅਸੀਂ ਐਤਕੀ ਕੰਟੈਸਟ ਕਰ ਰਹੇ ਹਾਂ, ਡਿਲੀਵਰ ਵੀ ਰਹੇ ਹਾਂ। ਨਿਰਾ ਇਹ ਨਹੀਂ ਵੀ ਸਿਆਸਤ, ਅਸੀਂ ਬਦਲਾਅ ਵੀ ਲੈ ਕੇ ਆ ਰਹੇ ਹਾਂ। ਜੇ ਬਦਲਾਅ ਦੀ ਗੱਲ ਕਰੀਏ, ਬਦਲਾਅ ਤਾਂ ਭਗਵੰਤ ਮਾਨ ਵਰਗੇ ਵੀ ਲੈ ਕੇ ਆਏ ਸੀ ਪੰਜਾਬ ਦੇ ਵਿੱਚ। ਜੇ ਪੰਜਾਬ ਦੀ ਸਿਆਸਤ ਚੱਲਦੀ ਹੈ ਤਾਂ ਇਸ ਯੂਨੀਵਰਸਿਟੀ ਚੱਲਦੀ ਆ, ਪਰ ਭਗਵੰਤ ਮਾਨ ਵਰਗੇ ਵੀ ਬਦਲਾਅ ਦੀ ਗੱਲ ਕਰਦੇ ਸੀ, ਉਹ ਵੀ ਲੈ ਕੇ ਆਏ ਨੇ ਪੰਜਾਬ 'ਚ। ਉਹ ਤਾਂ ਦੇਖੋ ਜੀ, ਲੋਕਾਂ ਕੋਲ ਹੋਰ ਕੋਈ ਰਾਹ ਨਹੀਂ ਰਿਹਾ ਸੀ। ਅਕਾਲੀਆਂ ਨੇ ਜਾਂ ਕਾਂਗਰਸੀਆਂ ਨੇ ਇੱਥੇ ਹਾਲ ਹੀ ਐਸਾ ਕਰਤਾ, ਲੋਕੀ ਇੰਨੇ ਅੱਕਿਆਂ ਨੂੰ ਕੋਈ ਹੋਰ ਉਹਨਾਂ ਨੂੰ ਮੁਕਤਾ ਵਿੱਚ ਸ਼ਾਇਦ ਇਹਨਾਂ ਨੂੰ ਚੁਣ ਕੇ ਦੇਖ ਲਈਏ, ਪਰ ਉਹਨਾਂ ਨੇ ਲੋਕਾਂ ਦੇ ਆਮ ਆਦਮੀ ਦੇ ਨਾਂ 'ਤੇ ਉਹਨਾਂ ਨੇ ਬੜਾ ਧੱਬਾ ਲਾਇਆ, ਕਿਉਂਕਿ ਉਹਨਾਂ ਨੇ ਅਜੇ ਤੱਕ ਡਿਲੀਵਰ ਕਰਕੇ ਨਹੀਂ ਦਿਖਾ ਰਹੇ। ਭਗਵੰਤ ਸਿੰਘ ਮਾਨ ਸਾਹਿਬ 'ਤੇ ਬੜੇ ਐਲੀਗੇਸ਼ਨ ਲੱਗਦੇ ਆ ਰਹੇ ਨੇ ਵੀ ਉਹ ਸ਼ਰਾਬ ਨਾਲ ਡੱਕੇ ਰਹਿੰਦੇ ਨੇ, ਜਾਂ ਉਹਨਾਂ ਦੀ ਬੜੀਆਂ ਵੀਡੀਓ ਵਾਇਰਲ ਹੋਈ ਵੀ ਉਹਦੇ ਹਾਲੀ ਚੰਗੀਆਂ ਗੱਲਾਂ ਨਹੀਂ ਹੁੰਦੀਆਂ। ਕੋਈ ਪਾਲਿਸੀ ਐਵੇਂ ਦੀ ਨਹੀਂ ਲੈ ਕੇ ਆ ਰਹੇ, ਬੜੀਆਂ ਉਹਨਾਂ ਗੱਲਾਂ ਕੀਤੀ ਵੀ ਅਸੀਂ ਇਹ ਕਰ ਰਹੇ ਹਾਂ, ਉਹ ਕਰ ਰਹੇ ਹਾਂ। ਉਹੀ ਜਿਹੜੀਆਂ ਪੁਰਾਣੀਆਂ ਸਰਕਾਰਾਂ ਦੀਆਂ ਨੀਤੀਆਂ ਸਨ ਉਹਨਾਂ ਨੂੰ ਲੈ ਕੇ ਆ ਰਹੇ ਨੇ। ਇਸ ਤੋਂ ਇਲਾਵਾ ਜਿਹੜਾ ਅੱਜ ਚੇਂਜ ਚਾਹੀਦਾ ਸੀ ਉਹ ਨਹੀਂ ਕੀਤਾ। ਅਸੀਂ ਦੇਖੋ ਜੀ, ਇੱਥੇ ਚੇਂਜ ਦੀ ਗੱਲ ਕਰਦੇ ਹਾਂ, ਅਸੀਂ ਚੇਂਜ ਪਹਿਲੋਂ ਲੈ ਕੇ ਆਏ, ਅਸੀਂ ਉਹ ਸ਼ੁਰੂ ਕਰਕੇ ਦਿਖਾ ਕੇ ਇਹ ਨਹੀਂ ਬਸ ਨਿਰੀਆਂ ਗੱਲਾਂ ਹੀ ਮਾਰਦੇ ਆਉਂਦਾ। ਜੋ ਤੇ ਲੱਗਦਾ ਵੀ ਇੱਥੋਂ ਪੋਲੀਟਿਕਸ ਚੱਲੂਗੀ, ਇੱਥੋਂ ਯੋਧਾ ਸਿਆਸਤ ਦੇ ਵਿੱਚ ਜਾਊਗਾ ਤਾਂ ਉਹ ਵਿਧਾਨ ਸਭਾ ਦੀਆਂ ਪੌੜੀਆਂ ਵੀ ਚੜੂਗਾ ਕਿਸੇ ਦਿਨ। ਦੇਖੋ ਜੀ, ਉਹ ਤਾਂ ਸਮਾਂ ਤੈਅ ਕਰਦਾ। ਅਸੀਂ ਹਾਲੀ ਸਿੱਖ ਰਹੇ ਹਾਂ, ਪਲੇਟਫਾਰਮ ਸਿੱਖਣ ਨਹੀਂ ਹੁੰਦੇ ਆ। ਸਾਡਾ ਫਸਟ ਏਜੰਡਾ ਸੀ ਇਹ ਸਿੱਖ ਕੇ ਕਲੈਕਟਿਵ ਲੀਡਰਸ਼ਿਪ ਅੱਗੇ ਕਰ ਸਕੀਏ। ਸਿੱਖ ਰਹੇ ਹਾਂ, ਦਿਨ ਪਰ ਦਿਨ ਅੱਗੇ ਚੱਲ ਰਹੇ ਹਾਂ। ਵੇ ਵੀ ਲੀਡਰਸ਼ਿਪ ਸਕਿੱਲ ਸਿੱਖਾਂਗੇ, ਕਿਤੇ ਨਾ ਕਿਤੇ ਜਿੱਥੇ ਵੀ ਜਾਵਾਂਗੇ ਬਿਹਤਰ ਡਿਲੀਵਰ ਕਰਾਂਗੇ, ਸਮਾਜ ਨੂੰ ਨਵੀਂ ਦਿਸ਼ਾ ਦੇਵਾਂਗੇ, ਕੁਝ ਕਰਕੇ ਦਿਖਾਵਾਂਗੇ। ਉਹ ਮਹਾਰਾਜ ਦੇ ਹੱਥੇ ਜਿੱਧਰ ਵੀ ਲੈ ਕੇ ਜਾਏਗਾ ਉਹ ਸਮਾਂ ਤੈਅ ਕਰਦਾ ਹੈ। ਇਹ ਬੰਦੇ ਦੇ ਸੋਚਿਆ ਜਾਂ ਤੈਅ ਕੀਤਾ ਕੁਝ ਨਹੀਂ ਹੁੰਦਾ ਜੀ। ਜੋ ਤੇ ਫਿਰ ਕੀ ਲੱਗਦਾ ਜੇ ਤੁਸੀਂ ਇੱਥੋਂ ਜਿੱਤਦੇ ਜਾਂਦੇ ਹੋ, ਜਿਹੜੇ ਪੰਜਾਬ ਦੇ ਮਸਲੇ ਨੇ ਉਹਨਾਂ ਦੇ ਉੱਪਰ ਵੀ ਗੌਰ ਕਰੋਗੇ ਜਾਂ ਫਿਰ ਇਕੱਲਾ ਯੂਨੀਵਰਸਿਟੀ ਤੱਕ ਹੀ ਸੀਮਤ ਰਹਿ ਜਾਓਗੇ? ਜੀ ਅਸੀਂ ਪਹਿਲੋਂ ਤੇ ਇੱਥੋਂ ਦੇ ਜਿਹੜੇ ਸਾਡੇ ਏਜੰਡਾਜ਼ ਨੇ, ਜਿਹੜੇ ਮਸਲਿਆਂ ਨੂੰ ਅਸੀਂ ਲੈ ਕੇ ਇੱਥੇ ਚੋਣਾਂ ਲੜਾਂਗੇ, ਪਹਿਲਾਂ ਤੋਂ ਉਹਨੂੰ ਡਿਲੀਵਰ ਕਰਕੇ ਦਿਖਾਵਾਂਗੇ, ਬੱਚਿਆਂ ਨੂੰ ਕਰਕੇ ਵਿਖਾਵਾਂਗੇ ਵੀ ਜਿਹੜੇ ਵਾਅਦੇ ਕੀਤੇ ਆ ਉਹ ਫਿਰ ਕਰਕੇ ਦਿਖਾਵਾਂਗੇ, ਤਾਂ ਕਿ ਸਾਡੇ ਬੱਚੇ ਆ ਕੇ ਇੱਥੇ ਬਿਹਤਰ ਐਜੂਕੇਸ਼ਨ ਲੈ ਸਕਣ। ਜਿਹੜਾ ਬੰਦਾ ਬਾਹਰ ਜਾਣ ਦਾ ਰੁਖਸਤ ਉਹਨੂੰ ਘਟਾਇਆ ਜਾ ਸਕੇ ਜਿੰਨਾ ਘੱਟ ਤੋਂ ਘੱਟ। ਇਸ ਦੇ ਨਾਲ ਜਿਹੜੀ ਸਮਾਜ ਪੱਖੀ ਸਾਡੀਆਂ ਜ਼ਿੰਮੇਵਾਰੀਆਂ ਬਣਦੀਆਂ ਨੇ ਉਧਰ ਨੂੰ ਵੀ ਹੌਲੀ ਹੌਲੀ ਰੁਖਸਤ ਕਰਾਂਗੇ, ਕਿਉਂਕਿ ਸਾਰੀ ਉਮਰ ਅਸੀਂ ਯੂਨੀਵਰਸਿਟੀਆਂ ਦੇ ਵਿੱਚ ਨਹੀਂ ਬੈਠੇ ਰਹਿਣਾ, ਅਸੀਂ ਇੱਥੋਂ ਪਾਸ ਆਊਟ ਹੋ ਕੇ ਅੱਗੇ ਵੀ ਜਾਣਾ। ਸੋ ਪਿਛਲੀ ਲੀਡਰਸ਼ਿਪ ਨੂੰ ਵੀ ਅੱਗੇ ਨਵੀਂ ਲੀਡਰਸ਼ਿਪ ਨੂੰ ਵੀ ਤਿਆਰ ਕਰਦੇ ਰਹਿਣਾ ਅਤੇ ਅੱਗੇ ਨਵੀਂ ਡਿਲੀਵਰ ਸੁਸਾਇਟੀ ਲਈ ਵੀ ਅਸੀਂ ਕੁਝ ਨਾ ਕੁਝ ਬਿਹਤਰ ਕਰਕੇ, ਜਿਹੜਾ ਸਾਡੇ ਹੱਥਾਂ ਦੇ ਵਿੱਚ ਹੋਇਆ ਜਿੰਨਾ ਅਸੀਂ ਬਿਹਤਰ ਕਰ ਸਕੇ ਉਹ ਵੀ ਕਰਕੇ ਦਿਖਾਵਾਂਗੇ ਸਮਾਜ ਦੇ ਵਿੱਚ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ 7 ਜਥੇਬੰਦੀ ਤੋਂ ਯੋਧਾ ਮੌਜੂਦ ਸਨ, ਬਾਈ ਯੋਧਾ ਸਿੰਘ। ਤਾਂ ਅਸੀਂ ਉਹਨਾਂ ਦੇ ਨਾਲ ਮੁਲਾਕਾਤ ਕਰੀ ਆ। ਤਾਂ ਅਸੀਂ ਬਿਲਕੁਲ ਜਿਹੜੀਆਂ ਚੋਣਾਂ ਨੇ ਨਜ਼ਦੀਕ ਨੇ, ਕੱਲ੍ਹ ਨੂੰ ਜਿਹੜੀਆਂ ਚੋਣਾਂ ਨੇ ਉਹ ਹੋ ਜਾਣੀਆਂ ਨੇ, ਇਲੈਕਸ਼ਨ ਨੇ ਜਿਹੜੇ ਹੋ ਜਾਣੇ ਨੇ, ਤਾਂ ਨਾਲ ਹੀ ਰਿਜ਼ਾ ਜਾਣਾ। ਤਾਂ ਅਸੀਂ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਸੱਥ ਦੀ ਜਥੇਬੰਦੀ ਦਾ ਸਟੈਂਡ ਕਾਇਮ ਰਹਿੰਦਾ ਜਾਂ ਫਿਰ ਥਿਰਕਦੇ ਨੇ। ਜੇਕਰ ਇਹ ਚੋਣਾਂ ਦੇ ਵਿੱਚ ਜਿੱਤਦੇ ਨੇ ਤਾਂ ਜਿਹੜੇ ਵਾਅਦੇ ਕਰੇ ਨੇ ਉਹ ਵਾਕਈ ਪੂਰੇ ਹੁੰਦੇ ਨੇ ਜਾਂ ਫਿਰ ਪਹਿਲਾਂ ਦੀਆਂ ਪਾਰਟੀਆਂ ਲਮਕਦੇ ਰਹਿੰਦੇ ਨੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਸੁੱਖੀ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਦੀ ਇਜਾਜ਼ਤ। ਧੰਨਵਾਦ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਪੰਜਾਬ ਦੀ ਪੋਲੀਟਿਕਸ ਦੇ ਨਾਲ ਸਟੂਡੈਂਟ ਪੋਲੀਟਿਕਸ ਨੂੰ ਵੀ ਕਵਰ ਕਰਨ ਪਹੁੰਚੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਮੇਰੇ ਨਾਲ ਬਾਈ ਜੋਧ ਸਿੰਘ ਮੌਜੂਦ ਨੇ। ਅਸੀਂ ਗੱਲਬਾਤ ਕਰਾਂਗੇ ਜਿਹੜੇ ਕਿ ਬਾਈ ਯੋਧਾ ਸੱਥ ਦੇ ਸਟੂਡੈਂਟ ਨੇ। ਸੱਥ ਨਾਲ ਜਿਹੜਾ ਕਿ ਇਹਨਾਂ ਦੀ ਸਾਂਝ ਆ, ਜਿਹੜੀ ਇੱਥੋਂ ਦੀ ਜਥੇਬੰਦੀ ਆ। ਤਾਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਖੜੇ ਹਾਂ, ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟ ਨੇ। ਤਾਂ ਅਸੀਂ ਗੱਲਬਾਤ ਕਰਦੇ ਹਾਂ। ਬਾਈ ਪਹਿਲਾਂ ਬਹੁਤ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਟੂਡੈਂਟ ਪੋਲੀਟਿਕਸ ਦੇ ਵਿੱਚ ਆਉਂਦਾ ਜਿਹੜਾ ਮਨ ਸੀ ਉਹ ਕਿਵੇਂ ਹੋਇਆ? ਪਹਿਲਾਂ ਤਾਂ ਸਵਾਲ ਹੀ ਇਹ ਆਪਾਂ ਇੱਥੇ ਸ਼ੁਰੂ ਕਰਦੇ ਹਾਂ। ਵੇਖੋ ਜੀ, ਪਹਿਲੋਂ ਜਦੋਂ ਘਰੋਂ ਆਏ ਆ, ਕਾਫੀ ਸਾਲ ਹੋ ਗਿਆ ਰਹਿੰਦੇ ਪੜ੍ਹਦੇ, ਕਿਉਂਕਿ ਮੇਰੀ ਸਕੂਲਿੰਗ ਪਲਨ ਤੋਂ ਚੰਡੀਗੜ੍ਹ ਦੀ ਆ। ਪਹਿਲੋਂ ਕੋਈ ਆਉਣ ਦਾ ਇਰਾਦਾ ਨਹੀਂ ਸੀ, ਪਰ ਜਦੋਂ ਅਸੀਂ ਵਿਚਰਦੇ ਹਾਂ, ਚੀਜ਼ਾਂ ਨੂੰ ਵੇਖਦੇ ਹਾਂ ਵੀ ਅੱਜ ਸਾਡਾ ਇੰਡੀਅਨ ਪੋਲੀਟਿਕਸ ਦਾ ਕਹਿ ਲਈਏ, ਪੰਜਾਬ ਹਰਿਆਣੇ ਦੀ ਪੋਲੀਟਿਕਸ ਦਾ ਕਹਿ ਲਈਏ, ਗਾਫ ਦਿਨ ਪਰ ਦਿਨ ਥੱਲੇ ਜਾ ਰਿਹਾ ਹੈ। ਇੱਕ ਲੀਡਰਸ਼ਿਪ ਕ੍ਰਾਈਸਿਸ ਦੇ ਚਾਰੇ ਪਾਸੇ ਜੋ ਸਮਾਜ ਦੇ ਵਿੱਚ ਵੇਖੀਦਾ ਜਾਂ ਯੂਨੀਵਰਸਿਟੀਆਂ ਦੇ ਅੰਦਰ ਦੇਖੀਦਾ ਵੀ ਯਾਰ ਹੋ ਕੀ ਰਿਹਾ, ਆਹ ਵੀ ਗਲਤ ਹੋਈ ਜਾਂਦਾ, ਆਹ ਵੀ ਗਲਤ ਹੋ ਜਾਂਦਾ। ਫਿਰ ਸੋਚਿਆ ਯਾਰ ਸਹੀ ਕਿਵੇਂ ਕਰੀਏ।
ਕਿਉਂਕਿ ਆਪਾਂ ਲੱਖ ਕਹਿ ਲਈਏ ਵੀ ਅਸੀਂ ਪੋਲਿਟਿਕਸ ਨਾਲ ਐਸੋਸੀਏਟਿਡ ਨਹੀਂ, ਇਹ ਗੱਲ ਗਲਤ। ਅਸੀਂ ਹਰ ਬੰਦਾ ਪੋਲਿਟਿਕਸ ਦੇ ਨਾਲ ਇਫੈਕਟ ਦਾ ਉਹਦੇ 'ਤੇ ਜ਼ਿੰਦਗੀ 'ਤੇ ਡਾਇਰੈਕਟ ਪੈਂਦਾ ਹੋਵੇ, ਇਨਡਾਇਰੈਕਟ ਤਰੀਕੇ ਨਾਲ ਪੈਂਦਾ ਹੋਵੇ। ਉਹ ਚੀਜ਼ਾਂ ਨੂੰ ਲੈ ਕੇ ਇੱਥੇ ਜਦੋਂ ਵਿਚਰ ਰਹੇ ਸਾਂ, ਇੱਥੇ ਸਟੂਡੈਂਟ ਆਰਗੇਨਾਈਜੇਸ਼ਨ, ਇੱਥੇ ਪਲੇਟਫਾਰਮ ਇੱਕ ਜਿੱਥੇ ਆਪਾਂ ਗੱਲ ਰੱਖ ਸਕਦੇ ਹਾਂ, ਇੱਥੇ ਵੈਲਫੇਅਰ ਵੀ ਕਰ ਸਕਦੇ ਹਾਂ, ਉਹ ਸਕਿੱਲ ਸਿੱਖ ਸਕਦੇ ਹਾਂ ਅਤੇ ਉਹਨੂੰ ਲੈ ਕੇ ਚੱਲ ਸਕਦੇ ਹਾਂ। ਹੌਲੀ ਹੌਲੀ ਜੁੜਦੇ ਸਾਥ ਵਾਲਿਆਂ ਨਾਲ, ਭਾਈਆਂ ਨਾਲ, ਸਾਰਿਆਂ ਨਾਲ ਪ੍ਰੇਮ ਪਿਆਰ ਪਿਆ, ਉਹਨਾਂ ਨਾਲ ਵਿਚਰਦੇ, ਉਹਨਾਂ ਦੀ ਸੋਚ ਨੂੰ ਵੇਖਿਆ, ਉਹਦੇ ਕੰਮ ਕਰਨ ਦੇ ਜਜ਼ਬੇ ਨੂੰ, ਤਰੀਕੇ ਨੂੰ ਦੇਖਿਆ, ਅਤੇ ਉਸ ਤੋਂ ਬਾਅਦ ਹੌਲੀ ਹੌਲੀ ਇਹਦੇ ਨਾਲ ਅਟੈਚ ਹੋ ਕੇ ਅਤੇ ਹੌਲੀ ਹੌਲੀ ਕੰਮ ਸਾਂਭਦੇ ਅਤੇ ਐਤਕੀ ਫਾਈਮ ਇਲੈਕਸ਼ਨ ਲੜਨ ਦੇ ਕਗਾਰ 'ਤੇ ਐਤਕੀ ਖੜ੍ਹ ਰਹੇ ਹਾਂ। ਜੋ ਜੇ ਅਸੀਂ ਗੱਲ ਕਰਦੇ ਹਾਂ, ਜਿਵੇਂ ਹੁਣ ਪੋਲੀਟਿਕਸ, ਸਟੂਡੈਂਟ ਪੋਲੀਟਿਕਸ ਦੀ ਗੱਲ ਕਰਦੇ ਹਾਂ ਅਸੀਂ, ਤਾਂ ਇਸ ਦੇ ਵਿੱਚ ਤੁਹਾਡੇ ਉੱਪਰ ਵੀ ਕਾਫੀ ਜਿਹੜਾ ਕਿ ਫੇਸ ਕਰਨਾ ਪਿਆ ਉਸ ਵਕਤ, ਹੁਣ ਤੁਹਾਡੇ ਘਰ ਤੱਕ ਨੋਟਸ ਭੇਜ ਦਿੱਤੇ ਗਏ ਯੂਨੀਵਰਸਿਟੀ ਦੇ ਵੀਸ ਵੱਲੋਂ, ਅਤੇ ਉਹ ਚੀਜ਼ਾਂ ਨਾਲ ਕਿਵੇਂ ਨਿਬੜੇ? ਜਾਂ ਉਦੋਂ ਦੇ ਜਿਹੜਾ ਐਂ ਸੀਗਾ ਵੀ ਯਾਰ ਇੱਕ ਟਾਈਮ ਦੇ ਲਈ ਇਹ ਹੋ ਗਿਆ ਸੀਗਾ ਵੀ ਰੈਸਟੀਗੇਟ ਤਾਂ ਹੋਣਾ ਪਊ ਯੂਨੀਵਰਸਿਟੀ ਦੇ ਵਿੱਚੋਂ, ਜਦੋਂ ਐਡੇ ਐਡੇ ਨੋਟਸ ਘਰਾਂ ਦੇ ਵਿੱਚ ਚਲੇ ਜਾਣ ਤਾਂ ਫਿਰ ਘਰ ਦੇ ਵੀ ਦਬਾਅ ਪਾਉਣਾ ਸ਼ੁਰੂ ਕਰ ਦਿੰਦੇ ਆ। ਦੇਖੋ ਜੀ, ਸਿੱਖਾਂ ਕੋਲ ਬੜਾ ਵਧੀਆ ਸਿਧਾਂਤ ਹੈ ਵੀ ਸਿੱਖ ਸਰਬੱਤ ਦੇ ਭਲੇ ਦੀ ਗੱਲ ਕਰਦੇ ਆ, ਜੋ ਡਰਦੇ ਨਹੀਂ ਕਿਸੇ ਦੇ ਡਰਾਇਆ। ਇਹ ਖਿੱਤੇ ਦੀ ਕਹਿ ਲਓ ਵੀ ਮਹਾਰਾਜ ਦੀ ਐਡੀ ਬਖਸ਼ੀ। ਇੱਥੇ ਜਦੋਂ ਸਾਡਾ ਤੁਸੀਂ ਗੱਲ ਕਰ ਰਹੇ ਹੋ ਫੀ ਹਾਈਕ ਹੋਇਆ ਸੀ, ਮੈਸ ਦੇ ਖਾਣਿਆਂ ਦਾ ਇੱਥੇ ਰੇਟ ਵਧੇ ਸਨ, ਉਹਨੂੰ ਲੈ ਕੇ ਅਸੀਂ ਇੱਥੇ ਪ੍ਰੋਟੈਸਟ ਕੀਤਾ ਸੀ, ਕਿਉਂਕਿ ਉਸੇ ਤਰੀਕੇ ਨਾਲ ਕਰਤਾ ਸੀ। ਬੱਚੇ ਨਵੇਂ ਆਏ ਸਨ, ਇੱਕੋ ਦਮ ਰੇਟ ਵਧਾ ਦਿੱਤੇ, ਜਿਹੜਾ ਕਿ ਸਾਰਿਆਂ ਬੱਚਿਆਂ ਦੀ ਜੇਬਾਂ 'ਤੇ ਡਾਕਾ ਸੀ। ਉਹਨੂੰ ਲੈ ਕੇ ਅਸੀਂ ਇੱਥੇ ਪ੍ਰੋਟੈਸਟ ਸ਼ੁਰੂ ਕੀਤਾ। 30 ਦਿਨ ਉਹ ਪ੍ਰੋਟੈਸਟ ਲੜਿਆ ਅਤੇ ਜਿੱਤਿਆ ਵੀ। ਉਹਦੇ ਦੌਰਾਨ ਅਥਾਰਟੀਆਂ ਸਾਨੂੰ ਦਬਾਉਣਾ ਚਾਹੁੰਦੀਆਂ ਸਨ, ਉਹ ਦਬਾਉਣ ਲਈ ਉਹਨਾਂ ਨੇ ਸਾਡੇ ਘਰਾਂ ਤੱਕ ਉਹ ਨੋਟਿਸ ਕਰ ਲਏ, ਪਰ ਅਸੀਂ ਐਵੇਂ ਨਹੀਂ ਡਰਦੇ, ਕਿਉਂਕਿ ਇਹ ਸਾਡੇ ਹੱਕ ਸਨ, ਸਾਡਾ ਅਧਿਕਾਰ ਹੈ। ਮੈਂ ਕਾਨੂੰਨ ਵਿਭਾਗ ਦਾ ਵਿਦਿਆਰਥੀ ਹਾਂ, ਸਾਨੂੰ ਪਤਾ ਕੀ ਗਲਤ ਅਤੇ ਕੀ ਨਹੀਂ, ਕਿਉਂਕਿ ਜਿਹੜੇ ਸਾਡੇ ਹੱਕ ਨੇ ਉਹ ਅਸੀਂ ਲੈਣਾ ਜਾਣਦੇ ਹਾਂ। ਵੀ ਕੋਈ ਕਿਸੇ ਨੂੰ ਹੱਕ ਨਹੀਂ ਦਿੰਦਾ, ਜੋ ਲੈਂਦਾ ਸਿੱਧਾ ਆਪਣੇ ਡਟ ਕੇ ਮਹਾਰਾਜ ਦੀਆਂ ਪੰਕਤੀਆਂ ਨੇ ਉਹਦੇ ਵਿੱਚ, ਅਤੇ ਆ ਵੀ ਅਸੀਂ ਆਪਣੇ ਹੱਕ ਲੈਣੇ ਜਾਣਦੇ ਹਾਂ ਅਤੇ ਉਹ ਹੱਕ ਲੈ ਕੇ ਹਟਾਂਗੇ, ਲਏ ਅਸੀਂ, ਭਾਵੇਂ ਉਹ ਜੋ ਮਰਜ਼ੀ ਕਰਦੇ ਰਹਿਣ। ਫਿਰ ਪ੍ਰੈਸ਼ਰਾਈਜ਼ ਕਰਕੇ ਉਹ ਚੀਜ਼ ਨੂੰ, ਮਸਲੇ ਨੂੰ ਹੱਲ ਕਰਵਾਇਆ ਜੀ। ਜਿਹਦੇ ਜੇ ਅਸੀਂ ਕਰੀਏ, ਪੰਜਾਬ ਦੀ ਪੋਲੀਟਿਕਸ ਦੇ ਵਿੱਚ ਬੜਾ ਜਿਹੜਾ ਕਿ ਨਿਘਾਰ ਆਉਣਾ ਸ਼ੁਰੂ ਹੋਇਆ। ਪੰਜਾਬ ਦੀ ਪੋਲੀਟਿਕਸ ਦੇ ਵਿੱਚੋਂ ਪਾਰਟੀਆਂ ਸਟੂਡੈਂਟ ਪੋਲੀਟਿਕਸ ਦੇ ਵਿੱਚ ਵੜਨੀਆਂ ਸ਼ੁਰੂ ਹੋ ਗਈਆਂ। ਕੀ ਲੱਗਦਾ ਗਾ ਜਿਹੜੀ ਰਾਜਨੀਤਿਕ ਜਾਂ ਸਿਆਸਤ ਆ ਜਿਹੜੀ ਉਹ ਸਟੂਡੈਂਟਾਂ ਦੇ ਵਿੱਚ ਵੜਨੀ ਜਾਇਜ਼ ਆ ਜਾਂ ਨਜਾਇਜ਼ ਆ? ਦੇਖੋ ਜੀ, ਜੇ ਤੁਹਾਡਾ ਢਾਂਚਾ ਜਾਂ ਕੋਈ ਵਿਜ਼ਨ ਕੁਝ ਐਡੀ ਸ਼ਾਨਦਾਰ ਹੈ, ਜੇ ਤੁਹਾਡੀ ਗਵਰਨਮੈਂਟ ਦੇ ਵਿੱਚ ਉਹ ਬੰਦਿਆਂ ਦੀ ਤੁਸੀਂ ਕੋਈ ਡਿਲੀਵਰ ਕਰ ਸਕਦੇ ਹੋ, ਤੇ ਫਿਰ ਤੇ ਸ਼ਾਇਦ ਕਿਤੇ ਨਾ ਕਿਤੇ ਐਸੋਸੀਏਟਿਡ ਹੋਣਾ ਕੋਈ ਮਾੜੀ ਗੱਲ ਹੁੰਦੀ ਨਹੀਂ। ਪਰ ਆਵੇ ਵੀ ਇਹ ਸਟੂਡੈਂਟ ਰਾਜਨੀਤੀ, ਤੇ ਇਹਦੇ ਵਿੱਚ ਸਟੂਡੈਂਟਾਂ ਨੂੰ ਸਟੂਡੈਂਟ ਦੀ ਰਾਜਨੀਤੀ ਕਰਨੀ ਚਾਹੀਦੀ ਹੈ। ਉਹਦੇ ਵਿੱਚ ਐਮਐਲਏ ਐਮਪੀਆਂ ਜਾਂ ਸੀਐਮ ਦੀ ਇਨਵੋਲਵਮੈਂਟ ਨਹੀਂ ਹੋਣੀ ਚਾਹੀਦੀ, ਜੋ ਕਿ ਕੰਮੇ ਦਹਾਕੇ ਤੋਂ ਇੱਥੇ ਹੋ ਗਿਆ, ਕਿਉਂਕਿ ਉਹ ਕੰਮ ਤੇ ਕਰਦੇ ਨਹੀਂ ਹੈ। ਉਹਨਾਂ ਟੋਟਲ ਫੇਲੀਅਰ ਹੈ। ਅੱਜ ਤੱਕ ਅਕਾਲੀ ਦਲ ਦੀ ਸਰਕਾਰ ਰਹੀ, ਕਾਂਗਰਸ ਦੀ ਸਰਕਾਰ ਰਹੀ, ਜਾਂ ਬੜੀਆਂ ਸਰਕਾਰਾਂ ਰਹੀਆਂ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ, ਉਹਨਾਂ ਨੇ ਡਿਲੀਵਰ ਨਹੀਂ ਕੀਤਾ। ਉਹਦੇ ਬਾਬਤ ਅੱਜ ਸਾਡੀ ਇੰਡੀਅਨ ਸਟੇਟ ਦੇ ਵਿੱਚ, ਆ ਖਿੱਤੇ ਦੇ ਵਿੱਚ ਬੜਾ ਕ੍ਰਾਈਸਿਸ ਹੈਗਾ, ਜਿਹਦੀ ਵਜ੍ਹਾ ਨਾਲ ਯੂਥ ਬਾਹਰ ਮਾਈਗ੍ਰੇਟ ਹੋ ਰਿਹਾ, ਸਾਡੇ ਰਿਸੋਰਸਿਸ ਡਿਪਲੀਟ ਹੋ ਰਹੇ ਨੇ, ਜਵਾਨੀ ਸਾਡੀ ਭੱਜ ਰਹੀ ਹੈ। ਅਤੇ ਉਸ ਚੀਜ਼ਾਂ ਨੂੰ ਲੈ ਕੇ ਉਹ ਗਲਤ ਕਰਦੇ ਨੇ, ਤਾਂ ਕਰਕੇ ਇੱਥੇ ਇਹਨੂੰ ਗਲਤ ਐਜ਼ ਅ ਟੂਲ ਯੂਜ਼ ਕਰਦੇ ਆਏ ਨੇ। ਉਹ ਚੀਜ਼ ਗਲਤ ਨਹੀਂ ਹੋਣੀ ਚਾਹੀਦੀ। ਜੇ ਉਹ ਬੱਚਿਆਂ ਨੂੰ ਆ ਕੇ ਮਿਲਦੇ ਨੇ, ਸਾਰਾ ਸਾਲ ਮਿਲਦੇ ਨੇ, ਬੱਚਿਆਂ ਦੀ ਸੁਣਵਾਈ ਹੋਵੇ, ਜਾਂ ਉਹਨਾਂ ਨੂੰ ਡਿਲੀਵਰ ਕਰਨਾ, ਐਜੂਕੇਸ਼ਨ ਦਾ ਗ੍ਰਾਫ ਉੱਤੇ ਚੁੱਕਣ, ਫਿਰ ਗੱਲ ਨਹੀਂ ਹੈ ਸਿਆਸਤ ਦੇ ਵਿੱਚ। ਪਰ ਇਹ ਵੀ ਸਿਆਸਤ ਤੁਹਾਡੀ ਚੰਗੀ ਹੋਣੀ ਚਾਹੀਦੀ ਹੈ। ਇਹ ਨਹੀਂ ਹੋਣਾ ਚਾਹੀਦਾ ਵੀ ਆਮ ਆਦਮੀ ਪਾਰਟੀ ਵਾਂਗੂ ਤੁਸੀਂ ਦੇਖ ਲਓ, ਜਾਂ ਭਾਜਪਾ ਵਾਂਗੂ ਤੁਹਾਡੀਆਂ ਸਰਕਾਰਾਂ ਦੀ ਸਿੱਧੀ ਇਨਵੋਲਵਮੈਂਟ ਹੋਵੇ। ਤੁਹਾਡੇ ਐਮਐਲਏ ਇੱਥੇ ਮੀਤ ਢੇਰ ਵਰਗੇ ਆ ਕੇ ਹਫ਼ਤਾ ਬੈਠੇ ਰਹਿਣ, ਲੋਕਾਂ ਦੇ ਉਹਨਾਂ ਦੇ ਘਰ ਦੇ ਬਾਹਰ ਧਰਨੇ ਲੱਗਦੇ ਹੋਣ, ਸਟੂਡੈਂਟ ਟੀਚਰ ਉਹਨਾਂ ਦੇ ਘਰ ਦੇ ਬਾਹਰ ਬੈਠੇ ਆ ਵੀ ਸਾਡੇ ਲਈ ਪਾਲਿਸੀਆਂ ਬਣਾਓ, ਉਹ ਤਾਂ ਉਹਨਾਂ ਤੋਂ ਬਣਾਈਆਂ ਨਹੀਂ ਜਾਂਦੀਆਂ। ਇੱਥੇ ਆ ਕੇ ਉਹ ਬੱਚਿਆਂ ਨੂੰ ਪ੍ਰੈਸ਼ਰ ਕਰ ਰਹੇ ਆ, ਫੋਟੋਆਂ ਖਿਚਾ ਰਹੇ, ਖਰੀਦ ਰਹੇ ਆ ਲੀਡਰਾਂ ਨੂੰ। ਜਿਹੜੇ ਸਾਰੇ ਪਾਰਟੀਆਂ ਦੇ ਨਕਾਰੇ ਹੋਏ ਲੀਡਰ ਸਨ, ਉਹਨਾਂ ਨੂੰ ਆ ਕੇ ਉਹ ਖਰੀਦ ਰਹੇ ਨੇ, ਜੁਆਇਨਿੰਗਾਂ ਕਰਵਾ ਰਹੇ ਨੇ। ਪੈਸੇ ਦਾ, ਪੰਜਾਬ ਸਰਕਾਰ ਦੇ ਰਿਸੋਰਸਿਸ ਦਾ, ਗੱਡੀਆਂ ਦਾ ਦੁਰਉਪਯੋਗ ਕੀਤਾ ਜਾ ਰਿਹਾ ਹੈ। ਪਿੰਡਾਂ ਦੇ ਵਿੱਚੋਂ ਲਿਆ ਕੇ ਉਹ ਬੰਦੇ ਜਿਹੜੇ ਪਿੰਡਾਂ ਦੇ ਵਿੱਚ ਕੋਈ ਵੜਦਾ ਨਹੀਂ ਹੈ, ਉਹਨਾਂ ਨੂੰ ਲਿਆ ਕੇ ਕੈਂਪਸ ਦੇ ਵਿੱਚ, ਕੁੜੀਆਂ ਦੇ ਹੋਸਟਲਾਂ ਦੇ ਵਿੱਚ ਖੜਾਇਆ ਰਿਹਾ, ਮਾਹੌਲ ਬਣਾਉਣ ਨੂੰ ਕਿ ਯੂਥ ਵੀ ਸਾਡੇ ਨਾਲ ਹੈ। ਪਰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਯੂਥ ਉਹਨਾਂ ਦੀ ਚਾਲਾਂ ਨੂੰ ਸਮਝਦਾ ਹੈ ਕਿ ਉਹ ਕੀ ਕਰ ਰਹੇ ਨੇ। ਅੱਜ ਉਹ ਆਮ ਆਦਮੀ, ਜਿਹੜੀ ਬੋਕਰ ਦੀ ਸਰਕਾਰ ਹੈ, ਲੋਕਾਂ ਨੂੰ ਕਹਿੰਦੇ ਆ ਵੀ ਅਸੀਂ ਆਮ ਆਦਮੀ ਆ, ਅਸੀਂ ਇਮਾਨਦਾਰੀ ਨਾਲ, ਉਹਨਾਂ 'ਚ ਸ਼ਰਾਬਾਂ ਫੜੀਚੀਆਂ ਨੇ ਯੂਨੀਵਰਸਿਟੀ ਦੇ ਵਿੱਚੋਂ, ਗੱਡੀਆਂ 'ਤੇ ਉਹਨਾਂ ਦੇ ਵਿੱਚੋਂ ਸ਼ਰਾਬ ਬਰਾਮਦ ਹੋਈ ਹੈ, ਪੁਲਿਸ ਉਹਨਾਂ ਨੂੰ ਲੈ ਕੇ ਗਈ। ਇਹ ਉਹਨਾਂ ਦੇ ਕਿਰਦਾਰ ਨੇ। ਭਾਜਪਾ ਦੀ ਸਰਕਾਰ ਹੈ, ਸਿੱਧਾ ਪ੍ਰੈਸ਼ਰਾਈਜ਼ ਕਰ ਰਿਹਾ। ਪਹਿਲੀ ਵਾਰ ਅਸੀਂ ਇਲੈਕਸ਼ਨ ਕੰਟੈਸਟ ਕਰਨ ਜਾ ਰਹੇ ਹਾਂ, ਸਾਨੂੰ ਮਾਰਚ ਕੱਢਣ ਦੇ ਮਸਲੇ ਜਦੋਂ ਨਾਲ ਦਬਾਉਣ ਦੀ ਕੋਸ਼ਿਸ਼ ਕੀਤੀ, ਸਾਡਾ ਨਾਂ ਨਹੀਂ ਪਾਇਆ। ਜਦੋਂ ਅਸੀਂ ਉੱਥੇ ਨਾਂ ਲੈ ਕੇ ਗਏ ਵੀ ਸਾਡਾ ਕਿਉਂ ਨਹੀਂ ਪਾਇਆ ਤੁਸੀਂ, ਫਿਰ ਕਹਿੰਦੇ ਨੇ ਤੁਹਾਨੂੰ ਅਗਲੇ ਦਿਨ ਦਿਆਂਗੇ। ਅਗਲੇ ਦਿਨ ਸਾਨੂੰ ਅਫੀਸ਼ੀਅਲ ਨੋਟਿਸ ਦਿੱਤੇ ਜਾਂਦੇ ਨੇ ਵੀ ਤੁਸੀਂ ਕੱਲ੍ਹ ਕੱਢ ਸਕਦੇ ਹੋ, ਅਤੇ ਜਦੋਂ ਕਿ ਕੱਲ੍ਹ ਸਾਡਾ ਟਾਈਮ ਸੀ ਕੱਢਣ ਦਾ, ਉਸ ਵੇਲੇ ਸਾਡੇ 'ਤੇ ਪ੍ਰੈਸ਼ਰਾਈਜ਼ ਕਰਕੇ ਪੁਲਿਸ
ਤੋਂ ਉਤੋਂ ਡੀਐਸਪੀ ਐਸਪੀਆਂ ਤੋਂ ਫੋਨ ਕਰਾ ਰਿਹਾ ਵੀ ਤੁਸੀਂ ਨਹੀਂ ਕੱਢ ਸਕਦੇ। ਸਾਡੇ ਨਾਲ ਇੱਥੇ ਵਿਕਰੇ ਕੀਤੇ ਜਾ ਰਹੇ ਨੇ। ਟੁੱਟੀਆਂ ਸਰਕਾਰਾਂ ਧਿਰਾਂ ਨਾਲ, ਪੋਲੀਟੀਕਲ ਧਿਰਾਂ ਨਾਲ ਰਲ ਕੇ ਖੇਡ ਰਹੀਆਂ ਨੇ। ਉਹਨਾਂ ਨੂੰ ਪਤਾ ਵੀ ਸਟੂਡੈਂਟਾਂ ਨੇ ਜੇ ਦੁਬਾਰਾ ਕਾਬਜ ਹੋ ਗਏ ਜੇ ਉਹਨਾਂ ਨੇ ਸੰਭਾਲ ਲਿਆ ਤੇ ਸਾਨੂੰ ਇਹ ਸਿੱਧੇ ਕਰ ਦੇਣਗੇ। ਉਹ ਰਲ ਕੇ ਚੱਲਣਾ ਚਾਹੁੰਦੀਆਂ ਨੇ, ਉਹ ਸਾਨੂੰ ਪ੍ਰੈਸ਼ਰਾਈਜ਼ ਕਰ ਰਹੀਆਂ ਨੇ ਤਾਂ ਕਿ ਅਸੀਂ ਜਿਹੜੀਆਂ ਉਹਨਾਂ ਦੇ ਚਹੇਤੀਆਂ ਪਾਰਟੀਆਂ ਨੇ ਉਹਨਾਂ ਨੂੰ ਕਿਤੇ ਐਤਕੀ ਇਲੈਕਸ਼ਨਾਂ ਦੇ ਵਿੱਚ ਮਾਤ ਨਾ ਦੇ ਦਈਏ। ਉਹਦੇ ਜੀ ਤੁਸੀਂ ਕਿਹਾ ਕਿ ਇੱਥੋਂ ਸ਼ਰਾਬਾਂ ਫੜੀਆਂ ਗਈਆਂ, ਇੱਥੋਂ ਕਾਫੀ ਜਿਹੜਾ ਕਿ ਤੁਸੀਂ ਵੱਡਾ ਬਲੇਮ ਲਾ ਰਹੇ ਹੋ ਸਟੂਡੈਂਟ ਨਹੀਂ, ਅੱਜ ਪੁਲਿਸ ਫੜ ਕੇ ਲਗਾਈ ਸਾਡੇ ਕੋਲ ਬਕਾਇਦਾ ਵੀਡੀਓ ਨੇ। ਇਸ ਗੱਲ ਤੋਂ ਭੱਜ ਕਿਵੇਂ ਸਕਦੇ ਨੇ? ਹੋਟਲ ਮੈਨੇਜਮੈਂਟ ਡਿਪਾਰਟਮੈਂਟ ਦੇ ਕੋਲੋਂ ਉਹਨਾਂ ਦੀ ਗੱਡੀ ਦੇ ਵਿੱਚ ਉਹਨਾਂ ਦੇ ਸਟicker ਲੱਗੇ ਹੋਏ ਆ, ਪੁਲਿਸ ਉਹਨਾਂ ਨੂੰ ਲੈ ਕੇ ਗਈ ਹੈ। ਵੀਡੀਓ ਬਾਹਰ ਆਈਆਂ ਨੇ, ਉਸ ਗੱਲ ਦਾ ਜਵਾਬ ਦੇਣ ਵੀ ਨਹੀਂ ਆਇਆ, ਉਹਨਾਂ ਦੀ ਕੋਈ ਸਪਸ਼ਟੀਕਰਨ ਦੇਣ। ਜਿਵੇਂ ਹੁਣ ਉਹ ਕਹਿ ਰਹੇ ਨੇ, ਕਹਿੰਦੇ ਅਸੀਂ ਤਾਂ ਇਮਾਨਦਾਰ ਹਾਂ, ਅਸੀਂ ਤਾਂ ਭਗਤ ਸਿੰਘ ਦੀ ਸੋਚ ਤੇ ਚੱਲ ਰਹੇ ਹਾਂ। ਕਾਹਦੀ ਭਗਤ ਸਿੰਘ ਦੀ ਸੋਚ ਹੈ? ਉਹਨਾਂ ਦੇ 5-5 ਐਮਐਲਏ ਇੱਥੇ ਬੈਠੇ ਲੋਕੀ, ਉਹਨਾਂ ਨੇ ਪਾਲਿਸੀ ਬਣਾ ਲਈ, ਉਹਨਾਂ ਨੇ ਵਿਧਾਨ ਸਭਾ 'ਚ ਘੱਲਿਆ, ਉਹ ਤੇ ਉਹਨਾਂ ਤੋਂ ਬਣਾਈਆਂ ਨਹੀਂ ਜਾਂਦੀਆਂ। ਪਹਿਲੋਂ ਉਹੀ ਆਮ ਆਦਮੀ ਸਰਕਾਰ ਸੀ। ਅੱਜ ਐਜੂਕੇਸ਼ਨ ਦੀ ਉਹ ਗੱਲ ਕਰਦੇ ਨੇ, ਐਜੂਕੇਸ਼ਨ ਦੇ ਪ੍ਰਾਈਵੇਟਾਈਜੇਸ਼ਨ ਕਰਨ ਦੇ ਵਿੱਚ ਉਹਨਾਂ ਦਾ ਮੋਦੀ ਸਰਕਾਰ ਵਾਂਗ ਪੂਰਾ ਜ਼ੋਰ ਲੱਗਾ ਖੜਾ। ਕਿਹੜੀ ਚੀਜ਼ 'ਚ ਉਹ ਵਧੀਆ ਕਰ ਰਹੇ ਨੇ? ਹੁਣ ਰਾਜ ਸਭਾ ਦੇ ਵਿੱਚ ਪ੍ਰਾਈਵੇਟ ਯੂਨੀਵਰਸਿਟੀਆਂ ਨੁਮਾਇੰਦੇ ਇਕੱਲੇ, ਪਬਲਿਕ ਯੂਨੀਵਰਸਿਟੀਆਂ ਨੂੰ ਪੈਸਾ ਨਹੀਂ ਦਿੱਤਾ ਜਾ ਰਿਹਾ। ਇੱਥੇ ਉਹ ਸੈਨੇਟ ਮੈਂਬਰ ਨੇ, ਐਕਸ ਆਫੀਸ਼ੀਅਲ ਮੈਂਬਰ ਨੇ ਸੈਨੇਟ ਦੇ, ਮੀਤ ਹੇਰ, ਕਦੀ ਉਹਦੇ ਵਿੱਚ ਪ੍ਰੈਜ਼ੈਂਟ ਨਹੀਂ ਹੋਏ। ਸਾਡੀ ਯੂਨੀਵਰਸਿਟੀ ਦੀ ਇਕਨੋਮਿਕ ਕ੍ਰਾਈਸਿਸ ਦੇ ਵਿੱਚੋਂ ਗੁਜ਼ਰ ਰਹੀ ਹੈ, ਕਦੀ ਉੱਥੇ ਪ੍ਰੈਜ਼ੈਂਟ ਨਹੀਂ ਹੋਏ। ਅੱਜ ਇਲੈਕਸ਼ਨ ਆ ਗਏ ਨੇ, ਪੈਰ ਲੜ ਰਹੇ ਨੇ ਤੇ ਆ ਕੇ ਇੱਥੇ ਸਾਰੀਆਂ ਰਾਤ ਹੋਸਟਲਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਮਿਲ ਰਹੇ ਨੇ। ਜੇ ਮਿਲਣਾ ਹੈ ਤੇ ਸਾਰਾ ਸਾਲ ਮਿਲੋ, ਪੈਸਾ ਵੰਡਣਾ ਹੈ ਤੇ ਬੱਚਿਆਂ ਨੂੰ ਯੂਨੀਵਰਸਿਟੀਆਂ ਨੂੰ ਸਿੱਧਾ ਦਿਓ ਤਾਂ ਕਿ ਉਹ ਸਾਰੇ ਆਮ ਆਦਮੀ ਦੇ ਘਰਾਂ ਤੱਕ ਪਹੁੰਚ ਕੇ ਆਰਡੀਨਰੀ ਸਟੂਡੈਂਟ ਤੱਕ ਪਹੁੰਚ ਸਕੇ। ਇਹ ਨਹੀਂ ਵੀ ਐਕਟਿਵ ਤੁਹਾਡੇ ਚੁਣੇ ਹੋਏ ਨੁਮਾਇੰਦੇ ਜਿਨ੍ਹਾਂ ਨੂੰ ਤੁਸੀਂ ਟੂਲ ਦੀ ਤਰ੍ਹਾਂ ਯੂਜ਼ ਕਰਨੇ ਚਾਹੁੰਦੇ ਹੋ ਉਹਨਾਂ ਤੱਕ ਹੀ ਪਹੁੰਚੇ। ਕੀ ਲੱਗਦਾ ਹੁਣ ਮਾਹੌਲ ਕੀ ਹੈ ਜਿਹੜਾ ਯੂਨੀਵਰਸਿਟੀ ਦਾ ਮਾਹੌਲ ਆ? ਜਿਵੇਂ ਪਿਛਲੇ ਸਾਲ ਕਰਾਉਣ ਰਿਹਾ ਤੇ ਤੁਸੀਂ ਕਹਿ ਰਹੇ ਹੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਆ ਗਈ ਤੇ ਉਹਨਾਂ ਦੇ ਨੁਮਾਇੰਦੇ ਵੀ ਆ ਕੇ ਇੱਥੇ ਬੈਠੇ ਨੇ। ਕੀ ਲੱਗਦਾ ਗਾ ਪੰਜਾਬ ਦੇ ਜਿਹੜੇ ਸਟੂਡੈਂਟ ਨੇ ਉਹ ਇੱਥੇ ਰਹਿਣਾ ਨਹੀਂ ਚਾਹੁੰਦੇ, ਪੰਜਾਬ ਦੇ ਸਟੂਡੈਂਟ ਇੱਥੋਂ ਕੂਚ ਕਰ ਰਹੇ ਨੇ, ਪਰ ਚੰਡੀਗੜ੍ਹ ਪੰਜਾਬ ਦਾ ਹੱਕ ਸੀ ਉਸ ਨੂੰ ਦੱਬਿਆ ਜਾ ਰਿਹਾ। ਦੇਖੋ ਜੀ, ਉਹਨਾਂ ਤੇ ਜਿਹੜਾ ਉਹਨਾਂ ਦੇ ਕੰਮ ਨੇ, ਜਿਹੜੇ ਕੰਮਾਂ ਨੂੰ ਉਹਨਾਂ ਦੇ ਘੱਲਿਆ ਗਿਆ ਅਸੈਂਬਲੀ ਲੋਕਾਂ ਦੇ ਵਿੱਚ, ਲੋਕਾਂ ਨੇ ਉਹਨਾਂ ਨੇ 92 ਐਮਐਲ ਦਿੱਤੇ ਨੇ, ਉਹ ਤੇ ਉਹਨਾਂ ਦੇ ਕੰਮ ਹੁੰਦੇ ਨਹੀਂ। ਭਾਵੇਂ ਜਿਹੜੇ ਇਹਨਾਂ ਦੇ ਡਿਸਪਿਊਟ ਚੱਲਦੇ ਨੇ ਜਾਂ ਜਿਹੜੇ ਮਸਲੇ ਨੇ, ਭਾਵੇਂ ਅੱਜ ਸਾਡੀ ਇਕਨੋਮਿਕ ਕ੍ਰਾਈਸਿਸ ਹੈ ਪੰਜਾਬ ਦੇ ਵਿੱਚ, ਤੁਸੀਂ ਦੇਖੋਗੇ ਆਪਣਾ ਅਰਥ ਸ਼ਾਸਤਰ ਦੇ ਹਿਸਾਬ ਨਾਲ, ਉਸ ਭਾਵੇਂ ਆਪਣੇ ਐਗਰੀਕਲਚਰ ਜਾਂ ਸਾਡਾ ਪਾਣੀ ਡਿਪਲੀਟ ਹੋ ਰਿਹਾ, ਪੋਲਿਊਸ਼ਨ ਵੱਧ ਰਿਹਾ, ਸਾਡੀ ਜਵਾਰ ਜਾਰੀ, ਜਿਹੜੇ ਮਸਲੇ ਨਸ਼ਿਆਂ ਨਾਲ ਮੁੰਡੇ ਮਰ ਰਹੇ ਨੇ, ਉਸ ਮਸਲਿਆਂ 'ਤੇ ਉਹਨਾਂ ਕੋਲ ਕੋਈ ਜਵਾਬ ਨਹੀਂ। ਜਿਹੜੇ ਦੂਜੇ ਕੰਮ ਨੇ ਉਹਨਾਂ 'ਤੇ ਜ਼ੋਰ ਲੱਗਾ, ਸਿਰਫ ਸਿਆਸਤ ਨੂੰ, ਸੱਤਾ ਨੂੰ ਹਥਿਆਉਣ ਲਈ ਉਹਨਾਂ ਦਾ ਜ਼ੋਰ ਲੱਗਾ ਪਿਆ ਵੀ ਇੱਕ ਵਾਰ ਆ ਗਿਆ ਤੇ ਲੋਕਾਂ ਦਾ ਲੁੱਟ ਖਸੁੱਟ ਕਰਕੇ ਤੇ ਦੁਬਾਰਾ ਇੱਥੇ ਪੈਸਾ ਲਾ ਕੇ ਦੁਬਾਰਾ ਇਹਨਾਂ ਤੋਂ ਸਿਆਸਤ ਖੋਲੀ ਜਾਏ। ਉਹ ਚੀਜ਼ਾਂ 'ਤੇ ਉਹਨਾਂ ਦਾ ਧਿਆਨ ਹੈ, ਨਾ ਕਿ ਲੋਕਾਂ ਦੇ ਆਮ ਜ਼ਿੰਦਗੀ ਦੇ ਜਿਹੜੇ ਲੋਕਾਂ ਨੇ ਉਹਨਾਂ ਨੇ ਚੁਣ ਕੇ ਘੱਲਿਆ ਸੀ ਵੀ ਸਾਡੇ ਲਈ ਫੈਸਲੇ ਲਓ ਉਹਨਾਂ ਦੇ। ਸੱਥ ਦਾ ਕੀ ਜਿਹੜਾ ਕਿ ਮੈਨੀਫੈਸਟੋ ਆ ਸੈਂਟਰਲੀ, ਉਹ ਕੀ ਰਹਿਣ ਵਾਲਾ? ਸਾਡਾ ਸਭ ਤੋਂ ਪਹਿਲਾ ਏਜੰਡਾ ਤੇ ਜੀ ਇੱਥੇ 15-16 ਹਜ਼ਾਰ ਬੱਚਾ ਇੱਕ ਨੁਮਾਇੰਦੇ ਨੂੰ ਚੁਣ ਕੇ ਘੱਲਦਾ ਉੱਤੇ ਕਾਉਂਸਲ ਦੇ ਵਿੱਚ। ਉਹਦੇ ਵਿੱਚ ਤੁਸੀਂ ਇਹ ਜਾਣ ਕੇ ਗੱਲ ਹੈਰਾਨੀ ਹੋਵੇਗੀ ਵੀ ਕਈ ਸਾਲਾਂ ਤੋਂ ਪੋਲੀਟੀਕਲ ਧਿਰਾਂ ਉਹਨਾਂ ਦੀ ਸਟੇਟ ਸੈਂਟਰ ਗਵਰਨਮੈਂਟ 'ਚ ਗਵਰਨਮੈਂਟਾਂ ਰਹੀਆਂ ਨੇ। ਇੱਥੇ ਜਿਹੜਾ ਨੁਮਾਇੰਦਾ ਘੱਲਿਆ ਜਾਂਦਾ ਉਹਦੀ ਸੈਨੇਟ ਦੇ ਵਿੱਚ ਕੋਈ ਸਹੀ ਨਹੀਂ ਹੈ। ਉਹ ਬੰਦਾ ਉੱਤੇ ਸਿਰਫ ਇੱਕ ਜਾ ਕੇ ਚਿੱਟੇ ਹਾਥੀ ਵਾਂਗੂ ਬਹਿੰਦਾ ਹੈ ਜਾਂ ਚਿੱਟ ਜੀ ਦੇ ਥਰੂ DSW ਥਰੂ ਮਾੜਾ ਮੋਟਾ ਸੁਝਾਅ ਦੇ ਸਕਦਾ। ਉਹਨੂੰ ਕੋਈ ਵੋਟ ਦਾ ਅਧਿਕਾਰ ਨਹੀਂ। ਐਡਾ ਡੈਮੋਕ੍ਰੇਸੀ ਦੇ ਵਿੱਚ ਇਵੈਂਟ ਇੱਥੇ ਕਰਾਇਆ ਜਾਂਦਾ, ਚੋਣਾਂ ਕਰਵਾਈਆਂ ਜਾਂਦੀਆਂ ਨੇ। ਸਭ ਤੋਂ ਪਹਿਲਾਂ ਸਾਡਾ ਏਜੰਡਾ ਇਹ ਵੀ ਜਿਹੜਾ ਕਾਉਂਸਲ ਦੇ ਉਹਦੇ ਕੋਲ ਵੋਟਿੰਗ ਅਧਿਕਾਰ ਹੋਣਾ ਚਾਹੀਦਾ ਤਾਂ ਕਿ ਸਾਡੀਆਂ ਇੱਥੇ ਫੀਸਾਂ ਵਧਣ, ਭਾਵੇਂ ਇੱਥੇ ਸਾਡੇ ਕੋਈ ਵੀ ਫੈਸਲੇ ਲਏ ਜਾਣ ਉਹਦੇ ਵਿੱਚ ਸਾਡੇ ਨੁਮਾਇੰਦਿਆਂ ਦਾ ਚੁਣਿਆ ਹੋਏ ਦਾ ਅਧਿਕਾਰ ਹੋਵੇ, ਗੱਲ ਰੱਖ ਸਕਣ, ਉੱਥੇ ਵੋਟ ਕਰ ਸਕਣ। ਪਹਿਲਾਂ ਇਹ ਉਸ ਦੇ ਨਾਲ ਇੱਥੇ ਲਾਇਬ੍ਰੇਰੀਆਂ ਦੀ ਕਪੈਸਿਟੀ ਬੜੀ ਘੱਟ ਹੈ, ਉਹਨੂੰ ਵਧਾਉਣ ਨੂੰ ਲੈ ਕੇ, ਖਾਣਿਆਂ ਦੀ ਕੁਆਲਿਟੀ ਦੀ ਡੀਗ੍ਰੇਡ ਹੋ ਗਈ ਹੈ ਉਹਨੂੰ ਲੈ ਕੇ, ਜਾਂ ਇੱਥੇ ਸਾਡੇ ਹੋਸਟਲਾਂ ਰਹਿਣ ਬਸੇਰੇ ਦੀ ਕਪੈਸਿਟੀ ਘੱਟ ਹੈ, ਬੱਚਿਆਂ ਨੂੰ ਹੋਸਟਲਾਂ ਦੀ ਸੀਟਾਂ ਘੱਟ ਨੇ। ਸਰਕਾਰਾਂ ਦਾ ਫਰਜ਼ ਸੀ ਜਾਂ ਇੱਥੇ ਸਟੂਡੈਂਟ ਕਾਉਂਸਲਾਂ ਦੇ ਵਿੱਚ ਜਿਹੜੇ ਨੁਮਾਇੰਦਿਆਂ ਦੀਆਂ ਜੋ ਧਿਰਾਂ ਦੀਆਂ ਪਾਰਟੀਆਂ ਰਹੀਆਂ ਨੇ ਉਹਨਾਂ ਦਾ ਫਰਜ਼ ਸੀ ਉੱਤੋਂ ਹੋਸਟਲ ਲੈ ਕੇ ਆਉਣੇ ਤਾਂ ਕਿ ਸਾਡੇ ਪੰਜਾਬ ਹਰਿਆਣੇ ਦੇ ਬੱਚੇ ਆ ਕੇ, ਇਹ ਖਿੱਤੇ ਦੇ ਬੱਚੇ ਆ ਕੇ, ਜਿਹੜਾ ਮਨਿਊਟ ਬੜਾ ਪੜ੍ਹਿਆ ਲਿਖਿਆ ਸੈਕਸ਼ਨ ਆਉਂਦਾ ਹੈ ਇੱਥੇ ਪੜ੍ਹ ਸਕੇ, ਰੋਸ਼ਨ ਹੋ ਕੇ ਪਿੰਡਾਂ ਨੂੰ ਜਾ ਸਕੇ, ਕਿਉਂਕਿ ਅਕੋਮੋਡੇਸ਼ਨ ਇਹ ਸ਼ਹਿਰ 'ਚ ਬੜੀ ਮਹਿੰਗੀ ਹੈ। ਸੋ ਕਾਫੀ ਸਾਰੇ ਇਸ ਦੇ ਨਾਲ ਹੋਰ ਲੈਂਦੇ ਏਜੰਡਿਆਂ ਨੂੰ ਲੈ ਕੇ ਅਸੀਂ ਕੰਮ ਕਰ ਰਹੇ ਹਾਂ ਤੇ ਐਤਕੀ ਡਿਲੀਵਰ ਕਰਕੇ ਵੀ ਦਿਖਾਵਾਂਗੇ, ਪਹਿਲੋਂ ਵੀ ਕਰਕੇ ਦਿਖਾਵਾਂਗੇ। ਅੱਜ ਤੱਕ ਬਿਨਾਂ ਸਿਆਸਤ ਦੇ ਵਿੱਚ ਆਏ, ਬਿਨਾਂ ਪਾਵਰ ਦੇ ਵਿੱਚ ਆਏ, ਇੱਥੇ ਅਸੀਂ ਸਟੇਟ ਗਵਰਨਮੈਂਟ ਨੂੰ ਵੀ ਰਾ ਕੇ ਦਿਖਾਇਆ ਹੈ, ਇੱਥੇ ਸੈਂਟਰ ਗਵਰਨਮੈਂਟ ਨੂੰ ਵੀ ਰਾ ਕੇ ਦਿਖਾਇਆ। ਸੈਂਟਰਲਾਈਜੇਸ਼ਨ ਦਾ ਮਸਲਾ ਸੀ, ਅਸੀਂ ਪੰਜਾਬ ਵਿਧਾਨ ਸਭਾ ਦੇ ਵਿੱਚ ਰੈਜ਼ੋਲੂਸ਼ਨ ਮੂਵ ਕਰਾਇਆ, ਉੱਥੇ ਲੈ ਕੇ ਮੰਗ ਪੱਤਰ ਦਿੱਤਾ ਸੀ ਤੇ ਉਸ ਨੂੰ ਪਾਸ ਕਰਵਾ ਕੇ ਸੈਂਟਰਲਾਈਜੇਸ਼ਨ ਦਾ ਮਸਲਾ ਰਖਾਇਆ। ਅਸੀਂ ਪੰਜਾਬ ਦੇ ਵਿੱਚ ਮੱਤੇਵਾੜਾ ਮੂਵਮੈਂਟ ਲੜ ਕੇ ਦਿਖਾਈ ਵੀ ਸਾਡੀ ਸਮਾਜ ਪ੍ਰਤੀ ਸਟੂਡੈਂਟਸ ਦੀ ਕੀ ਜਾਗਰੂਕਤਾ ਹੈ, ਸਾਡਾ ਕੀ
ਧਰਮ ਬਣਦਾ ਹੈ, ਕੀ ਅਸੀਂ ਡਿਲੀਵਰ ਕਰਨਾ ਚਾਹੁੰਦੇ ਹਾਂ ਸੋਸਾਇਟੀ ਨੂੰ ਲੈ ਕੇ। ਅਸੀਂ ਉਹ ਮੂਵਮੈਂਟ ਬਿਲਟ ਅਪ ਕੀਤੀ ਤੇ ਤੁਹਾਨੂੰ ਪਤਾ ਹੈ ਵੀ ਮੱਤੇਵਾੜਾ ਦਾ ਜਿਹੜਾ ਪ੍ਰੋਜੈਕਟ ਸੀ ਉਹਨੂੰ ਗਵਰਨਮੈਂਟ ਨੇ ਪਿੱਛੇ ਵਿਡਰਾ ਵੀ ਕਰ ਲਿਆ। ਸੋ ਬੜੀਆਂ ਚੀਜ਼ਾਂ ਨੂੰ ਲੈ ਕੇ ਅਸੀਂ ਐਤਕੀ ਕੰਟੈਸਟ ਕਰ ਰਹੇ ਹਾਂ, ਡਿਲੀਵਰ ਵੀ ਕਰ ਰਹੇ ਹਾਂ। ਨਿਰਾ ਇਹ ਨਹੀਂ ਵੀ ਸਿਆਸਤ, ਅਸੀਂ ਬਦਲਾਅ ਵੀ ਲੈ ਕੇ ਆ ਰਹੇ ਹਾਂ। ਤੁਸੀਂ ਬਦਲਾਅ ਦੀ ਗੱਲ ਕਰੀਏ, ਬਦਲਾਅ ਤਾਂ ਭਗਵੰਤ ਮਾਨ ਵਰਗੇ ਵੀ ਲੈ ਕੇ ਆਏ ਸੀ ਪੰਜਾਬ ਦੇ ਵਿੱਚ। ਜੇ ਪੰਜਾਬ ਦੀ ਸਿਆਸਤ ਚੱਲਦੀ ਹੈ ਤਾਂ ਇਸ ਯੂਨੀਵਰਸਿਟੀ ਨੂੰ ਚੱਲਦੀ ਆ, ਪਰ ਭਗਵੰਤ ਮਾਨ ਵਰਗੇ ਵੀ ਬਦਲਾਅ ਦੀ ਗੱਲ ਕਰਦੇ, ਉਹ ਵੀ ਲੈ ਕੇ ਆਏ ਨੇ ਪੰਜਾਬ 'ਚ। ਉਹ ਤੇ ਦੇਖੋ ਜੀ, ਲੋਕਾਂ ਕੋਲ ਹੋ ਰਾਹ ਨਹੀਂ ਰਿਹਾ ਸੀ। ਅਕਾਲੀਆਂ ਨੇ ਜਾਂ ਕਾਂਗਰਸੀਆਂ ਨੇ ਇੱਥੇ ਹਾਲ ਹੀ ਐਸਾ ਕਰਤਾ, ਲੋਕੀ ਇੰਨੇ ਅੱਕਿਆਂ ਨੂੰ ਕੋਈ ਹੋਰ ਉਹਨਾਂ ਨੂੰ ਮੌਕਾ ਦਿੱਤਾ ਵੀ ਸ਼ਾਇਦ ਇਹਨਾਂ ਨੂੰ ਚੁਣ ਕੇ ਦੇਖ ਲਈਏ, ਪਰ ਉਹਨਾਂ ਨੇ ਲੋਕਾਂ ਦੇ ਆਮ ਆਦਮੀ ਦੇ ਨਾਂ 'ਤੇ ਉਹਨਾਂ ਨੇ ਬੜਾ ਧੱਬਾ ਲਾਇਆ, ਕਿਉਂਕਿ ਉਹਨਾਂ ਨੇ ਅੱਜ ਤੱਕ ਡਿਲੀਵਰ ਕਰਕੇ ਨਹੀਂ ਦਿਖਾ ਰਹੇ। ਭਗਵੰਤ ਮਾਨ ਸਾਹਿਬ ਤੇ ਬੜੇ ਐਲੀਗੇਸ਼ਨ ਲੱਗਦੇ ਆ ਰਹੇ ਨੇ ਵੀ ਉਹ ਸ਼ਬਦ ਨਾਲ ਡੱਕੇ ਰਹਿੰਦੇ ਨੇ, ਜਾਂ ਉਹਨਾਂ ਦੀ ਬੜੀਆਂ ਵੀਡੀਓ ਵਾਇਰਲ ਹੋਈ ਵੀ ਉਹਦੇ ਚੰਗੀਆਂ ਗੱਲਾਂ ਨਹੀਂ ਹੁੰਦੀਆਂ। ਕੋਈ ਪਾਲਿਸੀ ਐਵੇਂ ਦੀ ਨਹੀਂ ਲੈ ਕੇ ਆ ਰਹੇ, ਬੜੀਆਂ ਉਹਨਾਂ ਗੱਲਾਂ ਕੀਤੀਆਂ ਵੀ ਅਸੀਂ ਇਹ ਕਰ ਰਹੇ ਹਾਂ, ਉਹ ਕਰ ਰਹੇ ਹਾਂ। ਉਹੀ ਜਿਹੜੀਆਂ ਪੁਰਾਣੀਆਂ ਸਰਕਾਰਾਂ ਦੀਆਂ ਨੀਤੀਆਂ ਸਨ ਉਹਨਾਂ ਨੂੰ ਲੈ ਕੇ ਆ ਰਹੇ ਨੇ। ਇਸ ਤੋਂ ਇਲਾਵਾ ਜਿਹੜਾ ਅੱਜ ਚੇਂਜ ਚਾਹੀਦਾ ਸੀ ਉਹ ਨਹੀਂ ਕੀਤਾ। ਅਸੀਂ ਦੇਖੋ ਜੀ, ਇੱਥੇ ਚੇਂਜ ਦੀ ਗੱਲ ਕਰਦੇ ਹਾਂ, ਅਸੀਂ ਚੇਂਜ ਪਹਿਲਾਂ ਲੈ ਕੇ ਆਏ, ਅਸੀਂ ਉਹ ਸ਼ੁਰੂ ਕਰਕੇ ਦਿਖਾ ਕੇ ਵਿਖਾਇਆ। ਇਹ ਨਹੀਂ ਵੀ ਅਸੀਂ ਨਿਰੀਆਂ ਗੱਲਾਂ ਹੀ ਮਾਰਦੇ ਹੁੰਦਾ ਹੁਣ। ਜੋਧੇ ਲੱਗਦਾ ਵੀ ਇੱਥੋਂ ਪੋਲੀਟਿਕਸ ਚੱਲੂਗੀ, ਇੱਥੋਂ ਜੋਧਾ ਸਿਆਸਤ ਦੇ ਵਿੱਚ ਜਾਊਗਾ ਤਾਂ ਉਹ ਵਿਧਾਨ ਸਭਾ ਦੀਆਂ ਪੌੜੀਆਂ ਵੀ ਚੜੂਗਾ ਕਿਸੇ ਦਿਨ। ਦੇਖੋ ਜੀ, ਉਹ ਤੇ ਸਮਾਂ ਤੈਅ ਕਰਦਾ। ਅਸੀਂ ਹਾਲੇ ਸਿੱਖ ਰਹੇ ਹਾਂ, ਪਲੇਟਫਾਰਮ ਸਿੱਖਣ ਲਈ ਹੁੰਦੇ ਆ। ਸਾਡਾ ਫਸਟ ਏਜੰਡਾ ਸੀ ਇੱਥੋਂ ਸਿੱਖ ਕੇ ਕਲੈਕਟਿਵ ਲੀਡਰਸ਼ਿਪ ਅੱਗੇ ਕਰ ਸਕੀਏ। ਸਿੱਖ ਰਹੇ ਹਾਂ, ਦਿਨ ਪਰ ਦਿਨ ਅੱਗੇ ਚੱਲ ਰਹੇ ਹਾਂ। ਆਵੇ ਵੀ ਲੀਡਰਸ਼ਿਪ ਸਕਿੱਲ ਸਿੱਖਾਂਗੇ, ਕਿਤੇ ਨਾ ਕਿਤੇ ਜਿੱਥੇ ਵੀ ਜਾਵਾਂਗੇ ਬਿਹਤਰ ਡਿਲੀਵਰ ਕਰਕੇ ਸਮਾਜ ਨੂੰ ਨਵੀਂ ਦਿਸ਼ਾ ਦੇਵਾਂਗੇ, ਕੁਝ ਕਰਕੇ ਦਿਖਾਵਾਂਗੇ। ਉਹ ਮਹਾਰਾਜ ਦੇ ਹੱਥੇ ਜਿੱਧਰ ਵੀ ਲੈ ਕੇ ਉਹ ਸਮਾਂ ਤੈਅ ਕਰਦਾ ਹੈ। ਇਹ ਬੰਦੇ ਦੇ ਸੋਚਿਆ ਜਾਂ ਤੈਅ ਕੀਤਾ ਕੁਝ ਨਹੀਂ ਹੁੰਦਾ ਜੀ। ਜੋ ਤੇ ਫਿਰ ਕੀ ਲੱਗਦਾ, ਜੇ ਤੁਸੀਂ ਇੱਥੋਂ ਜਿੱਤਦੇ ਜਾਂਦੇ ਹੋ, ਜਿਹੜੇ ਪੰਜਾਬ ਦੇ ਮਸਲੇ ਨੇ ਉਹਨਾਂ ਦੇ ਉੱਪਰ ਵੀ ਗੌਰ ਕਰੋਗੇ ਜਾਂ ਫਿਰ ਇਕੱਲਾ ਯੂਨੀਵਰਸਿਟੀ ਤੱਕ ਹੀ ਜਾਓਗੇ? ਜੀ ਅਸੀਂ ਪਹਿਲਾਂ ਤੇ ਇੱਥੋਂ ਦੇ ਜਿਹੜੇ ਸਾਡੇ ਏਜੰਡਾਜ਼ ਨੇ, ਜਿਹੜੇ ਮਸਲਿਆਂ ਨੂੰ ਅਸੀਂ ਲੈ ਕੇ ਇੱਥੇ ਚੋਣਾਂ ਲੜਾਂਗੇ, ਪਹਿਲਾਂ ਤੇ ਉਹਨੂੰ ਡਿਲੀਵਰ ਕਰਕੇ ਦਿਖਾਵਾਂਗੇ, ਬੱਚਿਆਂ ਨੂੰ ਕਰਕੇ ਵਿਖਾਵਾਂਗੇ ਵੀ ਜਿਹੜੇ ਵਾਅਦੇ ਕੀਤੇ ਆ ਉਹ ਡਿਲੀਵਰ ਕਰਕੇ ਦਿਖਾਵਾਂਗੇ, ਤਾਂ ਕਿ ਸਾਡੇ ਬੱਚੇ ਆ ਕੇ ਇੱਥੇ ਬਿਹਤਰ ਐਜੂਕੇਸ਼ਨ ਲੈ ਸਕਣ। ਜਿਹੜਾ ਬਾਹਰ ਜਾਣ ਦਾ ਰੁਖਸਤ ਉਹਨੂੰ ਘਟਾਇਆ ਜਾ ਸਕੇ ਜਿੰਨਾ ਘੱਟ ਤੋਂ ਘੱਟ। ਇਸ ਦੇ ਨਾਲ ਜਿਹੜੀ ਸਮਾਜ ਪੱਖੀ ਸਾਡੀਆਂ ਜ਼ਿੰਮੇਵਾਰੀਆਂ ਬਣਦੀਆਂ ਨੇ ਉਧਰ ਨੂੰ ਵੀ ਹੌਲੀ ਹੌਲੀ ਰੁਖਸਤ ਕਰਾਂਗੇ, ਕਿਉਂਕਿ ਸਾਰੀ ਉਮਰ ਯੂਨੀਵਰਸਿਟੀਆਂ ਦੇ ਵਿੱਚ ਨਹੀਂ ਬੈਠੇ ਰਹਿਣਾ। ਅਸੀਂ ਇੱਥੋਂ ਪਾਸ ਆਊਟ ਹੋ ਕੇ ਅੱਗੇ ਵੀ ਜਾਣਾ। ਸੋ ਪਿਛਲੀ ਲੀਡਰਸ਼ਿਪ ਨੂੰ ਵੀ ਅੱਗੇ ਨਵੀਂ ਲੀਡਰਸ਼ਿਪ ਨੂੰ ਵੀ ਤਿਆਰ ਕਰਦੇ ਰਹਿਣਾ ਤੇ ਅੱਗੇ ਨਵੀਂ ਲੀਵਰ ਸੁਸਾਇਟੀ ਲਈ ਵੀ ਅਸੀਂ ਕੁਝ ਨਾ ਕੁਝ ਬਿਹਤਰ ਕਰਕੇ ਜਿਹੜਾ ਸਾਡੇ ਹੱਥਾਂ ਦੇ ਵਿੱਚ ਹੋਇਆ, ਜਿੰਨਾ ਅਸੀਂ ਬਿਹਤਰ ਕਰ ਸਕੇ ਉਹ ਕਰਕੇ ਦਿਖਾਵਾਂਗੇ ਸਮਾਜ ਦੇ ਵਿੱਚ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਸੱਥ ਜਥੇਬੰਦੀ ਤੋਂ ਯੋਧਾ ਮੌਜੂਦ ਸਨ, ਬਾਈ ਯੋਧਾ। ਤਾਂ ਅਸੀਂ ਉਹਨਾਂ ਦੇ ਨਾਲ ਮੁਲਾਕਾਤ ਕਰੀ ਆ। ਤਾਂ ਅਸੀਂ ਬਿਲਕੁਲ ਜਿਹੜੀਆਂ ਚੋਣਾਂ ਨੇ ਨਜ਼ਦੀਕ ਨੇ, ਕੱਲ੍ਹ ਨੂੰ ਜਿਹੜੀਆਂ ਚੋਣਾਂ ਨੇ ਉਹ ਹੋ ਜਾਣੀਆਂ ਨੇ, ਇਲੈਕਸ਼ਨ ਨੇ ਜਿਹੜੇ ਹੋ ਜਾਣੇ ਨੇ, ਤਾਂ ਨਾਲ ਹੀ ਰਿਜ਼ਲਟ ਆ ਜਾਣਾ। ਤਾਂ ਅਸੀਂ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਸੱਥ ਦੀ ਜਥੇਬੰਦੀ ਦਾ ਸਟੈਂਡ ਕਾਇਮ ਰਹਿੰਦਾ ਜਾਂ ਫਿਰ ਥਿਰਕਦੇ ਨੇ। ਜੇਕਰ ਇਹ ਚੋਣਾਂ ਦੇ ਵਿੱਚ ਜਿੱਤਦੇ ਨੇ ਤਾਂ ਜਿਹੜੇ ਵਾਅਦੇ ਕਰੇ ਨੇ ਉਹ ਵਾਕਈ ਪੂਰੇ ਹੁੰਦੇ ਨੇ ਜਾਂ ਫਿਰ ਪਹਿਲਾਂ ਦੀਆਂ ਪਾਰਟੀਆਂ ਲਮਕਦੇ ਨੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਸੁੱਖੀ ਦੇ ਨਾਲ ਮੈਨੂੰ ਹਰਸਿੰਘ ਢਿੱਲੋਂ ਦਿਓ ਜੀ ਇਜਾਜ਼ਤ। ਧੰਨਵਾਦ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਪੰਜਾਬ ਦੀ ਪੋਲੀਟਿਕਸ ਦੇ ਨਾਲ ਸਟੂਡੈਂਟ ਪੋਲੀਟਿਕਸ ਨੂੰ ਵੀ ਕਵਰ ਕਰਨ ਪਹੁੰਚੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਮੇਰੇ ਨਾਲ ਬਾਈ ਜੋਧ ਸਿੰਘ ਮੌਜੂਦ ਨੇ। ਅਸੀਂ ਗੱਲਬਾਤ ਕਰਾਂਗੇ ਜਿਹੜੇ ਕਿ ਬਾਈ ਯੋਧਾ ਸੱਥ ਦੇ ਸਟੂਡੈਂਟ ਨੇ। ਸੱਥ ਨਾਲ ਜਿਹੜਾ ਕਿ ਇਹਨਾਂ ਦੀ ਸਾਂਝ ਆ, ਜਿਹੜੀ ਇੱਥੋਂ ਦੀ ਜਥੇਬੰਦੀ ਆ। ਤਾਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਖੜੇ ਆ, ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟ ਨੇ। ਤਾਂ ਅਸੀਂ ਗੱਲਬਾਤ ਕਰਦੇ ਹਾਂ। ਬਾਈ ਪਹਿਲਾਂ ਬਹੁਤ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਟੂਡੈਂਟ ਪੋਲੀਟਿਕਸ ਦੇ ਵਿੱਚ ਆਉਣ ਦਾ ਜਿਹੜਾ ਮਨ ਸੀ ਉਹ ਕਿਵੇਂ ਹੋਇਆ? ਪਹਿਲਾਂ ਤਾਂ ਸਵਾਲ ਹੀ ਇਹ ਆ, ਆਪਾਂ ਇੱਥੇ ਸ਼ੁਰੂ ਕਰਦੇ ਹਾਂ। ਵੇਖੋ ਜੀ, ਪਹਿਲਾਂ ਜਦੋਂ ਘਰੋਂ ਆਏ ਆ, ਕਾਫੀ ਸਾਲ ਹੋ ਗਿਆ ਰਹਿੰਦੇ ਪੜ੍ਹਦੇ, ਕਿਉਂਕਿ ਮੇਰੀ ਸਕੂਲਿੰਗ +1 ਤੋਂ ਚੰਡੀਗੜ੍ਹ ਦੀ ਆ। ਪਹਿਲਾਂ ਕੋਈ ਆਉਣ ਦਾ ਇਰਾਦਾ ਨਹੀਂ ਸੀ, ਪਰ ਜਦੋਂ ਅਸੀਂ ਵਿਚਰਦੇ ਹਾਂ, ਚੀਜ਼ਾਂ ਨੂੰ ਵੇਖਦੇ ਹਾਂ ਵੀ ਅੱਜ ਸਾਡਾ ਇੰਡੀਅਨ ਪੋਲੀਟਿਕਸ ਦਾ ਕਹਿ ਲਈਏ, ਪੰਜਾਬ ਹਰਿਆਣੇ ਦੀ ਪੋਲੀਟਿਕਸ ਦਾ ਕਹਿ ਲਈਏ, ਗ੍ਰਾਫ ਦਿਨ ਪਰ ਦਿਨ ਥੱਲੇ ਜਾ ਰਿਹਾ। ਇੱਕ ਲੀਡਰਸ਼ਿਪ ਕ੍ਰਾਈਸਿਸ ਦੇ ਚਾਰੇ ਪਾਸੇ ਜੋ ਸਮਾਜ ਦੇ ਵਿੱਚ ਵੇਖੀਦਾ ਜਾਂ ਯੂਨੀਵਰਸਿਟੀਆਂ ਦੇ ਅੰਦਰ ਦੇਖੀਦਾ ਵੀ ਯਾਰ ਹੋ ਕੀ ਰਿਹਾ, ਆਹ ਵੀ ਗਲਤ ਹੋਈ ਜਾਂਦਾ, ਆਹ ਵੀ ਗਲਤ ਹੋਈ ਜਾਂਦਾ। ਫਿਰ ਸੋਚਿਆ ਯਾਰ ਸਹੀ ਕਿਵੇਂ ਕਰੀਏ, ਕਿਉਂਕਿ ਆਪਾਂ ਲੱਖ ਕਹਿ ਲਈਏ ਵੀ ਅਸੀਂ ਪੋਲੀਟਿਕਸ ਨਾਲ ਐਸੋਸੀਏਟਿਡ ਨਹੀਂ, ਇਹ ਗੱਲ ਗਲਤ ਆ। ਅਸੀਂ ਹਰ ਬੰਦਾ ਪੋਲੀਟਿਕਸ ਦੇ ਨਾਲ ਇਫੈਕਟ ਪੈਂਦਾ ਉਹਦੇ 'ਤੇ, ਜ਼ਿੰਦਗੀ 'ਤੇ ਡਾਇਰੈਕਟ ਪੈਂਦਾ ਹੋਵੇ, ਇਨਡਾਇਰੈਕਟ ਤਰੀਕੇ ਨਾਲ ਪੈਂਦਾ ਹੋਵੇ। ਉਹ ਚੀਜ਼ਾਂ ਨੂੰ ਲੈ ਕੇ ਇੱਥੇ
ਜਦੋਂ ਵਿਚਰ ਰਹੇ ਸਾਂ ਇੱਥੇ ਸਟੂਡੈਂਟ ਆਰਗੇਨਾਈਜੇਸ਼ਨ ਇੱਥੇ ਪਲੇਟਫਾਰਮ ਇੱਕ ਜਿੱਥੇ ਆਪਾਂ ਗੱਲ ਰੱਖਦੇ ਹਾਂ, ਇੱਥੇ ਵੈਲਫੇਅਰ ਵੀ ਕਰ ਸਕਦੇ ਹਾਂ, ਉਹ ਸਕਿੱਲ ਸਿੱਖ ਸਕਦੇ ਹਾਂ ਅਤੇ ਉਹਨੂੰ ਲੈ ਕੇ ਅੱਗੇ ਚੱਲ ਸਕਦੇ ਹਾਂ। ਹੌਲੀ ਹੌਲੀ ਜੁੜਦੇ ਸਾਥ ਵਾਲਿਆਂ ਨਾਲ, ਭਾਈਆਂ ਨਾਲ, ਸਾਰਿਆਂ ਨਾਲ ਪ੍ਰੇਮ ਪਿਆਰ ਪਿਆ, ਉਹਨਾਂ ਨਾਲ ਵਿਚਰਦੇ ਰਹੇ, ਉਹਨਾਂ ਦੀ ਸੋਚ ਨੂੰ ਵੇਖਿਆ, ਉਹਨਾਂ ਦੇ ਕੰਮ ਕਰਨ ਦੇ ਜਜ਼ਬੇ ਨੂੰ, ਤਰੀਕੇ ਨੂੰ ਦੇਖਿਆ ਅਤੇ ਉਸ ਤੋਂ ਬਾਅਦ ਹੌਲੀ ਹੌਲੀ ਇਹਦੇ ਨਾਲ ਅਟੈਚ ਹੋ ਕੇ ਅਤੇ ਹੌਲੀ ਹੌਲੀ ਸਾਂਭਦੇ ਹੋਏ ਅਤੇ ਐਤਕੀ ਫਸਟ ਟਾਈਮ ਇਲੈਕਸ਼ਨ ਲੜਨ ਦੇ ਕਗਾਰ 'ਤੇ ਐਤਕੀ ਖੜ੍ਹ ਰਹੇ ਹਾਂ। ਜੋ ਜੇ ਅਸੀਂ ਗੱਲ ਕਰਦੇ ਹਾਂ, ਜਿਵੇਂ ਹੁਣ ਪੋਲੀਟਿਕਸ ਆ, ਸਟੂਡੈਂਟ ਪੋਲੀਟਿਕਸ ਦੀ ਗੱਲ ਕਰਦੇ ਹਾਂ ਅਸੀਂ, ਤਾਂ ਇਸ ਦੇ ਵਿੱਚ ਤੁਹਾਡੇ ਉੱਪਰ ਵੀ ਕਾਫੀ ਜਿਹੜਾ ਕਿ ਫੇਸ ਕਰਨਾ ਪਿਆ ਉਸ ਵਕਤ ਜਦੋਂ ਤੁਹਾਡੇ ਘਰ ਤੱਕ ਨੋਟਸ ਭੇਜ ਦਿੱਤੇ ਗਏ ਯੂਨੀਵਰਸਿਟੀ ਦੇ BC ਵੱਲੋਂ, ਅਤੇ ਫਿਰ ਉਹ ਚੀਜ਼ਾਂ ਨਾਲ ਕਿਵੇਂ ਨਿਬੜੇ? ਜਾਂ ਉਦੋਂ ਦੇ ਜਿਹੜਾ ਐਂ ਸੀਗਾ ਵੀ ਯਾਰ ਇੱਕ ਟਾਈਮ ਦੇ ਲਈ ਇਹ ਹੋ ਗਿਆ ਸੀਗਾ ਵੀ ਰੈਸਟੀਗੇਟ ਤਾਂ ਹੋਣਾ ਪਊ ਯੂਨੀਵਰਸਿਟੀ ਦੇ ਵਿੱਚੋਂ, ਜਦੋਂ ਐਡੇ ਐਡੇ ਨੋਟਸ ਘਰਾਂ ਦੇ ਵਿੱਚ ਚਲੇ ਜਾਣ ਤਾਂ ਫਿਰ ਕਦੇ ਵੀ ਦਬਾਅ ਪਾਉਣਾ ਸ਼ੁਰੂ ਕਰ ਦਿੰਦੇ ਆ। ਦੇਖੋ ਜੀ, ਸਿੱਖਾਂ ਕੋਲ ਬੜਾ ਵਧੀਆ ਸਿਧਾਂਤ ਹੈ ਵੀ ਸਿੱਖ ਸਰਬੱਤ ਦੇ ਭਲੇ ਦੀ ਗੱਲ ਕਰਦੇ ਆ, ਜੋ ਡਰਦੇ ਨਹੀਂ ਕਿਸੇ ਦੇ ਡਰਾਇਆ। ਇਹ ਖਿੱਤੇ ਦੀ ਕਹਿ ਲਓ ਵੀ ਮਹਾਰਾਜ ਦੀ ਏਡੀ ਬਖਸ਼ੀ। ਇੱਥੇ ਜਦੋਂ ਸਾਡਾ ਤੁਸੀਂ ਗੱਲ ਕਰ ਰਹੇ ਹੋ ਫੀ ਹਾਈਕ ਹੋਇਆ ਸੀ, ਮੈਸ ਦੇ ਖਾਣਿਆਂ ਦਾ ਇੱਥੇ ਰੇਟ ਵਧੇ ਸਨ, ਉਹਨੂੰ ਲੈ ਕੇ ਅਸੀਂ ਇੱਥੇ ਪ੍ਰੋਟੈਸਟ ਕੀਤਾ ਸੀ ਕਿਉਂਕਿ ਉਹ ਸਿੱਧਾ ਹੀ ਹਾਈਕ ਨਾ ਕਰਤਾ, ਬੱਚੇ ਨਵੇਂ ਆਏ ਸਨ, ਇੱਕੋ ਦਮ ਰੇਟ ਵਧਾ ਦਿੱਤੇ ਜਿਹੜਾ ਕਿ ਸਾਰਿਆਂ ਬੱਚਿਆਂ ਦੀ ਜੇਬਾਂ ਦੇ ਡੱਕ ਸੀ। ਉਹਨੂੰ ਲੈ ਕੇ ਅਸੀਂ ਪ੍ਰੋਟੈਸਟ ਸ਼ੁਰੂ ਕੀਤਾ। 30 ਦਿਨ ਉਹ ਪ੍ਰੋਟੈਸਟ ਲੜਿਆ ਅਤੇ ਜਿੱਤਿਆ ਵੀ। ਉਹਦੇ ਦੌਰਾਨ ਥੋੜ੍ਹੀਆਂ ਸਾਨੂੰ ਦਬਾਉਣਾ ਚਾਹੁੰਦੀਆਂ ਸਨ, ਉਹ ਦਬਾਉਣ ਲਈ ਉਹਨਾਂ ਨੇ ਸਾਡੇ ਘਰਾਂ ਤੱਕ ਉਹ ਨੋਟਿਸ ਘੱਲੇ, ਪਰ ਅਸੀਂ ਐਵੇਂ ਨਹੀਂ ਡਰਦੇ ਕਿਉਂਕਿ ਇਹ ਸਾਡੇ ਹੱਕ ਸਨ, ਸਾਡਾ ਅਧਿਕਾਰ ਹੈ। ਮੈਂ ਕਾਨੂੰਨ ਵਿਭਾਗ ਦਾ ਵਿਦਿਆਰਥੀ ਹਾਂ, ਸਾਨੂੰ ਪਤਾ ਕੀ ਗਲਤ ਅਤੇ ਕੀ ਨਹੀਂ, ਕਿਉਂਕਿ ਜਿਹੜੇ ਸਾਡੇ ਹੱਕ ਨੇ ਅਸੀਂ ਲੈਣਾ ਜਾਣਦੇ ਹਾਂ ਵੀ ਕੋਈ ਕਿਸੇ ਨੂੰ ਹੱਕ ਨਹੀਂ ਦਿੰਦਾ, ਜੋ ਲੈਂਦਾ ਸਿੱਧਾ ਆਪਣੇ ਡਟ ਕੇ ਮਹਾਰਾਜ ਦੀਆਂ ਪੰਕਤੀਆਂ ਨੇ ਉਹਦੇ ਵਿੱਚ, ਅਤੇ ਆ ਵੀ ਅਸੀਂ ਆਪਣੇ ਹੱਕ ਲੈਣੇ ਜਾਣਦੇ ਹਾਂ ਅਤੇ ਉਹ ਹੱਕ ਲੈ ਕੇ ਹਟਾਂਗੇ, ਲਏ ਅਸੀਂ, ਭਾਵੇਂ ਉਹ ਜੋ ਮਰਜ਼ੀ ਕਰਦੇ ਰਹਿਣਾ, ਅਸੀਂ ਫਿਰ ਪ੍ਰੈਸ਼ਰਾਈਜ਼ ਕਰਕੇ ਉਹ ਚੀਜ਼ ਨੂੰ, ਮਸਲੇ ਨੂੰ ਹੱਲ ਕਰਵਾਇਆ। ਜਿਹਦੇ ਜੇ ਅਸੀਂ ਗੱਲ ਕਰੀਏ ਪੰਜਾਬ ਦੀ ਪੋਲੀਟਿਕਸ ਦੇ ਵਿੱਚ ਬੜਾ ਜਿਹੜਾ ਕਿ ਨਿਘਾਰ ਆਉਣਾ ਸ਼ੁਰੂ ਹੋਇਆ। ਪੰਜਾਬ ਦੀ ਪੋਲੀਟਿਕਸ ਦੇ ਵਿੱਚੋਂ ਪਾਰਟੀਆਂ ਸਟੂਡੈਂਟ ਪੋਲੀਟਿਕਸ ਦੇ ਵਿੱਚ ਵੜਨੀਆਂ ਸ਼ੁਰੂ ਹੋ ਗਈਆਂ। ਕੀ ਲੱਗਦਾ ਹੈਗਾ ਜਿਹੜੀ ਰਣਨੀਤਿਕ ਜਾਂ ਸਿਆਸਤ ਆ ਜਿਹੜੀ ਸਟੂਡੈਂਟਾਂ ਦੇ ਵਿੱਚ ਵੜਨੀ ਜਾਇਜ਼ ਆ ਜਾਂ ਨਜਾਇਜ਼ ਆ? ਦੇਖੋ ਜੀ, ਜੇ ਤੁਹਾਡਾ ਢਾਂਚਾ ਜਾਂ ਕੋਈ ਵਿਜ਼ਨ ਕੁਝ ਐਡੀ ਸ਼ਾਨਦਾਰ ਹੈ, ਜੇ ਤੁਹਾਡੀ ਗਵਰਨਮੈਂਟ ਦੇ ਵਿੱਚ ਉਹ ਬੰਦਿਆਂ ਦੀ ਜੇ ਤੁਸੀਂ ਕੋਈ ਡਿਲੀਵਰ ਕਰ ਸਕਦੇ ਹੋ ਅਤੇ ਫਿਰ ਤਾਂ ਸ਼ਾਇਦ ਕਿਤੇ ਨਾ ਕਿਤੇ ਐਸੋਸੀਏਟਿਡ ਹੋਣਾ ਕੋਈ ਮਾੜੀ ਗੱਲ ਹੁੰਦੀ ਨਹੀਂ। ਪਰ ਆਵੇ ਵੀ ਇਹ ਸਟੂਡੈਂਟ ਰਾਜਨੀਤੀ ਦੇ ਇਹਦੇ ਵਿੱਚ ਸਟੂਡੈਂਟਾਂ ਨੂੰ ਸਟੂਡੈਂਟ ਦੀ ਰਾਜਨੀਤੀ ਕਰਨੀ ਚਾਹੀਦੀ ਹੈ। ਉਹਦੇ ਵਿੱਚ MLA MPਆਂ ਜਾਂ CM ਦੀ ਇਨਵੋਲਵਮੈਂਟ ਨਹੀਂ ਹੋਣੀ ਚਾਹੀਦੀ, ਜੋ ਕਿ ਇੱਕ ਲੰਮੇ ਦਹਾਕੇ ਤੋਂ ਇੱਥੇ ਹੋ ਰਹੀ ਆ, ਕਿਉਂਕਿ ਉਹ ਕੰਮ ਤੇ ਕਰਦੇ ਨਹੀਂ ਹੈ। ਉਹਨਾਂ ਦੇ ਟੋਟਲ ਫੇਲੀਅਰ ਹੈ। ਅੱਜ ਤੱਕ ਅਕਾਲੀ ਦਲ ਦੀ ਸਰਕਾਰ ਰਹੀ, ਕਾਂਗਰਸ ਦੀ ਸਰਕਾਰ ਰਹੀ, ਜਾਂ ਬੜੀਆਂ ਸਰਕਾਰਾਂ ਰਹੀਆਂ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ, ਉਹਨਾਂ ਨੇ ਡਿਲੀਵਰ ਨਹੀਂ ਕੀਤਾ। ਉਹਦੇ ਬਾਬਤ ਅੱਜ ਸਾਡੀ ਇੰਡੀਅਨ ਸਟੇਟ ਦੇ ਵਿੱਚ, ਆ ਖਿੱਤੇ ਦੇ ਵਿੱਚ ਬੜਾ ਕ੍ਰਾਈਸਿਸ ਆ ਗਿਆ, ਜਿਹਦੀ ਵਜ੍ਹਾ ਨਾਲ ਯੂਥ ਬਾਹਰ ਮਾਈਗ੍ਰੇਟ ਹੋ ਰਿਹਾ, ਸਾਡੇ ਰਿਸੋਰਸਿਸ ਡਿਪਲੀਟ ਹੋ ਰਹੇ ਨੇ, ਜਵਾਨੀ ਸਾਡੀ ਭੱਜ ਰਹੀ ਹੈ, ਅਤੇ ਉਸ ਚੀਜ਼ਾਂ ਨੂੰ ਲੈ ਕੇ ਉਹ ਗਲਤ ਕਰਦੇ ਨੇ। ਤਾਂ ਕਰਕੇ ਇੱਥੇ ਬੱਚਿਆਂ ਨੂੰ ਗਲਤ ਐਜ਼ ਅ ਟੂਲ ਯੂਜ਼ ਕਰਦੇ ਆਏ ਨੇ। ਉਹ ਚੀਜ਼ ਗਲਤ ਨਹੀਂ ਹੋਣੀ ਚਾਹੀਦੀ। ਜੇ ਉਹ ਬੱਚਿਆਂ ਨੂੰ ਆ ਕੇ ਮਿਲਦੇ ਨੇ, ਸਾਰਾ ਸਾਲ ਮਿਲਦੇ ਨੇ, ਬੱਚਿਆਂ ਦੀ ਸੁਣਵਾਈ ਹੋਵੇ ਜਾਂ ਉਹਨਾਂ ਨੂੰ ਡਿਲੀਵਰ ਕਰਨ, ਐਜੂਕੇਸ਼ਨ ਦਾ ਗ੍ਰਾਫ ਉੱਤੇ ਚੁੱਕਣ, ਫਿਰ ਮਾੜੀ ਗੱਲ ਨਹੀਂ ਆ ਸਿਆਸਤ ਦੇ ਵਿੱਚ। ਪਰ ਇਹ ਵੀ ਸਿਆਸਤ ਤੁਹਾਡੀ ਚੰਗੀ ਚਾਹੀਦੀ ਹੈ। ਇਹ ਨਹੀਂ ਹੋਣਾ ਚਾਹੀਦਾ ਵੀ ਆਮ ਆਦਮੀ ਪਾਰਟੀ ਵਾਂਗੂ ਤੁਸੀਂ ਦੇਖ ਲਓ ਜਾਂ ਭਾਜਪਾ ਵਾਂਗੂ ਤੁਹਾਡੀਆਂ ਸਰਕਾਰਾਂ ਦੀ ਸਿੱਧੀ ਇਨਵੋਲਵਮੈਂਟ ਹੋਵੇ। ਤੁਹਾਡੇ MLA ਇੱਥੇ ਮੀਤ ਢੇਰ ਵਰਗੇ ਆ ਕੇ ਹਫ਼ਤਾ ਬੈਠੇ ਰਹਿਣ, ਲੋਕਾਂ ਦੇ ਉਹਨਾਂ ਦੇ ਘਰ ਦੇ ਬਾਹਰ ਧਰਨੇ ਲੱਗਦੇ ਹੋਣ, ਸਟੂਡੈਂਟ ਟੀਚਰ ਉਹਨਾਂ ਦੇ ਘਰ ਦੇ ਬਾਹਰ ਬੈਠੇ ਆ ਵੀ ਸਾਡੇ ਲਈ ਪਾਲਿਸੀਆਂ ਬਣਾਓ, ਉਹ ਤਾਂ ਉਹਨਾਂ ਤੋਂ ਬਣਾਈਆਂ ਨਹੀਂ ਜਾਂਦੀਆਂ। ਇੱਥੇ ਆ ਕੇ ਉਹ ਬੱਚਿਆਂ ਨੂੰ ਪ੍ਰੈਸ਼ਰਾਈਜ਼ ਕਰ ਰਹੇ ਆ, ਫੋਟੋਆਂ ਖਿਚਾ ਰਹੇ ਆ, ਖਰੀਦ ਰਹੇ ਆ ਲੀਡਰਾਂ ਨੂੰ। ਜਿਹੜੇ ਸਾਰੇ ਪਾਰਟੀਆਂ ਦੇ ਨਕਾਰੇ ਹੋਏ ਲੀਡਰ ਸਨ, ਉਹਨਾਂ ਨੂੰ ਆ ਕੇ ਉਹ ਖਰੀਦ ਰਹੇ ਨੇ, ਜੁਆਇਨਿੰਗਾਂ ਕਰਵਾ ਰਹੇ ਨੇ। ਪੈਸੇ ਪੰਜਾਬ ਸਰਕਾਰ ਦੇ ਰਿਸੋਰਸਿਸ ਦਾ, ਗੱਡੀਆਂ ਦਾ ਦੁਰਉਪਯੋਗ ਕੀਤਾ ਜਾ ਰਿਹਾ ਹੈ। ਪਿੰਡਾਂ ਦੇ ਵਿੱਚੋਂ ਲਿਆ ਕੇ ਉਹ ਬੰਦੇ ਜਿਹੜੇ ਪਿੰਡਾਂ ਦੇ ਵਿੱਚ ਕੋਈ ਵੜਦਾ ਨਹੀਂ ਹੈ, ਉਹਨਾਂ ਨੂੰ ਲਿਆ ਕੇ ਕੈਂਪਸ ਦੇ ਵਿੱਚ, ਕੁੜੀਆਂ ਦੇ ਹੋਸਟਲਾਂ ਦੇ ਵਿੱਚ ਖੜਾਇਆ ਜਾ ਰਿਹਾ, ਮਾਹੌਲ ਬਣਾਉਣ ਨੂੰ ਕਿ ਯੂਥ ਵੀ ਸਾਡੇ ਨਾਲ ਹੈ। ਪਰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਯੂਥ ਉਹਨਾਂ ਦੀ ਚਾਲਾਂ ਨੂੰ ਸਮਝਦਾ ਹੈ ਕਿ ਉਹ ਕੀ ਕਰ ਰਹੇ ਨੇ। ਅੱਜ ਉਹ ਆਮ ਆਦਮੀ ਜਿਹੜੀ ਬੋਕਰ ਦੀ ਸਰਕਾਰ ਹੈ, ਲੋਕਾਂ ਨੂੰ ਕਹਿੰਦੇ ਆ ਵੀ ਅਸੀਂ ਆਮ ਆਦਮੀ ਆ, ਅਸੀਂ ਇਮਾਨਦਾਰੀ ਨਾਲ, ਉਹਨਾਂ ਦੀ ਅੱਜ ਸ਼ਰਾਬਾਂ ਫੜੀਚੀਆਂ ਨੇ ਯੂਨੀਵਰਸਿਟੀ ਦੇ ਵਿੱਚੋਂ, ਗੱਡੀਆਂ ਦੀ ਉਹਨਾਂ ਦੇ ਵਿੱਚੋਂ ਸ਼ਰਾਬ ਬਰਾਮਦ ਹੋਈ ਹੈ, ਪੁਲਿਸ ਉਹਨਾਂ ਨੂੰ ਲੈ ਕੇ ਗਈ ਹੈ। ਇਹ ਉਹਨਾਂ ਦੇ ਕਿਰਦਾਰ ਨੇ। ਭਾਜਪਾ ਦੀ ਸਰਕਾਰ ਹੈ, ਸਿੱਧਾ ਪ੍ਰੈਸ਼ਰਾਈਜ਼ ਕਰ ਰਹੀ ਹੈ। ਅੱਜ ਪਹਿਲੀ ਵਾਰ ਅਸੀਂ ਇਲੈਕਸ਼ਨ ਕੰਟੈਸਟ ਕਰਨ ਜਾ ਰਹੇ ਹਾਂ, ਸਾਨੂੰ ਮਾਰਚ ਕੱਢਣ ਦੇ ਮਸਲੇ ਦੇ ਉੱਤੇ ਉਹਨਾਂ ਦੀ ਕੋਸ਼ਿਸ਼ ਕੀਤੀ, ਸਾਡਾ ਨਾਂ ਨਹੀਂ ਪਾਇਆ। ਜਦੋਂ ਅਸੀਂ ਉੱਥੇ ਨਾਂ ਲੈ ਕੇ ਗਏ ਵੀ ਸਾਡਾ ਕਿਉਂ ਨਹੀਂ ਪਾਇਆ ਤੁਸੀਂ, ਫਿਰ ਕਹਿੰਦੇ ਨੇ ਤੁਹਾਨੂੰ ਅਗਲੇ ਦਿਨ ਦਿਆਂਗੇ। ਅਗਲੇ ਦਿਨ ਸਾਨੂੰ ਅਫੀਸ਼ੀਅਲ ਨੋਟਿਸ ਦਿੱਤੇ ਜਾਂਦੇ ਨੇ ਵੀ ਤੁਸੀਂ ਕੱਢ ਸਕਦੇ ਹੋ, ਅਤੇ ਜਦੋਂ ਕਿ ਕੱਲ੍ਹ ਸਾਡਾ ਟਾਈਮ ਸੀ ਕੱਢਣ ਦਾ, ਉਸ ਵੇਲੇ ਸਾਡੇ 'ਤੇ ਪ੍ਰੈਸ਼ਰਾਈਜ਼ ਕਰਕੇ ਪੁਲਿਸ ਤੋਂ ਉਤੋਂ DSP SPਆਂ ਤੋਂ ਫੋਨ ਕਰਾਏ ਜਾ ਰਹੇ ਆ ਵੀ ਤੁਸੀਂ ਨਹੀਂ ਕੱਢ ਸਕਦੇ। ਸਾਡੇ ਨਾਲ ਇੱਥੇ ਵਿਤਕਰੇ ਕੀਤੇ ਜਾ ਰਹੇ ਨੇ। ਅਥਾਰਟੀਆਂ
ਸਰਕਾਰਾਂ ਧਿਰਾਂ ਨਾਲ ਪੋਲੀਟੀਕਲ ਧਿਰਾਂ ਨਾਲ ਰਲ ਕੇ ਖੇਡ ਰਹੀਆਂ ਨੇ। ਉਹਨਾਂ ਨੂੰ ਪਤਾ ਵੀ ਸਟੂਡੈਂਟਾਂ ਨੇ ਜੇ ਦੁਬਾਰਾ ਕਾਬਜ ਹੋ ਗਏ ਜਾਂ ਉਹਨਾਂ ਨੇ ਸੰਭਾਲ ਲਿਆ ਤੇ ਸਾਨੂੰ ਇਹ ਸਿੱਧੇ ਕਰ ਦੇਣਗੇ। ਉਹ ਰਲ ਕੇ ਚੱਲਣਾ ਚਾਹੁੰਦੀਆਂ ਨੇ, ਉਹ ਸਾਨੂੰ ਪ੍ਰੈਸ਼ਰਾਈਜ਼ ਕਰ ਰਹੀ ਤਾਂ ਕਿ ਅਸੀਂ ਜਿਹੜੀਆਂ ਉਹਨਾਂ ਦੇ ਚਹੇਤੀਆਂ ਪਾਰਟੀਆਂ ਨੇ ਉਹਨਾਂ ਨੂੰ ਕਿਤੇ ਐਤਕੀ ਇਲੈਕਸ਼ਨਾਂ ਦੇ 'ਚ ਮਾਤ ਨਾ ਦੇ ਦਈਏ। ਉਹਦੇ ਜੀ ਤੁਸੀਂ ਕਿਹਾ ਕਿ ਇੱਥੋਂ ਸ਼ਰਾਬਾਂ ਫੜੀਆਂ ਗਈਆਂ, ਇੱਥੋਂ ਕਾਫੀ ਜਿਹੜਾ ਕਿ ਤੁਸੀਂ ਵੱਡਾ ਬਲੇਮ ਲਾ ਰਹੇ ਹੋ। ਬਲੇਮ ਨਹੀਂ, ਅੱਜ ਪੁਲਿਸ ਫੜ ਕੇ ਲਗਾਈ, ਸਾਡੇ ਕੋਲ ਬਕਾਇਦਾ ਵੀਡੀਓ ਨੇ। ਇਸ ਗੱਲ ਤੋਂ ਭੱਜ ਕਿਵੇਂ ਸਕਦੇ ਨੇ? ਹੋਟਲ ਮੈਨੇਜਮੈਂਟ ਡਿਪਾਰਟਮੈਂਟ ਦੇ ਕੋਲੋਂ ਉਹਨਾਂ ਦੀ ਗੱਡੀ ਦੇ ਵਿੱਚ ਉਹਨਾਂ ਦੇ ਸਟicker ਲੱਗੇ ਹੋਏ ਆ, ਪੁਲਿਸ ਉਹਨਾਂ ਨੂੰ ਲੈ ਕੇ ਗਈ ਹੈ। ਵੀਡੀਓ ਬਾਹਰ ਆਈਆਂ ਨੇ, ਉਸ ਗੱਲ ਦਾ ਜਵਾਬ ਦੇਣ ਵੀ ਨਹੀਂ ਆਇਆ, ਉਹਨਾਂ ਦੀ ਕੋਈ ਸਪਸ਼ਟੀਕਰਨ ਦੇਣ। ਜਿਵੇਂ ਹੁਣ ਉਹ ਕਹਿ ਰਹੇ ਕਹਿੰਦੇ ਅਸੀਂ ਤਾਂ ਆਮ ਇਮਾਨਦਾਰ ਹਾਂ, ਅਸੀਂ ਤਾਂ ਭਗਤ ਸਿੰਘ ਦੀ ਸੋਚ ਤੇ ਚੱਲ ਰਹੇ ਹਾਂ। ਕਾਹਦੀ ਭਗਤ ਸਿੰਘ ਦੀ ਸੋਚ ਹੈ? ਉਹਨਾਂ ਦੇ 5 MLA ਇੱਥੇ ਬੈਠੇ ਲੋਕੀ, ਉਹਨਾਂ ਨੇ ਪਾਲਿਸੀ ਬਣਾ ਲਈ, ਉਹਨਾਂ ਨੇ ਵਿਧਾਨ ਸਭਾ 'ਚ ਘੱਲਿਆ, ਉਹ ਤੇ ਉਹਨਾਂ ਤੋਂ ਬਣਾਈਆਂ ਨਹੀਂ ਜਾਂਦੀਆਂ। ਪਹਿਲੋਂ ਉਹੀ ਆਮ ਆਦਮੀ ਸਰਕਾਰ ਸੀ, ਅੱਜ ਐਜੂਕੇਸ਼ਨ ਦੀ ਉਹ ਗੱਲ ਕਰਦੇ ਨੇ। ਐਜੂਕੇਸ਼ਨ ਪ੍ਰਾਈਵੇਟਾਈਜੇਸ਼ਨ ਵਿੱਚੋਂ ਦਾ ਮੋਦੀ ਸਰਕਾਰ ਵਾਂਗੂ ਬੜਾ ਜ਼ੋਰ ਲੱਗਾ ਖੜਾ। ਕਿਹੜੀ ਚੀਜ਼ 'ਚ ਉਹ ਵਧੀਆ ਕਰ ਰਹੇ ਨੇ? ਹੁਣ ਰਾਜ ਸਭਾ ਦੇ ਵਿੱਚ ਪ੍ਰਾਈਵੇਟ ਯੂਨੀਵਰਸਿਟੀਆਂ ਨੁਮਾਇੰਦੇ ਇਕੱਲੇ, ਪਬਲਿਕ ਯੂਨੀਵਰਸਿਟੀਆਂ ਨੂੰ ਪੈਸਾ ਨਹੀਂ ਦਿੱਤਾ ਜਾ। ਜੋ ਸੈਨੇਟ ਮੈਂਬਰ ਨੇ, ਐਕਸ ਆਫੀਸ਼ੀਓ ਮੈਂਬਰ ਨੇ ਸੈਨੇਟ ਦੇ, ਮੀਤ ਹੇਅਰ, ਕਦੀ ਉਹਦੇ ਵਿੱਚ ਪ੍ਰੈਜ਼ੈਂਟ ਨਹੀਂ ਹੋਏ। ਸਾਡੀ ਯੂਨੀਵਰਸਿਟੀ ਦੀ ਇਕਨੋਮਿਕ ਕ੍ਰਾਈਸਿਸ ਦੇ ਵਿੱਚੋਂ ਗੁਜ਼ਰ ਰਹੀ ਹੈ, ਕਦੀ ਉੱਥੇ ਪ੍ਰੈਜ਼ੈਂਟ ਨਹੀਂ ਹੋਏ। ਅੱਜ ਇਲੈਕਸ਼ਨ ਆ ਗਏ ਨੇ, ਪਹਿਲੀ ਵਾਰ ਲੜ ਰਹੇ ਨੇ ਤੇ ਆ ਕੇ ਇੱਥੇ ਸਾਰੀਆਂ ਰਾਤ ਦਿਨ ਰਾਤ ਹੋਸਟਲਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਮਿਲ ਰਹੇ ਨੇ। ਜੇ ਮਿਲਣਾ ਹੈ ਤੇ ਸਾਰਾ ਸਾਲ ਮਿਲੋ, ਪੈਸਾ ਵੰਡਣਾ ਹੈ ਤੇ ਬੱਚਿਆਂ ਨੂੰ ਯੂਨੀਵਰਸਿਟੀਆਂ ਨੂੰ ਸਿੱਧਾ ਦਿਓ ਤਾਂ ਕਿ ਉਹ ਸਾਰੇ ਆਮ ਆਦਮੀ ਦੇ ਘਰਾਂ ਤੱਕ ਪਹੁੰਚ ਸਕੇ, ਆਰਡੀਨਰੀ ਸਟੂਡੈਂਟ ਤੱਕ ਪਹੁੰਚ ਸਕੇ। ਇਹ ਨਹੀਂ ਵੀ ਸਿਲੈਕਟਿਵ ਤੁਹਾਡੇ ਚੁਣੇ ਹੋਏ ਨੁਮਾਇੰਦੇ ਜਿਨ੍ਹਾਂ ਨੂੰ ਤੁਸੀਂ ਟੂਲ ਦੀ ਤਰ੍ਹਾਂ ਯੂਜ਼ ਕਰਨੇ ਚਾਹੁੰਦੇ ਹੋ ਉਹਨਾਂ ਤੱਕ ਹੀ ਪਹੁੰਚੇ। ਕੀ ਲੱਗਦਾ ਹੁਣ ਮਾਹੌਲ ਕੀ ਹੈ ਜਿਹੜਾ ਯੂਨੀਵਰਸਿਟੀ ਦਾ ਮਾਹੌਲ ਆ? ਜਿਵੇਂ ਪਿਛਲੇ ਸਾਲ ਲੋਕਡਾਊਨ ਰਿਹਾ ਤੇ ਤੁਸੀਂ ਕਹਿ ਰਹੇ ਹੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਆ ਗਈ ਤੇ ਉਹਨਾਂ ਦੇ ਨੁਮਾਇੰਦੇ ਵੀ ਆ ਕੇ ਇੱਥੇ ਬਹਿੰਦੇ ਨੇ। ਕੀ ਲੱਗਦਾ ਗਾ ਪੰਜਾਬ ਦੇ ਜਿਹੜੇ ਸਟੂਡੈਂਟ ਨੇ ਉਹ ਇੱਥੇ ਰਹਿਣਾ ਨਹੀਂ ਚਾਹੁੰਦੇ, ਪੰਜਾਬ ਦੇ ਸਟੂਡੈਂਟ ਇੱਥੋਂ ਕੂਚ ਕਰ ਰਹੇ ਨੇ, ਪਰ ਚੰਡੀਗੜ੍ਹ ਜਿਹੜਾ ਪੰਜਾਬ ਦਾ ਹੱਕ ਸੀ ਉਸ ਨੂੰ ਦੱਬਿਆ ਜਾ ਰਿਹਾ? ਦੇਖੋ ਜੀ, ਉਹਨਾਂ ਤੇ ਜਿਹੜਾ ਉਹਨਾਂ ਦੇ ਕੰਮ ਨੇ, ਜਿਹੜੇ ਕੰਮਾਂ ਨੂੰ ਉਹਨਾਂ ਦੇ ਘੱਲਿਆ ਗਿਆ ਅਸੈਂਬਲੀ ਲੋਕਾਂ ਦੇ ਵਿੱਚ, ਲੋਕਾਂ ਨੇ ਉਹਨਾਂ ਨੇ 92 ML ਦਿੱਤੇ ਨੇ, ਉਹ ਤੇ ਉਹਨਾਂ ਦੇ ਕੰਮ ਹੁੰਦੇ ਨਹੀਂ। ਭਾਵੇਂ ਉਹ ਜਿਹੜੇ ਵੀ ਇਹਨਾਂ ਦੇ ਡਿਸਪਿਊਟ ਚੱਲਦੇ ਨੇ ਜਾਂ ਜਿਹੜੇ ਮਸਲੇ ਨੇ, ਭਾਵੇਂ ਅੱਜ ਸਾਡੀ ਇਕਨੋਮਿਕ ਕ੍ਰਾਈਸਿਸ ਹੈ ਪੰਜਾਬ ਦੇ ਵਿੱਚ, ਤੁਸੀਂ ਦੇਖੋਗੇ ਆਪਣਾ ਅਰਥ ਸ਼ਾਸਤਰ ਦੇ ਹਿਸਾਬ ਨਾਲ, ਉਸ ਭਾਵੇਂ ਆਪਣੇ ਐਗਰੀਕਲਚਰ ਜਾਂ ਸਾਡਾ ਪਾਣੀ ਡਿਪਲੀਟ ਹੋ ਰਿਹਾ, ਪੋਲਿਊਸ਼ਨ ਵੱਧ ਰਿਹਾ, ਸਾਡੀ ਜਵਾਨੀ ਬਾਹਰ ਜਾ ਰਹੀ, ਜਿਹੜੇ ਮਸਲੇ ਨਸ਼ਿਆਂ ਨਾਲ ਮੁੰਡੇ ਮਰ ਰਹੇ ਨੇ, ਉਸ ਮਸਲਿਆਂ 'ਤੇ ਉਹਨਾਂ ਕੋਲ ਕੋਈ ਜਵਾਬ ਨਹੀਂ। ਜਿਹੜੇ ਦੂਜੇ ਕੰਮ ਨੇ ਉਹਨਾਂ 'ਤੇ ਜ਼ੋਰ ਲੱਗਾ ਹੈ, ਸਿਰਫ ਸਿਆਸਤ ਨੂੰ, ਸੱਤਾ ਨੂੰ ਹਥਿਆਉਣ ਲਈ ਉਹਨਾਂ ਦਾ ਜ਼ੋਰ ਲੱਗਾ ਪਿਆ ਵੀ ਇੱਕ ਵਾਰ ਆ ਗਏ ਤੇ ਲੋਕਾਂ ਦਾ ਲੁੱਟ ਖਸੁੱਟ ਕਰਕੇ ਤੇ ਦੁਬਾਰਾ ਇੱਥੇ ਪੈਸਾ ਲਾ ਕੇ ਦੁਬਾਰਾ ਇਹਨਾਂ ਤੋਂ ਸਿਆਸਤ ਖੋਲੀ ਜਾਏ। ਉਸ ਚੀਜ਼ਾਂ 'ਤੇ ਉਹਨਾਂ ਦਾ ਧਿਆਨ ਹੈ, ਨਾ ਕਿ ਲੋਕਾਂ ਦੇ ਆਮ ਜ਼ਿੰਦਗੀ ਦੇ ਜਿਹੜੇ ਲੋਕਾਂ ਨੇ ਉਹਨਾਂ ਨੇ ਚੁਣ ਕੇ ਘੱਲਿਆ ਸੀ ਵੀ ਸਾਡੇ ਲਈ ਫੈਸਲੇ ਲਓ ਉਹਨਾਂ ਦੇ। ਸੱਥ ਦਾ ਕੀ ਜਿਹੜਾ ਕਿ ਮੈਨੀਫੈਸਟੋ ਆ ਸਟੂਡੈਂਟਾਂ ਦੇ ਲਈ, ਉਹ ਕੀ ਰਹਿਣ ਵਾਲਾ ਗਾ? ਸਾਡਾ ਸਭ ਤੋਂ ਪਹਿਲਾ ਏਜੰਡਾ ਤੇ ਜੀ ਇੱਥੇ 15-16 ਹਜ਼ਾਰ ਬੱਚਾ ਇੱਕ ਨੁਮਾਇੰਦੇ ਨੂੰ ਚੁਣ ਕੇ ਘੱਲਦਾ ਹੈ ਉੱਥੇ ਕਾਉਂਸਲ ਦੇ ਵਿੱਚ। ਉਹਦੇ ਵਿੱਚ ਤੁਸੀਂ ਇਹ ਜਾਣ ਕੇ ਗੱਲ ਹੈਰਾਨੀ ਹੋਵੇਗੀ ਵੀ ਕਈ ਸਾਲਾਂ ਤੋਂ ਪੋਲੀਟੀਕਲ ਧਿਰਾਂ ਉਹਨਾਂ ਦੀ ਸਟੇਟ ਸੈਂਟਰ ਗਵਰਨਮੈਂਟ 'ਚ ਗਵਰਨਮੈਂਟਾਂ ਰਹੀਆਂ ਨੇ। ਇੱਥੇ ਜਿਹੜਾ ਨੁਮਾਇੰਦਾ ਘੱਲਿਆ ਜਾਂਦਾ ਉਹਦੀ ਸੈਨੇਟ ਦੇ ਵਿੱਚ ਕੋਈ ਸਹੀ ਨਹੀਂ ਹੈ। ਉਹ ਬੰਦਾ ਉੱਥੇ ਸਿਰਫ ਇੱਕ ਜਾ ਕੇ ਚਿੱਟੇ ਹਾਥੀ ਵਾਂਗੂ ਬਹਿੰਦਾ ਹੈ ਜਾਂ ਚਿੱਟ ਜੀ ਦੇ ਥਰੂ DSW ਥਰੂ ਮਾੜਾ ਮੋਟਾ ਸੁਝਾਅ ਦੇ ਸਕਦਾ, ਉਹਨੂੰ ਕੋਈ ਵੋਟ ਦਾ ਅਧਿਕਾਰ ਨਹੀਂ। ਐਡਾ ਡੈਮੋਕ੍ਰੇਸੀ ਦੇ ਵਿੱਚ ਇਵੈਂਟ ਇੱਥੇ ਕਰਾਇਆ ਜਾਂਦਾ ਹੈ, ਚੋਣਾਂ ਕਰਵਾਈਆਂ ਜਾਂਦੀਆਂ ਨੇ। ਸਭ ਤੋਂ ਪਹਿਲਾਂ ਸਾਡਾ ਏਜੰਡਾ ਇਹ ਵੀ ਜਿਹੜਾ ਕਾਉਂਸਲ ਦੇ ਉਹਦੇ ਕੋਲ ਵੋਟਿੰਗ ਅਧਿਕਾਰ ਹੋਣਾ ਚਾਹੀਦਾ ਤਾਂ ਕਿ ਸਾਡੀਆਂ ਇੱਥੇ ਫੀਸਾਂ ਵਧਣ, ਭਾਵੇਂ ਇੱਥੇ ਸਾਡੇ ਕੋਈ ਵੀ ਫੈਸਲੇ ਲਏ ਜਾਣ ਉਹਦੇ ਵਿੱਚ ਸਾਡੇ ਨੁਮਾਇੰਦਿਆਂ ਦਾ ਚੁਣੇ ਹੋਏ ਦਾ ਅਧਿਕਾਰ ਹੋਵੇ, ਗੱਲ ਰੱਖ ਸਕਣ, ਉੱਥੇ ਵੋਟ ਕਰ ਸਕਣ। ਪਹਿਲਾਂ ਇਹ ਉਸ ਦੇ ਨਾਲ ਇੱਥੇ ਲਾਇਬ੍ਰੇਰੀਆਂ ਦੀ ਕਪੈਸਿਟੀ ਬੜੀ ਘੱਟ ਹੈ, ਉਹਨੂੰ ਵਧਾਉਣ ਨੂੰ ਲੈ ਕੇ, ਖਾਣਿਆਂ ਦੀ ਕੁਆਲਿਟੀ ਬੜੀ ਡੀਗ੍ਰੇਡ ਹੋ ਗਈ ਹੈ, ਉਹਨੂੰ ਲੈ ਕੇ, ਜਾਂ ਇੱਥੇ ਸਾਡੇ ਹੋਸਟਲਾਂ ਰਹਿਣ ਬਸੇਰੇ ਦੀ ਕਪੈਸਿਟੀ ਘੱਟ ਹੈ, ਬੱਚਿਆਂ ਨੂੰ ਹੋਸਟਲਾਂ ਦੀ ਸੀਟਾਂ ਘੱਟ ਨੇ। ਸਰਕਾਰਾਂ ਦਾ ਫਰਜ਼ ਸੀ ਜਾਂ ਇੱਥੇ ਸਟੂਡੈਂਟ ਕਾਉਂਸਲਾਂ ਦੇ ਵਿੱਚ ਜਿਹੜੇ ਨੁਮਾਇੰਦਿਆਂ ਦੀਆਂ ਜੋ ਧਿਰਾਂ ਦੀਆਂ ਪਾਰਟੀਆਂ ਰਹੀਆਂ ਨੇ ਉਹਨਾਂ ਦਾ ਫਰਜ਼ ਸੀ ਉੱਤੋਂ ਹੋਸਟਲ ਲੈ ਕੇ ਆਉਣੇ ਤਾਂ ਕਿ ਸਾਡੇ ਪੰਜਾਬ ਹਰਿਆਣੇ ਦੇ ਬੱਚੇ ਆ ਕੇ, ਇਹ ਖਿੱਤੇ ਦੇ ਬੱਚੇ ਆ ਕੇ, ਜਿਹੜਾ ਮਨਿਊਟ ਬੜਾ ਪੜ੍ਹਿਆ ਲਿਖਿਆ ਸੈਕਸ਼ਨ ਆਉਂਦਾ ਹੈ, ਇੱਥੇ ਪੜ੍ਹ ਸਕੇ, ਰੋਸ਼ਨ ਹੋ ਕੇ ਪਿੰਡਾਂ ਨੂੰ ਜਾ ਸਕੇ, ਕਿਉਂਕਿ ਅਕੋਮੋਡੇਸ਼ਨ ਇਸ ਸ਼ਹਿਰ 'ਚ ਬੜੀ ਮਹਿੰਗੀ ਹੈ। ਸੋ ਕਾਫੀ ਸਾਰੇ ਇਸ ਦੇ ਨਾਲ ਹੋਰ ਲੈਂਦੇ ਏਜੰਡਿਆਂ ਨੂੰ ਲੈ ਕੇ ਅਸੀਂ ਕੰਮ ਕਰ ਰਹੇ ਹਾਂ ਤੇ ਐਤਕੀ ਡਿਲੀਵਰ ਕਰਕੇ ਵੀ ਦਿਖਾਵਾਂਗੇ, ਪਹਿਲੋਂ ਵੀ ਕਰਕੇ ਦਿਖਾਵਾਂਗੇ। ਅੱਜ ਤੱਕ ਬਿਨਾਂ ਸਿਆਸਤ ਦੇ ਵਿੱਚ ਆਏ, ਬਿਨਾਂ ਪਾਵਰ ਦੇ ਵਿੱਚ ਆਏ, ਇੱਥੇ ਅਸੀਂ ਸਟੇਟ ਗਵਰਨਮੈਂਟ ਨੂੰ ਵੀ ਰਾ ਕੇ ਦਿਖਾਇਆ ਹੈ, ਇੱਥੇ ਸੈਂਟਰ ਗਵਰਨਮੈਂਟ ਨੂੰ ਵੀ ਰਾ ਕੇ ਦਿਖਾਇਆ। ਸੈਂਟਰਲਾਈਜੇਸ਼ਨ ਦਾ ਮਸਲਾ ਸੀ, ਅਸੀਂ ਪੰਜਾਬ ਵਿਧਾਨ ਸਭਾ ਦੇ ਵਿੱਚ ਰੈਜ਼ੋਲੂਸ਼ਨ ਮੂਵ ਕਰਾਇਆ, ਉੱਥੇ ਲੈ ਕੇ ਮੰਗ ਪੱਤਰ ਦਿੱਤਾ ਸੀ ਤੇ ਉਸ ਨੂੰ ਪਾਸ ਕਰਵਾ ਕੇ ਸੈਂਟਰਲਾਈਜੇਸ਼ਨ ਦਾ ਮਸਲਾ ਰਖਾਇਆ। ਅਸੀਂ ਪੰਜਾਬ ਦੇ ਵਿੱਚ ਮੱਤੇਵਾੜਾ ਮੂਵਮੈਂਟ ਲੜ ਕੇ ਦਿਖਾਈ ਵੀ ਸਾਡੀ ਸਮਾਜ ਪ੍ਰਤੀ ਸਟੂਡੈਂਟਸ ਦੀ ਕੀ ਜਾਗਰੂਕਤਾ ਹੈ, ਸਾਡਾ ਕੀ ਧਰਮ ਬਣਦਾ ਹੈ, ਕੀ ਅਸੀਂ ਡਿਲੀਵਰ ਕਰਨਾ ਚਾਹੁੰਦੇ ਹਾਂ ਸੋਸਾਇਟੀ ਨੂੰ ਲੈ ਕੇ। ਅਸੀਂ ਉਹ ਮੂਵਮੈਂਟ ਬਿਲਟ ਅਪ ਕੀਤੀ ਤੇ ਤੁਹਾਨੂੰ ਪਤਾ ਹੈ ਵੀ ਮੱਤੇਵਾੜਾ ਦਾ ਜਿਹੜਾ ਪ੍ਰੋਜੈਕਟ ਸੀ ਉਹਨੂੰ ਗਵਰਨਮੈਂਟ ਨੇ ਪਿੱਛੇ ਵਿਡਰਾਅ ਵੀ ਕਰ ਲਿਆ। ਸੋ ਬੜੀਆਂ ਚੀਜ਼ਾਂ ਨੂੰ ਲੈ ਕੇ ਅਸੀਂ ਐਤਕੀ ਕੰਟੈਸਟ ਕਰ ਰਹੇ ਹਾਂ।
ਡਿਲੀਵਰ ਵੀ ਕਰ ਰਹੇ ਹਾਂ। ਨਿਰਾ ਇਹ ਨਹੀਂ ਵੀ ਸਿਆਸਤ, ਅਸੀਂ ਬਦਲਾਅ ਵੀ ਲੈ ਕੇ ਆ ਰਹੇ ਹਾਂ। ਤੁਸੀਂ ਬਦਲਾਅ ਦੀ ਗੱਲ ਕਰੀਏ, ਬਦਲਾਅ ਤਾਂ ਭਗਵੰਤ ਮਾਨ ਵਰਗੇ ਵੀ ਲੈ ਕੇ ਆਏ ਸੀ ਪੰਜਾਬ ਦੇ ਵਿੱਚ। ਜੇ ਪੰਜਾਬ ਦੀ ਸਿਆਸਤ ਚੱਲਦੀ ਹੈ ਤਾਂ ਇਸ ਯੂਨੀਵਰਸਿਟੀ ਨੂੰ ਚੱਲਦੀ ਆ, ਪਰ ਭਗਵੰਤ ਮਾਨ ਵਰਗੇ ਵੀ ਬਦਲਾਅ ਦੀ ਗੱਲ ਕਰਦੇ ਸੀ, ਉਹ ਵੀ ਲੈ ਕੇ ਆਏ ਨੇ ਪੰਜਾਬ 'ਚ। ਉਹ ਤੇ ਦੇਖੋ ਜੀ, ਲੋਕਾਂ ਕੋਲ ਹੋਰ ਕੋਈ ਰਾਹ ਨਹੀਂ ਰਿਹਾ ਸੀ। ਅਕਾਲੀਆਂ ਨੇ ਜਾਂ ਕਾਂਗਰਸੀਆਂ ਨੇ ਇੱਥੇ ਹਾਲ ਹੀ ਐਸਾ ਕਰਤਾ, ਲੋਕੀ ਇੰਨੇ ਅੱਕਿਆਂ ਨੂੰ ਕੋਈ ਹੋਰ ਉਹਨਾਂ ਨੂੰ ਮੌਕਾ ਦਿੱਤਾ ਵੀ ਤਾਂ ਸ਼ਾਇਦ ਇਹਨਾਂ ਨੂੰ ਚੁਣ ਕੇ ਦੇਖ ਲਈਏ, ਪਰ ਉਹਨਾਂ ਨੇ ਲੋਕਾਂ ਦੇ ਆਮ ਆਦਮੀ ਦੇ ਨਾਂ 'ਤੇ ਉਹਨਾਂ ਨੇ ਬੜਾ ਧੱਬਾ ਲਾਇਆ ਹੈ, ਕਿਉਂਕਿ ਉਹਨਾਂ ਨੇ ਅੱਜ ਤੱਕ ਡਿਲੀਵਰ ਕਰਕੇ ਨਹੀਂ ਦਿਖਾ ਰਹੇ। ਭਗਵੰਤ ਮਾਨ ਸਾਹਿਬ ਤੇ ਬੜੇ ਐਲੀਗੇਸ਼ਨ ਲੱਗਦੇ ਆ ਰਹੇ ਨੇ ਵੀ ਉਹ ਸ਼ਰਾਬ ਨਾਲ ਡੱਕੇ ਰਹਿੰਦੇ ਨੇ, ਜਾਂ ਉਹਨਾਂ ਦੀ ਬੜੀਆਂ ਵੀਡੀਓ ਵਾਇਰਲ ਹੋਈ ਵੀ ਉਹਦੇ ਵਾਲੀ ਚੰਗੀਆਂ ਗੱਲਾਂ ਨਹੀਂ ਹੁੰਦੀਆਂ। ਕੋਈ ਪਾਲਿਸੀ ਐਵੇਂ ਦੀ ਨਹੀਂ ਲੈ ਕੇ ਆ ਰਹੇ, ਬੜੀਆਂ ਉਹਨਾਂ ਗੱਲਾਂ ਕੀਤੀਆਂ ਵੀ ਅਸੀਂ ਇਹ ਕਰ ਰਹੇ ਹਾਂ, ਉਹ ਕਰ ਰਹੇ ਹਾਂ। ਉਹੀ ਜਿਹੜੀਆਂ ਪੁਰਾਣੀਆਂ ਸਰਕਾਰਾਂ ਦੀਆਂ ਨੀਤੀਆਂ ਸਨ ਉਹਨਾਂ ਨੂੰ ਲੈ ਕੇ ਆ ਰਹੇ ਨੇ। ਇਸ ਤੋਂ ਇਲਾਵਾ ਜਿਹੜਾ ਅੱਜ ਚੇਂਜ ਚਾਹੀਦਾ ਸੀ ਉਹ ਨਹੀਂ ਕੀਤਾ। ਅਸੀਂ ਦੇਖੋ ਜੀ, ਇੱਥੇ ਚੇਂਜ ਦੀ ਗੱਲ ਕਰਦੇ ਹਾਂ, ਅਸੀਂ ਚੇਂਜ ਪਹਿਲਾਂ ਲੈ ਕੇ ਆਏ, ਅਸੀਂ ਉਹ ਸ਼ੁਰੂ ਕਰਕੇ ਦਿਖਾ ਕੇ ਵਿਖਾਇਆ। ਇਹ ਮੇਰੀਆਂ ਗੱਲਾਂ ਹੀ ਮਾਰਦੇ ਆਉਂਦਾ ਹੁਣ। ਜੋ ਤੇ ਲੱਗਦਾ ਵੀ ਇੱਥੋਂ ਪੋਲੀਟਿਕਸ ਚੱਲੂਗੀ, ਇੱਥੋਂ ਯੋਧਾ ਸਿਆਸਤ ਦੇ ਵਿੱਚ ਜਾਊਗਾ ਤਾਂ ਉਹ ਵਿਧਾਨ ਸਭਾ ਦੀਆਂ ਪੌੜੀਆਂ ਵੀ ਚੜੂਗਾ ਕਿਸੇ ਦਿਨ। ਦੇਖੋ ਜੀ, ਉਹ ਤੇ ਸਮਾਂ ਤੈਅ ਕਰਦਾ। ਅਸੀਂ ਹਾਲੇ ਸਿੱਖ ਰਹੇ ਹਾਂ, ਪਲੇਟਫਾਰਮ ਸਿੱਖਣ ਲਈ ਹੁੰਦੇ ਆ। ਸਾਡਾ ਫਸਟ ਏਜੰਡਾ ਸੀ ਇੱਥੋਂ ਸਿੱਖ ਕੇ ਕਲੈਕਟਿਵ ਲੀਡਰਸ਼ਿਪ ਅੱਗੇ ਕਰ ਸਕੀਏ। ਸਿੱਖ ਰਹੇ ਹਾਂ, ਦਿਨ ਪਰ ਦਿਨ ਅੱਗੇ ਚੱਲ ਰਹੇ ਹਾਂ। ਆਵੇ ਵੀ ਲੀਡਰਸ਼ਿਪ ਸਕਿੱਲ ਸਿੱਖਾਂਗੇ, ਕਿਤੇ ਨਾ ਕਿਤੇ ਜਿੱਥੇ ਵੀ ਜਾਵਾਂਗੇ ਬਿਹਤਰ ਡਿਲੀਵਰ ਕਰਾਂਗੇ, ਇੱਕ ਸਮਾਜ ਨੂੰ ਨਵੀਂ ਦਿਸ਼ਾ ਦੇਵਾਂਗੇ, ਕੁਝ ਕਰਕੇ ਦਿਖਾਵਾਂਗੇ। ਉਹ ਮਹਾਰਾਜ ਦੇ ਹੱਥੇ ਜਿੱਧਰ ਵੀ ਲੈ ਕੇ ਜਾਏਗਾ ਉਹ ਸਮਾਂ ਤੈਅ ਕਰਦਾ ਹੈ। ਇਹ ਬੰਦੇ ਦੇ ਸੋਚਿਆ ਜਾਂ ਤੈਅ ਕੀਤਾ ਕੁਝ ਨਹੀਂ ਹੁੰਦਾ ਜੀ। ਜੋ ਤੇ ਫਿਰ ਕੀ ਲੱਗਦਾ, ਜੇ ਤੁਸੀਂ ਇੱਥੋਂ ਜਿੱਤਦੇ ਜਾਂਦੇ ਹੋ, ਜਿਹੜੇ ਪੰਜਾਬ ਦੇ ਮਸਲੇ ਨੇ ਉਹਨਾਂ ਦੇ ਉੱਪਰ ਵੀ ਗੌਰ ਕਰੋਗੇ ਜਾਂ ਫਿਰ ਇਕੱਲਾ ਯੂਨੀਵਰਸਿਟੀ ਤੱਕ ਹੀ ਸੀਮਤ ਰਹਿ ਜਾਓਗੇ? ਜੀ ਅਸੀਂ ਪਹਿਲੋਂ ਤੇ ਇੱਥੋਂ ਦੇ ਜਿਹੜੇ ਸਾਡੇ ਏਜੰਡਾਜ਼ ਨੇ, ਜਿਹੜੇ ਮਸਲਿਆਂ ਨੂੰ ਅਸੀਂ ਲੈ ਕੇ ਇੱਥੇ ਚੋਣਾਂ ਲੜਾਂਗੇ, ਪਹਿਲਾਂ ਤੇ ਉਹਨੂੰ ਡਿਲੀਵਰ ਕਰਕੇ ਦਿਖਾਵਾਂਗੇ, ਬੱਚਿਆਂ ਨੂੰ ਕਰਕੇ ਵਿਖਾਵਾਂਗੇ ਵੀ ਜਿਹੜੇ ਵਾਅਦੇ ਕੀਤੇ ਆ ਉਹ ਡਿਲੀਵਰ ਕਰਕੇ ਦਿਖਾਵਾਂਗੇ, ਤਾਂ ਕਿ ਸਾਡੇ ਬੱਚੇ ਆ ਕੇ ਇੱਥੇ ਬਿਹਤਰ ਐਜੂਕੇਸ਼ਨ ਲੈ ਸਕਣ। ਜਿਹੜਾ ਬਾਹਰ ਜਾਣ ਦਾ ਰੁਖਸਤ ਉਹਨੂੰ ਘਟਾਇਆ ਜਾ ਸਕੇ ਜਿੰਨਾ ਘੱਟ ਤੋਂ ਘੱਟ। ਇਸ ਦੇ ਨਾਲ ਜਿਹੜੀ ਸਮਾਜ ਪੱਖੀ ਸਾਡੀਆਂ ਜ਼ਿੰਮੇਵਾਰੀਆਂ ਬਣਦੀਆਂ ਨੇ ਉਧਰ ਨੂੰ ਵੀ ਹੌਲੀ ਹੌਲੀ ਰੁਖਸਤ ਕਰਾਂਗੇ, ਕਿਉਂਕਿ ਸਾਰੀ ਉਮਰ ਅਸੀਂ ਯੂਨੀਵਰਸਿਟੀਆਂ ਦੇ ਵਿੱਚ ਨਹੀਂ ਬੈਠੇ ਰਹਿਣਾ। ਅਸੀਂ ਇੱਥੋਂ ਪਾਸ ਆਊਟ ਹੋ ਕੇ ਅੱਗੇ ਵੀ ਜਾਣਾ। ਸੋ ਪਿਛਲੀ ਲੀਡਰਸ਼ਿਪ ਨੂੰ ਵੀ ਅੱਗੇ ਨਵੀਂ ਲੀਡਰਸ਼ਿਪ ਨੂੰ ਵੀ ਤਿਆਰ ਕਰਦੇ ਰਹਿਣਾ ਅਤੇ ਅੱਗੇ ਨਵੀਂ ਡਿਲੀਵਰ ਸੁਸਾਇਟੀ ਲਈ ਵੀ ਅਸੀਂ ਕੁਝ ਨਾ ਕੁਝ ਬਿਹਤਰ ਕਰਕੇ, ਜਿਹੜਾ ਸਾਡੇ ਹੱਥਾਂ ਦੇ ਵਿੱਚ ਹੋਇਆ, ਜਿੰਨਾ ਅਸੀਂ ਬਿਹਤਰ ਕਰ ਸਕੇ ਉਹ ਵੀ ਕਰਕੇ ਦਿਖਾਵਾਂਗੇ ਸਮਾਜ ਦੇ ਵਿੱਚ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਸੱਥ ਜਥੇਬੰਦੀ ਤੋਂ ਯੋਧਾ ਮੌਜੂਦ ਸਨ, ਬਾਈ ਯੋਧਾ ਸਿੰਘ। ਤਾਂ ਅਸੀਂ ਉਹਨਾਂ ਦੇ ਨਾਲ ਮੁਲਾਕਾਤ ਕਰੀ ਆ। ਤਾਂ ਅਸੀਂ ਬਿਲਕੁਲ ਜਿਹੜੀਆਂ ਚੋਣਾਂ ਨੇ ਨਜ਼ਦੀਕ ਨੇ, ਕੱਲ੍ਹ ਨੂੰ ਜਿਹੜੀਆਂ ਚੋਣਾਂ ਨੇ ਉਹ ਹੋ ਜਾਣੀਆਂ ਨੇ, ਇਲੈਕਸ਼ਨ ਨੇ ਜਿਹੜੇ ਹੋ ਜਾਣੇ ਨੇ, ਤਾਂ ਨਾਲ ਹੀ ਰਿਜ਼ਲਟ ਆ ਜਾਣਾ। ਤਾਂ ਅਸੀਂ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਸੱਥ ਦੀ ਜਥੇਬੰਦੀ ਦਾ ਸਟੈਂਡ ਕੈਮਰਾ ਜਾਂ ਫਿਰ ਥਿਰਕਦੇ ਨੇ। ਜੇਕਰ ਇਹ ਚੋਣਾਂ ਦੇ ਵਿੱਚ ਜਿੱਤਦੇ ਨੇ ਤਾਂ ਜਿਹੜੇ ਵਾਅਦੇ ਕਰੇ ਨੇ ਉਹ ਵਾਕਈ ਪੂਰੇ ਹੁੰਦੇ ਨੇ, ਜਾਂ ਫਿਰ ਪਹਿਲਾਂ ਦੀਆਂ ਪਾਰਟੀਆਂ ਵਾਂਗ ਲਮਕਦੇ ਰਹਿੰਦੇ ਨੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਸੁੱਖੀ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਪੰਜਾਬ ਦੀ ਪੋਲੀਟਿਕਸ ਦੇ ਨਾਲ ਸਟੂਡੈਂਟ ਪੋਲੀਟਿਕਸ ਨੂੰ ਵੀ ਕਵਰ ਕਰਨ ਪਹੁੰਚੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਮੇਰੇ ਨਾਲ ਬਾਈ ਜੋਧ ਸਿੰਘ ਮੌਜੂਦ ਨੇ। ਅਸੀਂ ਗੱਲਬਾਤ ਕਰਾਂਗੇ, ਜਿਹੜੇ ਕਿ ਬਾਈ ਯੋਧਾ ਸੱਥ ਦੇ ਸਟੂਡੈਂਟ ਨੇ। ਸੱਥ ਨਾਲ ਜਿਹੜਾ ਕਿ ਇਹਨਾਂ ਦੀ ਸਾਂਝ ਆ, ਜਿਹੜੀ ਇੱਥੋਂ ਦੀ ਜਥੇਬੰਦੀ ਆ। ਤਾਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਖੜੇ ਆ, ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟ ਨੇ। ਤਾਂ ਅਸੀਂ ਗੱਲਬਾਤ ਕਰਦੇ ਹਾਂ। ਬਾਈ ਪਹਿਲਾਂ ਬਹੁਤ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਟੂਡੈਂਟ ਪੋਲੀਟਿਕਸ ਦੇ ਵਿੱਚ ਆਉਣ ਦਾ ਜਿਹੜਾ ਮਨ ਸੀ ਉਹ ਕਿਵੇਂ ਹੋਇਆ? ਪਹਿਲਾਂ ਤਾਂ ਸਵਾਲ ਹੀ ਇਹ, ਆਪਾਂ ਇੱਥੇ ਸ਼ੁਰੂ ਕਰਦੇ ਹਾਂ। ਵੇਖੋ ਜੀ, ਪਹਿਲੋਂ ਜਦੋਂ ਘਰੋਂ ਆਏ ਆ, ਕਾਫੀ ਸਾਲ ਹੋ ਗਿਆ ਰਹਿੰਦੇ ਪੜ੍ਹਦੇ, ਕਿਉਂਕਿ ਮੇਰੀ ਸਕੂਲਿੰਗ +1 ਤੋਂ ਚੰਡੀਗੜ੍ਹ ਦੀ ਆ। ਪਹਿਲੋਂ ਕੋਈ ਆਉਣ ਦਾ ਇਰਾਦਾ ਨਹੀਂ ਸੀ, ਪਰ ਜਦੋਂ ਅਸੀਂ ਵਿਚਰਦੇ ਹਾਂ, ਚੀਜ਼ਾਂ ਨੂੰ ਵੇਖਦੇ ਹਾਂ ਵੀ ਅੱਜ ਸਾਡਾ ਇੰਡੀਅਨ ਪੋਲੀਟਿਕਸ ਦਾ ਕਹਿ ਲਈਏ, ਪੰਜਾਬ ਹਰਿਆਣੇ ਦੀ ਪੋਲੀਟਿਕਸ ਦਾ ਕਹਿ ਲਈਏ, ਗ੍ਰਾਫ ਦਿਨ ਪਰ ਦਿਨ ਥੱਲੇ ਜਾ ਰਿਹਾ ਹੈ। ਇੱਕ ਲੀਡਰਸ਼ਿਪ ਕ੍ਰਾਈਸਿਸ ਹੈ ਚਾਰੇ ਪਾਸੇ, ਜੋ ਸਮਾਜ ਦੇ ਵਿੱਚ ਵੇਖੀਦਾ ਜਾਂ ਯੂਨੀਵਰਸਿਟੀਆਂ ਦੇ ਅੰਦਰ ਦੇਖੀਦਾ ਵੀ ਯਾਰ ਹੋ ਕੀ ਰਿਹਾ, ਆਹ ਵੀ ਗਲਤ ਹੋਈ ਜਾਂਦਾ, ਆਹ ਵੀ ਗਲਤ ਹੋਈ ਜਾਂਦਾ। ਫਿਰ ਸੋਚਿਆ ਯਾਰ ਸਹੀ ਕਿਵੇਂ ਕਰੀਏ, ਕਿਉਂਕਿ ਆਪਾਂ ਲੱਖ ਕਹਿ ਲਈਏ ਵੀ ਅਸੀਂ ਪੋਲੀਟਿਕਸ ਨਾਲ ਐਸੋਸੀਏਟਿਡ ਨਹੀਂ, ਇਹ ਗੱਲ ਗਲਤ ਆ। ਅਸੀਂ ਹਰ ਬੰਦਾ ਪੋਲੀਟਿਕਸ ਦੇ ਨਾਲ ਇਫੈਕਟ ਪੈਂਦਾ ਉਹਦੇ 'ਤੇ, ਜ਼ਿੰਦਗੀ 'ਤੇ ਡਾਇਰੈਕਟ ਪੈਂਦਾ ਹੋਵੇ, ਇਨਡਾਇਰੈਕਟ ਤਰੀਕੇ ਨਾਲ ਪੈਂਦਾ ਹੋਵੇ। ਉਹ ਚੀਜ਼ਾਂ ਨੂੰ ਲੈ ਕੇ ਇੱਥੇ ਜਦੋਂ ਵਿਚਰ ਰਹੇ ਸਾਂ, ਇੱਥੇ ਸਟੂਡੈਂਟ ਆਰਗੇਨਾਈਜੇਸ਼ਨ, ਇੱਥੇ ਪਲੇਟਫਾਰਮ ਇੱਕ ਜਿੱਥੇ ਆਪਾਂ ਗੱਲ ਰੱਖ ਸਕਦੇ ਹਾਂ, ਇੱਥੇ ਵੈਲਫੇਅਰ ਵੀ ਕਰ ਸਕਦੇ ਹਾਂ, ਉਹ ਸਕਿੱਲ ਸਿੱਖ ਸਕਦੇ ਹਾਂ ਅਤੇ ਉਹਨੂੰ ਲੈ ਕੇ ਅੱਗੇ ਚੱਲ ਸਕਦੇ ਹਾਂ। ਹੌਲੀ ਹੌਲੀ ਜੁੜਦੇ ਸਾਥ ਵਾਲਿਆਂ ਨਾਲ, ਭਾਈਆਂ ਨਾਲ, ਸਾਰਿਆਂ ਨਾਲ ਪ੍ਰੇਮ ਪਿਆਰ ਪਿਆ। ਉਹਨਾਂ ਨਾਲ ਵਿਚਰਦੇ ਰਹੇ, ਉਹਨਾਂ ਦੀ ਸੋਚ ਨੂੰ ਵੇਖਿਆ, ਉਹਨਾਂ ਦੇ ਕੰਮ ਕਰਨ ਦੇ ਜਜ਼ਬੇ ਨੂੰ, ਤਰੀਕੇ ਨੂੰ ਦੇਖਿਆ, ਅਤੇ ਉਸ ਤੋਂ ਬਾਅਦ ਹੌਲੀ ਹੌਲੀ ਇਹਦੇ ਨਾਲ ਅਟੈਚ ਹੋ ਕੇ ਅਤੇ ਹੌਲੀ ਹੌਲੀ ਕੰਮ ਸਾਂਭਦੇ ਹੋਏ ਅਤੇ ਐਤਕੀ ਫਸਟ ਟਾਈਮ ਇਲੈਕਸ਼ਨ ਲੜਨ ਦੇ ਕਗਾਰ 'ਤੇ ਐਤਕੀ ਖੜ੍ਹ ਰਹੇ ਹਾਂ। ਯੋਧ, ਜੇ ਅਸੀਂ ਗੱਲ ਕਰਦੇ ਹਾਂ, ਜਿਵੇਂ ਹੁਣ ਪੋਲੀਟਿਕਸ ਆ, ਸਟੂਡੈਂਟ ਪੋਲੀਟਿਕਸ ਦੀ ਗੱਲ ਕਰਦੇ ਹਾਂ ਅਸੀਂ,
ਤਾਂ ਇਸ ਦੇ ਵਿੱਚ ਤੁਹਾਡੇ ਉੱਪਰ ਵੀ ਕਾਫੀ ਜਿਹੜਾ ਕਿ ਫੇਸ ਕਰਨਾ ਪਿਆ ਉਸ ਵਕਤ ਜਦੋਂ ਤੁਹਾਡੇ ਘਰ ਤੱਕ ਨੋਟਸ ਭੇਜ ਦਿੱਤੇ ਗਏ ਯੂਨੀਵਰਸਿਟੀ ਦੇ BC ਵੱਲੋਂ, ਤੇ ਫਿਰ ਉਹ ਚੀਜ਼ਾਂ ਨਾਲ ਕਿਵੇਂ ਨਿਬੜੇ? ਜਾਂ ਉਦੋਂ ਦੇ ਜਿਹੜਾ ਐਂ ਸੀਗਾ ਵੀ ਯਾਰ ਇੱਕ ਟਾਈਮ ਦੇ ਲਈ ਇਹ ਹੋ ਗਿਆ ਸੀਗਾ ਵੀ ਰੈਸਟੀਗੇਟ ਤਾਂ ਹੋਣਾ ਪਊ ਯੂਨੀਵਰਸਿਟੀ ਦੇ ਵਿੱਚੋਂ, ਜਦੋਂ ਐਡੇ ਐਡੇ ਨੋਟਸ ਘਰਾਂ ਦੇ ਵਿੱਚ ਚਲੇ ਜਾਣ ਤਾਂ ਫਿਰ ਘਰ ਦੇ ਵੀ ਦਬਾਅ ਪਾਉਣਾ ਸ਼ੁਰੂ ਕਰ ਦਿੰਦੇ ਆ। ਦੇਖੋ ਜੀ, ਸਿੱਖਾਂ ਕੋਲ ਬੜਾ ਵਧੀਆ ਸਿਧਾਂਤ ਹੈ ਵੀ ਸਿੱਖ ਸਰਬੱਤ ਦੇ ਭਲੇ ਦੀ ਗੱਲ ਕਰਦੇ ਆ, ਜੋ ਡਰਦੇ ਨਹੀਂ ਕਿਸੇ ਦੇ ਡਰਾਇਆ। ਇਹ ਖਿੱਤੇ ਦੀ ਕਹਿ ਲਓ ਵੀ ਮਹਾਰਾਜ ਦੀ ਐਡੀ ਬਖਸ਼ੇ। ਇੱਥੇ ਜਦੋਂ ਸਾਡਾ ਤੁਸੀਂ ਗੱਲ ਕਰ ਰਹੇ ਹੋ ਫੀ ਹਾਈਕ ਹੋਇਆ ਸੀ, ਮੈਸ ਦੇ ਖਾਣਿਆਂ ਦਾ ਇੱਥੇ ਰੇਟ ਵਧੇ ਸਨ, ਉਹਨੂੰ ਲੈ ਕੇ ਅਸੀਂ ਇੱਥੇ ਪ੍ਰੋਟੈਸਟ ਕੀਤਾ ਸੀ ਕਿਉਂਕਿ ਉਹ ਸਿੱਧਾ ਹੀ ਹਾਈਕ ਨਾ ਕਰਤਾ ਸੀ। ਬੱਚੇ ਨਵੇਂ ਆਏ ਸਨ, ਇੱਕੋ ਦਮ ਰੇਟ ਵਧਾਤੇ, ਜਿਹੜਾ ਕਿ ਸਾਰਿਆਂ ਬੱਚਿਆਂ ਦੀ ਜੇਬਾਂ 'ਤੇ ਡਾਕਾ ਸੀ। ਉਹਨੂੰ ਲੈ ਕੇ ਅਸੀਂ ਇੱਥੇ ਪ੍ਰੋਟੈਸਟ ਸ਼ੁਰੂ ਕੀਤਾ। 30 ਦਿਨ ਉਹ ਪ੍ਰੋਟੈਸਟ ਲੜਿਆ ਅਤੇ ਜਿੱਤਿਆ ਵੀ। ਉਹਦੇ ਦੌਰਾਨ ਅਥਾਰਟੀਆਂ ਸਾਨੂੰ ਦਬਾਉਣਾ ਚਾਹੁੰਦੀਆਂ ਸਨ, ਉਹ ਦਬਾਉਣ ਲਈ ਉਹਨਾਂ ਨੇ ਸਾਡੇ ਘਰਾਂ ਤੱਕ ਉਹ ਨੋਟਿਸ ਘੱਲੇ, ਪਰ ਅਸੀਂ ਐਵੇਂ ਨਹੀਂ ਡਰਦੇ ਕਿਉਂਕਿ ਇਹ ਸਾਡੇ ਹੱਕ ਸਨ, ਸਾਡਾ ਅਧਿਕਾਰ ਹੈ। ਮੈਂ ਕਾਨੂੰਨ ਵਿਭਾਗ ਦਾ ਵਿਦਿਆਰਥੀ ਹਾਂ, ਸਾਨੂੰ ਪਤਾ ਕੀ ਗਲਤ ਅਤੇ ਕੀ ਨਹੀਂ, ਕਿਉਂਕਿ ਜਿਹੜੇ ਸਾਡੇ ਹੱਕ ਨੇ ਉਹ ਅਸੀਂ ਲੈਣਾ ਜਾਣਦੇ ਹਾਂ। ਵੀ ਕੋਈ ਕਿਸੇ ਨੂੰ ਹੱਕ ਨਹੀਂ ਦਿੰਦਾ, ਜੋ ਲੈਂਦਾ ਸਿੱਧਾ ਆਪਣੇ ਡਟ ਕੇ ਮਹਾਰਾਜ ਦੀਆਂ ਪੰਕਤੀਆਂ ਨੇ ਉਹਦੇ ਵਿੱਚ, ਅਤੇ ਆ ਵੀ ਅਸੀਂ ਆਪਣੇ ਹੱਕ ਲੈਣੇ ਜਾਣਦੇ ਹਾਂ ਅਤੇ ਉਹ ਹੱਕ ਲੈ ਕੇ ਹਟਾਂਗੇ। ਲਏ ਅਸੀਂ ਭਾਵੇਂ ਉਹ ਜੋ ਮਰਜ਼ੀ ਕਰਦੇ ਰਹਿਣਾ, ਅਸੀਂ ਫਿਰ ਪ੍ਰੈਸ਼ਰਾਈਜ਼ ਕਰਕੇ ਉਹ ਚੀਜ਼ ਨੂੰ ਮਸਲੇ ਨੂੰ ਹੱਲ ਕਰਵਾਇਆ ਜੀ। ਜਿਹਦੇ ਜੇ ਅਸੀਂ ਗੱਲ ਕਰੀਏ ਪੰਜਾਬ ਦੀ ਪੋਲੀਟਿਕਸ ਦੇ ਵਿੱਚ ਬੜਾ ਜਿਹੜਾ ਕਿ ਨਿਘਾਰ ਆਉਣਾ ਸ਼ੁਰੂ ਹੋਇਆ। ਪੰਜਾਬ ਦੀ ਪੋਲੀਟਿਕਸ ਦੇ ਵਿੱਚੋਂ ਪਾਰਟੀਆਂ ਸਟੂਡੈਂਟ ਪੋਲੀਟਿਕਸ ਦੇ ਵਿੱਚ ਵੜਨੀਆਂ ਸ਼ੁਰੂ ਹੋ ਗਈਆਂ। ਕੀ ਲੱਗਦਾ ਗਾ ਜਿਹੜੀ ਰਾਜਨੀਤਿਕ ਜਾਂ ਸਿਆਸਤ ਆ ਜਿਹੜੀ ਉਹ ਸਟੂਡੈਂਟਾਂ ਦੇ ਵਿੱਚ ਵੜਨੀ ਜਾਇਜ਼ ਆ ਜਾਂ ਨਜਾਇਜ਼ ਆ? ਦੇਖੋ ਜੀ, ਜੇ ਤੁਹਾਡਾ ਢਾਂਚਾ ਜਾਂ ਕੋਈ ਵਿਜ਼ਨ ਕੁਝ ਐਡੀ ਸ਼ਾਨਦਾਰ ਹੈ, ਜੇ ਤੁਹਾਡੀ ਗਵਰਨਮੈਂਟ ਦੇ ਵਿੱਚ ਉਹ ਬੰਦਿਆਂ ਦੀ ਜੇ ਤੁਸੀਂ ਕੋਈ ਡਿਲੀਵਰ ਕਰ ਸਕਦੇ ਹੋ, ਤੇ ਫਿਰ ਤਾਂ ਸ਼ਾਇਦ ਕਿਤੇ ਨਾ ਕਿਤੇ ਐਸੋਸੀਏਟਿਡ ਹੋਣਾ ਕੋਈ ਮਾੜੀ ਗੱਲ ਹੁੰਦੀ ਨਹੀਂ। ਪਰ ਆਵੇ ਵੀ ਇਹ ਸਟੂਡੈਂਟ ਰਾਜਨੀਤੀ ਤੇ ਇਹਦੇ ਵਿੱਚ ਸਟੂਡੈਂਟਾਂ ਨੂੰ ਸਟੂਡੈਂਟ ਦੀ ਰਾਜਨੀਤੀ ਕਰਨੀ ਚਾਹੀਦੀ ਹੈ। ਉਹਦੇ ਵਿੱਚ MLA MPਆਂ ਜਾਂ CM ਦੀ ਇਨਵੋਲਵਮੈਂਟ ਨਹੀਂ ਹੋਣੀ ਚਾਹੀਦੀ, ਜੋ ਕਿ ਇੱਕ ਲੰਮੇ ਦਹਾਕੇ ਤੋਂ ਇੱਥੇ ਹੋ ਰਹੀ ਆ, ਕਿਉਂਕਿ ਉਹ ਕੰਮ ਤੇ ਕਰਦੇ ਨਹੀਂ ਆ। ਉਹਨਾਂ ਦੇ ਟੋਟਲ ਫੇਲੀਅਰ ਹੈ। ਅੱਜ ਤੱਕ ਅਕਾਲੀ ਦਲ ਦੀ ਸਰਕਾਰ ਰਹੀ, ਕਾਂਗਰਸ ਦੀ ਸਰਕਾਰ ਰਹੀ, ਜਾਂ ਬੜੀਆਂ ਸਰਕਾਰਾਂ ਰਹੀਆਂ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ, ਉਹਨਾਂ ਨੇ ਡਿਲੀਵਰ ਨਹੀਂ ਕੀਤਾ। ਉਹਦੇ ਬਾਬਤ ਅੱਜ ਸਾਡੇ ਇੰਡੀਅਨ ਸਟੇਟ ਦੇ ਵਿੱਚ ਆ ਖਿੱਤੇ ਦੇ ਵਿੱਚ ਬੜਾ ਕ੍ਰਾਈਸਿਸ ਆ ਗਿਆ, ਜਿਹਦੀ ਵਜ੍ਹਾ ਨਾਲ ਯੂਥ ਬਾਹਰ ਮਾਈਗ੍ਰੇਟ ਹੋ ਰਿਹਾ, ਸਾਡੇ ਰਿਸੋਰਸਿਸ ਡਿਪਲੀਟ ਹੋ ਰਹੇ ਨੇ, ਜਵਾਨੀ ਸਾਡੀ ਭੱਜ ਰਹੀ ਹੈ। ਅਤੇ ਉਸ ਚੀਜ਼ਾਂ ਨੂੰ ਲੈ ਕੇ ਉਹ ਗਲਤ ਕਰਦੇ ਨੇ, ਤਾਂ ਕਰਕੇ ਇੱਥੇ ਬੱਚਿਆਂ ਨੂੰ ਗਲਤ ਐਜ਼ ਅ ਟੂਲ ਯੂਜ਼ ਕਰਦੇ ਆਏ ਨੇ। ਉਹ ਚੀਜ਼ ਗਲਤ ਨਹੀਂ ਹੋਣੀ ਚਾਹੀਦੀ। ਜੇ ਉਹ ਬੱਚਿਆਂ ਨੂੰ ਆ ਕੇ ਮਿਲਦੇ ਨੇ, ਸਾਰਾ ਸਾਲ ਮਿਲਦੇ ਨੇ, ਬੱਚਿਆਂ ਦੀ ਸੁਣਵਾਈ ਹੋਵੇ, ਜਾਂ ਉਹਨਾਂ ਨੂੰ ਡਿਲੀਵਰ ਕਰਨਾ, ਐਜੂਕੇਸ਼ਨ ਦਾ ਗ੍ਰਾਫ ਉੱਤੇ ਚੁੱਕਣ, ਫਿਰ ਮਾੜੀ ਗੱਲ ਨਹੀਂ ਹੈ ਸਿਆਸਤ ਦੇ ਵਿੱਚ। ਪਰ ਇਹ ਵੀ ਸਿਆਸਤ ਤੁਹਾਡੀ ਚੰਗੀ ਹੋਣੀ ਚਾਹੀਦੀ ਹੈ। ਇਹ ਨਹੀਂ ਹੋਣਾ ਚਾਹੀਦਾ ਵੀ ਆਮ ਆਦਮੀ ਪਾਰਟੀ ਵਾਂਗੂ ਤੁਸੀਂ ਦੇਖ ਲਓ, ਜਾਂ ਭਾਜਪਾ ਵਾਂਗੂ ਤੁਹਾਡੀਆਂ ਸਰਕਾਰਾਂ ਦੀ ਸਿੱਧੀ ਇਨਵੋਲਵਮੈਂਟ ਹੋਵੇ। ਤੁਹਾਡੇ MLA ਇੱਥੇ ਮੀਤ ਢੇਰ ਵਰਗੇ ਆ ਕੇ ਹਫ਼ਤਾ ਬੈਠੇ ਰਹਿਣ, ਲੋਕਾਂ ਦੇ ਉਹਨਾਂ ਦੇ ਘਰ ਦੇ ਬਾਹਰ ਧਰਨੇ ਲੱਗਦੇ ਹੋਣ, ਸਟੂਡੈਂਟ ਟੀਚਰ ਉਹਨਾਂ ਦੇ ਘਰ ਦੇ ਬਾਹਰ ਬੈਠੇ ਆ ਵੀ ਸਾਡੇ ਲਈ ਪਾਲਿਸੀਆਂ ਬਣਾਓ, ਉਹ ਤਾਂ ਉਹਨਾਂ ਤੋਂ ਬਣਾਈਆਂ ਨਹੀਂ ਜਾਂਦੀਆਂ। ਇੱਥੇ ਆ ਕੇ ਉਹ ਬੱਚਿਆਂ ਨੂੰ ਪ੍ਰੈਸ਼ਰਾਈਜ਼ ਕਰ ਰਹੇ ਆ, ਫੋਟੋਆਂ ਖਿਚਾ ਰਹੇ ਆ, ਖਰੀਦ ਰਹੇ ਆ ਲੀਡਰਾਂ ਨੂੰ। ਜਿਹੜੇ ਸਾਰੇ ਪਾਰਟੀਆਂ ਦੇ ਨਕਾਰੇ ਹੋਏ ਲੀਡਰ ਸਨ, ਉਹਨਾਂ ਨੂੰ ਆ ਕੇ ਉਹ ਖਰੀਦ ਰਹੇ ਨੇ, ਜੁਆਇਨਿੰਗਾਂ ਕਰਵਾ ਰਹੇ ਨੇ। ਪੈਸੇ ਦਾ, ਪੰਜਾਬ ਸਰਕਾਰ ਦੇ ਰਿਸੋਰਸਿਸ ਦਾ, ਗੱਡੀਆਂ ਦਾ ਦੁਰਉਪਯੋਗ ਕੀਤਾ ਜਾ ਰਿਹਾ ਹੈ। ਪਿੰਡਾਂ ਦੇ ਵਿੱਚੋਂ ਲਿਆ ਕੇ ਉਹ ਬੰਦੇ ਜਿਹੜੇ ਪਿੰਡਾਂ ਦੇ ਵਿੱਚ ਕੋਈ ਵੜਦਾ ਨਹੀਂ ਹੈ, ਉਹਨਾਂ ਨੂੰ ਲਿਆ ਕੇ ਕੈਂਪਸ ਦੇ ਵਿੱਚ, ਕੁੜੀਆਂ ਦੇ ਹੋਸਟਲਾਂ ਦੇ ਵਿੱਚ ਖੜਾਇਆ ਜਾ ਰਿਹਾ, ਮਾਹੌਲ ਬਣਾਉਣ ਨੂੰ ਕਿ ਯੂਥ ਵੀ ਸਾਡੇ ਨਾਲ ਹੈ। ਪਰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਯੂਥ ਉਹਨਾਂ ਦੀ ਚਾਲਾਂ ਨੂੰ ਸਮਝਦਾ ਹੈ ਕਿ ਉਹ ਕੀ ਕਰ ਰਹੇ ਨੇ। ਅੱਜ ਉਹ ਆਮ ਆਦਮੀ ਜਿਹੜੀ ਬੋਕਰ ਦੀ ਸਰਕਾਰ ਹੈ, ਲੋਕਾਂ ਨੂੰ ਕਹਿੰਦੇ ਆ ਵੀ ਅਸੀਂ ਆਮ ਆਦਮੀ ਆ, ਅਸੀਂ ਇਮਾਨਦਾਰੀ ਨਾਲ, ਉਹਨਾਂ ਦੀ ਅੱਜ ਸ਼ਰਾਬਾਂ ਫੜੀਚੀਆਂ ਨੇ ਯੂਨੀਵਰਸਿਟੀ ਦੇ ਵਿੱਚੋਂ, ਗੱਡੀਆਂ ਦੀ ਉਹਨਾਂ ਦੇ ਵਿੱਚੋਂ ਸ਼ਰਾਬ ਬਰਾਮਦ ਹੋਈ ਹੈ, ਪੁਲਿਸ ਉਹਨਾਂ ਨੂੰ ਲੈ ਕੇ ਗਈ ਹੈ। ਇਹ ਉਹਨਾਂ ਦੇ ਕਿਰਦਾਰ ਨੇ। ਭਾਜਪਾ ਦੀ ਸਰਕਾਰ ਹੈ, ਸਿੱਧਾ ਪ੍ਰੈਸ਼ਰਾਈਜ਼ ਕਰ ਰਹੀ ਹੈ। ਅੱਜ ਪਹਿਲੀ ਵਾਰ ਅਸੀਂ ਇਲੈਕਸ਼ਨ ਕੰਟੈਸਟ ਕਰਨ ਜਾ ਰਹੇ ਹਾਂ, ਸਾਨੂੰ ਮਾਰਚ ਕੱਢਣ ਦੇ ਮਸਲੇ ਦੇ ਉੱਤੇ ਉਹਨਾਂ ਦਬਾਉਣ ਦੀ ਕੋਸ਼ਿਸ਼ ਕੀਤੀ, ਸਾਡਾ ਨਾਂ ਨਹੀਂ ਪਾਇਆ। ਜਦੋਂ ਅਸੀਂ ਉੱਥੇ ਨਾਂ ਲੈ ਕੇ ਗਏ ਵੀ ਸਾਡਾ ਕਿਉਂ ਨਹੀਂ ਪਾਇਆ ਤੁਸੀਂ, ਫਿਰ ਕਹਿੰਦੇ ਨੇ ਤੁਹਾਨੂੰ ਅਗਲੇ ਦਿਨ ਦਿਆਂਗੇ। ਅਗਲੇ ਦਿਨ ਸਾਨੂੰ ਅਫੀਸ਼ੀਅਲ ਨੋਟਿਸ ਦਿੱਤੇ ਜਾਂਦੇ ਨੇ ਵੀ ਤੁਸੀਂ ਕੱਲ੍ਹ ਕੱਢ ਸਕਦੇ ਹੋ, ਅਤੇ ਜਦੋਂ ਕਿ ਕੱਲ੍ਹ ਸਾਡਾ ਟਾਈਮ ਸੀ ਕੱਢਣ ਦਾ, ਉਸ ਵੇਲੇ ਸਾਡੇ 'ਤੇ ਪ੍ਰੈਸ਼ਰਾਈਜ਼ ਕਰਕੇ ਪੁਲਿਸ ਤੋਂ ਉਤੋਂ DSP SPਆਂ ਤੋਂ ਫੋਨ ਕਰਾਏ ਜਾ ਰਹੇ ਆ ਵੀ ਤੁਸੀਂ ਨਹੀਂ ਕੱਢ ਸਕਦੇ। ਸਾਡੇ ਨਾਲ ਇੱਥੇ ਵਿਤਕਰੇ ਕੀਤੇ ਜਾ ਰਹੇ ਨੇ। ਅਥਾਰਟੀਆਂ ਸਰਕਾਰਾਂ ਧਿਰਾਂ ਨਾਲ, ਪੋਲੀਟੀਕਲ ਧਿਰਾਂ ਨਾਲ ਰਲ ਕੇ ਖੇਡ ਰਹੀਆਂ ਨੇ। ਉਹਨਾਂ ਨੂੰ ਪਤਾ ਵੀ ਸਟੂਡੈਂਟਾਂ ਨੇ ਜੇ ਦੁਬਾਰਾ ਕਾਬਜ ਹੋ ਗਏ ਜਾਂ ਉਹਨਾਂ ਨੇ ਸੰਭਾਲ ਲਿਆ ਤੇ ਸਾਨੂੰ ਇਹ ਸਿੱਧੇ ਕਰ ਦੇਣਗੇ। ਉਹ ਰਲ ਕੇ ਚੱਲਣਾ ਚਾਹੁੰਦੀਆਂ ਨੇ, ਉਹ ਸਾਨੂੰ ਪ੍ਰੈਸ਼ਰਾਈਜ਼ ਕਰ ਰਹੀਆਂ ਨੇ ਤਾਂ ਕਿ ਅਸੀਂ ਜਿਹੜੀਆਂ ਉਹਨਾਂ ਦੇ ਚਹੇਤੀਆਂ ਪਾਰਟੀਆਂ ਨੇ ਉਹਨਾਂ ਨੂੰ ਕਿਤੇ ਐਤਕੀ ਇਲੈਕਸ਼ਨਾਂ ਦੇ ਵਿੱਚ ਮਾਤ ਨਾ ਦੇ ਦਈਏ। ਉਹਦੇ ਜੀ ਤੁਸੀਂ ਕਿਹਾ ਕਿ ਇੱਥੋਂ ਸ਼ਰਾਬਾਂ ਫੜੀਆਂ ਗਈਆਂ, ਇੱਥੋਂ ਕਾਫੀ ਜਿਹੜਾ ਕਿ ਤੁਸੀਂ ਵੱਡਾ ਬਲੇਮ ਲਾ ਰਹੇ ਹੋ ਸਟੂਡੈਂਟ। ਅੱਜ ਪੁਲਿਸ ਫੜ ਕੇ ਲਗਾਈ, ਸਾਡੇ ਕੋਲ ਬਕਾਇਦਾ ਵੀਡੀਓ ਨੇ। ਇਸ ਗੱਲ ਤੋਂ ਭੱਜ ਕਿਵੇਂ ਸਕਦੇ ਨੇ? ਹੋਟਲ ਮੈਨੇਜਮੈਂਟ ਡਿਪਾਰਟਮੈਂਟ ਦੇ ਕੋਲੋਂ ਉਹਨਾਂ ਦੀ ਗੱਡੀ ਦੇ ਵਿੱਚ ਉਹਨਾਂ ਦੇ ਸਟicker ਲੱਗੇ ਹੋਏ ਆ, ਪੁਲਿਸ ਉਹਨਾਂ ਨੂੰ ਲੈ ਕੇ ਗਈ ਹੈ, ਵੀਡੀਓ ਬਾਹਰ ਆਈਆਂ ਨੇ।
ਉਸ ਗੱਲ ਦਾ ਜਵਾਬ ਦੇਣ ਵੀ ਨਹੀਂ ਹੈ, ਉਹਨਾਂ ਦੀ ਕੋਈ ਸਪਸ਼ਟੀਕਰਨ ਦੇਣ। ਜਿਵੇਂ ਹੁਣ ਉਹ ਕਹਿ ਰਹੇ ਨੇ, ਕਹਿੰਦੇ ਅਸੀਂ ਤਾਂ ਆਮਾਨਦਾਰ ਹਾਂ, ਅਸੀਂ ਤਾਂ ਭਗਤ ਸਿੰਘ ਦੀ ਸੋਚ ਤੇ ਚੱਲ ਰਹੇ ਹਾਂ। ਕਾਹਦੀ ਭਗਤ ਸਿੰਘ ਦੀ ਸੋਚ ਹੈ? ਉਹਨਾਂ ਦੇ 5-5 ਐਮਐਲਏ ਇੱਥੇ ਬੈਠੇ ਨੇ, ਲੋਕੀ ਉਹਨਾਂ ਨੇ ਪਾਲਿਸੀ ਬਣਾ ਲਈ, ਉਹਨਾਂ ਨੇ ਵਿਧਾਨ ਸਭਾ 'ਚ ਘੱਲਿਆ, ਉਹ ਤੇ ਉਹਨਾਂ ਤੋਂ ਬਣਾਈਆਂ ਨਹੀਂ ਜਾਂਦੀਆਂ। ਪਹਿਲੋਂ ਉਹੀ ਆਮ ਆਦਮੀ ਸਰਕਾਰ ਸੀ। ਅੱਜ ਐਜੂਕੇਸ਼ਨ ਦੀ ਉਹ ਗੱਲ ਕਰਦੇ ਨੇ, ਐਜੂਕੇਸ਼ਨ ਦੇ ਪ੍ਰਾਈਵੇਟਾਈਜੇਸ਼ਨ ਕਰਨ ਦੇ ਵਿੱਚ ਉਹਨਾਂ ਦਾ ਮੋਦੀ ਸਰਕਾਰ ਵਾਂਗੂ ਪੂਰਾ ਜ਼ੋਰ ਲੱਗਾ ਖੜਾ। ਕਿਹੜੀ ਚੀਜ਼ 'ਚ ਉਹ ਵਧੀਆ ਕਰ ਰਹੇ ਨੇ? ਹੁਣ ਰਾਜ ਸਭਾ ਦੇ ਵਿੱਚ ਪ੍ਰਾਈਵੇਟ ਯੂਨੀਵਰਸਿਟੀਆਂ ਨੁਮਾਇੰਦੇ ਇਕੱਲੇ, ਪਬਲਿਕ ਯੂਨੀਵਰਸਿਟੀਆਂ ਨੂੰ ਪੈਸਾ ਨਹੀਂ ਦਿੱਤਾ ਜਾ ਰਿਹਾ। ਇੱਥੇ ਉਹ ਸੈਨੇਟ ਮੈਂਬਰ ਨੇ, ਐਕਸ ਆਫੀਸ਼ੀਓ ਮੈਂਬਰ ਨੇ ਸੈਨੇਟ ਦੇ, ਮੀਤ ਹੇਅਰ, ਕਦੀ ਉਹਦੇ ਵਿੱਚ ਪ੍ਰੈਜ਼ੈਂਟ ਨਹੀਂ ਹੋਏ। ਸਾਡੀ ਯੂਨੀਵਰਸਿਟੀ ਦੀ ਇਕਨੋਮਿਕ ਕ੍ਰਾਈਸਿਸ ਦੇ ਵਿੱਚੋਂ ਗੁਜ਼ਰ ਰਹੀ ਹੈ, ਕਦੀ ਉੱਥੇ ਪ੍ਰੈਜ਼ੈਂਟ ਨਹੀਂ ਹੋਏ। ਅੱਜ ਇਲੈਕਸ਼ਨ ਆ ਗਏ ਨੇ, ਪਹਿਲੀ ਵਾਰ ਲੜ ਰਹੇ ਨੇ, ਤੇ ਆ ਕੇ ਇੱਥੇ ਸਾਰੀਆਂ ਰਾਤ ਦਿਨ ਰਾਤ ਹੋਸਟਲਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਮਿਲ ਰਹੇ ਨੇ। ਜੇ ਮਿਲਣਾ ਹੈ ਤੇ ਸਾਰਾ ਸਾਲ ਮਿਲੋ, ਪੈਸਾ ਵੰਡਣਾ ਹੈ ਤੇ ਬੱਚਿਆਂ ਨੂੰ ਯੂਨੀਵਰਸਿਟੀਆਂ ਨੂੰ ਸਿੱਧਾ ਦਿਓ, ਤਾਂ ਕਿ ਉਹ ਸਾਰੇ ਆਮ ਆਦਮੀ ਦੇ ਘਰਾਂ ਤੱਕ ਪਹੁੰਚ ਸਕੇ, ਆਰਡੀਨਰੀ ਸਟੂਡੈਂਟ ਤੱਕ ਪਹੁੰਚ ਸਕੇ। ਇਹ ਨਹੀਂ ਵੀ ਸਿਲੈਕਟਿਵ ਤੁਹਾਡੇ ਚੁਣੇ ਹੋਏ ਨੁਮਾਇੰਦੇ ਜਿਨ੍ਹਾਂ ਨੂੰ ਤੁਸੀਂ ਟੂਲ ਦੀ ਤਰ੍ਹਾਂ ਯੂਜ਼ ਕਰਨੇ ਚਾਹੁੰਦੇ ਹੋ, ਉਹਨਾਂ ਤੱਕ ਹੀ ਪਹੁੰਚੇ। ਕੀ ਲੱਗਦਾ ਹੁਣ ਮਾਹੌਲ ਕੀ ਆ ਜਿਹੜਾ ਯੂਨੀਵਰਸਿਟੀ ਦਾ ਮਾਹੌਲ ਆ, ਜਿਵੇਂ ਪਿਛਲੇ ਸਾਲ ਰਿਹਾ, ਤੇ ਤੁਸੀਂ ਕਹਿ ਰਹੇ ਹੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਆ ਗਈ ਤੇ ਉਹਨਾਂ ਦੇ ਨੁਮਾਇੰਦੇ ਵੀ ਆ ਕੇ ਇੱਥੇ ਬਹਿੰਦੇ ਨੇ। ਕੀ ਲੱਗਦਾ ਗਾ ਪੰਜਾਬ ਦੇ ਜਿਹੜੇ ਸਟੂਡੈਂਟ ਨੇ ਉਹ ਇੱਥੇ ਰਹਿਣਾ ਨਹੀਂ ਚਾਹੁੰਦੇ, ਪੰਜਾਬ ਦੇ ਸਟੂਡੈਂਟ ਇੱਥੋਂ ਕੂਚ ਕਰ ਰਹੇ ਨੇ, ਪਰ ਚੰਡੀਗੜ੍ਹ ਜਿਹੜਾ ਪੰਜਾਬ ਦਾ ਹੱਕ ਸੀ ਉਸ ਨੂੰ ਦੱਬਿਆ ਜਾ ਰਿਹਾ? ਦੇਖੋ ਜੀ, ਉਹਨਾਂ ਤੇ ਜਿਹੜਾ ਉਹਨਾਂ ਦੇ ਕੰਮ ਨੇ, ਜਿਹੜੇ ਕੰਮਾਂ ਨੂੰ ਉਹਨਾਂ ਦੇ ਘੱਲਿਆ ਗਿਆ ਅਸੈਂਬਲੀ ਲੋਕਾਂ ਦੇ ਵਿੱਚ, ਲੋਕਾਂ ਨੇ ਉਹਨਾਂ ਨੇ 92 ਐਮਐਲ ਦਿੱਤੇ ਨੇ, ਉਹ ਤੇ ਉਹਨਾਂ ਦੇ ਕੰਮ ਹੁੰਦੇ ਨਹੀਂ। ਭਾਵੇਂ ਉਹ ਜਿਹੜੇ ਵੀ ਇਹਨਾਂ ਦੇ ਡਿਸਪਿਊਟ ਚੱਲਦੇ ਨੇ ਜਾਂ ਜਿਹੜੇ ਮਸਲੇ ਨੇ, ਭਾਵੇਂ ਅੱਜ ਸਾਡੀ ਇਕਨੋਮਿਕ ਕ੍ਰਾਈਸਿਸ ਹੈ ਪੰਜਾਬ ਦੇ ਵਿੱਚ, ਤੁਸੀਂ ਦੇਖੋਗੇ ਆਪਣਾ ਅਰਥ ਸ਼ਾਸਤਰ ਦੇ ਹਿਸਾਬ ਨਾਲ, ਉਸ ਭਾਵੇਂ ਆਪਣੇ ਐਗਰੀਕਲਚਰ ਜਾਂ ਸਾਡਾ ਪਾਣੀ ਡਿਪਲੀਟ ਹੋ ਰਿਹਾ, ਪੋਲਿਊਸ਼ਨ ਵੱਧ ਰਿਹਾ, ਸਾਡੀ ਜਵਾਨੀ ਬਾਹਰ ਜਾ ਰਹੀ, ਜਿਹੜੇ ਨਸ਼ਿਆਂ ਨਾਲ ਮੁੰਡੇ ਮਰ ਰਹੇ ਨੇ, ਉਸ ਮਸਲਿਆਂ 'ਤੇ ਉਹਨਾਂ ਕੋਲ ਕੋਈ ਜਵਾਬ ਨਹੀਂ। ਜਿਹੜੇ ਦੂਜੇ ਕੰਮ ਨੇ ਉਹਨਾਂ 'ਤੇ ਜ਼ੋਰ ਲੱਗਾ, ਸਿਰਫ ਸਿਆਸਤ ਨੂੰ, ਸੱਤਾ ਨੂੰ ਹਥਿਆਉਣ ਲਈ ਉਹਨਾਂ ਦਾ ਜ਼ੋਰ ਲੱਗਾ ਪਿਆ। ਵੀ ਇੱਕ ਵਾਰ ਆ ਗਿਆ ਤੇ ਲੋਕਾਂ ਦਾ ਲੁੱਟ ਖਸੁੱਟ ਕਰਕੇ ਤੇ ਦੁਬਾਰਾ ਇੱਥੇ ਪੈਸਾ ਲਾ ਕੇ ਦੁਬਾਰਾ ਇਹਨਾਂ ਤੋਂ ਸਿਆਸਤ ਖੋਲੀ ਜਾਏ, ਉਸ ਚੀਜ਼ਾਂ 'ਤੇ ਉਹਨਾਂ ਦਾ ਧਿਆਨ ਹੈ, ਨਾ ਕਿ ਲੋਕਾਂ ਦੇ ਆਮ ਜ਼ਿੰਦਗੀ ਦੇ ਜਿਹੜੇ ਲੋਕਾਂ ਨੇ ਉਹਨਾਂ ਨੇ ਚੁਣ ਕੇ ਘੱਲਿਆ ਸੀ ਵੀ ਸਾਡੇ ਲਈ ਫੈਸਲੇ ਲਓ, ਉਹਨਾਂ ਦੇ। ਸੱਥ ਦਾ ਕੀ ਜਿਹੜਾ ਕਿ ਮੈਨੀਫੈਸਟੋ ਆ ਸਟੂਡੈਂਟਾਂ ਦੇ ਲਈ, ਉਹ ਕੀ ਰਹਿਣ ਵਾਲਾ ਗਾ? ਸਾਡਾ ਸਭ ਤੋਂ ਪਹਿਲਾ ਏਜੰਡਾ ਤੇ ਇਹ ਜੀ, ਇੱਥੇ 15-16 ਹਜ਼ਾਰ ਬੱਚਾ ਇੱਕ ਨੁਮਾਇੰਦੇ ਨੂੰ ਚੁਣ ਕੇ ਘੱਲਦਾ ਉੱਤੇ ਕਾਉਂਸਲ ਦੇ ਵਿੱਚ। ਉਹਦੇ ਵਿੱਚ ਤੁਸੀਂ ਇਹ ਜਾਣ ਕੇ ਗੱਲ ਹੈਰਾਨੀ ਹੋਵੇਗੀ ਵੀ ਕਈ ਸਾਲਾਂ ਤੋਂ ਪੋਲੀਟੀਕਲ ਧਿਰਾਂ ਉਹਨਾਂ ਦੀ ਸਟੇਟ ਸੈਂਟਰ ਗਵਰਨਮੈਂਟ 'ਚ ਗਵਰਨਮੈਂਟਾਂ ਰਹੀਆਂ ਨੇ। ਇੱਥੇ ਜਿਹੜਾ ਨੁਮਾਇੰਦਾ ਘੱਲਿਆ ਜਾਂਦਾ ਉਹਦੀ ਸੈਨੇਟ ਦੇ ਵਿੱਚ ਕੋਈ ਸਹੀ ਨਹੀਂ ਹੈ। ਉਹ ਅੱਧਾ ਉੱਤੇ ਸਿਰਫ ਇੱਕ ਜਾ ਕੇ ਚਿੱਟੇ ਹਾਥੀ ਵਾਂਗੂ ਬਹਿੰਦਾ ਹੈ, ਜਾਂ ਚਿੱਟ ਜੀ ਦੇ ਥਰੂ DSW ਥਰੂ ਮਾੜਾ ਮੋਟਾ ਸੁਝਾਅ ਦੇ ਸਕਦਾ, ਉਹਨੂੰ ਕੋਈ ਵੋਟ ਦਾ ਅਧਿਕਾਰ ਨਹੀਂ। ਐਡਾ ਡੈਮੋਕ੍ਰੇਸੀ ਦੇ ਵਿੱਚ ਇਵੈਂਟ ਇੱਥੇ ਕਰਾਇਆ ਜਾਂਦਾ, ਚੋਣਾਂ ਕਰਵਾਈਆਂ ਜਾਂਦੀਆਂ ਨੇ। ਸਭ ਤੋਂ ਪਹਿਲਾਂ ਸਾਡਾ ਏਜੰਡਾ ਇਹ ਵੀ ਜਿਹੜਾ ਕਾਉਂਸਲ ਦੇ ਉਹਦੇ ਕੋਲ ਵੋਟਿੰਗ ਅਧਿਕਾਰ ਹੋਣਾ ਚਾਹੀਦਾ, ਤਾਂ ਕਿ ਸਾਡੀਆਂ ਇੱਥੇ ਫੀਸਾਂ ਵਧਣ, ਭਾਵੇਂ ਇੱਥੇ ਸਾਡੇ ਕੋਈ ਵੀ ਫੈਸਲੇ ਲਏ ਜਾਣ ਉਹਦੇ ਵਿੱਚ ਸਾਡੇ ਨੁਮਾਇੰਦਿਆਂ ਦਾ ਚੁਣੇ ਹੋਏ ਦਾ ਅਧਿਕਾਰ ਹੋਵੇ, ਗੱਲ ਰੱਖ ਸਕਣ, ਉੱਥੇ ਵੋਟ ਕਰ ਸਕਣ। ਪਹਿਲਾਂ ਇਹ ਵੇ ਉਸ ਦੇ ਨਾਲ ਇੱਥੇ ਲਾਇਬ੍ਰੇਰੀਆਂ ਦੀ ਕਪੈਸਿਟੀ ਬੜੀ ਘੱਟ ਹੈ, ਉਹਨੂੰ ਵਧਾਉਣ ਨੂੰ ਲੈ ਕੇ, ਖਾਣਿਆਂ ਦੀ ਕੁਆਲਿਟੀ ਬੜੀ ਡੀਗ੍ਰੇਡ ਹੋ ਗਈ ਹੈ, ਉਹਨੂੰ ਲੈ ਕੇ, ਜਾਂ ਇੱਥੇ ਸਾਡੇ ਹੋਸਟਲਾਂ ਰਹਿਣ ਬਸੇਰੇ ਦੀ ਕਪੈਸਿਟੀ ਘੱਟ ਹੈ, ਬੱਚਿਆਂ ਨੂੰ ਹੋਸਟਲਾਂ ਦੀ ਸੀਟਾਂ ਘੱਟ ਨੇ। ਸਰਕਾਰਾਂ ਦਾ ਫਰਜ਼ ਸੀ, ਜਾਂ ਇੱਥੇ ਸਟੂਡੈਂਟ ਕਾਉਂਸਲਾਂ ਦੇ ਵਿੱਚ ਜਿਹੜੇ ਨੁਮਾਇੰਦਿਆਂ ਦੀਆਂ ਜੋ ਧਿਰਾਂ ਦੀਆਂ ਪਾਰਟੀਆਂ ਰਹੀਆਂ ਨੇ, ਉਹਨਾਂ ਦਾ ਫਰਜ਼ ਸੀ ਉੱਤੋਂ ਹੋਸਟਲ ਲੈ ਕੇ ਆਉਣੇ, ਤਾਂ ਕਿ ਸਾਡੇ ਪੰਜਾਬ ਹਰਿਆਣੇ ਦੇ ਬੱਚੇ ਆ ਕੇ, ਇਹ ਖਿੱਤੇ ਦੇ ਬੱਚੇ ਆ ਕੇ, ਜਿਹੜਾ ਮਨਿਊਟ ਬੜਾ ਪੜ੍ਹਿਆ ਲਿਖਿਆ ਸੈਕਸ਼ਨ ਆਉਂਦਾ ਹੈ, ਇੱਥੇ ਪੜ੍ਹ ਸਕੇ, ਰੋਸ਼ਨ ਹੋ ਕੇ ਪਿੰਡਾਂ ਨੂੰ ਜਾ ਸਕੇ, ਕਿਉਂਕਿ ਅਕੋਮੋਡੇਸ਼ਨ ਇਹ ਸ਼ਹਿਰ 'ਚ ਬੜੀ ਮਹਿੰਗੀ ਹੈ। ਸੋ ਕਾਫੀ ਸਾਰੇ ਇਸ ਦੇ ਨਾਲ ਹੋਰ ਲੈਂਦੇ ਏਜੰਡਿਆਂ ਨੂੰ ਲੈ ਕੇ ਅਸੀਂ ਕੰਮ ਕਰ ਰਹੇ ਹਾਂ, ਅਤੇ ਐਤਕੀ ਡਿਲੀਵਰ ਕਰਕੇ ਵੀ ਦਿਖਾਵਾਂਗੇ, ਪਹਿਲੋਂ ਵੀ ਕਰਕੇ ਦਿਖਾਵਾਂਗੇ। ਅੱਜ ਬਿਨਾਂ ਸਿਆਸਤ ਦੇ ਵਿੱਚ ਆਏ, ਬਿਨਾਂ ਪਾਵਰ ਦੇ ਵਿੱਚ ਆਏ, ਇੱਥੇ ਅਸੀਂ ਸਟੇਟ ਗਵਰਨਮੈਂਟ ਨੂੰ ਵੀ ਰਾ ਕੇ ਦਿਖਾਇਆ ਹੈ, ਇੱਥੇ ਸੈਂਟਰ ਗਵਰਨਮੈਂਟ ਨੂੰ ਵੀ ਰਾ ਕੇ ਦਿਖਾਇਆ। ਸੈਂਟਰਲਾਈਜੇਸ਼ਨ ਦਾ ਮਸਲਾ ਸੀ, ਅਸੀਂ ਪੰਜਾਬ ਵਿਧਾਨ ਸਭਾ ਦੇ ਵਿੱਚ ਰੈਜ਼ੋਲੂਸ਼ਨ ਮੂਵ ਕਰਾਇਆ, ਉੱਥੇ ਲੈ ਕੇ ਮੰਗ ਪੱਤਰ ਦਿੱਤਾ ਸੀ, ਅਤੇ ਉਸ ਨੂੰ ਪਾਸ ਕਰਵਾ ਕੇ ਸੈਂਟਰਲਾਈਜੇਸ਼ਨ ਦਾ ਮਸਲਾ ਰਖਾਇਆ। ਅਸੀਂ ਪੰਜਾਬ ਦੇ ਵਿੱਚ ਮੱਤੇਵਾੜਾ ਮੂਵਮੈਂਟ ਲੜ ਕੇ ਦਿਖਾਈ ਵੀ ਸਾਡੀ ਸਮਾਜ ਪ੍ਰਤੀ ਸਟੂਡੈਂਟਸ ਦੀ ਕੀ ਜਾਗਰੂਕਤਾ ਹੈ, ਸਾਡਾ ਕੀ ਧਰਮ ਬਣਦਾ, ਕੀ ਅਸੀਂ ਡਿਲੀਵਰ ਕਰਨਾ ਚਾਹੁੰਦੇ ਹਾਂ ਸੋਸਾਇਟੀ ਨੂੰ ਲੈ ਕੇ। ਅਸੀਂ ਉਹ ਮੂਵਮੈਂਟ ਬਿਲਟ ਅਪ ਕੀਤੀ, ਅਤੇ ਤੁਹਾਨੂੰ ਪਤਾ ਹੈ ਵੀ ਮੱਤੇਵਾੜਾ ਦਾ ਜਿਹੜਾ ਪ੍ਰੋਜੈਕਟ ਸੀ ਉਹਨੂੰ ਗਵਰਨਮੈਂਟ ਨੇ ਪਿੱਛੇ ਵਿਡਰਾਅ ਵੀ ਕਰ ਲਿਆ। ਸੋ ਬੜੀਆਂ ਚੀਜ਼ਾਂ ਨੂੰ ਲੈ ਕੇ ਅਸੀਂ ਐਤਕੀ ਕੰਟੈਸਟ ਕਰ ਰਹੇ ਹਾਂ, ਡਿਲੀਵਰ ਵੀ ਕਰ ਰਹੇ ਹਾਂ। ਨਿਰਾ ਇਹ ਨਹੀਂ ਵੀ ਸਿਆਸਤ, ਅਸੀਂ ਬਦਲਾਅ ਵੀ ਲੈ ਕੇ ਆ ਰਹੇ ਹਾਂ। ਤੁਸੀਂ ਬਦਲਾਅ ਦੀ ਗੱਲ ਕੀਤੀ, ਬਦਲਾਅ ਤਾਂ ਭਗਵੰਤ ਮਾਨ ਵਰਗੇ ਵੀ ਲੈ ਕੇ ਆਏ ਸੀ ਪੰਜਾਬ ਦੇ ਵਿੱਚ। ਜੇ ਪੰਜਾਬ ਦੀ ਸਿਆਸਤ ਚੱਲਦੀ ਹੈ ਤਾਂ ਇਸ ਯੂਨੀਵਰਸਿਟੀ ਨੂੰ ਚੱਲਦੀ ਆ, ਪਰ ਭਗਵੰਤ ਮਾਨ ਵਰਗੇ ਵੀ ਬਦਲਾਅ ਦੀ ਗੱਲ ਕਰਦੇ ਸੀ, ਉਹ ਵੀ ਲੈ ਕੇ ਆਏ ਨੇ ਪੰਜਾਬ 'ਚ। ਉਹ ਤਾਂ ਦੇਖੋ ਜੀ, ਲੋਕਾਂ ਕੋਲ ਹੋਰ ਕੋਈ ਰਾਹ ਨਹੀਂ ਰਿਹਾ ਸੀ। ਅਕਾਲੀਆਂ ਨੇ ਜਾਂ ਕਾਂਗਰਸੀਆਂ ਨੇ ਇੱਥੇ ਹਾਲ ਹੀ ਐਸਾ ਕਰਤਾ, ਲੋਕੀ ਇੰਨੇ ਅੱਕਿਆਂ ਨੂੰ ਕੋਈ ਹੋਰ ਉਹਨਾਂ ਨੂੰ ਮੌਕਾ ਦਿੱਤਾ ਵੀ ਸ਼ਾਇਦ ਇਹਨਾਂ ਨੂੰ ਚੁਣ ਕੇ ਦੇਖ ਲਈਏ, ਪਰ ਉਹਨਾਂ ਨੇ ਲੋਕਾਂ ਦੇ, ਆਮ ਆਦਮੀ ਦੇ ਨਾਂ 'ਤੇ ਉਹਨਾਂ ਨੇ ਬੜਾ ਧੱਬਾ ਲਾਇਆ,
ਕਿਉਂਕਿ ਉਹਨਾਂ ਨੇ ਅੱਜ ਤੱਕ ਡਿਲੀਵਰ ਕਰਕੇ ਨਹੀਂ ਦਿਖਾ ਰਹੇ। ਭਗਵੰਤ ਸਾਹਿਬ ਮਾਨ ਸਾਹਿਬ ਤੇ ਬੜੇ ਐਲੀਗੇਸ਼ਨ ਲੱਗਦੇ ਆ ਰਹੇ ਨੇ ਵੀ ਉਹ ਸ਼ਰਾਬ ਨਾਲ ਡੱਕੇ ਰਹਿੰਦੇ ਨੇ, ਜਾਂ ਉਹਨਾਂ ਦੀ ਬੜੀਆਂ ਵੀਡੀਓ ਵਾਇਰਲ ਹੋਈ ਵੀ ਉਹਦੇ ਹਾਲੀ ਚੰਗੀਆਂ ਗੱਲਾਂ ਨਹੀਂ ਹੁੰਦੀਆਂ। ਕੋਈ ਪਾਲਿਸੀ ਐਵੇਂ ਦੀ ਨਹੀਂ ਲੈ ਕੇ ਆ ਰਹੇ, ਬੜੀਆਂ ਉਹਨਾਂ ਗੱਲਾਂ ਕੀਤੀਆਂ ਵੀ ਅਸੀਂ ਇਹ ਕਿਉਂ ਕਰ ਰਹੇ, ਉਹੀ ਜਿਹੜੀਆਂ ਪੁਰਾਣੀਆਂ ਸਰਕਾਰਾਂ ਦੀਆਂ ਨੀਤੀਆਂ ਸਨ ਉਹਨਾਂ ਨੂੰ ਲੈ ਕੇ ਰਹੇ ਨੇ। ਇਸ ਤੋਂ ਇਲਾਵਾ ਜਿਹੜਾ ਅੱਜ ਚੇਂਜ ਚਾਹੀਦਾ ਸੀ ਉਹ ਨਹੀਂ ਕੀਤਾ। ਅਸੀਂ ਦੇਖੋ ਜੀ ਇੱਥੇ ਚੇਂਜ ਦੀ ਗੱਲ ਕਰਦੇ ਹਾਂ, ਅਸੀਂ ਚੇਂਜ ਪਹਿਲਾਂ ਲੈ ਕੇ ਆਏ, ਅਸੀਂ ਉਹ ਸ਼ੁਰੂ ਕਰਕੇ ਦਿਖਾ ਕੇ ਵਿਖਾਇਆ। ਇਹ ਨਹੀਂ ਵੀ ਅਸੀਂ ਨਿਰੀਆਂ ਗੱਲਾਂ ਹੀ ਮਾਰਦੇ ਹੁੰਦਾ ਹੁਣ। ਜੋ ਤੇ ਲੱਗਦਾ ਵੀ ਜਿਹੜੀ ਇੱਥੋਂ ਪੋਲੀਟਿਕਸ ਚੱਲੂਗੀ, ਇੱਥੋਂ ਜੋਧਾ ਸਿਆਸਤ ਦੇ ਵਿੱਚ ਜਾਊਗਾ ਤਾਂ ਉਹ ਵਿਧਾਨ ਸਭਾ ਦੀਆਂ ਪੌੜੀਆਂ ਵੀ ਚੜੂਗਾ ਕਿਸੇ ਦਿਨ। ਦੇਖੋ ਜੀ ਉਹ ਤਾਂ ਸਮਾਂ ਤੈਅ ਕਰਦਾ। ਅਸੀਂ ਹਾਲੀ ਸਿੱਖ ਰਹੇ ਹਾਂ, ਪਲੇਟਫਾਰਮ ਸਿੱਖਣ ਲਈ ਹੁੰਦੇ ਆ। ਸਾਡਾ ਫਸਟ ਏਜੰਡਾ ਸੀ ਇੱਥੋਂ ਸਿੱਖ ਕੇ ਕਲੈਕਟਿਵ ਲੀਡਰਸ਼ਿਪ ਅੱਗੇ ਕਰ ਸਕੀਏ। ਸਿੱਖ ਰਹੇ ਹਾਂ, ਦਿਨ ਪਰ ਦਿਨ ਅੱਗੇ ਚੱਲ ਰਹੇ ਹਾਂ। ਆਵੇ ਵੀ ਲੀਡਰਸ਼ਿਪ ਸਕਿੱਲ ਸਿੱਖਾਂਗੇ, ਕਿਤੇ ਨਾ ਕਿਤੇ ਜਿੱਥੇ ਵੀ ਜਾਵਾਂਗੇ ਬਿਹਤਰ ਡਿਲੀਵਰ ਕਰਾਂਗੇ, ਇੱਕ ਸਮਾਜ ਨੂੰ ਨਵੀਂ ਦਿਸ਼ਾ ਦੇਵਾਂਗੇ, ਕੁਝ ਕਰਕੇ ਦਿਖਾਵਾਂਗੇ। ਉਹ ਮਹਾਰਾਜ ਦੇ ਹੱਥੇ ਜਿੱਧਰ ਵੀ ਲੈ ਕੇ ਜਾਏਗਾ ਉਹ ਸਮਾਂ ਤੈਅ ਕਰਦਾ ਹੈ। ਇਹ ਬੰਦੇ ਦੇ ਸੋਚਿਆ ਜਾਂ ਤੈਅ ਕੀਤਾ ਕੁਝ ਨਹੀਂ ਹੁੰਦਾ ਜੀ। ਜੋ ਤੇ ਫਿਰ ਕੀ ਲੱਗਦਾ ਜੇ ਤੁਸੀਂ ਇੱਥੋਂ ਜਿੱਤਦੇ ਜਾਂਦੇ ਹੋ, ਜਿਹੜੇ ਪੰਜਾਬ ਦੇ ਮਸਲੇ ਨੇ ਉਹਨਾਂ ਦੇ ਉੱਪਰ ਵੀ ਗੌਰ ਕਰੋਗੇ ਜਾਂ ਫਿਰ ਇਕੱਲਾ ਯੂਨੀਵਰਸਿਟੀ ਤੱਕ ਹੀ ਸੀਮਤ ਰਹਿ ਜਾਓਗੇ? ਜੀ ਅਸੀਂ ਪਹਿਲਾਂ ਤੇ ਇੱਥੋਂ ਦੇ ਜਿਹੜੇ ਸਾਡੇ ਏਜੰਡਾਜ਼ ਨੇ, ਜਿਹੜੇ ਮਸਲਿਆਂ ਨੂੰ ਅਸੀਂ ਲੈ ਕੇ ਇੱਥੇ ਚੋਣਾਂ ਲੜਾਂਗੇ, ਪਹਿਲਾਂ ਤੇ ਉਹਨੂੰ ਡਿਲੀਵਰ ਕਰਕੇ ਦਿਖਾਵਾਂਗੇ, ਬੱਚਿਆਂ ਨੂੰ ਕਰਕੇ ਵਿਖਾਵਾਂਗੇ ਵੀ ਜਿਹੜੇ ਵਾਅਦੇ ਕੀਤੇ ਆ ਉਹ ਡਿਲੀਵਰ ਕਰਕੇ ਦਿਖਾਵਾਂਗੇ, ਤਾਂ ਕਿ ਸਾਡੇ ਬੱਚੇ ਆ ਕੇ ਇੱਥੇ ਬਿਹਤਰ ਐਜੂਕੇਸ਼ਨ ਲੈ ਸਕਣ। ਜਿਹੜਾ ਬਾਹਰ ਜਾਣ ਦਾ ਰੁਖਸਤ ਉਹਨੂੰ ਘਟਾਇਆ ਜਾ ਸਕੇ ਜਿੰਨਾ ਘੱਟ ਤੋਂ ਘੱਟ। ਇਸ ਦੇ ਨਾਲ ਜਿਹੜੀ ਸਮਾਜ ਪੱਖੀ ਸਾਡੀਆਂ ਜ਼ਿੰਮੇਵਾਰੀਆਂ ਬਣਦੀਆਂ ਨੇ ਉਧਰ ਨੂੰ ਵੀ ਹੌਲੀ ਹੌਲੀ ਰੁਖਸਤ ਕਰਾਂਗੇ, ਕਿਉਂਕਿ ਸਾਰੀ ਉਮਰ ਅਸੀਂ ਯੂਨੀਵਰਸਿਟੀਆਂ ਦੇ ਵਿੱਚ ਨਹੀਂ ਬੈਠੇ ਰਹਿਣਾ, ਅਸੀਂ ਇੱਥੋਂ ਪਾਸ ਆਊਟ ਹੋ ਕੇ ਅੱਗੇ ਵੀ ਜਾਣਾ। ਸੋ ਪਿਛਲੀ ਲੀਡਰਸ਼ਿਪ ਨੂੰ ਵੀ ਅੱਗੇ ਨਵੀਂ ਲੀਡਰਸ਼ਿਪ ਨੂੰ ਵੀ ਤਿਆਰ ਕਰਦੇ ਰਹਿਣਾ ਅਤੇ ਅੱਗੇ ਨਵੀਂ ਡਿਲੀਵਰ ਸੁਸਾਇਟੀ ਲਈ ਵੀ ਅਸੀਂ ਕੁਝ ਨਾ ਕੁਝ ਬਿਹਤਰ ਕਰਕੇ, ਜਿਹੜਾ ਸਾਡੇ ਹੱਥਾਂ ਦੇ ਵਿੱਚ ਹੋਇਆ ਜਿੰਨਾ ਅਸੀਂ ਬਿਹਤਰ ਕਰ ਸਕੇ ਉਹ ਵੀ ਕਰਕੇ ਦਿਖਾਵਾਂਗੇ ਸਮਾਜ ਦੇ ਵਿੱਚ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਸੱਥ ਜਥੇਬੰਦੀ ਤੋਂ ਯੋਧਾ ਮੌਜੂਦ ਸਨ, ਬਾਈ ਯੋਧਾ ਸਿੰਘ। ਤਾਂ ਅਸੀਂ ਉਹਨਾਂ ਦੇ ਨਾਲ ਮੁਲਾਕਾਤ ਕਰੀ ਆ। ਤਾਂ ਅਸੀਂ ਬਿਲਕੁਲ ਜਿਹੜੀਆਂ ਚੋਣਾਂ ਨੇ ਨਜ਼ਦੀਕ ਨੇ, ਕੱਲ੍ਹ ਨੂੰ ਜਿਹੜੀਆਂ ਚੋਣਾਂ ਨੇ ਉਹ ਹੋ ਜਾਣੀਆਂ ਨੇ, ਇਲੈਕਸ਼ਨ ਨੇ ਜਿਹੜੇ ਹੋ ਜਾਣੇ ਨੇ, ਤਾਂ ਨਾਲ ਹੀ ਰਿਜ਼ਲਟ ਆ ਜਾਣਾ। ਤਾਂ ਅਸੀਂ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਸੱਥ ਦੀ ਜਥੇਬੰਦੀ ਦਾ ਸਟੈਂਡ ਕਾਇਮ ਰਹਿੰਦਾ ਜਾਂ ਫਿਰ ਥਿਰਕਦੇ ਨੇ। ਜੇਕਰ ਇਹ ਚੋਣਾਂ ਦੇ ਵਿੱਚ ਜਿੱਤਦੇ ਨੇ ਤਾਂ ਜਿਹੜੇ ਵਾਅਦੇ ਕਰੇ ਨੇ ਉਹ ਵਾਕਈ ਪੂਰੇ, ਜਾਂ ਫਿਰ ਪਹਿਲਾਂ ਦੀਆਂ ਪਾਰਟੀਆਂ ਵਾਂਗ ਲਮਕਦੇ ਰਹਿੰਦੇ ਨੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਸੁੱਖੀ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਪੰਜਾਬ ਦੀ ਪੋਲੀਟਿਕਸ ਦੇ ਨਾਲ ਸਟੂਡੈਂਟ ਪੋਲੀਟਿਕਸ ਨੂੰ ਵੀ ਕਵਰ ਕਰਨ ਪਹੁੰਚੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਮੇਰੇ ਨਾਲ ਬਾਈ ਜੋਧ ਸਿੰਘ ਮੌਜੂਦ ਨੇ। ਅਸੀਂ ਗੱਲਬਾਤ ਕਰਾਂਗੇ ਜਿਹੜੇ ਕਿ ਬਾਈ ਯੋਧਾ ਸੱਥ ਦੇ ਸਟੂਡੈਂਟ ਨੇ। ਸੱਥ ਨਾਲ ਜਿਹੜਾ ਕਿ ਇਹਨਾਂ ਦੀ ਸਾਂਝ ਆ, ਜਿਹੜੀ ਇੱਥੋਂ ਦੀ ਜਥੇਬੰਦੀ ਆ। ਤਾਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਖੜੇ ਆ, ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟ ਨੇ। ਤਾਂ ਅਸੀਂ ਗੱਲਬਾਤ ਕਰਦੇ ਹਾਂ। ਬਾਈ ਪਹਿਲਾਂ ਬਹੁਤ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਟੂਡੈਂਟ ਪੋਲੀਟਿਕਸ ਦੇ ਵਿੱਚ ਆਉਣ ਦਾ ਜਿਹੜਾ ਮਨ ਸੀ ਉਹ ਕਿਵੇਂ ਹੋਇਆ? ਪਹਿਲਾਂ ਤਾਂ ਸਵਾਲ ਹੀ ਇਹ ਆ, ਆਪਾਂ ਇੱਥੇ ਸ਼ੁਰੂ ਕਰਦੇ ਹਾਂ। ਵੇਖੋ ਜੀ, ਪਹਿਲਾਂ ਜਦੋਂ ਘਰੋਂ ਆਏ ਆ, ਕਾਫੀ ਸਾਲ ਹੋ ਗਿਆ ਰਹਿੰਦੇ ਪੜ੍ਹਦੇ, ਕਿਉਂਕਿ ਮੇਰੀ ਸਕੂਲਿੰਗ +1 ਤੋਂ ਚੰਡੀਗੜ੍ਹ ਦੀ ਆ। ਪਹਿਲਾਂ ਕੋਈ ਆਉਣ ਦਾ ਇਰਾਦਾ ਨਹੀਂ ਸੀ, ਪਰ ਜਦੋਂ ਅਸੀਂ ਵਿਚਰਦੇ ਹਾਂ, ਚੀਜ਼ਾਂ ਨੂੰ ਵੇਖਦੇ ਹਾਂ ਵੀ ਅੱਜ ਸਾਡਾ ਇੰਡੀਅਨ ਪੋਲੀਟਿਕਸ ਦਾ ਕਹਿ ਲਈਏ, ਪੰਜਾਬ ਹਰਿਆਣਾ ਦੀ ਪੋਲੀਟਿਕਸ ਦਾ ਕਹਿ ਲਈਏ, ਗ੍ਰਾਫ ਦਿਨ ਪਰ ਦਿਨ ਥੱਲੇ ਜਾ ਰਿਹਾ ਹੈ। ਇੱਕ ਲੀਡਰਸ਼ਿਪ ਕ੍ਰਾਈਸਿਸ ਹੈ ਚਾਰੇ ਪਾਸੇ, ਜੋ ਸਮਾਜ ਦੇ ਵਿੱਚ ਵੇਖੀਦਾ ਜਾਂ ਯੂਨੀਵਰਸਿਟੀਆਂ ਦੇ ਅੰਦਰ ਦੇਖੀਦਾ ਵੀ ਯਾਰ ਹੋ ਕੀ ਰਿਹਾ, ਆਹ ਵੀ ਗਲਤ ਹੋਈ ਜਾਂਦਾ, ਆਹ ਵੀ ਗਲਤ ਹੋਈ ਜਾਂਦਾ। ਫਿਰ ਸੋਚਿਆ ਯਾਰ ਸਹੀ ਕਿਵੇਂ ਕਰੀਏ, ਕਿਉਂਕਿ ਆਪਾਂ ਲੱਖ ਕਹਿ ਲਈਏ ਵੀ ਅਸੀਂ ਪੋਲੀਟਿਕਸ ਨਾਲ ਐਸੋਸੀਏਟਿਡ ਨਹੀਂ, ਇਹ ਗੱਲ ਗਲਤ ਆ। ਅਸੀਂ ਹਰ ਬੰਦਾ ਪੋਲੀਟਿਕਸ ਦੇ ਨਾਲ ਇਫੈਕਟ ਪੈਂਦਾ ਉਹਦੇ 'ਤੇ, ਜ਼ਿੰਦਗੀ 'ਤੇ ਡਾਇਰੈਕਟ ਪੈਂਦਾ ਹੋਵੇ, ਇਨਡਾਇਰੈਕਟ ਤਰੀਕੇ ਨਾਲ ਪੈਂਦਾ ਹੋਵੇ। ਉਹ ਚੀਜ਼ਾਂ ਨੂੰ ਲੈ ਕੇ ਇੱਥੇ ਜਦੋਂ ਵਿਚਰ ਰਹੇ ਸਾਂ, ਇੱਥੇ ਸਟੂਡੈਂਟ ਆਰਗੇਨਾਈਜੇਸ਼ਨ, ਇੱਥੇ ਪਲੇਟਫਾਰਮ ਇੱਕ ਜਿੱਥੇ ਆਪਾਂ ਗੱਲ ਰੱਖ ਸਕਦੇ ਹਾਂ, ਇੱਥੇ ਵੈਲਫੇਅਰ ਵੀ ਕਰ ਸਕਦੇ ਹਾਂ, ਉਹ ਸਕਿੱਲ ਸਿੱਖ ਸਕਦੇ ਹਾਂ ਅਤੇ ਉਹਨੂੰ ਲੈ ਕੇ ਅੱਗੇ ਚੱਲ ਸਕਦੇ ਹਾਂ। ਹੌਲੀ ਹੌਲੀ ਜੁੜਦੇ ਸਾਥ ਵਾਲਿਆਂ ਨਾਲ, ਭਾਈਆਂ ਨਾਲ, ਸਾਰਿਆਂ ਨਾਲ ਪ੍ਰੇਮ ਪਿਆਰ ਪਿਆ, ਉਹਨਾਂ ਨਾਲ ਵਿਚਰਦੇ ਰਹੇ, ਉਹਨਾਂ ਦੀ ਸੋਚ ਨੂੰ ਵੇਖਿਆ, ਉਹਨਾਂ ਦੇ ਕੰਮ ਕਰਨ ਦੇ ਜਜ਼ਬੇ ਨੂੰ, ਤਰੀਕੇ ਨੂੰ ਦੇਖਿਆ, ਅਤੇ ਉਸ ਤੋਂ ਬਾਅਦ ਹੌਲੀ ਹੌਲੀ ਇਹਦੇ ਨਾਲ ਅਟੈਚ ਹੋ ਕੇ ਅਤੇ ਹੌਲੀ ਹੌਲੀ ਕੰਮ ਸਾਂਭਦੇ ਹੋਏ ਅਤੇ ਐਤਕੀ ਫਸਟ ਟਾਈਮ ਇਲੈਕਸ਼ਨ ਲੜਨ ਦੇ ਕਗਾਰ 'ਤੇ ਐਤਕੀ ਖੜ੍ਹ ਰਹੇ ਹਾਂ। ਯੋਧ, ਜੇ ਅਸੀਂ ਗੱਲ ਕਰਦੇ ਹਾਂ ਜਿਵੇਂ ਹੁਣ ਪੋਲੀਟਿਕਸ ਆ, ਸਟੂਡੈਂਟ ਪੋਲੀਟਿਕਸ ਦੀ ਗੱਲ ਕਰਦੇ ਹਾਂ ਅਸੀਂ, ਤਾਂ ਇਸ ਦੇ ਵਿੱਚ ਤੁਹਾਡੇ ਉੱਪਰ ਵੀ ਕਾਫੀ ਜਿਹੜਾ ਕਿ ਫੇਸ ਕਰਨਾ ਪਿਆ ਉਸ ਵਕਤ, ਜਦੋਂ ਤੁਹਾਡੇ ਘਰ ਤੱਕ ਨੋਟਸ ਭੇਜ ਦਿੱਤੇ ਗਏ ਯੂਨੀਵਰਸਿਟੀ ਦੇ BC ਵੱਲੋਂ, ਅਤੇ ਫਿਰ ਉਹ ਚੀਜ਼ਾਂ ਨਾਲ ਕਿਵੇਂ ਨਿਬੜੇ? ਜਾਂ ਉਦੋਂ ਦੇ ਜਿਹੜਾ ਐਂ ਸੀਗਾ ਵੀ ਯਾਰ ਇੱਕ ਟਾਈਮ ਦੇ ਲਈ ਇਹ ਹੋ ਗਿਆ ਸੀਗਾ ਵੀ ਰੈਸਟੀਗੇਟ ਤਾਂ ਹੋਣਾ ਪਊ ਯੂਨੀਵਰਸਿਟੀ ਦੇ ਵਿੱਚੋਂ, ਜਦੋਂ ਐਡੇ ਨੋਟਸ ਘਰਾਂ ਦੇ ਵਿੱਚ ਚਲੇ ਜਾਣ ਤਾਂ ਫਿਰ ਘਰ ਦੇ ਵੀ ਦਬਾਅ ਪਾਉਣਾ ਸ਼ੁਰੂ ਕਰ ਦਿੰਦੇ ਆ। ਦੇਖੋ ਜੀ, ਸਿੱਖਾਂ ਕੋਲ ਬੜਾ ਵਧੀਆ ਸਿਧਾਂਤ ਹੈ ਵੀ ਸਿੱਖ ਸਰਬੱਤ ਦੇ ਭਲੇ ਦੀ ਗੱਲ ਕਰਦੇ ਆ, ਜੋ ਡਰਦੇ ਨਹੀਂ ਕਿਸੇ ਦੇ ਡਰਾਇਆ। ਇਹ ਖਿੱਤੇ ਦੀ ਕਹਿ ਲਓ ਵੀ ਮਹਾਰਾਜ ਦੀ ਐਡੀ ਬਖਸ਼ੀ। ਇੱਥੇ
ਜਦੋਂ ਸਾਡਾ ਤੁਸੀਂ ਗੱਲ ਕਰ ਰਹੇ ਹੋ ਫੀ ਹਾਈਕ ਹੋਇਆ ਸੀ, ਮੈਸ ਦੇ ਖਾਣਿਆਂ ਦਾ ਇੱਥੇ ਰੇਟ ਵਧੇ ਸਨ, ਉਹਨੂੰ ਲੈ ਕੇ ਅਸੀਂ ਇੱਥੇ ਪ੍ਰੋਟੈਸਟ ਕੀਤਾ ਸੀ ਕਿਉਂਕਿ ਉਹ ਸਿੱਧਾ ਹੀ ਹਾਈਕ ਨਾ ਕਰਤਾ ਸੀ। ਬੱਚੇ ਨਵੇਂ ਆਏ ਸਨ, ਇੱਕੋ ਦਮ ਰੇਟ ਵਧਾਤੇ, ਜਿਹੜਾ ਕਿ ਸਾਰਿਆਂ ਬੱਚਿਆਂ ਦੀ ਜੇਬਾਂ 'ਤੇ ਡਾਕਾ ਸੀ। ਉਹਨੂੰ ਲੈ ਕੇ ਅਸੀਂ ਇੱਥੇ ਪ੍ਰੋਟੈਸਟ ਸ਼ੁਰੂ ਕੀਤਾ। 30 ਦਿਨ ਉਹ ਪ੍ਰੋਟੈਸਟ ਲੜਿਆ ਤੇ ਜਿੱਤਿਆ ਵੀ। ਉਹਦੇ ਦੌਰਾਨ ਅਥਾਰਟੀਆਂ ਸਾਨੂੰ ਦਬਾਉਣਾ ਚਾਹੁੰਦੀਆਂ ਸਨ, ਉਹ ਦਬਾਉਣ ਲਈ ਉਹਨਾਂ ਨੇ ਸਾਡੇ ਘਰਾਂ ਤੱਕ ਉਹ ਨੋਟਿਸ ਘੱਲੇ, ਪਰ ਅਸੀਂ ਐਵੇਂ ਨਹੀਂ ਡਰਦੇ ਕਿਉਂਕਿ ਇਹ ਸਾਡੇ ਹੱਕ ਸਨ, ਸਾਡਾ ਅਧਿਕਾਰ ਹੈ। ਮੈਂ ਕਾਨੂੰਨ ਵਿਭਾਗ ਦਾ ਵਿਦਿਆਰਥੀ ਹਾਂ, ਸਾਨੂੰ ਪਤਾ ਕੀ ਗਲਤ ਤੇ ਕੀ ਨਹੀਂ, ਕਿਉਂਕਿ ਜਿਹੜੇ ਸਾਡੇ ਹੱਕ ਨੇ ਉਹ ਅਸੀਂ ਲੈਣਾ ਜਾਣਦੇ ਹਾਂ ਵੀ ਕੋਈ ਕਿਸੇ ਨੂੰ ਹੱਕ ਨਹੀਂ ਦਿੰਦਾ, ਜੋ ਲੈਂਦਾ ਸਿੱਧਾ ਆਪਣੇ ਡਟ ਕੇ ਮਹਾਰਾਜ ਦੀਆਂ ਪੰਕਤੀਆਂ ਨੇ ਉਹਦੇ ਵਿੱਚ, ਤੇ ਆ ਵੀ ਅਸੀਂ ਆਪਣੇ ਹੱਕ ਲੈਣੇ ਜਾਣਦੇ ਹਾਂ ਤੇ ਉਹ ਹੱਕ ਲੈ ਕੇ ਹਟਾਂਗੇ। ਲਏ ਅਸੀਂ ਭਾਵੇਂ ਉਹ ਜੋ ਮਰਜ਼ੀ ਕਰਦੇ ਰਹਿਣਾ, ਅਸੀਂ ਫਿਰ ਪ੍ਰੈਸ਼ਰਾਈਜ਼ ਕਰਕੇ ਉਹ ਚੀਜ਼ ਨੂੰ ਮਸਲੇ ਨੂੰ ਹੱਲ ਕਰਵਾਇਆ ਜੀ। ਜਿਹਦੇ ਜੇ ਅਸੀਂ ਗੱਲ ਕਰੀਏ ਪੰਜਾਬ ਦੀ ਪੋਲੀਟਿਕਸ ਦੇ ਵਿੱਚ ਬੜਾ ਜਿਹੜਾ ਕਿ ਨਿਘਾਰ ਆਉਣਾ ਸ਼ੁਰੂ ਹੋਇਆ। ਪੰਜਾਬ ਦੀ ਪੋਲੀਟਿਕਸ ਦੇ ਵਿੱਚੋਂ ਪਾਰਟੀਆਂ ਸਟੂਡੈਂਟ ਪੋਲੀਟਿਕਸ ਦੇ ਵਿੱਚ ਵੜਨੀਆਂ ਸ਼ੁਰੂ ਹੋ ਗਈਆਂ। ਕੀ ਲੱਗਦਾ ਗਾ ਜਿਹੜੀ ਰਾਜਨੀਤਿਕ ਜਾਂ ਸਿਆਸਤ ਆ ਜਿਹੜੀ ਉਹ ਸਟੂਡੈਂਟਾਂ ਦੇ ਵਿੱਚ ਵੜਨੀ ਜਾਇਜ਼ ਆ ਜਾਂ ਨਜਾਇਜ਼ ਆ? ਦੇਖੋ ਜੀ, ਜੇ ਤੁਹਾਡਾ ਢਾਂਚਾ ਜਾਂ ਕੋਈ ਵਿਜ਼ਨ ਕੁਝ ਐਡੀ ਸ਼ਾਨਦਾਰ ਹੈ, ਜੇ ਤੁਹਾਡੀ ਗਵਰਨਮੈਂਟ ਦੇ ਵਿੱਚ ਉਹ ਬੰਦਿਆਂ ਦੀ ਜੇ ਤੁਸੀਂ ਕੋਈ ਡਿਲੀਵਰ ਕਰ ਸਕਦੇ ਹੋ ਤੇ ਫਿਰ ਤੇ ਸ਼ਾਇਦ ਕਿਤੇ ਨਾ ਕਿਤੇ ਐਸੋਸੀਏਟਿਡ ਹੋਣਾ ਕੋਈ ਮਾੜੀ ਗੱਲ ਹੁੰਦੀ ਨਹੀਂ। ਪਰ ਆਵੇ ਵੀ ਇਹ ਸਟੂਡੈਂਟ ਰਾਜਨੀਤੀ ਤੇ ਇਹਦੇ ਵਿੱਚ ਸਟੂਡੈਂਟ ਦੀ ਰਾਜਨੀਤੀ ਕਰਨੀ ਚਾਹੀਦੀ ਹੈ। ਉਹਦੇ MLA MPਆਂ ਜਾਂ CM ਦੀ ਇਨਵੋਲਵਮੈਂਟ ਨਹੀਂ ਹੋਣੀ ਚਾਹੀਦੀ, ਜੋ ਕਿ ਇੱਕ ਲੰਮੇ ਦਹਾਕੇ ਤੋਂ ਇੱਥੇ ਹੋ ਰਹੀ ਆ, ਕਿਉਂਕਿ ਉਹ ਕੰਮ ਤੇ ਕਰਦੇ ਨਹੀਂ ਆ। ਉਹਨਾਂ ਦੇ ਟੋਟਲ ਫੇਲੀਅਰ ਹੈ। ਅੱਜ ਤੱਕ ਅਕਾਲੀ ਦਲ ਦੀ ਸਰਕਾਰ ਰਹੀ, ਕਾਂਗਰਸ ਦੀ ਸਰਕਾਰ ਰਹੀ ਜਾਂ ਬੜੀਆਂ ਸਰਕਾਰਾਂ ਰਹੀਆਂ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ, ਉਹਨਾਂ ਨੇ ਡਿਲੀਵਰ ਨਹੀਂ ਕੀਤਾ। ਉਹਦੇ ਬਾਬਤ ਅੱਜ ਸਾਡੀ ਇੰਡੀਅਨ ਸਟੇਟ ਦੇ ਵਿੱਚ ਆ ਖਿੱਤੇ ਦੇ ਵਿੱਚ ਬੜਾ ਕ੍ਰਾਈਸਿਸ ਆ ਗਿਆ, ਜਿਹਦੀ ਵਜ੍ਹਾ ਨਾਲ ਯੂਥ ਬਾਹਰ ਮਾਈਗ੍ਰੇਟ ਹੋ ਰਿਹਾ, ਸਾਡੇ ਰਿਸੋਰਸਿਸ ਡਿਪਲੀਟ ਹੋ ਰਹੇ ਨੇ, ਜਵਾਨੀ ਸਾਡੀ ਭੱਜ ਰਹੀ ਹੈ। ਤੇ ਉਸ ਚੀਜ਼ਾਂ ਨੂੰ ਲੈ ਕੇ ਉਹ ਗਲਤ ਕਰਦੇ ਨੇ, ਤਾਂ ਕਰਕੇ ਇੱਥੇ ਬੱਚਿਆਂ ਨੂੰ ਗਲਤ ਐਜ਼ ਅ ਟੂਲ ਯੂਜ਼ ਕਰਦੇ ਆਏ ਨੇ। ਉਹ ਚੀਜ਼ ਗਲਤ ਨਹੀਂ ਹੋਣੀ ਚਾਹੀਦੀ। ਜੇ ਉਹ ਬੱਚਿਆਂ ਨੂੰ ਆ ਕੇ ਮਿਲਦੇ ਨੇ, ਸਾਰਾ ਸਾਲ ਮਿਲਦੇ ਨੇ, ਬੱਚਿਆਂ ਦੀ ਸੁਣਵਾਈ ਹੋਵੇ ਜਾਂ ਉਹਨਾਂ ਨੂੰ ਡਿਲੀਵਰ ਕਰਨ, ਐਜੂਕੇਸ਼ਨ ਦਾ ਗ੍ਰਾਫ ਉੱਤੇ ਚੁੱਕਣ, ਫਿਰ ਮਾੜੀ ਗੱਲ ਨਹੀਂ ਆ ਸਿਆਸਤ ਦੇ ਵਿੱਚ। ਪਰ ਇਹ ਵੀ ਸਿਆਸਤ ਤੁਹਾਡੀ ਚੰਗੀ ਹੋਣੀ ਚਾਹੀਦੀ ਹੈ। ਇਹ ਨਹੀਂ ਹੋਣਾ ਚਾਹੀਦਾ ਵੀ ਆਮ ਆਦਮੀ ਪਾਰਟੀ ਵਾਂਗੂ ਤੁਸੀਂ ਦੇਖ ਲਓ ਜਾਂ ਭਾਜਪਾ ਵਾਂਗੂ ਤੁਹਾਡੀਆਂ ਸਰਕਾਰਾਂ ਦੀ ਸਿੱਧੀ ਇਨਵੋਲਵਮੈਂਟ ਹੋਵੇ। ਤੁਹਾਡੇ MLA ਇੱਥੇ ਮੀਂਹ ਢੇਰ ਵਰਗੇ ਆ ਕੇ ਹਫ਼ਤਾ ਬੈਠੇ ਰਹਿਣ, ਲੋਕਾਂ ਦੇ ਉਹਨਾਂ ਦੇ ਘਰ ਦੇ ਬਾਹਰ ਧਰਨੇ ਲੱਗਦੇ ਹੋਣ, ਸਟੂਡੈਂਟ ਟੀਚਰ ਉਹਨਾਂ ਦੇ ਘਰ ਦੇ ਬਾਹਰ ਬੈਠੇ ਆ ਵੀ ਸਾਡੇ ਲਈ ਪਾਲਿਸੀਆਂ ਬਣਾਓ, ਉਹ ਤਾਂ ਉਹਨਾਂ ਤੋਂ ਬਣਾਈਆਂ ਨਹੀਂ ਜਾਂਦੀਆਂ। ਇੱਥੇ ਆ ਕੇ ਉਹ ਬੱਚਿਆਂ ਨੂੰ ਪ੍ਰੈਸ਼ਰਾਈਜ਼ ਕਰ ਰਹੇ ਆ, ਫੋਟੋਆਂ ਖਿਚਾ ਰਹੇ ਆ, ਖਰੀਦ ਰਹੇ ਆ ਲੀਡਰਾਂ ਨੂੰ। ਜਿਹੜੇ ਸਾਰੇ ਪਾਰਟੀਆਂ ਦੇ ਨਕਾਰੇ ਹੋਏ ਲੀਡਰ ਸਨ, ਉਹਨਾਂ ਨੂੰ ਆ ਕੇ ਉਹ ਖਰੀਦ ਰਹੇ ਨੇ, ਜੁਆਇਨਿੰਗਾਂ ਕਰਵਾ ਰਹੇ ਨੇ। ਪੈਸੇ ਦਾ, ਪੰਜਾਬ ਸਰਕਾਰ ਦੇ ਰਿਸੋਰਸਿਸ ਦਾ, ਗੱਡੀਆਂ ਦਾ ਦੁਰਉਪਯੋਗ ਕੀਤਾ ਜਾ ਰਿਹਾ ਹੈ। ਪਿੰਡਾਂ ਦੇ ਵਿੱਚੋਂ ਲਿਆ ਕੇ ਉਹ ਬੰਦੇ ਜਿਹੜੇ ਪਿੰਡਾਂ ਦੇ ਵਿੱਚ ਕੋਈ ਵੜਦਾ ਨਹੀਂ ਹੈ, ਉਹਨਾਂ ਨੂੰ ਲਿਆ ਕੇ ਕੈਂਪਸ ਦੇ ਵਿੱਚ, ਕੁੜੀਆਂ ਦੇ ਹੋਸਟਲਾਂ ਦੇ ਵਿੱਚ ਖੜਾਇਆ ਜਾ ਰਿਹਾ ਮਾਹੌਲ ਬਣਾਉਣ ਨੂੰ ਕਿ ਯੂਥ ਵੀ ਸਾਡੇ ਨਾਲ। ਪਰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਯੂਥ ਉਹਨਾਂ ਦੀ ਚਾਲਾਂ ਨੂੰ ਸਮਝਦਾ ਹੈ ਕਿ ਉਹ ਕੀ ਕਰ ਰਹੇ ਨੇ। ਅੱਜ ਉਹ ਆਮ ਆਦਮੀ ਜਿਹੜੀ ਬੋਕਰ ਦੀ ਸਰਕਾਰ ਹੈ, ਲੋਕਾਂ ਨੂੰ ਕਹਿੰਦੇ ਆ ਵੀ ਅਸੀਂ ਆਮ ਆਦਮੀ ਆ, ਅਸੀਂ ਇਮਾਨਦਾਰੀ ਨਾਲ। ਉਹਨਾਂ ਦੀ ਅੱਜ ਸ਼ਰਾਬਾਂ ਫੜੀਚੀਆਂ ਨੇ ਯੂਨੀਵਰਸਿਟੀ ਦੇ ਵਿੱਚੋਂ, ਗੱਡੀਆਂ ਦੀ ਉਹਨਾਂ ਦੇ ਵਿੱਚੋਂ ਸ਼ਰਾਬ ਬਰਾਮਦ ਹੋਈ ਹੈ, ਪੁਲਿਸ ਉਹਨਾਂ ਨੂੰ ਲੈ ਕੇ ਗਈ ਹੈ। ਇਹ ਉਹਨਾਂ ਦੇ ਕਿਰਦਾਰ ਨੇ। ਭਾਜਪਾ ਦੀ ਸਰਕਾਰ ਹੈ, ਸਿੱਧਾ ਪ੍ਰੈਸ਼ਰਾਈਜ਼ ਕਰ ਰਹੀ ਹੈ। ਅੱਜ ਪਹਿਲੀ ਵਾਰ ਅਸੀਂ ਇਲੈਕਸ਼ਨ ਕੰਟੈਸਟ ਕਰਨ ਜਾ ਰਹੇ ਹਾਂ, ਸਾਨੂੰ ਮਾਰਚ ਕੱਢਣ ਦੇ ਮਸਲੇ ਦੇ ਉੱਤੇ ਉਹਨਾਂ ਨੇ ਦਬਾਉਣ ਦੀ ਕੋਸ਼ਿਸ਼ ਕੀਤੀ, ਸਾਡਾ ਨਾਂ ਨਹੀਂ ਪਾਇਆ। ਜਦੋਂ ਅਸੀਂ ਉੱਥੇ ਨਾਂ ਲੈ ਕੇ ਗਏ ਵੀ ਸਾਡਾ ਕਿਉਂ ਨਹੀਂ ਪਾਇਆ ਤੁਸੀਂ, ਫਿਰ ਕਹਿੰਦੇ ਨੇ ਤੁਹਾਨੂੰ ਅਗਲੇ ਦਿਨ ਦਿਆਂਗੇ। ਅਗਲੇ ਦਿਨ ਸਾਨੂੰ ਅਫੀਸ਼ੀਅਲ ਨੋਟਿਸ ਦਿੱਤੇ ਜਾਂਦੇ ਨੇ ਵੀ ਤੁਸੀਂ ਕੱਲ੍ਹ ਕੱਢ ਸਕਦੇ ਹੋ, ਤੇ ਜਦੋਂ ਕਿ ਕੱਲ੍ਹ ਸਾਡਾ ਟਾਈਮ ਸੀ ਕੱਢਣ ਦਾ, ਉਸ ਵੇਲੇ ਸਾਡੇ ਤੇ ਪ੍ਰੈਸ਼ਰਾਈਜ਼ ਕਰਕੇ ਪੁਲਿਸ ਤੋਂ ਉਤੋਂ DSP SPਆਂ ਤੋਂ ਫੋਨ ਕਰਾਏ ਜਾ ਰਹੇ ਆ ਵੀ ਤੁਸੀਂ ਨਹੀਂ ਕੱਢ ਸਕਦੇ। ਸਾਡੇ ਨਾਲ ਇੱਥੇ ਵਿਤਕਰੇ ਕੀਤੇ ਜਾ ਰਹੇ ਨੇ। ਅਥਾਰਟੀਆਂ ਸਰਕਾਰਾਂ ਧਿਰਾਂ ਨਾਲ, ਪੋਲੀਟੀਕਲ ਧਿਰਾਂ ਨਾਲ ਰਲ ਕੇ ਖੇਡ ਰਹੀਆਂ ਨੇ। ਉਹਨਾਂ ਨੂੰ ਪਤਾ ਵੀ ਸਟੂਡੈਂਟਾਂ ਨੇ ਜੇ ਦੁਬਾਰਾ ਕਾਬਜ ਹੋ ਗਏ, ਜੇ ਉਹਨਾਂ ਨੇ ਸੰਭਾਲ ਲਿਆ ਤੇ ਸਾਨੂੰ ਇਹ ਸਿੱਧੇ ਕਰ ਦੇਣਗੇ। ਉਹ ਰਲ ਕੇ ਚੱਲਣਾ ਚਾਹੁੰਦੀਆਂ ਨੇ, ਉਹ ਸਾਨੂੰ ਪ੍ਰੈਸ਼ਰਾਈਜ਼ ਕਰ ਰਹੀਆਂ ਨੇ ਤਾਂ ਕਿ ਅਸੀਂ ਜਿਹੜੀਆਂ ਉਹਨਾਂ ਦੇ ਚਹੇਤੀਆਂ ਪਾਰਟੀਆਂ ਨੇ ਉਹਨਾਂ ਨੂੰ ਕਿਤੇ ਐਤਕੀ ਇਲੈਕਸ਼ਨਾਂ ਦੇ ਵਿੱਚ ਮਾਤ ਨਾ ਦੇ ਦਈਏ। ਉਹਦੇ ਜੀ ਤੁਸੀਂ ਕਿਹਾ ਕਿ ਇੱਥੋਂ ਸ਼ਰਾਬਾਂ ਫੜੀਆਂ ਗਈਆਂ, ਇੱਥੋਂ ਕਾਫੀ ਜਿਹੜਾ ਕਿ ਤੁਸੀਂ ਵੱਡਾ ਬਲੇਮ ਲਾ ਰਹੇ ਹੋ ਸਟੂਡੈਂਟ। ਅੱਜ ਪੁਲਿਸ ਫੜ ਕੇ ਲਗਾਈ, ਸਾਡੇ ਕੋਲ ਬਕਾਇਦਾ ਵੀਡੀਓ ਨੇ। ਇਸ ਗੱਲ ਤੋਂ ਭੱਜ ਕਿਵੇਂ ਸਕਦੇ ਨੇ? ਹੋਟਲ ਮੈਨੇਜਮੈਂਟ ਡਿਪਾਰਟਮੈਂਟ ਦੇ ਕੋਲੋਂ ਉਹਨਾਂ ਦੀ ਗੱਡੀ ਦੇ ਵਿੱਚ ਉਹਨਾਂ ਦੇ ਸਟicker ਲੱਗੇ ਹੋਏ ਆ, ਪੁਲਿਸ ਉਹਨਾਂ ਨੂੰ ਲੈ ਕੇ ਗਈ ਹੈ। ਵੀਡੀਓ ਬਾਹਰ ਆਈਆਂ ਨੇ, ਉਸ ਗੱਲ ਦਾ ਜਵਾਬ ਦੇਣ ਵੀ ਨਹੀਂ ਆਇਆ, ਉਹਨਾਂ ਦੀ ਕੋਈ ਸਪਸ਼ਟੀਕਰਨ ਦੇਣ। ਜਿਵੇਂ ਹੁਣ ਉਹ ਕਹਿ ਰਹੇ ਨੇ, ਕਹਿੰਦੇ ਅਸੀਂ ਤਾਂ ਇਮਾਨਦਾਰ ਹਾਂ, ਅਸੀਂ ਤਾਂ ਭਗਤ ਸਿੰਘ ਦੀ ਸੋਚ ਤੇ ਚੱਲ ਰਹੇ ਹਾਂ। ਕਾਹਦੀ ਭਗਤ ਸਿੰਘ ਦੀ ਸੋਚ ਹੈ? ਉਹਨਾਂ ਦੇ 5 MLA ਇੱਥੇ ਬੈਠੇ, ਲੋਕੀ ਉਹਨਾਂ ਨੇ ਪਾਲਿਸੀ ਬਣਾਉਣ ਲਈ ਉਹਨਾਂ ਨੇ ਵਿਧਾਨ ਸਭਾ 'ਚ ਘੱਲਿਆ, ਉਹ ਤੇ ਉਹਨਾਂ ਤੋਂ ਬਣਾਈਆਂ ਨਹੀਂ ਜਾਂਦੀਆਂ। ਪਹਿਲਾਂ ਉਹੀ ਆਮ ਆਦਮੀ ਸਰਕਾਰ ਸੀ। ਅੱਜ ਐਜੂਕੇਸ਼ਨ ਦੀ ਉਹ ਗੱਲ ਕਰਦੇ ਨੇ, ਐਜੂਕੇਸ਼ਨ ਦੇ ਪ੍ਰਾਈਵੇਟਾਈਜੇਸ਼ਨ ਕਰਨ ਦੇ ਵਿੱਚ ਉਹਨਾਂ ਦਾ ਮੋਦੀ ਸਰਕਾਰ ਵਾਂਗੂ ਪੂਰਾ ਜ਼ੋਰ ਲੱਗਾ ਖੜਾ। ਕਿਹੜੀ ਚੀਜ਼ 'ਚ ਉਹ ਵਧੀਆ ਕਰ ਰਹੇ ਨੇ? ਹੁਣ ਰਾਜ ਸਭਾ ਦੇ ਵਿੱਚ ਪ੍ਰਾਈਵੇਟ ਯੂਨੀਵਰਸਿਟੀਆਂ ਨੁਮਾਇੰਦੇ ਇਕੱਲੇ, ਪਬਲਿਕ ਯੂਨੀਵਰਸਿਟੀਆਂ ਨੂੰ ਪੈਸਾ ਨਹੀਂ ਦਿੱਤਾ ਜਾ ਰਿਹਾ।
ਇੱਥੇ ਉਹ ਸੈਨੇਟ ਮੈਂਬਰ ਨੇ, ਐਕਸ ਆਫੀਸ਼ੀਓ ਮੈਂਬਰ ਨੇ ਸੈਨੇਟ ਦੇ, ਮੀਤ ਹੇਅਰ, ਕਦੀ ਉਹਦੇ ਵਿੱਚ ਪ੍ਰੈਜ਼ੈਂਟ ਨਹੀਂ ਹੋਏ। ਸਾਡੀ ਯੂਨੀਵਰਸਿਟੀ ਦੀ ਇਕਨੋਮਿਕ ਕ੍ਰਾਈਸਿਸ ਦੇ ਵਿੱਚੋਂ ਗੁਜ਼ਰ ਰਹੀ ਹੈ, ਕਦੀ ਉੱਥੇ ਪ੍ਰੈਜ਼ੈਂਟ ਨਹੀਂ ਹੋਏ। ਅੱਜ ਇਲੈਕਸ਼ਨ ਆ ਗਏ ਨੇ, ਪਹਿਲੀ ਵਾਰ ਲੜ ਰਹੇ ਨੇ ਤੇ ਆ ਕੇ ਇੱਥੇ ਸਾਰੀਆਂ ਰਾਤ ਦਿਨ ਰਾਤ ਹੋਸਟਲਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਮਿਲ ਰਹੇ ਨੇ। ਜੇ ਮਿਲਣਾ ਹੈ ਤੇ ਸਾਰਾ ਸਾਲ ਮਿਲੋ, ਪੈਸਾ ਵੰਡਣਾ ਹੈ ਤੇ ਬੱਚਿਆਂ ਨੂੰ ਯੂਨੀਵਰਸਿਟੀਆਂ ਨੂੰ ਸਿੱਧਾ ਦਿਓ ਤਾਂ ਕਿ ਉਹ ਸਾਰੇ ਆਮ ਆਦਮੀ ਦੇ ਘਰਾਂ ਤੱਕ ਪਹੁੰਚ ਸਕੇ, ਆਰਡੀਨਰੀ ਸਟੂਡੈਂਟ ਤੱਕ ਪਹੁੰਚ ਸਕੇ। ਇਹ ਨਹੀਂ ਵੀ ਸਿਲੈਕਟਿਵ ਤੁਹਾਡੇ ਚੁਣੇ ਹੋਏ ਨੁਮਾਇੰਦੇ ਜਿਨ੍ਹਾਂ ਨੂੰ ਤੁਸੀਂ ਟੂਲ ਦੀ ਤਰ੍ਹਾਂ ਯੂਜ਼ ਕਰਨੇ ਚਾਹੁੰਦੇ ਹੋ ਉਹਨਾਂ ਤੱਕ ਹੀ ਪਹੁੰਚੇ। ਕੀ ਲੱਗਦਾ ਹੁਣ ਮਾਹੌਲ ਕੀ ਹੈ ਜਿਹੜਾ ਯੂਨੀਵਰਸਿਟੀ ਦਾ ਮਾਹੌਲ ਆ? ਜਿਵੇਂ ਪਿਛਲੇ ਸਾਲ ਲੋਕਡਾਊਨ ਰਿਹਾ ਤੇ ਤੁਸੀਂ ਕਹਿ ਰਹੇ ਹੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਆ ਗਈ ਤੇ ਉਹਨਾਂ ਦੇ ਨੁਮਾਇੰਦੇ ਵੀ ਆ ਕੇ ਇੱਥੇ ਬਹਿੰਦੇ ਨੇ। ਕੀ ਲੱਗਦਾ ਗਾ ਪੰਜਾਬ ਦੇ ਜਿਹੜੇ ਸਟੂਡੈਂਟ ਨੇ ਉਹ ਇੱਥੇ ਰਹਿਣਾ ਨਹੀਂ ਚਾਹੁੰਦੇ, ਪੰਜਾਬ ਦੇ ਸਟੂਡੈਂਟ ਇੱਥੋਂ ਕੂਚ ਕਰ ਰਹੇ ਨੇ, ਪਰ ਚੰਡੀਗੜ੍ਹ ਜਿਹੜਾ ਪੰਜਾਬ ਦਾ ਹੱਕ ਸੀ ਉਸ ਨੂੰ ਦੱਬਿਆ ਜਾ ਰਿਹਾ? ਦੇਖੋ ਜੀ, ਉਹਨਾਂ ਤੇ ਜਿਹੜਾ ਉਹਨਾਂ ਦੇ ਕੰਮ ਨੇ, ਜਿਹੜੇ ਕੰਮਾਂ ਨੂੰ ਉਹਨਾਂ ਦੇ ਘੱਲਿਆ ਗਿਆ ਅਸੈਂਬਲੀ ਲੋਕਾਂ ਦੇ ਵਿੱਚ, ਲੋਕਾਂ ਨੇ ਉਹਨਾਂ ਨੇ 92 ML ਦਿੱਤੇ ਨੇ, ਉਹ ਤੇ ਉਹਨਾਂ ਦੇ ਕੰਮ ਹੁੰਦੇ ਨਹੀਂ। ਭਾਵੇਂ ਉਹ ਜਿਹੜੇ ਵੀ ਇਹਨਾਂ ਦੇ ਡਿਸਪਿਊਟ ਚੱਲਦੇ ਨੇ ਜਾਂ ਜਿਹੜੇ ਮਸਲੇ ਨੇ, ਭਾਵੇਂ ਅੱਜ ਸਾਡੀ ਇਕਨੋਮਿਕ ਕ੍ਰਾਈਸਿਸ ਹੈ ਪੰਜਾਬ ਦੇ ਵਿੱਚ, ਤੁਸੀਂ ਦੇਖੋਗੇ ਆਪਣਾ ਅਰਥ ਸ਼ਾਸਤਰ ਦੇ ਹਿਸਾਬ ਨਾਲ, ਉਸ ਭਾਵੇਂ ਆਪਣੇ ਐਗਰੀਕਲਚਰ ਜਾਂ ਸਾਡਾ ਪਾਣੀ ਡਿਪਲੀਟ ਹੋ ਰਿਹਾ, ਪੋਲਿਊਸ਼ਨ ਵੱਧ ਰਿਹਾ, ਸਾਡੀ ਜਵਾਨੀ ਬਾਹਰ ਜਾ ਰਹੀ, ਜਿਹੜੇ ਮਸਲੇ ਨਸ਼ਿਆਂ ਨਾਲ ਮੁੰਡੇ ਮਰ ਰਹੇ ਨੇ, ਉਸ ਮਸਲਿਆਂ 'ਤੇ ਉਹਨਾਂ ਕੋਲ ਕੋਈ ਜਵਾਬ ਨਹੀਂ। ਜਿਹੜੇ ਦੂਜੇ ਕੰਮ ਨੇ ਉਹਨਾਂ 'ਤੇ ਜ਼ੋਰ ਲੱਗਾ ਹੈ, ਸਿਰਫ ਸਿਆਸਤ ਨੂੰ, ਸੱਤਾ ਨੂੰ ਹਥਿਆਉਣ ਲਈ ਉਹਨਾਂ ਦਾ ਜ਼ੋਰ ਲੱਗਾ ਪਿਆ ਵੀ ਇੱਕ ਵਾਰ ਆ ਗਏ ਤੇ ਲੋਕਾਂ ਦਾ ਲੁੱਟ ਖਸੁੱਟ ਕਰਕੇ ਤੇ ਦੁਬਾਰਾ ਇੱਥੇ ਪੈਸਾ ਲਾ ਕੇ ਦੁਬਾਰਾ ਇਹਨਾਂ ਤੋਂ ਸਿਆਸਤ ਖੋਲੀ ਜਾਏ। ਉਸ ਚੀਜ਼ਾਂ 'ਤੇ ਉਹਨਾਂ ਦਾ ਧਿਆਨ ਹੈ, ਨਾ ਕਿ ਲੋਕਾਂ ਦੇ ਆਮ ਜ਼ਿੰਦਗੀ ਦੇ ਜਿਹੜੇ ਲੋਕਾਂ ਨੇ ਉਹਨਾਂ ਨੇ ਚੁਣ ਕੇ ਘੱਲਿਆ ਸੀ ਵੀ ਸਾਡੇ ਲਈ ਫੈਸਲੇ ਲਓ ਉਹਨਾਂ ਦੇ। ਸੱਥ ਦਾ ਕੀ ਜਿਹੜਾ ਕਿ ਮੈਨੀਫੈਸਟੋ ਆ ਸਟੂਡੈਂਟਾਂ ਦੇ ਲਈ, ਉਹ ਕੀ ਰਹਿਣ ਵਾਲਾ ਗਾ? ਸਾਡਾ ਸਭ ਤੋਂ ਪਹਿਲਾ ਏਜੰਡਾ ਤੇ ਜੀ ਇੱਥੇ 15-16 ਹਜ਼ਾਰ ਬੱਚਾ ਇੱਕ ਨੁਮਾਇੰਦੇ ਨੂੰ ਚੁਣ ਕੇ ਘੱਲਦਾ ਹੈ ਉੱਤੇ ਕਾਉਂਸਲ ਦੇ ਵਿੱਚ। ਉਹਦੇ ਵਿੱਚ ਤੁਸੀਂ ਇਹ ਜਾਣ ਕੇ ਗੱਲ ਹੈਰਾਨੀ ਹੋਵੇਗੀ ਵੀ ਕਈ ਸਾਲਾਂ ਤੋਂ ਪੋਲੀਟੀਕਲ ਧਿਰਾਂ ਉਹਨਾਂ ਦੀ ਸਟੇਟ ਸੈਂਟਰ ਗਵਰਨਮੈਂਟ 'ਚ ਗਵਰਨਮੈਂਟਾਂ ਰਹੀਆਂ ਨੇ, ਇੱਥੇ ਜਿਹੜਾ ਨੁਮਾਇੰਦਾ ਘੱਲਿਆ ਜਾਂਦਾ ਉਹਦੀ ਸੈਨੇਟ ਦੇ ਵਿੱਚ ਕੋਈ ਸਹੀ ਨਹੀਂ ਹੈ। ਉਹ ਬੰਦਾ ਉੱਥੇ ਸਿਰਫ ਇੱਕ ਜਾ ਕੇ ਚਿੱਟੇ ਹਾਥੀ ਵਾਂਗੂ ਬਹਿੰਦਾ ਹੈ ਜਾਂ ਚਿੱਟ ਜੀ ਦੇ ਥਰੂ DSW ਥਰੂ ਮਾੜਾ ਮੋਟਾ ਸੁਝਾਅ ਦੇ ਸਕਦਾ, ਉਹਨੂੰ ਕੋਈ ਵੋਟ ਦਾ ਅਧਿਕਾਰ ਨਹੀਂ। ਐਡਾ ਡੈਮੋਕ੍ਰੇਸੀ ਦੇ ਵਿੱਚ ਇਵੈਂਟ ਇੱਥੇ ਕਰਾਇਆ ਜਾਂਦਾ ਹੈ, ਚੋਣਾਂ ਕਰਵਾਈਆਂ ਜਾਂਦੀਆਂ ਨੇ। ਸਭ ਤੋਂ ਪਹਿਲਾਂ ਸਾਡਾ ਏਜੰਡਾ ਇਹ ਵੀ ਜਿਹੜਾ ਕਾਉਂਸਲ ਦੇ ਉਹਦੇ ਕੋਲ ਵੋਟਿੰਗ ਅਧਿਕਾਰ ਹੋਣਾ ਚਾਹੀਦਾ ਤਾਂ ਕਿ ਸਾਡੀਆਂ ਇੱਥੇ ਫੀਸਾਂ ਵਧਣ, ਭਾਵੇਂ ਇੱਥੇ ਸਾਡੇ ਕੋਈ ਵੀ ਫੈਸਲੇ ਲਏ ਜਾਣ ਉਹਦੇ ਵਿੱਚ ਸਾਡੇ ਨੁਮਾਇੰਦਿਆਂ ਦਾ ਚੁਣੇ ਹੋਏ ਦਾ ਅਧਿਕਾਰ ਹੋਵੇ, ਗੱਲ ਸਕਣ, ਉੱਥੇ ਵੋਟ ਕਰ ਸਕਣ। ਪਹਿਲਾਂ ਇਹ ਵੇ ਉਸ ਦੇ ਨਾਲ ਇੱਥੇ ਲਾਇਬ੍ਰੇਰੀਆਂ ਦੀ ਕੈਪੈਸਿਟੀ ਬੜੀ ਘੱਟ ਹੈ, ਉਹਨੂੰ ਵਧਾਉਣ ਨੂੰ ਲੈ ਕੇ, ਖਾਣਿਆਂ ਦੀ ਕੁਆਲਿਟੀ ਬੜੀ ਡੀਗ੍ਰੇਡ ਹੋ ਗਈ ਹੈ ਉਹਨੂੰ ਲੈ ਕੇ, ਜਾਂ ਇੱਥੇ ਸਾਡੇ ਹੋਸਟਲਾਂ ਰਹਿਣ ਬਸੇਰੇ ਦੀ ਕੈਪੈਸਿਟੀ ਘੱਟ ਹੈ, ਬੱਚਿਆਂ ਨੂੰ ਹੋਸਟਲਾਂ ਦੀ ਸੀਟਾਂ ਘੱਟ ਨੇ। ਸਰਕਾਰਾਂ ਦਾ ਫਰਜ਼ ਸੀ ਜਾਂ ਇੱਥੇ ਸਟੂਡੈਂਟ ਕਾਉਂਸਲਾਂ ਦੇ ਵਿੱਚ ਜਿਹੜੇ ਨੁਮਾਇੰਦਿਆਂ ਦੀਆਂ ਜੋ ਧਿਰਾਂ ਦੀਆਂ ਪਾਰਟੀਆਂ ਰਹੀਆਂ ਨੇ ਉਹਨਾਂ ਦਾ ਫਰਜ਼ ਸੀ ਉੱਤੋਂ ਹੋਸਟਲ ਲੈ ਕੇ ਆਉਣੇ ਤਾਂ ਕਿ ਸਾਡੇ ਪੰਜਾਬ ਹਰਿਆਣੇ ਦੇ ਬੱਚੇ ਆ ਕੇ, ਇਹ ਖਿੱਤੇ ਦੇ ਬੱਚੇ ਆ ਕੇ, ਜਿਹੜਾ ਮਨਿਊਟ ਬੜਾ ਪੜ੍ਹਿਆ ਲਿਖਿਆ ਸੈਕਸ਼ਨ ਆਉਂਦਾ ਹੈ ਇੱਥੇ ਪੜ੍ਹ ਸਕੇ, ਰੋਸ਼ਨ ਹੋ ਕੇ ਪਿੰਡਾਂ ਨੂੰ ਜਾ ਸਕੇ, ਕਿਉਂਕਿ ਅਕੋਮੋਡੇਸ਼ਨ ਇਸ ਸ਼ਹਿਰ 'ਚ ਬੜੀ ਮਹਿੰਗੀ ਹੈ। ਸੋ ਕਾਫੀ ਸਾਰੇ ਇਸ ਦੇ ਨਾਲ ਹੋਰ ਲੈਂਦੇ ਏਜੰਡਿਆਂ ਨੂੰ ਲੈ ਕੇ ਅਸੀਂ ਕੰਮ ਕਰ ਰਹੇ ਹਾਂ ਤੇ ਐਤਕੀ ਡਿਲੀਵਰ ਕਰਕੇ ਵੀ ਦਿਖਾਵਾਂਗੇ, ਪਹਿਲੋਂ ਵੀ ਕਰਕੇ ਦਿਖਾਵਾਂਗੇ। ਅੱਜ ਤੱਕ ਬਿਨਾਂ ਸਿਆਸਤ ਦੇ ਵਿੱਚ ਆਏ, ਬਿਨਾਂ ਪਾਵਰ ਦੇ ਵਿੱਚ ਆਏ, ਇੱਥੇ ਅਸੀਂ ਸਟੇਟ ਗਵਰਨਮੈਂਟ ਨੂੰ ਵੀ ਰਾ ਕੇ ਦਿਖਾਇਆ ਹੈ, ਇੱਥੇ ਸੈਂਟਰ ਗਵਰਨਮੈਂਟ ਨੂੰ ਵੀ ਰਾ ਕੇ ਦਿਖਾਇਆ। ਸੈਂਟਰਲਾਈਜੇਸ਼ਨ ਦਾ ਮਸਲਾ ਸੀ, ਅਸੀਂ ਪੰਜਾਬ ਵਿਧਾਨ ਸਭਾ ਦੇ ਵਿੱਚ ਰੈਜ਼ੋਲੂਸ਼ਨ ਮੂਵ ਕਰਾਇਆ, ਉੱਥੇ ਲੈ ਕੇ ਮੰਗ ਪੱਤਰ ਦਿੱਤਾ ਸੀ ਤੇ ਉਸ ਨੂੰ ਪਾਸ ਕਰਵਾ ਕੇ ਸੈਂਟਰਲਾਈਜੇਸ਼ਨ ਦਾ ਮਸਲਾ ਰਖਾਇਆ। ਅਸੀਂ ਪੰਜਾਬ ਦੇ ਵਿੱਚ ਮੱਤੇਵਾੜਾ ਮੂਵਮੈਂਟ ਲੜ ਕੇ ਦਿਖਾਈ ਵੀ ਸਾਡੀ ਸਮਾਜ ਪ੍ਰਤੀ ਸਟੂਡੈਂਟਸ ਦੀ ਕੀ ਜਾਗਰੂਕਤਾ ਹੈ, ਸਾਡਾ ਕੀ ਧਰਮ ਬਣਦਾ ਹੈ, ਕੀ ਅਸੀਂ ਡਿਲੀਵਰ ਕਰਨਾ ਚਾਹੁੰਦੇ ਹਾਂ ਸੋਸਾਇਟੀ ਨੂੰ ਲੈ ਕੇ। ਅਸੀਂ ਉਹ ਮੂਵਮੈਂਟ ਬਿਲਟ ਅਪ ਕੀਤੀ ਤੇ ਤੁਹਾਨੂੰ ਪਤਾ ਹੈ ਵੀ ਮੱਤੇਵਾੜਾ ਦਾ ਜਿਹੜਾ ਪ੍ਰੋਜੈਕਟ ਸੀ ਉਹਨੂੰ ਗਵਰਨਮੈਂਟ ਨੇ ਪਿੱਛੇ ਵਿਡਰਾਅ ਵੀ ਕਰ ਲਿਆ। ਸੋ ਬੜੀਆਂ ਚੀਜ਼ਾਂ ਨੂੰ ਲੈ ਕੇ ਅਸੀਂ ਐਤਕੀ ਕੰਟੈਸਟ ਕਰ ਰਹੇ ਹਾਂ, ਡਿਲੀਵਰ ਵੀ ਕਰ ਰਹੇ ਹਾਂ। ਨਿਰਾ ਇਹ ਨਹੀਂ ਵੀ ਸਿਆਸਤ, ਅਸੀਂ ਬਦਲਾਅ ਵੀ ਲੈ ਕੇ ਆ ਰਹੇ ਹਾਂ। ਤੁਸੀਂ ਬਦਲਾਅ ਦੀ ਗੱਲ ਕਰੀਏ, ਬਦਲਾਅ ਤਾਂ ਭਗਵੰਤ ਮਾਨ ਵਰਗੇ ਵੀ ਲੈ ਕੇ ਆਏ ਸੀ ਪੰਜਾਬ ਦੇ ਵਿੱਚ। ਜੇ ਪੰਜਾਬ ਦੀ ਸਿਆਸਤ ਚੱਲਦੀ ਹੈ ਤਾਂ ਇਸ ਯੂਨੀਵਰਸਿਟੀ ਨੂੰ ਚੱਲਦੀ ਆ, ਪਰ ਭਗਵੰਤ ਮਾਨ ਵਰਗੇ ਵੀ ਬਦਲਾਅ ਦੀ ਗੱਲ ਕਰਦੇ ਸੀ, ਉਹ ਵੀ ਲੈ ਕੇ ਆਏ ਨੇ ਪੰਜਾਬ 'ਚ। ਉਹ ਤੇ ਦੇਖੋ ਜੀ, ਲੋਕਾਂ ਕੋਲ ਹੋਰ ਕੋਈ ਰਾਹ ਨਹੀਂ ਰਿਹਾ ਸੀ। ਅਕਾਲੀਆਂ ਨੇ ਜਾਂ ਕਾਂਗਰਸੀਆਂ ਨੇ ਇੱਥੇ ਹਾਲ ਹੀ ਐਸਾ ਕਰਤਾ, ਲੋਕੀ ਇੰਨੇ ਅੱਕਿਆਂ ਨੂੰ ਕੋਈ ਹੋਰ ਉਹਨਾਂ ਨੂੰ ਮੌਕਾ ਦਿੱਤਾ ਵੀ ਸ਼ਾਇਦ ਇਹਨਾਂ ਨੂੰ ਚੁਣ ਕੇ ਦੇਖ ਲਈਏ, ਪਰ ਉਹਨਾਂ ਨੇ ਲੋਕਾਂ ਦੇ ਆਮ ਆਦਮੀ ਦੇ ਨਾਂ 'ਤੇ ਉਹਨਾਂ ਨੇ ਬੜਾ ਧੱਬਾ ਲਾਇਆ ਕਿਉਂਕਿ ਉਹਨਾਂ ਨੇ ਅੱਜ ਤੱਕ ਡਿਲੀਵਰ ਕਰਕੇ ਨਹੀਂ ਦਿਖਾ ਰਹੇ। ਭਗਵੰਤ ਮਾਨ ਸਾਹਿਬ ਤੇ ਬੜੇ ਐਲੀਗੇਸ਼ਨ ਲੱਗਦੇ ਆ ਰਹੇ ਨੇ ਵੀ ਉਹ ਸ਼ਰਾਬ ਨਾਲ ਡੱਕੇ ਰਹਿੰਦੇ ਨੇ, ਜਾਂ ਉਹਨਾਂ ਦੀ ਬੜੀਆਂ ਵੀਡੀਓ ਵਾਇਰਲ ਹੋਈ ਵੀ ਉਹਦੇ ਵਾਲੀ ਚੰਗੀਆਂ ਗੱਲਾਂ ਨਹੀਂ ਹੁੰਦੀਆਂ। ਕੋਈ ਪਾਲਿਸੀ ਐਵੇਂ ਦੀ ਨਹੀਂ ਲੈ ਕੇ ਆ ਰਹੇ, ਬੜੀਆਂ ਉਹਨਾਂ ਗੱਲਾਂ ਕੀਤੀਆਂ ਵੀ ਅਸੀਂ ਇਹ ਕਰ ਰਹੇ ਹਾਂ, ਉਹ ਕਰ ਰਹੇ ਹਾਂ। ਉਹੀ ਜਿਹੜੀਆਂ ਪੁਰਾਣੀਆਂ ਸਰਕਾਰਾਂ ਦੀਆਂ ਨੀਤੀਆਂ ਸਨ ਉਹਨਾਂ ਨੂੰ ਲੈ ਕੇ ਆ ਰਹੇ ਨੇ। ਇਸ ਤੋਂ ਇਲਾਵਾ ਜਿਹੜਾ ਅੱਜ ਚੇਂਜ ਚਾਹੀਦਾ ਸੀ ਉਹ ਨਹੀਂ ਕੀਤਾ। ਅਸੀਂ ਦੇਖੋ ਜੀ, ਇੱਥੇ ਚੇਂਜ ਦੀ ਗੱਲ ਕਰਦੇ ਹਾਂ, ਅਸੀਂ ਚੇਂਜ ਪਹਿਲਾਂ ਲੈ ਕੇ ਆਏ, ਅਸੀਂ ਉਹ ਸ਼ੁਰੂ ਕਰਕੇ ਦਿਖਾ ਕੇ ਵਿਖਾਇਆ। ਇਹ ਨਹੀਂ ਵੀ ਅਸੀਂ ਨਿਰੀਆਂ ਗੱਲਾਂ ਹੀ ਮਾਰਦੇ ਆਉਂਦਾ ਹੁਣ। ਜੋ ਤੇ ਲੱਗਦਾ ਵੀ ਇੱਥੋਂ ਪੋਲੀਟਿਕਸ ਚੱਲੂਗੀ, ਇੱਥੋਂ ਜੋਧਾ ਸਿਆਸਤ ਦੇ ਵਿੱਚ ਜਾਊਗਾ ਤਾਂ ਉਹ ਵਿਧਾਨ ਸਭਾ ਦੀਆਂ ਪੌੜੀਆਂ ਵੀ ਚੜੂਗਾ ਕਿਸੇ ਦਿਨ।
ਦੇਖੋ ਜੀ ਉਹ ਤੇ ਸਮਾਂ ਤੈਅ ਕਰਦਾ। ਅਸੀਂ ਹਾਲੀ ਸਿੱਖ ਰਹੇ ਹਾਂ, ਪਲੇਟਫਾਰਮ ਸਿੱਖਣ ਲਈ ਹੁੰਦੇ ਆ। ਸਾਡਾ ਫਸਟ ਏਜੰਡਾ ਸੀ ਇੱਥੋਂ ਸਿੱਖ ਕੇ ਕਲੈਕਟਿਵ ਲੀਡਰਸ਼ਿਪ ਅੱਗੇ ਕਰ ਸਕੀਏ। ਸਿੱਖ ਰਹੇ ਹਾਂ, ਦਿਨ ਪਰ ਦਿਨ ਅੱਗੇ ਚੱਲ ਰਹੇ ਹਾਂ। ਆਵੇ ਵੀ ਲੀਡਰਸ਼ਿਪ ਸਕਿੱਲ ਸਿੱਖਾਂਗੇ, ਕਿਤੇ ਨਾ ਕਿਤੇ ਜਿੱਥੇ ਵੀ ਜਾਵਾਂਗੇ ਬਿਹਤਰ ਡਿਲੀਵਰ ਕਰਾਂਗੇ, ਇੱਕ ਸਮਾਜ ਨੂੰ ਨਵੀਂ ਦਿਸ਼ਾ ਦੇਵਾਂਗੇ, ਕੁਝ ਕਰਕੇ ਦਿਖਾਵਾਂਗੇ। ਉਹ ਮਹਾਰਾਜ ਦੇ ਹੱਥੇ ਜਿੱਧਰ ਵੀ ਲੈ ਕੇ ਜਾਏਗਾ ਉਹ ਸਮਾਂ ਤੈਅ ਕਰਦਾ ਹੈ। ਇਹ ਬੰਦੇ ਦੇ ਸੋਚਿਆ ਜਾਂ ਤੈਅ ਕੀਤਾ ਕੁਝ ਨਹੀਂ ਹੁੰਦਾ ਜੀ। ਉਹਦੇ ਫਿਰ ਕੀ ਲੱਗਦਾ ਜੇ ਤੁਸੀਂ ਇੱਥੋਂ ਜਿੱਤਦੇ ਜਾਂਦੇ ਹੋ, ਜਿਹੜੇ ਪੰਜਾਬ ਦੇ ਮਸਲੇ ਨੇ ਉਹਨਾਂ ਦੇ ਉੱਪਰ ਵੀ ਗੌਰ ਕਰੋਗੇ ਜਾਂ ਫਿਰ ਇਕੱਲਾ ਯੂਨੀਵਰਸਿਟੀ ਤੱਕ ਹੀ ਸੀਮਤ ਰਹਿ ਜਾਓਗੇ? ਜੀ ਅਸੀਂ ਪਹਿਲੋਂ ਤੇ ਇੱਥੋਂ ਦੇ ਜਿਹੜੇ ਸਾਡੇ ਏਜੰਡਾਜ਼ ਨੇ, ਜਿਹੜੇ ਮਸਲਿਆਂ ਨੂੰ ਅਸੀਂ ਲੈ ਕੇ ਇੱਥੇ ਚੋਣਾਂ ਲੜਾਂਗੇ, ਪਹਿਲਾਂ ਤੋਂ ਉਹਨੂੰ ਡਿਲੀਵਰ ਕਰਕੇ ਦਿਖਾਵਾਂਗੇ, ਬੱਚਿਆਂ ਨੂੰ ਕਰਕੇ ਵਿਖਾਵਾਂਗੇ ਵੀ ਜਿਹੜੇ ਵਾਅਦੇ ਕੀਤੇ ਆ ਉਹ ਡਿਲੀਵਰ ਕਰਕੇ ਦਿਖਾਵਾਂਗੇ, ਤਾਂ ਕਿ ਸਾਡੇ ਬੱਚੇ ਆ ਕੇ ਇੱਥੇ ਬਿਹਤਰ ਐਜੂਕੇਸ਼ਨ ਲੈ ਸਕਣ। ਜਿਹੜਾ ਬਾਹਰ ਜਾਣ ਦਾ ਰੁਖਸਤ ਉਹਨੂੰ ਘਟਾਇਆ ਜਾ ਸਕੇ ਜਿੰਨਾ ਘੱਟ ਤੋਂ ਘੱਟ। ਇਸ ਦੇ ਨਾਲ ਜਿਹੜੀ ਸਮਾਜ ਪੱਖੀ ਸਾਡੀਆਂ ਜ਼ਿੰਮੇਵਾਰੀਆਂ ਬਣਦੀਆਂ ਨੇ ਉਧਰ ਨੂੰ ਵੀ ਹੌਲੀ ਹੌਲੀ ਰੁਖਸਤ ਕਰਾਂਗੇ, ਕਿਉਂਕਿ ਸਾਰੀ ਉਮਰ ਅਸੀਂ ਯੂਨੀਵਰਸਿਟੀਆਂ ਦੇ ਵਿੱਚ ਨਹੀਂ ਬੈਠੇ ਰਹਿਣਾ। ਅਸੀਂ ਇੱਥੋਂ ਪਾਸ ਆਊਟ ਹੋ ਕੇ ਅੱਗੇ ਵੀ ਜਾਣਾ। ਸੋ ਪਿਛਲੀ ਲੀਡਰਸ਼ਿਪ ਨੂੰ ਵੀ ਅੱਗੇ ਨਵੀਂ ਲੀਡਰਸ਼ਿਪ ਨੂੰ ਵੀ ਤਿਆਰ ਕਰਦੇ ਰਹਿਣਾ ਅਤੇ ਅੱਗੇ ਨਵੀਂ ਡਿਲੀਵਰ ਸੁਸਾਇਟੀ ਲਈ ਵੀ ਅਸੀਂ ਕੁਝ ਨਾ ਕੁਝ ਬਿਹਤਰ ਕਰਕੇ, ਜਿਹੜਾ ਸਾਡੇ ਹੱਥਾਂ ਦੇ ਵਿੱਚ ਹੋਇਆ ਜਿੰਨਾ ਅਸੀਂ ਬਿਹਤਰ ਕਰ ਸਕੇ ਉਹ ਵੀ ਕਰਕੇ ਦਿਖਾਵਾਂਗੇ ਸਮਾਜ ਦੇ ਵਿੱਚ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਸੱਥ ਜਥੇਬੰਦੀ ਤੋਂ ਯੋਧਾ ਮੌਜੂਦ ਸਨ, ਬਾਈ ਯੋਧਾ ਸਿੰਘ। ਤਾਂ ਅਸੀਂ ਉਹਨਾਂ ਦੇ ਨਾਲ ਮੁਲਾਕਾਤ ਕਰੀ ਆ। ਤਾਂ ਅਸੀਂ ਬਿਲਕੁਲ ਜਿਹੜੀਆਂ ਚੋਣਾਂ ਨੇ ਨਜ਼ਦੀਕ ਨੇ, ਕੱਲ੍ਹ ਨੂੰ ਜਿਹੜੀਆਂ ਚੋਣਾਂ ਨੇ ਉਹ ਹੋ ਜਾਣੀਆਂ ਨੇ, ਇਲੈਕਸ਼ਨ ਨੇ ਜਿਹੜੇ ਹੋ ਜਾਣੇ ਨੇ, ਤਾਂ ਨਾਲ ਹੀ ਰਿਜ਼ਲਟ ਆ ਜਾਣਾ। ਤਾਂ ਅਸੀਂ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਸੱਥ ਦੀ ਜਥੇਬੰਦੀ ਦਾ ਸਟੈਂਡ ਕਾਇਮ ਰਹਿੰਦਾ ਜਾਂ ਫਿਰ ਥਿਰਕਦੇ ਨੇ। ਜੇਕਰ ਇਹ ਚੋਣਾਂ ਦੇ ਵਿੱਚ ਜਿੱਤਦੇ ਨੇ ਤਾਂ ਜਿਹੜੇ ਵਾਅਦੇ ਕਰੇ ਨੇ ਉਹ ਵਾਕਈ ਪੂਰੇ ਹੁੰਦੇ ਨੇ ਜਾਂ ਫਿਰ ਪਹਿਲਾਂ ਦੀਆਂ ਪਾਰਟੀਆਂ ਵਾਂਗ ਲਮਕਦੇ ਰਹਿੰਦੇ ਨੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਸੁੱਖੀ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਪੰਜਾਬ ਦੀ ਪੋਲੀਟਿਕਸ ਦੇ ਨਾਲ ਸਟੂਡੈਂਟ ਪੋਲੀਟਿਕਸ ਨੂੰ ਵੀ ਕਵਰ ਕਰਨ ਪਹੁੰਚੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਮੇਰੇ ਨਾਲ ਬਾਈ ਜੋਧ ਸਿੰਘ ਮੌਜੂਦ ਨੇ। ਅਸੀਂ ਗੱਲਬਾਤ ਕਰਾਂਗੇ ਜਿਹੜੇ ਕਿ ਬਾਈ ਯੋਧਾ ਸੱਥ ਦੇ ਸਟੂਡੈਂਟ ਨੇ। ਸੱਥ ਨਾਲ ਜਿਹੜਾ ਕਿ ਇਹਨਾਂ ਦੀ ਸਾਂਝ ਆ, ਜਿਹੜੀ ਇੱਥੋਂ ਦੀ ਜਥੇਬੰਦੀ ਆ। ਤਾਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਖੜੇ ਆ, ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟ ਨੇ। ਤਾਂ ਅਸੀਂ ਗੱਲਬਾਤ ਕਰਦੇ ਹਾਂ। ਬਾਈ ਪਹਿਲਾਂ ਬਹੁਤ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਟੂਡੈਂਟ ਪੋਲੀਟਿਕਸ ਦੇ ਵਿੱਚ ਆਉਣ ਦਾ ਜਿਹੜਾ ਮਨ ਸੀ ਉਹ ਕਿਵੇਂ ਹੋਇਆ? ਪਹਿਲਾਂ ਤਾਂ ਸਵਾਲ ਹੀ ਇਹ ਆਪਾਂ ਇੱਥੇ ਸ਼ੁਰੂ ਕਰਦੇ ਹਾਂ। ਵੇਖੋ ਜੀ, ਪਹਿਲੋਂ ਜਦੋਂ ਘਰੋਂ ਆਏ ਆ ਕਾਫੀ ਸਾਲ ਹੋ ਗਿਆ ਰਹਿੰਦੇ ਪੜ੍ਹਦੇ, ਕਿਉਂਕਿ ਮੇਰੀ ਸਕੂਲਿੰਗ +1 ਤੋਂ ਚੰਡੀਗੜ੍ਹ ਦੀ ਆ। ਪਹਿਲੋਂ ਕੋਈ ਆਉਣ ਦਾ ਇਰਾਦਾ ਨਹੀਂ ਸੀ, ਪਰ ਜਦੋਂ ਅਸੀਂ ਵਿਚਰਦੇ ਹਾਂ, ਚੀਜ਼ਾਂ ਨੂੰ ਵੇਖਦੇ ਹਾਂ ਵੀ ਅੱਜ ਸਾਡਾ ਇੰਡੀਅਨ ਪੋਲੀਟਿਕਸ ਦਾ ਕਹਿ ਲਈਏ, ਪੰਜਾਬ ਹਰਿਆਣੇ ਦੀ ਪੋਲੀਟਿਕਸ ਦਾ ਕਹਿ ਲਈਏ, ਗ੍ਰਾਫ ਦਿਨ ਪਰ ਦਿਨ ਥੱਲੇ ਜਾ ਰਿਹਾ ਹੈ। ਇੱਕ ਲੀਡਰਸ਼ਿਪ ਕ੍ਰਾਈਸਿਸ ਹੈ ਚਾਰੇ ਪਾਸੇ ਜੋ ਸਮਾਜ ਦੇ ਵਿੱਚ ਵੇਖੀਦਾ ਜਾਂ ਯੂਨੀਵਰਸਿਟੀਆਂ ਦੇ ਅੰਦਰ ਦੇਖੀਦਾ ਵੀ ਯਾਰ ਹੋ ਕੀ ਰਿਹਾ, ਆਹ ਵੀ ਗਲਤ ਹੋਈ ਜਾਂਦਾ, ਆਹ ਵੀ ਗਲਤ ਹੋਈ ਜਾਂਦਾ। ਫਿਰ ਸੋਚਿਆ ਯਾਰ ਸਹੀ ਕਿਵੇਂ ਕਰੀਏ, ਕਿਉਂਕਿ ਆਪਾਂ ਲੱਖ ਕਹਿ ਲਈਏ ਵੀ ਅਸੀਂ ਪੋਲੀਟਿਕਸ ਨਾਲ ਐਸੋਸੀਏਟਿਡ ਨਹੀਂ, ਇਹ ਗੱਲ ਗਲਤ ਆ। ਅਸੀਂ ਹਰ ਬੰਦਾ ਪੋਲੀਟਿਕਸ ਦੇ ਨਾਲ ਇਫੈਕਟ ਪੈਂਦਾ ਉਹਦੇ 'ਤੇ, ਜ਼ਿੰਦਗੀ 'ਤੇ ਡਾਇਰੈਕਟ ਪੈਂਦਾ ਹੋਵੇ, ਇਨਡਾਇਰੈਕਟ ਤਰੀਕੇ ਨਾਲ ਪੈਂਦਾ ਹੋਵੇ। ਉਹ ਚੀਜ਼ਾਂ ਨੂੰ ਲੈ ਕੇ ਇੱਥੇ ਜਦੋਂ ਵਿਚਰ ਰਹੇ ਸਾਂ, ਇੱਥੇ ਸਟੂਡੈਂਟ ਆਰਗੇਨਾਈਜੇਸ਼ਨ, ਇੱਥੇ ਪਲੇਟਫਾਰਮ ਇੱਕ ਜਿੱਥੇ ਆਪਾਂ ਗੱਲ ਰੱਖ ਸਕਦੇ ਹਾਂ, ਇੱਥੇ ਵੈਲਫੇਅਰ ਵੀ ਕਰ ਸਕਦੇ ਹਾਂ, ਉਹ ਸਕਿੱਲ ਸਿੱਖ ਸਕਦੇ ਹਾਂ ਅਤੇ ਉਹਨੂੰ ਲੈ ਕੇ ਅੱਗੇ ਚੱਲ ਸਕਦੇ ਹਾਂ। ਹੌਲੀ ਹੌਲੀ ਜੁੜਦੇ ਸਾਥ ਵਾਲਿਆਂ ਨਾਲ, ਭਾਈਆਂ ਨਾਲ, ਸਾਰਿਆਂ ਨਾਲ ਪ੍ਰੇਮ ਪਿਆਰ ਪਿਆ। ਉਹਨਾਂ ਨਾਲ ਵਿਚਰਦੇ ਰਹੇ, ਉਹਨਾਂ ਦੀ ਸੋਚ ਨੂੰ ਵੇਖਿਆ, ਉਹਨਾਂ ਦੇ ਕੰਮ ਕਰਨ ਦੇ ਜਜ਼ਬੇ ਨੂੰ, ਤਰੀਕੇ ਨੂੰ ਦੇਖਿਆ ਅਤੇ ਉਸ ਤੋਂ ਬਾਅਦ ਹੌਲੀ ਹੌਲੀ ਇਹਦੇ ਨਾਲ ਅਟੈਚ ਹੋ ਕੇ ਅਤੇ ਹੌਲੀ ਹੌਲੀ ਕੰਮ ਸਾਂਭਦੇ ਹੋਏ ਅਤੇ ਐਤਕੀ ਫਸਟ ਟਾਈਮ ਇਲੈਕਸ਼ਨ ਲੜਨ ਦੇ ਕਗਾਰ 'ਤੇ ਐਤਕੀ ਖੜ੍ਹ ਰਹੇ ਹਾਂ। ਯੋਧ ਜੇ ਅਸੀਂ ਗੱਲ ਕਰਦੇ ਹਾਂ, ਜਿਵੇਂ ਹੁਣ ਪੋਲੀਟਿਕਸ ਆ, ਸਟੂਡੈਂਟ ਪੋਲੀਟਿਕਸ ਦੀ ਗੱਲ ਕਰਦੇ ਹਾਂ ਅਸੀਂ, ਤਾਂ ਇਸ ਦੇ ਵਿੱਚ ਤੁਹਾਡੇ ਉੱਪਰ ਵੀ ਕਾਫੀ ਜਿਹੜਾ ਕਿ ਫੇਸ ਕਰਨਾ ਪਿਆ ਉਸ ਵਕਤ ਜਦੋਂ ਤੁਹਾਡੇ ਘਰ ਤੱਕ ਨੋਟਸ ਭੇਜ ਦਿੱਤੇ ਗਏ ਯੂਨੀਵਰਸਿਟੀ ਦੇ BC ਵੱਲੋਂ। ਅਤੇ ਫਿਰ ਉਹ ਚੀਜ਼ਾਂ ਨਾਲ ਕਿਵੇਂ ਨਿਬੜੇ? ਜਾਂ ਉਦੋਂ ਦੇ ਜਿਹੜਾ ਐਂ ਸੀਗਾ ਵੀ ਯਾਰ ਇੱਕ ਟਾਈਮ ਦੇ ਲਈ ਇਹ ਹੋ ਗਿਆ ਸੀਗਾ ਵੀ ਰੈਸਟੀਗੇਟ ਤਾਂ ਹੋਣਾ ਪਊ ਯੂਨੀਵਰਸਿਟੀ ਦੇ ਵਿੱਚੋਂ, ਜਦੋਂ ਐਡੇ ਐਡੇ ਨੋਟਸ ਘਰਾਂ ਦੇ ਵਿੱਚ ਚਲੇ ਜਾਣ ਤਾਂ ਫਿਰ ਘਰ ਦੇ ਵੀ ਦਬਾਅ ਪਾਉਣਾ ਸ਼ੁਰੂ ਕਰ ਦਿੰਦੇ ਆ। ਦੇਖੋ ਜੀ, ਸਿੱਖਾਂ ਕੋਲ ਬੜਾ ਵਧੀਆ ਸਿਧਾਂਤ ਹੈ ਵੀ ਸਿੱਖ ਸਰਬੱਤ ਦੇ ਭਲੇ ਦੀ ਗੱਲ ਕਰਦੇ ਆ, ਜੋ ਡਰਦੇ ਨਹੀਂ ਕਿਸੇ ਦੇ ਡਰਾਇਆ। ਇਹ ਖਿੱਤੇ ਦੀ ਕਹਿ ਲਓ ਵੀ ਮਹਾਰਾਜ ਦੀ ਐਡੀ ਬਖਸ਼ੀ। ਇੱਥੇ ਜਦੋਂ ਸਾਡਾ ਤੁਸੀਂ ਗੱਲ ਕਰ ਰਹੇ ਹੋ ਫੀ ਹਾਈਕ ਹੋਇਆ ਸੀ, ਮੈਸ ਦੇ ਖਾਣਿਆਂ ਦਾ ਇੱਥੇ ਰੇਟ ਵਧੇ ਸਨ, ਉਹਨੂੰ ਲੈ ਕੇ ਅਸੀਂ ਇੱਥੇ ਪ੍ਰੋਟੈਸਟ ਕੀਤਾ ਸੀ, ਕਿਉਂਕਿ ਉਹ ਸਿੱਧਾ ਹੀ ਹਾਈਕ ਨਾ ਕਰਤਾ ਸੀ। ਬੱਚੇ ਨਵੇਂ ਆਏ ਸਨ, ਇੱਕੋ ਦਮ ਰੇਟ ਵਧਾਤੇ, ਜਿਹੜਾ ਕਿ ਸਾਰਿਆਂ ਬੱਚਿਆਂ ਦੀ ਜੇਬਾਂ 'ਤੇ ਡਾਕਾ ਸੀ। ਉਹਨੂੰ ਲੈ ਕੇ ਅਸੀਂ ਇੱਥੇ ਪ੍ਰੋਟੈਸਟ ਸ਼ੁਰੂ ਕੀਤਾ। 30 ਦਿਨ ਉਹ ਪ੍ਰੋਟੈਸਟ ਲੜਿਆ ਅਤੇ ਜਿੱਤਿਆ ਵੀ। ਉਹਦੇ ਦੌਰਾਨ ਅਥਾਰਟੀਆਂ ਸਾਨੂੰ ਦਬਾਉਣਾ ਚਾਹੁੰਦੀਆਂ ਸਨ, ਉਹ ਦਬਾਉਣ ਲਈ ਉਹਨਾਂ ਨੇ ਸਾਡੇ ਘਰਾਂ ਤੱਕ ਉਹ ਨੋਟਿਸ ਘੱਲੇ, ਪਰ ਅਸੀਂ ਐਵੇਂ ਨਹੀਂ ਡਰਦੇ, ਕਿਉਂਕਿ ਇਹ ਸਾਡੇ ਹੱਕ ਸਨ, ਸਾਡਾ ਅਧਿਕਾਰ ਹੈ। ਮੈਂ ਕਾਨੂੰਨ ਵਿਭਾਗ ਦਾ ਵਿਦਿਆਰਥੀ ਹਾਂ, ਸਾਨੂੰ ਪਤਾ ਕੀ ਗਲਤ ਅਤੇ ਕੀ ਨਹੀਂ, ਕਿਉਂਕਿ ਜਿਹੜੇ ਸਾਡੇ ਹੱਕ ਨੇ
ਉਹ ਅਸੀਂ ਲੈਣਾ ਚਾਹੁੰਦੇ ਹਾਂ ਵੀ ਕੋਈ ਕਿਸੇ ਨੂੰ ਹੱਕ ਨਹੀਂ ਦਿੰਦਾ, ਜੋ ਲੈਂਦਾ ਸਿੱਧਾ ਆਪਣੇ ਡਟ ਕੇ ਮਹਾਰਾਜ ਦੀਆਂ ਪੰਕਤੀਆਂ ਨੇ ਉਹਦੇ ਵਿੱਚ, ਤੇ ਆ ਵੀ ਅਸੀਂ ਆਪਣੇ ਹੱਕ ਲੈਣੇ ਜਾਣਦੇ ਹਾਂ ਤੇ ਉਹ ਹੱਕ ਲੈ ਕੇ ਹਟਾਂਗੇ, ਲਏ ਅਸੀਂ ਭਾਵੇਂ ਉਹ ਜੋ ਮਰਜ਼ੀ ਕਰਦੇ ਰਹਿਣਾ, ਅਸੀਂ ਫਿਰ ਪ੍ਰੈਸ਼ਰਾਈਜ਼ ਕਰਕੇ ਉਹ ਚੀਜ਼ ਨੂੰ ਮਸਲੇ ਨੂੰ ਹੱਲ ਕਰਵਾਇਆ ਜੀ। ਜਿਹਦੇ ਜੇ ਅਸੀਂ ਗੱਲ ਕਰੀਏ ਪੰਜਾਬ ਦੀ ਪੋਲੀਟਿਕਸ ਦੇ ਵਿੱਚ ਬੜਾ ਜਿਹੜਾ ਕਿ ਨਿਘਾਰ ਆਉਣਾ ਸ਼ੁਰੂ ਹੋਇਆ, ਪੰਜਾਬ ਦੀ ਪੋਲੀਟਿਕਸ ਦੇ ਵਿੱਚੋਂ ਪਾਰਟੀਆਂ ਸਟੂਡੈਂਟ ਪੋਲੀਟਿਕਸ ਦੇ ਵਿੱਚ ਵੜਨੀਆਂ ਸ਼ੁਰੂ ਹੋ ਗਈਆਂ। ਕੀ ਲੱਗਦਾ ਗਾ ਜਿਹੜੀ ਰਾਜਨੀਤਿਕ ਜਾਂ ਸਿਆਸਤ ਆ ਜਿਹੜੀ ਉਹ ਸਟੂਡੈਂਟਾਂ ਦੇ ਵਿੱਚ ਵੜਨੀ ਜਾਇਜ਼ ਆ ਜਾਂ ਨਜਾਇਜ਼ ਆ? ਦੇਖੋ ਜੀ, ਜੇ ਤੁਹਾਡਾ ਢਾਂਚਾ ਜਾਂ ਕੋਈ ਵਿਜ਼ਨ ਕੁਝ ਐਡੀ ਸ਼ਾਨਦਾਰ ਹੈ, ਜੇ ਤੁਹਾਡੀ ਗਵਰਨਮੈਂਟ ਦੇ ਵਿੱਚ ਉਹ ਬੰਦਿਆਂ ਦੀ ਜੇ ਤੁਸੀਂ ਕੋਈ ਡਰ ਕਰ ਸਕਦੇ ਹੋ ਤੇ ਫਿਰ ਤੇ ਸ਼ਾਇਦ ਕਿਤੇ ਨਾ ਕਿਤੇ ਐਸੋਸੀਏਟਿਡ ਹੋਣਾ ਕੋਈ ਮਾੜੀ ਗੱਲ ਹੁੰਦੀ ਨਹੀਂ। ਪਰ ਆਵੇ ਵੀ ਇਹ ਸਟੂਡੈਂਟ ਰਾਜਨੀਤੀ ਦੇ ਇਹਦੇ ਵਿੱਚ ਸਟੂਡੈਂਟਾਂ ਨੂੰ ਸਟੂਡੈਂਟ ਦੀ ਰਾਜਨੀਤੀ ਕਰਨੀ ਚਾਹੀਦੀ ਹੈ, ਉਹਦੇ ਵਿੱਚ ਐਮਐਲਏ ਐਮਪੀਆਂ ਜਾਂ ਸੀਐਮ ਦੀ ਇਨਵੋਲਵਮੈਂਟ ਨਹੀਂ ਹੋਣੀ ਚਾਹੀਦੀ, ਜੋ ਕਿ ਇੱਕ ਲੰਮੇ ਦਹਾਕੇ ਤੋਂ ਇੱਥੇ ਹੋ ਰਹੀ ਆ, ਕਿਉਂਕਿ ਉਹ ਕੰਮ ਤੇ ਕਰਦੇ ਨਹੀਂ ਆ, ਉਹਨਾਂ ਦੇ ਟੋਟਲ ਫੇਲੀਅਰ ਹੈ। ਅੱਜ ਤੱਕ ਅਕਾਲੀ ਦਲ ਦੀ ਸਰਕਾਰ ਰਹੀ, ਕਾਂਗਰਸ ਦੀ ਸਰਕਾਰ ਰਹੀ ਜਾਂ ਬੜੀਆਂ ਸਰਕਾਰਾਂ ਰਹੀਆਂ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ, ਉਹਨਾਂ ਨੇ ਡਿਲੀਵਰ ਨਹੀਂ ਕੀਤਾ। ਉਹਦੇ ਬਾਬਤ ਅੱਜ ਸਾਡੀ ਇੰਡੀਅਨ ਸਟੇਟ ਦੇ ਵਿੱਚ ਆ ਖਿੱਤੇ ਦੇ ਵਿੱਚ ਬੜਾ ਕ੍ਰਾਈਸਿਸ ਆ ਗਿਆ, ਜਿਹਦੀ ਵਜ੍ਹਾ ਨਾਲ ਯੂਥ ਬਾਹਰ ਮਾਈਗ੍ਰੇਟ ਹੋ ਰਿਹਾ, ਸਾਡੇ ਰਿਸੋਰਸਿਸ ਡਿਪਲੀਟ ਹੋ ਰਹੇ ਨੇ, ਜਵਾਨੀ ਸਾਡੀ ਭੱਜ ਰਹੀ ਹੈ, ਤੇ ਉਸ ਚੀਜ਼ਾਂ ਨੂੰ ਲੈ ਕੇ ਉਹ ਗਲਤ ਕਰਦੇ ਨੇ। ਤਾਂ ਕਰਕੇ ਇੱਥੇ ਬੱਚਿਆਂ ਨੂੰ ਗਲਤ ਐਜ਼ ਅ ਟੂਲ ਯੂਜ਼ ਕਰਦੇ ਆਏ ਨੇ। ਉਹ ਚੀਜ਼ ਗਲਤ ਨਹੀਂ ਹੋਣੀ ਚਾਹੀਦੀ। ਜੇ ਉਹ ਬੱਚਿਆਂ ਨੂੰ ਆ ਕੇ ਮਿਲਦੇ ਨੇ, ਸਾਰਾ ਸਾਲ ਮਿਲਦੇ ਨੇ, ਬੱਚਿਆਂ ਦੀ ਸੁਣਵਾਈ ਹੋਵੇ ਜਾਂ ਉਹਨਾਂ ਨੂੰ ਡਿਲੀਵਰ ਕਰਨਾ, ਐਜੂਕੇਸ਼ਨ ਦਾ ਗ੍ਰਾਫ ਉੱਤੇ ਚੁੱਕਣ, ਫਿਰ ਮਾੜੀ ਗੱਲ ਨਹੀਂ ਆ ਸਿਆਸਤ ਦੇ ਵਿੱਚ। ਪਰ ਇਹ ਵੀ ਸਿਆਸਤ ਤੁਹਾਡੀ ਚੰਗੀ ਹੋਣੀ ਚਾਹੀਦੀ ਹੈ। ਇਹ ਨਹੀਂ ਹੋਣਾ ਚਾਹੀਦਾ ਵੀ ਆਮ ਆਦਮੀ ਪਾਰਟੀ ਵਾਂਗੂ ਤੁਸੀਂ ਦੇਖ ਲਓ ਜਾਂ ਭਾਜਪਾ ਵਾਂਗੂ ਤੁਹਾਡੀਆਂ ਸਰਕਾਰਾਂ ਦੀ ਸਿੱਧੀ ਇਨਵੋਲਵਮੈਂਟ ਹੋਵੇ, ਤੁਹਾਡੇ ਐਮਐਲਏ ਇੱਥੇ ਮੀਤ ਢੇਰ ਵਰਗੇ ਆ ਕੇ ਹਫ਼ਤਾ ਬੈਠੇ ਰਹਿਣ, ਲੋਕਾਂ ਦੇ ਉਹਨਾਂ ਦੇ ਘਰ ਦੇ ਬਾਹਰ ਧਰਨੇ ਲੱਗਦੇ ਹੋਣ, ਸਟੂਡੈਂਟ ਟੀਚਰ ਉਹਨਾਂ ਦੇ ਘਰ ਦੇ ਬਾਹਰ ਬੈਠੇ ਆ ਵੀ ਸਾਡੇ ਲਈ ਪਾਲਿਸੀਆਂ ਬਣਾਓ, ਉਹ ਤਾਂ ਉਹਨਾਂ ਤੋਂ ਬਣਾਈਆਂ ਨਹੀਂ ਜਾਂਦੀਆਂ। ਇੱਥੇ ਆ ਕੇ ਉਹ ਬੱਚਿਆਂ ਨੂੰ ਪ੍ਰੈਸ਼ਰਾਈਜ਼ ਕਰ ਰਹੇ ਆ, ਫੋਟੋਆਂ ਖਿਚਾ ਰਹੇ ਆ, ਖਰੀਦ ਰਹੇ ਆ ਲੀਡਰਾਂ ਨੂੰ, ਜਿਹੜੇ ਸਾਰੇ ਪਾਰਟੀਆਂ ਦੇ ਨਕਾਰੇ ਹੋਏ ਲੀਡਰ ਸਨ ਉਹਨਾਂ ਨੂੰ ਆ ਕੇ ਉਹ ਖਰੀਦ ਰਹੇ ਨੇ, ਜੁਆਇਨਿੰਗਾਂ ਕਰਵਾ ਰਹੇ ਨੇ। ਪੈਸੇ ਦਾ, ਪੰਜਾਬ ਸਰਕਾਰ ਦੇ ਰਿਸੋਰਸਿਸ ਦਾ, ਗੱਡੀਆਂ ਦਾ ਦੁਰਉਪਯੋਗ ਕੀਤਾ ਜਾ ਰਿਹਾ ਹੈ। ਪਿੰਡਾਂ ਦੇ ਵਿੱਚੋਂ ਲਿਆ ਕੇ ਉਹ ਬੰਦੇ ਜਿਹੜੇ ਪਿੰਡਾਂ ਦੇ ਵਿੱਚ ਕੋਈ ਵੜਦਾ ਨਹੀਂ ਹੈ, ਉਹਨਾਂ ਨੂੰ ਲਿਆ ਕੇ ਕੈਂਪਸ ਦੇ ਵਿੱਚ, ਕੁੜੀਆਂ ਦੇ ਹੋਸਟਲਾਂ ਦੇ ਵਿੱਚ ਖੜਾਇਆ ਜਾ ਰਿਹਾ, ਮਾਹੌਲ ਬਣਾਉਣ ਨੂੰ ਕਿ ਯੂਥ ਵੀ ਸਾਡੇ ਨਾਲ ਹੈ। ਪਰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਯੂਥ ਉਹਨਾਂ ਦੀ ਚਾਲਾਂ ਨੂੰ ਸਮਝਦਾ ਹੈ ਕਿ ਉਹ ਕੀ ਕਰ ਰਹੇ ਨੇ। ਅੱਜ ਉਹ ਆਮ ਆਦਮੀ ਜਿਹੜੀ ਬੋਕਰ ਦੀ ਸਰਕਾਰ ਹੈ, ਲੋਕਾਂ ਨੂੰ ਕਹਿੰਦੇ ਆ ਵੀ ਅਸੀਂ ਆਮ ਆਦਮੀ ਆ, ਅਸੀਂ ਇਮਾਨਦਾਰੀ ਨਾਲ, ਉਹਨਾਂ ਦੀ ਅੱਜ ਸ਼ਰਾਬਾਂ ਫੜੀਚੀਆਂ ਨੇ ਯੂਨੀਵਰਸਿਟੀ ਦੇ ਵਿੱਚੋਂ, ਗੱਡੀਆਂ ਤੇ ਉਹਨਾਂ ਦੇ ਵਿੱਚੋਂ ਸ਼ਰਾਬ ਬਰਾਮਦ ਹੋਈ ਹੈ, ਪੁਲਿਸ ਉਹਨਾਂ ਨੂੰ ਲੈ ਕੇ ਗਈ ਹੈ। ਇਹ ਉਹਨਾਂ ਦੇ ਕਿਰਦਾਰ ਨੇ। ਭਾਜਪਾ ਦੀ ਸਰਕਾਰ ਹੈ, ਸਿੱਧਾ ਪ੍ਰੈਸ਼ਰਾਈਜ਼ ਕਰ ਰਹੀ ਹੈ। ਅੱਜ ਪਹਿਲੀ ਵਾਰ ਅਸੀਂ ਇਲੈਕਸ਼ਨ ਕੰਟੈਸਟ ਕਰਨ ਜਾ ਰਹੇ ਹਾਂ, ਸਾਨੂੰ ਮਾਰਚ ਕੱਢਣ ਦੇ ਮਸਲੇ ਦੇ ਉੱਤੇ ਉਹਨਾਂ ਦਬਾਉਣ ਦੀ ਕੋਸ਼ਿਸ਼ ਕੀਤੀ, ਸਾਡਾ ਨਾਂ ਨਹੀਂ ਪਾਇਆ। ਜਦੋਂ ਅਸੀਂ ਉੱਥੇ ਨਾਂ ਲੈ ਕੇ ਗਏ ਵੀ ਸਾਡਾ ਕਿਉਂ ਨਹੀਂ ਪਾਇਆ ਤੁਸੀਂ, ਫਿਰ ਕਹਿੰਦੇ ਨੇ ਤੁਹਾਨੂੰ ਅਗਲੇ ਦਿਨ ਦਿਆਂਗੇ। ਅਗਲੇ ਦਿਨ ਸਾਨੂੰ ਅਫੀਸ਼ੀਅਲ ਨੋਟਿਸ ਦਿੱਤੇ ਜਾਂਦੇ ਨੇ ਵੀ ਤੁਸੀਂ ਕੱਲ੍ਹ ਕੱਢ ਸਕਦੇ ਹੋ, ਤੇ ਜਦੋਂ ਕਿ ਕੱਲ੍ਹ ਸਾਡਾ ਟਾਈਮ ਸੀ ਕੱਢਣ ਦਾ, ਉਸ ਵੇਲੇ ਸਾਡੇ ਤੇ ਪ੍ਰੈਸ਼ਰਾਈਜ਼ ਕਰਕੇ ਪੁਲਿਸ ਤੋਂ ਉਤੋਂ ਡੀਐਸਪੀ ਐਸਪੀਆਂ ਤੋਂ ਫੋਨ ਕਰਾਏ ਜਾ ਰਹੇ ਆ ਵੀ ਤੁਸੀਂ ਨਹੀਂ ਕੱਢ ਸਕਦੇ। ਸਾਡੇ ਨਾਲ ਇੱਥੇ ਵਿਤਕਰੇ ਕੀਤੇ ਜਾ ਰਹੇ ਨੇ। ਅਥਾਰਟੀਆਂ ਸਰਕਾਰਾਂ ਧਿਰਾਂ ਨਾਲ, ਪੋਲੀਟੀਕਲ ਧਿਰਾਂ ਨਾਲ ਰਲ ਕੇ ਖੇਡ ਰਹੀਆਂ ਨੇ। ਉਹਨਾਂ ਨੂੰ ਪਤਾ ਵੀ ਸਟੂਡੈਂਟਾਂ ਨੇ ਜੇ ਦੁਬਾਰਾ ਕਾਬਜ ਹੋ ਗਏ ਜਾਂ ਉਹਨਾਂ ਨੇ ਸੰਭਾਲ ਲਿਆ ਤੇ ਸਾਨੂੰ ਇਹ ਸਿੱਧੇ ਕਰ ਦੇਣਗੇ। ਉਹ ਰਲ ਕੇ ਚੱਲਣਾ ਚਾਹੁੰਦੀਆਂ ਨੇ, ਉਹ ਸਾਨੂੰ ਪ੍ਰੈਸ਼ਰਾਈਜ਼ ਕਰ ਰਹੀਆਂ ਨੇ ਤਾਂ ਕਿ ਅਸੀਂ ਜਿਹੜੀਆਂ ਉਹਨਾਂ ਦੇ ਚਹੇਤੀਆਂ ਪਾਰਟੀਆਂ ਨੇ ਉਹਨਾਂ ਨੂੰ ਕਿਤੇ ਐਤਕੀ ਇਲੈਕਸ਼ਨਾਂ ਦੇ ਵਿੱਚ ਮਾਤ ਨਾ ਦੇ ਦਈਏ। ਉਹਦੇ ਜੀ ਤੁਸੀਂ ਕਿਹਾ ਕਿ ਇੱਥੋਂ ਸ਼ਰਾਬਾਂ ਫੜੀਆਂ ਗਈਆਂ, ਇੱਥੋਂ ਕਾਫੀ ਜਿਹੜਾ ਕਿ ਤੁਸੀਂ ਵੱਡਾ ਬਲੇਮ ਲਾ ਰਹੇ ਹੋ ਸਟੂਡੈਂਟ। ਅੱਜ ਪੁਲਿਸ ਫੜ ਕੇ ਲਗਾਈ, ਸਾਡੇ ਕੋਲ ਬਕਾਇਦਾ ਵੀਡੀਓ ਨੇ। ਇਸ ਗੱਲ ਤੋਂ ਭੱਜ ਕਿਵੇਂ ਸਕਦੇ ਨੇ? ਹੋਟਲ ਮੈਨੇਜਮੈਂਟ ਡਿਪਾਰਟਮੈਂਟ ਦੇ ਕੋਲੋਂ ਉਹਨਾਂ ਦੀ ਗੱਡੀ ਦੇ ਵਿੱਚ ਉਹਨਾਂ ਦੇ ਸਟicker ਲੱਗੇ ਹੋਏ ਆ, ਪੁਲਿਸ ਉਹਨਾਂ ਨੂੰ ਲੈ ਕੇ ਗਈ ਹੈ। ਵੀਡੀਓ ਬਾਹਰ ਆਈਆਂ ਨੇ, ਉਸ ਗੱਲ ਦਾ ਜਵਾਬ ਦੇਣ ਵੀ ਨਹੀਂ ਹੈ, ਉਹਨਾਂ ਦੀ ਕੋਈ ਸਪਸ਼ਟੀਕਰਨ ਦੇਣ। ਜਿਵੇਂ ਹੁਣ ਉਹ ਕਹਿ ਰਹੇ ਨੇ, ਕਹਿੰਦੇ ਅਸੀਂ ਤਾਂ ਇਮਾਨਦਾਰ ਹਾਂ, ਅਸੀਂ ਤਾਂ ਭਗਤ ਸਿੰਘ ਦੀ ਸੋਚ ਤੇ ਚੱਲ ਰਹੇ ਹਾਂ। ਕਾਹਦੀ ਭਗਤ ਸਿੰਘ ਦੀ ਸੋਚ ਹੈ? ਉਹਨਾਂ ਦੇ 5 ਐਮਐਲਏ ਇੱਥੇ ਬੈਠੇ, ਲੋਕੀ ਉਹਨਾਂ ਨੇ ਪਾਲਿਸੀ ਬਣਾ ਲਈ, ਉਹਨਾਂ ਨੇ ਵਿਧਾਨ ਸਭਾ 'ਚ ਘੱਲਿਆ, ਉਹ ਤੇ ਉਹਨਾਂ ਤੋਂ ਬਣਾਈਆਂ ਨਹੀਂ ਜਾਂਦੀਆਂ। ਪਹਿਲੋਂ ਉਹੀ ਆਮ ਆਦਮੀ ਸਰਕਾਰ ਸੀ। ਅੱਜ ਐਜੂਕੇਸ਼ਨ ਦੀ ਉਹ ਗੱਲ ਕਰਦੇ ਨੇ, ਐਜੂਕੇਸ਼ਨ ਦੇ ਪ੍ਰਾਈਵੇਟਾਈਜੇਸ਼ਨ ਕਰਨ ਦੇ ਵਿੱਚ ਉਹਨਾਂ ਦਾ ਮੋਦੀ ਸਰਕਾਰ ਵਾਂਗੂ ਪੂਰਾ ਜ਼ੋਰ ਲੱਗਾ ਖੜਾ। ਕਿਹੜੀ ਚੀਜ਼ 'ਚ ਉਹ ਵਧੀਆ ਕਰ ਰਹੇ ਨੇ? ਹੁਣ ਰਾਜ ਸਭਾ ਦੇ ਵਿੱਚ ਪ੍ਰਾਈਵੇਟ ਯੂਨੀਵਰਸਿਟੀਆਂ ਨੁਮਾਇੰਦੇ ਇਕੱਲੇ, ਪਬਲਿਕ ਯੂਨੀਵਰਸਿਟੀਆਂ ਨੂੰ ਪੈਸਾ ਨਹੀਂ ਦਿੱਤਾ ਜਾ ਰਿਹਾ। ਇੱਥੇ ਉਹ ਸੈਨੇਟ ਮੈਂਬਰ ਨੇ, ਐਕਸ ਆਫੀਸ਼ੀਓ ਮੈਂਬਰ ਨੇ ਸੈਨੇਟ ਦੇ, ਮੀਤ ਹੇਅਰ, ਕਦੀ ਉਹਦੇ ਵਿੱਚ ਪ੍ਰੈਜ਼ੈਂਟ ਨਹੀਂ ਹੋਏ। ਸਾਡੀ ਯੂਨੀਵਰਸਿਟੀ ਦੀ ਇਕਨੋਮਿਕ ਕ੍ਰਾਈਸਿਸ ਦੇ ਵਿੱਚੋਂ ਗੁਜ਼ਰ ਰਹੀ ਹੈ, ਕਦੀ ਉੱਥੇ ਪ੍ਰੈਜ਼ੈਂਟ ਨਹੀਂ ਹੋਏ। ਅੱਜ ਇਲੈਕਸ਼ਨ ਆ ਗਏ ਨੇ, ਪਹਿਲੀ ਵਾਰ ਲੜ ਰਹੇ ਨੇ ਤੇ ਆ ਕੇ ਇੱਥੇ ਸਾਰੀਆਂ ਦਿਨ ਰਾਤ ਹੋਸਟਲਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਮਿਲ ਰਹੇ ਨੇ। ਜੇ ਮਿਲਣਾ ਹੈ ਤੇ ਸਾਰਾ ਸਾਲ ਮਿਲੋ, ਪੈਸਾ ਵੰਡਣਾ ਹੈ ਤੇ ਬੱਚਿਆਂ ਨੂੰ ਯੂਨੀਵਰਸਿਟੀਆਂ ਨੂੰ ਸਿੱਧਾ ਦਿਓ ਤਾਂ ਕਿ ਉਹ ਸਾਰੇ ਆਮ ਆਦਮੀ ਦੇ ਘਰਾਂ ਤੱਕ ਪਹੁੰਚ ਸਕੇ, ਆਰਡੀਨਰੀ ਸਟੂਡੈਂਟ ਤੱਕ ਪਹੁੰਚ ਸਕੇ। ਇਹ ਨਹੀਂ ਵੀ ਸਿਲੈਕਟਿਵ ਤੁਹਾਡੇ ਚੁਣੇ ਹੋਏ ਨੁਮਾਇੰਦੇ ਜਿਨ੍ਹਾਂ ਨੂੰ ਤੁਸੀਂ ਟੂਲ ਦੀ ਤਰ੍ਹਾਂ ਯੂਜ਼ ਕਰਨੇ ਚਾਹੁੰਦੇ ਹੋ ਉਹਨਾਂ ਤੱਕ ਹੀ ਪਹੁੰਚੇ।
ਕੀ ਲੱਗਦਾ ਹੁਣ ਮਾਹੌਲ ਕੀ ਆ ਜਿਹੜਾ ਯੂਨੀਵਰਸਿਟੀ ਦਾ ਮਾਹੌਲ ਆ, ਜਿਵੇਂ ਪਿਛਲੇ ਸਾਲ ਲੋਕਡਾਊਨ ਰਿਹਾ ਤੇ ਤੁਸੀਂ ਕਹਿ ਰਹੇ ਹੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਆ ਗਈ ਤੇ ਉਹਨਾਂ ਦੇ ਨੁਮਾਇੰਦੇ ਵੀ ਆ ਕੇ ਇੱਥੇ ਬਹਿੰਦੇ ਨੇ, ਕੀ ਲੱਗਦਾ ਗਾ ਪੰਜਾਬ ਦੇ ਜਿਹੜੇ ਸਟੂਡੈਂਟ ਨੇ ਉਹ ਇੱਥੇ ਰਹਿਣਾ ਨਹੀਂ ਚਾਹੁੰਦੇ, ਪੰਜਾਬ ਦੇ ਸਟੂਡੈਂਟ ਇੱਥੋਂ ਕੂਚ ਕਰ ਰਹੇ ਨੇ, ਪਰ ਚੰਡੀਗੜ੍ਹ ਜਿਹੜਾ ਪੰਜਾਬ ਦਾ ਹੱਕ ਸੀ ਉਸ ਨੂੰ ਦੱਬਿਆ ਜਾ ਰਿਹਾ? ਦੇਖੋ ਜੀ, ਉਹਨਾਂ ਤੇ ਜਿਹੜਾ ਉਹਨਾਂ ਦੇ ਕੰਮ ਨੇ, ਜਿਹੜੇ ਕੰਮਾਂ ਨੂੰ ਉਹਨਾਂ ਦੇ ਘੱਲਿਆ ਗਿਆ ਅਸੈਂਬਲੀ ਲੋਕਾਂ ਦੇ ਵਿੱਚ, ਲੋਕਾਂ ਨੇ ਉਹਨਾਂ ਨੇ 92 ML ਦਿੱਤੇ ਨੇ, ਉਹ ਤੇ ਉਹਨਾਂ ਦੇ ਕੰਮ ਹੁੰਦੇ ਨਹੀਂ। ਭਾਵੇਂ ਉਹ ਜਿਹੜੇ ਵੀ ਇਹਨਾਂ ਦੇ ਡਿਸਪਿਊਟ ਚੱਲਦੇ ਨੇ ਜਾਂ ਜਿਹੜੇ ਮਸਲੇ ਨੇ, ਭਾਵੇਂ ਅੱਜ ਸਾਡੀ ਇਕਨੋਮਿਕ ਕ੍ਰਾਈਸਿਸ ਹੈ ਪੰਜਾਬ ਦੇ ਵਿੱਚ, ਤੁਸੀਂ ਦੇਖੋਗੇ ਆਪਣਾ ਅਰਥ ਸ਼ਾਸਤਰ ਦੇ ਹਿਸਾਬ ਨਾਲ, ਉਸ ਭਾਵੇਂ ਆਪਣੇ ਐਗਰੀਕਲਚਰ ਜਾਂ ਸਾਡਾ ਪਾਣੀ ਡਿਪਲੀਟ ਹੋ ਰਿਹਾ, ਪੋਲਿਊਸ਼ਨ ਵੱਧ ਰਿਹਾ, ਸਾਡੀ ਜਵਾਨੀ ਬਾਹਰ ਜਾ ਰਹੀ, ਜਿਹੜੇ ਨਸ਼ਿਆਂ ਨਾਲ ਮੁੰਡੇ ਮਰ ਰਹੇ ਨੇ, ਉਸ ਮਸਲਿਆਂ 'ਤੇ ਉਹਨਾਂ ਕੋਲ ਕੋਈ ਜਵਾਬ ਨਹੀਂ। ਜਿਹੜੇ ਦੂਜੇ ਕੰਮ ਨੇ ਉਹਨਾਂ 'ਤੇ ਜ਼ੋਰ ਲੱਗਾ ਹੈ, ਸਿਰਫ ਸਿਆਸਤ ਨੂੰ, ਸੱਤਾ ਨੂੰ ਹਥਿਆਉਣ ਲਈ ਉਹਨਾਂ ਦਾ ਜ਼ੋਰ ਲੱਗਾ ਪਿਆ ਵੀ ਇੱਕ ਵਾਰ ਆ ਗਿਆ ਤੇ ਲੋਕਾਂ ਦਾ ਲੁੱਟ ਖਸੁੱਟ ਕਰਕੇ ਤੇ ਦੁਬਾਰਾ ਇੱਥੇ ਪੈਸਾ ਲਾ ਕੇ ਦੁਬਾਰਾ ਇਹਨਾਂ ਤੋਂ ਸਿਆਸਤ ਖੋਲੀ ਜਾਏ, ਉਸ ਚੀਜ਼ਾਂ 'ਤੇ ਉਹਨਾਂ ਦਾ ਧਿਆਨ ਹੈ, ਨਾ ਕਿ ਲੋਕਾਂ ਦੇ ਆਮ ਜ਼ਿੰਦਗੀ ਦੇ ਜਿਹੜੇ ਲੋਕਾਂ ਨੇ ਉਹਨਾਂ ਨੇ ਚੁਣ ਕੇ ਘੱਲਿਆ ਸੀ ਵੀ ਸਾਡੇ ਲਈ ਫੈਸਲੇ ਲਓ ਉਹਨਾਂ ਦੇ। ਸੱਥ ਦਾ ਕੀ ਜਿਹੜਾ ਕਿ ਮੈਨੀਫੈਸਟੋ ਆ ਸਟੂਡੈਂਟਾਂ ਦੇ ਲਈ, ਉਹ ਕੀ ਰਹਿਣ ਵਾਲਾ ਗਾ? ਸਾਡਾ ਸਭ ਤੋਂ ਪਹਿਲਾ ਏਜੰਡਾ ਤੇ ਇਹ ਜੀ, ਇੱਥੇ 15-16 ਹਜ਼ਾਰ ਬੱਚਾ ਇੱਕ ਨੁਮਾਇੰਦੇ ਨੂੰ ਚੁਣ ਕੇ ਘੱਲਦਾ ਉੱਤੇ ਕਾਉਂਸਲ ਦੇ ਵਿੱਚ। ਉਹਦੇ ਵਿੱਚ ਤੁਸੀਂ ਇਹ ਜਾਣ ਕੇ ਗੱਲ ਹੈਰਾਨੀ ਹੋਵੇਗੀ ਵੀ ਕਈ ਸਾਲਾਂ ਤੋਂ ਪੋਲੀਟੀਕਲ ਧਿਰਾਂ ਉਹਨਾਂ ਦੀ ਸਟੇਟ ਸੈਂਟਰ ਗਵਰਨਮੈਂਟ 'ਚ ਗਵਰਨਮੈਂਟਾਂ ਰਹੀਆਂ ਨੇ, ਇੱਥੇ ਜਿਹੜਾ ਨੁਮਾਇੰਦਾ ਘੱਲਿਆ ਜਾਂਦਾ ਉਹਦੀ ਸੈਨੇਟ ਦੇ ਵਿੱਚ ਕੋਈ ਸਹੀ ਨਹੀਂ ਹੈ। ਉਹ ਬੰਦਾ ਉੱਤੇ ਸਿਰਫ ਇੱਕ ਜਾ ਕੇ ਚਿੱਟੇ ਹਾਥੀ ਵਾਂਗੂ ਬਹਿੰਦਾ ਹੈ, ਜਾਂ ਚਿੱਟ ਜੀ ਦੇ ਥਰੂ DSW ਥਰੂ ਮਾੜਾ ਮੋਟਾ ਸੁਝਾਅ ਦੇ ਸਕਦਾ, ਉਹਨੂੰ ਕੋਈ ਵੋਟ ਦਾ ਅਧਿਕਾਰ ਨਹੀਂ। ਐਡਾ ਡੈਮੋਕ੍ਰੇਸੀ ਦੇ ਵਿੱਚ ਇਵੈਂਟ ਇੱਥੇ ਕਰਾਇਆ ਜਾਂਦਾ, ਚੋਣਾਂ ਕਰਵਾਈਆਂ ਜਾਂਦੀਆਂ ਨੇ। ਸਭ ਤੋਂ ਪਹਿਲਾਂ ਸਾਡਾ ਏਜੰਡਾ ਇਹ ਵੀ ਜਿਹੜਾ ਕਾਉਂਸਲ ਉਹਦੇ ਕੋਲ ਵੋਟਿੰਗ ਅਧਿਕਾਰ ਹੋਣਾ ਚਾਹੀਦਾ ਹੈ, ਤਾਂ ਕਿ ਸਾਡੀਆਂ ਇੱਥੇ ਫੀਸਾਂ ਵਧਣ, ਭਾਵੇਂ ਇੱਥੇ ਸਾਡੇ ਕੋਈ ਵੀ ਫੈਸਲੇ ਲਏ ਜਾਣ ਉਹਦੇ ਵਿੱਚ ਸਾਡੇ ਨੁਮਾਇੰਦਿਆਂ ਦਾ ਚੁਣਿਆ ਹੋਏ ਦਾ ਅਧਿਕਾਰ ਹੋਵੇ, ਗੱਲ ਰੱਖ ਸਕਣ, ਉੱਥੇ ਵੋਟ ਕਰ ਸਕਣ। ਪਹਿਲਾਂ ਇਹ ਵੇ ਉਸ ਦੇ ਨਾਲ ਇੱਥੇ ਲਾਇਬ੍ਰੇਰੀਆਂ ਦੀ ਕੈਪੈਸਿਟੀ ਬੜੀ ਘੱਟ ਹੈ, ਉਹਨੂੰ ਵਧਾਉਣ ਨੂੰ ਲੈ ਕੇ, ਖਾਣਿਆਂ ਦੀ ਕੁਆਲਿਟੀ ਬੜੀ ਡੀਗ੍ਰੇਡ ਹੋ ਗਈ ਹੈ, ਉਹਨੂੰ ਲੈ ਕੇ, ਜਾਂ ਇੱਥੇ ਸਾਡੇ ਹੋਸਟਲਾਂ ਰਹਿਣ ਬਸੇਰੇ ਦੀ ਕੈਪੈਸਿਟੀ ਘੱਟ ਹੈ, ਬੱਚਿਆਂ ਨੂੰ ਹੋਸਟਲਾਂ ਦੀ ਸੀਟਾਂ ਘੱਟ ਨੇ। ਸਰਕਾਰਾਂ ਦਾ ਫਰਜ਼ ਸੀ ਜਾਂ ਇੱਥੇ ਸਟੂਡੈਂਟ ਕਾਉਂਸਲਾਂ ਦੇ ਵਿੱਚ ਜਿਹੜੇ ਨੁਮਾਇੰਦਿਆਂ ਦੀਆਂ ਜੋ ਧਿਰਾਂ ਦੀਆਂ ਪਾਰਟੀਆਂ ਰਹੀਆਂ ਨੇ, ਉਹਨਾਂ ਦਾ ਫਰਜ਼ ਸੀ ਉੱਤੋਂ ਹੋਸਟਲ ਲੈ ਕੇ ਆਉਣੇ, ਤਾਂ ਕਿ ਸਾਡੇ ਪੰਜਾਬ ਹਰਿਆਣੇ ਦੇ ਬੱਚੇ ਆ ਕੇ, ਇਹ ਖਿੱਤੇ ਦੇ ਬੱਚੇ ਆ ਕੇ, ਜਿਹੜਾ ਮਨਿਊਟ ਬੜਾ ਪੜ੍ਹਿਆ ਲਿਖਿਆ ਸੈਕਸ਼ਨ ਆਉਂਦਾ ਹੈ, ਇੱਥੇ ਪੜ੍ਹ ਸਕੇ, ਰੋਸ਼ਨ ਹੋ ਕੇ ਪਿੰਡਾਂ ਨੂੰ ਜਾ ਸਕੇ, ਕਿਉਂਕਿ ਅਕੋਮੋਡੇਸ਼ਨ ਇਸ ਸ਼ਹਿਰ 'ਚ ਬੜੀ ਮਹਿੰਗੀ ਹੈ। ਸੋ ਕਾਫੀ ਸਾਰੇ ਇਸ ਦੇ ਨਾਲ ਹੋਰ ਲੈਂਦੇ ਏਜੰਡਿਆਂ ਨੂੰ ਲੈ ਕੇ ਅਸੀਂ ਕੰਮ ਕਰ ਰਹੇ ਹਾਂ ਤੇ ਐਤਕੀ ਡਿਲੀਵਰ ਕਰਕੇ ਵੀ ਦਿਖਾਵਾਂਗੇ, ਪਹਿਲੋਂ ਵੀ ਕਰਕੇ ਦਿਖਾਵਾਂਗੇ। ਅੱਜ ਬਿਨਾਂ ਸਿਆਸਤ ਦੇ ਵਿੱਚ ਆਏ, ਬਿਨਾਂ ਪਾਵਰ ਦੇ ਵਿੱਚ ਆਏ, ਇੱਥੇ ਅਸੀਂ ਸਟੇਟ ਗਵਰਨਮੈਂਟ ਨੂੰ ਵੀ ਹਰਾ ਕੇ ਦਿਖਾਇਆ ਹੈ, ਇੱਥੇ ਸੈਂਟਰ ਗਵਰਨਮੈਂਟ ਨੂੰ ਵੀ ਹਰਾ ਕੇ ਦਿਖਾਇਆ। ਸੈਂਟਰਲਾਈਜੇਸ਼ਨ ਦਾ ਮਸਲਾ ਸੀ, ਅਸੀਂ ਪੰਜਾਬ ਵਿਧਾਨ ਸਭਾ ਦੇ ਵਿੱਚ ਰੈਜ਼ੋਲੂਸ਼ਨ ਮੂਵ ਕਰਾਇਆ, ਉੱਥੇ ਲੈ ਕੇ ਮੰਗ ਪੱਤਰ ਦਿੱਤਾ ਸੀ ਤੇ ਉਸ ਨੂੰ ਪਾਸ ਕਰਵਾ ਕੇ ਸੈਂਟਰਲਾਈਜੇਸ਼ਨ ਦਾ ਮਸਲਾ ਰਖਾਇਆ। ਅਸੀਂ ਪੰਜਾਬ ਦੇ ਵਿੱਚ ਮੱਤੇਵਾੜਾ ਮੂਵਮੈਂਟ ਲੜ ਕੇ ਦਿਖਾਈ ਵੀ ਸਾਡੀ ਸਮਾਜ ਪ੍ਰਤੀ ਸਟੂਡੈਂਟਸ ਦੀ ਕੀ ਜਾਗਰੂਕਤਾ ਹੈ, ਸਾਡਾ ਕੀ ਧਰਮ ਬਣਦਾ ਹੈ, ਕੀ ਅਸੀਂ ਡਿਲੀਵਰ ਕਰਨਾ ਚਾਹੁੰਦੇ ਹਾਂ ਸੋਸਾਇਟੀ ਨੂੰ ਲੈ ਕੇ। ਅਸੀਂ ਉਹ ਮੂਵਮੈਂਟ ਬਿਲਟ ਅਪ ਕੀਤੀ ਤੇ ਤੁਹਾਨੂੰ ਪਤਾ ਹੈ ਵੀ ਮੱਤੇਵਾੜਾ ਦਾ ਜਿਹੜਾ ਪ੍ਰੋਜੈਕਟ ਸੀ ਉਹਨੂੰ ਗਵਰਨਮੈਂਟ ਨੇ ਪਿੱਛੇ ਵਿਡਰਾਅ ਵੀ ਕਰ ਲਿਆ। ਸੋ ਬੜੀਆਂ ਚੀਜ਼ਾਂ ਨੂੰ ਲੈ ਕੇ ਅਸੀਂ ਐਤਕੀ ਕੰਟੈਸਟ ਕਰ ਰਹੇ ਹਾਂ, ਡਿਲੀਵਰ ਵੀ ਕਰ ਰਹੇ ਹਾਂ। ਨਿਰਾ ਇਹ ਨਹੀਂ ਵੀ ਸਿਆਸਤ, ਅਸੀਂ ਬਦਲਾਅ ਵੀ ਲੈ ਕੇ ਆ ਰਹੇ ਹਾਂ। ਤੁਸੀਂ ਬਦਲਾਅ ਦੀ ਗੱਲ ਕਰੀਏ, ਬਦਲਾਅ ਤਾਂ ਭਗਵੰਤ ਮਾਨ ਵਰਗੇ ਵੀ ਲੈ ਕੇ ਆਏ ਸੀ ਪੰਜਾਬ ਦੇ ਵਿੱਚ। ਜੇ ਪੰਜਾਬ ਦੀ ਸਿਆਸਤ ਚੱਲਦੀ ਤਾਂ ਇਸ ਯੂਨੀਵਰਸਿਟੀ ਨੂੰ ਚੱਲਦੀ ਆ, ਪਰ ਭਗਵੰਤ ਮਾਨ ਵਰਗੇ ਵੀ ਬਦਲਾਅ ਦੀ ਗੱਲ ਕਰਦੇ ਸੀ, ਉਹ ਵੀ ਲੈ ਕੇ ਆਏ ਨੇ ਪੰਜਾਬ 'ਚ। ਉਹ ਤੇ ਦੇਖੋ ਜੀ, ਲੋਕਾਂ ਕੋਲ ਹੋਰ ਕੋਈ ਰਾਹ ਨਹੀਂ ਰਿਹਾ ਸੀ। ਅਕਾਲੀਆਂ ਨੇ ਜਾਂ ਕਾਂਗਰਸੀਆਂ ਨੇ ਇੱਥੇ ਹਾਲ ਹੀ ਐਸਾ ਕਰਤਾ, ਲੋਕੀ ਇੰਨੇ ਅੱਕਿਆਂ ਨੂੰ ਕੋਈ ਹੋਰ ਉਹਨਾਂ ਨੂੰ ਮੌਕਾ ਦਿੱਤਾ ਵੀ ਸ਼ਾਇਦ ਇਹਨਾਂ ਨੂੰ ਚੁਣ ਕੇ ਦੇਖ ਲਈਏ, ਪਰ ਉਹਨਾਂ ਨੇ ਲੋਕਾਂ ਦੇ ਆਮ ਆਦਮੀ ਦੇ ਨਾਂ 'ਤੇ ਉਹਨਾਂ ਨੇ ਬੜਾ ਧੱਬਾ ਲਾਇਆ, ਕਿਉਂਕਿ ਉਹਨਾਂ ਨੇ ਅੱਜ ਤੱਕ ਡਿਲੀਵਰ ਕਰਕੇ ਨਹੀਂ ਦਿਖਾ ਰਹੇ। ਭਗਵੰਤ ਮਾਨ ਸਾਹਿਬ 'ਤੇ ਬੜੇ ਐਲੀਗੇਸ਼ਨ ਲੱਗਦੇ ਆ ਰਹੇ ਨੇ ਵੀ ਉਹ ਸ਼ਰਾਬ ਨਾਲ ਡੱਕੇ ਰਹਿੰਦੇ ਨੇ, ਜਾਂ ਉਹਨਾਂ ਦੀ ਬੜੀਆਂ ਵੀਡੀਓ ਵਾਇਰਲ ਹੋਈ ਵੀ ਉਹਦੇ ਵਾਲੀ ਚੰਗੀਆਂ ਗੱਲਾਂ ਨਹੀਂ ਹੁੰਦੀਆਂ। ਕੋਈ ਪਾਲਿਸੀ ਐਵੇਂ ਦੀ ਨਹੀਂ ਲੈ ਕੇ ਆ ਰਹੇ, ਬੜੀਆਂ ਉਹਨਾਂ ਗੱਲਾਂ ਕੀਤੀਆਂ ਵੀ ਅਸੀਂ ਇਹ ਕਰ ਰਹੇ ਹਾਂ, ਉਹ ਕਰ ਰਹੇ ਹਾਂ। ਉਹੀ ਜਿਹੜੀਆਂ ਪੁਰਾਣੀਆਂ ਸਰਕਾਰਾਂ ਦੀਆਂ ਨੀਤੀਆਂ ਸਨ ਉਹਨਾਂ ਨੂੰ ਲੈ ਕੇ ਆ ਰਹੇ ਨੇ। ਇਸ ਤੋਂ ਇਲਾਵਾ ਜਿਹੜਾ ਅੱਜ ਚੇਂਜ ਚਾਹੀਦਾ ਸੀ ਉਹ ਨਹੀਂ ਕੀਤਾ। ਅਸੀਂ ਦੇਖੋ ਜੀ, ਇੱਥੇ ਚੇਂਜ ਦੀ ਗੱਲ ਕਰਦੇ ਹਾਂ, ਅਸੀਂ ਚੇਂਜ ਪਹਿਲੋਂ ਲੈ ਕੇ ਆਏ, ਅਸੀਂ ਉਹ ਸ਼ੁਰੂ ਕਰਕੇ ਦਿਖਾ ਕੇ ਵਿਖਾਇਆ। ਇਹ ਨਹੀਂ ਵੀ ਅਸੀਂ ਨਿਰੀਆਂ ਗੱਲਾਂ ਹੀ ਮਾਰਦੇ ਆਉਂਦਾ ਹਾਂ। ਜੋ ਤੇ ਲੱਗਦਾ ਵੀ ਇੱਥੋਂ ਪੋਲੀਟਿਕਸ ਚੱਲੂਗੀ, ਇੱਥੋਂ ਜੋਧਾ ਸਿਆਸਤ ਦੇ ਵਿੱਚ ਜਾਊਗਾ ਤਾਂ ਉਹ ਵਿਧਾਨ ਸਭਾ ਦੀਆਂ ਪੌੜੀਆਂ ਵੀ ਚੜੂਗਾ ਕਿਸੇ ਦਿਨ। ਦੇਖੋ ਜੀ, ਉਹ ਤਾਂ ਸਮਾਂ ਤੈਅ ਕਰਦਾ। ਅਸੀਂ ਹਾਲੇ ਸਿੱਖ ਰਹੇ ਹਾਂ, ਪਲੇਟਫਾਰਮ ਸਿੱਖਣ ਲਈ ਹੁੰਦੇ ਆ। ਸਾਡਾ ਫਸਟ ਏਜੰਡਾ ਸੀ ਇੱਥੋਂ ਸਿੱਖ ਕੇ ਕਲੈਕਟਿਵ ਲੀਡਰਸ਼ਿਪ ਅੱਗੇ ਕਰ ਸਕੀਏ। ਸਿੱਖ ਰਹੇ ਹਾਂ, ਦਿਨ ਪਰ ਦਿਨ ਅੱਗੇ ਚੱਲ ਰਹੇ ਹਾਂ। ਆਵੇ ਵੀ ਲੀਡਰਸ਼ਿਪ ਸਕਿੱਲ ਸਿੱਖਾਂਗੇ, ਕਿਤੇ ਨਾ ਕਿਤੇ ਜਿੱਥੇ ਵੀ ਜਾਵਾਂਗੇ ਬਿਹਤਰ ਡਿਲੀਵਰ ਕਰਾਂਗੇ, ਇੱਕ ਸਮਾਜ ਨੂੰ ਨਵੀਂ ਦਿਸ਼ਾ ਦੇਵਾਂਗੇ, ਕੁਝ ਕਰਕੇ ਦਿਖਾਵਾਂਗੇ। ਉਹ ਮਹਾਰਾਜ ਦੇ ਹੱਥ 'ਤੇ ਜਿੱਧਰ ਵੀ ਲੈ ਕੇ ਜਾਏਗਾ ਉਹ ਸਮਾਂ ਤੈਅ ਕਰਦਾ ਹੈ। ਇਹ ਬੰਦੇ ਦੇ ਸੋਚਿਆ ਜਾਂ ਤੈਅ ਕੀਤਾ ਕੁਝ ਨਹੀਂ ਹੁੰਦਾ ਜੀ।
ਉਹਦੇ ਫਿਰ ਕੀ ਲੱਗਦਾ ਜੇ ਤੁਸੀਂ ਇੱਥੋਂ ਜਿੱਤਦੇ ਜਾਂਦੇ ਹੋ ਜਿਹੜੇ ਪੰਜਾਬ ਦੇ ਮਸਲੇ ਨੇ ਉਹਨਾਂ ਦੇ ਉੱਪਰ ਵੀ ਗੌਰ ਕਰੋਗੇ ਜਾਂ ਫਿਰ ਇਕੱਲਾ ਯੂਨੀਵਰਸਿਟੀ ਤੱਕ ਹੀ ਸੀਮਿਤ ਰਹਿ ਜਾਓਗੇ? ਜੀ ਅਸੀਂ ਪਹਿਲੋਂ ਤੇ ਇੱਥੋਂ ਦੇ ਜਿਹੜੇ ਸਾਡੇ ਏਜੰਡਾਜ਼ ਨੇ, ਜਿਹੜੇ ਮਸਲਿਆਂ ਨੂੰ ਅਸੀਂ ਲੈ ਕੇ ਇੱਥੇ ਚੋਣਾਂ ਲੜਾਂਗੇ, ਪਹਿਲਾਂ ਤੇ ਉਹਨੂੰ ਡਿਲੀਵਰ ਕਰਕੇ ਦਿਖਾਵਾਂਗੇ, ਬੱਚਿਆਂ ਨੂੰ ਕਰਕੇ ਵਿਖਾਵਾਂਗੇ ਵੀ ਜਿਹੜੇ ਵਾਅਦੇ ਕੀਤੇ ਆ ਉਹ ਡਿਲੀਵਰ ਕਰਕੇ ਦਿਖਾਵਾਂਗੇ ਤਾਂ ਕਿ ਸਾਡੇ ਬੱਚੇ ਆ ਕੇ ਇੱਥੇ ਬਿਹਤਰ ਐਜੂਕੇਸ਼ਨ ਲੈ ਸਕਣ। ਜਿਹੜਾ ਬਾਹਰ ਜਾਣ ਦਾ ਰੁਖਸਤ ਉਹਨੂੰ ਘਟਾਇਆ ਜਾ ਸਕੇ ਜਿੰਨਾ ਘੱਟ ਤੋਂ ਘੱਟ। ਇਸ ਦੇ ਨਾਲ ਜਿਹੜੀ ਸਮਾਜ ਪੱਖੀ ਸਾਡੀਆਂ ਜ਼ਿੰਮੇਵਾਰੀਆਂ ਬਣਦੀਆਂ ਨੇ ਉਧਰ ਨੂੰ ਵੀ ਹੌਲੀ ਹੌਲੀ ਰੁਖਸਤ ਕਰਾਂਗੇ, ਕਿਉਂਕਿ ਸਾਰੀ ਉਮਰ ਅਸੀਂ ਯੂਨੀਵਰਸਿਟੀਆਂ ਦੇ ਵਿੱਚ ਨਹੀਂ ਬੈਠੇ ਰਹਿਣਾ, ਅਸੀਂ ਇੱਥੋਂ ਪਾਸ ਆਊਟ ਹੋ ਕੇ ਅੱਗੇ ਵੀ ਜਾਣਾ ਹੈ। ਸੋ ਪਿਛਲੀ ਲੀਡਰਸ਼ਿਪ ਨੂੰ ਵੀ ਅੱਗੇ ਨਵੀਂ ਲੀਡਰਸ਼ਿਪ ਨੂੰ ਵੀ ਤਿਆਰ ਕਰਦੇ ਰਹਿਣਾ ਅਤੇ ਅੱਗੇ ਨਵੀਂ ਡਿਲੀਵਰ ਸੁਸਾਇਟੀ ਲਈ ਵੀ ਅਸੀਂ ਕੁਝ ਨਾ ਕੁਝ ਬਿਹਤਰ ਕਰਕੇ ਜਿਹੜਾ ਸਾਡੇ ਹੱਥਾਂ ਦੇ ਵਿੱਚ ਹੋਇਆ ਜਿੰਨਾ ਅਸੀਂ ਬਿਹਤਰ ਕਰ ਸਕੇ ਉਹ ਵੀ ਕਰਕੇ ਦਿਖਾਵਾਂਗੇ ਸਮਾਜ ਦੇ ਵਿੱਚ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਸੱਥ ਜਥੇਬੰਦੀ ਤੋਂ ਯੋਧਾ ਮੌਜੂਦ ਸਨ, ਬਾਈ ਯੋਧਾ ਸਿੰਘ, ਤਾਂ ਅਸੀਂ ਉਹਨਾਂ ਦੇ ਨਾਲ ਮੁਲਾਕਾਤ ਕਰੀ ਆ। ਤਾਂ ਅਸੀਂ ਬਿਲਕੁਲ ਜਿਹੜੀਆਂ ਚੋਣਾਂ ਨੇ ਨਜ਼ਦੀਕ ਨੇ, ਕੱਲ੍ਹ ਨੂੰ ਜਿਹੜੀਆਂ ਚੋਣਾਂ ਨੇ ਉਹ ਹੋ ਜਾਣੀਆਂ ਨੇ, ਇਲੈਕਸ਼ਨ ਨੇ ਜਿਹੜੇ ਹੋ ਜਾਣੇ ਨੇ, ਤਾਂ ਨਾਲ ਹੀ ਰਿਜ਼ਲਟ ਆ ਜਾਣਾ। ਤਾਂ ਅਸੀਂ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਸੱਥ ਦੀ ਜਥੇਬੰਦੀ ਦਾ ਸਟੈਂਡ ਕਾਇਮ ਰਹਿੰਦਾ ਜਾਂ ਫਿਰ ਥਿਰਕਦੇ ਨੇ। ਜੇਕਰ ਇਹ ਚੋਣਾਂ ਦੇ ਵਿੱਚ ਜਿੱਤਦੇ ਨੇ ਤਾਂ ਜਿਹੜੇ ਵਾਅਦੇ ਕਰੇ ਨੇ ਉਹ ਵਾਕਈ ਪੂਰੇ ਹੁੰਦੇ ਨੇ ਜਾਂ ਫਿਰ ਪਹਿਲਾਂ ਦੀਆਂ ਪਾਰਟੀਆਂ ਵਾਂਗ ਲਮਕਦੇ ਰਹਿੰਦੇ ਨੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਸੁੱਖੀ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਪੰਜਾਬ ਦੀ ਪੋਲੀਟਿਕਸ ਦੇ ਨਾਲ ਸਟੂਡੈਂਟ ਪੋਲੀਟਿਕਸ ਨੂੰ ਵੀ ਕਵਰ ਕਰਨ ਪਹੁੰਚੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਮੇਰੇ ਨਾਲ ਬਾਈ ਜੋਧ ਸਿੰਘ ਮੌਜੂਦ ਨੇ। ਅਸੀਂ ਗੱਲਬਾਤ ਕਰਾਂਗੇ ਜਿਹੜੇ ਕਿ ਬਾਈ ਯੋਧਾ ਸੱਥ ਦੇ ਸਟੂਡੈਂਟ ਨੇ। ਸੱਥ ਨਾਲ ਜਿਹੜਾ ਕਿ ਇਹਨਾਂ ਦੀ ਸਾਂਝ ਆ, ਜਿਹੜੀ ਇੱਥੋਂ ਦੀ ਜਥੇਬੰਦੀ ਆ। ਤਾਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਖੜੇ ਆ, ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟ ਨੇ। ਤਾਂ ਅਸੀਂ ਗੱਲਬਾਤ ਕਰਦੇ ਹਾਂ। ਬਾਈ ਪਹਿਲਾਂ ਬਹੁਤ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਟੂਡੈਂਟ ਪੋਲੀਟਿਕਸ ਦੇ ਵਿੱਚ ਆਉਣ ਦਾ ਜਿਹੜਾ ਮਨ ਸੀ ਉਹ ਕਿਵੇਂ ਹੋਇਆ? ਪਹਿਲਾਂ ਤਾਂ ਸਵਾਲ ਹੀ ਇਹ ਆਪਾਂ ਇੱਥੇ ਸ਼ੁਰੂ ਕਰਦੇ ਹਾਂ। ਵੇਖੋ ਜੀ, ਪਹਿਲਾਂ ਜਦੋਂ ਘਰੋਂ ਆਏ ਆ, ਕਾਫੀ ਸਾਲ ਹੋ ਗਿਆ ਰਹਿੰਦੇ ਪੜ੍ਹਦੇ, ਕਿਉਂਕਿ ਮੇਰੀ ਸਕੂਲਿੰਗ +1 ਤੋਂ ਚੰਡੀਗੜ੍ਹ ਦੀ ਆ। ਪਹਿਲਾਂ ਕੋਈ ਆਉਣ ਦਾ ਇਰਾਦਾ ਨਹੀਂ ਸੀ, ਪਰ ਜਦੋਂ ਅਸੀਂ ਵਿਚਰਦੇ ਆ, ਚੀਜ਼ਾਂ ਨੂੰ ਵੇਖਦੇ ਆ ਵੀ ਅੱਜ ਸਾਡਾ ਇੰਡੀਅਨ ਪੋਲੀਟਿਕਸ ਦਾ ਕਹਿ ਲਈਏ, ਪੰਜਾਬ ਹਰਿਆਣੇ ਦੀ ਪੋਲੀਟਿਕਸ ਦਾ ਕਹਿ ਲਈਏ, ਗ੍ਰਾਫ ਦਿਨ ਪਰ ਦਿਨ ਥੱਲੇ ਜਾ ਰਿਹਾ ਹੈ। ਇੱਕ ਲੀਡਰਸ਼ਿਪ ਕ੍ਰਾਈਸਿਸ ਹੈ ਚਾਰੇ ਪਾਸੇ ਜੋ ਸਮਾਜ ਦੇ ਵਿੱਚ ਵੇਖੀਦਾ ਜਾਂ ਯੂਨੀਵਰਸਿਟੀਆਂ ਦੇ ਅੰਦਰ ਦੇਖੀਦਾ ਵੀ ਯਾਰ ਹੋ ਕੀ ਰਿਹਾ, ਆਹ ਵੀ ਗਲਤ ਹੋਈ ਜਾਂਦਾ, ਆਹ ਵੀ ਗਲਤ ਹੋਈ ਜਾਂਦਾ। ਫਿਰ ਸੋਚਿਆ ਯਾਰ ਸਹੀ ਕਿਵੇਂ ਕਰੀਏ, ਕਿਉਂਕਿ ਆਪਾਂ ਲੱਖ ਕਹਿ ਲਈਏ ਵੀ ਅਸੀਂ ਪੋਲੀਟਿਕਸ ਨਾਲ ਐਸੋਸੀਏਟਿਡ ਨਹੀਂ, ਇਹ ਗੱਲ ਗਲਤ ਆ। ਅਸੀਂ ਹਰ ਬੰਦਾ ਪੋਲੀਟਿਕਸ ਦੇ ਨਾਲ ਇਫੈਕਟ ਪੈਂਦਾ ਉਹਦੇ 'ਤੇ, ਜ਼ਿੰਦਗੀ 'ਤੇ ਡਾਇਰੈਕਟ ਪੈਂਦਾ ਹੋਵੇ, ਇਨਡਾਇਰੈਕਟ ਤਰੀਕੇ ਨਾਲ ਪੈਂਦਾ ਹੋਵੇ। ਉਹ ਚੀਜ਼ਾਂ ਨੂੰ ਲੈ ਕੇ ਇੱਥੇ ਜਦੋਂ ਵਿਚਰ ਰਹੇ ਸਾਂ, ਇੱਥੇ ਸਟੂਡੈਂਟ ਆਰਗੇਨਾਈਜੇਸ਼ਨ, ਇੱਥੇ ਪਲੇਟਫਾਰਮ ਇੱਕ ਜਿੱਥੇ ਆਪਾਂ ਗੱਲ ਰੱਖ ਸਕਦੇ ਹਾਂ, ਇੱਥੇ ਵੈਲਫੇਅਰ ਵੀ ਕਰ ਸਕਦੇ ਹਾਂ, ਉਹ ਸਕਿੱਲ ਸਿੱਖ ਸਕਦੇ ਹਾਂ ਅਤੇ ਉਹਨੂੰ ਲੈ ਕੇ ਅੱਗੇ ਚੱਲ ਸਕਦੇ ਹਾਂ। ਹੌਲੀ ਹੌਲੀ ਜੁੜਦੇ ਸਾਥ ਵਾਲਿਆਂ ਨਾਲ, ਭਾਈਆਂ ਨਾਲ, ਸਾਰਿਆਂ ਨਾਲ ਪ੍ਰੇਮ ਪਿਆਰ ਪਿਆ। ਉਹਨਾਂ ਨਾਲ ਵਿਚਰਦੇ ਰਹੇ, ਉਹਨਾਂ ਦੀ ਸੋਚ ਨੂੰ ਵੇਖਿਆ, ਉਹਨਾਂ ਦੇ ਕੰਮ ਕਰਨ ਦੇ ਜਜ਼ਬੇ ਨੂੰ, ਤਰੀਕੇ ਨੂੰ ਦੇਖਿਆ ਅਤੇ ਉਸ ਤੋਂ ਬਾਅਦ ਹੌਲੀ ਹੌਲੀ ਇਹਦੇ ਨਾਲ ਅਟੈਚ ਹੋ ਕੇ ਅਤੇ ਹੌਲੀ ਹੌਲੀ ਕੰਮ ਸਾਂਭਦੇ ਹੋਏ ਅਤੇ ਐਤਕੀ ਫਸਟ ਟਾਈਮ ਇਲੈਕਸ਼ਨ ਲੜਨ ਦੇ ਕਗਾਰ 'ਤੇ ਐਤਕੀ ਖੜ੍ਹ ਰਹੇ ਹਾਂ। ਯੋਧ, ਜੇ ਅਸੀਂ ਗੱਲ ਕਰਦੇ ਹਾਂ ਜਿਵੇਂ ਹੁਣ ਪੋਲੀਟਿਕਸ ਆ, ਸਟੂਡੈਂਟ ਪੋਲੀਟਿਕਸ ਦੀ ਗੱਲ ਕਰਦੇ ਹਾਂ ਅਸੀਂ, ਤਾਂ ਇਸ ਦੇ ਵਿੱਚ ਤੁਹਾਡੇ ਉੱਪਰ ਵੀ ਕਾਫੀ ਜਿਹੜਾ ਕਿ ਫੇਸ ਕਰਨਾ ਪਿਆ ਉਸ ਵਕਤ ਜਦੋਂ ਤੁਹਾਡੇ ਘਰ ਤੱਕ ਨੋਟਸ ਭੇਜ ਦਿੱਤੇ ਗਏ ਯੂਨੀਵਰਸਿਟੀ ਦੇ BC ਵੱਲੋਂ, ਅਤੇ ਫਿਰ ਉਹ ਚੀਜ਼ਾਂ ਨਾਲ ਕਿਵੇਂ ਨਿਬੜੇ? ਜਾਂ ਉਦੋਂ ਦੇ ਜਿਹੜਾ ਐਂ ਸੀਗਾ ਵੀ ਯਾਰ ਇੱਕ ਟਾਈਮ ਦੇ ਲਈ ਇਹ ਹੋ ਗਿਆ ਸੀਗਾ ਵੀ ਰੈਸਟੀਗੇਟ ਤਾਂ ਹੋਣਾ ਪਊ ਯੂਨੀਵਰਸਿਟੀ ਦੇ ਵਿੱਚੋਂ, ਜਦੋਂ ਐਡੇ ਐਡੇ ਨੋਟਸ ਘਰਾਂ ਦੇ ਵਿੱਚ ਚਲੇ ਜਾਣ ਤਾਂ ਫਿਰ ਘਰ ਦੇ ਵੀ ਦਬਾਅ ਪਾਉਣਾ ਸ਼ੁਰੂ ਕਰ ਦਿੰਦੇ ਆ। ਦੇਖੋ ਜੀ, ਸਿੱਖਾਂ ਕੋਲ ਬੜਾ ਵਧੀਆ ਸਿਧਾਂਤ ਹੈ ਵੀ ਸਿੱਖ ਸਰਬੱਤ ਦੇ ਭਲੇ ਦੀ ਗੱਲ ਕਰਦੇ ਆ, ਜੋ ਡਰਦੇ ਨਹੀਂ ਕਿਸੇ ਦੇ ਡਰਾਇਆ। ਇਹ ਖਿੱਤੇ ਦੀ ਕਹਿ ਲਓ ਵੀ ਮਹਾਰਾਜ ਦੀ ਏਡੀ ਬਖਸ਼ੀ। ਇੱਥੇ ਜਦੋਂ ਸਾਡਾ ਤੁਸੀਂ ਗੱਲ ਕਰ ਰਹੇ ਹੋ ਫੀ ਹਾਈਕ ਹੋਇਆ ਸੀ, ਮੈਸ ਦੇ ਖਾਣਿਆਂ ਦਾ ਇੱਥੇ ਰੇਟ ਵਧੇ ਸਨ, ਉਹਨੂੰ ਲੈ ਕੇ ਅਸੀਂ ਇੱਥੇ ਪ੍ਰੋਟੈਸਟ ਕੀਤਾ ਸੀ, ਕਿਉਂਕਿ ਉਹ ਸਿੱਧਾ ਹੀ ਹਾਈਕ ਨਾ ਕਰਤਾ ਸੀ। ਬੱਚੇ ਨਵੇਂ ਆਏ ਸਨ, ਇੱਕੋ ਦਮ ਰੇਟ ਵਧਾ ਦਿੱਤੇ, ਜਿਹੜਾ ਕਿ ਸਾਰਿਆਂ ਬੱਚਿਆਂ ਦੀ ਜੇਬਾਂ ਦੇ ਡਾਕਾ ਸੀ। ਉਹਨੂੰ ਲੈ ਕੇ ਅਸੀਂ ਇੱਥੇ ਪ੍ਰੋਟੈਸਟ ਸ਼ੁਰੂ ਕੀਤਾ। 30 ਦਿਨ ਉਹ ਪ੍ਰੋਟੈਸਟ ਲੜਿਆ ਅਤੇ ਜਿੱਤਿਆ ਵੀ। ਉਹਦੇ ਦੌਰਾਨ ਅਥਾਰਟੀਆਂ ਸਾਨੂੰ ਦਬਾਉਣਾ ਚਾਹੁੰਦੀਆਂ ਸਨ, ਉਹ ਦਬਾਉਣ ਲਈ ਉਹਨਾਂ ਨੇ ਸਾਡੇ ਘਰਾਂ ਤੱਕ ਉਹ ਨੋਟਿਸ ਘੱਲੇ, ਪਰ ਅਸੀਂ ਐਵੇਂ ਨਹੀਂ ਡਰਦੇ, ਕਿਉਂਕਿ ਇਹ ਸਾਡੇ ਹੱਕ ਸਨ, ਸਾਡਾ ਅਧਿਕਾਰ ਹੈ। ਮੈਂ ਕਾਨੂੰਨ ਵਿਭਾਗ ਦਾ ਵਿਦਿਆਰਥੀ ਹਾਂ, ਸਾਨੂੰ ਪਤਾ ਕੀ ਗਲਤ ਅਤੇ ਕੀ ਨਹੀਂ, ਕਿਉਂਕਿ ਜਿਹੜੇ ਸਾਡੇ ਹੱਕ ਨੇ ਉਹ ਅਸੀਂ ਲੈਣਾ ਜਾਣਦੇ ਹਾਂ। ਵੀ ਕੋਈ ਕਿਸੇ ਨੂੰ ਹੱਕ ਨਹੀਂ ਦਿੰਦਾ, ਜੋ ਲੈਂਦਾ ਸਿੱਧਾ ਆਪਣੇ ਡਟ ਕੇ ਮਹਾਰਾਜ ਦੀਆਂ ਪੰਕਤੀਆਂ ਨੇ ਉਹਦੇ ਵਿੱਚ, ਅਤੇ ਆ ਵੀ ਅਸੀਂ ਆਪਣੇ ਹੱਕ ਲੈਣੇ ਜਾਣਦੇ ਹਾਂ ਅਤੇ ਉਹ ਹੱਕ ਲੈ ਕੇ ਹਟਾਂਗੇ, ਲਏ ਅਸੀਂ, ਭਾਵੇਂ ਉਹ ਜੋ ਮਰਜ਼ੀ ਕਰਦੇ ਰਹਿਣਾ ਸੀ। ਫਿਰ ਪ੍ਰੈਸ਼ਰਾਈਜ਼ ਕਰਕੇ ਉਹ ਚੀਜ਼ ਨੂੰ, ਮਸਲੇ ਨੂੰ ਹੱਲ ਕਰਵਾਇਆ ਜੀ। ਜਿਹਦੇ ਜੇ ਅਸੀਂ ਗੱਲ ਕਰੀਏ ਪੰਜਾਬ ਦੀ ਪੋਲੀਟਿਕਸ ਦੇ ਵਿੱਚ ਬੜਾ ਜਿਹੜਾ ਕਿ ਨਿਘਾਰ ਆਉਣਾ ਸ਼ੁਰੂ ਹੋਇਆ। ਪੰਜਾਬ ਦੀ ਪੋਲੀਟਿਕਸ ਦੇ ਵਿੱਚੋਂ ਪਾਰਟੀਆਂ ਸਟੂਡੈਂਟ ਪੋਲੀਟਿਕਸ ਦੇ ਵਿੱਚ ਵੜਨੀਆਂ ਸ਼ੁਰੂ ਹੋ ਗਈਆਂ। ਕੀ ਲੱਗਦਾ ਗਾ ਜਿਹੜੀ
ਰਾਜਨੀਤਿਕ ਜਾਂ ਸਿਆਸਤ ਆ ਜਿਹੜੀ ਉਹ ਸਟੂਡੈਂਟਾਂ ਦੇ ਵਿੱਚ ਵਾੜਨੀ ਜਾਇਜ਼ ਆ ਜਾਂ ਨਜਾਇਜ਼ ਆ? ਦੇਖੋ ਜੀ, ਜੇ ਤੁਹਾਡਾ ਢਾਂਚਾ ਜਾਂ ਕੋਈ ਵਿਜ਼ਨ ਕੁਝ ਐਡੀ ਸ਼ਾਨਦਾਰ ਹੈ, ਜੇ ਤੁਹਾਡੀ ਗਵਰਨਮੈਂਟ ਦੇ ਵਿੱਚ ਉਹ ਬੰਦਿਆਂ ਦੀ ਜੇ ਤੁਸੀਂ ਕੋਈ ਡਿਲੀਵਰ ਕਰ ਸਕਦੇ ਹੋ, ਤੇ ਫਿਰ ਤੇ ਸ਼ਾਇਦ ਕਿਤੇ ਨਾ ਕਿਤੇ ਐਸੋਸੀਏਟਿਡ ਹੋਣਾ ਕੋਈ ਮਾੜੀ ਗੱਲ ਹੁੰਦੀ ਨਹੀਂ। ਪਰ ਆਵੇ ਵੀ ਇਹ ਸਟੂਡੈਂਟ ਰਾਜਨੀਤੀ ਦੇ ਇਹਦੇ ਵਿੱਚ ਸਟੂਡੈਂਟਾਂ ਨੂੰ ਸਟੂਡੈਂਟ ਦੀ ਰਾਜਨੀਤੀ ਕਰਨੀ ਚਾਹੀਦੀ ਹੈ। ਉਹਦੇ ਵਿੱਚ ਐਮਐਲਏ ਐਮਪੀਆਂ ਜਾਂ ਸੀਐਮ ਦੀ ਇਨਵੋਲਵਮੈਂਟ ਨਹੀਂ ਹੋਣੀ ਚਾਹੀਦੀ, ਜੋ ਕਿ ਇੱਕ ਲੰਮੇ ਦਹਾਕੇ ਤੋਂ ਇੱਥੇ ਹੋ ਰਹੀ ਆ, ਕਿਉਂਕਿ ਉਹ ਕੰਮ ਤੇ ਕਰਦੇ ਨਹੀਂ ਆ। ਉਹਨਾਂ ਦੇ ਟੋਟਲ ਫੇਲੀਅਰ ਹੈ। ਅੱਜ ਤੱਕ ਅਕਾਲੀ ਦਲ ਦੀ ਸਰਕਾਰ ਰਹੀ, ਕਾਂਗਰਸ ਦੀ ਸਰਕਾਰ ਰਹੀ, ਜਾਂ ਬੜੀਆਂ ਸਰਕਾਰਾਂ ਰਹੀਆਂ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ, ਉਹਨਾਂ ਨੇ ਡਿਲੀਵਰ ਨਹੀਂ ਕੀਤਾ। ਉਹਦੇ ਬਾਬਤ ਅੱਜ ਸਾਡੀ ਇੰਡੀਅਨ ਸਟੇਟ ਦੇ ਵਿੱਚ ਆ ਖਿੱਤੇ ਦੇ ਵਿੱਚ ਬੜਾ ਕ੍ਰਾਈਸਿਸ ਆ ਗਿਆ, ਜਿਹਦੀ ਵਜ੍ਹਾ ਨਾਲ ਯੂਥ ਬਾਹਰ ਮਾਈਗ੍ਰੇਟ ਹੋ ਰਿਹਾ, ਸਾਡੇ ਰਿਸੋਰਸਿਸ ਡਿਪਲੀਟ ਹੋ ਰਹੇ ਨੇ, ਜਵਾਨੀ ਸਾਡੀ ਭੱਜ ਰਹੀ ਹੈ। ਤੇ ਉਸ ਚੀਜ਼ਾਂ ਨੂੰ ਲੈ ਕੇ ਉਹ ਗਲਤ ਕਰਦੇ ਨੇ, ਤਾਂ ਕਰਕੇ ਇੱਥੇ ਬੱਚਿਆਂ ਨੂੰ ਗਲਤ ਐਜ਼ ਅ ਟੂਲ ਯੂਜ਼ ਕਰਦੇ ਆਏ ਨੇ। ਉਹ ਚੀਜ਼ ਗਲਤ ਨਹੀਂ ਹੋਣੀ ਚਾਹੀਦੀ। ਜੇ ਉਹ ਬੱਚਿਆਂ ਨੂੰ ਆ ਕੇ ਮਿਲਦੇ ਨੇ, ਸਾਰਾ ਸਾਲ ਮਿਲਦੇ ਨੇ, ਬੱਚਿਆਂ ਦੀ ਸੁਣਵਾਈ ਹੋਵੇ, ਜਾਂ ਉਹਨਾਂ ਨੂੰ ਡਿਲੀਵਰ ਕਰਨਾ, ਐਜੂਕੇਸ਼ਨ ਦਾ ਗ੍ਰਾਫ ਉੱਤੇ ਚੁੱਕਣ, ਫਿਰ ਮਾੜੀ ਗੱਲ ਨਹੀਂ ਆ ਸਿਆਸਤ ਦੇ ਵਿੱਚ। ਪਰ ਇਹ ਵੀ ਸਿਆਸਤ ਤੁਹਾਡੀ ਚੰਗੀ ਹੋਣੀ ਚਾਹੀਦੀ ਹੈ। ਇਹ ਨਹੀਂ ਹੋਣਾ ਚਾਹੀਦਾ ਵੀ ਆਮ ਆਦਮੀ ਪਾਰਟੀ ਵਾਂਗੂ ਤੁਸੀਂ ਦੇਖ ਲਓ, ਜਾਂ ਭਾਜਪਾ ਵਾਂਗੂ ਤੁਹਾਡੀਆਂ ਸਰਕਾਰਾਂ ਦੀ ਸਿੱਧੀ ਇਨਵੋਲਵਮੈਂਟ ਹੋਵੇ। ਤੁਹਾਡੇ ਐਮਐਲਏ ਇੱਥੇ ਮੀਤ ਢੇਰ ਵਰਗੇ ਆ ਕੇ ਹਫ਼ਤਾ ਬੈਠੇ ਰਹਿਣ, ਲੋਕਾਂ ਦੇ ਉਹਨਾਂ ਦੇ ਘਰ ਦੇ ਬਾਹਰ ਧਰਨੇ ਲੱਗਦੇ ਹੋਣ, ਸਟੂਡੈਂਟ ਟੀਚਰ ਉਹਨਾਂ ਦੇ ਘਰ ਦੇ ਬਾਹਰ ਬੈਠੇ ਆ ਵੀ ਸਾਡੇ ਲਈ ਪਾਲਿਸੀਆਂ ਬਣਾਓ, ਉਹ ਤਾਂ ਉਹਨਾਂ ਤੋਂ ਬਣਾਈਆਂ ਨਹੀਂ ਜਾਂਦੀਆਂ। ਇੱਥੇ ਆ ਕੇ ਉਹ ਬੱਚਿਆਂ ਨੂੰ ਪ੍ਰੈਸ਼ਰਾਈਜ਼ ਕਰ ਰਹੇ ਆ, ਫੋਟੋਆਂ ਖਿਚਾ ਰਹੇ ਆ, ਖਰੀਦ ਰਹੇ ਆ ਲੀਡਰਾਂ ਨੂੰ। ਜਿਹੜੇ ਸਾਰੇ ਪਾਰਟੀਆਂ ਦੇ ਨਕਾਰੇ ਹੋਏ ਲੀਡਰ ਸਨ, ਉਹਨਾਂ ਨੂੰ ਆ ਕੇ ਉਹ ਖਰੀਦ ਰਹੇ ਨੇ, ਜੁਆਇਨਿੰਗਾਂ ਕਰਵਾ ਰਹੇ ਨੇ। ਪੈਸੇ ਦਾ, ਪੰਜਾਬ ਸਰਕਾਰ ਦੇ ਰਿਸੋਰਸਿਸ ਦਾ, ਗੱਡੀਆਂ ਦਾ ਦੁਰਉਪਯੋਗ ਕੀਤਾ ਜਾ ਰਿਹਾ ਹੈ। ਪਿੰਡਾਂ ਦੇ ਵਿੱਚੋਂ ਲਿਆ ਕੇ ਉਹ ਬੰਦੇ ਜਿਹੜੇ ਪਿੰਡਾਂ ਦੇ ਵਿੱਚ ਕੋਈ ਵਾੜਦਾ ਨਹੀਂ ਹੈ, ਉਹਨਾਂ ਨੂੰ ਲਿਆ ਕੇ ਕੈਂਪਸ ਦੇ ਵਿੱਚ, ਕੁੜੀਆਂ ਦੇ ਹੋਸਟਲਾਂ ਦੇ ਵਿੱਚ ਖੜਾਇਆ ਜਾ ਰਿਹਾ, ਮਾਹੌਲ ਬਣਾਉਣ ਨੂੰ ਕਿ ਯੂਥ ਵੀ ਸਾਡੇ ਨਾਲ ਹੈ। ਪਰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਯੂਥ ਉਹਨਾਂ ਦੀ ਚਾਲਾਂ ਨੂੰ ਸਮਝਦਾ ਹੈ ਕਿ ਉਹ ਕੀ ਕਰ ਰਹੇ ਨੇ। ਅੱਜ ਉਹ ਆਮ ਆਦਮੀ ਜਿਹੜੀ ਬੋਕਰ ਦੀ ਸਰਕਾਰ ਹੈ, ਲੋਕਾਂ ਨੂੰ ਕਹਿੰਦੇ ਆ ਵੀ ਅਸੀਂ ਆਮ ਆਦਮੀ ਆ, ਅਸੀਂ ਇਮਾਨਦਾਰੀ ਨਾਲ, ਉਹਨਾਂ ਦੀ ਅੱਜ ਸ਼ਰਾਬਾਂ ਫੜੀਚੀਆਂ ਨੇ ਯੂਨੀਵਰਸਿਟੀ ਦੇ ਵਿੱਚੋਂ, ਗੱਡੀਆਂ ਦੀ ਉਹਨਾਂ ਦੇ ਵਿੱਚੋਂ ਸ਼ਰਾਬ ਬਰਾਮਦ ਹੋਈ ਹੈ, ਪੁਲਿਸ ਉਹਨਾਂ ਨੂੰ ਲੈ ਕੇ ਗਈ ਹੈ। ਇਹ ਉਹਨਾਂ ਦੇ ਕਿਰਦਾਰ ਨੇ। ਭਾਜਪਾ ਦੀ ਸਰਕਾਰ ਹੈ, ਸਿੱਧਾ ਪ੍ਰੈਸ਼ਰਾਈਜ਼ ਕਰ ਰਹੀ ਹੈ। ਅੱਜ ਪਹਿਲੀ ਵਾਰ ਅਸੀਂ ਇਲੈਕਸ਼ਨ ਕੰਟੈਸਟ ਕਰਨ ਜਾ ਰਹੇ ਹਾਂ, ਸਾਨੂੰ ਮਾਰਚ ਕੱਢਣ ਦੇ ਮਸਲੇ ਦੇ ਉੱਤੇ ਉਹਨਾਂ ਦਬਾਉਣ ਦੀ ਕੋਸ਼ਿਸ਼ ਕੀਤੀ, ਸਾਡਾ ਨਾਂ ਨਹੀਂ ਪਾਇਆ। ਜਦੋਂ ਅਸੀਂ ਉੱਥੇ ਨਾਂ ਲੈ ਕੇ ਗਏ ਵੀ ਸਾਡਾ ਕਿਉਂ ਨਹੀਂ ਪਾਇਆ ਤੁਸੀਂ, ਫਿਰ ਕਹਿੰਦੇ ਨੇ ਤੁਹਾਨੂੰ ਅਗਲੇ ਦਿਨ ਦਿਆਂਗੇ। ਅਗਲੇ ਦਿਨ ਸਾਨੂੰ ਅਫੀਸ਼ੀਅਲ ਨੋਟਿਸ ਦਿੱਤੇ ਜਾਂਦੇ ਨੇ ਵੀ ਤੁਸੀਂ ਕੱਲ੍ਹ ਕੱਢ ਸਕਦੇ ਹੋ। ਤੇ ਜਦੋਂ ਕਿ ਕੱਲ੍ਹ ਸਾਡਾ ਟਾਈਮ ਸੀ ਕੱਢਣ ਦਾ, ਉਸ ਵੇਲੇ ਸਾਡੇ ਤੇ ਪ੍ਰੈਸ਼ਰਾਈਜ਼ ਕਰਕੇ ਪੁਲਿਸ ਤੋਂ ਉਤੋਂ ਡੀਐਸਪੀ ਐਸਪੀਆਂ ਤੋਂ ਫੋਨ ਕਰਾਏ ਜਾ ਰਹੇ ਆ ਵੀ ਤੁਸੀਂ ਨਹੀਂ ਕੱਢ ਸਕਦੇ। ਸਾਡੇ ਨਾਲ ਇੱਥੇ ਵਿਤਕਰੇ ਕੀਤੇ ਜਾ ਰਹੇ ਨੇ। ਅਥਾਰਟੀਆਂ ਸਰਕਾਰਾਂ ਧਿਰਾਂ ਨਾਲ, ਪੋਲੀਟੀਕਲ ਧਿਰਾਂ ਨਾਲ ਰਲ ਕੇ ਖੇਡ ਰਹੀਆਂ ਨੇ। ਉਹਨਾਂ ਨੂੰ ਪਤਾ ਵੀ ਸਟੂਡੈਂਟਾਂ ਨੇ ਜੇ ਦੁਬਾਰਾ ਕਾਬਜ ਹੋ ਗਏ, ਜੇ ਉਹਨਾਂ ਨੇ ਸੰਭਾਲ ਲਿਆ ਤੇ ਸਾਨੂੰ ਇਹ ਸਿੱਧੇ ਕਰ ਦੇਣਗੇ। ਉਹ ਰਲ ਕੇ ਚੱਲਣਾ ਚਾਹੁੰਦੀਆਂ ਨੇ, ਉਹ ਸਾਨੂੰ ਪ੍ਰੈਸ਼ਰਾਈਜ਼ ਕਰ ਰਹੀਆਂ ਨੇ ਤਾਂ ਕਿ ਅਸੀਂ ਜਿਹੜੀਆਂ ਉਹਨਾਂ ਦੇ ਚਹੇਤੀਆਂ ਪਾਰਟੀਆਂ ਨੇ, ਉਹਨਾਂ ਨੂੰ ਕਿਤੇ ਐਤਕੀ ਇਲੈਕਸ਼ਨਾਂ ਦੇ ਵਿੱਚ ਮਾਤ ਨਾ ਦੇ ਦਈਏ। ਉਹਦੇ ਜੀ ਤੁਸੀਂ ਕਿਹਾ ਕਿ ਇੱਥੋਂ ਸ਼ਰਾਬਾਂ ਫੜੀਆਂ ਗਈਆਂ, ਇੱਥੋਂ ਕਾਫੀ ਜਿਹੜਾ ਕਿ ਤੁਸੀਂ ਵੱਡਾ ਬਲੇਮ ਲਾ ਰਹੇ ਹੋ ਸਟੂਡੈਂਟ। ਅੱਜ ਪੁਲਿਸ ਫੜ ਕੇ ਲਗਾਈ, ਸਾਡੇ ਕੋਲ ਬਕਾਇਦਾ ਵੀਡੀਓ ਨੇ। ਇਸ ਗੱਲ ਤੋਂ ਭੱਜ ਕਿਵੇਂ ਸਕਦੇ ਨੇ? ਹੋਟਲ ਮੈਨੇਜਮੈਂਟ ਡਿਪਾਰਟਮੈਂਟ ਦੇ ਕੋਲੋਂ ਉਹਨਾਂ ਦੀ ਗੱਡੀ ਦੇ ਵਿੱਚ ਉਹਨਾਂ ਦੇ ਸਟicker ਲੱਗੇ ਹੋਏ ਆ, ਪੁਲਿਸ ਉਹਨਾਂ ਨੂੰ ਲੈ ਕੇ ਗਈ ਹੈ। ਵੀਡੀਓ ਬਾਹਰ ਆਈਆਂ ਨੇ, ਉਸ ਗੱਲ ਦਾ ਜਵਾਬ ਦੇਣ ਵੀ ਨਹੀਂ ਆਇਆ, ਉਹਨਾਂ ਦੀ ਕੋਈ ਸਪਸ਼ਟੀਕਰਨ ਦੇਣ। ਜਿਵੇਂ ਹੁਣ ਉਹ ਕਹਿ ਰਹੇ ਨੇ, ਕਹਿੰਦੇ ਅਸੀਂ ਤਾਂ ਇਮਾਨਦਾਰ ਹਾਂ, ਅਸੀਂ ਤਾਂ ਭਗਤ ਸਿੰਘ ਦੀ ਸੋਚ ਤੇ ਚੱਲ ਰਹੇ ਹਾਂ। ਕਾਹਦੀ ਭਗਤ ਸਿੰਘ ਦੀ ਸੋਚ ਹੈ? ਉਹਨਾਂ ਦੇ 5 ਐਮਐਲਏ ਇੱਥੇ ਬੈਠੇ ਨੇ, ਲੋਕੀ ਉਹਨਾਂ ਨੇ ਪਾਲਿਸੀ ਬਣਾ ਲਈ, ਉਹਨਾਂ ਨੇ ਵਿਧਾਨ ਸਭਾ 'ਚ ਘੱਲਿਆ, ਉਹ ਤੇ ਉਹਨਾਂ ਤੋਂ ਬਣਾਈਆਂ ਨਹੀਂ ਜਾਂਦੀਆਂ। ਪਹਿਲੋਂ ਉਹੀ ਆਮ ਆਦਮੀ ਸਰਕਾਰ ਸੀ। ਅੱਜ ਐਜੂਕੇਸ਼ਨ ਦੀ ਉਹ ਗੱਲ ਕਰਦੇ ਨੇ, ਐਜੂਕੇਸ਼ਨ ਦੇ ਪ੍ਰਾਈਵੇਟਾਈਜੇਸ਼ਨ ਕਰਨ ਦੇ ਵਿੱਚ ਉਹਨਾਂ ਦਾ ਮੋਦੀ ਸਰਕਾਰ ਵਾਂਗੂ ਪੂਰਾ ਜ਼ੋਰ ਲੱਗਾ ਖੜਾ। ਕਿਹੜੀ ਚੀਜ਼ 'ਚ ਉਹ ਵਧੀਆ ਕਰ ਰਹੇ ਨੇ? ਹੁਣ ਰਾਜ ਸਭਾ ਦੇ ਵਿੱਚ ਪ੍ਰਾਈਵੇਟ ਯੂਨੀਵਰਸਿਟੀਆਂ ਨੁਮਾਇੰਦੇ ਇਕੱਲੇ, ਪਬਲਿਕ ਯੂਨੀਵਰਸਿਟੀਆਂ ਨੂੰ ਪੈਸਾ ਨਹੀਂ ਦਿੱਤਾ ਜਾ ਰਿਹਾ। ਇੱਥੇ ਉਹ ਸੈਨੇਟ ਮੈਂਬਰ ਨੇ, ਐਕਸ ਓਫੀਸ਼ੀਓ ਮੈਂਬਰ ਨੇ ਸੈਨੇਟ ਦੇ, ਮੀਤ ਹੇਅਰ, ਕਦੀ ਉਹਦੇ ਵਿੱਚ ਪ੍ਰੈਜ਼ੈਂਟ ਨਹੀਂ ਹੋਏ। ਸਾਡੀ ਯੂਨੀਵਰਸਿਟੀ ਦੀ ਇਕਨੋਮਿਕ ਕ੍ਰਾਈਸਿਸ ਦੇ ਵਿੱਚੋਂ ਗੁਜ਼ਰ ਰਹੀ ਹੈ, ਕਦੀ ਉੱਥੇ ਪ੍ਰੈਜ਼ੈਂਟ ਨਹੀਂ ਹੋਏ। ਅੱਜ ਇਲੈਕਸ਼ਨ ਆ ਗਏ ਨੇ, ਪਹਿਲੀ ਵਾਰ ਲੜ ਰਹੇ ਨੇ, ਤੇ ਆ ਕੇ ਇੱਥੇ ਸਾਰੀਆਂ ਦਿਨ ਰਾਤ ਹੋਸਟਲਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਮਿਲ ਰਹੇ ਨੇ। ਜੇ ਮਿਲਣਾ ਹੈ ਤੇ ਸਾਰਾ ਸਾਲ ਮਿਲੋ, ਪੈਸਾ ਵੰਡਣਾ ਹੈ ਤੇ ਬੱਚਿਆਂ ਨੂੰ, ਯੂਨੀਵਰਸਿਟੀਆਂ ਨੂੰ ਸਿੱਧਾ ਦਿਓ ਤਾਂ ਕਿ ਉਹ ਸਾਰੇ ਆਮ ਆਦਮੀ ਦੇ ਘਰਾਂ ਤੱਕ ਪਹੁੰਚ ਸਕੇ, ਆਰਡੀਨਰੀ ਸਟੂਡੈਂਟ ਤੱਕ ਪਹੁੰਚ ਸਕੇ। ਇਹ ਨਹੀਂ ਵੀ ਸਿਲੈਕਟਿਵ ਤੁਹਾਡੇ ਚੁਣੇ ਹੋਏ ਨੁਮਾਇੰਦੇ ਜਿਨ੍ਹਾਂ ਨੂੰ ਤੁਸੀਂ ਟੂਲ ਦੀ ਤਰ੍ਹਾਂ ਯੂਜ਼ ਕਰਨੇ ਚਾਹੁੰਦੇ ਹੋ, ਉਹਨਾਂ ਤੱਕ ਹੀ ਪਹੁੰਚੇ। ਕੀ ਲੱਗਦਾ ਹੁਣ ਮਾਹੌਲ ਕੀ ਆ ਜਿਹੜਾ ਯੂਨੀਵਰਸਿਟੀ ਦਾ ਮਾਹੌਲ ਆ? ਜਿਵੇਂ ਪਿਛਲੇ ਸਾਲ ਲੋਕਡਾਊਨ ਰਿਹਾ ਤੇ ਤੁਸੀਂ ਕਹਿ ਰਹੇ ਹੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਆ ਗਈ ਤੇ ਉਹਨਾਂ ਦੇ ਨੁਮਾਇੰਦੇ ਵੀ ਆ ਕੇ ਇੱਥੇ ਬਹਿੰਦੇ ਨੇ। ਕੀ ਲੱਗਦਾ ਗਾ ਪੰਜਾਬ ਦੇ ਜਿਹੜੇ ਸਟੂਡੈਂਟ ਨੇ ਉਹ ਇੱਥੇ ਰਹਿਣਾ ਨਹੀਂ ਚਾਹੁੰਦੇ, ਪੰਜਾਬ ਦੇ ਸਟੂਡੈਂਟ ਇੱਥੋਂ ਕੂਚ ਕਰ ਰਹੇ ਨੇ, ਪਰ ਚੰਡੀਗੜ੍ਹ ਜਿਹੜਾ ਪੰਜਾਬ ਦਾ ਹੱਕ ਸੀ ਉਸ ਨੂੰ ਦੱਬਿਆ ਜਾ ਰਿਹਾ? ਦੇਖੋ ਜੀ, ਉਹਨਾਂ ਤੇ ਜਿਹੜਾ ਉਹਨਾਂ ਦੇ ਕੰਮ ਨੇ, ਜਿਹੜੇ ਕੰਮਾਂ ਨੂੰ ਉਹਨਾਂ ਦੇ ਘੱਲਿਆ ਗਿਆ ਅਸੈਂਬਲੀ ਲੋਕਾਂ ਦੇ ਵਿੱਚ,
ਲੋਕਾਂ ਨੇ ਉਹਨਾਂ ਨੇ 92 ML ਦਿੱਤੇ ਨੇ, ਉਹ ਤੇ ਉਹਨਾਂ ਦਾ ਕੰਮ ਹੁੰਦੇ ਨਹੀਂ। ਭਾਵੇਂ ਉਹ ਜਿਹੜੇ ਵੀ ਇਹਨਾਂ ਦੇ ਡਿਸਪਿਊਟ ਚੱਲਦੇ ਨੇ ਜਾਂ ਜਿਹੜੇ ਮਸਲੇ ਨੇ, ਭਾਵੇਂ ਅੱਜ ਸਾਡੀ ਇਕਨੋਮਿਕ ਕ੍ਰਾਈਸਿਸ ਹੈ ਪੰਜਾਬ ਦੇ ਵਿੱਚ, ਤੁਸੀਂ ਦੇਖੋਗੇ ਆਪਣਾ ਅਰਥ ਸ਼ਾਸਤਰ ਦੇ ਹਿਸਾਬ ਨਾਲ ਉਸ ਭਾਵੇਂ ਆਪਣੇ ਐਗਰੀਕਲਚਰ ਜਾਂ ਸਾਡਾ ਪਾਣੀ ਡਿਪਲੀਟ ਹੋ ਰਿਹਾ, ਪੋਲਿਊਸ਼ਨ ਵੱਧ ਰਿਹਾ, ਸਾਡੀ ਜਵਾਨੀ ਬਾਹਰ ਜਾ ਰਹੀ, ਜਿਹੜੇ ਨਸ਼ਿਆਂ ਨਾਲ ਮੁੰਡੇ ਮਰ ਰਹੇ ਨੇ, ਉਸ ਮਸਲਿਆਂ 'ਤੇ ਉਹਨਾਂ ਕੋਲ ਕੋਈ ਜਵਾਬ ਨਹੀਂ। ਜਿਹੜੇ ਦੂਜੇ ਕੰਮ ਨੇ ਉਹਨਾਂ 'ਤੇ ਜ਼ੋਰ ਲੱਗਾ ਹੈ, ਸਿਰਫ ਸਿਆਸਤ ਨੂੰ, ਸੱਤਾ ਨੂੰ ਹਥਿਆਉਣ ਲਈ ਉਹਨਾਂ ਦਾ ਜ਼ੋਰ ਲੱਗਾ ਪਿਆ ਵੀ ਇੱਕ ਵਾਰ ਆ ਗਿਆ ਤੇ ਲੋਕਾਂ ਦਾ ਲੁੱਟ ਖਸੁੱਟ ਕਰਕੇ ਤੇ ਦੁਬਾਰਾ ਇੱਥੇ ਪੈਸਾ ਲਾ ਕੇ ਦੁਬਾਰਾ ਇਹਨਾਂ ਤੋਂ ਸਿਆਸਤ ਖੋਲੀ ਜਾਏ। ਉਸ ਚੀਜ਼ਾਂ 'ਤੇ ਉਹਨਾਂ ਦਾ ਧਿਆਨ ਹੈ, ਨਾ ਕਿ ਲੋਕਾਂ ਦੇ ਆਮ ਜ਼ਿੰਦਗੀ ਦੇ ਜਿਹੜੇ ਲੋਕਾਂ ਨੇ ਉਹਨਾਂ ਨੂੰ ਚੁਣ ਕੇ ਘੱਲਿਆ ਸੀ ਵੀ ਸਾਡੇ ਲਈ ਫੈਸਲੇ ਲਓ ਉਹਨਾਂ ਦੇ। ਸੱਥ ਦਾ ਕੀ ਜਿਹੜਾ ਕਿ ਮੈਨੀਫੈਸਟੋ ਆ ਸਟੂਡੈਂਟਾਂ ਦੇ ਲਈ, ਉਹ ਕੀ ਰਹਿਣ ਵਾਲਾ ਗਾ? ਸਾਡਾ ਸਭ ਤੋਂ ਪਹਿਲਾ ਏਜੰਡਾ ਤੇ ਇਹ ਜੀ, ਇੱਥੇ 15-16 ਹਜ਼ਾਰ ਬੱਚਾ ਇੱਕ ਨੁਮਾਇੰਦੇ ਨੂੰ ਚੁਣ ਕੇ ਘੱਲਦਾ ਉੱਤੇ ਕਾਉਂਸਲ ਦੇ ਵਿੱਚ। ਉਹਦੇ ਵਿੱਚ ਤੁਸੀਂ ਇਹ ਜਾਣ ਕੇ ਗੱਲ ਹੈਰਾਨੀ ਹੋਵੇਗੀ ਵੀ ਕਈ ਸਾਲਾਂ ਤੋਂ ਪੋਲੀਟੀਕਲ ਧਿਰਾਂ ਉਹਨਾਂ ਦੀ ਸਟੇਟ ਸੈਂਟਰ ਗਵਰਨਮੈਂਟ 'ਚ ਗਵਰਨਮੈਂਟਾਂ ਰਹੀਆਂ ਨੇ, ਇੱਥੇ ਜਿਹੜਾ ਨੁਮਾਇੰਦਾ ਘੱਲਿਆ ਜਾਂਦਾ ਉਹਦੀ ਸੈਨੇਟ ਦੇ ਵਿੱਚ ਕੋਈ ਸਹੀ ਨਹੀਂ ਹੈ। ਉਹ ਬੰਦਾ ਉੱਤੇ ਸਿਰਫ ਇੱਕ ਜਾ ਕੇ ਚਿੱਟੇ ਹਾਥੀ ਵਾਂਗੂ ਬਹਿੰਦਾ ਹੈ ਜਾਂ ਚਿੱਟ ਜੀ ਦੇ ਥਰੂ DSW ਥਰੂ ਮਾੜਾ ਮੋਟਾ ਸੁਝਾਅ ਦੇ ਸਕਦਾ, ਉਹਨੂੰ ਕੋਈ ਵੋਟ ਦਾ ਅਧਿਕਾਰ ਨਹੀਂ। ਐਡਾ ਡੈਮੋਕ੍ਰੇਸੀ ਦੇ ਵਿੱਚ ਇਵੈਂਟ ਇੱਥੇ ਕਰਾਇਆ ਜਾਂਦਾ, ਚੋਣਾਂ ਕਰਵਾਈਆਂ ਜਾਂਦੀਆਂ ਨੇ। ਸਭ ਤੋਂ ਪਹਿਲਾਂ ਸਾਡਾ ਏਜੰਡਾ ਇਹ ਵੀ ਜਿਹੜਾ ਕਾਉਂਸਲ ਦੇ ਉਹਦੇ ਕੋਲ ਵੋਟਿੰਗ ਅਧਿਕਾਰ ਹੋਣਾ ਚਾਹੀਦਾ ਤਾਂ ਕਿ ਸਾਡੀਆਂ ਇੱਥੇ ਫੀਸਾਂ ਵਧਣ, ਭਾਵੇਂ ਇੱਥੇ ਸਾਡੇ ਕੋਈ ਵੀ ਫੈਸਲੇ ਲਏ ਜਾਣ ਉਹਦੇ ਵਿੱਚ ਸਾਡੇ ਨੁਮਾਇੰਦਿਆਂ ਦਾ ਚੁਣਿਆ ਹੋਏ ਦਾ ਅਧਿਕਾਰ ਹੋਵੇ, ਗੱਲ ਰੱਖ ਸਕਣ, ਉੱਥੇ ਵੋਟ ਕਰ ਸਕਣ। ਪਹਿਲਾਂ ਇਹ ਉਸ ਦੇ ਨਾਲ ਇੱਥੇ ਲਾਇਬ੍ਰੇਰੀਆਂ ਦੀ ਕੈਪੈਸਿਟੀ ਬੜੀ ਘੱਟ ਹੈ, ਉਹਨੂੰ ਵਧਾਉਣ ਨੂੰ ਲੈ ਕੇ, ਖਾਣਿਆਂ ਦੀ ਕੁਆਲਿਟੀ ਬੜੀ ਡੀਗ੍ਰੇਡ ਹੋ ਗਈ ਹੈ ਉਹਨੂੰ ਲੈ ਕੇ, ਜਾਂ ਇੱਥੇ ਸਾਡੇ ਹੋਸਟਲਾਂ ਰਹਿਣ ਬਸੇਰੇ ਦੀ ਕੈਪੈਸਿਟੀ ਘੱਟ ਹੈ, ਬੱਚਿਆਂ ਨੂੰ ਹੋਸਟਲਾਂ ਦੀ ਸੀਟਾਂ ਘੱਟ ਨੇ। ਸਰਕਾਰਾਂ ਦਾ ਫਰਜ਼ ਸੀ ਜਾਂ ਇੱਥੇ ਸਟੂਡੈਂਟ ਕਾਉਂਸਲਾਂ ਦੇ ਵਿੱਚ ਜਿਹੜੇ ਨੁਮਾਇੰਦਿਆਂ ਦੀਆਂ ਜੋ ਧਿਰਾਂ ਦੀਆਂ ਪਾਰਟੀਆਂ ਰਹੀਆਂ ਨੇ ਉਹਨਾਂ ਦਾ ਫਰਜ਼ ਸੀ ਉੱਤੋਂ ਹੋਸਟਲ ਲੈ ਕੇ ਆਉਣੇ ਤਾਂ ਕਿ ਸਾਡੇ ਪੰਜਾਬ ਹਰਿਆਣੇ ਦੇ ਬੱਚੇ ਆ ਕੇ, ਇਹ ਖਿੱਤੇ ਦੇ ਬੱਚੇ ਆ ਕੇ, ਜਿਹੜਾ ਮਨਿਊਟ ਬੜਾ ਪੜ੍ਹਿਆ ਲਿਖਿਆ ਸੈਕਸ਼ਨ ਆਉਂਦਾ ਹੈ, ਇੱਥੇ ਪੜ੍ਹ ਸਕੇ, ਰੋਸ਼ਨ ਹੋ ਕੇ ਪਿੰਡਾਂ ਨੂੰ ਜਾ ਸਕੇ, ਕਿਉਂਕਿ ਅਕੋਮੋਡੇਸ਼ਨ ਇਸ ਸ਼ਹਿਰ 'ਚ ਬੜੀ ਮਹਿੰਗੀ ਹੈ। ਸੋ ਕਾਫੀ ਸਾਰੇ ਇਸ ਦੇ ਨਾਲ ਹੋਰ ਲੈਂਦੇ ਏਜੰਡਿਆਂ ਨੂੰ ਲੈ ਕੇ ਅਸੀਂ ਕੰਮ ਕਰ ਰਹੇ ਹਾਂ ਤੇ ਐਤਕੀ ਡਿਲੀਵਰ ਕਰਕੇ ਵੀ ਦਿਖਾਵਾਂਗੇ, ਪਹਿਲੋਂ ਵੀ ਕਰਕੇ ਦਿਖਾਵਾਂਗੇ। ਅੱਜ ਬਿਨਾਂ ਸਿਆਸਤ ਦੇ ਵਿੱਚ ਆਏ, ਬਿਨਾਂ ਪਾਵਰ ਦੇ ਵਿੱਚ ਆਏ, ਇੱਥੇ ਅਸੀਂ ਸਟੇਟ ਗਵਰਨਮੈਂਟ ਨੂੰ ਵੀ ਰਾ ਕੇ ਦਿਖਾਇਆ ਹੈ, ਇੱਥੇ ਸੈਂਟਰ ਗਵਰਨਮੈਂਟ ਨੂੰ ਵੀ ਰਾ ਕੇ ਦਿਖਾਇਆ। ਸੈਂਟਰਲਾਈਜੇਸ਼ਨ ਦਾ ਮਸਲਾ ਸੀ, ਅਸੀਂ ਪੰਜਾਬ ਵਿਧਾਨ ਸਭਾ ਦੇ ਵਿੱਚ ਰੈਜ਼ੋਲੂਸ਼ਨ ਮੂਵ ਕਰਾਇਆ, ਉੱਥੇ ਲੈ ਕੇ ਮੰਗ ਪੱਤਰ ਦਿੱਤਾ ਸੀ ਤੇ ਉਸ ਨੂੰ ਪਾਸ ਕਰਵਾ ਕੇ ਸੈਂਟਰਲਾਈਜੇਸ਼ਨ ਦਾ ਮਸਲਾ ਰਖਾਇਆ। ਅਸੀਂ ਪੰਜਾਬ ਦੇ ਵਿੱਚ ਮੱਤੇਵਾੜਾ ਮੂਵਮੈਂਟ ਲੜ ਕੇ ਦਿਖਾਈ ਵੀ ਸਾਡੀ ਸਮਾਜ ਪ੍ਰਤੀ ਸਟੂਡੈਂਟਸ ਦੀ ਕੀ ਜਾਗਰੂਕਤਾ ਹੈ, ਸਾਡਾ ਕੀ ਧਰਮ ਬਣਦਾ ਹੈ, ਕੀ ਅਸੀਂ ਡਿਲੀਵਰ ਕਰਨਾ ਚਾਹੁੰਦੇ ਹਾਂ ਸੋਸਾਇਟੀ ਨੂੰ ਲੈ ਕੇ। ਅਸੀਂ ਉਹ ਮੂਵਮੈਂਟ ਬਿਲਟ ਅਪ ਕੀਤੀ ਤੇ ਤੁਹਾਨੂੰ ਪਤਾ ਹੈ ਵੀ ਮੱਤੇਵਾੜਾ ਦਾ ਜਿਹੜਾ ਪ੍ਰੋਜੈਕਟ ਸੀ ਉਹਨੂੰ ਗਵਰਨਮੈਂਟ ਨੇ ਪਿੱਛੇ ਵਿਡਰਾਅ ਵੀ ਕਰ ਲਿਆ। ਸੋ ਬੜੀਆਂ ਚੀਜ਼ਾਂ ਨੂੰ ਲੈ ਕੇ ਅਸੀਂ ਐਤਕੀ ਕੰਟੈਸਟ ਕਰ ਰਹੇ ਹਾਂ, ਡਿਲੀਵਰ ਵੀ ਕਰ ਰਹੇ ਹਾਂ। ਨਿਰਾ ਇਹ ਨਹੀਂ ਵੀ ਸਿਆਸਤ, ਅਸੀਂ ਬਦਲਾਅ ਵੀ ਲੈ ਕੇ ਆ ਰਹੇ ਹਾਂ। ਤੁਸੀਂ ਬਦਲਾਅ ਦੀ ਗੱਲ ਕਰੀਏ, ਬਦਲਾਅ ਤਾਂ ਭਗਵੰਤ ਮਾਨ ਵਰਗੇ ਵੀ ਲੈ ਕੇ ਆਏ ਸੀ ਪੰਜਾਬ ਦੇ ਵਿੱਚ। ਜੇ ਪੰਜਾਬ ਦੀ ਸਿਆਸਤ ਚੱਲਦੀ ਹੈ ਤਾਂ ਇਸ ਯੂਨੀਵਰਸਿਟੀ ਨੂੰ ਚੱਲਦੀ ਆ, ਪਰ ਭਗਵੰਤ ਮਾਨ ਵਰਗੇ ਵੀ ਬਦਲਾਅ ਦੀ ਗੱਲ ਕਰਦੇ ਸੀ, ਉਹ ਵੀ ਲੈ ਕੇ ਆਏ ਨੇ ਪੰਜਾਬ 'ਚ। ਉਹ ਤੇ ਦੇਖੋ ਜੀ, ਲੋਕਾਂ ਕੋਲ ਹੋਰ ਕੋਈ ਰਾਹ ਨਹੀਂ ਰਿਹਾ ਸੀ। ਅਕਾਲੀਆਂ ਨੇ ਜਾਂ ਕਾਂਗਰਸੀਆਂ ਨੇ ਇੱਥੇ ਹਾਲ ਹੀ ਐਸਾ ਕਰਤਾ, ਲੋਕੀ ਇੰਨੇ ਅੱਕਿਆਂ ਨੂੰ ਕੋਈ ਹੋਰ ਉਹਨਾਂ ਨੂੰ ਮੌਕਾ ਦਿੱਤਾ ਵੀ ਸ਼ਾਇਦ ਇਹਨਾਂ ਨੂੰ ਚੁਣ ਕੇ ਦੇਖ ਲਈਏ, ਪਰ ਉਹਨਾਂ ਨੇ ਲੋਕਾਂ ਦੇ ਆਮ ਆਦਮੀ ਦੇ ਨਾਂ 'ਤੇ ਉਹਨਾਂ ਨੇ ਬੜਾ ਧੱਬਾ ਲਾਇਆ, ਕਿਉਂਕਿ ਉਹਨਾਂ ਨੇ ਅੱਜ ਤੱਕ ਡਿਲੀਵਰ ਕਰਕੇ ਨਹੀਂ ਦਿਖਾ ਰਹੇ। ਭਗਵੰਤ ਮਾਨ ਸਾਹਿਬ 'ਤੇ ਬੜੇ ਐਲੀਗੇਸ਼ਨ ਲੱਗਦੇ ਆ ਰਹੇ ਨੇ ਵੀ ਉਹ ਸ਼ਰਾਬ ਨਾਲ ਡੱਕੇ ਰਹਿੰਦੇ ਨੇ, ਜਾਂ ਉਹਨਾਂ ਦੀ ਬੜੀਆਂ ਵੀਡੀਓ ਵਾਇਰਲ ਹੋਈ ਵੀ ਉਹਦੇ ਹਾਲੀ ਚੰਗੀਆਂ ਗੱਲਾਂ ਨਹੀਂ ਹੁੰਦੀਆਂ। ਕੋਈ ਪਾਲਿਸੀ ਐਵੇਂ ਦੀ ਨਹੀਂ ਲੈ ਕੇ ਆ ਰਹੇ, ਬੜੀਆਂ ਉਹਨਾਂ ਗੱਲਾਂ ਕੀਤੀਆਂ ਵੀ ਅਸੀਂ ਇਹ ਕਰ ਰਹੇ ਹਾਂ, ਉਹ ਕਰ ਰਹੇ ਹਾਂ। ਉਹੀ ਜਿਹੜੀਆਂ ਪੁਰਾਣੀਆਂ ਸਰਕਾਰਾਂ ਦੀਆਂ ਨੀਤੀਆਂ ਸਨ ਉਹਨਾਂ ਨੂੰ ਲੈ ਕੇ ਆ ਰਹੇ ਨੇ। ਇਸ ਤੋਂ ਇਲਾਵਾ ਜਿਹੜਾ ਅੱਜ ਚੇਂਜ ਚਾਹੀਦਾ ਸੀ ਉਹ ਨਹੀਂ ਕੀਤਾ। ਅਸੀਂ ਦੇਖੋ ਜੀ, ਇੱਥੇ ਚੇਂਜ ਦੀ ਗੱਲ ਕਰਦੇ ਹਾਂ, ਅਸੀਂ ਚੇਂਜ ਪਹਿਲੋਂ ਲੈ ਕੇ ਆਏ, ਅਸੀਂ ਉਹ ਸ਼ੁਰੂ ਕਰਕੇ ਦਿਖਾ ਕੇ ਵਿਖਾਇਆ। ਇਹ ਨਹੀਂ ਵੀ ਅਸੀਂ ਨਿਰੀਆਂ ਗੱਲਾਂ ਹੀ ਮਾਰਦੇ ਹੁੰਦਾ ਹੁਣ। ਜੋ ਤੇ ਲੱਗਦਾ ਵੀ ਇੱਥੋਂ ਪੋਲੀਟਿਕਸ ਚੱਲੂਗੀ, ਇੱਥੋਂ ਜੋਧਾ ਸਿਆਸਤ ਦੇ ਵਿੱਚ ਜਾਊਗਾ ਤਾਂ ਉਹ ਵਿਧਾਨ ਸਭਾ ਦੀਆਂ ਪੌੜੀਆਂ ਵੀ ਚੜੂਗਾ ਕਿਸੇ ਦਿਨ। ਦੇਖੋ ਜੀ, ਉਹ ਤਾਂ ਸਮਾਂ ਤੈਅ ਕਰਦਾ। ਅਸੀਂ ਹਾਲੇ ਸਿੱਖ ਰਹੇ ਹਾਂ, ਪਲੇਟਫਾਰਮ ਸਿੱਖਣ ਲਈ ਹੁੰਦੇ ਆ। ਸਾਡਾ ਫਸਟ ਏਜੰਡਾ ਸੀ ਇੱਥੋਂ ਸਿੱਖ ਕੇ ਕਲੈਕਟਿਵ ਲੀਡਰਸ਼ਿਪ ਅੱਗੇ ਕਰ ਸਕੀਏ। ਸਿੱਖ ਰਹੇ ਹਾਂ, ਦਿਨ ਪਰ ਦਿਨ ਅੱਗੇ ਚੱਲ ਰਹੇ ਹਾਂ। ਆਵੇ ਵੀ ਲੀਡਰਸ਼ਿਪ ਸਕਿੱਲ ਸਿੱਖਾਂਗੇ, ਕਿਤੇ ਨਾ ਕਿਤੇ ਜਿੱਥੇ ਵੀ ਜਾਵਾਂਗੇ ਬਿਹਤਰ ਡਿਲੀਵਰ ਕਰਾਂਗੇ, ਇੱਕ ਸਮਾਜ ਨੂੰ ਨਵੀਂ ਦਿਸ਼ਾ ਦੇਵਾਂਗੇ, ਕੁਝ ਕਰਕੇ ਦਿਖਾਵਾਂਗੇ। ਉਹ ਮਹਾਰਾਜ ਦੇ ਹੱਥੇ ਜਿੱਧਰ ਵੀ ਲੈ ਕੇ ਜਾਏਗਾ ਉਹ ਸਮਾਂ ਤੈਅ ਕਰਦਾ ਹੈ। ਇਹ ਬੰਦੇ ਦੇ ਸੋਚਿਆ ਜਾਂ ਤੈਅ ਕੀਤਾ ਕੁਝ ਨਹੀਂ ਹੁੰਦਾ ਜੀ। ਜੋ ਤੇ ਫਿਰ ਕੀ ਲੱਗਦਾ, ਜੇ ਤੁਸੀਂ ਇੱਥੋਂ ਜਿੱਤਦੇ ਜਾਂਦੇ ਹੋ, ਜਿਹੜੇ ਪੰਜਾਬ ਦੇ ਮਸਲੇ ਨੇ ਉਹਨਾਂ ਦੇ ਉੱਪਰ ਵੀ ਗੌਰ ਕਰੋਗੇ ਜਾਂ ਫਿਰ ਇਕੱਲਾ ਯੂਨੀਵਰਸਿਟੀ ਤੱਕ ਹੀ ਸੀਮਿਤ ਰਹਿ ਜਾਓਗੇ? ਜੀ ਅਸੀਂ ਪਹਿਲੋਂ ਤੇ ਇੱਥੋਂ ਦੇ ਜਿਹੜੇ ਸਾਡੇ ਏਜੰਡਾਜ਼ ਨੇ, ਜਿਹੜੇ ਮਸਲਿਆਂ ਨੂੰ ਅਸੀਂ ਲੈ ਕੇ ਇੱਥੇ ਚੋਣਾਂ ਲੜਾਂਗੇ, ਪਹਿਲਾਂ ਤਾਂ ਉਹਨੂੰ ਡਿਲੀਵਰ ਕਰਕੇ ਦਿਖਾਵਾਂਗੇ, ਬੱਚਿਆਂ ਨੂੰ ਕਰਕੇ ਵਿਖਾਵਾਂਗੇ।
ਵੀ ਜਿਹੜੇ ਵਾਅਦੇ ਕੀਤੇ ਆ ਉਹ ਡਿਲੀਵਰ ਕਰਕੇ ਦਿਖਾਵਾਂਗੇ ਤਾਂ ਕਿ ਸਾਡੇ ਬੱਚੇ ਆ ਕੇ ਇੱਥੇ ਬਿਹਤਰ ਐਜੂਕੇਸ਼ਨ ਲੈ ਸਕਣ। ਜਿਹੜਾ ਬਾਹਰ ਜਾਣ ਦਾ ਰੁਖਸਤ ਉਹਨੂੰ ਘਟਾਇਆ ਜਾ ਸਕੇ ਜਿੰਨਾ ਘੱਟ ਤੋਂ ਘੱਟ। ਇਸ ਦੇ ਨਾਲ ਜਿਹੜੀ ਸਮਾਜ ਪੱਖੀ ਸਾਡੀਆਂ ਜ਼ਿੰਮੇਵਾਰੀਆਂ ਬਣਦੀਆਂ ਨੇ ਉਧਰ ਨੂੰ ਵੀ ਹੌਲੀ ਹੌਲੀ ਰੁਖਸਤ ਕਰਾਂਗੇ, ਕਿਉਂਕਿ ਸਾਰੀ ਉਮਰ ਅਸੀਂ ਯੂਨੀਵਰਸਿਟੀਆਂ ਦੇ ਵਿੱਚ ਨਹੀਂ ਬੈਠੇ ਰਹਿਣਾ, ਅਸੀਂ ਇੱਥੋਂ ਪਾਸ ਆਊਟ ਹੋ ਕੇ ਅੱਗੇ ਵੀ ਜਾਣਾ ਹੈ। ਸੋ ਪਿਛਲੀ ਲੀਡਰਸ਼ਿਪ ਨੂੰ ਵੀ ਅੱਗੇ ਨਵੀਂ ਲੀਡਰਸ਼ਿਪ ਨੂੰ ਵੀ ਤਿਆਰ ਕਰਦੇ ਰਹਿਣਾ ਹੈ ਅਤੇ ਅੱਗੇ ਨਵੀਂ ਡਿਲੀਵਰ ਸੁਸਾਇਟੀ ਲਈ ਵੀ ਅਸੀਂ ਕੁਛ ਨਾ ਕੁਛ ਬਿਹਤਰ ਕਰਕੇ ਜਿਹੜਾ ਸਾਡੇ ਹੱਥਾਂ ਦੇ ਵਿੱਚ ਹੋਇਆ ਜਿੰਨਾ ਅਸੀਂ ਬਿਹਤਰ ਕਰ ਸਕੇ ਉਹ ਵੀ ਕਰਕੇ ਦਿਖਾਵਾਂਗੇ ਸਮਾਜ ਦੇ ਵਿੱਚ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਸੱਥ ਜਥੇਬੰਦੀ ਤੋਂ ਯੋਧਾ ਮੌਜੂਦ ਸਨ, ਬਾਈ ਯੋਧਾ ਸਿੰਘ। ਤਾਂ ਅਸੀਂ ਉਹਨਾਂ ਦੇ ਨਾਲ ਮੁਲਾਕਾਤ ਕਰੀ ਆ। ਤਾਂ ਅਸੀਂ ਬਿਲਕੁਲ ਜਿਹੜੀਆਂ ਚੋਣਾਂ ਨੇ ਨਜ਼ਦੀਕ ਨੇ, ਕੱਲ੍ਹ ਨੂੰ ਜਿਹੜੀਆਂ ਚੋਣਾਂ ਨੇ ਉਹ ਹੋ ਜਾਣੀਆਂ ਨੇ, ਇਲੈਕਸ਼ਨ ਨੇ ਜਿਹੜੇ ਹੋ ਜਾਣੇ ਨੇ, ਤਾਂ ਨਾਲ ਹੀ ਰਿਜ਼ਲਟ ਆ ਜਾਣਾ। ਤਾਂ ਅਸੀਂ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਸੱਥ ਦੀ ਜਥੇਬੰਦੀ ਦਾ ਸਟੈਂਡ ਕਾਇਮ ਰਹਿੰਦਾ ਜਾਂ ਫਿਰ ਥਿਰਕਦੇ ਨੇ। ਜੇਕਰ ਇਹ ਚੋਣਾਂ ਦੇ ਵਿੱਚ ਜਿੱਤਦੇ ਨੇ ਤਾਂ ਜਿਹੜੇ ਵਾਅਦੇ ਕਰੇ ਨੇ ਉਹ ਵਾਕਈ ਪੂਰੇ ਹੁੰਦੇ ਨੇ ਜਾਂ ਫਿਰ ਪਹਿਲਾਂ ਦੀਆਂ ਪਾਰਟੀਆਂ ਵਾਂਗ ਲਮਕਦੇ ਰਹਿੰਦੇ ਨੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਸੁੱਖੀ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਪੰਜਾਬ ਦੀ ਪੋਲੀਟਿਕਸ ਦੇ ਨਾਲ ਸਟੂਡੈਂਟ ਪੋਲੀਟਿਕਸ ਨੂੰ ਵੀ ਕਵਰ ਕਰਨ ਪਹੁੰਚੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਮੇਰੇ ਨਾਲ ਬਾਈ ਜੋਧ ਸਿੰਘ ਮੌਜੂਦ ਨੇ। ਅਸੀਂ ਗੱਲਬਾਤ ਕਰਾਂਗੇ ਜਿਹੜੇ ਕਿ ਬਾਈ ਯੋਧਾ ਸੱਥ ਦੇ ਸਟੂਡੈਂਟ ਨੇ। ਸੱਥ ਨਾਲ ਜਿਹੜਾ ਕਿ ਇਹਨਾਂ ਦੀ ਸਾਂਝ ਆ, ਜਿਹੜੀ ਇੱਥੋਂ ਦੀ ਜਥੇਬੰਦੀ ਆ। ਤਾਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਖੜੇ ਆ, ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟ ਨੇ। ਤਾਂ ਅਸੀਂ ਗੱਲਬਾਤ ਕਰਦੇ ਹਾਂ। ਬਾਈ ਪਹਿਲਾਂ ਬਹੁਤ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਟੂਡੈਂਟ ਪੋਲੀਟਿਕਸ ਦੇ ਵਿੱਚ ਆਉਣ ਦਾ ਜਿਹੜਾ ਮਨ ਸੀ ਉਹ ਕਿਵੇਂ ਹੋਇਆ? ਪਹਿਲਾਂ ਤਾਂ ਸਵਾਲ ਹੀ ਇਹ, ਆਪਾਂ ਇੱਥੇ ਸ਼ੁਰੂ ਕਰਦੇ ਹਾਂ। ਵੇਖੋ ਜੀ, ਪਹਿਲੋਂ ਜਦੋਂ ਘਰੋਂ ਆਏ ਆ ਕਾਫੀ ਸਾਲ ਹੋ ਗਿਆ ਰਹਿੰਦੇ ਪੜ੍ਹਦੇ, ਕਿਉਂਕਿ ਮੇਰੀ ਸਕੂਲਿੰਗ +1 ਤੋਂ ਚੰਡੀਗੜ੍ਹ ਦੀ ਆ। ਪਹਿਲੋਂ ਕੋਈ ਆਉਣ ਦਾ ਇਰਾਦਾ ਨਹੀਂ ਸੀ, ਪਰ ਜਦੋਂ ਅਸੀਂ ਵਿਚਰਦੇ ਹਾਂ ਚੀਜ਼ਾਂ ਨੂੰ ਵੇਖਦੇ ਹਾਂ ਵੀ ਅੱਜ ਸਾਡਾ ਇੰਡੀਅਨ ਪੋਲੀਟਿਕਸ ਦਾ ਕਹਿ ਲਈਏ, ਪੰਜਾਬ ਹਰਿਆਣੇ ਦੀ ਪੋਲੀਟਿਕਸ ਦਾ ਕਹਿ ਲਈਏ, ਗ੍ਰਾਫ ਦਿਨ ਪਰ ਦਿਨ ਥੱਲੇ ਜਾ ਰਿਹਾ ਹੈ। ਇੱਕ ਲੀਡਰਸ਼ਿਪ ਕ੍ਰਾਈਸਿਸ ਹੈ ਚਾਰੇ ਪਾਸੇ ਜੋ ਸਮਾਜ ਦੇ ਵਿੱਚ ਵੇਖੀਦਾ ਜਾਂ ਯੂਨੀਵਰਸਿਟੀਆਂ ਦੇ ਅੰਦਰ ਦੇਖੀਦਾ ਵੀ ਯਾਰ ਹੋ ਕੀ ਰਿਹਾ, ਆਹ ਵੀ ਗਲਤ ਹੋਈ ਜਾਂਦਾ, ਆਹ ਵੀ ਗਲਤ ਹੋਈ ਜਾਂਦਾ। ਫਿਰ ਸੋਚਿਆ ਯਾਰ ਸਹੀ ਕਿਵੇਂ ਕਰੀਏ, ਕਿਉਂਕਿ ਆਪਾਂ ਲੱਖ ਕਹਿ ਲਈਏ ਵੀ ਅਸੀਂ ਪੋਲੀਟਿਕਸ ਨਾਲ ਐਸੋਸੀਏਟਿਡ ਨਹੀਂ, ਇਹ ਗੱਲ ਗਲਤ ਆ। ਅਸੀਂ ਹਰ ਬੰਦਾ ਪੋਲੀਟਿਕਸ ਦੇ ਨਾਲ ਇਫੈਕਟ ਪੈਂਦਾ ਉਹਦੇ 'ਤੇ, ਜ਼ਿੰਦਗੀ 'ਤੇ ਡਾਇਰੈਕਟ ਪੈਂਦਾ ਹੋਵੇ, ਇਨਡਾਇਰੈਕਟ ਤਰੀਕੇ ਨਾਲ ਪੈਂਦਾ ਹੋਵੇ। ਉਹ ਚੀਜ਼ਾਂ ਨੂੰ ਲੈ ਕੇ ਇੱਥੇ ਜਦੋਂ ਵਿਚਰ ਰਹੇ ਸਾਂ, ਇੱਥੇ ਸਟੂਡੈਂਟ ਆਰਗੇਨਾਈਜੇਸ਼ਨ, ਇੱਥੇ ਪਲੇਟਫਾਰਮ ਇੱਕ ਜਿੱਥੇ ਆਪਾਂ ਗੱਲ ਰੱਖ ਸਕਦੇ ਹਾਂ, ਇੱਥੇ ਵੈਲਫੇਅਰ ਵੀ ਕਰ ਸਕਦੇ ਹਾਂ, ਉਹ ਸਕਿੱਲ ਸਿੱਖ ਸਕਦੇ ਹਾਂ ਅਤੇ ਉਹਨੂੰ ਲੈ ਕੇ ਅੱਗੇ ਚੱਲ ਸਕਦੇ ਹਾਂ। ਹੌਲੀ ਹੌਲੀ ਜੁੜਦੇ ਸਾਥ ਵਾਲਿਆਂ ਨਾਲ, ਭਾਈਆਂ ਨਾਲ, ਸਾਰਿਆਂ ਨਾਲ ਪ੍ਰੇਮ ਪਿਆਰ ਪਿਆ। ਉਹਨਾਂ ਨਾਲ ਵਿਚਰਦੇ ਰਹੇ, ਉਹਨਾਂ ਦੀ ਸੋਚ ਨੂੰ ਵੇਖਿਆ, ਉਹਨਾਂ ਦੇ ਕੰਮ ਕਰਨ ਦੇ ਜਜ਼ਬੇ ਨੂੰ, ਤਰੀਕੇ ਨੂੰ ਦੇਖਿਆ ਅਤੇ ਉਸ ਤੋਂ ਬਾਅਦ ਹੌਲੀ ਹੌਲੀ ਇਹਦੇ ਨਾਲ ਅਟੈਚ ਹੋ ਕੇ ਅਤੇ ਹੌਲੀ ਹੌਲੀ ਕੰਮ ਸਾਂਭਦੇ ਹੋਏ ਅਤੇ ਐਤਕੀ ਫਸਟ ਟਾਈਮ ਇਲੈਕਸ਼ਨ ਲੜਨ ਦੇ ਕਗਾਰ 'ਤੇ ਐਤਕੀ ਖੜ੍ਹ ਰਹੇ ਹਾਂ। ਯੋਧ, ਜੇ ਅਸੀਂ ਗੱਲ ਕਰਦੇ ਹਾਂ ਜਿਵੇਂ ਹੁਣ ਪੋਲੀਟਿਕਸ ਆ, ਸਟੂਡੈਂਟ ਪੋਲੀਟਿਕਸ ਦੀ ਗੱਲ ਕਰਦੇ ਹਾਂ ਅਸੀਂ, ਤਾਂ ਇਸ ਦੇ ਵਿੱਚ ਤੁਹਾਡੇ ਉੱਪਰ ਵੀ ਕਾਫੀ ਜਿਹੜਾ ਕਿ ਫੇਸ ਕਰਨਾ ਪਿਆ ਉਸ ਵਕਤ ਜਦੋਂ ਤੁਹਾਡੇ ਘਰ ਤੱਕ ਨੋਟਸ ਭੇਜ ਦਿੱਤੇ ਗਏ ਯੂਨੀਵਰਸਿਟੀ ਦੇ BC ਵੱਲੋਂ। ਅਤੇ ਫਿਰ ਉਹ ਚੀਜ਼ਾਂ ਨਾਲ ਕਿਵੇਂ ਨਿਬੜੇ? ਜਾਂ ਉਦੋਂ ਦੇ ਜਿਹੜਾ ਐਂ ਸੀਗਾ ਵੀ ਯਾਰ ਇੱਕ ਟਾਈਮ ਦੇ ਲਈ ਇਹ ਹੋ ਗਿਆ ਸੀਗਾ ਵੀ ਰੈਸਟੀਗੇਟ ਤਾਂ ਹੋਣਾ ਪਊ ਯੂਨੀਵਰਸਿਟੀ ਦੇ ਵਿੱਚੋਂ, ਜਦੋਂ ਐਡੇ ਐਡੇ ਨੋਟਸ ਘਰਾਂ ਦੇ ਵਿੱਚ ਚਲੇ ਜਾਣ ਤਾਂ ਫਿਰ ਘਰ ਦੇ ਵੀ ਦਬਾਅ ਪਾਉਣਾ ਸ਼ੁਰੂ ਕਰ ਦਿੰਦੇ ਆ। ਦੇਖੋ ਜੀ, ਸਿੱਖਾਂ ਕੋਲ ਬੜਾ ਵਧੀਆ ਸਿਧਾਂਤ ਹੈ ਵੀ ਸਿੱਖ ਸਰਬੱਤ ਦੇ ਭਲੇ ਦੀ ਗੱਲ ਕਰਦੇ ਆ, ਜੋ ਡਰਦੇ ਨਹੀਂ ਕਿਸੇ ਦੇ ਡਰਾਇਆ। ਇੱਕ ਖਿੱਤੇ ਦੀ ਕਹਿ ਲਓ ਵੀ ਮਹਾਰਾਜ ਦੀ ਐਡੀ ਬਖਸ਼ੀ। ਇੱਥੇ ਜਦੋਂ ਸਾਡਾ ਤੁਸੀਂ ਗੱਲ ਕਰ ਰਹੇ ਹੋ ਫੀ ਹਾਈਕ ਹੋਇਆ ਸੀ, ਮੈਸ ਦੇ ਖਾਣਿਆਂ ਦਾ ਇੱਥੇ ਰੇਟ ਵਧੇ ਸਨ, ਉਹਨੂੰ ਲੈ ਕੇ ਅਸੀਂ ਇੱਥੇ ਪ੍ਰੋਟੈਸਟ ਕੀਤਾ ਸੀ, ਕਿਉਂਕਿ ਉਹ ਸਿੱਧਾ ਹੀ ਹਾਈਕ ਨਾ ਕਰਤਾ ਸੀ। ਬੱਚੇ ਨਵੇਂ ਆਏ ਸਨ, ਇੱਕੋ ਦਮ ਰੇਟ ਵਧਾਤੇ, ਜਿਹੜਾ ਕਿ ਸਾਰਿਆਂ ਬੱਚਿਆਂ ਦੀ ਜੇਬਾਂ 'ਤੇ ਡਾਕਾ ਸੀ। ਉਹਨੂੰ ਲੈ ਕੇ ਅਸੀਂ ਇੱਥੇ ਪ੍ਰੋਟੈਸਟ ਸ਼ੁਰੂ ਕੀਤਾ। 30 ਦਿਨ ਉਹ ਪ੍ਰੋਟੈਸਟ ਲੜਿਆ ਅਤੇ ਜਿੱਤਿਆ ਵੀ। ਉਹਦੇ ਦੌਰਾਨ ਅਥਾਰਟੀਆਂ ਸਾਨੂੰ ਦਬਾਉਣਾ ਚਾਹੁੰਦੀਆਂ ਸਨ, ਉਹ ਦਬਾਉਣ ਲਈ ਉਹਨਾਂ ਨੇ ਸਾਡੇ ਘਰਾਂ ਤੱਕ ਉਹ ਨੋਟਿਸ ਘੱਲੇ, ਪਰ ਅਸੀਂ ਐਵੇਂ ਨਹੀਂ ਡਰਦੇ, ਕਿਉਂਕਿ ਇਹ ਸਾਡੇ ਹੱਕ ਸਨ, ਸਾਡਾ ਅਧਿਕਾਰ ਹੈ। ਮੈਂ ਕਾਨੂੰਨ ਵਿਭਾਗ ਦਾ ਵਿਦਿਆਰਥੀ ਹਾਂ, ਸਾਨੂੰ ਪਤਾ ਕੀ ਗਲਤ ਅਤੇ ਕੀ ਨਹੀਂ, ਕਿਉਂਕਿ ਜਿਹੜੇ ਸਾਡੇ ਹੱਕ ਨੇ ਉਹ ਅਸੀਂ ਲੈਣਾ ਜਾਣਦੇ ਹਾਂ। ਵੀ ਕੋਈ ਕਿਸੇ ਨੂੰ ਹੱਕ ਨਹੀਂ ਦਿੰਦਾ, ਜੋ ਲੈਂਦਾ ਸਿੱਧਾ ਆਪਣੇ ਡਟ ਕੇ ਮਹਾਰਾਜ ਦੀਆਂ ਪੰਕਤੀਆਂ ਨੇ ਉਹਦੇ ਵਿੱਚ, ਅਤੇ ਆ ਵੀ ਅਸੀਂ ਆਪਣੇ ਹੱਕ ਲੈਣੇ ਜਾਣਦੇ ਹਾਂ ਅਤੇ ਉਹ ਹੱਕ ਲੈ ਕੇ ਹਟਾਂਗੇ। ਲਏ ਅਸੀਂ ਭਾਵੇਂ ਉਹ ਜੋ ਮਰਜ਼ੀ ਕਰਦੇ ਰਹਿਣਾ, ਅਸੀਂ ਫਿਰ ਪ੍ਰੈਸ਼ਰਾਈਜ਼ ਕਰਕੇ ਉਹ ਚੀਜ਼ ਨੂੰ, ਮਸਲੇ ਨੂੰ ਹੱਲ ਕਰਵਾਇਆ ਜੀ। ਜਿਹਦੇ ਜੇ ਅਸੀਂ ਗੱਲ ਕਰੀਏ ਪੰਜਾਬ ਦੀ ਪੋਲੀਟਿਕਸ ਦੇ ਵਿੱਚ ਬੜਾ ਜਿਹੜਾ ਕਿ ਨਿਘਾਰ ਆਉਣਾ ਸ਼ੁਰੂ ਹੋਇਆ। ਪੰਜਾਬ ਦੀ ਪੋਲੀਟਿਕਸ ਦੇ ਵਿੱਚੋਂ ਪਾਰਟੀਆਂ ਸਟੂਡੈਂਟ ਪੋਲੀਟਿਕਸ ਦੇ ਵਿੱਚ ਵੜਨੀਆਂ ਸ਼ੁਰੂ ਹੋ ਗਈਆਂ। ਕੀ ਲੱਗਦਾ ਗਾ ਜਿਹੜੀ ਰਾਜਨੀਤਿਕ ਜਾਂ ਸਿਆਸਤ ਆ ਜਿਹੜੀ ਉਹ ਸਟੂਡੈਂਟਾਂ ਦੇ ਵਿੱਚ ਵੜਨੀ ਜਾਇਜ਼ ਆ ਜਾਂ ਨਜਾਇਜ਼ ਆ? ਦੇਖੋ ਜੀ, ਜੇ ਤੁਹਾਡਾ ਢਾਂਚਾ ਜਾਂ ਕੋਈ ਵਿਜ਼ਨ ਕੁਝ ਐਡੀ ਸ਼ਾਨਦਾਰ ਹੈ, ਜੇ ਤੁਹਾਡੀ ਗਵਰਨਮੈਂਟ ਦੇ ਵਿੱਚ ਉਹ ਬੰਦਿਆਂ ਦੀ ਜੇ ਤੁਸੀਂ ਕੋਈ ਡਿਲੀਵਰ ਕਰ ਸਕਦੇ ਹੋ, ਤੇ ਫਿਰ ਤਾਂ ਸ਼ਾਇਦ ਕਿਤੇ ਨਾ ਕਿਤੇ ਐਸੋਸੀਏਟਿਡ ਹੋਣਾ ਕੋਈ ਮਾੜੀ ਗੱਲ ਹੁੰਦੀ ਨਹੀਂ।
ਪਰ ਆਵੇ ਵੀ ਇਹ ਸਟੂਡੈਂਟ ਰਾਜਨੀਤੀ ਤੇ ਇਹਦੇ ਵਿੱਚ ਸਟੂਡੈਂਟਾਂ ਨੂੰ ਸਟੂਡੈਂਟ ਦੀ ਰਾਜਨੀਤੀ ਕਰਨੀ ਚਾਹੀਦੀ ਹੈ। ਉਹਦੇ ਵਿੱਚ ਐਮਐਲਏ ਐਮਪੀਆਂ ਜਾਂ ਸੀਐਮ ਦੀ ਇਨਵੋਲਵਮੈਂਟ ਨਹੀਂ ਹੋਣੀ ਚਾਹੀਦੀ, ਜੋ ਕਿ ਇੱਕ ਲੰਮੇ ਦਹਾਕੇ ਤੋਂ ਇੱਥੇ ਹੋ ਰਹੀ ਆ, ਕਿਉਂਕਿ ਉਹ ਕੰਮ ਤੇ ਕਰਦੇ ਨਹੀਂ ਆ। ਉਹਨਾਂ ਦੇ ਟੋਟਲ ਫੇਲੀਅਰ ਹੈ। ਅੱਜ ਤੱਕ ਅਕਾਲੀ ਦਲ ਦੀ ਸਰਕਾਰ ਰਹੀ, ਕਾਂਗਰਸ ਦੀ ਸਰਕਾਰ ਰਹੀ, ਜਾਂ ਬੜੀਆਂ ਸਰਕਾਰਾਂ ਰਹੀਆਂ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ, ਉਹਨਾਂ ਨੇ ਡਿਲੀਵਰ ਨਹੀਂ ਕੀਤਾ। ਉਹਦੇ ਬਾਬਤ ਅੱਜ ਸਾਡੀ ਇੰਡੀਅਨ ਸਟੇਟ ਦੇ ਵਿੱਚ, ਆ ਖਿੱਤੇ ਦੇ ਵਿੱਚ ਬੜਾ ਕ੍ਰਾਈਸਿਸ ਆ ਗਿਆ, ਜਿਹਦੀ ਵਜ੍ਹਾ ਨਾਲ ਯੂਥ ਬਾਹਰ ਮਾਈਗ੍ਰੇਟ ਹੋ ਰਿਹਾ, ਸਾਡੇ ਰਿਸੋਰਸਿਸ ਡਿਪਲੀਟ ਹੋ ਰਹੇ ਨੇ, ਜਵਾਨੀ ਸਾਡੀ ਭੱਜ ਰਹੀ ਹੈ। ਤੇ ਉਸ ਚੀਜ਼ਾਂ ਨੂੰ ਲੈ ਕੇ ਉਹ ਗਲਤ ਕਰਦੇ ਨੇ, ਤਾਂ ਕਰਕੇ ਇੱਥੇ ਬੱਚਿਆਂ ਨੂੰ ਗਲਤ ਐਜ਼ ਅ ਟੂਲ ਯੂਜ਼ ਕਰਦੇ ਆਏ ਨੇ। ਉਹ ਚੀਜ਼ ਗਲਤ ਨਹੀਂ ਹੋਣੀ ਚਾਹੀਦੀ। ਜੇ ਉਹ ਬੱਚਿਆਂ ਨੂੰ ਆ ਕੇ ਮਿਲਦੇ ਨੇ, ਸਾਰਾ ਸਾਲ ਮਿਲਦੇ ਨੇ, ਬੱਚਿਆਂ ਦੀ ਸੁਣਵਾਈ ਹੋਵੇ ਜਾਂ ਉਹਨਾਂ ਨੂੰ ਡਿਲੀਵਰ ਕਰਨਾ, ਐਜੂਕੇਸ਼ਨ ਦਾ ਗ੍ਰਾਫ ਉੱਤੇ ਚੁੱਕਣ, ਫਿਰ ਮਾੜੀ ਗੱਲ ਨਹੀਂ ਆ ਸਿਆਸਤ ਦੇ ਵਿੱਚ। ਪਰ ਇਹ ਵੀ ਸਿਆਸਤ ਤੁਹਾਡੀ ਚੰਗੀ ਹੋਣੀ ਚਾਹੀਦੀ ਹੈ। ਇਹ ਨਹੀਂ ਹੋਣਾ ਚਾਹੀਦਾ ਵੀ ਆਮ ਆਦਮੀ ਪਾਰਟੀ ਵਾਂਗੂ ਤੁਸੀਂ ਦੇਖ ਲਓ ਜਾਂ ਭਾਜਪਾ ਵਾਂਗੂ ਤੁਹਾਡੀਆਂ ਸਰਕਾਰਾਂ ਦੀ ਸਿੱਧੀ ਇਨਵੋਲਵਮੈਂਟ ਹੋਵੇ। ਤੁਹਾਡੇ ਐਮਐਲਏ ਇੱਥੇ ਮੀਂਹ ਧੇਰ ਵਰਗੇ ਆ ਕੇ ਹਫ਼ਤਾ ਬੈਠੇ ਰਹਿਣ, ਲੋਕਾਂ ਦੇ ਉਹਨਾਂ ਦੇ ਘਰ ਦੇ ਬਾਹਰ ਧਰਨੇ ਲੱਗਦੇ ਹੋਣ, ਸਟੂਡੈਂਟ ਟੀਚਰ ਉਹਨਾਂ ਦੇ ਘਰ ਦੇ ਬਾਹਰ ਬੈਠੇ ਆ ਵੀ ਸਾਡੇ ਲਈ ਪਾਲਿਸੀਆਂ ਬਣਾਓ, ਉਹ ਤਾਂ ਉਹਨਾਂ ਤੋਂ ਬਣਾਈਆਂ ਨਹੀਂ ਜਾਂਦੀਆਂ। ਇੱਥੇ ਆ ਕੇ ਉਹ ਬੱਚਿਆਂ ਨੂੰ ਪ੍ਰੈਸ਼ਰਾਈਜ਼ ਕਰ ਰਹੇ ਆ, ਫੋਟੋਆਂ ਖਿਚਾ ਰਹੇ ਆ, ਖਰੀਦ ਰਹੇ ਆ ਲੀਡਰਾਂ ਨੂੰ। ਜਿਹੜੇ ਸਾਰੇ ਪਾਰਟੀਆਂ ਦੇ ਨਕਾਰੇ ਹੋਏ ਲੀਡਰ ਸਨ, ਉਹਨਾਂ ਨੂੰ ਆ ਕੇ ਉਹ ਖਰੀਦ ਰਹੇ ਨੇ, ਜੁਆਇਨਿੰਗਾਂ ਕਰਵਾ ਰਹੇ ਨੇ। ਪੈਸੇ ਦਾ, ਪੰਜਾਬ ਸਰਕਾਰ ਦੇ ਰਿਸੋਰਸਿਸ ਦਾ, ਗੱਡੀਆਂ ਦਾ ਦੁਰਉਪਯੋਗ ਕੀਤਾ ਜਾ ਰਿਹਾ ਹੈ। ਪਿੰਡਾਂ ਦੇ ਵਿੱਚੋਂ ਲਿਆ ਕੇ ਉਹ ਬੰਦੇ ਜਿਹੜੇ ਪਿੰਡਾਂ ਦੇ ਵਿੱਚ ਕੋਈ ਵੜਦਾ ਨਹੀਂ ਹੈ, ਉਹਨਾਂ ਨੂੰ ਲਿਆ ਕੇ ਕੈਂਪਸ ਦੇ ਵਿੱਚ, ਕੁੜੀਆਂ ਦੇ ਹੋਸਟਲਾਂ ਦੇ ਵਿੱਚ ਖੜਾਇਆ ਜਾ ਰਿਹਾ ਮਾਹੌਲ ਬਣਾਉਣ ਨੂੰ ਕਿ ਯੂਥ ਵੀ ਸਾਡੇ ਨਾਲ ਹੈ। ਪਰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਯੂਥ ਉਹਨਾਂ ਦੀ ਚਾਲਾਂ ਨੂੰ ਸਮਝਦਾ ਹੈ ਕਿ ਉਹ ਕੀ ਕਰ ਰਹੇ ਨੇ। ਅੱਜ ਉਹ ਆਮ ਆਦਮੀ ਜਿਹੜੀ ਬੋਕਰ ਦੀ ਸਰਕਾਰ ਹੈ, ਲੋਕਾਂ ਨੂੰ ਕਹਿੰਦੇ ਆ ਵੀ ਅਸੀਂ ਆਮ ਆਦਮੀ ਆ, ਅਸੀਂ ਇਮਾਨਦਾਰੀ ਨਾਲ, ਉਹਨਾਂ ਦੀ ਅੱਜ ਸ਼ਰਾਬਾਂ ਫੜੀਚੀਆਂ ਨੇ ਯੂਨੀਵਰਸਿਟੀ ਦੇ ਵਿੱਚੋਂ, ਗੱਡੀਆਂ ਦੀ ਉਹਨਾਂ ਦੇ ਵਿੱਚੋਂ ਸ਼ਰਾਬ ਬਰਾਮਦ ਹੋਈ ਹੈ, ਪੁਲਿਸ ਉਹਨਾਂ ਨੂੰ ਲੈ ਕੇ ਗਈ ਹੈ। ਇਹ ਉਹਨਾਂ ਦੇ ਕਿਰਦਾਰ ਨੇ। ਭਾਜਪਾ ਦੀ ਸਰਕਾਰ ਹੈ, ਸਿੱਧਾ ਪ੍ਰੈਸ਼ਰਾਈਜ਼ ਕਰ ਰਹੀ ਹੈ। ਅੱਜ ਪਹਿਲੀ ਵਾਰ ਅਸੀਂ ਇਲੈਕਸ਼ਨ ਕੰਟੈਸਟ ਕਰਨ ਜਾ ਰਹੇ ਹਾਂ, ਸਾਨੂੰ ਮਾਰਚ ਕੱਢਣ ਦੇ ਮਸਲੇ ਦੇ ਉੱਤੇ ਉਹਨਾਂ ਨੇ ਦਬਾਉਣ ਦੀ ਕੋਸ਼ਿਸ਼ ਕੀਤੀ, ਸਾਡਾ ਨਾਂ ਨਹੀਂ ਪਾਇਆ। ਜਦੋਂ ਅਸੀਂ ਉੱਥੇ ਨਾਂ ਲੈ ਕੇ ਗਏ ਵੀ ਸਾਡਾ ਕਿਉਂ ਨਹੀਂ ਪਾਇਆ ਤੁਸੀਂ, ਫਿਰ ਕਹਿੰਦੇ ਨੇ ਤੁਹਾਨੂੰ ਅਗਲੇ ਦਿਨ ਦਿਆਂਗੇ। ਅਗਲੇ ਦਿਨ ਸਾਨੂੰ ਅਫੀਸ਼ੀਅਲ ਨੋਟਿਸ ਦਿੱਤੇ ਜਾਂਦੇ ਨੇ ਵੀ ਤੁਸੀਂ ਕੱਲ੍ਹ ਕੱਢ ਸਕਦੇ ਹੋ। ਤੇ ਜਦੋਂ ਕਿ ਕੱਲ੍ਹ ਸਾਡਾ ਟਾਈਮ ਸੀ ਕੱਢਣ ਦਾ, ਉਸ ਵੇਲੇ ਸਾਡੇ ਤੇ ਪ੍ਰੈਸ਼ਰਾਈਜ਼ ਕਰਕੇ ਪੁਲਿਸ ਤੋਂ ਉਤੋਂ ਡੀਐਸਪੀ ਐਸਪੀਆਂ ਤੋਂ ਫੋਨ ਕਰਾਏ ਜਾ ਰਹੇ ਆ ਵੀ ਤੁਸੀਂ ਨਹੀਂ ਕੱਢ ਸਕਦੇ। ਸਾਡੇ ਨਾਲ ਇੱਥੇ ਵਿਤਕਰੇ ਕੀਤੇ ਜਾ ਰਹੇ ਨੇ। ਅਥਾਰਟੀਆਂ ਸਰਕਾਰਾਂ ਧਿਰਾਂ ਨਾਲ, ਪੋਲੀਟੀਕਲ ਧਿਰਾਂ ਨਾਲ ਰਲ ਕੇ ਖੇਡ ਰਹੀਆਂ ਨੇ। ਉਹਨਾਂ ਨੂੰ ਪਤਾ ਵੀ ਸਟੂਡੈਂਟਾਂ ਨੇ ਜੇ ਦੁਬਾਰਾ ਕਾਬਜ ਹੋ ਗਏ, ਜੇ ਉਹਨਾਂ ਨੇ ਸੰਭਾਲਿਆ ਤੇ ਸਾਨੂੰ ਇਹ ਸਿੱਧੇ ਕਰ ਦੇਣਗੇ। ਉਹ ਰਲ ਕੇ ਚੱਲਣਾ ਚਾਹੁੰਦੀਆਂ ਨੇ, ਉਹ ਸਾਨੂੰ ਪ੍ਰੈਸ਼ਰਾਈਜ਼ ਕਰ ਰਹੀਆਂ ਨੇ ਤਾਂ ਕਿ ਅਸੀਂ ਜਿਹੜੀਆਂ ਉਹਨਾਂ ਦੇ ਚਹੇਤੀਆਂ ਪਾਰਟੀਆਂ ਨੇ ਉਹਨਾਂ ਨੂੰ ਕਿਤੇ ਐਤਕੀ ਇਲੈਕਸ਼ਨਾਂ ਦੇ ਵਿੱਚ ਮਾਤ ਨਾ ਦੇ ਦਈਏ। ਉਹਦੇ ਜੀ ਤੁਸੀਂ ਕਿਹਾ ਕਿ ਇੱਥੋਂ ਸ਼ਰਾਬਾਂ ਫੜੀਆਂ ਗਈਆਂ, ਇੱਥੋਂ ਕਾਫੀ ਜਿਹੜਾ ਕਿ ਤੁਸੀਂ ਵੱਡਾ ਬਲੇਮ ਲਾ ਰਹੇ ਹੋ ਸਟੂਡੈਂਟ। ਅੱਜ ਪੁਲਿਸ ਫੜ ਕੇ ਲਗਾਈ, ਸਾਡੇ ਕੋਲ ਬਕਾਇਦਾ ਵੀਡੀਓ ਨੇ। ਇਸ ਗੱਲ ਤੋਂ ਭੱਜ ਕਿਵੇਂ ਸਕਦੇ ਨੇ? ਹੋਟਲ ਮੈਨੇਜਮੈਂਟ ਡਿਪਾਰਟਮੈਂਟ ਦੇ ਕੋਲੋਂ ਉਹਨਾਂ ਦੀ ਗੱਡੀ ਦੇ ਵਿੱਚ ਉਹਨਾਂ ਦੇ ਸਟicker ਲੱਗੇ ਹੋਏ ਆ, ਪੁਲਿਸ ਉਹਨਾਂ ਨੂੰ ਲੈ ਕੇ ਗਈ ਹੈ। ਵੀਡੀਓ ਬਾਹਰ ਆਈਆਂ ਨੇ, ਉਸ ਗੱਲ ਦਾ ਜਵਾਬ ਦੇਣ ਵੀ ਨਹੀਂ ਹੈ, ਉਹਨਾਂ ਦੀ ਕੋਈ ਸਪਸ਼ਟੀਕਰਨ ਦੇਣ। ਜਿਵੇਂ ਹੁਣ ਉਹ ਕਹਿ ਰਹੇ ਨੇ, ਕਹਿੰਦੇ ਅਸੀਂ ਤਾਂ ਇਮਾਨਦਾਰ ਹਾਂ, ਅਸੀਂ ਤਾਂ ਭਗਤ ਸਿੰਘ ਦੀ ਸੋਚ ਤੇ ਚੱਲ ਰਹੇ ਹਾਂ। ਕਾਹਦੀ ਭਗਤ ਸਿੰਘ ਦੀ ਸੋਚ ਹੈ? ਉਹਨਾਂ ਦੇ 5-5 ਐਮਐਲਏ ਇੱਥੇ ਬੈਠੇ ਨੇ, ਲੋਕੀ ਉਹਨਾਂ ਨੇ ਪਾਲਿਸੀ ਬਣਾ ਲਈ, ਉਹਨਾਂ ਨੇ ਵਿਧਾਨ ਸਭਾ 'ਚ ਘੱਲਿਆ, ਉਹ ਤੇ ਉਹਨਾਂ ਤੋਂ ਬਣਾਈਆਂ ਨਹੀਂ ਜਾਂਦੀਆਂ। ਪਹਿਲਾਂ ਉਹੀ ਆਮ ਆਦਮੀ ਸਰਕਾਰ ਸੀ। ਅੱਜ ਐਜੂਕੇਸ਼ਨ ਦੀ ਉਹ ਗੱਲ ਕਰਦੇ ਨੇ, ਐਜੂਕੇਸ਼ਨ ਦੇ ਪ੍ਰਾਈਵੇਟਾਈਜੇਸ਼ਨ ਕਰਨ ਦੇ ਵਿੱਚ ਉਹਨਾਂ ਦਾ ਮੋਦੀ ਸਰਕਾਰ ਵਾਂਗੂ ਪੂਰਾ ਜ਼ੋਰ ਲੱਗਾ ਖੜਾ। ਕਿਹੜੀ ਚੀਜ਼ 'ਚ ਉਹ ਵਧੀਆ ਕਰ ਰਹੇ ਨੇ? ਹੁਣ ਰਾਜ ਸਭਾ ਦੇ ਵਿੱਚ ਪ੍ਰਾਈਵੇਟ ਯੂਨੀਵਰਸਿਟੀਆਂ ਨੁਮਾਇੰਦੇ ਇਕੱਲੇ, ਪਬਲਿਕ ਯੂਨੀਵਰਸਿਟੀਆਂ ਨੂੰ ਪੈਸਾ ਨਹੀਂ ਦਿੱਤਾ ਜਾ ਰਿਹਾ। ਇੱਥੇ ਉਹ ਸੈਨੇਟ ਮੈਂਬਰ ਨੇ, ਐਕਸ ਓਫੀਸ਼ੀਓ ਮੈਂਬਰ ਨੇ ਸੈਨੇਟ ਦੇ, ਮੀਤ ਹੇਅਰ, ਕਦੀ ਉਹਦੇ ਵਿੱਚ ਪ੍ਰੈਜ਼ੈਂਟ ਨਹੀਂ ਹੋਏ। ਸਾਡੀ ਯੂਨੀਵਰਸਿਟੀ ਦੀ ਇਕਨੋਮਿਕ ਕ੍ਰਾਈਸਿਸ ਦੇ ਵਿੱਚੋਂ ਗੁਜ਼ਰ ਰਹੀ ਹੈ, ਕਦੀ ਉੱਥੇ ਪ੍ਰੈਜ਼ੈਂਟ ਨਹੀਂ ਹੋਏ। ਅੱਜ ਇਲੈਕਸ਼ਨ ਆ ਗਏ ਨੇ, ਪਹਿਲੀ ਵਾਰ ਲੜ ਰਹੇ ਨੇ ਤੇ ਆ ਕੇ ਇੱਥੇ ਸਾਰੀਆਂ ਰਾਤ ਦਿਨ ਰਾਤ ਹੋਸਟਲਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਮਿਲ ਰਹੇ ਨੇ। ਜੇ ਮਿਲਣਾ ਹੈ ਤੇ ਸਾਰਾ ਸਾਲ ਮਿਲੋ, ਪੈਸਾ ਵੰਡਣਾ ਹੈ ਤੇ ਬੱਚਿਆਂ ਨੂੰ, ਯੂਨੀਵਰਸਿਟੀਆਂ ਨੂੰ ਸਿੱਧਾ ਦਿਓ ਤਾਂ ਕਿ ਉਹ ਸਾਰੇ ਆਮ ਆਦਮੀ ਦੇ ਘਰਾਂ ਤੱਕ ਪਹੁੰਚ ਸਕੇ, ਆਰਡੀਨਰੀ ਸਟੂਡੈਂਟ ਤੱਕ ਪਹੁੰਚ ਸਕੇ। ਇਹ ਨਹੀਂ ਵੀ ਸਿਲੈਕਟਿਵ ਤੁਹਾਡੇ ਚੁਣੇ ਹੋਏ ਨੁਮਾਇੰਦੇ ਜਿਨ੍ਹਾਂ ਨੂੰ ਤੁਸੀਂ ਟੂਲ ਦੀ ਤਰ੍ਹਾਂ ਯੂਜ਼ ਕਰਨੇ ਚਾਹੁੰਦੇ ਹੋ, ਉਹਨਾਂ ਤੱਕ ਹੀ ਪਹੁੰਚੇ। ਕੀ ਲੱਗਦਾ ਹੁਣ ਮਾਹੌਲ ਕੀ ਆ ਜਿਹੜਾ ਯੂਨੀਵਰਸਿਟੀ ਦਾ ਮਾਹੌਲ ਆ? ਜਿਵੇਂ ਪਿਛਲੇ ਸਾਲ ਲੋਕਡਾਊਨ ਰਿਹਾ ਤੇ ਤੁਸੀਂ ਕਹਿ ਰਹੇ ਹੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਆ ਗਈ ਤੇ ਉਹਨਾਂ ਦੇ ਨੁਮਾਇੰਦੇ ਵੀ ਆ ਕੇ ਇੱਥੇ ਬਹਿੰਦੇ ਨੇ। ਕੀ ਲੱਗਦਾ ਗਾ ਪੰਜਾਬ ਦੇ ਜਿਹੜੇ ਸਟੂਡੈਂਟ ਨੇ ਉਹ ਇੱਥੇ ਰਹਿਣਾ ਨਹੀਂ ਚਾਹੁੰਦੇ, ਪੰਜਾਬ ਦੇ ਸਟੂਡੈਂਟ ਇੱਥੋਂ ਕੂਚ ਕਰ ਰਹੇ ਨੇ, ਪਰ ਚੰਡੀਗੜ੍ਹ ਜਿਹੜਾ ਪੰਜਾਬ ਦਾ ਹੱਕ ਸੀ ਉਸ ਨੂੰ ਦੱਬਿਆ ਜਾ ਰਿਹਾ। ਦੇਖੋ ਜੀ, ਉਹਨਾਂ ਤੇ ਜਿਹੜਾ ਉਹਨਾਂ ਦੇ ਕੰਮ ਨੇ, ਜਿਹੜੇ ਕੰਮਾਂ ਨੂੰ ਉਹਨਾਂ ਦੇ ਘੱਲਿਆ ਗਿਆ ਅਸੈਂਬਲੀ ਲੋਕਾਂ ਦੇ ਵਿੱਚ,
ਲੋਕਾਂ ਨੇ ਉਹਨਾਂ ਨੇ 92 ML ਦਿੱਤੇ ਨੇ, ਉਹ ਤੇ ਉਹਨਾਂ ਦੇ ਕੰਮ ਹੁੰਦੇ ਨਹੀਂ। ਭਾਵੇਂ ਉਹ ਜਿਹੜੇ ਵੀ ਇਹਨਾਂ ਦੇ ਡਿਸਪਿਊਟ ਚੱਲਦੇ ਨੇ ਜਾਂ ਜਿਹੜੇ ਮਸਲੇ ਨੇ, ਭਾਵੇਂ ਅੱਜ ਸਾਡੀ ਇਕਨੋਮਿਕ ਕ੍ਰਾਈਸਿਸ ਹੈ ਪੰਜਾਬ ਦੇ ਵਿੱਚ, ਤੁਸੀਂ ਦੇਖੋਗੇ ਆਪਣਾ ਅਰਥ ਸ਼ਾਸਤਰ ਦੇ ਹਿਸਾਬ ਨਾਲ, ਉਸ ਭਾਵੇਂ ਆਪਣੇ ਐਗਰੀਕਲਚਰ ਜਾਂ ਸਾਡਾ ਪਾਣੀ ਡਿਪਲੀਟ ਹੋ ਰਿਹਾ, ਪੋਲਿਊਸ਼ਨ ਵੱਧ ਰਿਹਾ, ਸਾਡੀ ਜਵਾਨੀ ਬਾਹਰ ਜਾ ਰਹੀ, ਜਿਹੜੇ ਨਸ਼ਿਆਂ ਨਾਲ ਮੁੰਡੇ ਮਰ ਰਹੇ ਨੇ, ਉਸ ਮਸਲਿਆਂ 'ਤੇ ਉਹਨਾਂ ਕੋਲ ਕੋਈ ਜਵਾਬ ਨਹੀਂ। ਜਿਹੜੇ ਦੂਜੇ ਕੰਮ ਨੇ ਉਹਨਾਂ 'ਤੇ ਜ਼ੋਰ ਲੱਗਾ ਹੈ, ਸਿਰਫ ਸਿਆਸਤ ਨੂੰ, ਸੱਤਾ ਨੂੰ ਹਥਿਆਉਣ ਲਈ ਉਹਨਾਂ ਦਾ ਜ਼ੋਰ ਲੱਗਾ ਪਿਆ ਵੀ ਇੱਕ ਵਾਰ ਆ ਗਿਆ ਤੇ ਲੋਕਾਂ ਦਾ ਲੁੱਟ ਖਸੁੱਟ ਕਰਕੇ ਤੇ ਦੁਬਾਰਾ ਇੱਥੇ ਪੈਸਾ ਲਾ ਕੇ ਦੁਬਾਰਾ ਇਹਨਾਂ ਤੋਂ ਸਿਆਸਤ ਖੋਲੀ ਜਾਏ, ਉਸ ਚੀਜ਼ਾਂ 'ਤੇ ਉਹਨਾਂ ਦਾ ਧਿਆਨ ਹੈ, ਨਾ ਕਿ ਲੋਕਾਂ ਦੇ ਆਮ ਜ਼ਿੰਦਗੀ ਦੇ ਜਿਹੜੇ ਲੋਕਾਂ ਨੇ ਉਹਨਾਂ ਨੇ ਚੁਣ ਕੇ ਘੱਲਿਆ ਸੀ ਵੀ ਸਾਡੇ ਲਈ ਫੈਸਲੇ ਲਓ ਉਹਨਾਂ ਦੇ। ਸੱਥ ਦਾ ਕੀ ਜਿਹੜਾ ਕਿ ਮੈਨੀਫੈਸਟੋ ਆ ਸਟੂਡੈਂਟਾਂ ਦੇ ਲਈ, ਉਹ ਕੀ ਰਹਿਣ ਵਾਲਾ ਗਾ? ਸਾਡਾ ਸਭ ਤੋਂ ਪਹਿਲਾ ਏਜੰਡਾ ਤੇ ਇਹ ਜੀ, ਇੱਥੇ 15-16 ਹਜ਼ਾਰ ਬੱਚਾ ਇੱਕ ਨੁਮਾਇੰਦੇ ਨੂੰ ਚੁਣ ਕੇ ਘੱਲਦਾ ਉੱਤੇ ਕਾਉਂਸਲ ਦੇ ਵਿੱਚ। ਉਹਦੇ ਵਿੱਚ ਤੁਸੀਂ ਇਹ ਜਾਣ ਕੇ ਗੱਲ ਹੈਰਾਨੀ ਹੋਵੇਗੀ ਵੀ ਕਈ ਸਾਲਾਂ ਤੋਂ ਪੋਲੀਟੀਕਲ ਧਿਰਾਂ ਉਹਨਾਂ ਦੀ ਸਟੇਟ ਸੈਂਟਰ ਗਵਰਨਮੈਂਟ 'ਚ ਗਵਰਨਮੈਂਟਾਂ ਰਹੀਆਂ ਨੇ, ਇੱਥੇ ਜਿਹੜਾ ਨੁਮਾਇੰਦਾ ਘੱਲਿਆ ਜਾਂਦਾ ਉਹਦੀ ਸੈਨੇਟ ਦੇ ਵਿੱਚ ਕੋਈ ਸਹੀ ਨਹੀਂ ਹੈ। ਉਹ ਬੰਦਾ ਉੱਤੇ ਸਿਰਫ ਇੱਕ ਜਾ ਕੇ ਚਿੱਟੇ ਹਾਥੀ ਵਾਂਗੂ ਬਹਿੰਦਾ ਹੈ, ਜਾਂ ਚਿੱਟ ਜੀ ਦੇ ਥਰੂ DSW ਥਰੂ ਮਾੜਾ ਮੋਟਾ ਸੁਝਾਅ ਦੇ ਸਕਦਾ, ਉਹਨੂੰ ਕੋਈ ਵੋਟ ਦਾ ਅਧਿਕਾਰ ਨਹੀਂ। ਐਡਾ ਡੈਮੋਕ੍ਰੇਸੀ ਦੇ ਵਿੱਚ ਇਵੈਂਟ ਇੱਥੇ ਕਰਾਇਆ ਜਾਂਦਾ ਹੈ, ਚੋਣਾਂ ਕਰਵਾਈਆਂ ਜਾਂਦੀਆਂ ਨੇ। ਸਭ ਤੋਂ ਪਹਿਲਾਂ ਸਾਡਾ ਏਜੰਡਾ ਇਹ ਵੀ ਜਿਹੜਾ ਕਾਉਂਸਲ ਦੇ ਉਹਦੇ ਕੋਲ ਵੋਟਿੰਗ ਅਧਿਕਾਰ ਹੋਣਾ ਚਾਹੀਦਾ ਹੈ, ਤਾਂ ਕਿ ਸਾਡੀਆਂ ਇੱਥੇ ਫੀਸਾਂ ਵਧਣ, ਭਾਵੇਂ ਇੱਥੇ ਸਾਡੇ ਕੋਈ ਵੀ ਫੈਸਲੇ ਲਏ ਜਾਣ ਉਹਦੇ ਵਿੱਚ ਸਾਡੇ ਨੁਮਾਇੰਦਿਆਂ ਦਾ ਚੁਣੇ ਹੋਏ ਦਾ ਅਧਿਕਾਰ ਹੋਵੇ, ਗੱਲ ਰੱਖ ਸਕਣ, ਉੱਥੇ ਵੋਟ ਕਰ ਸਕਣ। ਪਹਿਲਾਂ ਇਹ ਉਸ ਦੇ ਨਾਲ ਇੱਥੇ ਲਾਇਬ੍ਰੇਰੀਆਂ ਦੀ ਕੈਪੈਸਿਟੀ ਬੜੀ ਘੱਟ ਹੈ, ਉਹਨੂੰ ਵਧਾਉਣ ਨੂੰ ਲੈ ਕੇ, ਖਾਣਿਆਂ ਦੀ ਕੁਆਲਿਟੀ ਬੜੀ ਡੀਗ੍ਰੇਡ ਹੋ ਗਈ ਹੈ, ਉਹਨੂੰ ਲੈ ਕੇ, ਜਾਂ ਇੱਥੇ ਸਾਡੇ ਹੋਸਟਲਾਂ ਰਹਿਣ ਬਸੇਰੇ ਦੀ ਕੈਪੈਸਿਟੀ ਘੱਟ ਹੈ, ਬੱਚਿਆਂ ਨੂੰ ਹੋਸਟਲਾਂ ਦੀ ਸੀਟਾਂ ਘੱਟ ਨੇ। ਸਰਕਾਰਾਂ ਦਾ ਫਰਜ਼ ਸੀ ਜਾਂ ਇੱਥੇ ਸਟੂਡੈਂਟ ਕਾਉਂਸਲਾਂ ਦੇ ਵਿੱਚ ਜਿਹੜੇ ਨੁਮਾਇੰਦਿਆਂ ਦੀਆਂ ਜੋ ਧਿਰਾਂ ਦੀਆਂ ਪਾਰਟੀਆਂ ਰਹੀਆਂ ਨੇ, ਉਹਨਾਂ ਦਾ ਫਰਜ਼ ਸੀ ਉੱਤੋਂ ਹੋਸਟਲ ਲੈ ਕੇ ਆਉਣੇ, ਤਾਂ ਕਿ ਸਾਡੇ ਪੰਜਾਬ ਹਰਿਆਣੇ ਦੇ ਬੱਚੇ ਆ ਕੇ, ਇਹ ਖਿੱਤੇ ਦੇ ਬੱਚੇ ਆ ਕੇ, ਜਿਹੜਾ ਮਨਿਊਟ ਬੜਾ ਪੜ੍ਹਿਆ ਲਿਖਿਆ ਸੈਕਸ਼ਨ ਆਉਂਦਾ ਹੈ, ਇੱਥੇ ਪੜ੍ਹ ਸਕੇ, ਰੋਸ਼ਨ ਹੋ ਕੇ ਪਿੰਡਾਂ ਨੂੰ ਜਾ ਸਕੇ, ਕਿਉਂਕਿ ਅਕੋਮੋਡੇਸ਼ਨ ਇਸ ਸ਼ਹਿਰ 'ਚ ਬੜੀ ਮਹਿੰਗੀ ਹੈ। ਸੋ ਕਾਫੀ ਸਾਰੇ ਇਸ ਦੇ ਨਾਲ ਹੋਰ ਲੈਂਦੇ ਏਜੰਡਿਆਂ ਨੂੰ ਲੈ ਕੇ ਅਸੀਂ ਕੰਮ ਕਰ ਰਹੇ ਹਾਂ ਤੇ ਐਤਕੀ ਡਿਲੀਵਰ ਕਰਕੇ ਵੀ ਦਿਖਾਵਾਂਗੇ, ਪਹਿਲੋਂ ਵੀ ਕਰਕੇ ਦਿਖਾਵਾਂਗੇ। ਅੱਜ ਬਿਨਾਂ ਸਿਆਸਤ ਦੇ ਵਿੱਚ ਆਏ, ਬਿਨਾਂ ਪਾਵਰ ਦੇ ਵਿੱਚ ਆਏ, ਇੱਥੇ ਅਸੀਂ ਸਟੇਟ ਗਵਰਨਮੈਂਟ ਨੂੰ ਵੀ ਰਾ ਕੇ ਦਿਖਾਇਆ ਹੈ, ਇੱਥੇ ਸੈਂਟਰ ਗਵਰਨਮੈਂਟ ਨੂੰ ਵੀ ਰਾ ਕੇ ਦਿਖਾਇਆ। ਸੈਂਟਰਲਾਈਜੇਸ਼ਨ ਦਾ ਮਸਲਾ ਸੀ, ਅਸੀਂ ਪੰਜਾਬ ਵਿਧਾਨ ਸਭਾ ਦੇ ਵਿੱਚ ਰੈਜ਼ੋਲੂਸ਼ਨ ਮੂਵ ਕਰਾਇਆ, ਉੱਥੇ ਲੈ ਕੇ ਮੰਗ ਪੱਤਰ ਦਿੱਤਾ ਸੀ ਤੇ ਉਸ ਨੂੰ ਪਾਸ ਕਰਵਾ ਕੇ ਸੈਂਟਰਲਾਈਜੇਸ਼ਨ ਦਾ ਮਸਲਾ ਰਖਾਇਆ। ਅਸੀਂ ਪੰਜਾਬ ਦੇ ਵਿੱਚ ਮੱਤੇਵਾੜਾ ਮੂਵਮੈਂਟ ਲੜ ਕੇ ਦਿਖਾਈ ਵੀ ਸਾਡੀ ਸਮਾਜ ਪ੍ਰਤੀ ਸਟੂਡੈਂਟਸ ਦੀ ਕੀ ਜਾਗਰੂਕਤਾ ਹੈ, ਸਾਡਾ ਕੀ ਧਰਮ ਬਣਦਾ ਹੈ, ਕੀ ਅਸੀਂ ਡਿਲੀਵਰ ਕਰਨਾ ਚਾਹੁੰਦੇ ਹਾਂ ਸੋਸਾਇਟੀ ਨੂੰ ਲੈ ਕੇ। ਅਸੀਂ ਉਹ ਮੂਵਮੈਂਟ ਬਿਲਟ ਅਪ ਕੀਤੀ ਤੇ ਤੁਹਾਨੂੰ ਪਤਾ ਹੈ ਵੀ ਮੱਤੇਵਾੜਾ ਦਾ ਜਿਹੜਾ ਪ੍ਰੋਜੈਕਟ ਸੀ ਉਹਨੂੰ ਗਵਰਨਮੈਂਟ ਨੇ ਪਿੱਛੇ ਵਿਡਰਾਅ ਵੀ ਕਰ ਲਿਆ। ਸੋ ਬੜੀਆਂ ਚੀਜ਼ਾਂ ਨੂੰ ਲੈ ਕੇ ਅਸੀਂ ਐਤਕੀ ਕੰਟੈਸਟ ਕਰ ਰਹੇ ਹਾਂ, ਡਿਲੀਵਰ ਵੀ ਕਰ ਰਹੇ ਹਾਂ। ਨਿਰਾ ਇਹ ਨਹੀਂ ਵੀ ਸਿਆਸਤ, ਅਸੀਂ ਬਦਲਾਅ ਵੀ ਲੈ ਕੇ ਆ ਰਹੇ ਹਾਂ। ਤੁਸੀਂ ਬਦਲਾਅ ਦੀ ਗੱਲ ਕਰੀਏ, ਬਦਲਾਅ ਤਾਂ ਭਗਵੰਤ ਮਾਨ ਵਰਗੇ ਵੀ ਲੈ ਕੇ ਆਏ ਸੀ ਪੰਜਾਬ ਦੇ ਵਿੱਚ। ਜੇ ਪੰਜਾਬ ਦੀ ਸਿਆਸਤ ਚੱਲਦੀ ਹੈ ਤਾਂ ਇਸ ਯੂਨੀਵਰਸਿਟੀ ਨੂੰ ਚੱਲਦੀ ਆ, ਪਰ ਭਗਵੰਤ ਮਾਨ ਵਰਗੇ ਵੀ ਬਦਲਾਅ ਦੀ ਗੱਲ ਕਰਦੇ ਸੀ, ਉਹ ਵੀ ਲੈ ਕੇ ਆਏ ਨੇ ਪੰਜਾਬ 'ਚ। ਉਹ ਤੇ ਦੇਖੋ ਜੀ, ਲੋਕਾਂ ਕੋਲ ਹੋਰ ਕੋਈ ਰਾਹ ਨਹੀਂ ਰਿਹਾ ਸੀ। ਅਕਾਲੀਆਂ ਨੇ ਜਾਂ ਕਾਂਗਰਸੀਆਂ ਨੇ ਇੱਥੇ ਹਾਲ ਹੀ ਐਸਾ ਕਰਤਾ, ਲੋਕੀ ਇੰਨੇ ਅੱਕਿਆਂ ਨੂੰ ਕੋਈ ਹੋਰ ਉਹਨਾਂ ਨੂੰ ਮੌਕਾ ਦਿੱਤਾ ਵੀ ਸ਼ਾਇਦ ਇਹਨਾਂ ਨੂੰ ਚੁਣ ਕੇ ਦੇਖ ਲਈਏ, ਪਰ ਉਹਨਾਂ ਨੇ ਲੋਕਾਂ ਦੇ ਆਮ ਆਦਮੀ ਦੇ ਨਾਂ 'ਤੇ ਉਹਨਾਂ ਨੇ ਬੜਾ ਧੱਬਾ ਲਾਇਆ ਹੈ, ਕਿਉਂਕਿ ਉਹਨਾਂ ਨੇ ਅੱਜ ਤੱਕ ਡਿਲੀਵਰ ਕਰਕੇ ਨਹੀਂ ਦਿਖਾ ਰਹੇ। ਭਗਵੰਤ ਮਾਨ ਸਾਹਿਬ 'ਤੇ ਬੜੇ ਐਲੀਗੇਸ਼ਨ ਲੱਗਦੇ ਆ ਰਹੇ ਨੇ ਵੀ ਉਹ ਸ਼ਰਾਬ ਨਾਲ ਡੱਕੇ ਰਹਿੰਦੇ ਨੇ, ਜਾਂ ਉਹਨਾਂ ਦੀ ਬੜੀਆਂ ਵੀਡੀਓ ਵਾਇਰਲ ਹੋਈ ਵੀ ਉਹਦੇ ਹਾਲੀ ਚੰਗੀਆਂ ਗੱਲਾਂ ਨਹੀਂ ਹੁੰਦੀਆਂ। ਕੋਈ ਪਾਲਿਸੀ ਐਵੇਂ ਦੀ ਨਹੀਂ ਲੈ ਕੇ ਆ ਰਹੇ, ਬੜੀਆਂ ਉਹਨਾਂ ਗੱਲਾਂ ਕੀਤੀਆਂ ਵੀ ਅਸੀਂ ਇਹ ਕਰ ਰਹੇ ਹਾਂ, ਉਹ ਕਰ ਰਹੇ ਹਾਂ। ਉਹੀ ਜਿਹੜੀਆਂ ਪੁਰਾਣੀਆਂ ਸਰਕਾਰਾਂ ਦੀਆਂ ਨੀਤੀਆਂ ਸਨ ਉਹਨਾਂ ਨੂੰ ਲੈ ਕੇ ਆ ਰਹੇ ਨੇ। ਇਸ ਤੋਂ ਇਲਾਵਾ ਜਿਹੜਾ ਅੱਜ ਚੇਂਜ ਚਾਹੀਦਾ ਸੀ ਉਹ ਨਹੀਂ ਕੀਤਾ। ਅਸੀਂ ਦੇਖੋ ਜੀ, ਇੱਥੇ ਚੇਂਜ ਦੀ ਗੱਲ ਕਰਦੇ ਹਾਂ, ਅਸੀਂ ਚੇਂਜ ਪਹਿਲੋਂ ਲੈ ਕੇ ਆਏ, ਅਸੀਂ ਉਹ ਸ਼ੁਰੂ ਕਰਕੇ ਦਿਖਾ ਕੇ ਵਿਖਾਇਆ। ਇਹ ਨਹੀਂ ਵੀ ਅਸੀਂ ਨਿਰੀਆਂ ਗੱਲਾਂ ਹੀ ਮਾਰਦੇ ਹੁੰਦਾ ਵਾ। ਜੋ ਤੇ ਲੱਗਦਾ ਵੀ ਇੱਥੋਂ ਪੋਲੀਟਿਕਸ ਚੱਲੂਗੀ, ਇੱਥੋਂ ਜੋਧਾ ਸਿਆਸਤ ਦੇ ਵਿੱਚ ਜਾਊਗਾ ਤਾਂ ਉਹ ਵਿਧਾਨ ਸਭਾ ਦੀਆਂ ਪੌੜੀਆਂ ਵੀ ਚੜੂਗਾ ਕਿਸੇ ਦਿਨ। ਦੇਖੋ ਜੀ, ਉਹ ਤੇ ਸਮਾਂ ਤੈਅ ਕਰਦਾ। ਅਸੀਂ ਹਾਲੀ ਸਿੱਖ ਰਹੇ ਹਾਂ, ਪਲੇਟਫਾਰਮ ਸਿੱਖਣ ਲਈ ਹੁੰਦੇ ਆ। ਸਾਡਾ ਫਸਟ ਏਜੰਡਾ ਸੀ ਇੱਥੋਂ ਸਿੱਖ ਕੇ ਕਲੈਕਟਿਵ ਲੀਡਰਸ਼ਿਪ ਅੱਗੇ ਕਰ ਸਕੀਏ। ਸਿੱਖ ਰਹੇ ਹਾਂ, ਦਿਨ ਪਰ ਦਿਨ ਅੱਗੇ ਚੱਲ ਰਹੇ ਹਾਂ। ਵੇ ਵੀ ਲੀਡਰਸ਼ਿਪ ਸਕਿੱਲ ਸਿੱਖਾਂਗੇ, ਕਿਤੇ ਨਾ ਕਿਤੇ ਜਿੱਥੇ ਵੀ ਜਾਵਾਂਗੇ ਬਿਹਤਰ ਡਿਲੀਵਰ ਕਰਾਂਗੇ, ਇੱਕ ਸਮਾਜ ਨੂੰ ਨਵੀਂ ਦਿਸ਼ਾ ਦੇਵਾਂਗੇ, ਕੁਝ ਕਰਕੇ ਦਿਖਾਵਾਂਗੇ। ਉਹ ਮਹਾਰਾਜ ਦੇ ਹੱਥੇ ਜਿੱਧਰ ਵੀ ਲੈ ਕੇ ਜਾਏਗਾ ਉਹ ਸਮਾਂ ਤੈਅ ਕਰਦਾ ਹੈ। ਇਹ ਬੰਦੇ ਦੇ ਸੋਚਿਆ ਜਾਂ ਤੈਅ ਕੀਤਾ ਕੁਝ ਨਹੀਂ ਹੁੰਦਾ ਜੀ। ਜੋ ਤੇ ਫਿਰ ਕੀ ਲੱਗਦਾ, ਜੇ ਤੁਸੀਂ ਇੱਥੋਂ ਜਿੱਤਦੇ ਜਾਂਦੇ ਹੋ, ਜਿਹੜੇ ਪੰਜਾਬ ਦੇ ਮਸਲੇ ਨੇ ਉਹਨਾਂ ਦੇ ਉੱਪਰ ਵੀ ਗੌਰ ਕਰੋਗੇ ਜਾਂ ਫਿਰ ਇਕੱਲਾ ਯੂਨੀਵਰਸਿਟੀ ਤੱਕ ਹੀ ਸੀਮਤ ਰਹਿ ਜਾਓਗੇ? ਜੀ ਅਸੀਂ ਪਹਿਲੋਂ ਤੇ ਇੱਥੋਂ ਦੇ ਜਿਹੜੇ ਸਾਡੇ ਏਜੰਡਾਜ਼ ਨੇ, ਜਿਹੜੇ ਮਸਲਿਆਂ ਨੂੰ ਅਸੀਂ ਲੈ ਕੇ ਇੱਥੇ ਚੋਣਾਂ ਲੜਾਂਗੇ, ਪਹਿਲਾਂ ਤੇ ਉਹਨੂੰ ਡਿਲੀਵਰ ਕਰਕੇ ਦਿਖਾਵਾਂਗੇ, ਬੱਚਿਆਂ ਨੂੰ ਕਰਕੇ ਵਿਖਾਵਾਂਗੇ।
ਵੀ ਜਿਹੜੇ ਵਾਅਦੇ ਕੀਤੇ ਆ ਉਹ ਡਿਲੀਵਰ ਕਰਕੇ ਦਿਖਾਵਾਂਗੇ ਤਾਂ ਕਿ ਸਾਡੇ ਬੱਚੇ ਆ ਕੇ ਇੱਥੇ ਬਿਹਤਰ ਐਜੂਕੇਸ਼ਨ ਲੈ ਸਕਣ। ਜਿਹੜਾ ਬਾਹਰ ਜਾਣ ਦਾ ਰੁਖਸਤ ਉਹਨੂੰ ਘਟਾਇਆ ਜਾ ਸਕੇ ਜਿੰਨਾ ਘੱਟ ਤੋਂ ਘੱਟ। ਇਸ ਦੇ ਨਾਲ ਜਿਹੜੀ ਸਮਾਜ ਪੱਖੀ ਸਾਡੀਆਂ ਜ਼ਿੰਮੇਵਾਰੀਆਂ ਬਣਦੀਆਂ ਨੇ ਉਧਰ ਨੂੰ ਵੀ ਹੌਲੀ ਹੌਲੀ ਰੁਖਸਤ ਕਰਾਂਗੇ, ਕਿਉਂਕਿ ਸਾਰੀ ਉਮਰ ਅਸੀਂ ਯੂਨੀਵਰਸਿਟੀਆਂ ਦੇ ਵਿੱਚ ਨਹੀਂ ਬੈਠੇ ਰਹਿਣਾ, ਅਸੀਂ ਇੱਥੋਂ ਪਾਸ ਆਊਟ ਹੋ ਕੇ ਅੱਗੇ ਵੀ ਜਾਣਾ। ਸੋ ਪਿਛਲੀ ਲੀਡਰਸ਼ਿਪ ਨੂੰ ਵੀ ਅੱਗੇ ਨਵੀਂ ਲੀਡਰਸ਼ਿਪ ਨੂੰ ਵੀ ਤਿਆਰ ਕਰਦੇ ਰਹਿਣਾ ਤੇ ਅੱਗੇ ਨਵੀਂ ਡਿਲੀਵਰ ਸੁਸਾਇਟੀ ਲਈ ਵੀ ਅਸੀਂ ਕੁਝ ਨਾ ਕੁਝ ਬਿਹਤਰ ਕਰਕੇ ਜਿਹੜਾ ਸਾਡੇ ਹੱਥਾਂ ਦੇ ਵਿੱਚ ਹੋਇਆ ਜਿੰਨਾ ਅਸੀਂ ਬਿਹਤਰ ਕਰ ਸਕੇ ਉਹ ਵੀ ਕਰਕੇ ਦਿਖਾਵਾਂਗੇ ਸਮਾਜ ਦੇ ਵਿੱਚ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਸੱਥ ਜਥੇਬੰਦੀ ਤੋਂ ਯੋਧਾ ਮੌਜੂਦ ਸਨ, ਬਾਈ ਯੋਧਾ ਸਿੰਘ। ਤਾਂ ਅਸੀਂ ਉਹਨਾਂ ਦੇ ਨਾਲ ਮੁਲਾਕਾਤ ਕਰੀ ਆ। ਤਾਂ ਅਸੀਂ ਬਿਲਕੁਲ ਜਿਹੜੀਆਂ ਚੋਣਾਂ ਨੇ ਨਜ਼ਦੀਕ ਨੇ, ਕੱਲ੍ਹ ਨੂੰ ਜਿਹੜੀਆਂ ਚੋਣਾਂ ਨੇ ਉਹ ਹੋ ਜਾਣੀਆਂ ਨੇ, ਇਲੈਕਸ਼ਨ ਨੇ ਜਿਹੜੇ ਹੋ ਜਾਣੇ ਨੇ, ਤਾਂ ਨਾਲ ਹੀ ਰਿਜ਼ਲਟ ਆ ਜਾਣਾ। ਤਾਂ ਅਸੀਂ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਸੱਥ ਦੀ ਜਥੇਬੰਦੀ ਦਾ ਸਟੈਂਡ ਕਾਇਮ ਰਹਿੰਦਾ ਜਾਂ ਫਿਰ ਥਿਰਕਦੇ ਨੇ। ਜੇਕਰ ਇਹ ਚੋਣਾਂ ਦੇ ਵਿੱਚ ਜਿੱਤਦੇ ਨੇ ਤਾਂ ਜਿਹੜੇ ਵਾਅਦੇ ਕਰੇ ਨੇ ਉਹ ਵਾਕਈ ਪੂਰੇ ਹੁੰਦੇ ਨੇ ਜਾਂ ਫਿਰ ਪਹਿਲਾਂ ਦੀਆਂ ਪਾਰਟੀਆਂ ਵਾਂਗ ਲਮਕਦੇ ਰਹਿੰਦੇ ਨੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਸੁੱਖੀ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਪੰਜਾਬ ਦੀ ਪੋਲੀਟਿਕਸ ਦੇ ਨਾਲ ਸਟੂਡੈਂਟ ਪੋਲੀਟਿਕਸ ਨੂੰ ਵੀ ਕਵਰ ਕਰਨ ਪਹੁੰਚੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਮੇਰੇ ਨਾਲ ਬਾਈ ਜੋਧ ਸਿੰਘ ਮੌਜੂਦ ਨੇ। ਅਸੀਂ ਗੱਲਬਾਤ ਕਰਾਂਗੇ ਜਿਹੜੇ ਕਿ ਬਾਈ ਯੋਧਾ ਸੱਥ ਦੇ ਸਟੂਡੈਂਟ ਨੇ। ਸੱਥ ਨਾਲ ਜਿਹੜਾ ਕਿ ਇਹਨਾਂ ਦੀ ਸਾਂਝ ਆ, ਜਿਹੜੀ ਇੱਥੋਂ ਦੀ ਜਥੇਬੰਦੀ ਆ। ਤਾਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਖੜੇ ਆ, ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟ ਨੇ। ਤਾਂ ਅਸੀਂ ਗੱਲਬਾਤ ਕਰਦੇ ਹਾਂ। ਬਾਈ ਪਹਿਲਾਂ ਬਹੁਤ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਟੂਡੈਂਟ ਪੋਲੀਟਿਕਸ ਦੇ ਵਿੱਚ ਆਉਣ ਦਾ ਜਿਹੜਾ ਮਨ ਸੀ ਉਹ ਕਿਵੇਂ ਹੋਇਆ? ਪਹਿਲਾਂ ਤਾਂ ਸਵਾਲ ਹੀ ਇਹ, ਆਪਾਂ ਇੱਥੇ ਸ਼ੁਰੂ ਕਰਦੇ ਹਾਂ। ਵੇਖੋ ਜੀ, ਪਹਿਲੋਂ ਜਦੋਂ ਘਰੋਂ ਆਏ ਆ ਕਾਫੀ ਸਾਲ ਹੋ ਗਿਆ ਰਹਿੰਦੇ ਪੜ੍ਹਦੇ, ਕਿਉਂਕਿ ਮੇਰੀ ਸਕੂਲਿੰਗ +1 ਤੋਂ ਚੰਡੀਗੜ੍ਹ ਦੀ ਆ। ਪਹਿਲੋਂ ਕੋਈ ਆਉਣ ਦਾ ਇਰਾਦਾ ਨਹੀਂ ਸੀ, ਪਰ ਜਦੋਂ ਅਸੀਂ ਵਿਚਰਦੇ ਹਾਂ ਚੀਜ਼ਾਂ ਨੂੰ ਵੇਖਦੇ ਹਾਂ ਵੀ ਅੱਜ ਸਾਡਾ ਇੰਡੀਅਨ ਪੋਲੀਟਿਕਸ ਦਾ ਕਹਿ ਲਈਏ, ਪੰਜਾਬ ਹਰਿਆਣੇ ਦੀ ਪੋਲੀਟਿਕਸ ਦਾ ਕਹਿ ਲਈਏ, ਗ੍ਰਾਫ ਦਿਨ ਪਰ ਦਿਨ ਥੱਲੇ ਜਾ ਰਿਹਾ ਹੈ। ਇੱਕ ਲੀਡਰਸ਼ਿਪ ਕ੍ਰਾਈਸਿਸ ਹੈ ਚਾਰੇ ਪਾਸੇ ਜੋ ਸਮਾਜ ਦੇ ਵਿੱਚ ਵੇਖੀਦਾ ਜਾਂ ਯੂਨੀਵਰਸਿਟੀਆਂ ਦੇ ਅੰਦਰ ਦੇਖੀਦਾ ਵੀ ਯਾਰ ਹੋ ਕੀ ਰਿਹਾ, ਆਹ ਵੀ ਗਲਤ ਹੋਈ ਜਾਂਦਾ, ਆਹ ਵੀ ਗਲਤ ਹੋਈ ਜਾਂਦਾ। ਫਿਰ ਸੋਚਿਆ ਯਾਰ ਸਹੀ ਕਿਵੇਂ ਕਰੀਏ, ਕਿਉਂਕਿ ਆਪਾਂ ਲੱਖ ਕਹਿ ਲਈਏ ਵੀ ਅਸੀਂ ਪੋਲੀਟਿਕਸ ਨਾਲ ਐਸੋਸੀਏਟਿਡ ਨਹੀਂ, ਇਹ ਗੱਲ ਗਲਤ ਆ। ਅਸੀਂ ਹਰ ਬੰਦਾ ਪੋਲੀਟਿਕਸ ਦੇ ਨਾਲ ਇਫੈਕਟ ਪੈਂਦਾ ਉਹਦੇ 'ਤੇ, ਜ਼ਿੰਦਗੀ 'ਤੇ ਡਾਇਰੈਕਟ ਪੈਂਦਾ ਹੋਵੇ, ਇਨਡਾਇਰੈਕਟ ਤਰੀਕੇ ਨਾਲ ਪੈਂਦਾ ਹੋਵੇ। ਉਹ ਚੀਜ਼ਾਂ ਨੂੰ ਲੈ ਕੇ ਇੱਥੇ ਜਦੋਂ ਵਿਚਰ ਰਹੇ ਸਾਂ, ਇੱਥੇ ਸਟੂਡੈਂਟ ਆਰਗੇਨਾਈਜੇਸ਼ਨ, ਇੱਥੇ ਪਲੇਟਫਾਰਮ ਇੱਕ ਜਿੱਥੇ ਆਪਾਂ ਗੱਲ ਰੱਖ ਸਕਦੇ ਹਾਂ, ਇੱਥੇ ਵੈਲਫੇਅਰ ਵੀ ਕਰ ਸਕਦੇ ਹਾਂ, ਉਹ ਸਕਿੱਲ ਸਿੱਖ ਸਕਦੇ ਹਾਂ ਅਤੇ ਉਹਨੂੰ ਲੈ ਕੇ ਅੱਗੇ ਚੱਲ ਸਕਦੇ ਹਾਂ। ਹੌਲੀ ਹੌਲੀ ਜੁੜਦੇ ਸਾਥ ਵਾਲਿਆਂ ਨਾਲ, ਭਾਈਆਂ ਨਾਲ, ਸਾਰਿਆਂ ਨਾਲ ਪ੍ਰੇਮ ਪਿਆਰ ਪਿਆ। ਉਹਨਾਂ ਨਾਲ ਵਿਚਰਦੇ ਰਹੇ, ਉਹਨਾਂ ਦੀ ਸੋਚ ਨੂੰ ਵੇਖਿਆ, ਉਹਨਾਂ ਦੇ ਕੰਮ ਕਰਨ ਦੇ ਜਜ਼ਬੇ ਨੂੰ, ਤਰੀਕੇ ਨੂੰ ਦੇਖਿਆ ਅਤੇ ਉਸ ਤੋਂ ਬਾਅਦ ਹੌਲੀ ਹੌਲੀ ਇਹਦੇ ਨਾਲ ਅਟੈਚ ਹੋ ਕੇ ਅਤੇ ਹੌਲੀ ਹੌਲੀ ਕੰਮ ਸਾਂਭਦੇ ਹੋਏ ਅਤੇ ਐਤਕੀ ਫਸਟ ਟਾਈਮ ਇਲੈਕਸ਼ਨ ਲੜਨ ਦੇ ਕਗਾਰ 'ਤੇ ਐਤਕੀ ਖੜ੍ਹ ਰਹੇ ਹਾਂ। ਯੋਧ, ਜੇ ਅਸੀਂ ਗੱਲ ਕਰਦੇ ਹਾਂ ਜਿਵੇਂ ਹੁਣ ਪੋਲੀਟਿਕਸ ਆ, ਸਟੂਡੈਂਟ ਪੋਲੀਟਿਕਸ ਦੀ ਗੱਲ ਕਰਦੇ ਹਾਂ ਅਸੀਂ, ਤਾਂ ਇਸ ਦੇ ਵਿੱਚ ਤੁਹਾਡੇ ਉੱਪਰ ਵੀ ਕਾਫੀ ਜਿਹੜਾ ਕਿ ਫੇਸ ਕਰਨਾ ਪਿਆ ਉਸ ਵਕਤ ਜਦੋਂ ਤੁਹਾਡੇ ਘਰ ਤੱਕ ਨੋਟਸ ਭੇਜ ਦਿੱਤੇ ਗਏ ਯੂਨੀਵਰਸਿਟੀ ਦੇ BC ਵੱਲੋਂ। ਅਤੇ ਫਿਰ ਉਹ ਚੀਜ਼ਾਂ ਨਾਲ ਕਿਵੇਂ ਨਿਬੜੇ? ਜਾਂ ਉਦੋਂ ਦੇ ਜਿਹੜਾ ਐਂ ਸੀਗਾ ਵੀ ਯਾਰ ਇੱਕ ਟਾਈਮ ਦੇ ਲਈ ਇਹ ਹੋ ਗਿਆ ਸੀਗਾ ਵੀ ਰੈਸਟੀਗੇਟ ਤਾਂ ਹੋਣਾ ਪਊ ਯੂਨੀਵਰਸਿਟੀ ਦੇ ਵਿੱਚੋਂ, ਜਦੋਂ ਐਡੇ ਨੋਟਸ ਘਰਾਂ ਦੇ ਵਿੱਚ ਚਲੇ ਜਾਣ ਤਾਂ ਫਿਰ ਘਰ ਦੇ ਵੀ ਦਬਾਅ ਪਾਉਣਾ ਸ਼ੁਰੂ ਕਰ ਦਿੰਦੇ ਆ। ਦੇਖੋ ਜੀ, ਸਿੱਖਾਂ ਕੋਲ ਬੜਾ ਵਧੀਆ ਸਿਧਾਂਤ ਹੈ ਵੀ ਸਿੱਖ ਸਰਬੱਤ ਦੇ ਭਲੇ ਦੀ ਗੱਲ ਕਰਦੇ ਆ, ਜੋ ਡਰਦੇ ਨਹੀਂ ਕਿਸੇ ਦੇ ਡਰਾਇਆ। ਇਹ ਖਿੱਤੇ ਦੀ ਕਹਿ ਲਓ ਵੀ ਮਹਾਰਾਜ ਦੀ ਐਡੀ ਬਖਸ਼ੀ। ਇੱਥੇ ਜਦੋਂ ਸਾਡਾ ਤੁਸੀਂ ਗੱਲ ਕਰ ਰਹੇ ਹੋ ਫੀ ਹਾਈਕ ਹੋਇਆ ਸੀ, ਮੈਸ ਦੇ ਖਾਣਿਆਂ ਦਾ ਇੱਥੇ ਰੇਟ ਵਧੇ ਸਨ, ਉਹਨੂੰ ਲੈ ਕੇ ਅਸੀਂ ਇੱਥੇ ਪ੍ਰੋਟੈਸਟ ਕੀਤਾ ਸੀ, ਕਿਉਂਕਿ ਉਹ ਸਿੱਧਾ ਹੀ ਹਾਈਕ ਨਾ ਕਰਤਾ ਸੀ। ਬੱਚੇ ਨਵੇਂ ਆਏ ਸਨ, ਇੱਕੋ ਦਮ ਰੇਟ ਵਧਾਤੇ, ਜਿਹੜਾ ਕਿ ਸਾਰਿਆਂ ਬੱਚਿਆਂ ਦੀ ਜੇਬਾਂ 'ਤੇ ਡਾਕਾ ਸੀ। ਉਹਨੂੰ ਲੈ ਕੇ ਅਸੀਂ ਇੱਥੇ ਪ੍ਰੋਟੈਸਟ ਸ਼ੁਰੂ ਕੀਤਾ। 30 ਦਿਨ ਉਹ ਪ੍ਰੋਟੈਸਟ ਲੜਿਆ ਅਤੇ ਜਿੱਤਿਆ ਵੀ। ਉਹਦੇ ਦੌਰਾਨ ਅਥਾਰਟੀਆਂ ਸਾਨੂੰ ਦਬਾਉਣਾ ਚਾਹੁੰਦੀਆਂ ਸਨ, ਉਹ ਦਬਾਉਣ ਲਈ ਉਹਨਾਂ ਨੇ ਸਾਡੇ ਘਰਾਂ ਤੱਕ ਉਹ ਨੋਟਿਸ ਘੱਲੇ, ਪਰ ਅਸੀਂ ਐਵੇਂ ਨਹੀਂ ਡਰਦੇ, ਕਿਉਂਕਿ ਇਹ ਸਾਡੇ ਹੱਕ ਸਨ, ਸਾਡਾ ਅਧਿਕਾਰ ਹੈ। ਮੈਂ ਕਾਨੂੰਨ ਵਿਭਾਗ ਦਾ ਵਿਦਿਆਰਥੀ ਹਾਂ, ਸਾਨੂੰ ਪਤਾ ਕੀ ਗਲਤ ਅਤੇ ਕੀ ਨਹੀਂ, ਕਿਉਂਕਿ ਜਿਹੜੇ ਸਾਡੇ ਹੱਕ ਨੇ ਉਹ ਅਸੀਂ ਲੈਣਾ ਜਾਣਦੇ ਹਾਂ। ਵੀ ਕੋਈ ਕਿਸੇ ਨੂੰ ਹੱਕ ਨਹੀਂ ਦਿੰਦਾ, ਜੋ ਲੈਂਦਾ ਸਿੱਧਾ ਆਪਣੇ ਡਟ ਕੇ ਮਹਾਰਾਜ ਦੀਆਂ ਪੰਕਤੀਆਂ ਨੇ ਉਹਦੇ ਵਿੱਚ, ਅਤੇ ਆ ਵੀ ਅਸੀਂ ਆਪਣੇ ਹੱਕ ਲੈਣੇ ਜਾਣਦੇ ਹਾਂ ਅਤੇ ਉਹ ਹੱਕ ਲੈ ਕੇ ਹਟਾਂਗੇ। ਲਏ ਅਸੀਂ ਭਾਵੇਂ ਉਹ ਜੋ ਮਰਜ਼ੀ ਕਰਦੇ ਰਹਿਣਾ, ਅਸੀਂ ਫਿਰ ਪ੍ਰੈਸ਼ਰਾਈਜ਼ ਕਰਕੇ ਉਹ ਚੀਜ਼ ਨੂੰ, ਮਸਲੇ ਨੂੰ ਹੱਲ ਕਰਵਾਇਆ ਜੀ। ਜਿਹਦੇ ਜੇ ਅਸੀਂ ਗੱਲ ਕਰੀਏ ਪੰਜਾਬ ਦੀ ਪੋਲੀਟਿਕਸ ਦੇ ਵਿੱਚ ਬੜਾ ਜਿਹੜਾ ਕਿ ਨਿਘਾਰ ਆਉਣਾ ਸ਼ੁਰੂ ਹੋਇਆ। ਪੰਜਾਬ ਦੀ ਪੋਲੀਟਿਕਸ ਦੇ ਵਿੱਚੋਂ ਪਾਰਟੀਆਂ ਸਟੂਡੈਂਟ ਪੋਲੀਟਿਕਸ ਦੇ ਵਿੱਚ ਵੜਨੀਆਂ ਸ਼ੁਰੂ ਹੋ ਗਈਆਂ। ਕੀ ਲੱਗਦਾ ਗਾ ਜਿਹੜੀ ਰਾਜਨੀਤਿਕ ਜਾਂ ਸਿਆਸਤ ਆ ਜਿਹੜੀ ਉਹ ਸਟੂਡੈਂਟਾਂ ਦੇ ਵਿੱਚ ਵੜਨੀ ਜਾਇਜ਼ ਆ ਜਾਂ ਨਜਾਇਜ਼ ਆ? ਦੇਖੋ ਜੀ, ਜੇ ਤੁਹਾਡਾ ਢਾਂਚਾ ਜਾਂ ਕੋਈ ਵਿਜ਼ਨ ਕੁਝ ਐਡੀ ਸ਼ਾਨਦਾਰ ਹੈ, ਜੇ ਤੁਹਾਡੀ ਗਵਰਨਮੈਂਟ ਦੇ ਵਿੱਚ ਉਹ ਬੰਦਿਆਂ ਦੀ ਜੇ ਤੁਸੀਂ ਕੋਈ ਡਿਲੀਵਰ ਕਰ ਸਕਦੇ ਹੋ, ਤੇ ਫਿਰ ਤਾਂ ਸ਼ਾਇਦ ਕਿਤੇ ਨਾ ਕਿਤੇ ਐਸੋਸੀਏਟਿਡ ਹੋਣਾ ਕੋਈ ਮਾੜੀ ਗੱਲ ਹੁੰਦੀ ਨਹੀਂ।
ਪਰ ਆਵੇ ਵੀ ਇਹ ਸਟੂਡੈਂਟ ਰਾਜਨੀਤੀ ਤੇ ਇਹਦੇ ਵਿੱਚ ਸਟੂਡੈਂਟਾਂ ਨੂੰ ਸਟੂਡੈਂਟ ਦੀ ਰਾਜਨੀਤੀ ਕਰਨੀ ਚਾਹੀਦੀ ਹੈ। ਉਹਦੇ ਵਿੱਚ ਐਮਐਲਏ ਐਮਪੀਆਂ ਜਾਂ ਸੀਐਮ ਦੀ ਇਨਵੋਲਵਮੈਂਟ ਨਹੀਂ ਹੋਣੀ ਚਾਹੀਦੀ, ਜੋ ਕਿ ਇੱਕ ਲੰਮੇ ਦਹਾਕੇ ਤੋਂ ਇੱਥੇ ਹੋ ਰਹੀ ਆ, ਕਿਉਂਕਿ ਉਹ ਕੰਮ ਤੇ ਕਰਦੇ ਨਹੀਂ ਆ। ਉਹਨਾਂ ਦੇ ਟੋਟਲ ਫੇਲੀਅਰ ਹੈ। ਅੱਜ ਤੱਕ ਅਕਾਲੀ ਦਲ ਦੀ ਸਰਕਾਰ ਰਹੀ, ਕਾਂਗਰਸ ਦੀ ਸਰਕਾਰ ਰਹੀ, ਜਾਂ ਬੜੀਆਂ ਸਰਕਾਰਾਂ ਰਹੀਆਂ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ, ਉਹਨਾਂ ਨੇ ਡਿਲੀਵਰ ਨਹੀਂ ਕੀਤਾ। ਉਹਦੇ ਬਾਬਤ ਅੱਜ ਸਾਡੀ ਇੰਡੀਅਨ ਸਟੇਟ ਦੇ ਵਿੱਚ, ਆ ਖਿੱਤੇ ਦੇ ਵਿੱਚ ਬੜਾ ਕ੍ਰਾਈਸਿਸ ਆ ਗਿਆ, ਜਿਹਦੀ ਵਜ੍ਹਾ ਨਾਲ ਯੂਥ ਬਾਹਰ ਮਾਈਗ੍ਰੇਟ ਹੋ ਰਿਹਾ, ਸਾਡੇ ਰਿਸੋਰਸਿਸ ਡਿਪਲੀਟ ਹੋ ਰਹੇ ਨੇ, ਜਵਾਨੀ ਸਾਡੀ ਭੱਜ ਰਹੀ ਹੈ। ਤੇ ਉਸ ਚੀਜ਼ਾਂ ਨੂੰ ਲੈ ਕੇ ਉਹ ਗਲਤ ਕਰਦੇ ਨੇ, ਤਾਂ ਕਰਕੇ ਇੱਥੇ ਬੱਚਿਆਂ ਨੂੰ ਗਲਤ ਐਜ਼ ਅ ਟੂਲ ਯੂਜ਼ ਕਰਦੇ ਆਏ ਨੇ। ਉਹ ਚੀਜ਼ ਗਲਤ ਨਹੀਂ ਹੋਣੀ ਚਾਹੀਦੀ। ਜੇ ਉਹ ਬੱਚਿਆਂ ਨੂੰ ਆ ਕੇ ਮਿਲਦੇ ਨੇ, ਸਾਰਾ ਸਾਲ ਮਿਲਦੇ ਨੇ, ਬੱਚਿਆਂ ਦੀ ਸੁਣਵਾਈ ਹੋਵੇ, ਜਾਂ ਉਹਨਾਂ ਨੂੰ ਡਿਲੀਵਰ ਕਰਨਾ, ਐਜੂਕੇਸ਼ਨ ਦਾ ਗ੍ਰਾਫ ਉੱਤੇ ਚੁੱਕਣ, ਫਿਰ ਮਾੜੀ ਗੱਲ ਨਹੀਂ ਆ ਸਿਆਸਤ ਦੇ ਵਿੱਚ। ਪਰ ਇਹ ਵੀ ਸਿਆਸਤ ਤੁਹਾਡੀ ਚੰਗੀ ਹੋਣੀ ਚਾਹੀਦੀ ਹੈ। ਇਹ ਨਹੀਂ ਹੋਣਾ ਚਾਹੀਦਾ ਵੀ ਆਮ ਆਦਮੀ ਪਾਰਟੀ ਵਾਂਗੂ ਤੁਸੀਂ ਦੇਖ ਲਓ, ਜਾਂ ਭਾਜਪਾ ਵਾਂਗੂ ਤੁਹਾਡੀਆਂ ਸਰਕਾਰਾਂ ਦੀ ਸਿੱਧੀ ਇਨਵੋਲਵਮੈਂਟ ਹੋਵੇ। ਤੁਹਾਡੇ ਐਮਐਲਏ ਇੱਥੇ ਮੀਂਹ ਧੇਰ ਵਰਗੇ ਆ ਕੇ ਹਫ਼ਤਾ ਬੈਠੇ ਰਹਿਣ, ਲੋਕਾਂ ਦੇ ਉਹਨਾਂ ਦੇ ਘਰ ਦੇ ਬਾਹਰ ਧਰਨੇ ਲੱਗਦੇ ਹੋਣ, ਸਟੂਡੈਂਟ ਟੀਚਰ ਉਹਨਾਂ ਦੇ ਘਰ ਦੇ ਬਾਹਰ ਬੈਠੇ ਆ ਵੀ ਸਾਡੇ ਲਈ ਪਾਲਿਸੀਆਂ ਬਣਾਓ, ਉਹ ਤਾਂ ਉਹਨਾਂ ਤੋਂ ਬਣਾਈਆਂ ਨਹੀਂ ਜਾਂਦੀਆਂ। ਇੱਥੇ ਆ ਕੇ ਉਹ ਬੱਚਿਆਂ ਨੂੰ ਪ੍ਰੈਸ਼ਰਾਈਜ਼ ਕਰ ਰਹੇ ਆ, ਫੋਟੋਆਂ ਖਿਚਾ ਰਹੇ ਆ, ਖਰੀਦ ਰਹੇ ਆ ਲੀਡਰਾਂ ਨੂੰ। ਜਿਹੜੇ ਸਾਰੇ ਪਾਰਟੀਆਂ ਦੇ ਨਕਾਰੇ ਹੋਏ ਲੀਡਰ ਸਨ, ਉਹਨਾਂ ਨੂੰ ਆ ਕੇ ਉਹ ਖਰੀਦ ਰਹੇ ਨੇ, ਜੁਆਇਨਿੰਗਾਂ ਕਰਵਾ ਰਹੇ ਨੇ। ਪੈਸੇ ਦਾ, ਪੰਜਾਬ ਸਰਕਾਰ ਦੇ ਰਿਸੋਰਸਿਸ ਦਾ, ਗੱਡੀਆਂ ਦਾ ਦੁਰਉਪਯੋਗ ਕੀਤਾ ਜਾ ਰਿਹਾ ਹੈ। ਪਿੰਡਾਂ ਦੇ ਵਿੱਚੋਂ ਲਿਆ ਕੇ ਉਹ ਬੰਦੇ ਜਿਹੜੇ ਪਿੰਡਾਂ ਦੇ ਵਿੱਚ ਕੋਈ ਵੜਦਾ ਨਹੀਂ ਹੈ, ਉਹਨਾਂ ਨੂੰ ਲਿਆ ਕੇ ਕੈਂਪਸ ਦੇ ਵਿੱਚ, ਕੁੜੀਆਂ ਦੇ ਹੋਸਟਲਾਂ ਦੇ ਵਿੱਚ ਖੜਾਇਆ ਜਾ ਰਿਹਾ ਮਾਹੌਲ ਬਣਾਉਣ ਨੂੰ, ਕਿ ਯੂਥ ਵੀ ਸਾਡੇ ਨਾਲ ਹੈ। ਪਰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਯੂਥ ਉਹਨਾਂ ਦੀ ਚਾਲਾਂ ਨੂੰ ਸਮਝਦਾ ਹੈ ਕਿ ਉਹ ਕੀ ਕਰ ਰਹੇ ਨੇ। ਅੱਜ ਉਹ ਆਮ ਆਦਮੀ, ਜਿਹੜੀ ਬੋਕਰ ਦੀ ਸਰਕਾਰ ਹੈ, ਲੋਕਾਂ ਨੂੰ ਕਹਿੰਦੇ ਆ ਵੀ ਅਸੀਂ ਆਮ ਆਦਮੀ ਆ, ਅਸੀਂ ਇਮਾਨਦਾਰੀ ਨਾਲ, ਉਹਨਾਂ ਦੀ ਅੱਜ ਸ਼ਰਾਬਾਂ ਫੜੀਚੀਆਂ ਨੇ ਯੂਨੀਵਰਸਿਟੀ ਦੇ ਵਿੱਚੋਂ, ਗੱਡੀਆਂ ਦੀ ਉਹਨਾਂ ਦੇ ਵਿੱਚੋਂ ਸ਼ਰਾਬ ਬਰਾਮਦ ਹੋਈ ਹੈ, ਪੁਲਿਸ ਉਹਨਾਂ ਨੂੰ ਲੈ ਕੇ ਗਈ ਹੈ। ਇਹ ਉਹਨਾਂ ਦੇ ਕਿਰਦਾਰ ਨੇ। ਭਾਜਪਾ ਦੀ ਸਰਕਾਰ ਹੈ, ਸਿੱਧਾ ਪ੍ਰੈਸ਼ਰਾਈਜ਼ ਕਰ ਰਹੀ ਹੈ। ਅੱਜ ਪਹਿਲੀ ਵਾਰ ਅਸੀਂ ਇਲੈਕਸ਼ਨ ਕੰਟੈਸਟ ਕਰਨ ਜਾ ਰਹੇ ਹਾਂ, ਸਾਨੂੰ ਮਾਰਚ ਕੱਢਣ ਦੇ ਮਸਲੇ ਦੇ ਉੱਤੇ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ, ਸਾਡਾ ਨਾਂ ਨਹੀਂ ਪਾਇਆ। ਜਦੋਂ ਅਸੀਂ ਉੱਥੇ ਨਾਂ ਲੈ ਕੇ ਗਏ ਵੀ ਸਾਡਾ ਕਿਉਂ ਨਹੀਂ ਪਾਇਆ ਤੁਸੀਂ, ਫਿਰ ਕਹਿੰਦੇ ਨੇ ਤੁਹਾਨੂੰ ਅਗਲੇ ਦਿਨ ਦਿਆਂਗੇ। ਅਗਲੇ ਦਿਨ ਸਾਨੂੰ ਅਫੀਸ਼ੀਅਲ ਨੋਟਿਸ ਦਿੱਤੇ ਜਾਂਦੇ ਨੇ ਵੀ ਤੁਸੀਂ ਕੱਲ੍ਹ ਕੱਢ ਸਕਦੇ ਹੋ, ਤੇ ਜਦੋਂ ਕਿ ਕੱਲ੍ਹ ਸਾਡਾ ਟਾਈਮ ਸੀ ਕੱਢਣ ਦਾ, ਉਸ ਵੇਲੇ ਸਾਡੇ ਤੇ ਪ੍ਰੈਸ਼ਰਾਈਜ਼ ਕਰਕੇ ਪੁਲਿਸ ਤੋਂ, ਉਤੋਂ ਡੀਐਸਪੀ ਐਸਪੀਆਂ ਤੋਂ ਫੋਨ ਕਰਾਏ ਜਾ ਰਹੇ ਆ ਵੀ ਤੁਸੀਂ ਨਹੀਂ ਕੱਢ ਸਕਦੇ। ਸਾਡੇ ਨਾਲ ਇੱਥੇ ਵਿਤਕਰੇ ਕੀਤੇ ਜਾ ਰਹੇ ਨੇ। ਅਥਾਰਟੀਆਂ ਸਰਕਾਰਾਂ ਧਿਰਾਂ ਨਾਲ, ਪੋਲੀਟੀਕਲ ਧਿਰਾਂ ਨਾਲ ਰਲ ਕੇ ਖੇਡ ਰਹੀਆਂ ਨੇ। ਉਹਨਾਂ ਨੂੰ ਪਤਾ ਵੀ ਸਟੂਡੈਂਟਾਂ ਨੇ ਜੇ ਦੁਬਾਰਾ ਕਾਬਜ ਹੋ ਗਏ, ਜੇ ਉਹਨਾਂ ਨੇ ਸੰਭਾਲ ਲਿਆ, ਤੇ ਸਾਨੂੰ ਇਹ ਸਿੱਧੇ ਕਰ ਦੇਣਗੇ। ਉਹ ਰਲ ਕੇ ਚੱਲਣਾ ਚਾਹੁੰਦੀਆਂ ਨੇ, ਉਹ ਸਾਨੂੰ ਪ੍ਰੈਸ਼ਰਾਈਜ਼ ਕਰ ਰਹੀਆਂ ਨੇ, ਤਾਂ ਕਿ ਅਸੀਂ ਜਿਹੜੀਆਂ ਉਹਨਾਂ ਦੇ ਚਹੇਤੀਆਂ ਪਾਰਟੀਆਂ ਨੇ, ਉਹਨਾਂ ਨੂੰ ਕਿਤੇ ਐਤਕੀ ਇਲੈਕਸ਼ਨਾਂ ਦੇ ਵਿੱਚ ਮਾਤ ਨਾ ਦੇ ਦਈਏ। ਉਹਦੇ ਜੀ ਤੁਸੀਂ ਕਿਹਾ ਕਿ ਇੱਥੋਂ ਸ਼ਰਾਬਾਂ ਫੜੀਆਂ ਗਈਆਂ, ਇੱਥੋਂ ਕਾਫੀ ਜਿਹੜਾ ਕਿ ਤੁਸੀਂ ਵੱਡਾ ਬਲੇਮ ਲਾ ਰਹੇ ਹੋ ਸਟੂਡੈਂਟ। ਅੱਜ ਪੁਲਿਸ ਫੜ ਕੇ ਲਗਾਈ, ਸਾਡੇ ਕੋਲ ਬਕਾਇਦਾ ਵੀਡੀਓ ਨੇ। ਇਸ ਗੱਲ ਤੋਂ ਭੱਜ ਕਿਵੇਂ ਸਕਦੇ ਨੇ? ਹੋਟਲ ਮੈਨੇਜਮੈਂਟ ਡਿਪਾਰਟਮੈਂਟ ਦੇ ਕੋਲੋਂ ਉਹਨਾਂ ਦੀ ਗੱਡੀ ਦੇ ਵਿੱਚ ਉਹਨਾਂ ਦੇ ਸਟicker ਲੱਗੇ ਹੋਏ ਆ, ਪੁਲਿਸ ਉਹਨਾਂ ਨੂੰ ਲੈ ਕੇ ਗਈ ਹੈ। ਵੀਡੀਓ ਬਾਹਰ ਆਈਆਂ ਨੇ, ਉਸ ਗੱਲ ਦਾ ਜਵਾਬ ਦੇਣ ਵੀ ਨਹੀਂ ਹੈ, ਉਹਨਾਂ ਦੀ ਕੋਈ ਸਪਸ਼ਟੀਕਰਨ ਦੇਣ। ਜਿਵੇਂ ਹੁਣ ਉਹ ਕਹਿ ਰਹੇ ਨੇ, ਕਹਿੰਦੇ ਅਸੀਂ ਤਾਂ ਇਮਾਨਦਾਰ ਹਾਂ, ਅਸੀਂ ਤਾਂ ਭਗਤ ਸਿੰਘ ਦੀ ਸੋਚ ਤੇ ਚੱਲ ਰਹੇ ਹਾਂ। ਕਾਹਦੀ ਭਗਤ ਸਿੰਘ ਦੀ ਸੋਚ? ਉਹਨਾਂ ਦੇ 5 ਐਮਐਲਏ ਇੱਥੇ ਬੈਠੇ, ਲੋਕੀ ਉਹਨਾਂ ਪਾਲਿਸੀ ਬਣਾਉਣ ਲਈ ਉਹਨਾਂ ਨੇ ਵਿਧਾਨ ਸਭਾ 'ਚ ਘੱਲਿਆ, ਉਹ ਤੇ ਉਹਨਾਂ ਤੋਂ ਬਣਾਈਆਂ ਨਹੀਂ ਜਾਂਦੀਆਂ। ਪਹਿਲੋਂ ਉਹੀ ਆਮ ਆਦਮੀ ਸਰਕਾਰ ਸੀ। ਅੱਜ ਐਜੂਕੇਸ਼ਨ ਦੀ ਉਹ ਗੱਲ ਕਰਦੇ ਨੇ, ਐਜੂਕੇਸ਼ਨ ਦੇ ਪ੍ਰਾਈਵੇਟਾਈਜੇਸ਼ਨ ਕਰਨ ਦੇ ਵਿੱਚ ਉਹਨਾਂ ਦਾ ਮੋਦੀ ਸਰਕਾਰ ਵਾਂਗੂ ਪੂਰਾ ਜ਼ੋਰ ਲੱਗਾ ਖੜਾ। ਕਿਹੜੀ ਚੀਜ਼ 'ਚ ਉਹ ਵਧੀਆ ਕਰ ਰਹੇ ਨੇ? ਹੁਣ ਰਾਜ ਸਭਾ ਦੇ ਵਿੱਚ ਪ੍ਰਾਈਵੇਟ ਯੂਨੀਵਰਸਿਟੀਆਂ ਨੁਮਾਇੰਦੇ ਇਕੱਲੇ, ਪਬਲਿਕ ਯੂਨੀਵਰਸਿਟੀਆਂ ਨੂੰ ਪੈਸਾ ਨਹੀਂ ਦਿੱਤਾ ਜਾ ਰਿਹਾ। ਇੱਥੇ ਉਹ ਸੈਨੇਟ ਮੈਂਬਰ ਨੇ, ਐਕਸ ਓਫੀਸ਼ੋ ਮੈਂਬਰ ਨੇ ਸੈਨੇਟ ਦੇ, ਮੀਤ ਹੇਅਰ, ਕਦੀ ਉਹਦੇ ਵਿੱਚ ਪ੍ਰੈਜ਼ੈਂਟ ਨਹੀਂ ਹੋਏ। ਸਾਡੀ ਯੂਨੀਵਰਸਿਟੀ ਦੀ ਇਕਨੋਮਿਕ ਕ੍ਰਾਈਸਿਸ ਦੇ ਵਿੱਚੋਂ ਗੁਜ਼ਰ ਰਹੀ ਹੈ, ਕਦੀ ਉੱਥੇ ਪ੍ਰੈਜ਼ੈਂਟ ਨਹੀਂ ਹੋਏ। ਅੱਜ ਇਲੈਕਸ਼ਨ ਆ ਗਏ ਨੇ, ਪਹਿਲੀ ਵਾਰ ਲੜ ਰਹੇ ਨੇ, ਤੇ ਆ ਕੇ ਇੱਥੇ ਸਾਰੀਆਂ ਦਿਨ ਰਾਤ ਹੋਸਟਲਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਮਿਲ ਰਹੇ ਨੇ। ਜੇ ਮਿਲਣਾ ਹੈ ਤੇ ਸਾਰਾ ਸਾਲ ਮਿਲੋ, ਪੈਸਾ ਵੰਡਣਾ ਹੈ ਤੇ ਬੱਚਿਆਂ ਨੂੰ, ਯੂਨੀਵਰਸਿਟੀਆਂ ਨੂੰ ਸਿੱਧਾ ਦਿਓ, ਤਾਂ ਕਿ ਉਹ ਸਾਰੇ ਆਮ ਆਦਮੀ ਦੇ ਘਰਾਂ ਤੱਕ ਪਹੁੰਚ ਸਕੇ, ਆਰਡੀਨਰੀ ਸਟੂਡੈਂਟ ਤੱਕ ਪਹੁੰਚ ਸਕੇ। ਇਹ ਨਹੀਂ ਵੀ ਸਿਲੈਕਟਿਵ ਤੁਹਾਡੇ ਚੁਣੇ ਹੋਏ ਨੁਮਾਇੰਦੇ ਜਿਨ੍ਹਾਂ ਨੂੰ ਤੁਸੀਂ ਟੂਲ ਦੀ ਤਰ੍ਹਾਂ ਯੂਜ਼ ਕਰਨੇ ਚਾਹੁੰਦੇ ਹੋ, ਉਹਨਾਂ ਤੱਕ ਹੀ ਪਹੁੰਚੇ। ਕੀ ਲੱਗਦਾ ਹੁਣ ਮਾਹੌਲ ਕੀ ਆ ਜਿਹੜਾ ਯੂਨੀਵਰਸਿਟੀ ਦਾ ਮਾਹੌਲ ਆ? ਜਿਵੇਂ ਪਿਛਲੇ ਸਾਲ ਲੋਕਡਾਊਨ ਰਿਹਾ ਤੇ ਤੁਸੀਂ ਕਹਿ ਰਹੇ ਹੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਆ ਗਈ ਤੇ ਉਹਨਾਂ ਦੇ ਨੁਮਾਇੰਦੇ ਵੀ ਆ ਕੇ ਇੱਥੇ ਬਹਿੰਦੇ ਨੇ। ਕੀ ਲੱਗਦਾ ਗਾ ਪੰਜਾਬ ਦੇ ਜਿਹੜੇ ਸਟੂਡੈਂਟ ਨੇ ਉਹ ਇੱਥੇ ਰਹਿਣਾ ਨਹੀਂ ਚਾਹੁੰਦੇ, ਪੰਜਾਬ ਦੇ ਸਟੂਡੈਂਟ ਇੱਥੋਂ ਕੂਚ ਕਰ ਰਹੇ ਨੇ, ਪਰ ਚੰਡੀਗੜ੍ਹ ਜਿਹੜਾ ਪੰਜਾਬ ਦਾ ਹੱਕ ਸੀ ਉਸ ਨੂੰ ਦੱਬਿਆ ਜਾ ਰਿਹਾ? ਦੇਖੋ ਜੀ, ਉਹਨਾਂ ਤੇ ਜਿਹੜਾ ਉਹਨਾਂ ਦੇ ਕੰਮ ਨੇ, ਜਿਹੜੇ ਕੰਮਾਂ ਨੂੰ ਉਹਨਾਂ ਦੇ ਘੱਲਿਆ ਗਿਆ ਅਸੈਂਬਲੀ ਲੋਕਾਂ ਦੇ ਵਿੱਚ,
ਲੋਕਾਂ ਨੇ ਉਹਨਾਂ ਨੇ 92 ML ਦਿੱਤੇ ਨੇ, ਉਹ ਤੇ ਉਹਨਾਂ ਦਾ ਕੰਮ ਹੁੰਦੇ ਨਹੀਂ। ਭਾਵੇਂ ਉਹ ਜਿਹੜੇ ਵੀ ਇਹਨਾਂ ਦੇ ਡਿਸਪਿਊਟ ਚੱਲਦੇ ਨੇ ਜਾਂ ਜਿਹੜੇ ਮਸਲੇ ਨੇ, ਭਾਵੇਂ ਅੱਜ ਸਾਡੀ ਇਕਨੋਮਿਕ ਕ੍ਰਾਈਸਿਸ ਹੈ ਪੰਜਾਬ ਦੇ ਵਿੱਚ, ਤੁਸੀਂ ਦੇਖੋਗੇ ਆਪਣਾ ਅਰਥ ਸ਼ਾਸਤਰ ਦੇ ਹਿਸਾਬ ਨਾਲ ਉਸ ਭਾਵੇਂ ਆਪਣੇ ਐਗਰੀਕਲਚਰ ਜਾਂ ਸਾਡਾ ਪਾਣੀ ਡਿਪਲੀਟ ਹੋ ਰਿਹਾ, ਪੋਲਿਊਸ਼ਨ ਵੱਧ ਰਿਹਾ, ਸਾਡੀ ਜਵਾਨੀ ਬਾਹਰ ਜਾ ਰਹੀ, ਜਿਹੜੇ ਨਸ਼ਿਆਂ ਨਾਲ ਮੁੰਡੇ ਮਰ ਰਹੇ ਨੇ, ਉਸ ਮਸਲਿਆਂ 'ਤੇ ਉਹਨਾਂ ਕੋਲ ਕੋਈ ਜਵਾਬ ਨਹੀਂ। ਜਿਹੜੇ ਦੂਜੇ ਕੰਮ ਨੇ ਉਹਨਾਂ 'ਤੇ ਜ਼ੋਰ ਲੱਗਾ ਹੈ, ਸਿਰਫ ਸਿਆਸਤ ਨੂੰ, ਸੱਤਾ ਨੂੰ ਹਥਿਆਉਣ ਲਈ ਉਹਨਾਂ ਦਾ ਜ਼ੋਰ ਲੱਗਾ ਪਿਆ ਵੀ ਇੱਕ ਵਾਰ ਆ ਗਿਆ ਤੇ ਲੋਕਾਂ ਦਾ ਲੁੱਟ ਖਸੁੱਟ ਕਰਕੇ ਤੇ ਦੁਬਾਰਾ ਇੱਥੇ ਪੈਸਾ ਲਾ ਕੇ ਦੁਬਾਰਾ ਇਹਨਾਂ ਤੋਂ ਸਿਆਸਤ ਖੋਲੀ ਜਾਏ। ਉਸ ਚੀਜ਼ਾਂ 'ਤੇ ਉਹਨਾਂ ਦਾ ਧਿਆਨ ਹੈ, ਨਾ ਕਿ ਲੋਕਾਂ ਦੇ ਆਮ ਜ਼ਿੰਦਗੀ ਦੇ ਜਿਹੜੇ ਲੋਕਾਂ ਨੇ ਉਹਨਾਂ ਨੇ ਚੁਣ ਕੇ ਘੱਲਿਆ ਸੀ ਵੀ ਸਾਡੇ ਲਈ ਫੈਸਲੇ ਲਓ ਉਹਨਾਂ ਦੇ। ਸੱਥ ਦਾ ਕੀ ਜਿਹੜਾ ਕਿ ਮੈਨੀਫੈਸਟੋ ਆ ਸਟੂਡੈਂਟਾਂ ਦੇ ਲਈ, ਉਹ ਕੀ ਰਹਿਣ ਵਾਲਾ ਗਾ? ਸਾਡਾ ਸਭ ਤੋਂ ਪਹਿਲਾ ਏਜੰਡਾ ਤੇ ਇਹ ਜੀ, ਇੱਥੇ 15-16 ਹਜ਼ਾਰ ਬੱਚਾ ਇੱਕ ਨੁਮਾਇੰਦੇ ਨੂੰ ਚੁਣ ਕੇ ਘੱਲਦਾ ਹੈ ਉੱਤੇ ਕਾਉਂਸਲ ਦੇ ਵਿੱਚ। ਉਹਦੇ ਵਿੱਚ ਤੁਸੀਂ ਇਹ ਜਾਣ ਕੇ ਗੱਲ ਹੈਰਾਨੀ ਹੋਵੇਗੀ ਵੀ ਕਈ ਸਾਲਾਂ ਤੋਂ ਪੋਲੀਟੀਕਲ ਧਿਰਾਂ ਉਹਨਾਂ ਦੀ ਸਟੇਟ ਸੈਂਟਰ ਗਵਰਨਮੈਂਟ 'ਚ ਗਵਰਨਮੈਂਟਾਂ ਰਹੀਆਂ ਨੇ। ਇੱਥੇ ਜਿਹੜਾ ਨੁਮਾਇੰਦਾ ਘੱਲਿਆ ਜਾਂਦਾ ਉਹਦੀ ਸੈਨੇਟ ਦੇ ਵਿੱਚ ਕੋਈ ਸਹੀ ਨਹੀਂ ਹੈ। ਉਹ ਬੰਦਾ ਉੱਤੇ ਸਿਰਫ ਇੱਕ ਜਾ ਕੇ ਚਿੱਟੇ ਹਾਥੀ ਵਾਂਗੂ ਬਹਿੰਦਾ ਹੈ ਜਾਂ ਚਿੱਟ ਜੀ ਦੇ ਥਰੂ DSW ਥਰੂ ਮਾੜਾ ਮੋਟਾ ਸੁਝਾਅ ਦੇ ਸਕਦਾ, ਉਹਨੂੰ ਕੋਈ ਵੋਟ ਦਾ ਅਧਿਕਾਰ ਨਹੀਂ। ਐਡਾ ਡੈਮੋਕ੍ਰੇਸੀ ਦੇ ਵਿੱਚ ਇਵੈਂਟ ਇੱਥੇ ਕਰਾਇਆ ਜਾਂਦਾ, ਚੋਣਾਂ ਕਰਵਾਈਆਂ ਜਾਂਦੀਆਂ ਨੇ। ਸਭ ਤੋਂ ਪਹਿਲਾਂ ਸਾਡਾ ਏਜੰਡਾ ਇਹ ਵੀ ਜਿਹੜਾ ਕਾਉਂਸਲ ਦੇ ਉਹਦੇ ਕੋਲ ਵੋਟਿੰਗ ਅਧਿਕਾਰ ਹੋਣਾ ਚਾਹੀਦਾ ਤਾਂ ਕਿ ਸਾਡੀਆਂ ਇੱਥੇ ਫੀਸਾਂ ਵਧਣ, ਭਾਵੇਂ ਇੱਥੇ ਸਾਡੇ ਕੋਈ ਵੀ ਫੈਸਲੇ ਲਏ ਜਾਣ ਉਹਦੇ ਵਿੱਚ ਸਾਡੇ ਨੁਮਾਇੰਦਿਆਂ ਦਾ ਚੁਣਿਆ ਹੋਏ ਦਾ ਅਧਿਕਾਰ ਹੋਵੇ, ਗੱਲ ਰੱਖ ਸਕਣ, ਉੱਥੇ ਵੋਟ ਕਰ ਸਕਣ। ਪਹਿਲਾਂ ਇਹ ਉਸ ਦੇ ਨਾਲ ਇੱਥੇ ਲਾਇਬ੍ਰੇਰੀਆਂ ਦੀ ਕੈਪੈਸਿਟੀ ਬੜੀ ਘੱਟ ਹੈ, ਉਹਨੂੰ ਵਧਾਉਣ ਨੂੰ ਲੈ ਕੇ, ਖਾਣਿਆਂ ਦੀ ਕੁਆਲਿਟੀ ਬੜੀ ਡੀਗ੍ਰੇਡ ਹੋ ਗਈ ਹੈ, ਉਹਨੂੰ ਲੈ ਕੇ, ਜਾਂ ਇੱਥੇ ਸਾਡੇ ਹੋਸਟਲਾਂ ਰਹਿਣ ਬਸੇਰੇ ਦੀ ਕੈਪੈਸਿਟੀ ਘੱਟ ਹੈ, ਬੱਚਿਆਂ ਨੂੰ ਹੋਸਟਲਾਂ ਦੀ ਸੀਟਾਂ ਘੱਟ ਨੇ। ਸਰਕਾਰਾਂ ਦਾ ਫਰਜ਼ ਸੀ ਜਾਂ ਇੱਥੇ ਸਟੂਡੈਂਟ ਕਾਉਂਸਲਾਂ ਦੇ ਵਿੱਚ ਜਿਹੜੇ ਨੁਮਾਇੰਦਿਆਂ ਦੀਆਂ ਜੋ ਧਿਰਾਂ ਦੀਆਂ ਪਾਰਟੀਆਂ ਰਹੀਆਂ ਨੇ, ਉਹਨਾਂ ਦਾ ਫਰਜ਼ ਸੀ ਉੱਤੋਂ ਹੋਸਟਲ ਲੈ ਕੇ ਆਉਣੇ ਤਾਂ ਕਿ ਸਾਡੇ ਪੰਜਾਬ ਹਰਿਆਣੇ ਦੇ ਬੱਚੇ ਆ ਕੇ, ਇਹ ਖਿੱਤੇ ਦੇ ਬੱਚੇ ਆ ਕੇ, ਜਿਹੜਾ ਮਨਿਊਟ ਬੜਾ ਪੜ੍ਹਿਆ ਲਿਖਿਆ ਸੈਕਸ਼ਨ ਆਉਂਦਾ ਹੈ, ਇੱਥੇ ਪੜ੍ਹ ਸਕੇ, ਰੋਸ਼ਨ ਹੋ ਕੇ ਪਿੰਡਾਂ ਨੂੰ ਜਾ ਸਕੇ, ਕਿਉਂਕਿ ਅਕੋਮੋਡੇਸ਼ਨ ਇਸ ਸ਼ਹਿਰ 'ਚ ਬੜੀ ਮਹਿੰਗੀ ਹੈ। ਸੋ ਕਾਫੀ ਸਾਰੇ ਇਸ ਦੇ ਨਾਲ ਹੋਰ ਲੈਂਦੇ ਏਜੰਡਿਆਂ ਨੂੰ ਲੈ ਕੇ ਅਸੀਂ ਕੰਮ ਕਰ ਰਹੇ ਹਾਂ ਤੇ ਐਤਕੀ ਡਿਲੀਵਰ ਕਰਕੇ ਵੀ ਦਿਖਾਵਾਂਗੇ, ਪਹਿਲੋਂ ਵੀ ਕਰਕੇ ਦਿਖਾਵਾਂਗੇ। ਅੱਜ ਬਿਨਾਂ ਸਿਆਸਤ ਦੇ ਵਿੱਚ ਆਏ, ਬਿਨਾਂ ਪਾਵਰ ਦੇ ਵਿੱਚ ਆਏ, ਇੱਥੇ ਅਸੀਂ ਸਟੇਟ ਗਵਰਨਮੈਂਟ ਨੂੰ ਵੀ ਰਾ ਕੇ ਦਿਖਾਇਆ ਹੈ, ਇੱਥੇ ਸੈਂਟਰ ਗਵਰਨਮੈਂਟ ਨੂੰ ਵੀ ਰਾ ਕੇ ਦਿਖਾਇਆ ਹੈ। ਸੈਂਟਰਲਾਈਜੇਸ਼ਨ ਦਾ ਮਸਲਾ ਸੀ, ਅਸੀਂ ਪੰਜਾਬ ਵਿਧਾਨ ਸਭਾ ਦੇ ਵਿੱਚ ਰੈਜ਼ੋਲੂਸ਼ਨ ਮੂਵ ਕਰਾਇਆ, ਉੱਥੇ ਲੈ ਕੇ ਮੰਗ ਪੱਤਰ ਦਿੱਤਾ ਸੀ ਤੇ ਉਸ ਨੂੰ ਪਾਸ ਕਰਵਾ ਕੇ ਸੈਂਟਰਲਾਈਜੇਸ਼ਨ ਦਾ ਮਸਲਾ ਰਖਾਇਆ। ਅਸੀਂ ਪੰਜਾਬ ਦੇ ਵਿੱਚ ਮੱਤੇਵਾੜਾ ਮੂਵਮੈਂਟ ਲੜ ਕੇ ਦਿਖਾਈ ਵੀ ਸਾਡੀ ਸਮਾਜ ਪ੍ਰਤੀ ਸਟੂਡੈਂਟਸ ਦੀ ਕੀ ਜਾਗਰੂਕਤਾ ਹੈ, ਸਾਡਾ ਕੀ ਧਰਮ ਬਣਦਾ ਹੈ, ਕੀ ਅਸੀਂ ਡਿਲੀਵਰ ਕਰਨਾ ਚਾਹੁੰਦੇ ਹਾਂ ਸੋਸਾਇਟੀ ਨੂੰ ਲੈ ਕੇ। ਅਸੀਂ ਉਹ ਮੂਵਮੈਂਟ ਬਿਲਟ ਅਪ ਕੀਤੀ ਤੇ ਤੁਹਾਨੂੰ ਪਤਾ ਹੈ ਵੀ ਮੱਤੇਵਾੜਾ ਦਾ ਜਿਹੜਾ ਪ੍ਰੋਜੈਕਟ ਸੀ ਉਹਨੂੰ ਗਵਰਨਮੈਂਟ ਨੇ ਪਿੱਛੇ ਵਿਡਰਾਅ ਵੀ ਕਰ ਲਿਆ। ਸੋ ਬੜੀਆਂ ਚੀਜ਼ਾਂ ਨੂੰ ਲੈ ਕੇ ਅਸੀਂ ਐਤਕੀ ਕੰਟੈਸਟ ਕਰ ਰਹੇ ਹਾਂ, ਡਿਲੀਵਰ ਵੀ ਕਰ ਰਹੇ ਹਾਂ। ਨਿਰਾ ਇਹ ਨਹੀਂ ਵੀ ਸਿਆਸਤ, ਅਸੀਂ ਬਦਲਾਅ ਵੀ ਲੈ ਕੇ ਆ ਰਹੇ ਹਾਂ। ਤੁਸੀਂ ਬਦਲਾਅ ਦੀ ਗੱਲ ਕਰੀਏ, ਬਦਲਾਅ ਤਾਂ ਭਗਵੰਤ ਮਾਨ ਵਰਗੇ ਵੀ ਲੈ ਕੇ ਆਏ ਸੀ ਪੰਜਾਬ ਦੇ ਵਿੱਚ। ਜੇ ਪੰਜਾਬ ਦੀ ਸਿਆਸਤ ਚੱਲਦੀ ਹੈ ਤਾਂ ਇਸ ਯੂਨੀਵਰਸਿਟੀ ਨੂੰ ਚੱਲਦੀ ਆ, ਪਰ ਭਗਵੰਤ ਮਾਨ ਵਰਗੇ ਵੀ ਬਦਲਾਅ ਦੀ ਗੱਲ ਕਰਦੇ ਸੀ, ਉਹ ਵੀ ਲੈ ਕੇ ਆਏ ਨੇ ਪੰਜਾਬ 'ਚ। ਉਹ ਤੇ ਦੇਖੋ ਜੀ, ਲੋਕਾਂ ਕੋਲ ਹੋਰ ਕੋਈ ਰਾਹ ਨਹੀਂ ਰਿਹਾ ਸੀ। ਅਕਾਲੀਆਂ ਨੇ ਜਾਂ ਕਾਂਗਰਸੀਆਂ ਨੇ ਇੱਥੇ ਹਾਲ ਹੀ ਐਸਾ ਕਰਤਾ, ਲੋਕੀ ਇੰਨੇ ਅੱਕਿਆਂ ਨੂੰ ਕੋਈ ਹੋਰ ਉਹਨਾਂ ਨੂੰ ਮੌਕਾ ਦਿੱਤਾ ਵੀ ਸ਼ਾਇਦ ਇਹਨਾਂ ਨੂੰ ਚੁਣ ਕੇ ਦੇਖ ਲਈਏ, ਪਰ ਉਹਨਾਂ ਨੇ ਲੋਕਾਂ ਦੇ ਆਮ ਆਦਮੀ ਦੇ ਨਾਂ 'ਤੇ ਉਹਨਾਂ ਨੇ ਬੜਾ ਧੱਬਾ ਲਾਇਆ, ਕਿਉਂਕਿ ਉਹਨਾਂ ਨੇ ਅੱਜ ਤੱਕ ਡਿਲੀਵਰ ਕਰਕੇ ਨਹੀਂ ਦਿਖਾ ਰਹੇ। ਭਗਵੰਤ ਮਾਨ ਸਾਹਿਬ 'ਤੇ ਬੜੇ ਐਲੀਗੇਸ਼ਨ ਲੱਗਦੇ ਆ ਰਹੇ ਨੇ ਵੀ ਉਹ ਸ਼ਰਾਬ ਨਾਲ ਡੱਕੇ ਰਹਿੰਦੇ ਨੇ, ਜਾਂ ਉਹਨਾਂ ਦੀ ਬੜੀਆਂ ਵੀਡੀਓ ਵਾਇਰਲ ਹੋਈ ਵੀ ਉਹਦੇ ਵਾਲੀ ਚੰਗੀਆਂ ਗੱਲਾਂ ਨਹੀਂ ਹੁੰਦੀਆਂ। ਕੋਈ ਪੋਲਿਸੀ ਐਵੇਂ ਦੀ ਨਹੀਂ ਲੈ ਕੇ ਆ ਰਹੇ, ਬੜੀਆਂ ਉਹਨਾਂ ਗੱਲਾਂ ਕੀਤੀਆਂ ਵੀ ਅਸੀਂ ਇਹ ਕਰ ਰਹੇ ਹਾਂ, ਉਹ ਕਰ ਰਹੇ ਹਾਂ। ਉਹੀ ਜਿਹੜੀਆਂ ਪੁਰਾਣੀਆਂ ਸਰਕਾਰਾਂ ਦੀਆਂ ਨੀਤੀਆਂ ਸਨ ਉਹਨਾਂ ਨੂੰ ਲੈ ਕੇ ਆ ਰਹੇ ਨੇ। ਇਸ ਤੋਂ ਇਲਾਵਾ ਜਿਹੜਾ ਅੱਜ ਚੇਂਜ ਚਾਹੀਦਾ ਸੀ ਉਹ ਨਹੀਂ ਕੀਤਾ। ਅਸੀਂ ਦੇਖੋ ਜੀ, ਇੱਥੇ ਚੇਂਜ ਦੀ ਗੱਲ ਕਰਦੇ ਹਾਂ, ਅਸੀਂ ਚੇਂਜ ਪਹਿਲਾਂ ਲੈ ਕੇ ਆਏ, ਅਸੀਂ ਉਹ ਸ਼ੁਰੂ ਕਰਕੇ ਦਿਖਾ ਕੇ ਵਿਖਾਇਆ। ਇਹ ਨਹੀਂ ਵੀ ਅਸੀਂ ਨਿਰੀਆਂ ਗੱਲਾਂ ਹੀ ਮਾਰਦੇ ਹੁੰਦਾ ਹੁਣ। ਜੋ ਤੇ ਲੱਗਦਾ ਵੀ ਇੱਥੋਂ ਪੋਲੀਟਿਕਸ ਚੱਲੂਗੀ, ਇੱਥੋਂ ਜੋਧਾ ਸਿਆਸਤ ਦੇ ਵਿੱਚ ਜਾਊਗਾ ਤਾਂ ਉਹ ਵਿਧਾਨ ਸਭਾ ਦੀਆਂ ਪੌੜੀਆਂ ਵੀ ਚੜੂਗਾ ਕਿਸੇ ਦਿਨ। ਦੇਖੋ ਜੀ, ਉਹ ਤੇ ਸਮਾਂ ਤੈਅ ਕਰਦਾ। ਅਸੀਂ ਹਾਲੇ ਸਿੱਖ ਰਹੇ ਹਾਂ, ਪਲੇਟਫਾਰਮ ਸਿੱਖਣ ਨਹੀਂ ਹੁੰਦੇ ਆ। ਸਾਡਾ ਫਸਟ ਏਜੰਡਾ ਸੀ ਇੱਥੋਂ ਸਿੱਖ ਕੇ ਕਲੈਕਟਿਵ ਲੀਡਰਸ਼ਿਪ ਅੱਗੇ ਕਰ ਸਕੀਏ। ਸਿੱਖ ਰਹੇ ਹਾਂ, ਦਿਨ ਪਰ ਦਿਨ ਅੱਗੇ ਚੱਲ ਰਹੇ ਹਾਂ। ਆਵੇ ਵੀ ਲੀਡਰਸ਼ਿਪ ਸਕਿੱਲ ਸਿੱਖਾਂਗੇ, ਕਿਤੇ ਨਾ ਕਿਤੇ ਜਿੱਥੇ ਵੀ ਜਾਵਾਂਗੇ ਬਿਹਤਰ ਡਿਲੀਵਰ ਕਰਾਂਗੇ, ਇੱਕ ਸਮਾਜ ਨੂੰ ਨਵੀਂ ਦਿਸ਼ਾ ਦੇਵਾਂਗੇ, ਕੁਝ ਕਰਕੇ ਦਿਖਾਵਾਂਗੇ। ਉਹ ਮਹਾਰਾਜ ਦੇ ਹੱਥੇ ਜਿੱਧਰ ਵੀ ਲੈ ਕੇ ਜਾਏਗਾ ਉਹ ਸਮਾਂ ਤੈਅ ਕਰਦਾ ਹੈ। ਇਹ ਬੰਦੇ ਦੇ ਸੋਚਿਆ ਜਾਂ ਤੈਅ ਕੀਤਾ ਕੁਝ ਨਹੀਂ ਹੁੰਦਾ ਜੀ। ਜੋ ਤੇ ਫਿਰ ਕੀ ਲੱਗਦਾ, ਜੇ ਤੁਸੀਂ ਇੱਥੋਂ ਜਿੱਤਦੇ ਜਾਂਦੇ ਹੋ, ਜਿਹੜੇ ਪੰਜਾਬ ਦੇ ਮਸਲੇ ਨੇ ਉਹਨਾਂ ਦੇ ਉੱਪਰ ਵੀ ਗੌਰ ਕਰੋਗੇ ਜਾਂ ਫਿਰ ਇਕੱਲਾ ਯੂਨੀਵਰਸਿਟੀ ਤੱਕ ਹੀ ਸੀਮਤ ਰਹਿ ਜਾਓਗੇ? ਜੀ ਅਸੀਂ ਪਹਿਲੋਂ ਤੇ ਇੱਥੋਂ ਦੇ ਜਿਹੜੇ ਸਾਡੇ ਏਜੰਡਾਜ਼ ਨੇ, ਜਿਹੜੇ ਮਸਲਿਆਂ ਨੂੰ ਅਸੀਂ ਲੈ ਕੇ ਇੱਥੇ ਚੋਣਾਂ ਲੜਾਂਗੇ, ਪਹਿਲਾਂ ਤੋਂ ਉਹਨੂੰ ਡਿਲੀਵਰ ਕਰਕੇ ਦਿਖਾਵਾਂਗੇ, ਬੱਚਿਆਂ ਨੂੰ ਕਰਕੇ ਵਿਖਾਵਾਂਗੇ।
ਵੀ ਜਿਹੜੇ ਵਾਅਦੇ ਕੀਤੇ ਆ ਉਹ ਡਿਲੀਵਰ ਕਰਕੇ ਦਿਖਾਵਾਂਗੇ ਤਾਂ ਕਿ ਸਾਡੇ ਬੱਚੇ ਆ ਕੇ ਇੱਥੇ ਬਿਹਤਰ ਐਜੂਕੇਸ਼ਨ ਲੈ ਸਕਣ। ਜਿਹੜਾ ਬਾਹਰ ਜਾਣ ਦਾ ਰੁਖਸਤ ਉਹਨੂੰ ਘਟਾਇਆ ਜਾ ਸਕੇ ਜਿੰਨਾ ਘੱਟ ਤੋਂ ਘੱਟ। ਇਸ ਦੇ ਨਾਲ ਜਿਹੜੀ ਸਮਾਜ ਪੱਖੀ ਸਾਡੀਆਂ ਜ਼ਿੰਮੇਵਾਰੀਆਂ ਬਣਦੀਆਂ ਨੇ ਉਧਰ ਨੂੰ ਵੀ ਹੌਲੀ ਹੌਲੀ ਰੁਖਸਤ ਕਰਾਂਗੇ, ਕਿਉਂਕਿ ਸਾਰੀ ਉਮਰ ਅਸੀਂ ਯੂਨੀਵਰਸਿਟੀਆਂ ਦੇ ਵਿੱਚ ਨਹੀਂ ਬੈਠੇ ਰਹਿਣਾ, ਅਸੀਂ ਇੱਥੋਂ ਪਾਸ ਆਊਟ ਹੋ ਕੇ ਅੱਗੇ ਵੀ ਜਾਣਾ। ਸੋ ਪਿਛਲੀ ਲੀਡਰਸ਼ਿਪ ਨੂੰ ਵੀ ਅੱਗੇ ਨਵੀਂ ਲੀਡਰਸ਼ਿਪ ਨੂੰ ਵੀ ਤਿਆਰ ਕਰਦੇ ਰਹਿਣਾ ਅਤੇ ਅੱਗੇ ਨਵੀਂ ਡਿਲੀਵਰ ਸੁਸਾਇਟੀ ਲਈ ਵੀ ਅਸੀਂ ਕੁਝ ਨਾ ਕੁਝ ਬਿਹਤਰ ਕਰਕੇ ਜਿਹੜਾ ਸਾਡੇ ਹੱਥਾਂ ਦੇ ਵਿੱਚ ਹੋਇਆ ਜਿੰਨਾ ਅਸੀਂ ਬਿਹਤਰ ਕਰ ਸਕੇ ਉਹ ਵੀ ਕਰਕੇ ਦਿਖਾਵਾਂਗੇ ਸਮਾਜ ਦੇ ਵਿੱਚ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਸੱਥ ਜਥੇਬੰਦੀ ਤੋਂ ਯੋਧਾ ਮੌਜੂਦ ਸਨ, ਬਾਈ ਯੋਧਾ ਸਿੰਘ। ਤਾਂ ਅਸੀਂ ਉਹਨਾਂ ਦੇ ਨਾਲ ਮੁਲਾਕਾਤ ਕਰੀ ਆ। ਤਾਂ ਅਸੀਂ ਬਿਲਕੁਲ ਜਿਹੜੀਆਂ ਚੋਣਾਂ ਨੇ ਨਜ਼ਦੀਕ ਨੇ, ਕੱਲ੍ਹ ਨੂੰ ਜਿਹੜੀਆਂ ਚੋਣਾਂ ਨੇ ਉਹ ਹੋ ਜਾਣੀਆਂ ਨੇ, ਇਲੈਕਸ਼ਨ ਨੇ ਜਿਹੜੇ ਹੋ ਜਾਣੇ ਨੇ, ਤਾਂ ਨਾਲ ਹੀ ਰਿਜ਼ਲਟ ਆ ਜਾਣਾ। ਤਾਂ ਅਸੀਂ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਸੱਥ ਦੀ ਜਥੇਬੰਦੀ ਦਾ ਸਟੈਂਡ ਕਾਇਮ ਰਹਿੰਦਾ ਜਾਂ ਫਿਰ ਥਿਰਕਦੇ ਨੇ। ਜੇਕਰ ਇਹ ਚੋਣਾਂ ਦੇ ਵਿੱਚ ਜਿੱਤਦੇ ਨੇ ਤਾਂ ਜਿਹੜੇ ਵਾਅਦੇ ਕਰੇ ਨੇ ਉਹ ਵਾਕਈ ਪੂਰੇ ਹੁੰਦੇ ਨੇ ਜਾਂ ਫਿਰ ਪਹਿਲਾਂ ਦੀਆਂ ਪਾਰਟੀਆਂ ਵਾਂਗ ਲਮਕਦੇ ਰਹਿੰਦੇ ਨੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਸੁੱਖੀ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਪੰਜਾਬ ਦੀ ਪੋਲੀਟਿਕਸ ਦੇ ਨਾਲ ਸਟੂਡੈਂਟ ਪੋਲੀਟਿਕਸ ਨੂੰ ਵੀ ਕਵਰ ਕਰਨ ਪਹੁੰਚੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਮੇਰੇ ਨਾਲ ਬਾਈ ਜੋਧ ਸਿੰਘ ਮੌਜੂਦ ਨੇ। ਅਸੀਂ ਗੱਲਬਾਤ ਕਰਾਂਗੇ ਜਿਹੜੇ ਕਿ ਬਾਈ ਯੋਧਾ ਸੱਥ ਦੇ ਸਟੂਡੈਂਟ ਨੇ। ਸੱਥ ਨਾਲ ਜਿਹੜਾ ਕਿ ਇਹਨਾਂ ਦੀ ਸਾਂਝ ਆ, ਜਿਹੜੀ ਇੱਥੋਂ ਦੀ ਜਥੇਬੰਦੀ ਆ। ਤਾਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਖੜੇ ਆ, ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟ ਨੇ। ਤਾਂ ਅਸੀਂ ਗੱਲਬਾਤ ਕਰਦੇ ਹਾਂ। ਬਾਈ ਪਹਿਲਾਂ ਬਹੁਤ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ ਜੀ। ਸਟੂਡੈਂਟ ਪੋਲੀਟਿਕਸ ਦੇ ਵਿੱਚ ਆਉਣ ਦਾ ਜਿਹੜਾ ਮਨ ਸੀ ਉਹ ਕਿਵੇਂ ਹੋਇਆ? ਪਹਿਲਾਂ ਤਾਂ ਸਵਾਲ ਹੀ ਇਹ ਆਪਾਂ ਇੱਥੇ ਸ਼ੁਰੂ ਕਰਦੇ ਹਾਂ। ਵੇਖੋ ਜੀ, ਪਹਿਲੋਂ ਜਦੋਂ ਘਰੋਂ ਆਏ ਆ ਕਾਫੀ ਸਾਲ ਹੋ ਗਿਆ ਰਹਿੰਦੇ ਪੜ੍ਹਦੇ, ਕਿਉਂਕਿ ਮੇਰੀ ਸਕੂਲਿੰਗ +1 ਤੋਂ ਚੰਡੀਗੜ੍ਹ ਦੀ ਆ। ਪਹਿਲੋਂ ਕੋਈ ਆਉਣ ਦਾ ਇਰਾਦਾ ਨਹੀਂ ਸੀ, ਪਰ ਜਦੋਂ ਅਸੀਂ ਵਿਚਰਦੇ ਆ ਚੀਜ਼ਾਂ ਨੂੰ ਵੇਖਦੇ ਆ ਵੀ ਅੱਜ ਸਾਡਾ ਇੰਡੀਅਨ ਪੋਲੀਟਿਕਸ ਦਾ ਕਹਿ ਲਈਏ, ਪੰਜਾਬ ਹਰਿਆਣੇ ਦੀ ਪੋਲੀਟਿਕਸ ਦਾ ਕਹਿ ਲਈਏ, ਗ੍ਰਾਫ ਦਿਨ ਪਰ ਦਿਨ ਥੱਲੇ ਜਾ ਰਿਹਾ। ਇੱਕ ਲੀਡਰਸ਼ਿਪ ਕ੍ਰਾਈਸਿਸ ਹੈ ਚਾਰੇ ਪਾਸੇ ਜੋ ਸਮਾਜ ਦੇ ਵਿੱਚ ਵੇਖੀਦਾ ਜਾਂ ਯੂਨੀਵਰਸਿਟੀਆਂ ਦੇ ਅੰਦਰ ਦੇਖੀਦਾ ਵੀ ਯਾਰ ਹੋ ਕੀ ਰਿਹਾ, ਆਹ ਵੀ ਗਲਤ ਹੋਈ ਜਾਂਦਾ, ਆਹ ਵੀ ਗਲਤ ਹੋਈ ਜਾਂਦਾ। ਫਿਰ ਸੋਚਿਆ ਯਾਰ ਸਹੀ ਕਿਵੇਂ ਕਰੀਏ, ਕਿਉਂਕਿ ਆਪਾਂ ਲੱਖ ਕਹਿ ਲਈਏ ਵੀ ਅਸੀਂ ਪੋਲੀਟਿਕਸ ਨਾਲ ਐਸੋਸੀਏਟਿਡ ਨਹੀਂ, ਇਹ ਗੱਲ ਗਲਤ ਆ। ਅਸੀਂ ਹਰ ਬੰਦਾ ਪੋਲੀਟਿਕਸ ਦੇ ਨਾਲ ਇਫੈਕਟ ਪੈਂਦਾ ਉਹਦੇ 'ਤੇ, ਜ਼ਿੰਦਗੀ 'ਤੇ ਡਾਇਰੈਕਟ ਪੈਂਦਾ ਹੋਵੇ, ਇਨਡਾਇਰੈਕਟ ਤਰੀਕੇ ਨਾਲ ਪੈਂਦਾ ਹੋਵੇ। ਉਹ ਚੀਜ਼ਾਂ ਨੂੰ ਲੈ ਕੇ ਇੱਥੇ ਜਦੋਂ ਵਿਚਰ ਰਹੇ ਸਾਂ, ਇੱਥੇ ਸਟੂਡੈਂਟ ਆਰਗੇਨਾਈਜੇਸ਼ਨ, ਇੱਥੇ ਪਲੇਟਫਾਰਮ ਇੱਕ ਜਿੱਥੇ ਆਪਾਂ ਗੱਲ ਰੱਖ ਸਕਦੇ ਹਾਂ, ਇੱਥੇ ਵੈਲਫੇਅਰ ਵੀ ਕਰ ਸਕਦੇ ਹਾਂ, ਉਹ ਸਕਿੱਲ ਸਿੱਖ ਸਕਦੇ ਹਾਂ ਅਤੇ ਉਹਨੂੰ ਲੈ ਕੇ ਅੱਗੇ ਚੱਲ ਸਕਦੇ ਹਾਂ। ਹੌਲੀ ਹੌਲੀ ਜੁੜਦੇ ਸੱਥ ਵਾਲਿਆਂ ਨਾਲ, ਭਾਈਆਂ ਨਾਲ, ਸਾਰਿਆਂ ਨਾਲ ਪ੍ਰੇਮ ਪਿਆਰ ਪਿਆ। ਉਹਨਾਂ ਨਾਲ ਵਿਚਰਦੇ ਰਹੇ, ਉਹਨਾਂ ਦੀ ਸੋਚ ਨੂੰ ਵੇਖਿਆ, ਉਹਨਾਂ ਦੇ ਕੰਮ ਕਰਨ ਦੇ ਜਜ਼ਬੇ ਨੂੰ, ਤਰੀਕੇ ਨੂੰ ਦੇਖਿਆ ਅਤੇ ਉਸ ਤੋਂ ਬਾਅਦ ਹੌਲੀ ਹੌਲੀ ਇਹਦੇ ਨਾਲ ਅਟੈਚ ਹੋ ਕੇ ਅਤੇ ਹੌਲੀ ਹੌਲੀ ਕੰਮ ਸਾਂਭਦੇ ਹੋਏ ਅਤੇ ਐਤਕੀ ਫਸਟ ਟਾਈਮ ਇਲੈਕਸ਼ਨ ਲੜਨ ਦੇ ਕਗਾਰ 'ਤੇ ਐਤਕੀ ਖੜ੍ਹ ਰਹੇ ਹਾਂ। ਯੋਧ, ਜੇ ਅਸੀਂ ਗੱਲ ਕਰਦੇ ਹਾਂ ਜਿਵੇਂ ਹੁਣ ਪੋਲੀਟਿਕਸ ਆ, ਸਟੂਡੈਂਟ ਪੋਲੀਟਿਕਸ ਦੀ ਗੱਲ ਕਰਦੇ ਹਾਂ ਅਸੀਂ, ਤਾਂ ਇਸ ਦੇ ਵਿੱਚ ਤੁਹਾਡੇ ਉੱਪਰ ਵੀ ਕਾਫੀ ਜਿਹੜਾ ਕਿ ਫੇਸ ਕਰਨਾ ਪਿਆ ਉਸ ਵਕਤ ਜਦੋਂ ਤੁਹਾਡੇ ਘਰ ਤੱਕ ਨੋਟਸ ਭੇਜ ਦਿੱਤੇ ਗਏ ਯੂਨੀਵਰਸਿਟੀ ਦੇ BC ਵੱਲੋਂ। ਅਤੇ ਫਿਰ ਉਹ ਚੀਜ਼ਾਂ ਨਾਲ ਕਿਵੇਂ ਨਿਬੜੇ? ਜਾਂ ਉਦੋਂ ਦੇ ਜਿਹੜਾ ਐਂ ਸੀਗਾ ਵੀ ਯਾਰ ਇੱਕ ਟਾਈਮ ਦੇ ਲਈ ਇਹ ਹੋ ਗਿਆ ਸੀਗਾ ਵੀ ਰੈਸਟੀਗੇਟ ਤਾਂ ਹੋਣਾ ਪਊ ਯੂਨੀਵਰਸਿਟੀ ਦੇ ਵਿੱਚੋਂ, ਜਦੋਂ ਐਡੇ ਐਡੇ ਨੋਟਸ ਘਰਾਂ ਦੇ ਵਿੱਚ ਚਲੇ ਜਾਣ ਤਾਂ ਫਿਰ ਘਰ ਦੇ ਵੀ ਦਬਾਅ ਪਾਉਣਾ ਸ਼ੁਰੂ ਕਰ ਦਿੰਦੇ ਆ। ਦੇਖੋ ਜੀ, ਸਿੱਖਾਂ ਕੋਲ ਬੜਾ ਵਧੀਆ ਸਿਧਾਂਤ ਹੈ ਵੀ ਸਿੱਖ ਸਰਬੱਤ ਦੇ ਭਲੇ ਦੀ ਗੱਲ ਕਰਦੇ ਆ, ਜੋ ਡਰਦੇ ਨਹੀਂ ਕਿਸੇ ਦੇ ਡਰਾਇਆ। ਇਹ ਖਿੱਤੇ ਦੀ ਕਹਿ ਲਓ ਵੀ ਮਹਾਰਾਜ ਦੀ ਐਡੀ ਬਖਸ਼ੀ। ਇੱਥੇ ਜਦੋਂ ਸਾਡਾ ਤੁਸੀਂ ਗੱਲ ਕਰ ਰਹੇ ਹੋ ਫੀ ਹਾਈਕ ਹੋਇਆ ਸੀ, ਮੈਸ ਦੇ ਖਾਣਿਆਂ ਦਾ ਇੱਥੇ ਰੇਟ ਵਧੇ ਸਨ, ਉਹਨੂੰ ਲੈ ਕੇ ਅਸੀਂ ਇੱਥੇ ਪ੍ਰੋਟੈਸਟ ਕੀਤਾ ਸੀ, ਕਿਉਂਕਿ ਉਹ ਸਿੱਧਾ ਹੀ ਹਾਈਕ ਨਾ ਕਰਤਾ ਸੀ। ਬੱਚੇ ਨਵੇਂ ਆਏ ਸਨ, ਇੱਕੋ ਦਮ ਰੇਟ ਵਧਾ ਦਿੱਤੇ, ਜਿਹੜਾ ਕਿ ਸਾਰਿਆਂ ਬੱਚਿਆਂ ਦੀ ਜੇਬਾਂ ਦੇ ਡਾਕਾ ਸੀ। ਉਹਨੂੰ ਲੈ ਕੇ ਅਸੀਂ ਇੱਥੇ ਪ੍ਰੋਟੈਸਟ ਸ਼ੁਰੂ ਕੀਤਾ। 30 ਦਿਨ ਉਹ ਪ੍ਰੋਟੈਸਟ ਲੜਿਆ ਅਤੇ ਜਿੱਤਿਆ ਵੀ। ਉਹਦੇ ਦੌਰਾਨ ਅਥਾਰਟੀਆਂ ਸਾਨੂੰ ਦਬਾਉਣਾ ਚਾਹੁੰਦੀਆਂ ਸਨ, ਉਹ ਦਬਾਉਣ ਲਈ ਉਹਨਾਂ ਨੇ ਸਾਡੇ ਘਰਾਂ ਤੱਕ ਉਹ ਨੋਟਿਸ ਕਰ ਲਏ, ਪਰ ਅਸੀਂ ਐਵੇਂ ਨਹੀਂ ਡਰਦੇ, ਕਿਉਂਕਿ ਇਹ ਸਾਡੇ ਹੱਕ ਸਨ, ਸਾਡਾ ਅਧਿਕਾਰ ਹੈ। ਮੈਂ ਕਾਨੂੰਨ ਵਿਭਾਗ ਦਾ ਵਿਦਿਆਰਥੀ ਹਾਂ, ਸਾਨੂੰ ਪਤਾ ਹੈ ਕੀ ਗਲਤ ਅਤੇ ਕੀ ਨਹੀਂ, ਕਿਉਂਕਿ ਜਿਹੜੇ ਸਾਡੇ ਹੱਕ ਨੇ ਉਹ ਅਸੀਂ ਲੈਣਾ ਜਾਣਦੇ ਹਾਂ। ਵੀ ਕੋਈ ਕਿਸੇ ਨੂੰ ਹੱਕ ਨਹੀਂ ਦਿੰਦਾ, ਜੋ ਲੈਂਦਾ ਸਿੱਧਾ ਆਪਣੇ ਡਟ ਕੇ ਮਹਾਰਾਜ ਦੀਆਂ ਪੰਕਤੀਆਂ ਨੇ ਉਹਦੇ ਵਿੱਚ, ਅਤੇ ਆ ਵੀ ਅਸੀਂ ਆਪਣੇ ਹੱਕ ਲੈਣੇ ਜਾਣਦੇ ਹਾਂ ਅਤੇ ਉਹ ਹੱਕ ਲੈ ਕੇ ਹਟਾਂਗੇ। ਲਏ ਅਸੀਂ, ਭਾਵੇਂ ਉਹ ਜੋ ਮਰਜ਼ੀ ਕਰਦੇ ਰਹਿਣਾ, ਅਸੀਂ ਫਿਰ ਪ੍ਰੈਸ਼ਰਾਈਜ਼ ਕਰਕੇ ਉਹ ਚੀਜ਼ ਨੂੰ, ਮਸਲੇ ਨੂੰ ਹੱਲ ਕਰਵਾਇਆ ਜੀ। ਜਿਹਦੇ ਜੇ ਅਸੀਂ ਗੱਲ ਕਰੀਏ ਪੰਜਾਬ ਦੀ ਪੋਲੀਟਿਕਸ ਦੇ ਵਿੱਚ ਬੜਾ ਜਿਹੜਾ ਕਿ ਨਿਘਾਰ ਆਉਣਾ ਸ਼ੁਰੂ ਹੋਇਆ। ਪੰਜਾਬ ਦੀ ਪੋਲੀਟਿਕਸ ਦੇ ਵਿੱਚੋਂ ਪਾਰਟੀਆਂ ਸਟੂਡੈਂਟ ਪੋਲੀਟਿਕਸ ਦੇ ਵਿੱਚ ਵੜਨੀਆਂ ਸ਼ੁਰੂ ਹੋ ਗਈਆਂ। ਕੀ ਲੱਗਦਾ ਗਾ ਜਿਹੜੀ ਰਾਜਨੀਤਿਕ ਜਾਂ ਸਿਆਸਤ ਆ ਜਿਹੜੀ ਉਹ ਸਟੂਡੈਂਟਾਂ ਦੇ ਵਿੱਚ ਵੜਨੀ ਜਾਇਜ਼ ਆ ਜਾਂ ਨਜਾਇਜ਼ ਆ? ਦੇਖੋ ਜੀ, ਜੇ ਤੁਹਾਡਾ ਢਾਂਚਾ ਜਾਂ ਕੋਈ ਵਿਜ਼ਨ ਕੁਝ ਐਡੀ ਸ਼ਾਨਦਾਰ ਹੈ, ਜੇ ਤੁਹਾਡੀ ਗਵਰਨਮੈਂਟ ਦੇ ਵਿੱਚ ਉਹ ਬੰਦਿਆਂ ਦੀ, ਜੇ ਤੁਸੀਂ ਕੋਈ ਡਿਲੀਵਰ ਕਰ ਸਕਦੇ ਹੋ
ਤੇ ਫਿਰ ਤੇ ਸ਼ਾਇਦ ਕਿਤੇ ਨਾ ਕਿਤੇ ਐਸੋਸੀਏਟਿਡ ਹੋਣਾ ਕੋਈ ਮਾੜੀ ਗੱਲ ਹੁੰਦੀ ਨਹੀਂ। ਪਰ ਆਵੇ ਵੀ ਇਹ ਸਟੂਡੈਂਟ ਰਾਜਨੀਤੀ ਦੇ ਇਹਦੇ ਵਿੱਚ ਸਟੂਡੈਂਟ ਨੂੰ ਸਟੂਡੈਂਟ ਦੀ ਰਾਜਨੀਤੀ ਕਰਨੀ ਚਾਹੀਦੀ ਹੈ। ਉਹਦੇ ਵਿੱਚ ਐਮਐਲਏ ਐਮਪੀਆਂ ਜਾਂ ਸੀਐਮ ਦੀ ਇਨਵੋਲਵਮੈਂਟ ਨਹੀਂ ਹੋਣੀ ਚਾਹੀਦੀ, ਜੋ ਕਿ ਇੱਕ ਲੰਮੇ ਦਹਾਕੇ ਤੋਂ ਇੱਥੇ ਹੋ ਰਹੀ ਆ, ਕਿਉਂਕਿ ਉਹ ਕੰਮ ਤੇ ਕਰਦੇ ਨਹੀਂ ਆ। ਉਹਨਾਂ ਦੇ ਟੋਟਲ ਫੇਲੀਅਰ ਹੈ। ਅੱਜ ਤੱਕ ਅਕਾਲੀ ਦਲ ਦੀ ਸਰਕਾਰ ਰਹੀ, ਕਾਂਗਰਸ ਦੀ ਸਰਕਾਰ ਰਹੀ, ਜਾਂ ਬੜੀਆਂ ਸਰਕਾਰਾਂ ਰਹੀਆਂ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ, ਉਹਨਾਂ ਨੇ ਡਿਲੀਵਰ ਨਹੀਂ ਕੀਤਾ। ਉਹਦੇ ਬਾਬਤ ਅੱਜ ਸਾਡੀ ਇੰਡੀਅਨ ਸਟੇਟ ਦੇ ਵਿੱਚ, ਆ ਖਿੱਤੇ ਦੇ ਵਿੱਚ ਬੜਾ ਕ੍ਰਾਈਸਿਸ ਆ ਗਿਆ, ਜਿਹਦੀ ਵਜ੍ਹਾ ਨਾਲ ਯੂਥ ਬਾਹਰ ਮਾਈਗ੍ਰੇਟ ਹੋ ਰਿਹਾ, ਸਾਡੇ ਰਿਸੋਰਸਿਸ ਡਿਪਲੀਟ ਹੋ ਰਹੇ ਨੇ, ਜਵਾਨੀ ਸਾਡੀ ਭੱਜ ਰਹੀ ਹੈ। ਤੇ ਉਸ ਚੀਜ਼ਾਂ ਨੂੰ ਲੈ ਕੇ ਉਹ ਗਲਤ ਕਰਦੇ ਨੇ, ਤਾਂ ਕਰਕੇ ਇੱਥੇ ਬੱਚਿਆਂ ਨੂੰ ਗਲਤ ਐਜ਼ ਅ ਟੂਲ ਯੂਜ਼ ਕਰਦੇ ਆਏ ਨੇ। ਉਹ ਚੀਜ਼ ਗਲਤ ਨਹੀਂ ਹੋਣੀ ਚਾਹੀਦੀ। ਜੇ ਉਹ ਬੱਚਿਆਂ ਨੂੰ ਆ ਕੇ ਮਿਲਦੇ ਨੇ, ਸਾਰਾ ਸਾਲ ਮਿਲਦੇ ਨੇ, ਬੱਚਿਆਂ ਦੀ ਸੁਣਵਾਈ ਹੋਵੇ ਜਾਂ ਉਹਨਾਂ ਨੂੰ ਡਿਲੀਵਰ ਕਰਨ, ਐਜੂਕੇਸ਼ਨ ਦਾ ਗ੍ਰਾਫ ਉੱਤੇ ਚੁੱਕਣ, ਫਿਰ ਮਾੜੀ ਗੱਲ ਨਹੀਂ ਆ ਸਿਆਸਤ ਦੇ ਵਿੱਚ। ਪਰ ਇਹ ਵੀ ਸਿਆਸਤ ਤੁਹਾਡੀ ਚੰਗੀ ਹੋਣੀ ਚਾਹੀਦੀ ਹੈ। ਇਹ ਨਹੀਂ ਹੋਣਾ ਚਾਹੀਦਾ ਵੀ ਆਮ ਆਦਮੀ ਪਾਰਟੀ ਵਾਂਗੂ ਤੁਸੀਂ ਦੇਖ ਲਓ ਜਾਂ ਭਾਜਪਾ ਵਾਂਗੂ ਤੁਹਾਡੀਆਂ ਸਰਕਾਰਾਂ ਦੀ ਸਿੱਧੀ ਇਨਵੋਲਵਮੈਂਟ ਹੋਵੇ। ਤੁਹਾਡੇ ਐਮਐਲਏ ਇੱਥੇ ਮੀਤ ਢੇਰ ਵਰਗੇ ਆ ਕੇ ਹਫ਼ਤਾ ਬੈਠੇ ਰਹਿਣ, ਲੋਕਾਂ ਦੇ ਉਹਨਾਂ ਦੇ ਘਰ ਦੇ ਬਾਹਰ ਧਰਨੇ ਲੱਗਦੇ ਹੋਣ, ਸਟੂਡੈਂਟ ਟੀਚਰ ਉਹਨਾਂ ਦੇ ਘਰ ਦੇ ਬਾਹਰ ਬੈਠੇ ਆ ਵੀ ਸਾਡੇ ਲਈ ਪਾਲਿਸੀਆਂ ਬਣਾਓ, ਉਹ ਤਾਂ ਉਹਨਾਂ ਤੋਂ ਬਣਾਈਆਂ ਨਹੀਂ ਜਾਂਦੀਆਂ। ਇੱਥੇ ਆ ਕੇ ਉਹ ਬੱਚਿਆਂ ਨੂੰ ਪ੍ਰੈਸ਼ਰਾਈਜ਼ ਕਰ ਰਹੇ ਆ, ਫੋਟੋਆਂ ਖਿਚਾ ਰਹੇ ਆ, ਖਰੀਦ ਰਹੇ ਆ ਲੀਡਰਾਂ ਨੂੰ। ਜਿਹੜੇ ਸਾਰੇ ਪਾਰਟੀਆਂ ਦੇ ਨਕਾਰੇ ਹੋਏ ਲੀਡਰ ਸਨ, ਉਹਨਾਂ ਨੂੰ ਆ ਕੇ ਉਹ ਖਰੀਦ ਰਹੇ ਨੇ, ਜੁਆਇਨਿੰਗਾਂ ਕਰਵਾ ਰਹੇ ਨੇ। ਪੈਸੇ ਦਾ, ਪੰਜਾਬ ਸਰਕਾਰ ਦੇ ਰਿਸੋਰਸਿਸ ਦਾ, ਗੱਡੀਆਂ ਦਾ ਦੁਰਉਪਯੋਗ ਕੀਤਾ ਜਾ ਰਿਹਾ ਹੈ। ਪਿੰਡਾਂ ਦੇ ਵਿੱਚੋਂ ਲਿਆ ਕੇ ਉਹ ਬੰਦੇ ਜਿਹੜੇ ਪਿੰਡਾਂ ਦੇ ਵਿੱਚ ਕੋਈ ਵਾੜਦਾ ਨਹੀਂ ਹੈ, ਉਹਨਾਂ ਨੂੰ ਲਿਆ ਕੇ ਕੈਂਪਸ ਦੇ ਵਿੱਚ, ਕੁੜੀਆਂ ਦੇ ਹੋਸਟਲਾਂ ਦੇ ਵਿੱਚ ਖੜਾਇਆ ਜਾ ਰਿਹਾ ਹੈ, ਮਾਹੌਲ ਬਣਾਉਣ ਨੂੰ ਕਿ ਯੂਥ ਵੀ ਸਾਡੇ ਨਾਲ ਹੈ। ਪਰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਯੂਥ ਉਹਨਾਂ ਦੀ ਚਾਲਾਂ ਨੂੰ ਸਮਝਦਾ ਹੈ ਕਿ ਉਹ ਕੀ ਕਰ ਰਹੇ ਨੇ। ਅੱਜ ਉਹ ਆਮ ਆਦਮੀ ਜਿਹੜੀ ਬੋਕਰ ਦੀ ਸਰਕਾਰ ਹੈ, ਲੋਕਾਂ ਨੂੰ ਕਹਿੰਦੇ ਆ ਵੀ ਅਸੀਂ ਆਮ ਆਦਮੀ ਆ, ਅਸੀਂ ਇਮਾਨਦਾਰੀ ਨਾਲ, ਉਹਨਾਂ ਦੀ ਅੱਜ ਸ਼ਰਾਬਾਂ ਫੜੀਚੀਆਂ ਨੇ ਯੂਨੀਵਰਸਿਟੀ ਦੇ ਵਿੱਚੋਂ, ਗੱਡੀਆਂ 'ਤੇ ਉਹਨਾਂ ਦੇ ਵਿੱਚੋਂ ਸ਼ਰਾਬ ਬਰਾਮਦ ਹੋਈ ਹੈ, ਪੁਲਿਸ ਉਹਨਾਂ ਨੂੰ ਲੈ ਕੇ ਗਈ ਹੈ। ਇਹ ਉਹਨਾਂ ਦੇ ਕਿਰਦਾਰ ਨੇ। ਭਾਜਪਾ ਦੀ ਸਰਕਾਰ ਹੈ, ਸਿੱਧਾ ਪ੍ਰੈਸ਼ਰਾਈਜ਼ ਕਰ ਰਹੀ ਹੈ। ਅੱਜ ਪਹਿਲੀ ਵਾਰ ਅਸੀਂ ਇਲੈਕਸ਼ਨ ਕੰਟੈਸਟ ਕਰਨ ਜਾ ਰਹੇ ਹਾਂ, ਸਾਨੂੰ ਮਾਰਚ ਕੱਢਣ ਦੇ ਮਸਲੇ ਦੇ ਉੱਤੇ ਉਹਨਾਂ ਨੇ ਦਬਾਉਣ ਦੀ ਕੋਸ਼ਿਸ਼ ਕੀਤੀ, ਸਾਡਾ ਨਾਂ ਨਹੀਂ ਪਾਇਆ। ਜਦੋਂ ਅਸੀਂ ਉੱਥੇ ਨਾਂ ਲੈ ਕੇ ਗਏ ਵੀ ਸਾਡਾ ਕਿਉਂ ਨਹੀਂ ਪਾਇਆ ਤੁਸੀਂ, ਫਿਰ ਕਹਿੰਦੇ ਨੇ ਤੁਹਾਨੂੰ ਅਗਲੇ ਦਿਨ ਦਿਆਂਗੇ। ਅਗਲੇ ਦਿਨ ਸਾਨੂੰ ਅਫੀਸ਼ੀਅਲ ਨੋਟਿਸ ਦਿੱਤੇ ਜਾਂਦੇ ਨੇ ਵੀ ਤੁਸੀਂ ਕੱਲ੍ਹ ਕੱਢ ਸਕਦੇ ਹੋ, ਤੇ ਜਦੋਂ ਕਿ ਕੱਲ੍ਹ ਸਾਡਾ ਟਾਈਮ ਸੀ ਕੱਢਣ ਦਾ, ਉਸ ਵੇਲੇ ਸਾਡੇ ਤੇ ਪ੍ਰੈਸ਼ਰਾਈਜ਼ ਕਰਕੇ ਪੁਲਿਸ ਤੋਂ, ਉਤੋਂ ਡੀਐਸਪੀ ਐਸਪੀਆਂ ਤੋਂ ਫੋਨ ਕਰਾਏ ਜਾ ਰਹੇ ਆ ਵੀ ਤੁਸੀਂ ਨਹੀਂ ਕੱਢ ਸਕਦੇ। ਸਾਡੇ ਨਾਲ ਇੱਥੇ ਵਿਤਕਰੇ ਕੀਤੇ ਜਾ ਰਹੇ ਨੇ। ਅਥਾਰਟੀਆਂ ਸਰਕਾਰਾਂ ਧਿਰਾਂ ਨਾਲ, ਪੋਲੀਟੀਕਲ ਧਿਰਾਂ ਨਾਲ ਰਲ ਕੇ ਖੇਡ ਰਹੀਆਂ ਨੇ। ਉਹਨਾਂ ਨੂੰ ਪਤਾ ਵੀ ਸਟੂਡੈਂਟਾਂ ਨੇ ਜੇ ਦੁਬਾਰਾ ਕਾਬਜ ਹੋ ਗਏ, ਜੇ ਉਹਨਾਂ ਨੇ ਸੰਭਾਲ ਲਿਆ ਤੇ ਸਾਨੂੰ ਇਹ ਸਿੱਧੇ ਕਰ ਦੇਣਗੇ। ਉਹ ਰਲ ਕੇ ਚੱਲਣਾ ਚਾਹੁੰਦੀਆਂ ਨੇ, ਉਹ ਸਾਨੂੰ ਪ੍ਰੈਸ਼ਰਾਈਜ਼ ਕਰ ਰਹੀਆਂ ਨੇ ਤਾਂ ਕਿ ਅਸੀਂ ਜਿਹੜੀਆਂ ਉਹਨਾਂ ਦੇ ਚਹੇਤੀਆਂ ਪਾਰਟੀਆਂ ਨੇ, ਉਹਨਾਂ ਨੂੰ ਕਿਤੇ ਐਤਕੀ ਇਲੈਕਸ਼ਨਾਂ ਦੇ ਵਿੱਚ ਮਾਤ ਨਾ ਦੇ ਦਈਏ। ਉਹਦੇ ਜੀ ਤੁਸੀਂ ਕਿਹਾ ਕਿ ਇੱਥੋਂ ਸ਼ਰਾਬਾਂ ਫੜੀਆਂ ਗਈਆਂ, ਇੱਥੋਂ ਕਾਫੀ ਜਿਹੜਾ ਕਿ ਤੁਸੀਂ ਵੱਡਾ ਬਲੇਮ ਲਾ ਰਹੇ ਹੋ ਸਟੂਡੈਂਟ। ਅੱਜ ਪੁਲਿਸ ਫੜ ਕੇ ਲਗਾਈ, ਸਾਡੇ ਕੋਲ ਬਕਾਇਦਾ ਵੀਡੀਓ ਨੇ। ਇਸ ਗੱਲ ਤੋਂ ਭੱਜ ਕਿਵੇਂ ਸਕਦੇ ਨੇ? ਹੋਟਲ ਮੈਨੇਜਮੈਂਟ ਡਿਪਾਰਟਮੈਂਟ ਦੇ ਕੋਲੋਂ ਉਹਨਾਂ ਦੀ ਗੱਡੀ ਦੇ ਵਿੱਚ ਉਹਨਾਂ ਦੇ ਸਟicker ਲੱਗੇ ਹੋਏ ਆ, ਪੁਲਿਸ ਉਹਨਾਂ ਨੂੰ ਲੈ ਕੇ ਗਈ ਹੈ। ਵੀਡੀਓ ਬਾਹਰ ਆਈਆਂ ਨੇ, ਉਸ ਗੱਲ ਦਾ ਜਵਾਬ ਦੇਣ ਵੀ ਨਹੀਂ ਆਇਆ, ਉਹਨਾਂ ਦੀ ਕੋਈ ਸਪਸ਼ਟੀਕਰਨ ਦੇਣ। ਜਿਵੇਂ ਹੁਣ ਉਹ ਕਹਿ ਰਹੇ ਨੇ, ਕਹਿੰਦੇ ਅਸੀਂ ਤਾਂ ਇਮਾਨਦਾਰ ਹਾਂ, ਅਸੀਂ ਤਾਂ ਭਗਤ ਸਿੰਘ ਦੀ ਸੋਚ ਤੇ ਚੱਲ ਰਹੇ ਹਾਂ। ਕਾਹਦੀ ਭਗਤ ਸਿੰਘ ਦੀ ਸੋਚ ਹੈ? ਉਹਨਾਂ ਦੇ 5-5 ਐਮਐਲਏ ਇੱਥੇ ਬੈਠੇ ਨੇ, ਲੋਕੀ ਉਹਨਾਂ ਨੇ ਪਾਲਿਸੀ ਬਣਾ ਲਈ, ਉਹਨਾਂ ਨੇ ਵਿਧਾਨ ਸਭਾ 'ਚ ਘੱਲਿਆ, ਉਹ ਤੇ ਉਹਨਾਂ ਤੋਂ ਬਣਾਈਆਂ ਨਹੀਂ ਜਾਂਦੀਆਂ। ਪਹਿਲਾਂ ਉਹੀ ਆਮ ਆਦਮੀ ਸਰਕਾਰ ਸੀ। ਅੱਜ ਐਜੂਕੇਸ਼ਨ ਦੀ ਉਹ ਗੱਲ ਕਰਦੇ ਨੇ, ਐਜੂਕੇਸ਼ਨ ਦੇ ਪ੍ਰਾਈਵੇਟਾਈਜੇਸ਼ਨ ਕਰਨ ਦੇ ਵਿੱਚ ਉਹਨਾਂ ਦਾ ਮੋਦੀ ਸਰਕਾਰ ਵਾਂਗੂ ਪੂਰਾ ਜ਼ੋਰ ਲੱਗਾ ਖੜਾ। ਕਿਹੜੀ ਚੀਜ਼ 'ਚ ਉਹ ਵਧੀਆ ਕਰ ਰਹੇ ਨੇ? ਹੁਣ ਰਾਜ ਸਭਾ ਦੇ ਵਿੱਚ ਪ੍ਰਾਈਵੇਟ ਯੂਨੀਵਰਸਿਟੀਆਂ ਨੁਮਾਇੰਦੇ ਇਕੱਲੇ, ਪਬਲਿਕ ਯੂਨੀਵਰਸਿਟੀਆਂ ਨੂੰ ਪੈਸਾ ਨਹੀਂ ਦਿੱਤਾ ਜਾ ਰਿਹਾ। ਇੱਥੇ ਉਹ ਸੈਨੇਟ ਮੈਂਬਰ ਨੇ, ਐਕਸ ਆਫੀਸ਼ੀਓ ਮੈਂਬਰ ਨੇ ਸੈਨੇਟ ਦੇ, ਮੀਤ ਹੇਅਰ, ਕਦੀ ਉਹਦੇ ਵਿੱਚ ਪ੍ਰੈਜ਼ੈਂਟ ਨਹੀਂ ਹੋਏ। ਸਾਡੀ ਯੂਨੀਵਰਸਿਟੀ ਦੀ ਇਕਨੋਮਿਕ ਕ੍ਰਾਈਸਿਸ ਦੇ ਵਿੱਚੋਂ ਗੁਜ਼ਰ ਰਹੀ ਹੈ, ਕਦੀ ਉੱਥੇ ਪ੍ਰੈਜ਼ੈਂਟ ਨਹੀਂ ਹੋਏ। ਅੱਜ ਇਲੈਕਸ਼ਨ ਆ ਗਏ ਨੇ, ਪਹਿਲੀ ਵਾਰ ਲੜ ਰਹੇ ਨੇ, ਤੇ ਆ ਕੇ ਇੱਥੇ ਸਾਰੀਆਂ ਰਾਤ ਦਿਨ ਰਾਤ ਹੋਸਟਲਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਮਿਲ ਰਹੇ ਨੇ। ਜੇ ਮਿਲਣਾ ਹੈ ਤੇ ਸਾਰਾ ਸਾਲ ਮਿਲੋ, ਪੈਸਾ ਵੰਡਣਾ ਹੈ ਤੇ ਬੱਚਿਆਂ ਨੂੰ, ਯੂਨੀਵਰਸਿਟੀਆਂ ਨੂੰ ਸਿੱਧਾ ਦਿਓ ਤਾਂ ਕਿ ਉਹ ਸਾਰੇ ਆਮ ਆਦਮੀ ਦੇ ਘਰਾਂ ਤੱਕ ਪਹੁੰਚ ਸਕੇ, ਆਰਡੀਨਰੀ ਸਟੂਡੈਂਟ ਤੱਕ ਪਹੁੰਚ ਸਕੇ। ਇਹ ਨਹੀਂ ਵੀ ਸਿਲੈਕਟਿਵ ਤੁਹਾਡੇ ਚੁਣੇ ਹੋਏ ਨੁਮਾਇੰਦੇ ਜਿਨ੍ਹਾਂ ਨੂੰ ਤੁਸੀਂ ਟੂਲ ਦੀ ਤਰ੍ਹਾਂ ਯੂਜ਼ ਕਰਨੇ ਚਾਹੁੰਦੇ ਹੋ, ਉਹਨਾਂ ਤੱਕ ਹੀ ਪਹੁੰਚੇ। ਕੀ ਲੱਗਦਾ ਹੁਣ ਮਾਹੌਲ ਕੀ ਹੈ ਜਿਹੜਾ ਯੂਨੀਵਰਸਿਟੀ ਦਾ ਮਾਹੌਲ ਆ? ਜਿਵੇਂ ਪਿਛਲੇ ਸਾਲ ਲੋਕਡਾਊਨ ਰਿਹਾ ਤੇ ਤੁਸੀਂ ਕਹਿ ਰਹੇ ਹੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਆ ਗਈ ਤੇ ਉਹਨਾਂ ਦੇ ਨੁਮਾਇੰਦੇ ਵੀ ਆ ਕੇ ਇੱਥੇ ਬਹਿੰਦੇ ਨੇ। ਕੀ ਲੱਗਦਾ ਗਾ ਪੰਜਾਬ ਦੇ ਜਿਹੜੇ ਸਟੂਡੈਂਟ ਨੇ ਉਹ ਇੱਥੇ ਰਹਿਣਾ ਨਹੀਂ ਚਾਹੁੰਦੇ, ਪੰਜਾਬ ਦੇ ਸਟੂਡੈਂਟ ਇੱਥੋਂ ਕੂਚ ਕਰ ਰਹੇ ਨੇ, ਪਰ ਚੰਡੀਗੜ੍ਹ ਜਿਹੜਾ ਪੰਜਾਬ ਦਾ ਹੱਕ ਸੀ ਉਸ ਨੂੰ ਦੱਬਿਆ ਜਾ ਰਿਹਾ? ਦੇਖੋ ਜੀ, ਉਹਨਾਂ ਤੇ ਜਿਹੜਾ ਉਹਨਾਂ ਦੇ ਕੰਮ ਨੇ, ਜਿਹੜੇ ਕੰਮਾਂ ਨੂੰ ਉਹਨਾਂ ਦੇ ਘੱਲਿਆ ਗਿਆ ਅਸੈਂਬਲੀ ਲੋਕਾਂ ਦੇ ਵਿੱਚ,
ਲੋਕਾਂ ਨੇ ਉਹਨਾਂ ਨੇ 92 ML ਦਿੱਤੇ ਨੇ, ਉਹ ਤੇ ਉਹਨਾਂ ਦੇ ਕੰਮ ਹੁੰਦੇ ਨਹੀਂ। ਭਾਵੇਂ ਉਹ ਜਿਹੜੇ ਵੀ ਇਹਨਾਂ ਦੇ ਡਿਸਪਿਊਟ ਚੱਲਦੇ ਨੇ ਜਾਂ ਜਿਹੜੇ ਮਸਲੇ ਨੇ, ਭਾਵੇਂ ਅੱਜ ਸਾਡੀ ਇਕਨੋਮਿਕ ਕ੍ਰਾਈਸਿਸ ਹੈ ਪੰਜਾਬ ਦੇ ਵਿੱਚ, ਤੁਸੀਂ ਦੇਖੋਗੇ ਆਪਣਾ ਅਰਥ ਸ਼ਾਸਤਰ ਦੇ ਹਿਸਾਬ ਨਾਲ, ਉਸ ਭਾਵੇਂ ਆਪਣੇ ਐਗਰੀਕਲਚਰ ਜਾਂ ਸਾਡਾ ਪਾਣੀ ਡਿਪਲੀਟ ਹੋ ਰਿਹਾ, ਪੋਲਿਊਸ਼ਨ ਵੱਧ ਰਿਹਾ, ਸਾਡੀ ਜਵਾਨੀ ਬਾਹਰ ਜਾ ਰਹੀ, ਜਿਹੜੇ ਮਸਲੇ ਨਸ਼ਿਆਂ ਨਾਲ ਮੁੰਡੇ ਮਰ ਰਹੇ ਨੇ, ਉਸ ਮਸਲਿਆਂ 'ਤੇ ਤਾਂ ਉਹਨਾਂ ਕੋਲ ਕੋਈ ਜਵਾਬ ਨਹੀਂ। ਜਿਹੜੇ ਦੂਜੇ ਕੰਮ ਨੇ ਉਹਨਾਂ 'ਤੇ ਜ਼ੋਰ ਲੱਗਾ ਹੈ, ਸਿਰਫ ਸਿਆਸਤ ਨੂੰ, ਸੱਤਾ ਨੂੰ ਹਥਿਆਉਣ ਲਈ ਉਹਨਾਂ ਦਾ ਜ਼ੋਰ ਲੱਗਾ ਪਿਆ ਵੀ ਇੱਕ ਵਾਰ ਆ ਗਏ ਤੇ ਲੋਕਾਂ ਦਾ ਲੁੱਟ ਖਸੁੱਟ ਕਰਕੇ ਤੇ ਦੁਬਾਰਾ ਇੱਥੇ ਪੈਸਾ ਲਾ ਕੇ ਦੁਬਾਰਾ ਇਹਨਾਂ ਤੋਂ ਸਿਆਸਤ ਖੋਹ ਲਈ ਜਾਏ, ਉਸ ਚੀਜ਼ਾਂ 'ਤੇ ਉਹਨਾਂ ਦਾ ਧਿਆਨ ਹੈ, ਨਾ ਕਿ ਲੋਕਾਂ ਦੇ ਆਮ ਜ਼ਿੰਦਗੀ ਦੇ ਜਿਹੜੇ ਲੋਕਾਂ ਨੇ ਉਹਨਾਂ ਨੇ ਚੁਣ ਕੇ ਘੱਲਿਆ ਸੀ ਵੀ ਸਾਡੇ ਲਈ ਫੈਸਲੇ ਲਓ ਉਹਨਾਂ ਦੇ। ਸੱਥ ਦਾ ਕੀ ਜਿਹੜਾ ਕਿ ਮੈਨੀਫੈਸਟੋ ਆ ਸਟੂਡੈਂਟਾਂ ਦੇ ਲਈ, ਉਹ ਕੀ ਰਹਿਣ ਵਾਲਾ ਗਾ? ਸਾਡਾ ਸਭ ਤੋਂ ਪਹਿਲਾ ਏਜੰਡਾ ਤੇ ਜੀ ਇੱਥੇ 15-16 ਹਜ਼ਾਰ ਬੱਚਾ ਇੱਕ ਨੁਮਾਇੰਦੇ ਨੂੰ ਚੁਣ ਕੇ ਘੱਲਦਾ ਹੈ ਉੱਤੇ ਕਾਉਂਸਲ ਦੇ ਵਿੱਚ। ਉਹਦੇ ਵਿੱਚ ਤੁਸੀਂ ਇਹ ਜਾਣ ਕੇ ਗੱਲ ਹੈਰਾਨੀ ਹੋਵੇਗੀ ਵੀ ਕਈ ਸਾਲਾਂ ਤੋਂ ਪੋਲੀਟੀਕਲ ਧਿਰਾਂ ਉਹਨਾਂ ਦੀ ਸਟੇਟ ਸੈਂਟਰ ਗਵਰਨਮੈਂਟ 'ਚ ਗਵਰਨਮੈਂਟਾਂ ਰਹੀਆਂ ਨੇ, ਇੱਥੇ ਜਿਹੜਾ ਨੁਮਾਇੰਦਾ ਘੱਲਿਆ ਜਾਂਦਾ ਉਹਦੀ ਸੈਨੇਟ ਦੇ ਵਿੱਚ ਕੋਈ ਸਹੀ ਨਹੀਂ ਹੈ। ਉਹ ਬੰਦਾ ਉੱਤੇ ਸਿਰਫ ਇੱਕ ਜਾ ਕੇ ਚਿੱਟੇ ਹਾਥੀ ਵਾਂਗੂ ਬਹਿੰਦਾ ਹੈ ਜਾਂ ਚਿੱਟ ਜੀ ਦੇ ਥਰੂ DSW ਥਰੂ ਮਾੜਾ ਮੋਟਾ ਸੁਝਾਅ ਦੇ ਸਕਦਾ, ਉਹਨੂੰ ਕੋਈ ਵੋਟ ਦਾ ਅਧਿਕਾਰ ਨਹੀਂ। ਐਡਾ ਡੈਮੋਕ੍ਰੇਸੀ ਦੇ ਵਿੱਚ ਇਵੈਂਟ ਇੱਥੇ ਕਰਾਇਆ ਜਾਂਦਾ ਹੈ, ਚੋਣਾਂ ਕਰਵਾਈਆਂ ਜਾਂਦੀਆਂ ਨੇ। ਸਭ ਤੋਂ ਪਹਿਲਾਂ ਸਾਡਾ ਏਜੰਡਾ ਇਹ ਵੀ ਜਿਹੜਾ ਕਾਉਂਸਲ ਦੇ ਉਹਦੇ ਕੋਲ ਵੋਟਿੰਗ ਅਧਿਕਾਰ ਹੋਣਾ ਚਾਹੀਦਾ ਤਾਂ ਕਿ ਸਾਡੀਆਂ ਇੱਥੇ ਫੀਸਾਂ ਵਧਣ, ਭਾਵੇਂ ਇੱਥੇ ਸਾਡੇ ਕੋਈ ਵੀ ਫੈਸਲੇ ਲਏ ਜਾਣ ਉਹਦੇ ਵਿੱਚ ਸਾਡੇ ਨੁਮਾਇੰਦਿਆਂ ਦਾ ਚੁਣਿਆ ਹੋਏ ਦਾ ਅਧਿਕਾਰ ਹੋਵੇ, ਗੱਲ ਰੱਖ ਸਕਣ, ਉੱਥੇ ਵੋਟ ਕਰ ਸਕਣ। ਪਹਿਲਾਂ ਇਹ ਉਸ ਦੇ ਨਾਲ ਇੱਥੇ ਲਾਇਬ੍ਰੇਰੀਆਂ ਦੀ ਕੈਪੈਸਿਟੀ ਬੜੀ ਘੱਟ ਹੈ, ਉਹਨੂੰ ਵਧਾਉਣ ਨੂੰ ਲੈ ਕੇ, ਖਾਣਿਆਂ ਦੀ ਕੁਆਲਿਟੀ ਬੜੀ ਡੀਗ੍ਰੇਡ ਹੋ ਗਈ ਹੈ, ਉਹਨੂੰ ਲੈ ਕੇ, ਜਾਂ ਇੱਥੇ ਸਾਡੇ ਹੋਸਟਲਾਂ ਰਹਿਣ ਬਸੇਰੇ ਦੀ ਕੈਪੈਸਿਟੀ ਘੱਟ ਹੈ, ਬੱਚਿਆਂ ਨੂੰ ਹੋਸਟਲਾਂ ਦੀ ਸੀਟਾਂ ਘੱਟ ਨੇ। ਸਰਕਾਰਾਂ ਦਾ ਫਰਜ਼ ਸੀ ਜਾਂ ਇੱਥੇ ਸਟੂਡੈਂਟ ਕਾਉਂਸਲਾਂ ਦੇ ਵਿੱਚ ਜਿਹੜੇ ਨੁਮਾਇੰਦਿਆਂ ਦੀਆਂ ਜੋ ਧਿਰਾਂ ਦੀਆਂ ਪਾਰਟੀਆਂ ਰਹੀਆਂ ਨੇ, ਉਹਨਾਂ ਦਾ ਫਰਜ਼ ਸੀ ਉੱਤੋਂ ਹੋਸਟਲ ਲੈ ਕੇ ਆਉਣੇ ਤਾਂ ਕਿ ਸਾਡੇ ਪੰਜਾਬ ਹਰਿਆਣੇ ਦੇ ਬੱਚੇ ਆ ਕੇ, ਇਹ ਖਿੱਤੇ ਦੇ ਬੱਚੇ ਆ ਕੇ, ਜਿਹੜਾ ਮਨਿਊਟ ਬੜਾ ਪੜ੍ਹਿਆ ਲਿਖਿਆ ਸੈਕਸ਼ਨ ਆਉਂਦਾ ਹੈ, ਇੱਥੇ ਪੜ੍ਹ ਸਕੇ, ਰੋਸ਼ਨ ਹੋ ਕੇ ਪਿੰਡਾਂ ਨੂੰ ਜਾ ਸਕੇ, ਕਿਉਂਕਿ ਅਕੋਮੋਡੇਸ਼ਨ ਇਸ ਸ਼ਹਿਰ 'ਚ ਬੜੀ ਮਹਿੰਗੀ ਹੈ। ਸੋ ਕਾਫੀ ਸਾਰੇ ਇਸ ਦੇ ਨਾਲ ਹੋਰ ਲੈਂਦੇ ਏਜੰਡਿਆਂ ਨੂੰ ਲੈ ਕੇ ਅਸੀਂ ਕੰਮ ਕਰ ਰਹੇ ਹਾਂ ਤੇ ਐਤਕੀ ਡਿਲੀਵਰ ਕਰਕੇ ਵੀ ਦਿਖਾਵਾਂਗੇ, ਪਹਿਲਾਂ ਵੀ ਕਰਕੇ ਦਿਖਾਵਾਂਗੇ। ਅੱਜ ਤੱਕ ਬਿਨਾਂ ਸਿਆਸਤ ਦੇ ਵਿੱਚ ਆਏ, ਬਿਨਾਂ ਪਾਵਰ ਦੇ ਵਿੱਚ ਆਏ, ਇੱਥੇ ਅਸੀਂ ਸਟੇਟ ਗਵਰਨਮੈਂਟ ਨੂੰ ਵੀ ਰਾ ਕੇ ਦਿਖਾਇਆ ਹੈ, ਇੱਥੇ ਸੈਂਟਰ ਗਵਰਨਮੈਂਟ ਨੂੰ ਵੀ ਰਾ ਕੇ ਦਿਖਾਇਆ। ਸੈਂਟਰਲਾਈਜੇਸ਼ਨ ਦਾ ਮਸਲਾ ਸੀ, ਅਸੀਂ ਪੰਜਾਬ ਵਿਧਾਨ ਸਭਾ ਦੇ ਵਿੱਚ ਰੈਜ਼ੋਲੂਸ਼ਨ ਮੂਵ ਕਰਾਇਆ, ਉੱਥੇ ਲੈ ਕੇ ਮੰਗ ਪੱਤਰ ਦਿੱਤਾ ਸੀ ਤੇ ਉਸ ਨੂੰ ਪਾਸ ਕਰਵਾ ਕੇ ਸੈਂਟਰਲਾਈਜੇਸ਼ਨ ਦਾ ਮਸਲਾ ਰਖਾਇਆ। ਅਸੀਂ ਪੰਜਾਬ ਦੇ ਵਿੱਚ ਮੱਤੇਵਾੜਾ ਮੂਵਮੈਂਟ ਲੜ ਕੇ ਦਿਖਾਈ ਵੀ ਸਾਡੀ ਸਮਾਜ ਪ੍ਰਤੀ ਸਟੂਡੈਂਟਸ ਦੀ ਕੀ ਜਾਗਰੂਕਤਾ ਹੈ, ਸਾਡਾ ਕੀ ਧਰਮ ਬਣਦਾ ਹੈ, ਕੀ ਅਸੀਂ ਡਿਲੀਵਰ ਕਰਨਾ ਚਾਹੁੰਦੇ ਹਾਂ ਸੋਸਾਇਟੀ ਨੂੰ ਲੈ ਕੇ। ਅਸੀਂ ਉਹ ਮੂਵਮੈਂਟ ਬਿਲਟ ਅਪ ਕੀਤੀ ਤੇ ਤੁਹਾਨੂੰ ਪਤਾ ਹੈ ਵੀ ਮੱਤੇਵਾੜਾ ਦਾ ਜਿਹੜਾ ਪ੍ਰੋਜੈਕਟ ਸੀ ਉਹਨੂੰ ਗਵਰਨਮੈਂਟ ਨੇ ਪਿੱਛੇ ਵਿਡਰਾਅ ਵੀ ਕਰ ਲਿਆ। ਸੋ ਬੜੀਆਂ ਚੀਜ਼ਾਂ ਨੂੰ ਲੈ ਕੇ ਅਸੀਂ ਐਤਕੀ ਕੰਟੈਸਟ ਕਰ ਰਹੇ ਹਾਂ, ਡਿਲੀਵਰ ਵੀ ਕਰ ਰਹੇ ਹਾਂ। ਨਿਰਾ ਇਹ ਨਹੀਂ ਵੀ ਸਿਆਸਤ, ਅਸੀਂ ਬਦਲਾਅ ਵੀ ਲੈ ਕੇ ਆ ਰਹੇ ਹਾਂ। ਤੁਸੀਂ ਬਦਲਾਅ ਦੀ ਗੱਲ ਕਰੀਏ, ਬਦਲਾਅ ਤਾਂ ਭਗਵੰਤ ਮਾਨ ਵਰਗੇ ਵੀ ਲੈ ਕੇ ਆਏ ਸੀ ਪੰਜਾਬ ਦੇ ਵਿੱਚ। ਜੇ ਪੰਜਾਬ ਦੀ ਸਿਆਸਤ ਚੱਲਦੀ ਹੈ ਤਾਂ ਇਸ ਯੂਨੀਵਰਸਿਟੀ ਨੂੰ ਚੱਲਦੀ ਆ, ਪਰ ਭਗਵੰਤ ਮਾਨ ਵਰਗੇ ਵੀ ਬਦਲਾਅ ਦੀ ਗੱਲ ਕਰਦੇ ਸੀ, ਉਹ ਵੀ ਲੈ ਕੇ ਆਏ ਨੇ ਪੰਜਾਬ 'ਚ। ਉਹ ਤੇ ਦੇਖੋ ਜੀ, ਲੋਕਾਂ ਕੋਲ ਹੋਰ ਕੋਈ ਰਾਹ ਨਹੀਂ ਰਿਹਾ ਸੀ। ਅਕਾਲੀਆਂ ਨੇ ਜਾਂ ਕਾਂਗਰਸੀਆਂ ਨੇ ਇੱਥੇ ਹਾਲ ਹੀ ਐਸਾ ਕਰਤਾ, ਲੋਕੀ ਇੰਨੇ ਅੱਕਿਆਂ ਨੂੰ ਕੋਈ ਹੋਰ ਉਹਨਾਂ ਨੂੰ ਮੌਕਾ ਦਿੱਤਾ ਵੀ ਸ਼ਾਇਦ ਇਹਨਾਂ ਨੂੰ ਚੁਣ ਕੇ ਦੇਖ ਲਈਏ, ਪਰ ਉਹਨਾਂ ਨੇ ਲੋਕਾਂ ਦੇ ਆਮ ਆਦਮੀ ਦੇ ਨਾਂ 'ਤੇ ਉਹਨਾਂ ਨੇ ਬੜਾ ਧੱਬਾ ਲਾਇਆ ਹੈ, ਕਿਉਂਕਿ ਉਹਨਾਂ ਨੇ ਅੱਜ ਤੱਕ ਡਿਲੀਵਰ ਕਰਕੇ ਨਹੀਂ ਦਿਖਾ ਰਹੇ। ਭਗਵੰਤ ਮਾਨ ਸਾਹਿਬ ਤੇ ਬੜੇ ਐਲੀਗੇਸ਼ਨ ਲੱਗਦੇ ਆ ਰਹੇ ਨੇ ਵੀ ਉਹ ਸ਼ਰਾਬ ਨਾਲ ਡੱਕੇ ਰਹਿੰਦੇ ਨੇ, ਜਾਂ ਉਹਨਾਂ ਦੀ ਬੜੀਆਂ ਵੀਡੀਓ ਵਾਇਰਲ ਹੋਈ ਵੀ ਉਹਦੇ ਵਾਲੀ ਚੰਗੀਆਂ ਗੱਲਾਂ ਨਹੀਂ ਹੁੰਦੀਆਂ। ਕੋਈ ਪਾਲਿਸੀ ਐਵੇਂ ਦੀ ਨਹੀਂ ਲੈ ਕੇ ਆ ਰਹੇ, ਬੜੀਆਂ ਉਹਨਾਂ ਗੱਲਾਂ ਕੀਤੀਆਂ ਵੀ ਅਸੀਂ ਇਹ ਕਰ ਰਹੇ ਹਾਂ, ਉਹ ਕਰ ਰਹੇ ਹਾਂ। ਉਹੀ ਜਿਹੜੀਆਂ ਪੁਰਾਣੀਆਂ ਸਰਕਾਰਾਂ ਦੀਆਂ ਨੀਤੀਆਂ ਸਨ ਉਹਨਾਂ ਨੂੰ ਲੈ ਕੇ ਆ ਰਹੇ ਨੇ। ਇਸ ਤੋਂ ਇਲਾਵਾ ਜਿਹੜਾ ਅੱਜ ਚੇਂਜ ਚਾਹੀਦਾ ਸੀ ਉਹ ਨਹੀਂ ਕੀਤਾ। ਅਸੀਂ ਦੇਖੋ ਜੀ, ਇੱਥੇ ਚੇਂਜ ਦੀ ਗੱਲ ਕਰਦੇ ਹਾਂ, ਅਸੀਂ ਚੇਂਜ ਪਹਿਲਾਂ ਲੈ ਕੇ ਆਏ, ਅਸੀਂ ਉਹ ਸ਼ੁਰੂ ਕਰਕੇ ਦਿਖਾ ਕੇ ਵਿਖਾਇਆ। ਇਹ ਨਹੀਂ ਵੀ ਅਸੀਂ ਨਿਰੀਆਂ ਗੱਲਾਂ ਹੀ ਮਾਰਦੇ ਆਉਂਦਾ ਹੁਣ। ਜੋ ਤੇ ਲੱਗਦਾ ਵੀ ਇੱਥੋਂ ਪੋਲੀਟਿਕਸ ਚੱਲੂਗੀ, ਇੱਥੋਂ ਜੋਧਾ ਸਿਆਸਤ ਦੇ ਵਿੱਚ ਜਾਊਗਾ ਤਾਂ ਉਹ ਵਿਧਾਨ ਸਭਾ ਦੀਆਂ ਪੌੜੀਆਂ ਵੀ ਚੜੂਗਾ ਕਿਸੇ ਦਿਨ। ਦੇਖੋ ਜੀ, ਉਹ ਤੇ ਸਮਾਂ ਤੈਅ ਕਰਦਾ। ਅਸੀਂ ਹਾਲੇ ਸਿੱਖ ਰਹੇ ਹਾਂ, ਪਲੇਟਫਾਰਮ ਸਿੱਖਣ ਨਹੀਂ ਹੁੰਦੇ ਆ। ਸਾਡਾ ਫਸਟ ਏਜੰਡਾ ਸੀ ਇੱਥੋਂ ਸਿੱਖ ਕੇ ਕਲੈਕਟਿਵ ਲੀਡਰਸ਼ਿਪ ਅੱਗੇ ਕਰ ਸਕੀਏ। ਸਿੱਖ ਰਹੇ ਹਾਂ, ਦਿਨ ਪਰ ਦਿਨ ਅੱਗੇ ਚੱਲ ਰਹੇ ਹਾਂ। ਆਵੇ ਵੀ ਲੀਡਰਸ਼ਿਪ ਸਕਿੱਲ ਸਿੱਖਾਂਗੇ, ਕਿਤੇ ਨਾ ਕਿਤੇ ਜਿੱਥੇ ਵੀ ਜਾਵਾਂਗੇ ਬਿਹਤਰ ਡਿਲੀਵਰ ਕਰਾਂਗੇ, ਇੱਕ ਸਮਾਜ ਨੂੰ ਨਵੀਂ ਦਿਸ਼ਾ ਦੇਵਾਂਗੇ, ਕੁਝ ਕਰਕੇ ਦਿਖਾਵਾਂਗੇ। ਉਹ ਮਹਾਰਾਜ ਦੇ ਹੱਥੇ ਜਿੱਧਰ ਵੀ ਲੈ ਕੇ ਜਾਏਗਾ ਉਹ ਸਮਾਂ ਤੈਅ ਕਰਦਾ ਹੈ। ਇਹ ਬੰਦੇ ਦੇ ਸੋਚਿਆ ਜਾਂ ਤੈਅ ਕੀਤਾ ਕੁਝ ਨਹੀਂ ਹੁੰਦਾ ਜੀ। ਜੋ ਤੇ ਫਿਰ ਕੀ ਲੱਗਦਾ, ਜੇ ਤੁਸੀਂ ਇੱਥੋਂ ਜਿੱਤਦੇ ਜਾਂਦੇ ਹੋ, ਜਿਹੜੇ ਪੰਜਾਬ ਦੇ ਮਸਲੇ ਨੇ ਉਹਨਾਂ ਦੇ ਉੱਪਰ ਵੀ ਗੌਰ ਕਰੋਗੇ ਜਾਂ ਫਿਰ ਇਕੱਲਾ ਯੂਨੀਵਰਸਿਟੀ ਤੱਕ ਹੀ ਸੀਮਤ ਰਹਿ ਜਾਓਗੇ? ਜੀ ਅਸੀਂ ਪਹਿਲੋਂ ਤੇ ਇੱਥੋਂ ਦੇ ਜਿਹੜੇ ਸਾਡੇ ਏਜੰਡਾਜ਼ ਨੇ, ਜਿਹੜੇ ਮਸਲਿਆਂ ਨੂੰ ਅਸੀਂ ਲੈ ਕੇ ਇੱਥੇ ਚੋਣਾਂ ਲੜਾਂਗੇ, ਪਹਿਲਾਂ ਤਾਂ ਉਹਨੂੰ ਡਿਲੀਵਰ ਕਰਕੇ ਦਿਖਾਵਾਂਗੇ, ਬੱਚਿਆਂ ਨੂੰ ਕਰਕੇ ਵਿਖਾਵਾਂਗੇ।
ਵੀ ਜਿਹੜੇ ਵਾਅਦੇ ਕੀਤੇ ਆ ਉਹ ਡਿਲੀਵਰ ਕਰਕੇ ਦਿਖਾਵਾਂਗੇ ਤਾਂ ਕਿ ਸਾਡੇ ਬੱਚੇ ਆ ਕੇ ਇੱਥੇ ਬਿਹਤਰ ਐਜੂਕੇਸ਼ਨ ਲੈ ਸਕਣ। ਜਿਹੜਾ ਬਾਹਰ ਜਾਣ ਦਾ ਰੁਖਸਤ ਉਹਨੂੰ ਘਟਾਇਆ ਜਾ ਸਕੇ ਜਿੰਨਾ ਘੱਟ ਤੋਂ ਘੱਟ। ਇਸ ਦੇ ਨਾਲ ਜਿਹੜੀ ਸਮਾਜ ਪੱਖੀ ਸਾਡੀਆਂ ਜ਼ਿੰਮੇਵਾਰੀਆਂ ਬਣਦੀਆਂ ਨੇ ਉਧਰ ਨੂੰ ਵੀ ਹੌਲੀ ਹੌਲੀ ਰੁਖਸਤ ਕਰਾਂਗੇ, ਕਿਉਂਕਿ ਸਾਰੀ ਉਮਰ ਅਸੀਂ ਯੂਨੀਵਰਸਿਟੀਆਂ ਦੇ ਵਿੱਚ ਨਹੀਂ ਬੈਠੇ ਰਹਿਣਾ, ਅਸੀਂ ਇੱਥੋਂ ਪਾਸ ਆਊਟ ਹੋ ਕੇ ਅੱਗੇ ਵੀ ਜਾਣਾ। ਸੋ ਪਿਛਲੀ ਲੀਡਰਸ਼ਿਪ ਨੂੰ ਵੀ ਅੱਗੇ ਨਵੀਂ ਲੀਡਰਸ਼ਿਪ ਨੂੰ ਵੀ ਤਿਆਰ ਕਰਦੇ ਰਹਿਣਾ ਤੇ ਅੱਗੇ ਨਵੀਂ ਡਿਲੀਵਰ ਸੁਸਾਇਟੀ ਲਈ ਵੀ ਅਸੀਂ ਕੁਝ ਨਾ ਕੁਝ ਬਿਹਤਰ ਕਰਕੇ ਜਿਹੜਾ ਸਾਡੇ ਹੱਥਾਂ ਦੇ ਵਿੱਚ ਹੋਇਆ ਜਿੰਨਾ ਅਸੀਂ ਬਿਹਤਰ ਕਰ ਸਕੇ ਉਹ ਵੀ ਕਰਕੇ ਦਿਖਾਵਾਂਗੇ ਸਮਾਜ ਦੇ ਵਿੱਚ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਸੱਥ ਜਥੇਬੰਦੀ ਤੋਂ ਯੋਧਾ ਮੌਜੂਦ ਸਨ, ਬਾਈ ਯੋਧਾ ਸਿੰਘ। ਤਾਂ ਅਸੀਂ ਉਹਨਾਂ ਦੇ ਨਾਲ ਮੁਲਾਕਾਤ ਕਰੀ ਆ। ਤਾਂ ਅਸੀਂ ਬਿਲਕੁਲ ਜਿਹੜੀਆਂ ਚੋਣਾਂ ਨੇ ਨਜ਼ਦੀਕ ਨੇ, ਕੱਲ੍ਹ ਨੂੰ ਜਿਹੜੀਆਂ ਚੋਣਾਂ ਨੇ ਉਹ ਹੋ ਜਾਣੀਆਂ ਨੇ, ਇਲੈਕਸ਼ਨ ਨੇ ਜਿਹੜੇ ਹੋ ਜਾਣੇ ਨੇ, ਤਾਂ ਨਾਲ ਹੀ ਰਿਜ਼ਲਟ ਆ ਜਾਣਾ। ਤਾਂ ਅਸੀਂ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਸੱਥ ਦੀ ਜਥੇਬੰਦੀ ਦਾ ਸਟੈਂਡ ਕਾਇਮ ਰਹਿੰਦਾ ਜਾਂ ਫਿਰ ਥਿਰਕਦੇ ਨੇ। ਜੇਕਰ ਇਹ ਚੋਣਾਂ ਦੇ ਵਿੱਚ ਜਿੱਤਦੇ ਨੇ ਤਾਂ ਜਿਹੜੇ ਵਾਅਦੇ ਕਰੇ ਨੇ ਉਹ ਵਾਕਈ ਪੂਰੇ ਹੁੰਦੇ ਨੇ ਜਾਂ ਫਿਰ ਪਹਿਲਾਂ ਦੀਆਂ ਪਾਰਟੀਆਂ ਵਾਂਗ ਲਮਕਦੇ ਰਹਿੰਦੇ ਨੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਸੁੱਖੀ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਪੰਜਾਬ ਦੀ ਪੋਲੀਟਿਕਸ ਦੇ ਨਾਲ ਸਟੂਡੈਂਟ ਪੋਲੀਟਿਕਸ ਨੂੰ ਵੀ ਕਵਰ ਕਰਨ ਪਹੁੰਚੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਮੇਰੇ ਨਾਲ ਬਾਈ ਜੋਧ ਸਿੰਘ ਮੌਜੂਦ ਨੇ। ਅਸੀਂ ਗੱਲਬਾਤ ਕਰਾਂਗੇ ਜਿਹੜੇ ਕਿ ਬਾਈ ਯੋਧਾ ਸੱਥ ਦੇ ਸਟੂਡੈਂਟ ਨੇ। ਸੱਥ ਨਾਲ ਜਿਹੜਾ ਕਿ ਇਹਨਾਂ ਦੀ ਸਾਂਝ ਆ, ਜਿਹੜੀ ਇੱਥੋਂ ਦੀ ਜਥੇਬੰਦੀ ਆ। ਤਾਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਖੜੇ ਆ, ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟ ਨੇ। ਤਾਂ ਅਸੀਂ ਗੱਲਬਾਤ ਕਰਦੇ ਹਾਂ। ਬਾਈ ਪਹਿਲਾਂ ਬਹੁਤ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਟੂਡੈਂਟ ਪੋਲੀਟਿਕਸ ਦੇ ਵਿੱਚ ਆਉਣ ਦਾ ਜਿਹੜਾ ਮਨ ਸੀ ਉਹ ਕਿਵੇਂ ਹੋਇਆ? ਪਹਿਲਾਂ ਤਾਂ ਸਵਾਲ ਹੀ ਇਹ ਆਪਾਂ ਇੱਥੇ ਸ਼ੁਰੂ ਕਰਦੇ ਹਾਂ। ਵੇਖੋ ਜੀ, ਪਹਿਲਾਂ ਜਦੋਂ ਘਰੋਂ ਆਏ ਆ ਕਾਫੀ ਸਾਲ ਹੋ ਗਏ ਆ ਰਹਿੰਦੇ ਪੜ੍ਹਦੇ, ਕਿਉਂਕਿ ਮੇਰੀ ਸਕੂਲਿੰਗ +1 ਤੋਂ ਚੰਡੀਗੜ੍ਹ ਦੀ ਆ। ਪਹਿਲਾਂ ਕੋਈ ਆਉਣ ਦਾ ਇਰਾਦਾ ਨਹੀਂ ਸੀ, ਪਰ ਜਦੋਂ ਅਸੀਂ ਵਿਚਰਦੇ ਆ ਚੀਜ਼ਾਂ ਨੂੰ ਵੇਖਦੇ ਆ ਵੀ ਅੱਜ ਸਾਡਾ ਇੰਡੀਅਨ ਪੋਲੀਟਿਕਸ ਦਾ ਕਹਿ ਲਈਏ, ਪੰਜਾਬ ਹਰਿਆਣੇ ਦੀ ਪੋਲੀਟਿਕਸ ਦਾ ਕਹਿ ਲਈਏ, ਗ੍ਰਾਫ ਦਿਨ ਪਰ ਦਿਨ ਥੱਲੇ ਜਾ ਰਿਹਾ ਹੈ। ਇੱਕ ਲੀਡਰਸ਼ਿਪ ਕ੍ਰਾਈਸਿਸ ਦੇ ਚਾਰੇ ਪਾਸੇ ਜੋ ਸਮਾਜ ਦੇ ਵਿੱਚ ਵੇਖੀਦਾ ਜਾਂ ਯੂਨੀਵਰਸਿਟੀਆਂ ਦੇ ਅੰਦਰ ਦੇਖੀਦਾ ਵੀ ਯਾਰ ਹੋ ਕੀ ਰਿਹਾ, ਆਹ ਵੀ ਗਲਤ ਹੋਈ ਜਾਂਦਾ, ਆਹ ਵੀ ਗਲਤ ਹੋਈ ਜਾਂਦਾ। ਫਿਰ ਸੋਚਿਆ ਯਾਰ ਸਹੀ ਕਿਵੇਂ ਕਰੀਏ, ਕਿਉਂਕਿ ਆਪਾਂ ਲੱਖ ਕਹਿ ਲਈਏ ਵੀ ਅਸੀਂ ਪੋਲੀਟਿਕਸ ਨਾਲ ਐਸੋਸੀਏਟਿਡ ਨਹੀਂ, ਇਹ ਗੱਲ ਗਲਤ ਆ। ਅਸੀਂ ਹਰ ਬੰਦਾ ਪੋਲੀਟਿਕਸ ਦੇ ਨਾਲ ਇਫੈਕਟ ਪੈਂਦਾ ਉਹਦੇ 'ਤੇ, ਜ਼ਿੰਦਗੀ 'ਤੇ ਡਾਇਰੈਕਟ ਪੈਂਦਾ ਹੋਵੇ, ਇਨਡਾਇਰੈਕਟ ਤਰੀਕੇ ਨਾਲ ਪੈਂਦਾ ਹੋਵੇ। ਉਹ ਚੀਜ਼ਾਂ ਨੂੰ ਲੈ ਕੇ ਇੱਥੇ ਜਦੋਂ ਵਿਚਰ ਰਹੇ ਸਾਂ, ਇੱਥੇ ਸਟੂਡੈਂਟ ਆਰਗੇਨਾਈਜੇਸ਼ਨ, ਇੱਥੇ ਪਲੇਟਫਾਰਮ ਇੱਕ ਜਿੱਥੇ ਆਪਾਂ ਗੱਲ ਰੱਖ ਸਕਦੇ ਹਾਂ, ਇੱਥੇ ਵੈਲਫੇਅਰ ਵੀ ਕਰ ਸਕਦੇ ਹਾਂ, ਉਹ ਸਕਿੱਲ ਸਿੱਖ ਸਕਦੇ ਹਾਂ ਅਤੇ ਉਹਨੂੰ ਲੈ ਕੇ ਅੱਗੇ ਚੱਲ ਸਕਦੇ ਹਾਂ। ਹੌਲੀ ਹੌਲੀ ਜੁੜਦੇ ਸਾਥ ਵਾਲਿਆਂ ਨਾਲ, ਭਾਈਆਂ ਨਾਲ, ਸਾਰਿਆਂ ਨਾਲ ਪ੍ਰੇਮ ਪਿਆਰ ਪਿਆ। ਉਹਨਾਂ ਨਾਲ ਵਿਚਰਦੇ ਰਹੇ, ਉਹਨਾਂ ਦੀ ਸੋਚ ਨੂੰ ਵੇਖਿਆ, ਉਹਨਾਂ ਦੇ ਕੰਮ ਕਰਨ ਦੇ ਜਜ਼ਬੇ ਨੂੰ, ਤਰੀਕੇ ਨੂੰ ਦੇਖਿਆ ਅਤੇ ਉਸ ਤੋਂ ਬਾਅਦ ਹੌਲੀ ਹੌਲੀ ਇਹਦੇ ਨਾਲ ਅਟੈਚ ਹੋ ਕੇ ਅਤੇ ਹੌਲੀ ਹੌਲੀ ਕੰਮ ਸਾਂਭਦੇ ਹੋਏ ਅਤੇ ਐਤਕੀ ਫਸਟ ਟਾਈਮ ਇਲੈਕਸ਼ਨ ਲੜਨ ਦੇ ਕਗਾਰ 'ਤੇ ਐਤਕੀ ਖੜ੍ਹ ਰਹੇ ਹਾਂ। ਯੋਧ, ਜੇ ਅਸੀਂ ਗੱਲ ਕਰਦੇ ਹਾਂ ਜਿਵੇਂ ਹੁਣ ਪੋਲੀਟਿਕਸ ਆ, ਸਟੂਡੈਂਟ ਪੋਲੀਟਿਕਸ ਦੀ ਗੱਲ ਕਰਦੇ ਹਾਂ ਅਸੀਂ, ਤਾਂ ਇਸ ਦੇ ਵਿੱਚ ਤੁਹਾਡੇ ਉੱਪਰ ਵੀ ਕਾਫੀ ਜਿਹੜਾ ਕਿ ਫੇਸ ਕਰਨਾ ਪਿਆ ਉਸ ਵਕਤ ਜਦੋਂ ਤੁਹਾਡੇ ਘਰ ਤੱਕ ਨੋਟਸ ਭੇਜ ਦਿੱਤੇ ਗਏ ਯੂਨੀਵਰਸਿਟੀ ਦੇ BC ਵੱਲੋਂ। ਅਤੇ ਫਿਰ ਉਹ ਚੀਜ਼ਾਂ ਨਾਲ ਕਿਵੇਂ ਨਿਬੜੇ? ਜਾਂ ਉਦੋਂ ਦੇ ਜਿਹੜਾ ਐਂ ਸੀਗਾ ਵੀ ਯਾਰ ਇੱਕ ਟਾਈਮ ਦੇ ਲਈ ਇਹ ਹੋ ਗਿਆ ਸੀਗਾ ਵੀ ਰੈਸਟੀਗੇਟ ਤਾਂ ਹੋਣਾ ਪਊ ਯੂਨੀਵਰਸਿਟੀ ਦੇ ਵਿੱਚੋਂ, ਜਦੋਂ ਐਡੇ ਨੋਟਸ ਘਰਾਂ ਦੇ ਵਿੱਚ ਚਲੇ ਜਾਣ ਤਾਂ ਫਿਰ ਘਰ ਦੇ ਵੀ ਦਬਾਅ ਪਾਉਣਾ ਸ਼ੁਰੂ ਕਰ ਦਿੰਦੇ ਆ। ਦੇਖੋ ਜੀ, ਸਿੱਖਾਂ ਕੋਲ ਬੜਾ ਵਧੀਆ ਸਿਧਾਂਤ ਹੈ ਵੀ ਸਿੱਖ ਸਰਬੱਤ ਦੇ ਭਲੇ ਦੀ ਗੱਲ ਕਰਦੇ ਆ, ਜੋ ਡਰਦੇ ਨਹੀਂ ਕਿਸੇ ਦੇ ਡਰਾਇਆ। ਇਹ ਖਿੱਤੇ ਦੀ ਕਹਿ ਲਓ ਵੀ ਮਹਾਰਾਜ ਦੀ ਐਡੀ ਬਖਸ਼ੀ। ਇੱਥੇ ਜਦੋਂ ਸਾਡਾ ਤੁਸੀਂ ਗੱਲ ਕਰ ਰਹੇ ਹੋ ਫੀ ਹਾਈਕ ਹੋਇਆ ਸੀ, ਮੈਸ ਦੇ ਖਾਣਿਆਂ ਦਾ ਇੱਥੇ ਰੇਟ ਵਧੇ ਸਨ, ਉਹਨੂੰ ਲੈ ਕੇ ਅਸੀਂ ਇੱਥੇ ਪ੍ਰੋਟੈਸਟ ਕੀਤਾ ਸੀ, ਕਿਉਂਕਿ ਉਹ ਸਿੱਧਾ ਹੀ ਹਾਈਕ ਨਾ ਕਰਤਾ ਸੀ। ਬੱਚੇ ਨਵੇਂ ਆਏ ਸਨ, ਇੱਕੋ ਦਮ ਰੇਟ ਵਧਾ ਦਿੱਤੇ, ਜਿਹੜਾ ਕਿ ਸਾਰੇ ਬੱਚਿਆਂ ਦੀ ਜੇਬਾਂ ਦੇ ਡਾਕਾ ਸੀ। ਉਹਨੂੰ ਲੈ ਕੇ ਅਸੀਂ ਇੱਥੇ ਪ੍ਰੋਟੈਸਟ ਸ਼ੁਰੂ ਕੀਤਾ। 30 ਦਿਨ ਉਹ ਪ੍ਰੋਟੈਸਟ ਲੜਿਆ ਅਤੇ ਜਿੱਤਿਆ ਵੀ। ਉਹਦੇ ਦੌਰਾਨ ਅਥਾਰਟੀਆਂ ਸਾਨੂੰ ਦਬਾਉਣਾ ਚਾਹੁੰਦੀਆਂ ਸਨ, ਉਹ ਦਬਾਉਣ ਲਈ ਉਹਨਾਂ ਨੇ ਸਾਡੇ ਘਰਾਂ ਤੱਕ ਉਹ ਨੋਟਿਸ ਕਰ ਲਏ, ਪਰ ਅਸੀਂ ਐਵੇਂ ਨਹੀਂ ਡਰਦੇ, ਕਿਉਂਕਿ ਇਹ ਸਾਡੇ ਹੱਕ ਸਨ, ਸਾਡਾ ਅਧਿਕਾਰ ਹੈ। ਮੈਂ ਕਾਨੂੰਨ ਵਿਭਾਗ ਦਾ ਵਿਦਿਆਰਥੀ ਹਾਂ, ਸਾਨੂੰ ਪਤਾ ਕੀ ਗਲਤ ਅਤੇ ਕੀ ਨਹੀਂ, ਕਿਉਂਕਿ ਜਿਹੜੇ ਸਾਡੇ ਹੱਕ ਨੇ ਉਹ ਅਸੀਂ ਲੈਣਾ ਜਾਣਦੇ ਹਾਂ ਵੀ ਕੋਈ ਕਿਸੇ ਨੂੰ ਹੱਕ ਨਹੀਂ ਦਿੰਦਾ, ਜੋ ਲੈਂਦਾ ਸਿੱਧਾ ਆਪਣੇ ਡਟ ਕੇ ਮਹਾਰਾਜ ਦੀਆਂ ਪੰਕਤੀਆਂ ਨੇ ਉਹਦੇ ਵਿੱਚ। ਅਤੇ ਆ ਵੀ ਅਸੀਂ ਆਪਣੇ ਹੱਕ ਲੈਣੇ ਜਾਣਦੇ ਹਾਂ ਅਤੇ ਉਹ ਹੱਕ ਲੈ ਕੇ ਹਟਾਂਗੇ, ਲਏ ਅਸੀਂ, ਭਾਵੇਂ ਉਹ ਜੋ ਮਰਜ਼ੀ ਕਰਦੇ ਰਹਿਣਾ। ਅਸੀਂ ਫਿਰ ਪ੍ਰੈਸ਼ਰਾਈਜ਼ ਕਰਕੇ ਉਹ ਚੀਜ਼ ਨੂੰ, ਮਸਲੇ ਨੂੰ ਹੱਲ ਕਰਵਾਇਆ ਜੀ। ਜਿਹਦੇ ਜੇ ਅਸੀਂ ਗੱਲ ਕਰੀਏ ਪੰਜਾਬ ਦੀ ਪੋਲੀਟਿਕਸ ਦੇ ਵਿੱਚ ਬੜਾ ਜਿਹੜਾ ਕਿ ਨਿਘਾਰ ਆਉਣਾ ਸ਼ੁਰੂ ਹੋਇਆ। ਪੰਜਾਬ ਦੀ ਪੋਲੀਟਿਕਸ ਦੇ ਵਿੱਚੋਂ ਪਾਰਟੀਆਂ ਸਟੂਡੈਂਟ ਪੋਲੀਟਿਕਸ ਦੇ ਵਿੱਚ ਵੜਨੀਆਂ ਸ਼ੁਰੂ ਹੋ ਗਈਆਂ। ਕੀ ਲੱਗਦਾ ਗਾ ਜਿਹੜੀ ਰਾਜਨੀਤਿਕ ਜਾਂ ਸਿਆਸਤ ਆ ਜਿਹੜੀ ਉਹ ਸਟੂਡੈਂਟਾਂ ਦੇ ਵਿੱਚ ਵੜਨੀ ਜਾਇਜ਼ ਆ ਜਾਂ ਨਜਾਇਜ਼ ਆ? ਦੇਖੋ ਜੀ, ਜੇ ਤੁਹਾਡਾ ਢਾਂਚਾ ਜਾਂ ਕੋਈ ਵਿਜ਼ਨ ਕੁਝ ਐਡੀ ਸ਼ਾਨਦਾਰ ਹੈ, ਜੇ ਤੁਹਾਡੀ ਗਵਰਨਮੈਂਟ ਦੇ ਵਿੱਚ ਉਹ ਬੰਦਿਆਂ ਦੀ ਜੇ ਤੁਸੀਂ ਕੋਈ ਡਿਲੀਵਰ ਕਰ ਸਕਦੇ ਹੋ, ਤੇ ਫਿਰ ਤਾਂ ਸ਼ਾਇਦ ਕਿਤੇ ਨਾ ਕਿਤੇ ਐਸੋਸੀਏਟਿਡ ਹੋਣਾ ਕੋਈ ਮਾੜੀ ਗੱਲ ਹੁੰਦੀ ਨਹੀਂ।
ਪਰ ਆਵੇ ਵੀ ਇਹ ਸਟੂਡੈਂਟ ਰਾਜਨੀਤੀ ਤੇ ਇਹਦੇ ਵਿੱਚ ਸਟੂਡੈਂਟ ਦੀ ਰਾਜਨੀਤੀ ਕਰਨੀ ਚਾਹੀਦੀ ਹੈ। ਉਹਦੇ ਵਿੱਚ ਐਮਐਲਏ ਐਮਪੀਆਂ ਜਾਂ ਸੀਐਮ ਦੀ ਇਨਵੋਲਵਮੈਂਟ ਨਹੀਂ ਹੋਣੀ ਚਾਹੀਦੀ, ਜੋ ਕਿ ਇੱਕ ਲੰਮੇ ਦਹਾਕੇ ਤੋਂ ਇੱਥੇ ਹੋ ਰਹੀ ਆ, ਕਿਉਂਕਿ ਉਹ ਕੰਮ ਤੇ ਕਰਦੇ ਨਹੀਂ ਆ। ਉਹਨਾਂ ਦੇ ਟੋਟਲ ਫੇਲੀਅਰ ਹੈ। ਅੱਜ ਤੱਕ ਅਕਾਲੀ ਦਲ ਦੀ ਸਰਕਾਰ ਰਹੀ, ਕਾਂਗਰਸ ਦੀ ਸਰਕਾਰ ਰਹੀ, ਜਾਂ ਬੜੀਆਂ ਸਰਕਾਰਾਂ ਰਹੀਆਂ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ, ਉਹਨਾਂ ਨੇ ਡਿਲੀਵਰ ਨਹੀਂ ਕੀਤਾ। ਉਹਦੇ ਬਾਬਤ ਅੱਜ ਸਾਡੀ ਇੰਡੀਅਨ ਸਟੇਟ ਦੇ ਵਿੱਚ, ਆ ਖਿੱਤੇ ਦੇ ਵਿੱਚ ਬੜਾ ਕ੍ਰਾਈਸਿਸ ਆ ਗਿਆ, ਜਿਹਦੀ ਵਜ੍ਹਾ ਨਾਲ ਯੂਥ ਬਾਹਰ ਮਾਈਗ੍ਰੇਟ ਹੋ ਰਿਹਾ, ਸਾਡੇ ਰਿਸੋਰਸਿਸ ਡਿਪਲੀਟ ਹੋ ਰਹੇ ਨੇ, ਜਵਾਨੀ ਸਾਡੀ ਭੱਜ ਰਹੀ ਹੈ। ਤੇ ਉਸ ਚੀਜ਼ਾਂ ਨੂੰ ਲੈ ਕੇ ਉਹ ਗਲਤ ਕਰਦੇ ਨੇ, ਉਦੋਂ ਤਾਂ ਕਰਕੇ ਇੱਥੇ ਬੱਚਿਆਂ ਨੂੰ ਗਲਤ ਐਜ਼ ਅ ਟੂਲ ਯੂਜ਼ ਕਰਦੇ ਆਏ ਨੇ। ਉਹ ਚੀਜ਼ ਗਲਤ ਨਹੀਂ ਹੋਣੀ ਚਾਹੀਦੀ। ਜੇ ਉਹ ਬੱਚਿਆਂ ਨੂੰ ਆ ਕੇ ਮਿਲਦੇ ਨੇ, ਸਾਰਾ ਸਾਲ ਮਿਲਦੇ ਨੇ, ਬੱਚਿਆਂ ਦੀ ਸੁਣਵਾਈ ਹੋਵੇ ਜਾਂ ਉਹਨਾਂ ਨੂੰ ਡਿਲੀਵਰ ਕਰਨ, ਐਜੂਕੇਸ਼ਨ ਦਾ ਗ੍ਰਾਫ ਉੱਤੇ ਚੁੱਕਣ, ਫਿਰ ਮਾੜੀ ਗੱਲ ਨਹੀਂ ਆ ਸਿਆਸਤ ਦੇ ਵਿੱਚ। ਪਰ ਇਹ ਵੀ ਸਿਆਸਤ ਤੁਹਾਡੀ ਚੰਗੀ ਹੋਣੀ ਚਾਹੀਦੀ ਹੈ। ਇਹ ਨਹੀਂ ਹੋਣਾ ਚਾਹੀਦਾ ਵੀ ਆਮ ਆਦਮੀ ਪਾਰਟੀ ਵਾਂਗੂ ਤੁਸੀਂ ਦੇਖ ਲਓ ਜਾਂ ਭਾਜਪਾ ਵਾਂਗੂ ਤੁਹਾਡੀਆਂ ਸਰਕਾਰਾਂ ਦੀ ਸਿੱਧੀ ਇਨਵੋਲਵਮੈਂਟ ਹੋਵੇ। ਤੁਹਾਡੇ ਐਮਐਲਏ ਇੱਥੇ ਮੀਂਹ ਢੇਰ ਵਰਗੇ ਆ ਕੇ ਹਫ਼ਤਾ ਬੈਠੇ ਰਹਿਣ, ਲੋਕਾਂ ਦੇ ਉਹਨਾਂ ਦੇ ਘਰ ਦੇ ਬਾਹਰ ਧਰਨੇ ਲੱਗਦੇ ਹੋਣ, ਸਟੂਡੈਂਟ ਟੀਚਰ ਉਹਨਾਂ ਦੇ ਘਰ ਦੇ ਬਾਹਰ ਬੈਠੇ ਆ ਵੀ ਸਾਡੇ ਲਈ ਪਾਲਿਸੀਆਂ ਬਣਾਓ, ਉਹ ਤਾਂ ਉਹਨਾਂ ਤੋਂ ਬਣਾਈਆਂ ਨਹੀਂ ਜਾਂਦੀਆਂ। ਇੱਥੇ ਆ ਕੇ ਉਹ ਬੱਚਿਆਂ ਨੂੰ ਪ੍ਰੈਸ਼ਰਾਈਜ਼ ਕਰ ਰਹੇ ਆ, ਫੋਟੋਆਂ ਖਿਚਾ ਰਹੇ ਆ, ਖਰੀਦ ਰਹੇ ਆ ਲੀਡਰਾਂ ਨੂੰ। ਜਿਹੜੇ ਸਾਰੇ ਪਾਰਟੀਆਂ ਦੇ ਨਕਾਰੇ ਹੋਏ ਲੀਡਰ ਸਨ, ਉਹਨਾਂ ਨੂੰ ਆ ਕੇ ਉਹ ਖਰੀਦ ਰਹੇ ਨੇ, ਜੁਆਇਨਿੰਗਾਂ ਕਰਵਾ ਰਹੇ ਨੇ। ਪੈਸੇ ਦਾ, ਪੰਜਾਬ ਸਰਕਾਰ ਦੇ ਰਿਸੋਰਸਿਸ ਦਾ, ਗੱਡੀਆਂ ਦਾ ਦੁਰਉਪਯੋਗ ਕੀਤਾ ਜਾ ਰਿਹਾ ਹੈ। ਪਿੰਡਾਂ ਦੇ ਵਿੱਚੋਂ ਲਿਆ ਕੇ ਉਹ ਬੰਦੇ ਜਿਹੜੇ ਪਿੰਡਾਂ ਦੇ ਵਿੱਚ ਕੋਈ ਵੜਦਾ ਨਹੀਂ ਹੈ, ਉਹਨਾਂ ਨੂੰ ਲਿਆ ਕੇ ਕੈਂਪਸ ਦੇ ਵਿੱਚ, ਕੁੜੀਆਂ ਦੇ ਹੋਸਟਲਾਂ ਦੇ ਵਿੱਚ ਖੜਾਇਆ ਜਾ ਰਿਹਾ ਮਾਹੌਲ ਬਣਾਉਣ ਨੂੰ ਕਿ ਯੂਥ ਵੀ ਸਾਡੇ ਨਾਲ ਹੈ। ਪਰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਯੂਥ ਉਹਨਾਂ ਦੀ ਚਾਲਾਂ ਨੂੰ ਸਮਝਦਾ ਹੈ ਕਿ ਉਹ ਕੀ ਕਰ ਰਹੇ ਨੇ। ਅੱਜ ਉਹ ਆਮ ਆਦਮੀ ਜਿਹੜੀ ਬੋਕਰ ਦੀ ਸਰਕਾਰ ਹੈ, ਲੋਕਾਂ ਨੂੰ ਕਹਿੰਦੇ ਆ ਵੀ ਅਸੀਂ ਆਮ ਆਦਮੀ ਆ, ਅਸੀਂ ਇਮਾਨਦਾਰੀ ਨਾਲ, ਉਹਨਾਂ ਦੀ ਅੱਜ ਸ਼ਰਾਬਾਂ ਫੜੀਚੀਆਂ ਨੇ ਯੂਨੀਵਰਸਿਟੀ ਦੇ ਵਿੱਚੋਂ, ਗੱਡੀਆਂ ਦੀ ਉਹਨਾਂ ਦੇ ਵਿੱਚੋਂ ਸ਼ਰਾਬ ਬਰਾਮਦ ਹੋਈ ਹੈ, ਪੁਲਿਸ ਉਹਨਾਂ ਨੂੰ ਲੈ ਕੇ ਗਈ ਹੈ। ਇਹ ਉਹਨਾਂ ਦੇ ਕਿਰਦਾਰ ਨੇ। ਭਾਜਪਾ ਦੀ ਸਰਕਾਰ ਹੈ, ਸਿੱਧਾ ਪ੍ਰੈਸ਼ਰਾਈਜ਼ ਕਰ ਰਹੀ ਹੈ। ਅੱਜ ਪਹਿਲੀ ਵਾਰ ਅਸੀਂ ਇਲੈਕਸ਼ਨ ਕੰਟੈਸਟ ਕਰਨ ਜਾ ਰਹੇ ਹਾਂ, ਸਾਨੂੰ ਮਾਰਚ ਕੱਢਣ ਦੇ ਮਸਲੇ ਦੇ ਉੱਤੇ ਉਹਨਾਂ ਨੇ ਦਬਾਉਣ ਦੀ ਕੋਸ਼ਿਸ਼ ਕੀਤੀ, ਸਾਡਾ ਨਾਂ ਨਹੀਂ ਪਾਇਆ। ਜਦੋਂ ਅਸੀਂ ਉੱਥੇ ਨਾਂ ਲੈ ਕੇ ਗਏ ਵੀ ਸਾਡਾ ਕਿਉਂ ਨਹੀਂ ਪਾਇਆ ਤੁਸੀਂ, ਫਿਰ ਕਹਿੰਦੇ ਨੇ ਤੁਹਾਨੂੰ ਅਗਲੇ ਦਿਨ ਦਿਆਂਗੇ। ਅਗਲੇ ਦਿਨ ਸਾਨੂੰ ਅਫੀਸ਼ੀਅਲ ਨੋਟਿਸ ਦਿੱਤੇ ਜਾਂਦੇ ਨੇ ਵੀ ਤੁਸੀਂ ਕੱਲ੍ਹ ਕੱਢ ਸਕਦੇ ਹੋ, ਤੇ ਜਦੋਂ ਕਿ ਕੱਲ੍ਹ ਸਾਡਾ ਟਾਈਮ ਸੀ ਕੱਢਣ ਦਾ, ਉਸ ਵੇਲੇ ਸਾਡੇ ਤੇ ਪ੍ਰੈਸ਼ਰਾਈਜ਼ ਕਰਕੇ ਪੁਲਿਸ ਤੋਂ ਉਤੋਂ ਡੀਐਸਪੀ ਐਸਪੀਆਂ ਤੋਂ ਫੋਨ ਕਰਾਏ ਜਾ ਰਹੇ ਆ ਵੀ ਤੁਸੀਂ ਨਹੀਂ ਕੱਢ ਸਕਦੇ। ਸਾਡੇ ਨਾਲ ਇੱਥੇ ਵਿਤਕਰੇ ਕੀਤੇ ਜਾ ਰਹੇ ਨੇ। ਅਥਾਰਟੀਆਂ ਸਰਕਾਰਾਂ ਧਿਰਾਂ ਨਾਲ, ਪੋਲੀਟੀਕਲ ਧਿਰਾਂ ਨਾਲ ਰਲ ਕੇ ਖੇਡ ਰਹੀਆਂ ਨੇ। ਉਹਨਾਂ ਨੂੰ ਪਤਾ ਵੀ ਸਟੂਡੈਂਟਾਂ ਨੇ ਜੇ ਦੁਬਾਰਾ ਕਾਬਜ ਹੋ ਗਏ ਜਾਂ ਉਹਨਾਂ ਨੇ ਸੰਭਾਲ ਲਿਆ ਤੇ ਸਾਨੂੰ ਇਹ ਸਿੱਧੇ ਕਰ ਦੇਣਗੇ। ਉਹ ਰਲ ਕੇ ਚੱਲਣਾ ਚਾਹੁੰਦੀਆਂ ਨੇ, ਉਹ ਸਾਨੂੰ ਪ੍ਰੈਸ਼ਰਾਈਜ਼ ਕਰ ਰਹੀਆਂ ਨੇ ਤਾਂ ਕਿ ਅਸੀਂ ਜਿਹੜੀਆਂ ਉਹਨਾਂ ਦੇ ਚਹੇਤੀਆਂ ਪਾਰਟੀਆਂ ਨੇ ਉਹਨਾਂ ਨੂੰ ਕਿਤੇ ਐਤਕੀ ਇਲੈਕਸ਼ਨਾਂ ਦੇ ਵਿੱਚ ਮਾਤ ਨਾ ਦੇ ਦਈਏ। ਉਹਦੇ ਜੀ ਤੁਸੀਂ ਕਿਹਾ ਕਿ ਇੱਥੋਂ ਸ਼ਰਾਬਾਂ ਫੜੀਆਂ ਗਈਆਂ, ਇੱਥੋਂ ਕਾਫੀ ਜਿਹੜਾ ਕਿ ਤੁਸੀਂ ਵੱਡਾ ਬਲੇਮ ਲਾ ਰਹੇ ਹੋ ਸਟੂਡੈਂਟ। ਅੱਜ ਪੁਲਿਸ ਫੜ ਕੇ ਲਗਾਈ, ਸਾਡੇ ਕੋਲ ਬਕਾਇਦਾ ਵੀਡੀਓ ਨੇ। ਇਸ ਗੱਲ ਤੋਂ ਭੱਜ ਕਿਵੇਂ ਸਕਦੇ ਨੇ? ਹੋਟਲ ਮੈਨੇਜਮੈਂਟ ਡਿਪਾਰਟਮੈਂਟ ਦੇ ਕੋਲੋਂ ਉਹਨਾਂ ਦੀ ਗੱਡੀ ਦੇ ਵਿੱਚ ਉਹਨਾਂ ਦੇ ਸਟicker ਲੱਗੇ ਹੋਏ ਆ, ਪੁਲਿਸ ਉਹਨਾਂ ਨੂੰ ਲੈ ਕੇ ਗਈ ਹੈ। ਵੀਡੀਓ ਬਾਹਰ ਆਈਆਂ ਨੇ, ਉਸ ਗੱਲ ਦਾ ਜਵਾਬ ਦੇਣ ਵੀ ਨਹੀਂ ਆਇਆ, ਉਹਨਾਂ ਦੀ ਕੋਈ ਸਪਸ਼ਟੀਕਰਨ ਦੇਣ। ਜਿਵੇਂ ਹੁਣ ਉਹ ਕਹਿ ਰਹੇ ਨੇ, ਕਹਿੰਦੇ ਅਸੀਂ ਤਾਂ ਇਮਾਨਦਾਰ ਹਾਂ, ਅਸੀਂ ਤਾਂ ਭਗਤ ਸਿੰਘ ਦੀ ਸੋਚ ਤੇ ਚੱਲ ਰਹੇ ਹਾਂ। ਕਾਹਦੀ ਭਗਤ ਸਿੰਘ ਦੀ ਸੋਚ ਹੈ? ਉਹਨਾਂ ਦੇ 5 ਐਮਐਲਏ ਇੱਥੇ ਬੈਠੇ ਨੇ, ਲੋਕੀ ਉਹਨਾਂ ਨੇ ਪਾਲਿਸੀ ਬਣਾਉਣ ਲਈ ਉਹਨਾਂ ਨੇ ਵਿਧਾਨ ਸਭਾ 'ਚ ਘੱਲਿਆ, ਉਹ ਤੇ ਉਹਨਾਂ ਤੋਂ ਬਣਾਈਆਂ ਨਹੀਂ ਜਾਂਦੀਆਂ। ਪਹਿਲੋਂ ਉਹੀ ਆਮ ਆਦਮੀ ਸਰਕਾਰ ਸੀ। ਅੱਜ ਐਜੂਕੇਸ਼ਨ ਦੀ ਉਹ ਗੱਲ ਕਰਦੇ ਨੇ, ਐਜੂਕੇਸ਼ਨ ਦੇ ਪ੍ਰਾਈਵੇਟਾਈਜੇਸ਼ਨ ਕਰਨ ਦੇ ਵਿੱਚ ਉਹਨਾਂ ਦਾ ਮੋਦੀ ਸਰਕਾਰ ਵਾਂਗੂ ਪੂਰਾ ਜ਼ੋਰ ਲੱਗਾ ਖੜਾ। ਕਿਹੜੀ ਚੀਜ਼ 'ਤੇ ਉਹ ਵਧੀਆ ਕਰ ਰਹੇ ਨੇ? ਹੁਣ ਰਾਜ ਸਭਾ ਦੇ ਵਿੱਚ ਪ੍ਰਾਈਵੇਟ ਯੂਨੀਵਰਸਿਟੀਆਂ ਨੁਮਾਇੰਦੇ ਇਕੱਲੇ, ਪਬਲਿਕ ਯੂਨੀਵਰਸਿਟੀਆਂ ਨੂੰ ਪੈਸਾ ਨਹੀਂ ਦਿੱਤਾ ਜਾ ਰਿਹਾ। ਇੱਥੇ ਉਹ ਸੈਨੇਟ ਮੈਂਬਰ ਨੇ, ਐਕਸ ਓਫੀਸ਼ੀਓ ਮੈਂਬਰ ਨੇ ਸੈਨੇਟ ਦੇ, ਮੀਤ ਹੇਅਰ, ਕਦੀ ਉਹਦੇ ਵਿੱਚ ਪ੍ਰੈਜ਼ੈਂਟ ਨਹੀਂ ਹੋਏ। ਸਾਡੀ ਯੂਨੀਵਰਸਿਟੀ ਦੀ ਇਕਨੋਮਿਕ ਕ੍ਰਾਈਸਿਸ ਦੇ ਵਿੱਚੋਂ ਗੁਜ਼ਰ ਰਹੀ ਹੈ, ਕਦੀ ਉੱਥੇ ਪ੍ਰੈਜ਼ੈਂਟ ਨਹੀਂ ਹੋਏ। ਅੱਜ ਇਲੈਕਸ਼ਨ ਆ ਗਏ ਨੇ, ਪਹਿਲੀ ਵਾਰ ਲੜ ਰਹੇ ਨੇ, ਤੇ ਆ ਕੇ ਇੱਥੇ ਸਾਰੀਆਂ ਦਿਨ ਰਾਤ ਹੋਸਟਲਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਮਿਲ ਰਹੇ ਨੇ। ਜੇ ਮਿਲਣਾ ਹੈ ਤੇ ਸਾਰਾ ਸਾਲ ਮਿਲੋ, ਪੈਸਾ ਵੰਡਣਾ ਹੈ ਤੇ ਬੱਚਿਆਂ ਨੂੰ, ਯੂਨੀਵਰਸਿਟੀਆਂ ਨੂੰ ਸਿੱਧਾ ਦਿਓ ਤਾਂ ਕਿ ਉਹ ਸਾਰੇ ਆਮ ਆਦਮੀ ਦੇ ਘਰਾਂ ਤੱਕ ਪਹੁੰਚ ਸਕੇ, ਆਰਡੀਨਰੀ ਸਟੂਡੈਂਟ ਤੱਕ ਪਹੁੰਚ ਸਕੇ। ਇਹ ਨਹੀਂ ਵੀ ਸਿਲੈਕਟਿਵ ਤੁਹਾਡੇ ਚੁਣੇ ਹੋਏ ਨੁਮਾਇੰਦੇ ਜਿਨ੍ਹਾਂ ਨੂੰ ਤੁਸੀਂ ਟੂਲ ਦੀ ਤਰ੍ਹਾਂ ਯੂਜ਼ ਕਰਨੇ ਚਾਹੁੰਦੇ ਹੋ ਉਹਨਾਂ ਤੱਕ ਹੀ ਪਹੁੰਚੇ। ਕੀ ਲੱਗਦਾ ਹੁਣ ਮਾਹੌਲ ਕੀ ਆ ਜਿਹੜਾ ਯੂਨੀਵਰਸਿਟੀ ਦਾ ਮਾਹੌਲ ਆ? ਜਿਵੇਂ ਪਿਛਲੇ ਸਾਲ ਲੋਕਡਾਊਨ ਰਿਹਾ ਤੇ ਤੁਸੀਂ ਕਹਿ ਰਹੇ ਹੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਆ ਗਈ ਤੇ ਉਹਨਾਂ ਦੇ ਨੁਮਾਇੰਦੇ ਵੀ ਆ ਕੇ ਇੱਥੇ ਬਹਿੰਦੇ ਨੇ। ਕੀ ਲੱਗਦਾ ਗਾ ਪੰਜਾਬ ਦੇ ਜਿਹੜੇ ਸਟੂਡੈਂਟ ਨੇ ਉਹ ਇੱਥੇ ਰਹਿਣਾ ਨਹੀਂ ਚਾਹੁੰਦੇ, ਪੰਜਾਬ ਦੇ ਸਟੂਡੈਂਟ ਇੱਥੋਂ ਕੂਚ ਕਰ ਰਹੇ ਨੇ, ਪਰ ਚੰਡੀਗੜ੍ਹ ਜਿਹੜਾ ਪੰਜਾਬ ਦਾ ਹੱਕ ਸੀ ਉਸ ਨੂੰ ਦੱਬਿਆ ਜਾ ਰਿਹਾ? ਦੇਖੋ ਜੀ, ਉਹਨਾਂ ਤੇ ਜਿਹੜਾ ਉਹਨਾਂ ਦੇ ਕੰਮ ਨੇ, ਜਿਹੜੇ ਕੰਮਾਂ ਨੂੰ ਉਹਨਾਂ ਦੇ ਘੱਲਿਆ ਗਿਆ ਅਸੈਂਬਲੀ ਲੋਕਾਂ ਦੇ ਵਿੱਚ, ਲੋਕਾਂ ਨੇ ਉਹਨਾਂ ਨੇ 92 ਐਮਐਲ ਦਿੱਤੇ ਨੇ, ਉਹ ਤੇ ਉਹਨਾਂ ਦੇ ਕੰਮ ਹੁੰਦੇ ਨਹੀਂ। ਭਾਵੇਂ ਉਹ ਜਿਹੜੇ ਵੀ ਇਹਨਾਂ ਦੇ ਡਿਸਪਿਊਟ ਚੱਲਦੇ ਨੇ ਜਾਂ ਜਿਹੜੇ ਮਸਲੇ ਨੇ, ਭਾਵੇਂ ਅੱਜ ਸਾਡੀ ਇਕਨੋਮਿਕ ਕ੍ਰਾਈਸਿਸ ਹੈ ਪੰਜਾਬ ਦੇ ਵਿੱਚ, ਤੁਸੀਂ ਦੇਖੋਗੇ ਆਪਣਾ ਅਰਥ ਸ਼ਾਸਤਰ ਦੇ ਹਿਸਾਬ ਨਾਲ
ਉਸ ਭਾਵੇਂ ਆਪਣੇ ਐਗਰੀਕਲਚਰ ਜਾਂ ਸਾਡਾ ਪਾਣੀ ਡਿਪਲੀਟ ਹੋ ਰਿਹਾ, ਪੋਲਿਊਸ਼ਨ ਵੱਧ ਰਿਹਾ, ਸਾਡੀ ਜਵਾਨੀ ਬਾਹਰ ਜਾ ਰਹੀ, ਜਿਹੜੇ ਨਸ਼ਿਆਂ ਨਾਲ ਮੁੰਡੇ ਮਰ ਰਹੇ ਨੇ, ਉਸ ਮਸਲਿਆਂ 'ਤੇ ਉਹਨਾਂ ਕੋਲ ਕੋਈ ਜਵਾਬ ਨਹੀਂ। ਜਿਹੜੇ ਦੂਜੇ ਕੰਮ ਨੇ ਉਹਨਾਂ 'ਤੇ ਜ਼ੋਰ ਲੱਗਾ ਹੈ, ਸਿਰਫ ਸਿਆਸਤ ਨੂੰ, ਸੱਤਾ ਨੂੰ ਹਥਿਆਉਣ ਲਈ ਉਹਨਾਂ ਦਾ ਜ਼ੋਰ ਲੱਗਾ ਪਿਆ ਵੀ ਇੱਕ ਵਾਰ ਆ ਗਿਆ ਤੇ ਲੋਕਾਂ ਦਾ ਲੁੱਟ ਖਸੁੱਟ ਕਰਕੇ ਤੇ ਦੁਬਾਰਾ ਇੱਥੇ ਪੈਸਾ ਲਾ ਕੇ ਦੁਬਾਰਾ ਇਹਨਾਂ ਤੋਂ ਸਿਆਸਤ ਖੋਹ ਲਈ ਜਾਏ। ਉਸ ਚੀਜ਼ਾਂ 'ਤੇ ਉਹਨਾਂ ਦਾ ਧਿਆਨ ਹੈ, ਨਾ ਕਿ ਲੋਕਾਂ ਦੇ ਆਮ ਜ਼ਿੰਦਗੀ ਦੇ ਜਿਹੜੇ ਲੋਕਾਂ ਨੇ ਉਹਨਾਂ ਨੂੰ ਚੁਣ ਕੇ ਘੱਲਿਆ ਸੀ ਵੀ ਸਾਡੇ ਲਈ ਫੈਸਲੇ ਲਓ ਉਹਨਾਂ ਦੇ। ਸੱਥ ਦਾ ਕੀ ਜਿਹੜਾ ਕਿ ਮੈਨੀਫੈਸਟੋ ਆ ਸਟੂਡੈਂਟਾਂ ਦੇ ਲਈ, ਉਹ ਕੀ ਰਹਿਣ ਵਾਲਾ ਗਾ? ਸਾਡਾ ਸਭ ਤੋਂ ਪਹਿਲਾ ਏਜੰਡਾ ਤੇ ਜੀ ਇੱਥੇ 15-16 ਹਜ਼ਾਰ ਬੱਚਾ ਇੱਕ ਨੁਮਾਇੰਦੇ ਨੂੰ ਚੁਣ ਕੇ ਘੱਲਦਾ ਹੈ ਉੱਤੇ ਕਾਉਂਸਲ ਦੇ ਵਿੱਚ। ਉਹਦੇ ਵਿੱਚ ਤੁਸੀਂ ਇਹ ਜਾਣ ਕੇ ਗੱਲ ਹੈਰਾਨੀ ਹੋਵੇਗੀ ਵੀ ਕਈ ਸਾਲਾਂ ਤੋਂ ਪੋਲੀਟੀਕਲ ਧਿਰਾਂ ਉਹਨਾਂ ਦੀ ਸਟੇਟ ਸੈਂਟਰ ਗਵਰਨਮੈਂਟ 'ਚ ਗਵਰਨਮੈਂਟਾਂ ਰਹੀਆਂ ਨੇ। ਇੱਥੇ ਜਿਹੜਾ ਨੁਮਾਇੰਦਾ ਘੱਲਿਆ ਜਾਂਦਾ ਉਹਦੀ ਸੈਨੇਟ ਦੇ ਵਿੱਚ ਕੋਈ ਸਹੀ ਨਹੀਂ ਹੈ। ਉਹ ਬੰਦਾ ਉੱਤੇ ਸਿਰਫ ਇੱਕ ਜਾ ਕੇ ਚਿੱਟੇ ਹਾਥੀ ਵਾਂਗੂ ਬਹਿੰਦਾ ਹੈ ਜਾਂ ਚਿੱਟ ਜੀ ਦੇ ਥਰੂ DSW ਥਰੂ ਮਾੜਾ ਮੋਟਾ ਸੁਝਾਅ ਦੇ ਸਕਦਾ, ਉਹਨੂੰ ਕੋਈ ਵੋਟ ਦਾ ਅਧਿਕਾਰ ਨਹੀਂ। ਐਡਾ ਡੈਮੋਕ੍ਰੇਸੀ ਦੇ ਵਿੱਚ ਇਵੈਂਟ ਇੱਥੇ ਕਰਾਇਆ ਜਾਂਦਾ, ਚੋਣਾਂ ਕਰਵਾਈਆਂ ਜਾਂਦੀਆਂ ਨੇ। ਸਭ ਤੋਂ ਪਹਿਲਾਂ ਸਾਡਾ ਏਜੰਡਾ ਇਹ ਵੀ ਜਿਹੜਾ ਕਾਉਂਸਲ ਦੇ ਉਹਦੇ ਕੋਲ ਵੋਟਿੰਗ ਅਧਿਕਾਰ ਹੋਣਾ ਚਾਹੀਦਾ ਤਾਂ ਕਿ ਸਾਡੀਆਂ ਇੱਥੇ ਫੀਸਾਂ ਵਧਣ, ਭਾਵੇਂ ਇੱਥੇ ਸਾਡੇ ਕੋਈ ਵੀ ਫੈਸਲੇ ਲਏ ਜਾਣ ਉਹਦੇ ਵਿੱਚ ਸਾਡੇ ਨੁਮਾਇੰਦਿਆਂ ਦਾ ਚੁਣਿਆ ਹੋਏ ਦਾ ਅਧਿਕਾਰ ਹੋਵੇ, ਗੱਲ ਰੱਖ ਸਕਣ, ਉੱਥੇ ਵੋਟ ਕਰ ਸਕਣ। ਪਹਿਲਾਂ ਇਹ ਵੇ ਉਸ ਦੇ ਨਾਲ ਇੱਥੇ ਲਾਇਬ੍ਰੇਰੀਆਂ ਦੀ ਕੈਪੈਸਿਟੀ ਬੜੀ ਘੱਟ ਹੈ, ਉਹਨੂੰ ਵਧਾਉਣ ਨੂੰ ਲੈ ਕੇ, ਖਾਣਿਆਂ ਦੀ ਕੁਆਲਿਟੀ ਬੜੀ ਥੱਲੇ ਡੀਗ੍ਰੇਡ ਹੋ ਗਈ ਹੈ ਉਹਨੂੰ ਲੈ ਕੇ, ਜਾਂ ਇੱਥੇ ਸਾਡੇ ਹੋਸਟਲਾਂ ਰਹਿਣ ਬਸੇਰੇ ਦੀ ਕੈਪੈਸਿਟੀ ਘੱਟ ਹੈ, ਬੱਚਿਆਂ ਨੂੰ ਹੋਸਟਲਾਂ ਦੀ ਸੀਟਾਂ ਘੱਟ ਨੇ। ਸਰਕਾਰਾਂ ਦਾ ਫਰਜ਼ ਸੀ ਜਾਂ ਇੱਥੇ ਸਟੂਡੈਂਟ ਕਾਉਂਸਲਾਂ ਦੇ ਵਿੱਚ ਜਿਹੜੇ ਨੁਮਾਇੰਦਿਆਂ ਦੀਆਂ ਜੋ ਧਿਰਾਂ ਦੀਆਂ ਪਾਰਟੀਆਂ ਰਹੀਆਂ ਨੇ ਉਹਨਾਂ ਦਾ ਫਰਜ਼ ਸੀ ਉੱਤੋਂ ਹੋਸਟਲ ਲੈ ਕੇ ਆਉਣੇ ਤਾਂ ਕਿ ਸਾਡੇ ਪੰਜਾਬ ਹਰਿਆਣੇ ਦੇ ਬੱਚੇ ਆ ਕੇ, ਇਹ ਖਿੱਤੇ ਦੇ ਬੱਚੇ ਆ ਕੇ, ਜਿਹੜਾ ਮਨਿਊਟ ਬੜਾ ਪੜ੍ਹਿਆ ਲਿਖਿਆ ਸੈਕਸ਼ਨ ਆਉਂਦਾ ਹੈ ਇੱਥੇ ਪੜ੍ਹ ਸਕੇ, ਰੋਸ਼ਨ ਹੋ ਕੇ ਪਿੰਡਾਂ ਨੂੰ ਜਾ ਸਕੇ, ਕਿਉਂਕਿ ਅਕੋਮੋਡੇਸ਼ਨ ਇਸ ਸ਼ਹਿਰ 'ਚ ਬੜੀ ਮਹਿੰਗੀ ਹੈ। ਸੋ ਕਾਫੀ ਸਾਰੇ ਇਸ ਦੇ ਨਾਲ ਹੋਰ ਲੈਂਦੇ ਏਜੰਡਿਆਂ ਨੂੰ ਲੈ ਕੇ ਅਸੀਂ ਕੰਮ ਕਰ ਰਹੇ ਹਾਂ ਤੇ ਐਤਕੀ ਡਿਲੀਵਰ ਕਰਕੇ ਵੀ ਦਿਖਾਵਾਂਗੇ, ਪਹਿਲੋਂ ਵੀ ਕਰਕੇ ਦਿਖਾਵਾਂਗੇ। ਅੱਜ ਬਿਨਾਂ ਸਿਆਸਤ ਦੇ ਵਿੱਚ ਆਏ, ਬਿਨਾਂ ਪਾਵਰ ਦੇ ਵਿੱਚ ਆਏ, ਇੱਥੇ ਅਸੀਂ ਸਟੇਟ ਗਵਰਨਮੈਂਟ ਨੂੰ ਵੀ ਹਰਾ ਕੇ ਦਿਖਾਇਆ ਹੈ, ਇੱਥੇ ਸੈਂਟਰ ਗਵਰਨਮੈਂਟ ਨੂੰ ਵੀ ਹਰਾ ਕੇ ਦਿਖਾਇਆ। ਸੈਂਟਰਲਾਈਜੇਸ਼ਨ ਦਾ ਮਸਲਾ ਸੀ, ਅਸੀਂ ਪੰਜਾਬ ਵਿਧਾਨ ਸਭਾ ਦੇ ਵਿੱਚ ਰੈਜ਼ੋਲੂਸ਼ਨ ਮੂਵ ਕਰਾਇਆ, ਉੱਥੇ ਲੈ ਕੇ ਮੰਗ ਪੱਤਰ ਦਿੱਤਾ ਸੀ ਤੇ ਉਸ ਨੂੰ ਪਾਸ ਕਰਵਾ ਕੇ ਸੈਂਟਰਲਾਈਜੇਸ਼ਨ ਦਾ ਮਸਲਾ ਰਖਾਇਆ। ਅਸੀਂ ਪੰਜਾਬ ਦੇ ਵਿੱਚ ਮੱਤੇਵਾੜਾ ਮੂਵਮੈਂਟ ਲੜ ਕੇ ਦਿਖਾਈ ਵੀ ਸਾਡੀ ਸਮਾਜ ਪ੍ਰਤੀ ਸਟੂਡੈਂਟਸ ਦੀ ਕੀ ਜਾਗਰੂਕਤਾ ਹੈ, ਸਾਡਾ ਕੀ ਧਰਮ ਬਣਦਾ ਹੈ, ਕੀ ਅਸੀਂ ਡਿਲੀਵਰ ਕਰਨਾ ਚਾਹੁੰਦੇ ਹਾਂ ਸੋਸਾਇਟੀ ਨੂੰ ਲੈ ਕੇ। ਅਸੀਂ ਉਹ ਮੂਵਮੈਂਟ ਬਿਲਟ ਅਪ ਕੀਤੀ ਤੇ ਤੁਹਾਨੂੰ ਪਤਾ ਹੈ ਵੀ ਮੱਤੇਵਾੜਾ ਦਾ ਜਿਹੜਾ ਪ੍ਰੋਜੈਕਟ ਸੀ ਉਹਨੂੰ ਗਵਰਨਮੈਂਟ ਨੇ ਪਿੱਛੇ ਵਿਡਰਾਅ ਵੀ ਕਰ ਲਿਆ। ਸੋ ਬੜੀਆਂ ਚੀਜ਼ਾਂ ਨੂੰ ਲੈ ਕੇ ਅਸੀਂ ਐਤਕੀ ਕੰਟੈਸਟ ਕਰ ਰਹੇ ਹਾਂ, ਡਿਲੀਵਰ ਵੀ ਕਰ ਰਹੇ ਹਾਂ। ਨਿਰਾ ਇਹ ਨਹੀਂ ਵੀ ਸਿਆਸਤ, ਅਸੀਂ ਬਦਲਾਅ ਵੀ ਲੈ ਕੇ ਆ ਰਹੇ ਹਾਂ। ਤੁਸੀਂ ਬਦਲਾਅ ਦੀ ਗੱਲ ਕਰੀਏ, ਬਦਲਾਅ ਤਾਂ ਭਗਵੰਤ ਮਾਨ ਵਰਗੇ ਵੀ ਲੈ ਕੇ ਆਏ ਸੀ ਪੰਜਾਬ ਦੇ ਵਿੱਚ। ਜੇ ਪੰਜਾਬ ਦੀ ਸਿਆਸਤ ਚੱਲਦੀ ਹੈ ਤਾਂ ਇਸ ਯੂਨੀਵਰਸਿਟੀ ਨੂੰ ਚੱਲਦੀ ਆ, ਪਰ ਭਗਵੰਤ ਮਾਨ ਵਰਗੇ ਵੀ ਬਦਲਾਅ ਦੀ ਗੱਲ ਕਰਦੇ ਸੀ, ਉਹ ਵੀ ਲੈ ਕੇ ਆਏ ਨੇ ਪੰਜਾਬ 'ਚ। ਉਹ ਤੇ ਦੇਖੋ ਜੀ, ਲੋਕਾਂ ਕੋਲ ਹੋਰ ਕੋਈ ਰਾਹ ਨਹੀਂ ਰਿਹਾ ਸੀ। ਅਕਾਲੀਆਂ ਨੇ ਜਾਂ ਕਾਂਗਰਸੀਆਂ ਨੇ ਇੱਥੇ ਹਾਲ ਹੀ ਐਸਾ ਕਰਤਾ, ਲੋਕੀ ਇੰਨੇ ਅੱਕਿਆਂ ਨੂੰ ਕੋਈ ਹੋਰ ਉਹਨਾਂ ਨੂੰ ਮੌਕਾ ਦਿੱਤਾ ਵੀ ਸ਼ਾਇਦ ਇਹਨਾਂ ਨੂੰ ਚੁਣ ਕੇ ਦੇਖ ਲਈਏ, ਪਰ ਉਹਨਾਂ ਨੇ ਲੋਕਾਂ ਦੇ, ਆਮ ਆਦਮੀ ਦੇ ਨਾਂ 'ਤੇ ਉਹਨਾਂ ਨੇ ਬੜਾ ਧੱਬਾ ਲਾਇਆ ਕਿਉਂਕਿ ਉਹਨਾਂ ਨੇ ਅੱਜ ਤੱਕ ਡਿਲੀਵਰ ਕਰਕੇ ਨਹੀਂ ਦਿਖਾ ਰਹੇ। ਭਗਵੰਤ ਮਾਨ ਸਾਹਿਬ ਤੇ ਬੜੇ ਐਲੀਗੇਸ਼ਨ ਲੱਗਦੇ ਆ ਰਹੇ ਨੇ ਵੀ ਉਹ ਸ਼ਰਾਬ ਨਾਲ ਡੱਕੇ ਰਹਿੰਦੇ ਨੇ, ਜਾਂ ਉਹਨਾਂ ਦੀ ਬੜੀਆਂ ਵੀਡੀਓ ਵਾਇਰਲ ਹੋਈ ਵੀ ਉਹਦੇ ਵਾਲੀ ਚੰਗੀਆਂ ਗੱਲਾਂ ਨਹੀਂ ਹੁੰਦੀਆਂ। ਕੋਈ ਪਾਲਿਸੀ ਐਵੇਂ ਦੀ ਨਹੀਂ ਲੈ ਕੇ ਆ ਰਹੇ, ਬੜੀਆਂ ਉਹਨਾਂ ਗੱਲਾਂ ਕੀਤੀਆਂ ਵੀ ਅਸੀਂ ਇਹ ਕਰ ਰਹੇ ਹਾਂ, ਉਹ ਕਰ ਰਹੇ ਹਾਂ। ਉਹੀ ਜਿਹੜੀਆਂ ਪੁਰਾਣੀਆਂ ਸਰਕਾਰਾਂ ਦੀਆਂ ਨੀਤੀਆਂ ਸਨ ਉਹਨਾਂ ਨੂੰ ਲੈ ਕੇ ਆ ਰਹੇ ਨੇ। ਇਸ ਤੋਂ ਇਲਾਵਾ ਜਿਹੜਾ ਅੱਜ ਚੇਂਜ ਚਾਹੀਦਾ ਸੀ ਉਹ ਨਹੀਂ ਕੀਤਾ। ਅਸੀਂ ਦੇਖੋ ਜੀ, ਇੱਥੇ ਚੇਂਜ ਦੀ ਗੱਲ ਕਰਦੇ ਹਾਂ, ਅਸੀਂ ਚੇਂਜ ਪਹਿਲਾਂ ਲੈ ਕੇ ਆਏ, ਅਸੀਂ ਉਹ ਸ਼ੁਰੂ ਕਰਕੇ ਦਿਖਾ ਕੇ ਵਿਖਾਇਆ। ਇਹ ਨਹੀਂ ਵੀ ਅਸੀਂ ਨਿਰੀਆਂ ਗੱਲਾਂ ਹੀ ਮਾਰਦੇ ਹੁੰਦਾ ਹੁਣ। ਜਿਹਦੇ ਲੱਗਦਾ ਵੀ ਇੱਥੋਂ ਪੋਲੀਟਿਕਸ ਚੱਲੂਗੀ, ਇੱਥੋਂ ਜਿਹਦਾ ਸਿਆਸਤ ਦੇ ਵਿੱਚ ਜਾਊਗਾ ਤਾਂ ਉਹ ਵਿਧਾਨ ਸਭਾ ਦੀਆਂ ਪੌੜੀਆਂ ਵੀ ਚੜੂਗਾ ਕਿਸੇ ਦਿਨ। ਦੇਖੋ ਜੀ, ਉਹ ਤਾਂ ਸਮਾਂ ਤੈਅ ਕਰਦਾ। ਅਸੀਂ ਹਾਲੇ ਸਿੱਖ ਰਹੇ ਹਾਂ, ਪਲੇਟਫਾਰਮ ਸਿੱਖਣ ਲਈ ਹੁੰਦੇ ਆ। ਸਾਡਾ ਫਸਟ ਏਜੰਡਾ ਸੀ ਇੱਥੋਂ ਸਿੱਖ ਕੇ ਕਲੈਕਟਿਵ ਲੀਡਰਸ਼ਿਪ ਅੱਗੇ ਕਰ ਸਕੀਏ। ਸਿੱਖ ਰਹੇ ਹਾਂ, ਦਿਨ ਪਰ ਦਿਨ ਅੱਗੇ ਚੱਲ ਰਹੇ ਹਾਂ। ਵੇ ਵੀ ਲੀਡਰਸ਼ਿਪ ਸਕਿੱਲ ਸਿੱਖਾਂਗੇ, ਕਿਤੇ ਨਾ ਕਿਤੇ ਜਿੱਥੇ ਵੀ ਜਾਵਾਂਗੇ ਬਿਹਤਰ ਡਿਲੀਵਰ ਕਰਾਂਗੇ, ਇੱਕ ਸਮਾਜ ਨੂੰ ਨਵੀਂ ਦਿਸ਼ਾ ਦੇਵਾਂਗੇ, ਕੁਝ ਕਰਕੇ ਦਿਖਾਵਾਂਗੇ। ਉਹ ਮਹਾਰਾਜ ਦੇ ਹੱਥੇ ਜਿੱਧਰ ਵੀ ਲੈ ਕੇ ਜਾਏਗਾ ਉਹ ਸਮਾਂ ਤੈਅ ਕਰਦਾ ਹੈ। ਇਹ ਬੰਦੇ ਦੇ ਸੋਚਿਆ ਜਾਂ ਤੈਅ ਕੀਤਾ ਕੁਝ ਨਹੀਂ ਹੁੰਦਾ ਜੀ। ਉਹਦੇ ਫਿਰ ਕੀ ਲੱਗਦਾ ਜੇ ਤੁਸੀਂ ਇੱਥੋਂ ਜਿੱਤਦੇ ਜਾਂਦੇ ਹੋ, ਜਿਹੜੇ ਪੰਜਾਬ ਦੇ ਮਸਲੇ ਨੇ ਉਹਨਾਂ ਦੇ ਉੱਪਰ ਵੀ ਗੌਰ ਕਰੋਗੇ ਜਾਂ ਫਿਰ ਇਕੱਲਾ ਯੂਨੀਵਰਸਿਟੀ ਤੱਕ ਹੀ ਸੀਮਤ ਰਹਿ ਜਾਓਗੇ? ਜੀ ਅਸੀਂ ਪਹਿਲੋਂ ਤੇ ਇੱਥੋਂ ਦੇ ਜਿਹੜੇ ਸਾਡੇ ਏਜੰਡਾਜ਼ ਨੇ, ਜਿਹੜੇ ਮਸਲਿਆਂ ਨੂੰ ਅਸੀਂ ਲੈ ਕੇ ਇੱਥੇ ਚੋਣਾਂ ਲੜਾਂਗੇ, ਪਹਿਲਾਂ ਤੋਂ ਉਹਨੂੰ ਡਿਲੀਵਰ ਕਰਕੇ ਦਿਖਾਵਾਂਗੇ, ਬੱਚਿਆਂ ਨੂੰ ਕਰਕੇ ਵਿਖਾਵਾਂਗੇ ਵੀ ਜਿਹੜੇ ਵਾਅਦੇ ਕੀਤੇ ਆ ਉਹ ਡਿਲੀਵਰ ਕਰਕੇ ਦਿਖਾਵਾਂਗੇ ਤਾਂ ਕਿ ਸਾਡੇ ਬੱਚੇ ਆ ਕੇ ਇੱਥੇ ਬਿਹਤਰ ਐਜੂਕੇਸ਼ਨ ਲੈ ਸਕਣ। ਜਿਹੜਾ ਬਾਹਰ ਜਾਣ ਦਾ ਰੁਖਸਤ ਉਹਨੂੰ ਘਟਾਇਆ ਜਾ ਸਕੇ ਜਿੰਨਾ ਘੱਟ ਤੋਂ ਘੱਟ। ਇਸ ਦੇ ਨਾਲ ਜਿਹੜੀ ਸਮਾਜ ਪੱਖੀ ਸਾਡੀਆਂ ਜ਼ਿੰਮੇਵਾਰੀਆਂ ਬਣਦੀਆਂ ਨੇ ਉਧਰ ਨੂੰ ਵੀ ਹੌਲੀ ਹੌਲੀ ਰੁਖਸਤ ਕਰਾਂਗੇ, ਕਿਉਂਕਿ ਸਾਰੀ ਉਮਰ ਅਸੀਂ ਯੂਨੀਵਰਸਿਟੀਆਂ ਦੇ ਵਿੱਚ ਨਹੀਂ ਬੈਠੇ ਰਹਿਣਾ, ਅਸੀਂ ਇੱਥੋਂ ਪਾਸ ਆਊਟ ਹੋ ਕੇ ਅੱਗੇ ਵੀ ਜਾਣਾ। ਸੋ ਪਿਛਲੀ ਲੀਡਰਸ਼ਿਪ ਨੂੰ ਵੀ ਅੱਗੇ, ਨਵੀਂ ਲੀਡਰਸ਼ਿਪ ਨੂੰ ਵੀ ਤਿਆਰ ਕਰਦੇ ਰਹਿਣਾ ਅਤੇ ਅੱਗੇ
ਨਵੀਂ ਡਿਲੀਵਰ ਸੁਸਾਇਟੀ ਲਈ ਵੀ ਅਸੀਂ ਕੁਝ ਨਾ ਕੁਝ ਬਿਹਤਰ ਕਰਕੇ ਜਿਹੜਾ ਸਾਡੇ ਹੱਥਾਂ ਦੇ ਵਿੱਚ ਹੋਇਆ ਜਿੰਨਾ ਅਸੀਂ ਬਿਹਤਰ ਕਰ ਸਕੇ ਉਹ ਵੀ ਕਰਕੇ ਦਿਖਾਵਾਂਗੇ ਸਮਾਜ ਦੇ ਵਿੱਚ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਸੱਥ ਜਥੇਬੰਦੀ ਤੋਂ ਯੋਧਾ ਮੌਜੂਦ ਸਨ, ਬਾਈ ਯੋਧਾ ਸਿੰਘ। ਤਾਂ ਅਸੀਂ ਉਹਨਾਂ ਦੇ ਨਾਲ ਮੁਲਾਕਾਤ ਕਰੀ ਆ। ਤਾਂ ਅਸੀਂ ਬਿਲਕੁਲ ਜਿਹੜੀਆਂ ਚੋਣਾਂ ਨੇ ਨਜ਼ਦੀਕ ਨੇ, ਕੱਲ੍ਹ ਨੂੰ ਜਿਹੜੀਆਂ ਚੋਣਾਂ ਨੇ ਉਹ ਹੋ ਜਾਣੀਆਂ ਨੇ, ਇਲੈਕਸ਼ਨ ਨੇ ਜਿਹੜੇ ਹੋ ਜਾਣੇ ਨੇ, ਤਾਂ ਨਾਲ ਹੀ ਰਿਜ਼ਲਟ ਆ ਜਾਣਾ। ਤਾਂ ਅਸੀਂ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਸੱਥ ਦੀ ਜਥੇਬੰਦੀ ਦਾ ਸਟੈਂਡ ਕਾਇਮ ਰਹਿੰਦਾ ਜਾਂ ਫਿਰ ਥਿਰਕਦੇ ਨੇ। ਜੇਕਰ ਇਹ ਚੋਣਾਂ ਦੇ ਵਿੱਚ ਜਿੱਤਦੇ ਨੇ ਤਾਂ ਜਿਹੜੇ ਵਾਅਦੇ ਕਰੇ ਨੇ ਉਹ ਵਾਕਈ ਪੂਰੇ ਹੁੰਦੇ ਨੇ ਜਾਂ ਫਿਰ ਪਹਿਲਾਂ ਦੀਆਂ ਪਾਰਟੀਆਂ ਵਾਂਗ ਲਮਕਦੇ ਰਹਿੰਦੇ ਨੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਸੁੱਖੀ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਪੰਜਾਬ ਦੀ ਪੋਲੀਟਿਕਸ ਦੇ ਨਾਲ ਸਟੂਡੈਂਟ ਪੋਲੀਟਿਕਸ ਨੂੰ ਵੀ ਕਵਰ ਕਰਨ ਪਹੁੰਚੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਮੇਰੇ ਨਾਲ ਬਾਈ ਜੋਧ ਸਿੰਘ ਮੌਜੂਦ ਨੇ। ਅਸੀਂ ਗੱਲਬਾਤ ਕਰਾਂਗੇ ਜਿਹੜੇ ਕਿ ਬਾਈ ਯੋਧਾ ਸੱਥ ਦੇ ਸਟੂਡੈਂਟ ਨੇ। ਸੱਥ ਨਾਲ ਜਿਹੜਾ ਕਿ ਇਹਨਾਂ ਦੀ ਸਾਂਝ ਆ, ਜਿਹੜੀ ਇੱਥੋਂ ਦੀ ਜਥੇਬੰਦੀ ਆ। ਤਾਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਖੜੇ ਆ, ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟ ਨੇ। ਤਾਂ ਅਸੀਂ ਗੱਲਬਾਤ ਕਰਦੇ ਹਾਂ। ਬਾਈ ਪਹਿਲਾਂ ਬਹੁਤ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ ਜੀ। ਸਟੂਡੈਂਟ ਪੋਲੀਟਿਕਸ ਦੇ ਵਿੱਚ ਆਉਣ ਦਾ ਜਿਹੜਾ ਮਨ ਸੀ ਉਹ ਕਿਵੇਂ ਹੋਇਆ? ਪਹਿਲਾਂ ਤਾਂ ਸਵਾਲ ਹੀ ਇਹ ਆਪਾਂ ਇੱਥੇ ਸ਼ੁਰੂ ਕਰਦੇ ਹਾਂ। ਵੇਖੋ ਜੀ, ਪਹਿਲੋਂ ਜਦੋਂ ਘਰੋਂ ਆਏ ਆ ਕਾਫੀ ਸਾਲ ਹੋ ਗਿਆ ਰਹਿੰਦੇ ਪੜ੍ਹਦੇ, ਕਿਉਂਕਿ ਮੇਰੀ ਸਕੂਲਿੰਗ +1 ਤੋਂ ਚੰਡੀਗੜ੍ਹ ਦੀ ਆ। ਪਹਿਲੋਂ ਕੋਈ ਆਉਣ ਦਾ ਇਰਾਦਾ ਨਹੀਂ ਸੀ, ਪਰ ਜਦੋਂ ਅਸੀਂ ਵਿਚਰਦੇ ਆ, ਚੀਜ਼ਾਂ ਨੂੰ ਵੇਖਦੇ ਆ ਵੀ ਅੱਜ ਸਾਡਾ ਇੰਡੀਅਨ ਪੋਲੀਟਿਕਸ ਦਾ ਕਹਿ ਲਈਏ, ਪੰਜਾਬ ਹਰਿਆਣੇ ਦੀ ਪੋਲੀਟਿਕਸ ਦਾ ਕਹਿ ਲਈਏ, ਗ੍ਰਾਫ ਦਿਨ ਪਰ ਦਿਨ ਥੱਲੇ ਜਾ ਰਿਹਾ। ਇੱਕ ਲੀਡਰਸ਼ਿਪ ਕ੍ਰਾਈਸਿਸ ਹੈ ਚਾਰੇ ਪਾਸੇ ਜੋ ਸਮਾਜ ਦੇ ਵਿੱਚ ਵੇਖੀਦਾ ਜਾਂ ਯੂਨੀਵਰਸਿਟੀਆਂ ਦੇ ਅੰਦਰ ਦੇਖੀਦਾ ਵੀ ਯਾਰ ਹੋ ਕੀ ਰਿਹਾ, ਆਹ ਵੀ ਗਲਤ ਹੋਈ ਜਾਂਦਾ, ਆਹ ਵੀ ਗਲਤ ਹੋਈ ਜਾਂਦਾ। ਫਿਰ ਸੋਚਿਆ ਯਾਰ ਸਹੀ ਕਿਵੇਂ ਕਰੀਏ, ਕਿਉਂਕਿ ਆਪਾਂ ਲੱਖ ਕਹਿ ਲਈਏ ਵੀ ਅਸੀਂ ਪੋਲੀਟਿਕਸ ਨਾਲ ਐਸੋਸੀਏਟਿਡ ਨਹੀਂ, ਇਹ ਗੱਲ ਗਲਤ ਆ। ਅਸੀਂ ਹਰ ਬੰਦਾ ਪੋਲੀਟਿਕਸ ਦੇ ਨਾਲ ਇਫੈਕਟ ਪੈਂਦਾ ਉਹਦੇ 'ਤੇ, ਜ਼ਿੰਦਗੀ 'ਤੇ ਡਾਇਰੈਕਟ ਪੈਂਦਾ ਹੋਵੇ, ਇਨਡਾਇਰੈਕਟ ਤਰੀਕੇ ਨਾਲ ਪੈਂਦਾ ਹੋਵੇ। ਉਹ ਚੀਜ਼ਾਂ ਨੂੰ ਲੈ ਕੇ ਇੱਥੇ ਜਦੋਂ ਵਿਚਰ ਰਹੇ ਸਾਂ, ਇੱਥੇ ਸਟੂਡੈਂਟ ਆਰਗੇਨਾਈਜੇਸ਼ਨ, ਇੱਥੇ ਪਲੇਟਫਾਰਮ ਇੱਕ ਜਿੱਥੇ ਆਪਾਂ ਗੱਲ ਰੱਖ ਸਕਦੇ ਹਾਂ, ਇੱਥੇ ਵੈਲਫੇਅਰ ਵੀ ਕਰ ਸਕਦੇ ਹਾਂ, ਉਹ ਸਕਿੱਲ ਸਿੱਖ ਸਕਦੇ ਹਾਂ ਅਤੇ ਉਹਨੂੰ ਲੈ ਕੇ ਅੱਗੇ ਚੱਲ ਸਕਦੇ ਹਾਂ। ਹੌਲੀ ਹੌਲੀ ਜੁੜਦੇ ਸੱਥ ਵਾਲਿਆਂ ਨਾਲ, ਭਾਈਆਂ ਨਾਲ, ਸਾਰਿਆਂ ਨਾਲ ਪ੍ਰੇਮ ਪਿਆਰ ਪਿਆ। ਉਹਨਾਂ ਨਾਲ ਵਿਚਰਦੇ ਰਹੇ, ਉਹਨਾਂ ਦੀ ਸੋਚ ਨੂੰ ਵੇਖਿਆ, ਉਹਨਾਂ ਦੇ ਕੰਮ ਕਰਨ ਦੇ ਜਜ਼ਬੇ ਨੂੰ, ਤਰੀਕੇ ਨੂੰ ਦੇਖਿਆ ਅਤੇ ਉਸ ਤੋਂ ਬਾਅਦ ਹੌਲੀ ਹੌਲੀ ਇਹਦੇ ਨਾਲ ਅਟੈਚ ਹੋ ਕੇ ਅਤੇ ਹੌਲੀ ਹੌਲੀ ਕੰਮ ਸਾਂਭਦੇ ਹੋਏ ਅਤੇ ਐਤਕੀ ਫਸਟ ਟਾਈਮ ਇਲੈਕਸ਼ਨ ਲੜਨ ਦੇ ਕਗਾਰ 'ਤੇ ਐਤਕੀ ਖੜ੍ਹ ਰਹੇ ਹਾਂ। ਯੋਧ, ਜੇ ਅਸੀਂ ਗੱਲ ਕਰਦੇ ਹਾਂ ਜਿਵੇਂ ਹੁਣ ਪੋਲੀਟਿਕਸ ਆ, ਸਟੂਡੈਂਟ ਪੋਲੀਟਿਕਸ ਦੀ ਗੱਲ ਕਰਦੇ ਹਾਂ ਅਸੀਂ, ਤਾਂ ਇਸ ਦੇ ਵਿੱਚ ਤੁਹਾਡੇ ਉੱਪਰ ਵੀ ਕਾਫੀ ਜਿਹੜਾ ਕਿ ਫੇਸ ਕਰਨਾ ਪਿਆ ਉਸ ਵਕਤ ਜਦੋਂ ਤੁਹਾਡੇ ਘਰ ਤੱਕ ਨੋਟਸ ਭੇਜ ਦਿੱਤੇ ਗਏ ਯੂਨੀਵਰਸਿਟੀ ਦੇ BC ਵੱਲੋਂ। ਅਤੇ ਫਿਰ ਉਹ ਚੀਜ਼ਾਂ ਨਾਲ ਕਿਵੇਂ ਨਿਬੜੇ? ਜਾਂ ਉਦੋਂ ਦੇ ਜਿਹੜਾ ਐਂ ਸੀਗਾ ਵੀ ਯਾਰ ਇੱਕ ਟਾਈਮ ਦੇ ਲਈ ਇਹ ਹੋ ਗਿਆ ਸੀਗਾ ਵੀ ਰੈਸਟੀਗੇਟ ਤਾਂ ਹੋਣਾ ਪਊ ਯੂਨੀਵਰਸਿਟੀ ਦੇ ਵਿੱਚੋਂ, ਜਦੋਂ ਐਡੇ ਐਡੇ ਨੋਟਸ ਘਰਾਂ ਦੇ ਵਿੱਚ ਚਲੇ ਜਾਣ ਤਾਂ ਫਿਰ ਘਰ ਦੇ ਵੀ ਦਬਾਅ ਪਾਉਣਾ ਸ਼ੁਰੂ ਕਰ ਦਿੰਦੇ ਆ। ਦੇਖੋ ਜੀ, ਸਿੱਖਾਂ ਕੋਲ ਬੜਾ ਵਧੀਆ ਸਿਧਾਂਤ ਹੈ ਵੀ ਸਿੱਖ ਸਰਬੱਤ ਦੇ ਭਲੇ ਦੀ ਗੱਲ ਕਰਦੇ ਆ, ਜੋ ਡਰਦੇ ਨਹੀਂ ਕਿਸੇ ਦੇ ਡਰਾਇਆ। ਇਹ ਖਿੱਤੇ ਦੀ ਕਹਿ ਲਓ ਵੀ ਮਹਾਰਾਜ ਦੀ ਐਡੀ ਬਖਸ਼ੀ। ਇੱਥੇ ਜਦੋਂ ਸਾਡਾ ਤੁਸੀਂ ਗੱਲ ਕਰ ਰਹੇ ਹੋ ਫੀ ਹਾਈਕ ਹੋਇਆ ਸੀ, ਮੈਸ ਦੇ ਖਾਣਿਆਂ ਦਾ ਇੱਥੇ ਰੇਟ ਵਧੇ ਸਨ, ਉਹਨੂੰ ਲੈ ਕੇ ਅਸੀਂ ਇੱਥੇ ਪ੍ਰੋਟੈਸਟ ਕੀਤਾ ਸੀ, ਕਿਉਂਕਿ ਉਹ ਸਿੱਧਾ ਹੀ ਹਾਈਕ ਨਾ ਕਰਤਾ ਸੀ। ਬੱਚੇ ਨਵੇਂ ਆਏ ਸਨ, ਇੱਕੋ ਦਮ ਰੇਟ ਵਧਾ ਦਿੱਤੇ, ਜਿਹੜਾ ਕਿ ਸਾਰਿਆਂ ਬੱਚਿਆਂ ਦੀ ਜੇਬਾਂ ਦੇ ਡਾਕਾ ਸੀ। ਉਹਨੂੰ ਲੈ ਕੇ ਅਸੀਂ ਇੱਥੇ ਪ੍ਰੋਟੈਸਟ ਸ਼ੁਰੂ ਕੀਤਾ। 30 ਦਿਨ ਉਹ ਪ੍ਰੋਟੈਸਟ ਲੜਿਆ ਅਤੇ ਜਿੱਤਿਆ ਵੀ। ਉਹਦੇ ਦੌਰਾਨ ਅਥਾਰਟੀਆਂ ਸਾਨੂੰ ਦਬਾਉਣਾ ਚਾਹੁੰਦੀਆਂ ਸਨ, ਉਹ ਦਬਾਉਣ ਲਈ ਉਹਨਾਂ ਨੇ ਸਾਡੇ ਘਰਾਂ ਤੱਕ ਉਹ ਨੋਟਿਸ ਕਰ ਲਏ, ਪਰ ਅਸੀਂ ਐਵੇਂ ਨਹੀਂ ਡਰਦੇ, ਕਿਉਂਕਿ ਇਹ ਸਾਡੇ ਹੱਕ ਸਨ, ਸਾਡਾ ਅਧਿਕਾਰ ਹੈ। ਮੈਂ ਕਾਨੂੰਨ ਵਿਭਾਗ ਦਾ ਵਿਦਿਆਰਥੀ ਹਾਂ, ਸਾਨੂੰ ਪਤਾ ਹੈ ਕੀ ਗਲਤ ਅਤੇ ਕੀ ਨਹੀਂ, ਕਿਉਂਕਿ ਜਿਹੜੇ ਸਾਡੇ ਹੱਕ ਨੇ ਉਹ ਅਸੀਂ ਲੈਣਾ ਜਾਣਦੇ ਹਾਂ। ਵੀ ਕੋਈ ਕਿਸੇ ਨੂੰ ਹੱਕ ਨਹੀਂ ਦਿੰਦਾ, ਜੋ ਲੈਂਦਾ ਸਿੱਧਾ ਆਪਣੇ ਡਟ ਕੇ ਮਹਾਰਾਜ ਦੀਆਂ ਪੰਕਤੀਆਂ ਨੇ ਉਹਦੇ ਵਿੱਚ, ਅਤੇ ਆ ਵੀ ਅਸੀਂ ਆਪਣੇ ਹੱਕ ਲੈਣੇ ਜਾਣਦੇ ਹਾਂ ਅਤੇ ਉਹ ਹੱਕ ਲੈ ਕੇ ਹਟਾਂਗੇ। ਲਏ ਅਸੀਂ, ਭਾਵੇਂ ਉਹ ਜੋ ਮਰਜ਼ੀ ਕਰਦੇ ਰਹਿਣਾ, ਅਸੀਂ ਫਿਰ ਪ੍ਰੈਸ਼ਰਾਈਜ਼ ਕਰਕੇ ਉਹ ਚੀਜ਼ ਨੂੰ, ਮਸਲੇ ਨੂੰ ਹੱਲ ਕਰਵਾਇਆ ਜੀ। ਜਿਹਦੇ ਜੇ ਅਸੀਂ ਗੱਲ ਕਰੀਏ ਪੰਜਾਬ ਦੀ ਪੋਲੀਟਿਕਸ ਦੇ ਵਿੱਚ ਬੜਾ ਜਿਹੜਾ ਕਿ ਨਿਘਾਰ ਆਉਣਾ ਸ਼ੁਰੂ ਹੋਇਆ। ਪੰਜਾਬ ਦੀ ਪੋਲੀਟਿਕਸ ਦੇ ਵਿੱਚੋਂ ਪਾਰਟੀਆਂ ਸਟੂਡੈਂਟ ਪੋਲੀਟਿਕਸ ਦੇ ਵਿੱਚ ਵੜਨੀਆਂ ਸ਼ੁਰੂ ਹੋ ਗਈਆਂ। ਕੀ ਲੱਗਦਾ ਗਾ ਜਿਹੜੀ ਰਾਜਨੀਤਿਕ ਜਾਂ ਸਿਆਸਤ ਆ ਜਿਹੜੀ ਉਹ ਸਟੂਡੈਂਟਾਂ ਦੇ ਵਿੱਚ ਵੜਨੀ ਜਾਇਜ਼ ਆ ਜਾਂ ਨਜਾਇਜ਼ ਆ? ਦੇਖੋ ਜੀ, ਜੇ ਤੁਹਾਡਾ ਢਾਂਚਾ ਜਾਂ ਕੋਈ ਵਿਜ਼ਨ ਕੁਝ ਐਡੀ ਸ਼ਾਨਦਾਰ ਹੈ, ਜੇ ਤੁਹਾਡੀ ਗਵਰਨਮੈਂਟ ਦੇ ਵਿੱਚ ਉਹ ਬੰਦਿਆਂ ਦੀ ਜੇ ਤੁਸੀਂ ਕੋਈ ਡਿਲੀਵਰ ਕਰ ਸਕਦੇ ਹੋ, ਤੇ ਫਿਰ ਤਾਂ ਸ਼ਾਇਦ ਕਿਤੇ ਨਾ ਕਿਤੇ ਐਸੋਸੀਏਟਿਡ ਹੋਣਾ ਕੋਈ ਮਾੜੀ ਗੱਲ ਹੁੰਦੀ ਨਹੀਂ। ਪਰ ਆਵੇ ਵੀ ਇਹ ਸਟੂਡੈਂਟ ਰਾਜਨੀਤੀ ਦੇ ਇਹਦੇ ਵਿੱਚ ਸਟੂਡੈਂਟਾਂ ਨੂੰ ਸਟੂਡੈਂਟ ਦੀ ਰਾਜਨੀਤੀ ਕਰਨੀ ਚਾਹੀਦੀ ਹੈ। ਉਹਦੇ ਵਿੱਚ MLA MPਆਂ ਜਾਂ CM ਦੀ ਇਨਵੋਲਵਮੈਂਟ ਨਹੀਂ ਹੋਣੀ ਚਾਹੀਦੀ, ਜੋ ਕਿ ਇੱਕ ਲੰਮੇ ਦਹਾਕੇ ਤੋਂ ਇੱਥੇ ਹੋ ਰਹੀ ਆ, ਕਿਉਂਕਿ ਉਹ ਕੰਮ ਤੇ ਕਰਦੇ ਨਹੀਂ ਹੈ। ਉਹਨਾਂ ਦੇ ਟੋਟਲ ਫੇਲੀਅਰ ਹੈ। ਅੱਜ ਤੱਕ ਅਕਾਲੀ ਦਲ ਦੀ ਸਰਕਾਰ ਰਹੀ,
ਕਾਂਗਰਸ ਦੀ ਸਰਕਾਰ ਰਹੀ ਜਾਂ ਬੜੀਆਂ ਸਰਕਾਰਾਂ ਰਹੀਆਂ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ, ਉਹਨਾਂ ਨੇ ਡਿਲੀਵਰ ਨਹੀਂ ਕੀਤਾ। ਉਹਦੇ ਬਾਬਤ ਅੱਜ ਸਾਡੀ ਇੰਡੀਅਨ ਸਟੇਟ ਦੇ ਵਿੱਚ, ਆ ਖਿੱਤੇ ਦੇ ਵਿੱਚ ਬੜਾ ਕ੍ਰਾਈਸਿਸ ਆ ਗਿਆ, ਜਿਹਦੀ ਵਜ੍ਹਾ ਨਾਲ ਯੂਥ ਬਾਹਰ ਮਾਈਗ੍ਰੇਟ ਹੋ ਰਿਹਾ, ਸਾਡੇ ਰਿਸੋਰਸਿਸ ਡਿਪਲੀਟ ਹੋ ਰਹੇ ਨੇ, ਜਵਾਨੀ ਸਾਡੀ ਭੱਜ ਰਹੀ ਹੈ। ਤੇ ਉਸ ਚੀਜ਼ਾਂ ਨੂੰ ਲੈ ਕੇ ਉਹ ਗਲਤ ਕਰਦੇ ਨੇ, ਤਾਂ ਕਰਕੇ ਇੱਥੇ ਬੱਚਿਆਂ ਨੂੰ ਗਲਤ ਐਜ਼ ਅ ਟੂਲ ਯੂਜ਼ ਕਰਦੇ ਆਏ ਨੇ। ਉਹ ਚੀਜ਼ ਗਲਤ ਨਹੀਂ ਹੋਣੀ ਚਾਹੀਦੀ। ਜੇ ਉਹ ਬੱਚਿਆਂ ਨੂੰ ਆ ਕੇ ਮਿਲਦੇ ਨੇ, ਸਾਰਾ ਸਾਲ ਮਿਲਦੇ ਨੇ, ਬੱਚਿਆਂ ਦੀ ਸੁਣਵਾਈ ਹੋਵੇ ਜਾਂ ਉਹਨਾਂ ਨੂੰ ਡਿਲੀਵਰ ਕਰਨ, ਐਜੂਕੇਸ਼ਨ ਦਾ ਗ੍ਰਾਫ ਉੱਤੇ ਚੁੱਕਣ, ਫਿਰ ਮਾੜੀ ਗੱਲ ਨਹੀਂ ਆ ਸਿਆਸਤ ਦੇ ਵਿੱਚ। ਪਰ ਇਹ ਵੀ ਸਿਆਸਤ ਤੁਹਾਡੀ ਚੰਗੀ ਹੋਣੀ ਚਾਹੀਦੀ ਹੈ। ਇਹ ਨਹੀਂ ਹੋਣਾ ਚਾਹੀਦਾ ਵੀ ਆਮ ਆਦਮੀ ਪਾਰਟੀ ਵਾਂਗੂ ਤੁਸੀਂ ਦੇਖ ਲਓ ਜਾਂ ਭਾਜਪਾ ਵਾਂਗੂ ਤੁਹਾਡੀਆਂ ਸਰਕਾਰਾਂ ਦੀ ਸਿੱਧੀ ਇਨਵੋਲਵਮੈਂਟ ਹੋਵੇ। ਤੁਹਾਡੇ ਐਮਐਲਏ ਇੱਥੇ ਮੀਤ ਢੇਰ ਵਰਗੇ ਆ ਕੇ ਹਫ਼ਤਾ ਬੈਠੇ ਰਹਿਣ, ਲੋਕਾਂ ਦੇ ਉਹਨਾਂ ਦੇ ਘਰ ਦੇ ਬਾਹਰ ਧਰਨੇ ਲੱਗਦੇ ਹੋਣ, ਸਟੂਡੈਂਟ ਟੀਚਰ ਉਹਨਾਂ ਦੇ ਘਰ ਦੇ ਬਾਹਰ ਬੈਠੇ ਆ ਵੀ ਸਾਡੇ ਲਈ ਪਾਲਿਸੀਆਂ ਬਣਾਓ, ਉਹ ਤਾਂ ਉਹਨਾਂ ਤੋਂ ਬਣਾਈਆਂ ਨਹੀਂ ਜਾਂਦੀਆਂ। ਇੱਥੇ ਆ ਕੇ ਉਹ ਬੱਚਿਆਂ ਨੂੰ ਪ੍ਰੈਸ਼ਰਾਈਜ਼ ਕਰ ਰਹੇ ਆ, ਫੋਟੋਆਂ ਖਿਚਾ ਰਹੇ ਆ, ਖਰੀਦ ਰਹੇ ਆ ਲੀਡਰਾਂ ਨੂੰ। ਜਿਹੜੇ ਸਾਰੇ ਪਾਰਟੀਆਂ ਦੇ ਨਕਾਰੇ ਹੋਏ ਲੀਡਰ ਸਨ, ਉਹਨਾਂ ਨੂੰ ਆ ਕੇ ਉਹ ਖਰੀਦ ਰਹੇ ਨੇ, ਜੁਆਇਨਿੰਗਾਂ ਕਰਵਾ ਰਹੇ ਨੇ। ਪੈਸੇ ਦਾ, ਪੰਜਾਬ ਸਰਕਾਰ ਦੇ ਰਿਸੋਰਸਿਸ ਦਾ, ਗੱਡੀਆਂ ਦਾ ਦੁਰਉਪਯੋਗ ਕੀਤਾ ਜਾ ਰਿਹਾ ਹੈ। ਪਿੰਡਾਂ ਦੇ ਵਿੱਚੋਂ ਲਿਆ ਕੇ ਉਹ ਬੰਦੇ ਜਿਹੜੇ ਪਿੰਡਾਂ ਦੇ ਵਿੱਚ ਕੋਈ ਵੜਦਾ ਨਹੀਂ ਹੈ, ਉਹਨਾਂ ਨੂੰ ਲਿਆ ਕੇ ਕੈਂਪਸ ਦੇ ਵਿੱਚ, ਕੁੜੀਆਂ ਦੇ ਹੋਸਟਲਾਂ ਦੇ ਵਿੱਚ ਖੜਾਇਆ ਜਾ ਰਿਹਾ ਮਾਹੌਲ ਬਣਾਉਣ ਨੂੰ ਕਿ ਯੂਥ ਵੀ ਸਾਡੇ ਨਾਲ ਹੈ। ਪਰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਯੂਥ ਉਹਨਾਂ ਦੀ ਚਾਲਾਂ ਨੂੰ ਸਮਝਦਾ ਹੈ ਕਿ ਉਹ ਕੀ ਕਰ ਰਹੇ ਨੇ। ਅੱਜ ਉਹ ਆਮ ਆਦਮੀ ਜਿਹੜੀ ਬੋਕਰ ਦੀ ਸਰਕਾਰ ਹੈ, ਲੋਕਾਂ ਨੂੰ ਕਹਿੰਦੇ ਆ ਵੀ ਅਸੀਂ ਆਮ ਆਦਮੀ ਆ, ਅਸੀਂ ਇਮਾਨਦਾਰੀ ਨਾਲ, ਉਹਨਾਂ ਦੀ ਅੱਜ ਸ਼ਰਾਬਾਂ ਫੜੀਚੀਆਂ ਨੇ ਯੂਨੀਵਰਸਿਟੀ ਦੇ ਵਿੱਚੋਂ, ਗੱਡੀਆਂ 'ਤੇ ਉਹਨਾਂ ਦੇ ਵਿੱਚੋਂ ਸ਼ਰਾਬ ਬਰਾਮਦ ਹੋਈ ਹੈ, ਪੁਲਿਸ ਉਹਨਾਂ ਨੂੰ ਲੈ ਕੇ ਗਈ ਹੈ। ਇਹ ਉਹਨਾਂ ਦੇ ਕਿਰਦਾਰ ਨੇ। ਭਾਜਪਾ ਦੀ ਸਰਕਾਰ ਹੈ, ਸਿੱਧਾ ਪ੍ਰੈਸ਼ਰਾਈਜ਼ ਕਰ ਰਹੀ ਹੈ। ਅੱਜ ਪਹਿਲੀ ਵਾਰ ਅਸੀਂ ਇਲੈਕਸ਼ਨ ਕੰਟੈਸਟ ਕਰਨ ਜਾ ਰਹੇ ਹਾਂ, ਸਾਨੂੰ ਮਾਰਚ ਕੱਢਣ ਦੇ ਮਸਲੇ ਦੇ ਉੱਤੇ ਉਹਨਾਂ ਤੋਂ ਦਬਾਉਣ ਦੀ ਕੋਸ਼ਿਸ਼ ਕੀਤੀ, ਸਾਡਾ ਨਾਂ ਨਹੀਂ ਪਾਇਆ। ਜਦੋਂ ਅਸੀਂ ਉੱਥੇ ਨਾਂ ਲੈ ਕੇ ਗਏ ਵੀ ਸਾਡਾ ਕਿਉਂ ਨਹੀਂ ਪਾਇਆ ਤੁਸੀਂ, ਫਿਰ ਕਹਿੰਦੇ ਨੇ ਤੁਹਾਨੂੰ ਅਗਲੇ ਦਿਨ ਦਿਆਂਗੇ। ਅਗਲੇ ਦਿਨ ਸਾਨੂੰ ਅਫੀਸ਼ੀਅਲ ਨੋਟਿਸ ਦਿੱਤੇ ਜਾਂਦੇ ਨੇ ਵੀ ਤੁਸੀਂ ਕੱਲ੍ਹ ਕੱਢ ਸਕਦੇ ਹੋ। ਤੇ ਜਦੋਂ ਕਿ ਕੱਲ੍ਹ ਸਾਡਾ ਟਾਈਮ ਸੀ ਕੱਢਣ ਦਾ, ਉਸ ਵੇਲੇ ਸਾਡੇ ਤੇ ਪ੍ਰੈਸ਼ਰਾਈਜ਼ ਕਰਕੇ ਪੁਲਿਸ ਤੋਂ ਉਤੋਂ ਡੀਐਸਪੀ ਐਸਪੀਆਂ ਤੋਂ ਫੋਨ ਕਰਾਏ ਜਾ ਰਹੇ ਆ ਵੀ ਤੁਸੀਂ ਨਹੀਂ ਕੱਢ ਸਕਦੇ। ਸਾਡੇ ਨਾਲ ਇੱਥੇ ਵਿਤਕਰੇ ਕੀਤੇ ਜਾ ਰਹੇ ਨੇ। ਅਥਾਰਟੀਆਂ ਸਰਕਾਰਾਂ ਧਿਰਾਂ ਨਾਲ, ਪੋਲੀਟੀਕਲ ਧਿਰਾਂ ਨਾਲ ਰਲ ਕੇ ਖੇਡ ਰਹੀਆਂ ਨੇ। ਉਹਨਾਂ ਨੂੰ ਪਤਾ ਵੀ ਸਟੂਡੈਂਟਾਂ ਨੇ ਜੇ ਦੁਬਾਰਾ ਕਾਬਜ ਹੋ ਗਏ ਜਾਂ ਉਹਨਾਂ ਨੇ ਸੰਭਾਲ ਲਿਆ ਤੇ ਸਾਨੂੰ ਇਹ ਸਿੱਧੇ ਕਰ ਦੇਣਗੇ। ਉਹ ਰਲ ਕੇ ਚੱਲਣਾ ਚਾਹੁੰਦੀਆਂ ਨੇ, ਉਹ ਸਾਨੂੰ ਪ੍ਰੈਸ਼ਰਾਈਜ਼ ਕਰ ਰਹੀਆਂ ਨੇ ਤਾਂ ਕਿ ਅਸੀਂ ਜਿਹੜੀਆਂ ਉਹਨਾਂ ਦੇ ਚਹੇਤੀਆਂ ਪਾਰਟੀਆਂ ਨੇ ਉਹਨਾਂ ਨੂੰ ਕਿਤੇ ਐਤਕੀ ਇਲੈਕਸ਼ਨਾਂ ਦੇ ਵਿੱਚ ਮਾਤ ਨਾ ਦੇ ਦਈਏ। ਉਹਦੇ ਜੀ ਤੁਸੀਂ ਕਿਹਾ ਕਿ ਇੱਥੋਂ ਸ਼ਰਾਬਾਂ ਫੜੀਆਂ ਗਈਆਂ, ਇੱਥੋਂ ਕਾਫੀ ਜਿਹੜਾ ਕਿ ਤੁਸੀਂ ਵੱਡਾ ਬਲੇਮ ਲਾ ਰਹੇ ਹੋ ਸਟੂਡੈਂਟ। ਅੱਜ ਪੁਲਿਸ ਫੜ ਕੇ ਲਗਾਈ, ਸਾਡੇ ਕੋਲ ਬਕਾਇਦਾ ਵੀਡੀਓ ਨੇ। ਇਸ ਗੱਲ ਤੋਂ ਭੱਜ ਕਿਵੇਂ ਸਕਦੇ ਨੇ? ਹੋਟਲ ਮੈਨੇਜਮੈਂਟ ਡਿਪਾਰਟਮੈਂਟ ਦੇ ਕੋਲੋਂ ਉਹਨਾਂ ਦੀ ਗੱਡੀ ਦੇ ਵਿੱਚ ਉਹਨਾਂ ਦੇ ਸਟicker ਲੱਗੇ ਹੋਏ ਆ, ਪੁਲਿਸ ਉਹਨਾਂ ਨੂੰ ਲੈ ਕੇ ਗਈ ਹੈ। ਵੀਡੀਓ ਬਾਹਰ ਆਈਆਂ ਨੇ, ਉਸ ਗੱਲ ਦਾ ਜਵਾਬ ਦੇਣ ਵੀ ਨਹੀਂ ਆਇਆ, ਉਹਨਾਂ ਦੀ ਕੋਈ ਸਪਸ਼ਟੀਕਰਨ ਦੇਣ। ਜਿਵੇਂ ਹੁਣ ਉਹ ਕਹਿ ਰਹੇ ਨੇ, ਕਹਿੰਦੇ ਅਸੀਂ ਤਾਂ ਇਮਾਨਦਾਰ ਹਾਂ, ਅਸੀਂ ਤਾਂ ਭਗਤ ਸਿੰਘ ਦੀ ਸੋਚ ਤੇ ਚੱਲ ਰਹੇ ਹਾਂ। ਕਾਹਦੀ ਭਗਤ ਸਿੰਘ ਦੀ ਸੋਚ ਹੈ? ਉਹਨਾਂ ਦੇ 5-5 ਐਮਐਲਏ ਇੱਥੇ ਬੈਠੇ ਨੇ, ਲੋਕੀ ਉਹਨਾਂ ਨੇ ਪਾਲਿਸੀ ਬਣਾਉਣ ਲਈ ਉਹਨਾਂ ਨੇ ਵਿਧਾਨ ਸਭਾ 'ਚ ਘੱਲਿਆ, ਉਹ ਤੇ ਉਹਨਾਂ ਤੋਂ ਬਣਾਈਆਂ ਨਹੀਂ ਜਾਂਦੀਆਂ। ਪਹਿਲੋਂ ਉਹੀ ਆਮ ਆਦਮੀ ਸਰਕਾਰ ਸੀ। ਅੱਜ ਐਜੂਕੇਸ਼ਨ ਦੀ ਉਹ ਗੱਲ ਕਰਦੇ ਨੇ, ਐਜੂਕੇਸ਼ਨ ਦੇ ਪ੍ਰਾਈਵੇਟਾਈਜੇਸ਼ਨ ਕਰਨ ਦੇ ਵਿੱਚ ਉਹਨਾਂ ਦਾ ਮੋਦੀ ਸਰਕਾਰ ਵਾਂਗੂ ਪੂਰਾ ਜ਼ੋਰ ਲੱਗਾ ਖੜਾ। ਕਿਹੜੀ ਚੀਜ਼ 'ਚ ਉਹ ਵਧੀਆ ਕਰ ਰਹੇ ਨੇ? ਹੁਣ ਰਾਜ ਸਭਾ ਦੇ ਵਿੱਚ ਪ੍ਰਾਈਵੇਟ ਯੂਨੀਵਰਸਿਟੀਆਂ ਨੁਮਾਇੰਦੇ ਇਕੱਲੇ, ਪਬਲਿਕ ਯੂਨੀਵਰਸਿਟੀਆਂ ਨੂੰ ਪੈਸਾ ਨਹੀਂ ਦਿੱਤਾ ਜਾ ਰਿਹਾ। ਇੱਥੇ ਉਹ ਸੈਨੇਟ ਮੈਂਬਰ ਨੇ, ਐਕਸ ਆਫੀਸ਼ੀਓ ਮੈਂਬਰ ਨੇ ਸੈਨੇਟ ਦੇ, ਮੀਤ ਢੇਰ, ਕਦੀ ਉਹਦੇ ਵਿੱਚ ਪ੍ਰੈਜ਼ੈਂਟ ਨਹੀਂ ਹੋਏ। ਸਾਡੀ ਯੂਨੀਵਰਸਿਟੀ ਦੀ ਇਕਨੋਮਿਕ ਕ੍ਰਾਈਸਿਸ ਦੇ ਵਿੱਚੋਂ ਗੁਜ਼ਰ ਰਹੀ ਹੈ, ਕਦੀ ਉੱਥੇ ਪ੍ਰੈਜ਼ੈਂਟ ਨਹੀਂ ਹੋਏ। ਅੱਜ ਇਲੈਕਸ਼ਨ ਆ ਗਏ ਨੇ, ਪਹਿਲੀ ਵਾਰ ਲੜ ਰਹੇ ਨੇ ਤੇ ਆ ਕੇ ਇੱਥੇ ਸਾਰੀਆਂ ਰਾਤ ਦਿਨ ਰਾਤ ਹੋਸਟਲਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਮਿਲ ਰਹੇ ਨੇ। ਜੇ ਮਿਲਣਾ ਹੈ ਤੇ ਸਾਰਾ ਸਾਲ ਮਿਲੋ, ਪੈਸਾ ਵੰਡਣਾ ਹੈ ਤੇ ਬੱਚਿਆਂ ਨੂੰ, ਯੂਨੀਵਰਸਿਟੀਆਂ ਨੂੰ ਸਿੱਧਾ ਦਿਓ ਤਾਂ ਕਿ ਉਹ ਸਾਰੇ ਆਮ ਆਦਮੀ ਦੇ ਘਰਾਂ ਤੱਕ ਪਹੁੰਚ ਸਕੇ, ਆਰਡੀਨਰੀ ਸਟੂਡੈਂਟ ਤੱਕ ਪਹੁੰਚ ਸਕੇ। ਇਹ ਨਹੀਂ ਵੀ ਸਿਲੈਕਟਿਵ ਤੁਹਾਡੇ ਚੁਣੇ ਹੋਏ ਨੁਮਾਇੰਦੇ ਜਿਨ੍ਹਾਂ ਨੂੰ ਤੁਸੀਂ ਟੂਲ ਦੀ ਤਰ੍ਹਾਂ ਯੂਜ਼ ਕਰਨੇ ਚਾਹੁੰਦੇ ਹੋ ਉਹਨਾਂ ਤੱਕ ਹੀ ਪਹੁੰਚੇ। ਕੀ ਲੱਗਦਾ ਹੁਣ ਮਾਹੌਲ ਕੀ ਆ ਜਿਹੜਾ ਯੂਨੀਵਰਸਿਟੀ ਦਾ ਮਾਹੌਲ ਆ? ਜਿਵੇਂ ਪਿਛਲੇ ਸਾਲ ਲੋਕਡਾਊਨ ਰਿਹਾ ਤੇ ਤੁਸੀਂ ਕਹਿ ਰਹੇ ਹੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਆ ਗਈ ਤੇ ਉਹਨਾਂ ਦੇ ਨੁਮਾਇੰਦੇ ਵੀ ਆ ਕੇ ਇੱਥੇ ਬਹਿੰਦੇ ਨੇ। ਕੀ ਲੱਗਦਾ ਗਾ ਪੰਜਾਬ ਦੇ ਜਿਹੜੇ ਸਟੂਡੈਂਟ ਨੇ ਉਹ ਇੱਥੇ ਰਹਿਣਾ ਨਹੀਂ ਚਾਹੁੰਦੇ, ਪੰਜਾਬ ਦੇ ਸਟੂਡੈਂਟ ਇੱਥੋਂ ਕੂਚ ਕਰ ਰਹੇ ਨੇ, ਪਰ ਚੰਡੀਗੜ੍ਹ ਜਿਹੜਾ ਪੰਜਾਬ ਦਾ ਹੱਕ ਸੀ ਉਸ ਨੂੰ ਦੱਬਿਆ ਜਾ ਰਿਹਾ? ਦੇਖੋ ਜੀ, ਉਹਨਾਂ ਤੇ ਜਿਹੜਾ ਉਹਨਾਂ ਦੇ ਕੰਮ ਨੇ, ਜਿਹੜੇ ਕੰਮਾਂ ਨੂੰ ਉਹਨਾਂ ਦੇ ਘੱਲਿਆ ਗਿਆ ਅਸੈਂਬਲੀ ਲੋਕਾਂ ਦੇ ਵਿੱਚ, ਲੋਕਾਂ ਨੇ ਉਹਨਾਂ ਨੇ 92 ਐਮਐਲ ਦਿੱਤੇ ਨੇ, ਉਹ ਤੇ ਉਹਨਾਂ ਦੇ ਕੰਮ ਹੁੰਦੇ ਨਹੀਂ। ਭਾਵੇਂ ਉਹ ਜਿਹੜੇ ਵੀ ਇਹਨਾਂ ਦੇ ਡਿਸਪਿਊਟ ਚੱਲਦੇ ਨੇ ਜਾਂ ਜਿਹੜੇ ਮਸਲੇ ਨੇ, ਭਾਵੇਂ ਅੱਜ ਸਾਡੀ ਇਕਨੋਮਿਕ ਕ੍ਰਾਈਸਿਸ ਹੈ ਪੰਜਾਬ ਦੇ ਵਿੱਚ, ਤੁਸੀਂ ਦੇਖੋਗੇ ਆਪਣਾ ਅਰਥ ਸ਼ਾਸਤਰ ਦੇ ਹਿਸਾਬ ਨਾਲ, ਉਸ ਭਾਵੇਂ ਆਪਣੇ ਐਗਰੀਕਲਚਰ ਜਾਂ ਸਾਡਾ ਪਾਣੀ ਡਿਪਲੀਟ ਹੋ ਰਿਹਾ, ਪੋਲਿਊਸ਼ਨ ਵੱਧ ਰਿਹਾ, ਸਾਡੀ ਜਵਾਨੀ ਬਾਹਰ ਜਾ ਰਹੀ, ਜਿਹੜੇ ਨਸ਼ਿਆਂ ਨਾਲ ਮੁੰਡੇ ਮਰ ਰਹੇ ਨੇ, ਉਸ ਮਸਲਿਆਂ 'ਤੇ ਉਹਨਾਂ ਕੋਲ ਕੋਈ ਜਵਾਬ ਨਹੀਂ।
ਜਿਹੜੇ ਦੂਜੇ ਕੰਮ ਨੇ ਉਹਨਾਂ ਤੇ ਜ਼ੋਰ ਲੱਗਾ ਹੈ। ਸਿਰਫ ਸਿਆਸਤ ਨੂੰ, ਸੱਤਾ ਨੂੰ ਹਥਿਆਉਣ ਲਈ ਉਹਨਾਂ ਦਾ ਜ਼ੋਰ ਲੱਗਾ ਪਿਆ ਵੀ ਇੱਕ ਵਾਰ ਆ ਗਿਆ ਤੇ ਲੋਕਾਂ ਦਾ ਲੁੱਟ ਖਸੁੱਟ ਕਰਕੇ ਤੇ ਦੁਬਾਰਾ ਇੱਥੇ ਪੈਸਾ ਲਾ ਕੇ ਦੁਬਾਰਾ ਇਹਨਾਂ ਤੋਂ ਸਿਆਸਤ ਖੋਹ ਲਈ ਜਾਏ। ਉਸ ਚੀਜ਼ਾਂ ਤੇ ਉਹਨਾਂ ਦਾ ਧਿਆਨ ਹੈ, ਨਾ ਕਿ ਲੋਕਾਂ ਦੇ ਆਮ ਜ਼ਿੰਦਗੀ ਦੇ ਜਿਹੜੇ ਲੋਕਾਂ ਨੇ ਉਹਨਾਂ ਨੇ ਚੁਣ ਕੇ ਘੱਲਿਆ ਸੀ ਵੀ ਸਾਡੇ ਲਈ ਫੈਸਲੇ ਲਓ ਉਹਨਾਂ ਦੇ। ਸੱਥ ਦਾ ਕੀ ਜਿਹੜਾ ਕਿ ਮੈਨੀਫੈਸਟੋ ਆ ਸਟੂਡੈਂਟਾਂ ਦੇ ਲਈ ਉਹ ਕੀ ਰਹਿਣ ਵਾਲਾ ਗਾ? ਸਾਡਾ ਸਭ ਤੋਂ ਪਹਿਲਾ ਏਜੰਡਾ ਤੇ ਇਹ ਜੀ, ਇੱਥੇ 15-16 ਹਜ਼ਾਰ ਬੱਚਾ ਇੱਕ ਨੁਮਾਇੰਦੇ ਨੂੰ ਚੁਣ ਕੇ ਘੱਲਦਾ ਹੈ ਉੱਤੇ ਕਾਉਂਸਲ ਦੇ ਵਿੱਚ। ਉਹਦੇ ਵਿੱਚ ਤੁਸੀਂ ਇਹ ਜਾਣ ਕੇ ਗੱਲ ਹੈਰਾਨੀ ਹੋਵੇਗੀ ਵੀ ਕਈ ਸਾਲਾਂ ਤੋਂ ਪੋਲੀਟੀਕਲ ਧਿਰਾਂ ਉਹਨਾਂ ਦੀ ਸਟੇਟ ਸੈਂਟਰ ਗਵਰਨਮੈਂਟਾਂ ਰਹੀਆਂ ਨੇ। ਇੱਥੇ ਜਿਹੜਾ ਨੁਮਾਇੰਦਾ ਘੱਲਿਆ ਜਾਂਦਾ ਉਹਦੀ ਸੈਨੇਟ ਦੇ ਵਿੱਚ ਕੋਈ ਸਹੀ ਨਹੀਂ ਹੈ। ਉਹ ਬੰਦਾ ਉੱਤੇ ਸਿਰਫ ਇੱਕ ਜਾ ਕੇ ਚਿੱਟੇ ਹਾਥੀ ਵਾਂਗੂ ਬਹਿੰਦਾ ਹੈ ਜਾਂ ਚਿੱਟ ਜੀ ਦੇ ਥਰੂ DSW ਥਰੂ ਮਾੜਾ ਮੋਟਾ ਸੁਝਾਅ ਦੇ ਸਕਦਾ। ਉਹਨੂੰ ਕੋਈ ਵੋਟ ਦਾ ਅਧਿਕਾਰ ਨਹੀਂ। ਐਡਾ ਡੈਮੋਕ੍ਰੇਸੀ ਦੇ ਵਿੱਚ ਇਵੈਂਟ ਇੱਥੇ ਕਰਾਇਆ ਜਾਂਦਾ ਹੈ, ਚੋਣਾਂ ਕਰਵਾਈਆਂ ਜਾਂਦੀਆਂ ਨੇ। ਸਭ ਤੋਂ ਪਹਿਲਾਂ ਸਾਡਾ ਏਜੰਡਾ ਇਹ ਵੀ ਜਿਹੜਾ ਕਾਉਂਸਲ ਦੇ ਉਹਦੇ ਕੋਲ ਵੋਟਿੰਗ ਅਧਿਕਾਰ ਹੋਣਾ ਚਾਹੀਦਾ ਤਾਂ ਕਿ ਸਾਡੀਆਂ ਤੇ ਫੀਸਾਂ ਵਧਣ, ਭਾਵੇਂ ਤੇ ਸਾਡੇ ਕੋਈ ਵੀ ਫੈਸਲੇ ਲਏ ਜਾਣ ਉਹਦੇ ਵਿੱਚ ਸਾਡੇ ਨੁਮਾਇੰਦਿਆਂ ਦਾ ਚੁਣਿਆ ਹੋਏ ਦਾ ਅਧਿਕਾਰ ਹੋਵੇ, ਗੱਲ ਰੱਖ ਸਕਣ, ਉੱਥੇ ਵੋਟ ਕਰ ਸਕਣ। ਪਹਿਲਾਂ ਇਹ ਵੇ ਉਸ ਦੇ ਨਾਲ ਇੱਥੇ ਲਾਇਬ੍ਰੇਰੀਆਂ ਦੀ ਕੈਪੈਸਿਟੀ ਬੜੀ ਘੱਟ ਹੈ, ਉਹਨੂੰ ਵਧਾਉਣ ਨੂੰ ਲੈ ਕੇ, ਖਾਣਿਆਂ ਦੀ ਕੁਆਲਿਟੀ ਬੜੀ ਡੀਗ੍ਰੇਡ ਹੋ ਗਈ ਹੈ ਉਹਨੂੰ ਲੈ ਕੇ, ਜਾਂ ਇੱਥੇ ਸਾਡੇ ਹੋਸਟਲਾਂ ਰਹਿਣ ਬਸੇਰੇ ਦੀ ਕੈਪੈਸਿਟੀ ਘੱਟ ਹੈ, ਬੱਚਿਆਂ ਨੂੰ ਹੋਸਟਲਾਂ ਦੀ ਸੀਟਾਂ ਘੱਟ ਨੇ। ਸਰਕਾਰਾਂ ਦਾ ਫਰਜ਼ ਸੀ ਜਾਂ ਇੱਥੇ ਸਟੂਡੈਂਟ ਕਾਉਂਸਲਾਂ ਦੇ ਵਿੱਚ ਜਿਹੜੇ ਨੁਮਾਇੰਦਿਆਂ ਦੀਆਂ ਜੋ ਧਿਰਾਂ ਦੀਆਂ ਪਾਰਟੀਆਂ ਰਹੀਆਂ ਨੇ ਉਹਨਾਂ ਦਾ ਫਰਜ਼ ਸੀ ਉੱਤੋਂ ਹੋਸਟਲ ਲੈ ਕੇ ਆਉਣੇ ਤਾਂ ਕਿ ਸਾਡੇ ਪੰਜਾਬ ਹਰਿਆਣੇ ਦੇ ਬੱਚੇ ਆ ਕੇ, ਇਹ ਖਿੱਤੇ ਦੇ ਬੱਚੇ ਆ ਕੇ, ਜਿਹੜਾ ਮਨਿਊਟ ਬੜਾ ਪੜ੍ਹਿਆ ਲਿਖਿਆ ਸੈਕਸ਼ਨ ਆਉਂਦਾ ਹੈ ਇੱਥੇ ਪੜ੍ਹ ਸਕੇ, ਰੋਸ਼ਨ ਹੋ ਕੇ ਪਿੰਡਾਂ ਨੂੰ ਜਾ ਸਕੇ, ਕਿਉਂਕਿ ਅਕੋਮੋਡੇਸ਼ਨ ਇਸ ਸ਼ਹਿਰ 'ਚ ਬੜੀ ਮਹਿੰਗੀ ਹੈ। ਸੋ ਕਾਫੀ ਸਾਰੇ ਇਸ ਦੇ ਨਾਲ ਹੋਰ ਲੈਂਦੇ ਏਜੰਡਿਆਂ ਨੂੰ ਲੈ ਕੇ ਅਸੀਂ ਕੰਮ ਕਰ ਰਹੇ ਹਾਂ ਤੇ ਐਤਕੀ ਡਿਲੀਵਰ ਕਰਕੇ ਵੀ ਦਿਖਾਵਾਂਗੇ, ਪਹਿਲੋਂ ਵੀ ਕਰਕੇ ਦਿਖਾਵਾਂਗੇ। ਅੱਜ ਤੱਕ ਬਿਨਾਂ ਸਿਆਸਤ ਦੇ ਵਿੱਚ ਆਏ, ਬਿਨਾਂ ਪਾਵਰ ਦੇ ਵਿੱਚ ਆਏ, ਇੱਥੇ ਅਸੀਂ ਸਟੇਟ ਗਵਰਨਮੈਂਟ ਨੂੰ ਵੀ ਰਾ ਕੇ ਦਿਖਾਇਆ ਹੈ, ਇੱਥੇ ਸੈਂਟਰ ਗਵਰਨਮੈਂਟ ਨੂੰ ਵੀ ਰਾ ਕੇ ਦਿਖਾਇਆ ਹੈ। ਸੈਂਟਰਲਾਈਜੇਸ਼ਨ ਦਾ ਮਸਲਾ ਸੀ, ਅਸੀਂ ਪੰਜਾਬ ਵਿਧਾਨ ਸਭਾ ਦੇ ਵਿੱਚ ਰੈਜ਼ੋਲੂਸ਼ਨ ਮੂਵ ਕਰਾਇਆ, ਉੱਥੇ ਲੈ ਕੇ ਮੰਗ ਪੱਤਰ ਦਿੱਤਾ ਸੀ ਤੇ ਉਸ ਨੂੰ ਪਾਸ ਕਰਵਾ ਕੇ ਸੈਂਟਰਲਾਈਜੇਸ਼ਨ ਦਾ ਮਸਲਾ ਰਖਾਇਆ। ਅਸੀਂ ਪੰਜਾਬ ਦੇ ਵਿੱਚ ਮੱਤੇਵਾੜਾ ਮੂਵਮੈਂਟ ਲੜ ਕੇ ਦਿਖਾਈ ਵੀ ਸਾਡੀ ਸਮਾਜ ਪ੍ਰਤੀ ਸਟੂਡੈਂਟਸ ਦੀ ਕੀ ਜਾਗਰੂਕਤਾ ਹੈ, ਸਾਡਾ ਕੀ ਧਰਮ ਬਣਦਾ ਹੈ, ਕੀ ਅਸੀਂ ਡਿਲੀਵਰ ਕਰਨਾ ਚਾਹੁੰਦੇ ਹਾਂ ਸੋਸਾਇਟੀ ਨੂੰ ਲੈ ਕੇ। ਅਸੀਂ ਉਹ ਮੂਵਮੈਂਟ ਬਿਲਟ ਅਪ ਕੀਤੀ ਤੇ ਤੁਹਾਨੂੰ ਪਤਾ ਹੈ ਵੀ ਮੱਤੇਵਾੜਾ ਦਾ ਜਿਹੜਾ ਪ੍ਰੋਜੈਕਟ ਸੀ ਉਹਨੂੰ ਗਵਰਨਮੈਂਟ ਨੇ ਪਿੱਛੇ ਵਿਡਰਾਅ ਵੀ ਕਰ ਲਿਆ। ਸੋ ਬੜੀਆਂ ਚੀਜ਼ਾਂ ਨੂੰ ਲੈ ਕੇ ਅਸੀਂ ਐਤਕੀ ਕੰਟੈਸਟ ਕਰ ਰਹੇ ਹਾਂ, ਡਿਲੀਵਰ ਵੀ ਕਰ ਰਹੇ ਹਾਂ। ਨਿਰਾ ਇਹ ਨਹੀਂ ਵੀ ਸਿਆਸਤ, ਅਸੀਂ ਬਦਲਾਅ ਵੀ ਲੈ ਕੇ ਆ ਰਹੇ ਹਾਂ। ਤੁਸੀਂ ਬਦਲਾਅ ਦੀ ਗੱਲ ਕਰੀਏ, ਬਦਲਾਅ ਤਾਂ ਭਗਵੰਤ ਮਾਨ ਵਰਗੇ ਵੀ ਲੈ ਕੇ ਆਏ ਸੀ ਪੰਜਾਬ ਦੇ ਵਿੱਚ। ਜੇ ਪੰਜਾਬ ਦੀ ਸਿਆਸਤ ਚੱਲਦੀ ਹੈ ਤਾਂ ਇਸ ਯੂਨੀਵਰਸਿਟੀ ਨੂੰ ਚੱਲਦੀ ਆ, ਪਰ ਭਗਵੰਤ ਮਾਨ ਵਰਗੇ ਵੀ ਬਦਲਾਅ ਦੀ ਗੱਲ ਕਰਦੇ ਸੀ, ਉਹ ਵੀ ਲੈ ਕੇ ਆਏ ਨੇ ਪੰਜਾਬ 'ਚ। ਉਹ ਤੇ ਦੇਖੋ ਜੀ, ਲੋਕਾਂ ਕੋਲ ਹੋਰ ਕੋਈ ਰਾਹ ਨਹੀਂ ਰਿਹਾ ਸੀ। ਅਕਾਲੀਆਂ ਨੇ ਜਾਂ ਕਾਂਗਰਸੀਆਂ ਨੇ ਇੱਥੇ ਹਾਲ ਹੀ ਐਸਾ ਕਰਤਾ, ਲੋਕੀ ਇੰਨੇ ਅੱਕਿਆਂ ਨੂੰ ਕੋਈ ਹੋਰ ਉਹਨਾਂ ਨੂੰ ਮੌਕਾ ਦਿੱਤਾ ਵੀ ਸ਼ਾਇਦ ਇਹਨਾਂ ਨੂੰ ਚੁਣ ਕੇ ਦੇਖ ਲਈਏ, ਪਰ ਉਹਨਾਂ ਨੇ ਲੋਕਾਂ ਦੇ ਆਮ ਆਦਮੀ ਦੇ ਨਾਂ 'ਤੇ ਉਹਨਾਂ ਨੇ ਬੜਾ ਧੱਬਾ ਲਾਇਆ ਕਿਉਂਕਿ ਉਹਨਾਂ ਨੇ ਅੱਜ ਤੱਕ ਡਿਲੀਵਰ ਕਰਕੇ ਨਹੀਂ ਦਿਖਾ ਰਹੇ। ਭਗਵੰਤ ਮਾਨ ਸਾਹਿਬ ਤੇ ਬੜੇ ਐਲੀਗੇਸ਼ਨ ਲੱਗਦੇ ਆ ਰਹੇ ਨੇ ਵੀ ਉਹ ਸ਼ਰਾਬ ਨਾਲ ਡੱਕੇ ਰਹਿੰਦੇ ਨੇ, ਜਾਂ ਉਹਨਾਂ ਦੀ ਬੜੀਆਂ ਵੀਡੀਓ ਵਾਇਰਲ ਹੋਈ ਵੀ ਉਹਦੇ ਵਾਲੀ ਚੰਗੀਆਂ ਗੱਲਾਂ ਨਹੀਂ ਹੁੰਦੀਆਂ। ਕੋਈ ਪਾਲਿਸੀ ਐਵੇਂ ਦੀ ਨਹੀਂ ਲੈ ਕੇ ਆ ਰਹੇ, ਬੜੀਆਂ ਉਹਨਾਂ ਗੱਲਾਂ ਕੀਤੀਆਂ ਵੀ ਅਸੀਂ ਇਹ ਕਰ ਰਹੇ ਹਾਂ, ਉਹ ਕਰ ਰਹੇ ਹਾਂ। ਉਹੀ ਜਿਹੜੀਆਂ ਪੁਰਾਣੀਆਂ ਸਰਕਾਰਾਂ ਦੀਆਂ ਨੀਤੀਆਂ ਸਨ ਉਹਨਾਂ ਨੂੰ ਲੈ ਕੇ ਆ ਰਹੇ ਨੇ। ਇਸ ਤੋਂ ਇਲਾਵਾ ਜਿਹੜਾ ਅੱਜ ਚੇਂਜ ਚਾਹੀਦਾ ਸੀ ਉਹ ਨਹੀਂ ਕੀਤਾ। ਅਸੀਂ ਦੇਖੋ ਜੀ, ਇੱਥੇ ਚੇਂਜ ਦੀ ਗੱਲ ਕਰਦੇ ਹਾਂ, ਅਸੀਂ ਚੇਂਜ ਪਹਿਲਾਂ ਲੈ ਕੇ ਆਏ, ਅਸੀਂ ਉਹ ਸ਼ੁਰੂ ਕਰਕੇ ਦਿਖਾ ਕੇ ਵਿਖਾਇਆ। ਇਹ ਨਹੀਂ ਵੀ ਅਸੀਂ ਨਿਰੀਆਂ ਗੱਲਾਂ ਹੀ ਮਾਰਦੇ ਹੁੰਦਾ ਹੁਣ। ਜਿਹਦੇ ਲੱਗਦਾ ਵੀ ਇੱਥੋਂ ਪੋਲੀਟਿਕਸ ਚੱਲੂਗੀ, ਇੱਥੋਂ ਜਿਹਦਾ ਸਿਆਸਤ ਦੇ ਵਿੱਚ ਜਾਊਗਾ ਤਾਂ ਉਹ ਵਿਧਾਨ ਸਭਾ ਦੀਆਂ ਪੌੜੀਆਂ ਵੀ ਚੜੂਗਾ ਕਿਸੇ ਦਿਨ। ਦੇਖੋ ਜੀ, ਉਹ ਤਾਂ ਸਮਾਂ ਤੈਅ ਕਰਦਾ। ਅਸੀਂ ਹਾਲੇ ਸਿੱਖ ਰਹੇ ਹਾਂ, ਪਲੇਟਫਾਰਮ ਸਿੱਖਣ ਲਈ ਹੁੰਦੇ ਆ। ਸਾਡਾ ਫਸਟ ਏਜੰਡਾ ਸੀ ਇੱਥੋਂ ਸਿੱਖ ਕੇ ਕਲੈਕਟਿਵ ਲੀਡਰਸ਼ਿਪ ਅੱਗੇ ਕਰ ਸਕੀਏ। ਸਿੱਖ ਰਹੇ ਹਾਂ, ਦਿਨ ਪਰ ਦਿਨ ਅੱਗੇ ਚੱਲ ਰਹੇ ਹਾਂ। ਵੇ ਵੀ ਲੀਡਰਸ਼ਿਪ ਸਕਿੱਲ ਸਿੱਖਾਂਗੇ, ਕਿਤੇ ਨਾ ਕਿਤੇ ਜਿੱਥੇ ਵੀ ਜਾਵਾਂਗੇ ਬਿਹਤਰ ਡਿਲੀਵਰ ਕਰਾਂਗੇ, ਇੱਕ ਸਮਾਜ ਨੂੰ ਨਵੀਂ ਦਿਸ਼ਾ ਦੇਵਾਂਗੇ, ਕੁਝ ਕਰਕੇ ਦਿਖਾਵਾਂਗੇ। ਉਹ ਮਹਾਰਾਜ ਦੇ ਹੱਥੇ ਜਿੱਧਰ ਵੀ ਲੈ ਕੇ ਜਾਏਗਾ ਉਹ ਸਮਾਂ ਤੈਅ ਕਰਦਾ ਹੈ। ਇਹ ਬੰਦੇ ਦੇ ਸੋਚਿਆ ਜਾਂ ਤੈਅ ਕੀਤਾ ਕੁਝ ਨਹੀਂ ਹੁੰਦਾ ਜੀ। ਉਹਦੇ ਫਿਰ ਕੀ ਲੱਗਦਾ ਜੇ ਤੁਸੀਂ ਇੱਥੋਂ ਜਿੱਤਦੇ ਜਾਂਦੇ ਹੋ, ਜਿਹੜੇ ਪੰਜਾਬ ਦੇ ਮਸਲੇ ਨੇ ਉਹਨਾਂ ਦੇ ਉੱਪਰ ਵੀ ਗੌਰ ਕਰੋਗੇ ਜਾਂ ਫਿਰ ਇਕੱਲਾ ਯੂਨੀਵਰਸਿਟੀ ਤੱਕ ਹੀ ਸੀਮਤ ਰਹਿ ਜਾਓਗੇ? ਜੀ ਅਸੀਂ ਪਹਿਲੋਂ ਤੇ ਇੱਥੋਂ ਦੇ ਜਿਹੜੇ ਸਾਡੇ ਏਜੰਡਾਜ਼ ਨੇ, ਜਿਹੜੇ ਮਸਲਿਆਂ ਨੂੰ ਅਸੀਂ ਲੈ ਕੇ ਇੱਥੇ ਚੋਣਾਂ ਲੜਾਂਗੇ, ਪਹਿਲਾਂ ਤੋਂ ਉਹਨੂੰ ਡਿਲੀਵਰ ਕਰਕੇ ਦਿਖਾਵਾਂਗੇ, ਬੱਚਿਆਂ ਨੂੰ ਕਰਕੇ ਵਿਖਾਵਾਂਗੇ ਵੀ ਜਿਹੜੇ ਵਾਅਦੇ ਕੀਤੇ ਆ ਉਹ ਡਿਲੀਵਰ ਕਰਕੇ ਦਿਖਾਵਾਂਗੇ ਤਾਂ ਕਿ ਸਾਡੇ ਬੱਚੇ ਆ ਕੇ ਇੱਥੇ ਬਿਹਤਰ ਐਜੂਕੇਸ਼ਨ ਲੈ ਸਕਣ। ਜਿਹੜਾ ਬਾਹਰ ਜਾਣ ਦਾ ਰੁਖਸਤ ਉਹਨੂੰ ਘਟਾਇਆ ਜਾ ਸਕੇ ਜਿੰਨਾ ਘੱਟ ਤੋਂ ਘੱਟ। ਇਸ ਦੇ ਨਾਲ ਜਿਹੜੀ ਸਮਾਜ ਪੱਖੀ ਸਾਡੀਆਂ ਜ਼ਿੰਮੇਵਾਰੀਆਂ ਬਣਦੀਆਂ ਨੇ ਉਧਰ ਨੂੰ ਵੀ ਹੌਲੀ ਹੌਲੀ ਰੁਖਸਤ ਕਰਾਂਗੇ, ਕਿਉਂਕਿ ਸਾਰੀ ਉਮਰ ਅਸੀਂ ਯੂਨੀਵਰਸਿਟੀਆਂ ਦੇ ਵਿੱਚ ਨਹੀਂ ਬੈਠੇ ਰਹਿਣਾ, ਅਸੀਂ ਇੱਥੋਂ ਪਾਸ ਆਊਟ ਹੋ ਕੇ ਅੱਗੇ ਵੀ ਜਾਣਾ। ਸੋ ਪਿਛਲੀ ਲੀਡਰਸ਼ਿਪ ਨੂੰ ਵੀ ਅੱਗੇ ਨਵੀਂ ਲੀਡਰਸ਼ਿਪ ਨੂੰ ਵੀ ਤਿਆਰ ਕਰਦੇ ਰਹਿਣਾ ਅਤੇ ਅੱਗੇ ਨਵੀਂ ਡਿਲੀਵਰ ਸੁਸਾਇਟੀ ਲਈ ਵੀ ਅਸੀਂ ਕੁਝ ਨਾ ਕੁਝ ਬਿਹਤਰ ਕਰਕੇ, ਜਿਹੜਾ ਸਾਡੇ ਹੱਥਾਂ ਦੇ ਵਿੱਚ ਹੋਇਆ, ਜਿੰਨਾ ਅਸੀਂ ਬਿਹਤਰ ਕਰ ਸਕੇ ਉਹ ਵੀ ਕਰਕੇ ਦਿਖਾਵਾਂਗੇ ਸਮਾਜ ਦੇ ਵਿੱਚ। ਬਿਲਕੁਲ, ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ
ਸਾਥ ਜਥੇਬੰਦੀ ਤੋਂ ਯੋਧਾ ਮੌਜੂਦ ਸਨ ਬਾਈ ਯੋਧਾ ਸਿੰਘ, ਤਾਂ ਅਸੀਂ ਉਹਨਾਂ ਦੇ ਨਾਲ ਮੁਲਾਕਾਤ ਕਰੀ ਆ। ਤਾਂ ਅਸੀਂ ਬਿਲਕੁਲ ਜਿਹੜੀਆਂ ਚੋਣਾਂ ਨੇ ਨਜ਼ਦੀਕ ਨੇ, ਕੱਲ੍ਹ ਨੂੰ ਜਿਹੜੀਆਂ ਚੋਣਾਂ ਨੇ ਉਹ ਹੋ ਜਾਣੀਆਂ ਨੇ, ਇਲੈਕਸ਼ਨ ਨੇ ਜਿਹੜੇ ਹੋ ਜਾਣੇ ਨੇ, ਤਾਂ ਨਾਲ ਹੀ ਰਿਜ਼ਲਟ ਆ ਜਾਣਾ। ਤਾਂ ਅਸੀਂ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਸੱਥ ਦੀ ਜਥੇਬੰਦੀ ਦਾ ਸਟੈਂਡ ਕਾਇਮ ਰਹਿੰਦਾ ਜਾਂ ਫਿਰ ਥਿਰਕਦੇ ਨੇ। ਜੇਕਰ ਇਹ ਚੋਣਾਂ ਦੇ ਵਿੱਚ ਜਿੱਤਦੇ ਨੇ ਤਾਂ ਜਿਹੜੇ ਵਾਅਦੇ ਕਰੇ ਨੇ ਉਹ ਵਾਕਈ ਪੂਰੇ ਹੁੰਦੇ ਨੇ ਜਾਂ ਫਿਰ ਪਹਿਲਾਂ ਦੀਆਂ ਪਾਰਟੀਆਂ ਵਾਂਗ ਲਮਕਦੇ ਰਹਿੰਦੇ ਨੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਸੁੱਖੀ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਪੰਜਾਬ ਦੀ ਪੋਲੀਟਿਕਸ ਦੇ ਨਾਲ ਸਟੂਡੈਂਟ ਪੋਲੀਟਿਕਸ ਨੂੰ ਵੀ ਕਵਰ ਕਰਨ ਪਹੁੰਚੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਮੇਰੇ ਨਾਲ ਬਾਈ ਜੋਧ ਸਿੰਘ ਮੌਜੂਦ ਨੇ। ਅਸੀਂ ਗੱਲਬਾਤ ਕਰਾਂਗੇ ਜਿਹੜੇ ਕਿ ਬਾਈ ਯੋਧਾ ਸੱਥ ਦੇ ਸਟੂਡੈਂਟ ਨੇ। ਸੱਥ ਨਾਲ ਜਿਹੜਾ ਕਿ ਇਹਨਾਂ ਦੀ ਸਾਂਝ ਆ, ਜਿਹੜੀ ਇੱਥੋਂ ਦੀ ਜਥੇਬੰਦੀ ਆ। ਤਾਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਖੜੇ ਆ, ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟ ਨੇ। ਤਾਂ ਅਸੀਂ ਗੱਲਬਾਤ ਕਰਦੇ ਹਾਂ। ਬਾਈ ਪਹਿਲਾਂ ਬਹੁਤ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਟੂਡੈਂਟ ਪੋਲੀਟਿਕਸ ਦੇ ਵਿੱਚ ਆਉਣ ਦਾ ਜਿਹੜਾ ਮਨ ਸੀ ਉਹ ਕਿਵੇਂ ਹੋਇਆ? ਪਹਿਲਾਂ ਤਾਂ ਸਵਾਲ ਹੀ ਇਹ ਆਪਾਂ ਇੱਥੇ ਸ਼ੁਰੂ ਕਰਦੇ ਹਾਂ। ਵੇਖੋ ਜੀ, ਪਹਿਲਾਂ ਜਦੋਂ ਘਰੋਂ ਆਏ ਆ, ਕਾਫੀ ਸਾਲ ਹੋ ਗਿਆ ਰਹਿੰਦੇ ਪੜ੍ਹਦੇ, ਕਿਉਂਕਿ ਮੇਰੀ ਸਕੂਲਿੰਗ +1 ਤੋਂ ਚੰਡੀਗੜ੍ਹ ਦੀ ਆ। ਪਹਿਲਾਂ ਕੋਈ ਆਉਣ ਦਾ ਇਰਾਦਾ ਨਹੀਂ ਸੀ, ਪਰ ਜਦੋਂ ਅਸੀਂ ਵਿਚਰਦੇ ਆ, ਚੀਜ਼ਾਂ ਨੂੰ ਵੇਖਦੇ ਆ ਵੀ ਅੱਜ ਸਾਡਾ ਇੰਡੀਅਨ ਪੋਲੀਟਿਕਸ ਦਾ ਕਹਿ ਲਈਏ, ਪੰਜਾਬ ਹਰਿਆਣੇ ਦੀ ਪੋਲੀਟਿਕਸ ਦਾ ਕਹਿ ਲਈਏ, ਗ੍ਰਾਫ ਦਿਨ ਪਰ ਦਿਨ ਥੱਲੇ ਜਾ ਰਿਹਾ ਹੈ। ਇੱਕ ਲੀਡਰਸ਼ਿਪ ਕ੍ਰਾਈਸਿਸ ਦੇ ਚਾਰੇ ਪਾਸੇ ਜੋ ਸਮਾਜ ਦੇ ਵਿੱਚ ਵੇਖੀਦਾ ਜਾਂ ਯੂਨੀਵਰਸਿਟੀਆਂ ਦੇ ਅੰਦਰ ਦੇਖੀਦਾ ਵੀ ਯਾਰ ਹੋ ਕੀ ਰਿਹਾ, ਆਹ ਵੀ ਗਲਤ ਹੋਈ ਜਾਂਦਾ, ਆਹ ਵੀ ਗਲਤ ਹੋਈ ਜਾਂਦਾ। ਫਿਰ ਸੋਚਿਆ ਯਾਰ ਸਹੀ ਕਿਵੇਂ ਕਰੀਏ, ਕਿਉਂਕਿ ਆਪਾਂ ਲੱਖ ਕਹਿ ਲਈਏ ਵੀ ਅਸੀਂ ਪੋਲੀਟਿਕਸ ਨਾਲ ਐਸੋਸੀਏਟਿਡ ਨਹੀਂ, ਇਹ ਗੱਲ ਗਲਤ ਆ। ਅਸੀਂ ਹਰ ਬੰਦਾ ਪੋਲੀਟਿਕਸ ਦੇ ਨਾਲ ਇਫੈਕਟ ਪੈਂਦਾ ਉਹਦੇ 'ਤੇ, ਜ਼ਿੰਦਗੀ 'ਤੇ ਡਾਇਰੈਕਟ ਪੈਂਦਾ ਹੋਵੇ, ਇਨਡਾਇਰੈਕਟ ਤਰੀਕੇ ਨਾਲ ਪੈਂਦਾ ਹੋਵੇ। ਉਹ ਚੀਜ਼ਾਂ ਨੂੰ ਲੈ ਕੇ ਇੱਥੇ ਜਦੋਂ ਵਿਚਰ ਰਹੇ ਸਾਂ, ਇੱਥੇ ਸਟੂਡੈਂਟ ਆਰਗੇਨਾਈਜੇਸ਼ਨ, ਇੱਥੇ ਪਲੇਟਫਾਰਮ ਇੱਕ ਜਿੱਥੇ ਆਪਾਂ ਗੱਲ ਰੱਖ ਸਕਦੇ ਹਾਂ, ਇੱਥੇ ਵੈਲਫੇਅਰ ਵੀ ਕਰ ਸਕਦੇ ਹਾਂ, ਉਹ ਸਕਿੱਲ ਸਿੱਖ ਸਕਦੇ ਹਾਂ ਅਤੇ ਉਹਨੂੰ ਲੈ ਕੇ ਅੱਗੇ ਚੱਲ ਸਕਦੇ ਹਾਂ। ਹੌਲੀ ਹੌਲੀ ਜੁੜਦੇ ਸਾਥ ਵਾਲਿਆਂ ਨਾਲ, ਭਾਈਆਂ ਨਾਲ, ਸਾਰਿਆਂ ਨਾਲ ਪ੍ਰੇਮ ਪਿਆਰ ਪਿਆ। ਉਹਨਾਂ ਨਾਲ ਵਿਚਰਦੇ ਰਹੇ, ਉਹਨਾਂ ਦੀ ਸੋਚ ਨੂੰ ਵੇਖਿਆ, ਉਹਨਾਂ ਦੇ ਕੰਮ ਕਰਨ ਦੇ ਜਜ਼ਬੇ ਨੂੰ, ਤਰੀਕੇ ਨੂੰ ਦੇਖਿਆ, ਅਤੇ ਉਸ ਤੋਂ ਬਾਅਦ ਹੌਲੀ ਹੌਲੀ ਇਹਦੇ ਨਾਲ ਅਟੈਚ ਹੋ ਕੇ ਅਤੇ ਹੌਲੀ ਹੌਲੀ ਕੰਮ ਸਾਂਭਦੇ ਹੋਏ ਅਤੇ ਐਤਕੀ ਫਸਟ ਟਾਈਮ ਇਲੈਕਸ਼ਨ ਲੜਨ ਦੇ ਕਗਾਰ 'ਤੇ ਐਤਕੀ ਖੜ੍ਹ ਰਹੇ ਹਾਂ। ਯੋਧ, ਜੇ ਅਸੀਂ ਗੱਲ ਕਰਦੇ ਹਾਂ, ਜਿਵੇਂ ਹੁਣ ਪੋਲੀਟਿਕਸ ਆ, ਸਟੂਡੈਂਟ ਪੋਲੀਟਿਕਸ ਦੀ ਗੱਲ ਕਰਦੇ ਹਾਂ ਅਸੀਂ, ਤਾਂ ਇਸ ਦੇ ਵਿੱਚ ਤੁਹਾਡੇ ਉੱਪਰ ਵੀ ਕਾਫੀ ਜਿਹੜਾ ਕਿ ਫੇਸ ਕਰਨਾ ਪਿਆ ਉਸ ਵਕਤ, ਜਦੋਂ ਤੁਹਾਡੇ ਘਰ ਤੱਕ ਨੋਟਸ ਭੇਜ ਦਿੱਤੇ ਗਏ ਯੂਨੀਵਰਸਿਟੀ ਦੇ BC ਵੱਲੋਂ। ਅਤੇ ਫਿਰ ਉਹ ਚੀਜ਼ਾਂ ਨਾਲ ਕਿਵੇਂ ਨਿਬੜੇ? ਜਾਂ ਉਦੋਂ ਦੇ ਜਿਹੜਾ ਐਂ ਸੀਗਾ ਵੀ ਯਾਰ ਇੱਕ ਟਾਈਮ ਦੇ ਲਈ ਇਹ ਹੋ ਗਿਆ ਸੀਗਾ ਵੀ ਰੈਸਟੀਗੇਟ ਤਾਂ ਹੋਣਾ ਪਊ ਯੂਨੀਵਰਸਿਟੀ ਦੇ ਵਿੱਚੋਂ, ਜਦੋਂ ਐਡੇ ਐਡੇ ਨੋਟਸ ਘਰਾਂ ਦੇ ਵਿੱਚ ਚਲੇ ਜਾਣ ਤਾਂ ਫਿਰ ਘਰ ਦੇ ਵੀ ਦਬਾਅ ਪਾਉਣਾ ਸ਼ੁਰੂ ਕਰ ਦਿੰਦੇ ਆ। ਦੇਖੋ ਜੀ, ਸਿੱਖਾਂ ਕੋਲ ਬੜਾ ਵਧੀਆ ਸਿਧਾਂਤ ਹੈ ਵੀ ਸਿੱਖ ਸਰਬੱਤ ਦੇ ਭਲੇ ਦੀ ਗੱਲ ਕਰਦੇ ਆ, ਜੋ ਡਰਦੇ ਨਹੀਂ ਕਿਸੇ ਦੇ ਡਰਾਇਆ। ਇਹ ਖਿੱਤੇ ਦੀ ਕਹਿ ਲਓ ਵੀ ਮਹਾਰਾਜ ਦੀ ਐਡੀ ਬਖਸ਼ੀ। ਇੱਥੇ ਜਦੋਂ ਸਾਡਾ ਤੁਸੀਂ ਗੱਲ ਕਰ ਰਹੇ ਹੋ ਫੀ ਹਾਈਕ ਹੋਇਆ ਸੀ, ਮੈਸ ਦੇ ਖਾਣਿਆਂ ਦਾ ਇੱਥੇ ਰੇਟ ਵਧੇ ਸਨ, ਉਹਨੂੰ ਲੈ ਕੇ ਅਸੀਂ ਇੱਥੇ ਪ੍ਰੋਟੈਸਟ ਕੀਤਾ ਸੀ, ਕਿਉਂਕਿ ਉਹ ਸਿੱਧਾ ਹੀ ਹਾਈਕ ਨਾ ਕਰਤਾ ਸੀ। ਬੱਚੇ ਨਵੇਂ ਆਏ ਸਨ, ਇੱਕੋ ਦਮ ਰੇਟ ਵਧਾਤੇ, ਜਿਹੜਾ ਕਿ ਸਾਰਿਆਂ ਬੱਚਿਆਂ ਦੀ ਜੇਬਾਂ ਦੇ ਡਾਕਾ ਸੀ। ਉਹਨੂੰ ਲੈ ਕੇ ਅਸੀਂ ਇੱਥੇ ਪ੍ਰੋਟੈਸਟ ਸ਼ੁਰੂ ਕੀਤਾ। 30 ਦਿਨ ਉਹ ਪ੍ਰੋਟੈਸਟ ਲੜਿਆ ਅਤੇ ਜਿੱਤਿਆ ਵੀ। ਉਹਦੇ ਦੌਰਾਨ ਅਥਾਰਟੀਆਂ ਸਾਨੂੰ ਦਬਾਉਣਾ ਚਾਹੁੰਦੀਆਂ ਸਨ, ਉਹ ਦਬਾਉਣ ਲਈ ਉਹਨਾਂ ਨੇ ਸਾਡੇ ਘਰਾਂ ਤੱਕ ਉਹ ਨੋਟਿਸ ਕਰ ਲਏ, ਪਰ ਅਸੀਂ ਐਵੇਂ ਨਹੀਂ ਡਰਦੇ, ਕਿਉਂਕਿ ਇਹ ਸਾਡੇ ਹੱਕ ਸਨ, ਸਾਡਾ ਅਧਿਕਾਰ ਹੈ। ਮੈਂ ਕਾਨੂੰਨ ਵਿਭਾਗ ਦਾ ਵਿਦਿਆਰਥੀ ਹਾਂ, ਸਾਨੂੰ ਪਤਾ ਹੈ ਕੀ ਗਲਤ ਅਤੇ ਕੀ ਨਹੀਂ, ਕਿਉਂਕਿ ਜਿਹੜੇ ਸਾਡੇ ਹੱਕ ਨੇ ਉਹ ਅਸੀਂ ਲੈਣਾ ਜਾਣਦੇ ਹਾਂ ਵੀ ਕੋਈ ਕਿਸੇ ਨੂੰ ਹੱਕ ਨਹੀਂ ਦਿੰਦਾ, ਜੋ ਲੈਂਦਾ ਸਿੱਧਾ ਆਪਣੇ ਡਟ ਕੇ ਮਹਾਰਾਜ ਦੀਆਂ ਪੰਕਤੀਆਂ ਨੇ ਉਹਦੇ ਵਿੱਚ, ਅਤੇ ਆ ਵੀ ਅਸੀਂ ਆਪਣੇ ਹੱਕ ਲੈਣੇ ਜਾਣਦੇ ਹਾਂ ਅਤੇ ਉਹ ਹੱਕ ਲੈ ਕੇ ਹਟਾਂਗੇ। ਲਏ ਅਸੀਂ, ਭਾਵੇਂ ਉਹ ਜੋ ਮਰਜ਼ੀ ਕਰਦੇ ਰਹਿਣਾ, ਅਸੀਂ ਫਿਰ ਪ੍ਰੈਸ਼ਰਾਈਜ਼ ਕਰਕੇ ਉਹ ਚੀਜ਼ ਨੂੰ, ਮਸਲੇ ਨੂੰ ਹੱਲ ਕਰਵਾਇਆ ਜੀ। ਯੂਦ, ਜੇ ਅਸੀਂ ਗੱਲ ਕਰੀਏ ਪੰਜਾਬ ਦੀ ਪੋਲੀਟਿਕਸ ਦੇ ਵਿੱਚ ਬੜਾ ਜਿਹੜਾ ਕਿ ਨਿਘਾਰ ਆਉਣਾ ਸ਼ੁਰੂ ਹੋਇਆ। ਪੰਜਾਬ ਦੀ ਪੋਲੀਟਿਕਸ ਦੇ ਵਿੱਚੋਂ ਪਾਰਟੀਆਂ ਸਟੂਡੈਂਟ ਪੋਲੀਟਿਕਸ ਦੇ ਵਿੱਚ ਵੜਨੀਆਂ ਸ਼ੁਰੂ ਹੋ ਗਈਆਂ। ਕੀ ਲੱਗਦਾ ਗਾ ਜਿਹੜੀ ਰਾਜਨੀਤਿਕ ਜਾਂ ਸਿਆਸਤ ਆ ਜਿਹੜੀ ਉਹ ਸਟੂਡੈਂਟਾਂ ਦੇ ਵਿੱਚ ਵੜਨੀ ਜਾਇਜ਼ ਆ ਜਾਂ ਨਜਾਇਜ਼ ਆ? ਦੇਖੋ ਜੀ, ਜੇ ਤੁਹਾਡਾ ਢਾਂਚਾ ਜਾਂ ਕੋਈ ਵਿਜ਼ਨ ਕੁਝ ਐਡੀ ਸ਼ਾਨਦਾਰ ਹੈ, ਜੇ ਤੁਹਾਡੀ ਗਵਰਨਮੈਂਟ ਦੇ ਵਿੱਚ ਉਹ ਬੰਦਿਆਂ ਦੀ ਜੇ ਤੁਸੀਂ ਕੋਈ ਡਿਲੀਵਰ ਕਰ ਸਕਦੇ ਹੋ, ਤੇ ਫਿਰ ਤੇ ਸ਼ਾਇਦ ਕਿਤੇ ਨਾ ਕਿਤੇ ਐਸੋਸੀਏਟਿਡ ਹੋਣਾ ਕੋਈ ਮਾੜੀ ਗੱਲ ਹੁੰਦੀ ਨਹੀਂ। ਪਰ ਆਵੇ ਵੀ ਇਹ ਸਟੂਡੈਂਟ ਰਾਜਨੀਤੀ, ਤੇ ਇਹਦੇ ਵਿੱਚ ਸਟੂਡੈਂਟ ਨੂੰ ਸਟੂਡੈਂਟ ਦੀ ਰਾਜਨੀਤੀ ਕਰਨੀ ਚਾਹੀਦੀ ਹੈ। ਉਹਦੇ ਵਿੱਚ MLA MPਆਂ ਜਾਂ CM ਦੀ ਇਨਵੋਲਵਮੈਂਟ ਨਹੀਂ ਹੋਣੀ ਚਾਹੀਦੀ, ਜੋ ਕਿ ਇੱਕ ਲੰਮੇ ਦਹਾਕੇ ਤੋਂ ਇੱਥੇ ਹੋ ਰਹੀ ਆ, ਕਿਉਂਕਿ ਉਹ ਕੰਮ ਤੇ ਕਰਦੇ ਨਹੀਂ ਹੈ। ਉਹਨਾਂ ਦੇ ਟੋਟਲ ਫੇਲੀਅਰ ਹੈ। ਅੱਜ ਤੱਕ ਅਕਾਲੀ ਦਲ ਦੀ ਸਰਕਾਰ ਰਹੀ, ਕਾਂਗਰਸ ਦੀ ਸਰਕਾਰ ਰਹੀ, ਜਾਂ ਬੜੀਆਂ ਸਰਕਾਰਾਂ ਰਹੀਆਂ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ, ਉਹਨਾਂ ਨੇ ਡਿਲੀਵਰ ਨਹੀਂ ਕੀਤਾ। ਉਹਦੇ ਬਾਬਤ ਅੱਜ ਸਾਡੀ ਇੰਡੀਅਨ ਸਟੇਟ ਦੇ ਵਿੱਚ, ਆ ਖਿੱਤੇ ਦੇ ਵਿੱਚ ਬੜਾ ਕ੍ਰਾਈਸਿਸ ਆ ਗਿਆ, ਜਿਹਦੀ ਵਜ੍ਹਾ ਨਾਲ ਯੂਥ ਬਾਹਰ ਮਾਈਗ੍ਰੇਟ ਹੋ ਰਿਹਾ, ਸਾਡੇ ਰਿਸੋਰਸਿਸ ਡਿਪਲੀਟ ਹੋ ਰਹੇ ਨੇ, ਜਵਾਨੀ ਸਾਡੀ ਭੱਜ ਰਹੀ ਹੈ।
ਤੇ ਉਸ ਚੀਜ਼ਾਂ ਨੂੰ ਲੈ ਕੇ ਉਹ ਗਲਤ ਕਰਦੇ ਨੇ ਤਾਂ ਕਰਕੇ ਇੱਥੇ ਬੱਚਿਆਂ ਨੂੰ ਗਲਤ ਐਜ਼ ਅ ਟੂਲ ਯੂਜ਼ ਕਰਦੇ ਆਏ ਨੇ। ਉਹ ਚੀਜ਼ ਗਲਤ ਨਹੀਂ ਹੋਣੀ ਚਾਹੀਦੀ। ਜੇ ਉਹ ਬੱਚਿਆਂ ਨੂੰ ਆ ਕੇ ਮਿਲਦੇ ਨੇ, ਸਾਰਾ ਸਾਲ ਮਿਲਦੇ ਨੇ, ਬੱਚਿਆਂ ਦੀ ਸੁਣਵਾਈ ਹੋਵੇ ਜਾਂ ਉਹਨਾਂ ਨੂੰ ਡਿਲੀਵਰ ਕਰਨਾ, ਐਜੂਕੇਸ਼ਨ ਦਾ ਗ੍ਰਾਫ ਉੱਤੇ ਚੁੱਕਣ, ਫਿਰ ਮਾੜੀ ਗੱਲ ਨਹੀਂ ਆ ਸਿਆਸਤ ਦੇ ਵਿੱਚ। ਪਰ ਇਹ ਵੀ ਸਿਆਸਤ ਤੁਹਾਡੀ ਚੰਗੀ ਹੋਣੀ ਚਾਹੀਦੀ ਹੈ। ਇਹ ਨਹੀਂ ਹੋਣਾ ਚਾਹੀਦਾ ਵੀ ਆਮ ਆਦਮੀ ਪਾਰਟੀ ਵਾਂਗੂ ਤੁਸੀਂ ਦੇਖ ਲਓ ਜਾਂ ਭਾਜਪਾ ਵਾਂਗੂ ਤੁਹਾਡੀਆਂ ਸਰਕਾਰਾਂ ਦੀ ਸਿੱਧੀ ਇਨਵੋਲਵਮੈਂਟ ਹੋਵੇ। ਤੁਹਾਡੇ ਐਮਐਲਏ ਇੱਥੇ ਮੀਂਹ ਢੇਰ ਵਰਗੇ ਆ ਕੇ ਹਫ਼ਤਾ ਬੈਠੇ ਰਹਿਣ, ਲੋਕਾਂ ਦੇ ਉਹਨਾਂ ਦੇ ਘਰ ਦੇ ਬਾਹਰ ਧਰਨੇ ਲੱਗਦੇ ਹੋਣ, ਸਟੂਡੈਂਟ ਟੀਚਰ ਉਹਨਾਂ ਦੇ ਘਰ ਦੇ ਬਾਹਰ ਬੈਠੇ ਆ ਵੀ ਸਾਡੇ ਲਈ ਪਾਲਿਸੀਆਂ ਬਣਾਓ, ਉਹ ਤਾਂ ਉਹਨਾਂ ਤੋਂ ਬਣਾਈਆਂ ਨਹੀਂ ਜਾਂਦੀਆਂ। ਇੱਥੇ ਆ ਕੇ ਉਹ ਬੱਚਿਆਂ ਨੂੰ ਪ੍ਰੈਸ਼ਰਾਈਜ਼ ਕਰ ਰਹੇ ਆ, ਫੋਟੋਆਂ ਖਿਚਾ ਰਹੇ ਆ, ਖਰੀਦ ਰਹੇ ਆ ਲੀਡਰਾਂ ਨੂੰ। ਜਿਹੜੇ ਸਾਰੇ ਪਾਰਟੀਆਂ ਦੇ ਨਕਾਰੇ ਹੋਏ ਲੀਡਰ ਸਨ ਉਹਨਾਂ ਨੂੰ ਆ ਕੇ ਉਹ ਖਰੀਦ ਰਹੇ ਨੇ, ਜੁਆਇਨਿੰਗਾਂ ਕਰਵਾ ਰਹੇ ਨੇ। ਪੈਸੇ ਦਾ, ਪੰਜਾਬ ਸਰਕਾਰ ਦੇ ਰਿਸੋਰਸਿਸ ਦਾ, ਗੱਡੀਆਂ ਦਾ ਦੁਰਉਪਯੋਗ ਕੀਤਾ ਜਾ ਰਿਹਾ ਹੈ। ਪਿੰਡਾਂ ਦੇ ਵਿੱਚੋਂ ਲਿਆ ਕੇ ਉਹ ਬੰਦੇ ਜਿਹੜੇ ਪਿੰਡਾਂ ਦੇ ਵਿੱਚ ਕੋਈ ਵੜਦਾ ਨਹੀਂ ਹੈ ਉਹਨਾਂ ਨੂੰ ਲਿਆ ਕੇ ਕੈਂਪਸ ਦੇ ਵਿੱਚ, ਕੁੜੀਆਂ ਦੇ ਹੋਸਟਲਾਂ ਦੇ ਵਿੱਚ ਖੜਾਇਆ ਜਾ ਰਿਹਾ ਮਾਹੌਲ ਬਣਾਉਣ ਨੂੰ ਕਿ ਯੂਥ ਵੀ ਸਾਡੇ ਨਾਲ ਹੈ। ਪਰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਯੂਥ ਉਹਨਾਂ ਦੀ ਚਾਲਾਂ ਨੂੰ ਸਮਝਦਾ ਹੈ ਕਿ ਉਹ ਕੀ ਕਰ ਰਹੇ ਨੇ। ਅੱਜ ਉਹ ਆਮ ਆਦਮੀ ਜਿਹੜੀ ਬੋਕਰ ਦੀ ਸਰਕਾਰ ਹੈ, ਲੋਕਾਂ ਨੂੰ ਕਹਿੰਦੇ ਆ ਵੀ ਅਸੀਂ ਆਮ ਆਦਮੀ ਆ, ਅਸੀਂ ਇਮਾਨਦਾਰੀ ਨਾਲ। ਉਹਨਾਂ ਦੀ ਅੱਜ ਸ਼ਰਾਬਾਂ ਫੜੀਚੀਆਂ ਨੇ ਯੂਨੀਵਰਸਿਟੀ ਦੇ ਵਿੱਚੋਂ, ਗੱਡੀਆਂ ਦੀ ਉਹਨਾਂ ਦੇ ਵਿੱਚੋਂ ਸ਼ਰਾਬ ਬਰਾਮਦ ਹੋਈ ਹੈ, ਪੁਲਿਸ ਉਹਨਾਂ ਨੂੰ ਲੈ ਕੇ ਗਈ ਹੈ। ਇਹ ਉਹਨਾਂ ਦੇ ਕਿਰਦਾਰ ਨੇ। ਭਾਜਪਾ ਦੀ ਸਰਕਾਰ ਹੈ ਸਿੱਧਾ ਪ੍ਰੈਸ਼ਰਾਈਜ਼ ਕਰ ਰਹੀ ਹੈ। ਅੱਜ ਪਹਿਲੀ ਵਾਰ ਅਸੀਂ ਇਲੈਕਸ਼ਨ ਕੰਟੈਸਟ ਕਰਨ ਜਾ ਰਹੇ ਹਾਂ, ਸਾਨੂੰ ਮਾਰਚ ਕੱਢਣ ਦੇ ਮਸਲੇ ਦੇ ਉੱਤੇ ਉਹਨਾਂ ਨੇ ਦਬਾਉਣ ਦੀ ਕੋਸ਼ਿਸ਼ ਕੀਤੀ, ਸਾਡਾ ਨਾਂ ਨਹੀਂ ਪਾਇਆ। ਜਦੋਂ ਅਸੀਂ ਉੱਥੇ ਨਾਂ ਲੈ ਕੇ ਗਏ ਵੀ ਸਾਡਾ ਕਿਉਂ ਨਹੀਂ ਪਾਇਆ ਤੁਸੀਂ, ਫਿਰ ਕਹਿੰਦੇ ਨੇ ਤੁਹਾਨੂੰ ਅਗਲੇ ਦਿਨ ਦਿਆਂਗੇ। ਅਗਲੇ ਦਿਨ ਸਾਨੂੰ ਅਫੀਸ਼ੀਅਲ ਨੋਟਿਸ ਦਿੱਤੇ ਜਾਂਦੇ ਨੇ ਵੀ ਤੁਸੀਂ ਕੱਲ੍ਹ ਕੱਢ ਸਕਦੇ ਹੋ। ਤੇ ਜਦੋਂ ਕਿ ਕੱਲ੍ਹ ਸਾਡਾ ਟਾਈਮ ਸੀ ਕੱਢਣ ਦਾ, ਉਸ ਵੇਲੇ ਸਾਡੇ ਤੇ ਪ੍ਰੈਸ਼ਰਾਈਜ਼ ਕਰਕੇ ਪੁਲਿਸ ਤੋਂ ਉਤੋਂ ਡੀਐਸਪੀ ਐਸਪੀਆਂ ਤੋਂ ਫੋਨ ਕਰਾਏ ਜਾ ਰਹੇ ਆ ਵੀ ਤੁਸੀਂ ਨਹੀਂ ਕੱਢ ਸਕਦੇ। ਸਾਡੇ ਨਾਲ ਇੱਥੇ ਵਿਤਕਰੇ ਕੀਤੇ ਜਾ ਰਹੇ ਨੇ। ਅਥਾਰਟੀਆਂ ਸਰਕਾਰਾਂ ਧਿਰਾਂ ਨਾਲ, ਪੋਲੀਟੀਕਲ ਧਿਰਾਂ ਨਾਲ ਰਲ ਕੇ ਖੇਡ ਰਹੀਆਂ ਨੇ। ਉਹਨਾਂ ਨੂੰ ਪਤਾ ਵੀ ਸਟੂਡੈਂਟਾਂ ਨੇ ਜੇ ਦੁਬਾਰਾ ਕਾਬਜ ਹੋ ਗਏ ਜਾਂ ਉਹਨਾਂ ਨੇ ਸੰਭਾਲ ਲਿਆ ਤੇ ਸਾਨੂੰ ਇਹ ਸਿੱਧੇ ਕਰ ਦੇਣਗੇ। ਉਹ ਰਲ ਕੇ ਚੱਲਣਾ ਚਾਹੁੰਦੀਆਂ ਨੇ, ਉਹ ਸਾਨੂੰ ਪ੍ਰੈਸ਼ਰਾਈਜ਼ ਕਰ ਰਹੀਆਂ ਨੇ ਤਾਂ ਕਿ ਅਸੀਂ ਜਿਹੜੀਆਂ ਉਹਨਾਂ ਦੇ ਚਹੇਤੀਆਂ ਪਾਰਟੀਆਂ ਨੇ ਉਹਨਾਂ ਨੂੰ ਕਿਤੇ ਐਤਕੀ ਇਲੈਕਸ਼ਨਾਂ ਦੇ ਵਿੱਚ ਮਾਤ ਨਾ ਦੇ ਦਈਏ। ਉਹਦੇ ਜੀ ਤੁਸੀਂ ਕਿਹਾ ਕਿ ਇੱਥੋਂ ਸ਼ਰਾਬਾਂ ਫੜੀਆਂ ਗਈਆਂ, ਇੱਥੋਂ ਕਾਫੀ ਜਿਹੜਾ ਕਿ ਤੁਸੀਂ ਵੱਡਾ ਬਲੇਮ ਲਾ ਰਹੇ ਹੋ ਸਟੂਡੈਂਟ। ਅੱਜ ਪੁਲਿਸ ਫੜ ਕੇ ਲਗਾਈ, ਸਾਡੇ ਕੋਲ ਬਕਾਇਦਾ ਵੀਡੀਓ ਨੇ। ਇਸ ਗੱਲ ਤੋਂ ਭੱਜ ਕਿਵੇਂ ਸਕਦੇ ਨੇ? ਹੋਟਲ ਮੈਨੇਜਮੈਂਟ ਡਿਪਾਰਟਮੈਂਟ ਦੇ ਕੋਲੋਂ ਉਹਨਾਂ ਦੀ ਗੱਡੀ ਦੇ ਵਿੱਚ ਉਹਨਾਂ ਦੇ ਸਟicker ਲੱਗੇ ਹੋਏ ਆ, ਪੁਲਿਸ ਉਹਨਾਂ ਨੂੰ ਲੈ ਕੇ ਗਈ ਹੈ। ਵੀਡੀਓ ਬਾਹਰ ਆਈਆਂ ਨੇ, ਉਸ ਗੱਲ ਦਾ ਜਵਾਬ ਦੇਣ ਵੀ ਨਹੀਂ ਆਇਆ, ਉਹਨਾਂ ਦੀ ਕੋਈ ਸਪਸ਼ਟੀਕਰਨ ਦੇਣ। ਜਿਵੇਂ ਹੁਣ ਉਹ ਕਹਿ ਰਹੇ ਨੇ, ਕਹਿੰਦੇ ਅਸੀਂ ਤਾਂ ਇਮਾਨਦਾਰ ਹਾਂ, ਅਸੀਂ ਤਾਂ ਭਗਤ ਸਿੰਘ ਦੀ ਸੋਚ ਤੇ ਚੱਲ ਰਹੇ ਹਾਂ। ਕਾਹਦੀ ਭਗਤ ਸਿੰਘ ਦੀ ਸੋਚ ਹੈ? ਉਹਨਾਂ ਦੇ 5 ਐਮਐਲਏ ਇੱਥੇ ਬੈਠੇ ਨੇ, ਲੋਕੀ ਉਹਨਾਂ ਨੇ ਪਾਲਿਸੀ ਬਣਾਉਣ ਲਈ ਉਹਨਾਂ ਨੇ ਵਿਧਾਨ ਸਭਾ 'ਚ ਘੱਲਿਆ, ਉਹ ਤੇ ਉਹਨਾਂ ਤੋਂ ਬਣਾਈਆਂ ਨਹੀਂ ਜਾਂਦੀਆਂ। ਪਹਿਲੋਂ ਉਹੀ ਆਮ ਆਦਮੀ ਸਰਕਾਰ ਸੀ। ਅੱਜ ਐਜੂਕੇਸ਼ਨ ਦੀ ਉਹ ਗੱਲ ਕਰਦੇ ਨੇ, ਐਜੂਕੇਸ਼ਨ ਦੇ ਪ੍ਰਾਈਵੇਟਾਈਜੇਸ਼ਨ ਕਰਨ ਦੇ ਵਿੱਚ ਉਹਨਾਂ ਦਾ ਮੋਦੀ ਸਰਕਾਰ ਵਾਂਗੂ ਪੂਰਾ ਜ਼ੋਰ ਲੱਗਾ ਖੜਾ। ਕਿਹੜੀ ਚੀਜ਼ 'ਚ ਉਹ ਵਧੀਆ ਕਰ ਰਹੇ ਨੇ? ਹੁਣ ਰਾਜ ਸਭਾ ਦੇ ਵਿੱਚ ਪ੍ਰਾਈਵੇਟ ਯੂਨੀਵਰਸਿਟੀਆਂ ਨੁਮਾਇੰਦੇ ਇਕੱਲੇ, ਪਬਲਿਕ ਯੂਨੀਵਰਸਿਟੀਆਂ ਨੂੰ ਪੈਸਾ ਨਹੀਂ ਦਿੱਤਾ ਜਾ ਰਿਹਾ। ਇੱਥੇ ਉਹ ਸੈਨੇਟ ਮੈਂਬਰ ਨੇ, ਐਕਸ ਓਫੀਸ਼ੀਓ ਮੈਂਬਰ ਨੇ ਸੈਨੇਟ ਦੇ, ਮੀਤ ਹੇਅਰ, ਕਦੀ ਉਹਦੇ ਵਿੱਚ ਪ੍ਰੈਜ਼ੈਂਟ ਨਹੀਂ ਹੋਏ। ਸਾਡੀ ਯੂਨੀਵਰਸਿਟੀ ਦੀ ਇਕਨੋਮਿਕ ਕ੍ਰਾਈਸਿਸ ਦੇ ਵਿੱਚੋਂ ਗੁਜ਼ਰ ਰਹੀ ਹੈ, ਕਦੀ ਉੱਥੇ ਪ੍ਰੈਜ਼ੈਂਟ ਨਹੀਂ ਹੋਏ। ਅੱਜ ਇਲੈਕਸ਼ਨ ਆ ਗਏ ਨੇ, ਪਹਿਲੀ ਵਾਰ ਲੜ ਰਹੇ ਨੇ ਤੇ ਆ ਕੇ ਇੱਥੇ ਸਾਰੀਆਂ ਰਾਤ ਦਿਨ ਰਾਤ ਹੋਸਟਲਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਮਿਲ ਰਹੇ ਨੇ। ਜੇ ਮਿਲਣਾ ਹੈ ਤੇ ਸਾਰਾ ਸਾਲ ਮਿਲੋ, ਪੈਸਾ ਵੰਡਣਾ ਹੈ ਤੇ ਬੱਚਿਆਂ ਨੂੰ, ਯੂਨੀਵਰਸਿਟੀਆਂ ਨੂੰ ਸਿੱਧਾ ਦਿਓ ਤਾਂ ਕਿ ਉਹ ਸਾਰੇ ਆਮ ਆਦਮੀ ਦੇ ਘਰਾਂ ਤੱਕ ਪਹੁੰਚ ਸਕੇ, ਆਰਡੀਨਰੀ ਸਟੂਡੈਂਟ ਤੱਕ ਪਹੁੰਚ ਸਕੇ। ਇਹ ਨਹੀਂ ਵੀ ਸਿਲੈਕਟਿਵ ਤੁਹਾਡੇ ਚੁਣੇ ਹੋਏ ਨੁਮਾਇੰਦੇ ਜਿਨ੍ਹਾਂ ਨੂੰ ਤੁਸੀਂ ਟੂਲ ਦੀ ਤਰ੍ਹਾਂ ਯੂਜ਼ ਕਰਨੇ ਚਾਹੁੰਦੇ ਹੋ ਉਹਨਾਂ ਤੱਕ ਹੀ ਪਹੁੰਚੇ। ਕੀ ਲੱਗਦਾ ਹੁਣ ਮਾਹੌਲ ਕੀ ਹੈ ਜਿਹੜਾ ਯੂਨੀਵਰਸਿਟੀ ਦਾ ਮਾਹੌਲ ਆ? ਜਿਵੇਂ ਪਿਛਲੇ ਸਾਲ ਲੋਕਡਾਊਨ ਰਿਹਾ ਤੇ ਤੁਸੀਂ ਕਹਿ ਰਹੇ ਹੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਆ ਗਈ ਤੇ ਉਹਨਾਂ ਦੇ ਨੁਮਾਇੰਦੇ ਵੀ ਆ ਕੇ ਇੱਥੇ ਬਹਿੰਦੇ ਨੇ। ਕੀ ਲੱਗਦਾ ਗਾ ਪੰਜਾਬ ਦੇ ਜਿਹੜੇ ਸਟੂਡੈਂਟ ਨੇ ਉਹ ਇੱਥੇ ਰਹਿਣਾ ਨਹੀਂ ਚਾਹੁੰਦੇ, ਪੰਜਾਬ ਦੇ ਸਟੂਡੈਂਟ ਇੱਥੋਂ ਕੂਚ ਕਰ ਰਹੇ ਨੇ, ਪਰ ਚੰਡੀਗੜ੍ਹ ਜਿਹੜਾ ਪੰਜਾਬ ਦਾ ਹੱਕ ਸੀ ਉਸ ਨੂੰ ਦੱਬਿਆ ਜਾ ਰਿਹਾ? ਦੇਖੋ ਜੀ, ਉਹਨਾਂ ਤੇ ਜਿਹੜਾ ਉਹਨਾਂ ਦੇ ਕੰਮ ਨੇ, ਜਿਹੜੇ ਕੰਮਾਂ ਨੂੰ ਉਹਨਾਂ ਦੇ ਘੱਲਿਆ ਗਿਆ ਅਸੈਂਬਲੀ ਲੋਕਾਂ ਦੇ ਵਿੱਚ, ਲੋਕਾਂ ਨੇ ਉਹਨਾਂ ਨੇ 92 ਐਮਐਲ ਦਿੱਤੇ ਨੇ, ਉਹ ਤੇ ਉਹਨਾਂ ਦੇ ਕੰਮ ਹੁੰਦੇ ਨਹੀਂ। ਭਾਵੇਂ ਉਹ ਜਿਹੜੇ ਵੀ ਇਹਨਾਂ ਦੇ ਡਿਸਪਿਊਟ ਚੱਲਦੇ ਨੇ ਜਾਂ ਜਿਹੜੇ ਮਸਲੇ ਨੇ, ਭਾਵੇਂ ਅੱਜ ਸਾਡੀ ਇਕਨੋਮਿਕ ਕ੍ਰਾਈਸਿਸ ਹੈ ਪੰਜਾਬ ਦੇ ਵਿੱਚ, ਤੁਸੀਂ ਦੇਖੋਗੇ ਆਪਣਾ ਅਰਥ ਸ਼ਾਸਤਰ ਦੇ ਹਿਸਾਬ ਨਾਲ, ਉਸ ਭਾਵੇਂ ਆਪਣੇ ਐਗਰੀਕਲਚਰ ਜਾਂ ਸਾਡਾ ਪਾਣੀ ਡਿਪਲੀਟ ਹੋ ਰਿਹਾ, ਪੋਲਿਊਸ਼ਨ ਵੱਧ ਰਿਹਾ, ਸਾਡੀ ਜਵਾਨੀ ਬਾਹਰ ਜਾ ਰਹੀ, ਜਿਹੜੇ ਮਸਲੇ ਨਸ਼ਿਆਂ ਨਾਲ ਮੁੰਡੇ ਮਰ ਰਹੇ ਨੇ, ਉਸ ਮਸਲਿਆਂ 'ਤੇ ਉਹਨਾਂ ਕੋਲ ਕੋਈ ਜਵਾਬ ਨਹੀਂ। ਜਿਹੜੇ ਦੂਜੇ ਕੰਮ ਨੇ ਉਹਨਾਂ 'ਤੇ ਜ਼ੋਰ ਲੱਗਾ ਹੈ, ਸਿਰਫ ਸਿਆਸਤ ਨੂੰ, ਸੱਤਾ ਨੂੰ ਹਥਿਆਉਣ ਲਈ ਉਹਨਾਂ ਦਾ ਜ਼ੋਰ ਲੱਗਾ ਪਿਆ ਵੀ ਇੱਕ ਵਾਰ ਆ ਗਿਆ ਤੇ ਲੋਕਾਂ ਦਾ ਲੁੱਟ ਖਸੁੱਟ ਕਰਕੇ ਤੇ ਦੁਬਾਰਾ ਇੱਥੇ ਪੈਸਾ ਲਾ ਕੇ ਦੁਬਾਰਾ ਇਹਨਾਂ ਤੋਂ ਸਿਆਸਤ ਖੋਹ ਲਈ ਜਾਏ। ਉਸ ਚੀਜ਼ਾਂ 'ਤੇ ਉਹਨਾਂ ਦਾ ਧਿਆਨ ਹੈ, ਨਾ ਕਿ ਲੋਕਾਂ ਦੇ ਆਮ ਜ਼ਿੰਦਗੀ ਦੇ ਜਿਹੜੇ ਲੋਕਾਂ ਨੇ ਉਹਨਾਂ ਨੇ ਚੁਣ ਕੇ ਘੱਲਿਆ ਸੀ ਵੀ ਸਾਡੇ ਲਈ ਫੈਸਲੇ ਲਓ ਉਹਨਾਂ ਦੇ। ਸੱਥ ਦਾ ਕੀ ਜਿਹੜਾ ਕਿ ਮੈਨੀਫੈਸਟੋ ਆ ਸਟੂਡੈਂਟਾਂ ਦੇ ਲਈ, ਉਹ ਕੀ ਰਹਿਣ ਵਾਲਾ ਗਾ? ਸਾਡਾ ਸਭ ਤੋਂ ਪਹਿਲਾ ਏਜੰਡਾ ਤੇ ਜੀ ਇੱਥੇ 15-16 ਹਜ਼ਾਰ ਬੱਚਾ ਇੱਕ ਨੁਮਾਇੰਦੇ ਨੂੰ ਚੁਣ ਕੇ ਘੱਲਦਾ ਹੈ ਉੱਤੇ ਕਾਉਂਸਲ ਦੇ ਵਿੱਚ।
ਉਹਦੇ ਵਿੱਚ ਤੁਸੀਂ ਇਹ ਜਾਣ ਕੇ ਗੱਲ ਹੈਰਾਨੀ ਹੋਵੇਗੀ ਵੀ ਕਈ ਸਾਲਾਂ ਤੋਂ ਪੋਲੀਟੀਕਲ ਧਿਰਾਂ ਉਹਨਾਂ ਦੀ ਸਟੇਟ ਸੈਂਟਰ ਗਵਰਨਮੈਂਟ 'ਚ ਗਵਰਨਮੈਂਟਾਂ ਰਹੀਆਂ ਨੇ। ਇੱਥੇ ਜਿਹੜਾ ਨੁਮਾਇੰਦਾ ਘੱਲਿਆ ਜਾਂਦਾ ਉਹਦੀ ਸੈਨੇਟ ਦੇ ਵਿੱਚ ਕੋਈ ਸਹੀ ਨਹੀਂ ਹੈ। ਉਹ ਬੰਦਾ ਉੱਥੇ ਸਿਰਫ ਇੱਕ ਜਾ ਕੇ ਚਿੱਟੇ ਹਾਥੀ ਵਾਂਗੂ ਬਹਿੰਦਾ ਹੈ ਜਾਂ ਚਿੱਟ ਜੀ ਦੇ ਥਰੂ DSW ਥਰੂ ਮਾੜਾ ਮੋਟਾ ਸੁਝਾਅ ਦੇ ਸਕਦਾ। ਉਹਨੂੰ ਕੋਈ ਵੋਟ ਦਾ ਅਧਿਕਾਰ ਨਹੀਂ। ਐਡਾ ਡੈਮੋਕ੍ਰੇਸੀ ਦੇ ਵਿੱਚ ਇਵੈਂਟ ਇੱਥੇ ਕਰਾਇਆ ਜਾਂਦਾ, ਚੋਣਾਂ ਕਰਵਾਈਆਂ ਜਾਂਦੀਆਂ ਨੇ। ਸਭ ਤੋਂ ਪਹਿਲਾਂ ਸਾਡਾ ਏਜੰਡਾ ਇਹ ਵੀ ਜਿਹੜਾ ਕਾਉਂਸਲ ਦੇ ਉਹਦੇ ਕੋਲ ਵੋਟਿੰਗ ਅਧਿਕਾਰ ਹੋਣਾ ਚਾਹੀਦਾ ਤਾਂ ਕਿ ਸਾਡੀਆਂ ਇੱਥੇ ਫੀਸਾਂ ਵਧਣ, ਭਾਵੇਂ ਤੇ ਸਾਡੇ ਕੋਈ ਵੀ ਫੈਸਲੇ ਲਏ ਜਾਣ ਉਹਦੇ ਵਿੱਚ ਸਾਡੇ ਨੁਮਾਇੰਦਿਆਂ ਦਾ ਚੁਣਿਆ ਹੋਏ ਦਾ ਅਧਿਕਾਰ ਹੋਵੇ, ਗੱਲ ਰੱਖ ਸਕਣ, ਉੱਥੇ ਵੋਟ ਕਰ ਸਕਣ। ਪਹਿਲਾਂ ਇਹ ਵੇ ਉਸ ਦੇ ਨਾਲ ਇੱਥੇ ਲਾਇਬ੍ਰੇਰੀਆਂ ਦੀ ਕੈਪੈਸਿਟੀ ਬੜੀ ਘੱਟ ਹੈ, ਉਹਨੂੰ ਵਧਾਉਣ ਨੂੰ ਲੈ ਕੇ ਖਾਣਿਆਂ ਦੀ ਕੁਆਲਿਟੀ ਬੜੀ ਥੱਲੇ ਡੀਗ੍ਰੇਡ ਹੋ ਗਈ ਹੈ, ਉਹਨੂੰ ਲੈ ਕੇ ਜਾਂ ਇੱਥੇ ਸਾਡੇ ਹੋਸਟਲਾਂ ਰਹਿਣ ਬਸੇਰੇ ਦੀ ਕੈਪੈਸਿਟੀ ਘੱਟ ਹੈ, ਬੱਚਿਆਂ ਨੂੰ ਹੋਸਟਲਾਂ ਦੀ ਸੀਟਾਂ ਘੱਟ ਨੇ। ਸਰਕਾਰਾਂ ਦਾ ਫਰਜ਼ ਸੀ ਜਾਂ ਇੱਥੇ ਸਟੂਡੈਂਟ ਕਾਉਂਸਲਾਂ ਦੇ ਵਿੱਚ ਜਿਹੜੇ ਨੁਮਾਇੰਦਿਆਂ ਦੀਆਂ ਜੋ ਧਿਰਾਂ ਦੀਆਂ ਪਾਰਟੀਆਂ ਰਹੀਆਂ ਨੇ ਉਹਨਾਂ ਦਾ ਫਰਜ਼ ਸੀ ਉੱਤੋਂ ਹੋਸਟਲ ਲੈ ਕੇ ਆਉਣੇ ਤਾਂ ਕਿ ਸਾਡੇ ਪੰਜਾਬ ਹਰਿਆਣੇ ਦੇ ਬੱਚੇ ਆ ਕੇ ਇਹ ਖਿੱਤੇ ਦੇ ਬੱਚੇ ਆ ਕੇ ਜਿਹੜਾ ਮਨਿਊਟ ਬੜਾ ਪੜ੍ਹਿਆ ਲਿਖਿਆ ਸੈਕਸ਼ਨ ਆਉਂਦਾ ਹੈ ਇੱਥੇ ਪੜ੍ਹ ਸਕੇ, ਰੋਸ਼ਨ ਹੋ ਕੇ ਪਿੰਡਾਂ ਨੂੰ ਜਾ ਸਕੇ, ਕਿਉਂਕਿ ਅਕੋਮੋਡੇਸ਼ਨ ਇਸ ਸ਼ਹਿਰ 'ਚ ਬੜੀ ਮਹਿੰਗੀ ਹੈ। ਸੋ ਕਾਫੀ ਸਾਰੇ ਇਸ ਦੇ ਨਾਲ ਹੋਰ ਲੈਂਦੇ ਏਜੰਡਿਆਂ ਨੂੰ ਲੈ ਕੇ ਅਸੀਂ ਕੰਮ ਕਰ ਰਹੇ ਹਾਂ ਤੇ ਐਤਕੀ ਡਿਲੀਵਰ ਕਰਕੇ ਵੀ ਦਿਖਾਵਾਂਗੇ, ਪਹਿਲੋਂ ਵੀ ਕਰਕੇ ਦਿਖਾਵਾਂਗੇ। ਅੱਜ ਤੱਕ ਬਿਨਾਂ ਸਿਆਸਤ ਦੇ ਵਿੱਚ ਆਏ, ਬਿਨਾਂ ਪਾਵਰ ਦੇ ਵਿੱਚ ਆਏ, ਇੱਥੇ ਅਸੀਂ ਸਟੇਟ ਗਵਰਨਮੈਂਟ ਨੂੰ ਵੀ ਰਾ ਕੇ ਦਿਖਾਇਆ ਹੈ, ਇੱਥੇ ਸੈਂਟਰ ਗਵਰਨਮੈਂਟ ਨੂੰ ਵੀ ਰਾ ਕੇ ਦਿਖਾਇਆ। ਸੈਂਟਰਲਾਈਜੇਸ਼ਨ ਦਾ ਮਸਲਾ ਸੀ, ਅਸੀਂ ਪੰਜਾਬ ਵਿਧਾਨ ਸਭਾ ਦੇ ਵਿੱਚ ਰੈਜ਼ੋਲੂਸ਼ਨ ਮੂਵ ਕਰਾਇਆ, ਉੱਥੇ ਲੈ ਕੇ ਮੰਗ ਪੱਤਰ ਦਿੱਤਾ ਸੀ ਤੇ ਉਸ ਨੂੰ ਪਾਸ ਕਰਵਾ ਕੇ ਸੈਂਟਰਲਾਈਜੇਸ਼ਨ ਦਾ ਮਸਲਾ ਰਖਾਇਆ। ਅਸੀਂ ਪੰਜਾਬ ਦੇ ਵਿੱਚ ਮੱਤੇਵਾੜਾ ਮੂਵਮੈਂਟ ਲੜ ਕੇ ਦਿਖਾਈ ਵੀ ਸਾਡੀ ਸਮਾਜ ਪ੍ਰਤੀ ਸਟੂਡੈਂਟਸ ਦੀ ਕੀ ਜਾਗਰੂਕਤਾ ਹੈ, ਸਾਡਾ ਕੀ ਧਰਮ ਬਣਦਾ ਹੈ, ਕੀ ਅਸੀਂ ਡਿਲੀਵਰ ਕਰਨਾ ਚਾਹੁੰਦੇ ਹਾਂ ਸੋਸਾਇਟੀ ਨੂੰ ਲੈ ਕੇ। ਅਸੀਂ ਉਹ ਮੂਵਮੈਂਟ ਬਿਲਟ ਅਪ ਕੀਤੀ ਤੇ ਤੁਹਾਨੂੰ ਪਤਾ ਹੈ ਵੀ ਮੱਤੇਵਾੜਾ ਦਾ ਜਿਹੜਾ ਪ੍ਰੋਜੈਕਟ ਸੀ ਉਹਨੂੰ ਗਵਰਨਮੈਂਟ ਨੇ ਪਿੱਛੇ ਵਿਡਰਾਅ ਵੀ ਕਰ ਲਿਆ। ਸੋ ਬੜੀਆਂ ਚੀਜ਼ਾਂ ਨੂੰ ਲੈ ਕੇ ਅਸੀਂ ਐਤਕੀ ਕੰਟੈਸਟ ਕਰ ਰਹੇ ਹਾਂ, ਡਿਲੀਵਰ ਵੀ ਕਰ ਰਹੇ ਹਾਂ। ਨਿਰਾ ਇਹ ਨਹੀਂ ਵੀ ਸਿਆਸਤ, ਅਸੀਂ ਬਦਲਾਅ ਵੀ ਲੈ ਕੇ ਆ ਰਹੇ ਹਾਂ। ਤੁਸੀਂ ਬਦਲਾਅ ਦੀ ਗੱਲ ਕਰੀਏ, ਬਦਲਾਅ ਤਾਂ ਭਗਵੰਤ ਮਾਨ ਵਰਗੇ ਵੀ ਲੈ ਕੇ ਆਏ ਸੀ ਪੰਜਾਬ ਦੇ ਵਿੱਚ। ਜੇ ਪੰਜਾਬ ਦੀ ਸਿਆਸਤ ਚੱਲਦੀ ਹੈ ਤਾਂ ਇਸ ਯੂਨੀਵਰਸਿਟੀ ਨੂੰ ਚੱਲਦੀ ਆ, ਪਰ ਭਗਵੰਤ ਮਾਨ ਵਰਗੇ ਵੀ ਬਦਲਾਅ ਦੀ ਗੱਲ ਕਰਦੇ ਸੀ, ਉਹ ਵੀ ਲੈ ਕੇ ਆਏ ਨੇ ਪੰਜਾਬ 'ਚ। ਉਹ ਤੇ ਦੇਖੋ ਜੀ, ਲੋਕਾਂ ਕੋਲ ਹੋਰ ਕੋਈ ਰਾਹ ਨਹੀਂ ਰਿਹਾ ਸੀ। ਅਕਾਲੀਆਂ ਨੇ ਜਾਂ ਕਾਂਗਰਸੀਆਂ ਨੇ ਇੱਥੇ ਹਾਲ ਹੀ ਐਸਾ ਕਰਤਾ, ਲੋਕੀ ਇੰਨੇ ਅੱਕਿਆਂ ਨੂੰ ਕੋਈ ਹੋਰ ਉਹਨਾਂ ਨੂੰ ਮੌਕਾ ਦਿੱਤਾ ਵੀ ਸ਼ਾਇਦ ਇਹਨਾਂ ਨੂੰ ਚੁਣ ਕੇ ਦੇਖ ਲਈਏ, ਪਰ ਉਹਨਾਂ ਨੇ ਲੋਕਾਂ ਦੇ ਆਮ ਆਦਮੀ ਦੇ ਨਾਂ 'ਤੇ ਉਹਨਾਂ ਨੇ ਬੜਾ ਧੱਬਾ ਲਾਇਆ ਕਿਉਂਕਿ ਉਹਨਾਂ ਨੇ ਅੱਜ ਤੱਕ ਡਿਲੀਵਰ ਕਰਕੇ ਨਹੀਂ ਦਿਖਾ ਰਹੇ। ਭਗਵੰਤ ਮਾਨ ਸਾਹਿਬ ਤੇ ਬੜੇ ਐਲੀਗੇਸ਼ਨ ਲੱਗਦੇ ਆ ਰਹੇ ਨੇ ਵੀ ਉਹ ਸ਼ਰਾਬ ਨਾਲ ਡੱਕੇ ਰਹਿੰਦੇ ਨੇ ਜਾਂ ਉਹਨਾਂ ਦੀ ਬੜੀਆਂ ਵੀਡੀਓ ਵਾਇਰਲ ਹੋਈ ਵੀ ਉਹਦੇ ਵਾਲੀ ਚੰਗੀਆਂ ਗੱਲਾਂ ਨਹੀਂ ਹੁੰਦੀਆਂ। ਕੋਈ ਪਾਲਿਸੀ ਐਵੇਂ ਦੀ ਨਹੀਂ ਲੈ ਕੇ ਆ ਰਹੇ, ਬੜੀਆਂ ਉਹਨਾਂ ਗੱਲਾਂ ਕੀਤੀਆਂ ਵੀ ਅਸੀਂ ਇਹ ਕਰ ਰਹੇ ਹਾਂ, ਉਹ ਕਰ ਰਹੇ ਹਾਂ। ਉਹੀ ਜਿਹੜੀਆਂ ਪੁਰਾਣੀਆਂ ਸਰਕਾਰਾਂ ਦੀਆਂ ਨੀਤੀਆਂ ਸਨ ਉਹਨਾਂ ਨੂੰ ਲੈ ਕੇ ਆ ਰਹੇ ਨੇ। ਇਸ ਤੋਂ ਇਲਾਵਾ ਜਿਹੜਾ ਅੱਜ ਚੇਂਜ ਚਾਹੀਦਾ ਸੀ ਉਹ ਨਹੀਂ ਕੀਤਾ। ਅਸੀਂ ਦੇਖੋ ਜੀ, ਇੱਥੇ ਚੇਂਜ ਦੀ ਗੱਲ ਕਰਦੇ ਹਾਂ, ਅਸੀਂ ਚੇਂਜ ਪਹਿਲਾਂ ਲੈ ਕੇ ਆਏ, ਅਸੀਂ ਉਹ ਸ਼ੁਰੂ ਕਰਕੇ ਦਿਖਾ ਕੇ ਵਿਖਾਇਆ। ਇਹ ਨਹੀਂ ਵੀ ਅਸੀਂ ਨਿਰੀਆਂ ਗੱਲਾਂ ਹੀ ਮਾਰਦੇ ਹੁੰਦਾ ਹੁਣ। ਜਿਹਦੇ ਲੱਗਦਾ ਵੀ ਇੱਥੋਂ ਪੋਲੀਟਿਕਸ ਚੱਲੂਗੀ, ਇੱਥੋਂ ਜਿਹਦਾ ਸਿਆਸਤ ਦੇ ਵਿੱਚ ਜਾਊਗਾ ਤਾਂ ਉਹ ਵਿਧਾਨ ਸਭਾ ਦੀਆਂ ਪੌੜੀਆਂ ਵੀ ਚੜੂਗਾ ਕਿਸੇ ਦਿਨ। ਦੇਖੋ ਜੀ, ਉਹ ਤਾਂ ਸਮਾਂ ਤੈਅ ਕਰਦਾ। ਅਸੀਂ ਹਾਲੇ ਸਿੱਖ ਰਹੇ ਹਾਂ, ਪਲੇਟਫਾਰਮ ਸਿੱਖਣ ਲਈ ਹੁੰਦੇ ਆ। ਸਾਡਾ ਫਸਟ ਏਜੰਡਾ ਸੀ ਇੱਥੋਂ ਸਿੱਖ ਕੇ ਕਲੈਕਟਿਵ ਲੀਡਰਸ਼ਿਪ ਅੱਗੇ ਕਰ ਸਕੀਏ। ਸਿੱਖ ਰਹੇ ਹਾਂ, ਦਿਨ ਪਰ ਦਿਨ ਅੱਗੇ ਚੱਲ ਰਹੇ ਹਾਂ। ਵੇ ਵੀ ਲੀਡਰਸ਼ਿਪ ਸਕਿੱਲ ਸਿੱਖਾਂਗੇ, ਕਿਤੇ ਨਾ ਕਿਤੇ ਜਿੱਥੇ ਵੀ ਜਾਵਾਂਗੇ ਬਿਹਤਰ ਡਿਲੀਵਰ ਕਰਾਂਗੇ, ਇੱਕ ਸਮਾਜ ਨੂੰ ਨਵੀਂ ਦਿਸ਼ਾ ਦੇਵਾਂਗੇ, ਕੁਝ ਕਰਕੇ ਦਿਖਾਵਾਂਗੇ। ਉਹ ਮਹਾਰਾਜ ਦੇ ਹੱਥੇ ਜਿੱਧਰ ਵੀ ਲੈ ਕੇ ਜਾਏਗਾ ਉਹ ਸਮਾਂ ਤੈਅ ਕਰਦਾ ਹੈ। ਇਹ ਬੰਦੇ ਦੇ ਸੋਚਿਆ ਜਾਂ ਤੈਅ ਕੀਤਾ ਕੁਝ ਨਹੀਂ ਹੁੰਦਾ ਜੀ। ਉਹਦੇ ਫਿਰ ਕੀ ਲੱਗਦਾ ਜੇ ਤੁਸੀਂ ਇੱਥੋਂ ਜਿੱਤਦੇ ਜਾਂਦੇ ਹੋ, ਜਿਹੜੇ ਪੰਜਾਬ ਦੇ ਮਸਲੇ ਨੇ ਉਹਨਾਂ ਦੇ ਉੱਪਰ ਵੀ ਗੌਰ ਕਰੋਗੇ ਜਾਂ ਫਿਰ ਇਕੱਲਾ ਯੂਨੀਵਰਸਿਟੀ ਤੱਕ ਹੀ ਸੀਮਤ ਰਹਿ ਜਾਓਗੇ? ਜੀ ਅਸੀਂ ਪਹਿਲੋਂ ਤੇ ਇੱਥੋਂ ਦੇ ਜਿਹੜੇ ਸਾਡੇ ਏਜੰਡਾਜ਼ ਨੇ, ਜਿਹੜੇ ਮਸਲਿਆਂ ਨੂੰ ਅਸੀਂ ਲੈ ਕੇ ਇੱਥੇ ਚੋਣਾਂ ਲੜਾਂਗੇ, ਪਹਿਲਾਂ ਤੋਂ ਉਹਨੂੰ ਡਿਲੀਵਰ ਕਰਕੇ ਦਿਖਾਵਾਂਗੇ, ਬੱਚਿਆਂ ਨੂੰ ਕਰਕੇ ਵਿਖਾਵਾਂਗੇ ਵੀ ਜਿਹੜੇ ਵਾਅਦੇ ਕੀਤੇ ਆ ਉਹ ਡਿਲੀਵਰ ਕਰਕੇ ਦਿਖਾਵਾਂਗੇ ਤਾਂ ਕਿ ਸਾਡੇ ਬੱਚੇ ਆ ਕੇ ਇੱਥੇ ਬਿਹਤਰ ਐਜੂਕੇਸ਼ਨ ਲੈ ਸਕਣ। ਜਿਹੜਾ ਬਾਹਰ ਜਾਣ ਦਾ ਰੁਖਸਤ ਉਹਨੂੰ ਘਟਾਇਆ ਜਾ ਸਕੇ ਜਿੰਨਾ ਘੱਟ ਤੋਂ ਘੱਟ। ਇਸ ਦੇ ਨਾਲ ਜਿਹੜੀ ਸਮਾਜ ਪੱਖੀ ਸਾਡੀਆਂ ਜ਼ਿੰਮੇਵਾਰੀਆਂ ਬਣਦੀਆਂ ਨੇ ਉਧਰ ਨੂੰ ਵੀ ਹੌਲੀ ਹੌਲੀ ਰੁਖਸਤ ਕਰਾਂਗੇ, ਕਿਉਂਕਿ ਸਾਰੀ ਉਮਰ ਅਸੀਂ ਯੂਨੀਵਰਸਿਟੀਆਂ ਦੇ ਵਿੱਚ ਨਹੀਂ ਬੈਠੇ ਰਹਿਣਾ, ਅਸੀਂ ਇੱਥੋਂ ਪਾਸ ਆਊਟ ਹੋ ਕੇ ਅੱਗੇ ਵੀ ਜਾਣਾ। ਸੋ ਪਿਛਲੀ ਲੀਡਰਸ਼ਿਪ ਨੂੰ ਵੀ ਅੱਗੇ ਨਵੀਂ ਲੀਡਰਸ਼ਿਪ ਨੂੰ ਵੀ ਤਿਆਰ ਕਰਦੇ ਰਹਿਣਾ ਅਤੇ ਅੱਗੇ ਨਵੀਂ ਡਿਲੀਵਰ ਸੁਸਾਇਟੀ ਲਈ ਵੀ ਅਸੀਂ ਕੁਝ ਨਾ ਕੁਝ ਬਿਹਤਰ ਕਰਕੇ ਜਿਹੜਾ ਸਾਡੇ ਹੱਥਾਂ ਦੇ ਵਿੱਚ ਹੋਇਆ, ਜਿੰਨਾ ਅਸੀਂ ਬਿਹਤਰ ਕਰ ਸਕੇ ਉਹ ਵੀ ਕਰਕੇ ਦਿਖਾਵਾਂਗੇ ਸਮਾਜ ਦੇ ਵਿੱਚ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਸੱਥ ਜਥੇਬੰਦੀ ਤੋਂ ਯੋਧਾ ਮੌਜੂਦ ਸਨ, ਬਾਈ ਯੋਧਾ ਸਿੰਘ। ਤਾਂ ਅਸੀਂ ਉਹਨਾਂ ਦੇ ਨਾਲ ਮੁਲਾਕਾਤ ਕਰੀ ਆ। ਤਾਂ ਅਸੀਂ ਬਿਲਕੁਲ ਜਿਹੜੀਆਂ ਚੋਣਾਂ ਨੇ ਨਜ਼ਦੀਕ ਨੇ, ਕੱਲ੍ਹ ਨੂੰ ਜਿਹੜੀਆਂ ਚੋਣਾਂ ਨੇ ਉਹ ਹੋ ਜਾਣੀਆਂ ਨੇ, ਇਲੈਕਸ਼ਨ ਨੇ ਜਿਹੜੇ ਹੋ ਜਾਣੇ ਨੇ, ਤਾਂ ਨਾਲ ਹੀ ਰਿਜ਼ਲਟ ਆ ਜਾਣਾ। ਤਾਂ ਅਸੀਂ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਸੱਥ ਦੀ ਜਥੇਬੰਦੀ ਦਾ ਸਟੈਂਡ ਕਾਇਮ ਰਹਿੰਦਾ ਜਾਂ ਫਿਰ ਥਿਰਕਦੇ ਨੇ। ਜੇਕਰ ਇਹ ਚੋਣਾਂ ਦੇ ਵਿੱਚ ਜਿੱਤਦੇ ਨੇ ਤਾਂ ਜਿਹੜੇ ਵਾਅਦੇ ਕਰੇ ਨੇ ਉਹ ਵਾਕਈ ਪੂਰੇ ਹੁੰਦੇ ਨੇ ਜਾਂ ਫਿਰ ਪਹਿਲਾਂ ਦੀਆਂ ਪਾਰਟੀਆਂ ਵਾਂਗ ਲਮਕਦੇ ਰਹਿੰਦੇ ਨੇ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ
ਸੁੱਖੀ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਪੰਜਾਬ ਦੀ ਪੋਲੀਟਿਕਸ ਦੇ ਨਾਲ ਸਟੂਡੈਂਟ ਪੋਲੀਟਿਕਸ ਨੂੰ ਵੀ ਕਵਰ ਕਰਨ ਪਹੁੰਚੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਮੇਰੇ ਨਾਲ ਬਾਈ ਜੋਧ ਸਿੰਘ ਮੌਜੂਦ ਨੇ। ਅਸੀਂ ਗੱਲਬਾਤ ਕਰਾਂਗੇ ਜਿਹੜੇ ਕਿ ਬਾਈ ਜੋਧਾ ਸੱਥ ਦੇ ਸਟੂਡੈਂਟ ਨੇ। ਸੱਥ ਨਾਲ ਜਿਹੜਾ ਕਿ ਇਹਨਾਂ ਦੀ ਸਾਂਝ ਆ, ਜਿਹੜੀ ਇੱਥੋਂ ਦੀ ਜਥੇਬੰਦੀ ਆ। ਤਾਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਖੜੇ ਆ, ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟ ਨੇ। ਤਾਂ ਅਸੀਂ ਗੱਲਬਾਤ ਕਰਦੇ ਹਾਂ ਬਾਈ। ਪਹਿਲਾਂ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ ਜੀ। ਸਟੂਡੈਂਟ ਪੋਲੀਟਿਕਸ ਦੇ ਵਿੱਚ ਆਉਣ ਦਾ ਜਿਹੜਾ ਮਨ ਸੀ ਉਹ ਕਿਵੇਂ ਹੋਇਆ? ਪਹਿਲਾਂ ਤਾਂ ਸਵਾਲ ਹੀ ਇਹ ਆਪਾਂ ਇੱਥੇ ਸ਼ੁਰੂ ਕਰਦੇ ਹਾਂ। ਵੇਖੋ ਜੀ, ਪਹਿਲੋਂ ਜਦੋਂ ਘਰੋਂ ਆਏ ਆ, ਕਾਫੀ ਸਾਲ ਹੋ ਗਿਆ ਰਹਿੰਦੇ ਪੜ੍ਹਦੇ, ਕਿਉਂਕਿ ਮੇਰੀ ਸਕੂਲਿੰਗ +1 ਤੋਂ ਚੰਡੀਗੜ੍ਹ ਦੀ ਆ। ਪਹਿਲੋਂ ਕੋਈ ਆਉਣ ਦਾ ਇਰਾਦਾ ਨਹੀਂ ਸੀ, ਪਰ ਜਦੋਂ ਅਸੀਂ ਵਿਚਰਦੇ ਆ, ਚੀਜ਼ਾਂ ਨੂੰ ਵੇਖਦੇ ਆ ਵੀ ਅੱਜ ਸਾਡਾ ਇੰਡੀਅਨ ਪੋਲੀਟਿਕਸ ਦਾ ਕਹਿ ਲਈਏ, ਪੰਜਾਬ ਹਰਿਆਣਾ ਦੀ ਪੋਲੀਟਿਕਸ ਦਾ ਕਹਿ ਲਈਏ, ਗ੍ਰਾਫ ਦਿਨ ਪਰ ਦਿਨ ਥੱਲੇ ਜਾ ਰਿਹਾ ਹੈ। ਇੱਕ ਲੀਡਰਸ਼ਿਪ ਕ੍ਰਾਈਸਿਸ ਹੈ ਚਾਰੇ ਪਾਸੇ, ਜੋ ਸਮਾਜ ਦੇ ਵਿੱਚ ਵੇਖੀਦਾ ਜਾਂ ਯੂਨੀਵਰਸਿਟੀਆਂ ਦੇ ਅੰਦਰ ਦੇਖੀਦਾ ਵੀ ਯਾਰ ਹੋ ਕੀ ਰਿਹਾ, ਆਹ ਵੀ ਗਲਤ ਹੋਈ ਜਾਂਦਾ, ਆਹ ਵੀ ਗਲਤ ਹੋਈ ਜਾਂਦਾ। ਫਿਰ ਸੋਚਿਆ ਯਾਰ ਸਹੀ ਕਿਵੇਂ ਕਰੀਏ, ਕਿਉਂਕਿ ਆਪਾਂ ਲੱਖ ਕਹਿ ਲਈਏ ਵੀ ਅਸੀਂ ਪੋਲੀਟਿਕਸ ਨਾਲ ਐਸੋਸੀਏਟਿਡ ਨਹੀਂ, ਇਹ ਗੱਲ ਗਲਤ ਆ। ਅਸੀਂ ਹਰ ਬੰਦਾ ਪੋਲੀਟਿਕਸ ਦੇ ਨਾਲ ਇਫੈਕਟ ਪੈਂਦਾ ਉਹਦੇ 'ਤੇ, ਜ਼ਿੰਦਗੀ 'ਤੇ ਡਾਇਰੈਕਟ ਪੈਂਦਾ ਹੋਵੇ, ਇਨਡਾਇਰੈਕਟ ਤਰੀਕੇ ਨਾਲ ਪੈਂਦਾ ਹੋਵੇ। ਉਹ ਚੀਜ਼ਾਂ ਨੂੰ ਲੈ ਕੇ ਇੱਥੇ ਜਦੋਂ ਵਿਚਰ ਰਹੇ ਸਾਂ, ਇੱਥੇ ਸਟੂਡੈਂਟ ਆਰਗੇਨਾਈਜੇਸ਼ਨ, ਇੱਥੇ ਪਲੇਟਫਾਰਮ ਇੱਕ ਜਿੱਥੇ ਆਪਾਂ ਗੱਲ ਰੱਖ ਸਕਦੇ ਹਾਂ, ਇੱਥੇ ਵੈਲਫੇਅਰ ਵੀ ਕਰ ਸਕਦੇ ਹਾਂ, ਉਹ ਸਕਿੱਲ ਸਿੱਖ ਸਕਦੇ ਹਾਂ ਅਤੇ ਉਹਨੂੰ ਲੈ ਕੇ ਅੱਗੇ ਚੱਲ ਸਕਦੇ ਹਾਂ। ਹੌਲੀ ਹੌਲੀ ਜੁੜਦੇ ਸਾਥ ਵਾਲਿਆਂ ਨਾਲ, ਭਾਈਆਂ ਨਾਲ, ਸਾਰਿਆਂ ਨਾਲ ਪ੍ਰੇਮ ਪਿਆਰ ਪਿਆ। ਉਹਨਾਂ ਨਾਲ ਵਿਚਰਦੇ ਰਹੇ, ਉਹਨਾਂ ਦੀ ਸੋਚ ਨੂੰ ਵੇਖਿਆ, ਉਹਨਾਂ ਦੇ ਕੰਮ ਕਰਨ ਦੇ ਜਜ਼ਬੇ ਨੂੰ, ਤਰੀਕੇ ਨੂੰ ਦੇਖਿਆ, ਅਤੇ ਉਸ ਤੋਂ ਬਾਅਦ ਹੌਲੀ ਹੌਲੀ ਇਹਦੇ ਨਾਲ ਅਟੈਚ ਹੋ ਕੇ ਅਤੇ ਹੌਲੀ ਹੌਲੀ ਕੰਮ ਸਾਂਭਦੇ ਹੋਏ ਅਤੇ ਐਤਕੀ ਫਸਟ ਟਾਈਮ ਇਲੈਕਸ਼ਨ ਲੜਨ ਦੇ ਕਗਾਰ 'ਤੇ ਐਤਕੀ ਖੜ੍ਹ ਰਹੇ ਹਾਂ। ਜੋਧ, ਜੇ ਅਸੀਂ ਗੱਲ ਕਰਦੇ ਹਾਂ, ਜਿਵੇਂ ਹੁਣ ਪੋਲੀਟਿਕਸ ਆ, ਸਟੂਡੈਂਟ ਪੋਲੀਟਿਕਸ ਦੀ ਗੱਲ ਕਰਦੇ ਤਾਂ ਇਸ ਦੇ ਵਿੱਚ ਤੁਹਾਡੇ ਉੱਪਰ ਵੀ ਕਾਫੀ ਜਿਹੜਾ ਕਿ ਫੇਸ ਕਰਨਾ ਪਿਆ ਉਸ ਵਕਤ, ਜਦੋਂ ਤੁਹਾਡੇ ਘਰ ਤੱਕ ਨੋਟਸ ਭੇਜ ਦਿੱਤੇ ਗਏ ਯੂਨੀਵਰਸਿਟੀ ਦੇ BC ਵੱਲੋਂ। ਅਤੇ ਫਿਰ ਉਹ ਚੀਜ਼ਾਂ ਨਾਲ ਕਿਵੇਂ ਨਿਬੜੇ? ਜਾਂ ਉਦੋਂ ਦੇ ਜਿਹੜਾ ਐਂ ਸੀਗਾ ਵੀ ਯਾਰ ਇੱਕ ਟਾਈਮ ਦੇ ਲਈ ਇਹ ਹੋ ਗਿਆ ਸੀਗਾ ਵੀ ਰੈਸਟੀਗੇਟ ਤਾਂ ਹੋਣਾ ਪਊ ਯੂਨੀਵਰਸਿਟੀ ਦੇ ਵਿੱਚੋਂ, ਜਦੋਂ ਐਡੇ ਨੋਟਸ ਘਰਾਂ ਦੇ ਵਿੱਚ ਚਲੇ ਜਾਣ ਤਾਂ ਫਿਰ ਘਰ ਦੇ ਵੀ ਦਬਾਅ ਪਾਉਣਾ ਸ਼ੁਰੂ ਕਰ ਦਿੰਦੇ ਆ। ਦੇਖੋ ਜੀ, ਸਿੱਖਾਂ ਕੋਲ ਬੜਾ ਵਧੀਆ ਸਿਧਾਂਤ ਹੈ ਵੀ ਸਿੱਖ ਸਰਬੱਤ ਦੇ ਭਲੇ ਦੀ ਗੱਲ ਕਰਦੇ ਆ, ਜੋ ਡਰਦੇ ਨਹੀਂ ਕਿਸੇ ਦੇ